ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ ਸਾਹਮਣੇ ਯੂਟੀ ਆ ਤੇ ਪਿੱਛੇ ਪੰਜਾਬ ਆ। ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ, ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਫਿਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ। ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ, ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ, ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ, ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ, ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ, ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ ਕਿ ਸਾਨੂੰ ਕੀ ਮਾਰਦੀ ਆ, ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਰਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਅਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ, ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ, ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ, ਸਿਰਫ ਸਾਡੀਆਂ ਚੌਧਰਾਂ ਕਰਕੇ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ। ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਹਾਂ। ਅਸੀਂ ਜਦੋਂ ਮੁਗਲਾਂ ਦਾ ਰਾਜ ਸੀ, ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ, ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਅਸੀਂ ਦੀਪ ਬਾਈ ਦੀ ਗੱਲ ਕਰੀਏ, ਦੀਪ ਸਿੱਧੂ ਦੀ ਗੱਲ ਕਰੀਏ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ, ਯਾਦ ਆਉਂਦੀ ਹੈ ਦੀਪ ਦੀ? ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਨੇ, ਅਸੀਂ ਸੰਭਾਲਣਾ। ਕਿਤੇ ਵੇਖਿਓ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਟ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ, ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਸਰਕਾਰ ਆ ਜਿਹੜੀ, ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ ਸਮੈਕ, ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ, ਫਿਰ ਕਿਉਂ ਵੇਚਦੇ ਆ? ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ, ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ, ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ। ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ, ਪਰ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਸੀ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸੋ ਸ਼ਾਹ ਮੁਹੰਮਦ ਨੇ ਲਿਖਿਆ ਗਾ ਜੰਗਨਾਮੇ ਦੇ ਵਿੱਚ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਫੌਜਾਂ ਦੋਵੇਂ ਪਾਤਸ਼ਾਹੀ ਭਾਰੀਆਂ ਨੇ, ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ, ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸੋ ਅੱਜ ਅਸੀਂ ਫੇਰ ਇੱਕ ਬਾਰਡਰ ਤੇ ਖੜੇ ਹਾਂ, ਜਿਵੇਂ ਸਿੰਘੂ ਬਾਰਡਰ ਟਿੱਕਰੀ ਬਾਰਡਰ ਕਵਰ ਕਰਿਆ, ਤਾਂ ਉਸੇ ਤਰ੍ਹਾਂ ਅੱਜ ਇੱਕ ਫੇਰ ਅਸੀਂ ਬਾਰਡਰ ਤੇ ਖੜੇ ਹਾਂ, ਮੋਹਾਲੀ ਚੰਡੀਗੜ੍ਹ ਬਾਰਡਰ ਤੇ। ਤਾਂ ਸਾਡੇ ਨਾਲ ਖਾਲਸਾ ਦਲੇਰ ਕੌਰ ਜੀ ਮੌਜੂਦ ਰਹਿਣਗੇ। ਪਹਿਲਾਂ ਅਸੀਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ, ਸਾਹਮਣੇ ਯੂਟੀ ਆ ਤੇ ਪਿੱਛੇ ਪੰਜਾਬ ਆ? ਖਾਲਸਾ ਜੀ, ਸ਼ੁਰੂ ਤੋਂ ਹੀ ਆਪਾਂ ਵੇਖਦੇ ਆ ਰਹੇ ਹਾਂ, ਜੇ ਕਿਰਸਾਨੀ ਸੰਘਰਸ਼ ਸੀ ਸਾਡਾ,
ਉੱਥੇ ਵੀ ਸਾਡੀ ਏਕਤਾ ਕਰਕੇ ਸਾਨੂੰ ਇੰਨੀ ਵੱਡੀ ਜਿਹੜੀ ਜਿੱਤ ਸੀ ਉਹ ਹਾਸਲ ਹੋਈ ਆ। ਹੁਣ ਮੈਂ ਇਹ ਬੇਨਤੀ ਕਰਾਂਗੀ, ਇਹ ਜਿਹੜਾ ਸਾਡਾ ਮੋਰਚਾ ਹੈ ਸਾਡਾ ਪੰਥਕ ਮੋਰਚਾ ਹੈ, ਜਿਨ੍ਹਾਂ ਨੇ ਸਾਡੀ ਖਾਤਰ ਘਰ ਪਰਿਵਾਰਾਂ ਦੇ ਮੋਹ ਤਿਆਗ ਕੇ ਵੱਡੀਆਂ ਵੱਡੀਆਂ ਕੁਰਬਾਨੀਆਂ ਵੱਡੀਆਂ ਵੱਡੀਆਂ ਕਰਨੀਆਂ ਕੀਤੀਆਂ। ਉਹ ਆਪਣੀਆਂ ਜੇਲ੍ਹਾਂ ਵਿੱਚ ਸਜ਼ਾਵਾਂ ਪੂਰੀਆਂ ਵੀ ਕਰ ਚੁੱਕੇ ਆ, ਉਹਨਾਂ ਦੀਆਂ ਸਜ਼ਾਵਾਂ ਡਬਲ ਪੂਰੀਆਂ ਹੋ ਗਈਆਂ, ਪਰ ਅਜੇ ਤੱਕ ਸਰਕਾਰ ਦੀ ਕੰਨ 'ਤੇ ਜੂੰ ਨਹੀਂ ਸਰਕੀ। ਹੁਣ ਜੇ ਸਾਡੇ ਵੱਡਿਆਂ ਨੇ ਪੁਰਖਿਆਂ ਨੇ ਇਕੱਠਿਆਂ ਹੋ ਕਰਕੇ ਇਹ ਸਾਰੇ ਮੋਰਚੇ ਨੂੰ ਉਲੀਕਿਆ, ਤੇ ਮੈਂ ਜਿੱਥੋਂ ਤੱਕ ਵੀ ਗੁਰੂ ਦੀਆਂ ਸੰਗਤਾਂ ਵਸਦੀਆਂ ਨੇ ਮੈਂ ਬੇਨਤੀ ਕਰਾਂ, ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ, ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਪਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ, ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਇੱਕ ਮੈਨੂੰ ਸ਼ਾਇਰ ਦੀਆਂ ਸਤਰਾਂ ਯਾਦ ਆ ਜਾਂਦੀਆਂ, ਉਹ ਕਹਿੰਦਾ ਕਿ ਜਦੋਂ ਜ਼ੁਲਮਾਂ ਦੀ ਅੱਤ ਹੁੰਦੀ ਹੈ ਨਾ ਫਿਰ ਖੰਡੇ ਨੂੰ ਖਾਲਸਾ ਹੱਥ ਪਾਉਂਦਾ, ਤੇ ਜਦੋਂ ਤੋਂ ਸਿੱਖੀ ਉਤਪੰਨ ਹੋਈ ਇਹ ਉਦੋਂ ਤੋਂ ਸਰਕਾਰ, ਚਾਹੇ ਬਾਬਰ ਸੀ ਉਹਦੀ ਅੱਖ 'ਚ ਵੀ ਰੜਕੇ, ਜ਼ਕਰੀਆ ਖਾਨ ਵਰਗੇ, ਅਰੰਗੇ ਵਰਗੇ, ਅਹਿਮਦ ਸ਼ਾਹ ਅਬਦਾਲੀ ਵਰਗੇ, ਸਮੇਂ ਤੋਂ ਸਿੱਖੀ ਨੂੰ ਢਾਹ ਲਾਉਣ ਵਾਸਤੇ ਸਰਕਾਰਾਂ ਨੇ ਬਹੁਤ ਚਾਲਾਂ ਚੱਲੀਆਂ। ਪਰ ਜਿਹੜਾ ਹੁਣ ਇਹ ਸਾਡਾ ਕਿਸਾਨੀ ਸੰਘਰਸ਼ ਮੋਰਚਾ ਸੀ ਉੱਥੇ ਵੀ ਸਾਡੀ ਏਕਤਾ ਕਰਕੇ ਅਸੀਂ ਇੰਨੀ ਵੱਡੀ ਜਿੱਤ ਹਾਸਲ ਕੀਤੀ ਆ। ਤੇ ਮੈਂ ਜਿੱਥੋਂ ਤੱਕ ਵੀ ਸੰਗਤਾਂ ਵੱਸਦੀਆਂ, ਜਿਵੇਂ ਉਸ ਸੰਘਰਸ਼ ਦੇ ਅੰਦਰ ਅਸੀਂ ਹਮਾ ਕੇ ਪਹੁੰਚੇ ਸੀ, ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ, ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਜਿੱਦਣ ਅਸੀਂ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਇਕੱਠੇ ਹੋ ਗਏ, ਇਹ ਮੋਰਚਾ ਜਿਹੜਾ ਸਾਨੂੰ ਫਤਿਹ ਕਰਨ ਦੇ ਵਿੱਚ ਵੀ ਮੈਨੂੰ ਲੱਗਦਾ ਕੋਈ ਜ਼ਿਆਦੀਆਂ ਕਠਿਨਾਈਆਂ ਜਿਹੜੀਆਂ ਉਹ ਨਹੀਂ ਆਉਣਗੀਆਂ। ਉਸ ਜਿਵੇਂ ਮੋਰਚੇ ਦੇ ਅੰਦਰ ਜਿਹੜੇ ਮੀਡੀਆ ਵਾਲੇ ਵੀਰ ਸੀ ਉਹਨਾਂ ਸਾਰਿਆਂ ਨੇ ਮੈਂ ਤੁਹਾਡਾ ਉਦੋਂ ਵੀ ਧੰਨਵਾਦ ਕੀਤਾ, ਮੈਂ ਹੁਣ ਵੀ ਕਰਦੀ ਹਾਂ ਕਿ ਤੁਸੀਂ ਜਿਹੜੀ ਇਹ ਮੋਰਚੇ ਦੀ ਸੱਚਾਈ ਆ ਉਹਨੂੰ ਵਿਖਾ ਰਹੇ ਹੋ। ਤੇ ਅੱਗੇ ਵੀ ਮੈਂ ਵੀਰਾਂ ਨੂੰ ਬੇਨਤੀ ਕਰਾਂ ਜਿਹੜੇ ਮੀਡੀਆ ਵਾਲੇ ਨੇ ਇਹ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚੇ, ਕਿਉਂਕਿ ਸਰਕਾਰ ਨੇ ਹਰ ਤਰਫ ਤੋਂ ਇਸ ਮੋਰਚੇ ਨੂੰ ਫਲਾਪ ਕਰਨ ਦੀਆਂ ਚਾਲਾਂ ਚੱਲਣੀਆਂ। ਜੇ ਅਸੀਂ ਖਾਲਸਾ ਜੀ ਗੱਲ ਕਰੀਏ, ਜਿਵੇਂ ਤੁਸੀਂ ਕਾਫੀ ਸਟੇਜਾਂ ਦੇਖਦੇ ਹੋ, ਕਾਫੀ ਲੋਕਾਂ ਨੂੰ ਮਿਲਦੇ ਹੋ, ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ, ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ, ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਮੈਂ ਵੀਰ ਜੀ ਤੁਹਾਨੂੰ ਦੱਸਿਆ ਸੀ ਨਾ ਕਿ ਸਾਨੂੰ ਕੀ ਮਾਰਦੀ ਆ, ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਅਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ, ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ ਸਿਰਫ ਸਾਡੀਆਂ ਚੌਧਰਾਂ ਕਰਕੇ। ਮੈਨੂੰ ਜਿੱਥੋਂ ਤੱਕ ਲੱਗਦਾ, ਜਿੱਥੋਂ ਤੱਕ ਅੱਜ ਆਪਾਂ ਵਿਚਰੇ ਆ, ਈਵਨ ਇੱਥੋਂ ਤੱਕ ਵੀਰ ਜੀ ਪਿਛਲੇ ਜਿਹੇ ਦਿਨੀ ਮੈਂ ਬਿਆਨ ਦਿੱਤਾ ਸੀ, ਹਰੇਕ ਗੁਰੂ ਘਰ ਜਿੱਥੇ ਸਟੇਜ ਤੇ ਜਾਂਦੇ ਆ ਕੋਸ਼ਿਸ਼ ਕਰੀਦੀ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੀ ਕੌਮ ਨੂੰ ਜਿਹੜਾ ਵਾ ਜੋ ਗੁਰੂ ਨਾਨਕ ਦਾ ਸਿਧਾਂਤ ਆ ਉਹਦੇ ਲਈ ਤੇ ਤੁਰਨ ਵਾਸਤੇ ਪ੍ਰੇਰਨਾ ਕਰੀਏ ਕਿ ਜਿੰਨੀ ਕੁ ਮਹਾਰਾਜ ਨੇ ਮੱਤ ਬਖਸ਼ੀ ਆ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ, ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਤੀਆਂ ਹੈ ਕੀ ਆ ਜੀ, ਇਹ ਕੋਈ ਹੋਰ। ਫਿਰ ਮੈਂ ਕੀ ਸੁਣਿਆ ਸੰਗਤਾਂ ਦੇ ਕੋਲੋਂ, ਕਿਉਂਕਿ ਮੈਂ ਆਪਣੇ ਨਗਰ ਦੀ ਹੋਈ ਗੱਲ ਦੱਸ ਰਹੀ ਹਾਂ, ਸਾਡੇ ਨਗਰ 'ਚ ਹੀ ਹੋਇਆ ਜਦੋਂ ਮੈਂ ਸਟੇਜ ਤੇ ਗੱਲ ਕੀਤੀ, ਕਿਉਂਕਿ ਪ੍ਰਚਾਰਕ ਆ, ਅਸੀਂ ਨਹੀਂ ਵੇਖਣਾ ਸਾਡੇ ਨਗਰ ਵਾਲਿਆਂ ਨੂੰ ਚੁੱਭਦੀ ਤੇ ਮੈਂ ਗੱਲ ਨੂੰ ਰੋਕਣਾ ਕਿ ਜਾਂ ਮੈਂ ਹੋਰ ਪਾਸੇ ਕਹਿੰਦੀ ਹਾਂ ਤੇ ਮੈਂ ਇੱਥੇ ਕਹਿਣਾ ਨਹੀਂ। ਗੱਲ ਕੀ ਹੁੰਦੀ ਹੈ ਕਿ ਹੋਰ ਜਿਹੜੇ ਬਾਹਰ ਤੋਂ ਜਥੇ ਆਉਂਦੇ, ਮੈਂ ਨਾਮ ਨਹੀਂ ਲੈਣਾ ਚਾਹੁੰਦੀ, ਕਿਉਂਕਿ ਕਹਿੰਦੇ ਆ ਕਿ ਜਦੋਂ ਆਪਾਂ ਸਿੱਖਾਂ ਦੀ ਗੱਲ ਕਰਦੇ ਆ ਨਾ, ਕੋਈ ਨਾਮ ਦੇ ਅਸੀਂ ਰਹਿ ਗਏ, ਕਿਉਂਕਿ ਸਿੱਖੀ ਹੈ ਨਾ ਜਿਹੜੀ, ਇਹ ਤੇ ਮੈਨੂੰ ਲੱਗਦਾ ਚੱਲਣਾ ਬਹੁਤ ਔਖਾ, ਕਿਉਂਕਿ ਵਾਲੋਂ ਨਿੱਕੀ ਤੇ ਖੰਡਿਓਂ ਤਿੱਖੀ। ਸਮੇਂ ਨਾਲ ਸਤਿਗੁਰੂ ਜੀ ਪਰਖ ਦਾ ਪਰਚਾ ਪਾਉਂਦੇ, ਕਿਉਂਕਿ ਸਮਾਗਮ ਤੇ ਹੁੰਦੇ ਹੀ ਰਹਿੰਦੇ ਆ, ਜਦਾ ਕਿਹੜਾ ਸਾਡਾ ਕੱਲਿਆਂ ਦਾ, ਬਹੁਤ ਜਥੇ ਆਉਂਦੇ ਨੇ, ਹੋਰ ਜਥੇ ਆਏ ਤੇ ਉਹ ਪਿੰਡ ਵਾਲਿਆਂ ਨੇ ਜਿਹੜੇ ਸਾਡੇ ਵਿਰੋਧੀ ਸੀ ਉਹਨਾਂ ਨੇ ਉਹਨਾਂ ਨਾਲ ਮਸਲਾ ਡਿਸਕਸ ਕੀਤਾ ਤੀਆਂ ਦਾ, ਤੇ ਇੱਥੋਂ ਤੱਕ ਕਿ ਸਾਡੇ ਜਥੇ ਕਹਿ ਰਹੇ ਆ ਕਿ ਜੀ ਹਾਂਜੀ ਉਹ ਸੱਭਿਆਚਾਰਕ ਮੇਲਾ। ਹੁਣ ਤੁਸੀਂ ਵੇਖੋ ਸਾਡੇ ਵਿਚਾਰ ਨਹੀਂ ਆਪਸ ਦੇ ਵਿੱਚ ਰਲਦੇ ਤੇ ਸਾਡੀ ਏਕਤਾ ਕਿਵੇਂ ਹੋ ਜੂ? ਤੁਸੀਂ ਏਕਤਾ ਦੀ ਗੱਲ ਕਰੀ ਆ, ਤੁਸੀਂ ਦੀਪ ਬਾਈ ਦੀ ਗੱਲ ਕਰੀ ਆ, ਦੀਪ ਸਿੱਧੂ ਦੀ ਗੱਲ ਕਰੀ ਆ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ, ਯਾਦ ਆਉਂਦੀ ਹੈ ਦੀਪ ਦੀ? ਕਿੰਨੀ ਕੁ ਯਾਦ ਆਉਂਦੀ ਹੈ? ਖਾਲਸਾ ਹੀ ਝੰਡੇ ਨੇ ਝੂਲ ਰਹੇ ਨੇ। ਵੀਰ ਜੀ ਦੇਖੋ, ਜਿੰਨਾ ਚਿਰ ਵੀਰ ਜੀ ਸਰੀਰਕ ਰੂਪ ਵਿੱਚ ਸਾਡੇ ਵਿੱਚ ਸੀ, ਉਸ ਬੰਦੇ ਨੂੰ ਕਿੰਨਾ ਜਲੀਲ ਕੀਤਾ ਗਿਆ ਸੋਸ਼ਲ ਮੀਡੀਆ ਤੇ, ਇੱਥੋਂ ਤੱਕ ਆਪਣਿਆਂ ਨੇ ਵੀ ਉਹਨੂੰ ਬਹੁਤ ਭੰਡਿਆ, ਉਹਦਾ ਸਾਥ ਨਹੀਂ ਦਿੱਤਾ।
ਜੇ ਮੈਂ ਕਹਿੰਦੀ ਉਹ ਸਰੀਰਕ ਰੂਪ ਵਿੱਚ ਅੱਜ ਸਾਡੇ ਵਿੱਚ ਮੌਜੂਦ ਹੁੰਦਾ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਆ ਨੌਜਵਾਨੀ ਦਾ ਇੱਕ ਪਾਸਾ ਪਲਟ ਜਾਣਾ ਸੀ। ਕਿਤੇ ਨਾ ਕਿਤੇ ਉਸ ਸਮੇਂ ਉਹਨੇ ਬਾਬਾ ਜਰਨੈਲ ਸਿੰਘ ਜੀ ਦੀ ਯਾਦ ਕਰਾ ਦਿੱਤੀ ਸੀ। ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਨੇ, ਅਸੀਂ ਸੰਭਾਲਣਾ। ਕਿਤੇ ਵੇਖਿਓ ਆ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਡ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਤੁਸੀਂ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀ ਆ, ਅੰਮ੍ਰਿਤਪਾਲ ਸਿੰਘ ਦੇ ਉੱਪਰ ਵੀ ਕਾਫੀ ਸਵਾਲ ਖੜੇ ਕਰਨ ਲੱਗ ਗਏ। ਆਪਦੇ ਹੀ ਜਿਹੜੇ ਸੀਗੇ ਉਹਨਾਂ ਨੇ ਸਵਾਲ ਖੜੇ ਕਰੇ ਨੇ। ਤੇ ਜਿਹੜਾ ਤੁਸੀਂ ਲਾਇਸੈਂਸੀ ਹਥਿਆਰ ਦੀ ਗੱਲ ਕਰੀ ਆ ਜਾਂ ਜਿਹੜੇ ਉਹਦੇ ਸਿਕਿਉਰਿਟੀ ਵਾਲਿਆਂ ਦੀ ਗੱਲ ਕਰੀ ਆ, ਪਿਛਲੇ ਦਿਨੀ ਵਰਿੰਦਰ ਸਿੰਘ ਜੌਹਲ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ। ਉਹੀ ਤੇ ਵੀਰ ਜੀ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਕੀ ਹੈ ਸਰਕਾਰ ਨੂੰ? ਉਹ ਤਾਂ ਖਤਰਾ ਹੀ ਹੈ ਨਾ ਕਿ ਅੰਮ੍ਰਿਤਪਾਲ ਸਿੰਘ ਕਿਤੇ ਸਿੱਖੀ ਦਾ ਪ੍ਰਚਾਰ ਕਰਕੇ ਅੱਜ ਜਿਨ੍ਹਾਂ ਜੂਥ ਆ ਇਹ ਸਰਕਾਰ ਦੇ ਖਿਲਾਫ ਬਗਾਵਤ ਹੋਣ ਕਰਨ ਨੂੰ ਖੜਾ ਨਾ ਹੋ ਜਾਵੇ। ਇਹੀ ਡਰ ਕਹਿ ਸਕਦੇ ਆ, ਫਿਰ ਤੇ ਹੋਰ ਤਾਂ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਕਿਉਂਕਿ ਲਾਇਸੈਂਸੀ ਹਥਿਆਰ ਰੱਖਣ ਦਾ ਤੇ ਹਰ ਕਿਸੇ ਨੂੰ ਹੱਕ ਆ, ਇਹ ਤਾਂ ਸਿਸਟਮ ਦੇ ਉਲਟ ਨਹੀਂ ਨਾ ਜੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਸਿੱਖੀ ਦੀ ਗੱਲ ਤੁਸੀਂ ਵੀ ਕਰਦੇ ਹੋ, ਫਿਰ ਅੰਮ੍ਰਿਤਪਾਲ ਤੋਂ ਇੰਨਾ ਖਤਰਾ ਕਿਉਂ? ਤੁਹਾਡੇ ਤੋਂ ਕਿਉਂ ਨਹੀਂ ਸਰਕਾਰ ਨੂੰ? ਵੇਖੋ ਵੀਰ ਜੀ, ਮੈਂ ਤੁਹਾਨੂੰ ਦੱਸਦੀ ਆ, ਉਹ ਵੀਰ ਆ ਜਿਹੜਾ ਉਹਦੇ ਤੇ ਮਹਾਰਾਜ ਨੇ ਐਡੀ ਕਿਰਪਾ ਕੀਤੀ ਆ ਕਿ ਇੱਕ ਕਹਿ ਸਕਦੇ ਆ ਕਿ ਗੁਰੂ ਸਾਹਿਬ ਸ਼ੁਰੂ ਤੋਂ ਇਹ ਰੂਹਾਂ ਜਿਹੜੀਆਂ ਉਹ ਚੱਲੀਆਂ ਆਈਆਂ ਨੇ। ਖਤਰੇ ਦੀ ਗੱਲ ਕਰਦੇ ਆ, ਸਾਡਾ ਇੱਕ ਜਥਾ ਹੈ, ਅਸੀਂ ਸਟੇਜਾਂ ਤੇ ਵਿਚਰ ਕੇ ਪ੍ਰਚਾਰ ਕਰਦੇ, ਉਹ ਸਿੱਧਾ ਸਿਸਟਮ ਨਾਲ ਟੱਕਰ ਲੈ ਰਿਹਾ। ਚਲੋ ਅਸੀਂ ਵੀ ਸਟੇਜਾਂ ਤੇ ਖਲੋ ਕੇ ਸੰਗਤ ਨੂੰ ਕਹਿੰਦੇ ਆ, ਹਲੂਣਾ ਦਿੰਦੇ ਆ ਕਿ ਭਾਈ ਸਾਨੂੰ ਲੋੜ ਹੈ ਏਕਤਾ ਕਰਨ ਦੀ, ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਇਕਜੁੱਟ ਹੋ ਕੇ ਅਸੀਂ ਆਵਾਜ਼ ਉਠਾਈਏ। ਪਰ ਕਿਤੇ ਨਾ ਕਿਤੇ ਸਰਕਾਰ ਦੀ ਅੱਖ 'ਚ ਜਿਹੜਾ ਰੜਕਦਾ। ਅੰਮ੍ਰਿਤਪਾਲ ਸਿੰਘ ਵੀ ਸੰਤਾਂ ਦੀ ਗੱਲ ਕਰਦਾ, ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ। ਤੁਸੀਂ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਹੋ, ਫਿਰ ਫਰਕ ਕਿੱਥੇ ਹੈ? ਦੱਸ ਦਿਓ ਨਾ ਕਿ ਸਮੇਂ-ਸਮੇਂ ਦੇ ਉਹ ਤਰੀਕਾਂ। ਮੈਂ ਨਹੀਂ ਵੀਰ ਜੀ, ਮੈਂ ਉਹੀ ਤੁਹਾਨੂੰ ਦੱਸ ਕੇ ਹਟੀ ਆ ਨਾ। ਮੇਰਾ ਜੋ ਮੈਂ ਤੁਹਾਨੂੰ ਕਿਹਾ, ਅਸੀਂ ਹੈ ਕਿ ਜਥੇ ਦੇ ਰੂਪ ਦੇ ਵਿੱਚ, ਠੀਕ ਆ, ਕੀ ਪਤਾ ਮੈਂ ਵੀ ਰੜਕਦੀ ਹੋਵਾਂ। ਤੁਸੀਂ ਮੇਰੇ ਤੇ FRIਆਂ ਕੀਤੀਆਂ, ਉਹ ਮੈਂ ਨਹੀਂ ਸੋਸ਼ਲ ਮੀਡੀਆ ਤੇ ਬਿਆਨ ਕਰਦੀ। ਇੱਕ ਜੇ ਹੁਣ ਇਦਾਂ ਹੀ ਆਪਾਂ ਇੱਕ ਦੂਜੇ ਨੂੰ ਜਦੋਂ ਸਵਾਲ ਕਰਦੇ ਆ, ਫਿਰ ਉਹੀ ਕਿਉਂ ਰੜਕਦਾ? ਬਸ ਸਾਡੀਆਂ ਇਹਨਾਂ ਗੱਲਾਂ ਕਰਕੇ ਹੀ ਉਹ ਸਰਕਾਰ ਦੀਆਂ ਨਜ਼ਰਾਂ 'ਚ ਚੜਿਆ ਹੋਇਆ ਕਿ ਅੰਮ੍ਰਿਤਪਾਲ ਕੋਲ ਐਸਾ ਕੀ ਹੈ। ਗੱਲ ਤੇ ਇਹ ਨਾ ਕਿ ਅਸੀਂ ਸ਼ੰਕਾ ਪੈਦਾ ਕਰ ਦਿੰਦੇ ਆ, ਤਰਕ ਪੈਦਾ ਕਰ ਦਿੰਦੇ ਕਿ ਉਹਦੇ ਕੋਲ ਕੀ ਚੀਜ਼ ਆ, ਉਹਦੇ ਕੋਲ ਕੀ ਚੀਜ਼ ਆ। ਸਾਡੇ ਸਾਰੇ ਸਾਹਮਣੇ ਸੋਸ਼ਲ ਮੀਡੀਆ ਤੇ ਆ ਕੀ ਕਹਿ ਰਿਹਾ, ਉਹਦੇ ਬੋਲਾਂ ਦੇ ਵਿੱਚ ਜਜ਼ਬਾ। ਕਹਿ ਸਕਦੇ ਆ ਕਿ ਜਿੱਦਾਂ ਨੌਜਵਾਨੀ ਆ ਜਿਹੜੀ ਉਹਨੂੰ ਤੋਰਨਾ ਆਇਆ ਨਾਲ, ਉਹਦੇ ਬੋਲ ਜਿਹੜੇ ਨੇ ਉਹਨਾਂ ਦੇ ਸੀਨੇ ਵਿੱਚ ਵੱਜੇ ਤੇ ਨੌਜਵਾਨੀ ਇਕੱਠੀ ਹੋ ਗਈ। ਤੇ ਬਸ ਇਹੀ ਚੀਜ਼ ਨਹੀਂ ਚੰਗੀ ਲੱਗਦੀ। ਉਹੀ ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ, ਸਮੈਕ, ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ, ਫਿਰ ਕਿਉਂ ਵੇਚਦੇ ਆ? ਤੁਸੀਂ ਦਾਰੂ ਦੀ ਗੱਲ ਕਰ ਲਈ ਆ, ਜੀਰਾ ਫੈਕਟਰੀ ਯਾਦ ਆ ਗਿਆ। ਜੀਰਾ ਫੈਕਟਰੀ ਪਿਛਲੇ ਦਿਨ ਸਰਕਾਰ ਨੇ ਬੰਦ ਕਰਤੀ ਆ, ਪਰ ਲੀਗਲ ਤੌਰ ਤੇ ਉਹਦਾ ਜਿਹੜਾ ਕੇਸ ਉਹ ਚੱਲ ਰਿਹਾ ਹੈਗਾ। ਦੇਖੋ ਜੀ, ਉਹ ਦੇਖੋ ਜਿਹੜਾ ਆਪਾਂ ਨੂੰ ਜੋ ਸਰਕਾਰੀ ਆ, ਇੱਕ ਪਾਸੇ ਤਾਂ ਭਗਵੰਤ ਮਾਨ ਨੇ ਬਿਆਨ ਦੇ ਦਿੱਤਾ ਕਿ ਜੀ ਹਾਂ ਜੀ ਉਹ ਬੰਦ ਹੋ ਗਈ ਆ। ਦੂਜੇ ਪਾਸੇ ਜਿੱਥੋਂ ਤੱਕ ਮੈਂ ਸੁਣਨ ਵਿੱਚ ਮੇਰੇ ਆਇਆ ਕਿ ਉਹਨਾਂ ਨੇ ਉਲਟਾ ਭਗਵੰਤ ਮਾਨ ਤੇ ਕੇਸ ਕਰ ਦਿੱਤਾ। ਇਹ ਉਹਨਾਂ ਦੀ ਰਲ ਕੇ ਅਸੀਂ ਤਾਂ ਕਹਾਂਗੇ ਵੀ ਸਾਡੇ ਪੰਜਾਬ ਦੇ ਪਾਣੀਆਂ ਨੂੰ ਗੰਦਲਾ ਨਾ ਕੀਤਾ ਜਾਵੇ। ਆਪਾਂ ਤੇ ਲੋਕ ਆ ਹੁਣ ਇਹ ਜਿਨ੍ਹਾਂ ਦੇ ਜਿਹੜੇ ਵੱਡੇ ਵੱਡੇ ਬਿਆਨ ਦਿੰਦੇ ਸੀ, ਸੌਹਾਂ ਚੱਕਦੇ ਸੀ ਹੱਥ ਵਿੱਚ ਗੁਟਕਾ ਸਾਹਿਬ ਲੈ ਕੇ, ਇਹ ਉਹਨਾਂ ਦਾ ਸਵਾਲ ਹੈ, ਉਹਨਾਂ ਨੂੰ ਕੀਤਾ ਜਾਵੇ। ਪਾਣੀਆਂ ਦੀ ਗੱਲ ਕਰੀਏ, ਸੰਤਾਂ ਦੀ ਗੱਲ ਕਰਦੇ ਹੋ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ 1982 ਦੇ ਵਿੱਚ ਇੱਕ ਪਾਣੀਆਂ ਦਾ ਮੋਰਚਾ ਲੱਗਿਆ ਸੀ, ਜਿਹੜਾ ਕਿ ਸਿਰੇ ਨਹੀਂ ਚੜਿਆ। ਪਾਣੀ ਆ ਜਿਹੜੇ ਉਹ ਫੇਰ ਸਾਡੇ ਤੋਂ ਖੋਹੇ ਗਏ ਨੇ, ਫੇਰ ਆਪਦੇ ਹੀ ਗਦਾਰ ਹੋ ਗਏ ਨੇ ਕਿਤੇ ਕਹਿੰਦੇ ਜਾ ਕੇ। ਵੀਰ ਜੀ, ਆਪਾਂ ਅੱਜ ਇੱਥੇ ਕਿਉਂ ਇਕੱਠੇ ਹੋਏ ਆ? ਜੇ ਸਾਡਿਆਂ ਨੇ ਸਾਨੂੰ ਮਾਰੀਆਂ ਤੇ ਅੱਜ ਤਾਂ ਹੀ ਆਪਾਂ ਇਹ ਕਹਿ ਰਹੇ ਕਿ ਭਾਈ ਇਹ ਪੰਥ ਦਾ ਹੋਕਾ, ਇਕੱਠੇ ਹੋਵੋ। ਇਹ ਕੱਲਾ ਹੁਣ ਮੈਂ ਉੱਥੇ ਸਟੇਜ ਤੇ ਵੀ ਕਿਹਾ ਕਿ ਜਥੇਦਾਰਾਂ ਦਾ ਨਹੀਂ, ਇਹ ਸਾਡਾ ਵੀ ਹੈ। ਹੁਣ ਜੇ ਇਸ ਮੋਰਚੇ ਅੰਦਰ ਸਾਡੇ ਬਜ਼ੁਰਗ ਨੇ, ਠੀਕ ਹੈ, ਉਹ ਸਟੇਜਾਂ ਤੋਂ ਬਿਆਨ ਦੇ ਰਹੇ ਆ, ਸਾਡੀ ਏਕਤਾ ਦੀ ਗੱਲ ਕਰ ਰਹੇ ਆ, ਸਾਨੂੰ ਇੱਥੇ ਆਉਣ ਵਾਸਤੇ ਕਹਿ ਰਹੇ ਕਿ ਜਿਵੇਂ ਅਸੀਂ ਦਿੱਲੀ ਜੁੜ ਕੇ ਬੈਠੇ ਸੀ, ਇੱਥੇ ਜੁੜ ਕੇ ਬੈਠੀਏ। ਤੇ ਫਿਰ ਸਾਡਾ ਤਾਂ ਮੈਂ ਕਹਿੰਦੀ ਇਹੀ ਫਰਜ਼ ਬਣੂਗਾ, ਹੁਣ ਮੈਂ ਲੱਗ ਬਿਆਨ ਦੇਈ ਜਾਵਾਂ, ਉਹ ਲੱਗ ਬਿਆਨ ਦੇਈ ਜਾਣ, ਬਸ ਫਿਰ ਇਹਨਾਂ ਕਰਕੇ ਤੇ ਸਾਡੇ ਮੋਰਚੇ ਫਲੋਪ ਹੋਈ ਜਾਂਦੇ ਆ। ਮੈਂ ਇੱਥੇ ਇਹ ਬੇਨਤੀ ਕਰੂੰਗੀ ਹੋਰ ਵਿਚਾਰਾ ਨਾ ਕਰਨ ਤੋਂ ਕਿ ਜਿਹੜੇ ਇਸ ਸੰਘਰਸ਼ ਦੇ ਹੋਰ ਜਿਹੜੇ ਸਵਾਲ ਨੇ, ਉਹ ਸਾਡੇ ਜਿਹੜੇ ਸਿੰਘ ਸਾਹਿਬ ਨੇ, ਮੈਂ ਵੀਰ ਜੀ ਜਗਤਾਰ ਸਿੰਘ ਜੀ ਹਵਾਰਾ, ਉਹਨਾਂ ਦੇ ਪਿਤਾ ਜੀ ਦੇ ਨਾਲ ਮਿਲਾਪ ਕਰਕੇ ਆਈ ਹਾਂ। ਉਹਨਾਂ ਨੇ ਬਹੁਤ ਕੁਝ ਜਿਹੜਾ ਸਟੇਜ ਤੇ ਸਾਨੂੰ ਦੱਸਿਆ
ਤੇ ਮੈਨੂੰ ਲੱਗਦਾ ਇਦਾਂ ਹੀ ਦੱਸਦੇ ਰਹਿਣਗੇ, ਜੋ ਸਾਨੂੰ ਉਹ ਕਹਿਣਗੇ ਅਸੀਂ ਵੀ ਉਵੇਂ ਚੱਲਦੇ ਜਾਵਾਂਗੇ, ਆਪਣਾ ਕੌਮੀ ਫਰਜ਼ ਸਮਝਦੇ ਹੋਏ ਆ। ਲਾਸਟ ਦੇ ਵਿੱਚ ਸਵਾਲ ਪੁੱਛਾਂਗਾ, ਜਦੋਂ 6 ਜੂਨ ਆਉਂਦੀ ਆ ਦਰਬਾਰ ਸਾਹਿਬ ਤੇ ਮਨਾਇਆ ਜਾਂਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਅਨੇਕਾਂ ਉੱਥੇ ਸ਼ਹੀਦੀਆਂ ਹੋਈਆਂ 6 ਜੂਨ ਨੂੰ, ਪਰ ਉੱਥੇ ਆਮੋ ਸਾਹਮਣੇ ਹੋ ਜਾਂਦੇ ਨੇ ਸਿੱਖ ਇੱਕ ਦੂਸਰੇ ਦੇ, ਤੁਸੀਂ ਵੀ ਦੇਖਿਆ ਹੋਣਾ ਮੀਡੀਆ ਦੇ ਉੱਪਰ ਕਾਫੀ ਖਬਰਾਂ ਫੈਲਦੀਆਂ। ਮੈਂ ਇਸ ਚੀਜ਼ ਦਾ ਜਵਾਬ ਦੇਣੀ ਆ, ਆਮੋ ਸਾਹਮਣੇ ਸਿੱਖ ਹੋ ਜਾਂਦੇ, ਸਿੱਖ ਦਾ ਨਾਮ ਆਇਆ ਨਾ, ਮੈਂ ਕਹਿੰਦੀ ਉਹ ਸਿੱਖ ਹੀ ਨਹੀਂ ਜਿਹੜਾ ਇੱਕ ਦੂਜੇ ਦੇ ਨਾਲ ਭਿੜਦਾ, ਭਾਈ ਦੇ ਨਾਲ। ਮੈਨੂੰ ਵੀਰ ਸਿੰਘ ਨੌਰੰਗਾਬਾਦ ਵਾਲੇ ਮਹਾਂਪੁਰਖਾਂ ਦੀ ਯਾਦ ਆ ਜਾਂਦੀ ਆ। ਉਹਨਾਂ ਨੇ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਇਸ ਕਰਕੇ ਦੇ ਦਿੱਤੀ, ਕਹਿੰਦੇ ਮੈਂ ਇਹ ਨਹੀਂ ਸੁਣਨਾ ਚਾਹੁੰਦਾ ਕਿ ਵੀਰ ਸਿੰਘ ਨੌਰੰਗਾਬਾਦ ਵਾਲੇ ਨੇ ਸਿੱਖਾਂ ਨਾਲ ਸਿੱਖ ਲੜਾ ਕੇ ਮਰਵਾ ਦਿੱਤੇ, ਕਿਉਂਕਿ ਸਿੱਖਾਂ ਨੇ ਤਾਂ ਹਕੂਮਤ ਦੇ ਨਾਲ, ਹੁਣ ਗੱਲ ਤੇ ਨਾਮ ਸਿੱਖਾਂ ਦਾ ਆ ਜਾਂਦਾ ਹੈ, ਪਰ ਜਿਹੜੇ ਗਦਾਰ ਸੀ ਵਿੱਚ, ਉਹਨਾਂ ਨੇ ਜਦੋਂ ਸਿਸਟਮ ਦੇ ਨਾਲ ਸੁਲ੍ਹਾ ਕਰਕੇ ਤੇ ਸਾਨੂੰ ਨੁਕਸਾਨ ਪਹੁੰਚਾਉਣਾ ਚਾਹਿਆ ਸੀ, ਪਰ ਉਸ ਸਮੇਂ ਮਹਾਂਪੁਰਖਾਂ ਨੇ ਸਟੈਂਡ ਲਿਆ ਸੀ, ਉਹਨਾਂ ਨੇ ਵੀ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਦਿੱਤੀ ਆ। ਹੁਣ ਤੁਸੀਂ ਕਿਹੜੀ ਗੱਲ ਕਰ ਰਹੇ ਸੀ, ਮੈਨੂੰ ਵਿਸਰ ਗਈ। ਧਾਮੀ ਸਾਹਿਬ ਵਾਲੀ ਗੱਲ ਕਰ ਰਹੇ ਸੀ, ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ, ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ, ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਮੈਨੂੰ ਲੱਗਦਾ ਜਿੱਥੋਂ ਤੱਕ ਮੈਂ ਧਾਮੀ ਸਾਹਿਬ ਨੂੰ ਜਾਣਿਆ, ਮੇਰੀ ਨਜ਼ਰ ਦੇ ਵਿੱਚ ਤਾਂ ਹਾਲੇ ਤੱਕ ਉਹ ਬੇਦਾਗ ਨੇ, ਠੀਕ ਹੈ ਜੀ। ਬਾਕੀ ਜੇ ਆਪਾਂ ਉਹਨਾਂ ਕੋਲੋਂ ਗੱਲ ਕੋਈ ਪੁੱਛਣੀ ਆ, ਇੱਕ ਤਰੀਕਾ ਹੁੰਦਾ ਵੀਰ ਜੀ। ਹੁਣ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਅਸੀਂ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਅਸੀਂ ਪੂਰੇ ਹੀ ਨਹੀਂ, ਜੇ ਅਸੀਂ ਪੂਰੇ ਹੋਵਾਂਗੇ ਉਦੋਂ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਇੱਦਾਂ ਇੱਕ ਦੂਜੇ ਦੇ ਬਦਖੋਈਆਂ ਕਰਾਂਗੇ, ਇੱਕ ਦੂਜੇ ਦੇ ਉੱਪਰ ਇਲਜ਼ਾਮ ਲਗਾ ਕੇ ਸਾਨੂੰ ਸਫਲਤਾ ਮਿਲ ਜੂ। ਹੁਣ ਕੀ ਹੋਇਆ ਉਦੋਂ? ਧਾਮੀ ਸਾਹਿਬ ਤੇ ਅਟੈਕ ਕੀਤਾ ਗਿਆ, ਉਹਨਾਂ ਦੀ ਗੱਡੀ ਨੂੰ ਰੋਕਿਆ ਗਿਆ, ਇਹ ਕੋਈ ਤਰੀਕਾ ਸੀ? ਤੁਸੀਂ ਜਵਾਬ ਦਿਓ। ਜਿੰਨੇ ਲੋਕ ਨੇ, ਚਲੋ ਆਪਾਂ ਇਹਨੂੰ ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਹਵਾਰਾ ਨੇ ਜੇਲ੍ਹ ਦੇ ਵਿੱਚੋਂ ਕਹਿ ਦਿੱਤਾ ਸਾਡੇ ਵੱਡੇ ਆ, ਉਹਨਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਜੀ। ਜਦ ਉਹਨਾਂ ਨੇ ਕਹਿ ਦਿੱਤਾ ਕਿ ਇਸ ਜੋ ਕੁਝ ਹੋਇਆ ਗਲਤ ਹੋਇਆ, ਮੈਨੂੰ ਲੱਗਦਾ ਫਿਰ ਮੇਰੇ ਕਹਿਣ ਨਾਲ ਉਹ ਚੀਜ਼ ਜਦ ਠੀਕ ਨਹੀਂ ਹੋ ਸਕਦੀ, ਗਲਤ ਤੇ ਗਲਤ ਹੀ ਰਹਿਣਾ। ਇਸ ਚੀਜ਼ ਤੇ ਬੜੇ ਮੇਰੇ ਖਿਲਾਫ ਵੀ ਹੋਣਗੇ ਕਿ ਇਹਨਾਂ ਨੇ ਕਿਹਾ ਕਿ ਜੀ ਧਾਮੀ ਸਾਹਿਬ ਤੇ ਜੋ ਅਟੈਕ ਹੋਇਆ ਗਲਤ ਹੋਇਆ ਜੀ, ਨਹੀਂ ਕਰਨਾ ਚਾਹੀਦਾ। ਇਹ ਕੌਮ ਆ ਸਾਡੀ, ਇਹ ਕੌਮੀ ਇਨਸਾਫ ਮੋਰਚਾ ਜਦ ਇਹਦਾ ਨਾਮ ਹੀ ਆ ਗਿਆ, ਫਿਰ ਮੈਂ ਕਹਿੰਦੀ ਇੱਥੇ ਕੋਈ ਵੀ ਚੱਲ ਕੇ ਆਵੇ ਉਹਨੂੰ ਜਿਉਂ ਆਇਆ ਕਹਿਣਾ ਚਾਹੀਦਾ। ਜੇ ਉਹ ਸਿੰਘਾਂ ਦੀ ਰਿਹਾਈ ਵਾਸਤੇ ਆ ਰਿਹਾ ਤੇ ਉਹਨੂੰ ਜਿਉਂ ਆਇਆ ਕਹਿਣਾ ਚਾਹੀਦਾ, ਤੇ ਜੇ ਵੱਧ ਕੇ ਆ ਰਿਹਾ ਫਿਰ ਉਹਦਾ ਜੋ ਹੱਲ ਕਰਨਾ ਸਾਡੇ ਪੁਰਖੇ ਜਿਹੜੇ ਜੋ ਸਾਡੇ ਵੱਡੇ ਦੱਸਣਗੇ, ਉਹ ਸਾਨੂੰ ਫਿਰ ਸ਼ੁਰੂ ਤੋਂ ਜਾਣਦੇ ਹੀ ਅਸੀਂ। ਬਿਲਕੁਲ, ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਜਿੱਥੇ ਖਾਲਸਾ ਜੀ ਦਲੇਰ ਕੌਰ ਨੇ ਕਿਹਾਗਾ ਕਿ ਜਦੋਂ ਧਾਮੀ ਸਾਹਿਬ ਇੱਥੇ ਆਏ ਨੇ ਤਾਂ ਉਹਨਾਂ ਦੇ ਨਾਲ ਬੈਠ ਕੇ ਵਿਚਾਰਾਂ ਕਰਨੀਆਂ ਚਾਹੀਦੀਆਂ ਸੀ, ਨਾ ਕਿ ਉਸ ਦੇ ਉੱਪਰ ਹਮਲਾ ਕਰਨਾ ਚਾਹੀਦਾ ਸੀ। ਤਾਂ ਇਹ ਸਵਾਲ ਆਖਰ ਖੜਾ ਤਾਂ ਹੁੰਦਾ ਰਹੂਗਾ ਜਦੋਂ ਤੱਕ ਮੋਰਚਾ ਚੱਲੂਗਾ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋਇਆ ਤੇ ਧਾਮੀ ਸਾਹਿਬ ਨੂੰ ਬੈਠ ਕੇ ਸਵਾਲ ਕੀਤੇ ਗਏ। ਜਿਹੜੇ ਲੋਕਾਂ ਦੇ ਵੱਲੋਂ ਹਮਲਾ ਕੀਤਾ ਗਿਆ ਉਹਨਾਂ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਲੈਤਾ ਜਾਊਗਾ, ਤੇ ਜਿਹੜੇ ਮੋਰਚੇ ਦੇ ਵਿੱਚੋਂ ਮਾਫੀ ਮੰਗੀ ਗਈ ਇੱਕ ਬਜ਼ੁਰਗ ਦੇ ਵੱਲੋਂ, ਉਸ ਦੇ ਨਾਲ ਵੀ ਕਿਤੇ ਨਾ ਕਿਤੇ ਜਾ ਕੇ ਗਿਲਾ ਰਹੂਗਾ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ ਸਾਹਮਣੇ, ਯੂਟੀ ਆ ਤੇ ਪਿੱਛੇ ਪੰਜਾਬ ਆ? ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ, ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਫਿਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ, ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ।
ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ, ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ, ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ ਕਿ ਸਾਨੂੰ ਕੀ ਮਾਰਦੀ ਆ, ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਅਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ, ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ, ਸਿਰਫ ਸਾਡੀਆਂ ਚੌਧਰਾਂ ਕਰਕੇ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ, ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਗੁਰ। ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਹਾਂ। ਅਸੀਂ ਜਦੋਂ ਮੁਗਲਾਂ ਦਾ ਰਾਜ ਸੀ, ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ, ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਅਸੀਂ ਦੀਪ ਬਾਈ ਦੀ ਗੱਲ ਕਰੀਏ, ਦੀਪ ਸਿੱਧੂ ਦੀ ਗੱਲ ਕਰੀਏ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ, ਯਾਦ ਆਉਂਦੀ ਹੈ ਦੀਪ ਦੀ? ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਹਨੇ? ਅਸੀਂ ਸੰਭਾਲਣਾ। ਕਿਤੇ ਵੇਖਿਓ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਟ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ, ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਸਰਕਾਰ ਆ ਜਿਹੜੀ, ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ, ਸਮੈਕ, ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ, ਫਿਰ ਕਿਉਂ ਵੇਚਦੇ ਆ? ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ, ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ, ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ। ਅਜਿਹਾ ਕਿਉਂ ਹੁੰਦਾ ਹੈਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਪਰ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਸੀ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸੋ ਸ਼ਾਹ ਮੁਹੰਮਦ ਨੇ ਲਿਖਿਆ ਗਾ ਜੰਗਨਾਮੇ ਦੇ ਵਿੱਚ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਫੌਜਾਂ ਦੋਵੇਂ ਪਾਤਸ਼ਾਹੀ ਭਾਰੀਆਂ ਨੇ, ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸੋ ਅੱਜ ਅਸੀਂ ਫੇਰ ਇੱਕ ਬਾਰਡਰ ਤੇ ਖੜੇ ਹਾਂ, ਜਿਵੇਂ ਸਿੰਘੂ ਬਾਰਡਰ, ਟਿੱਕਰੀ ਬਾਰਡਰ ਕਵਰ ਕਰਿਆ, ਤਾਂ ਉਸੇ ਤਰ੍ਹਾਂ ਅੱਜ ਇੱਕ ਫੇਰ ਅਸੀਂ ਬਾਰਡਰ ਤੇ ਖੜੇ ਹਾਂ, ਮੋਹਾਲੀ ਚੰਡੀਗੜ੍ਹ ਬਾਰਡਰ ਤੇ। ਤਾਂ ਸਾਡੇ ਨਾਲ ਖਾਲਸਾ ਦਲੇਰ ਕੌਰ ਜੀ ਮੌਜੂਦ ਰਹਿਣਗੇ। ਪਹਿਲਾਂ ਅਸੀਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ, ਸਾਹਮਣੇ ਯੂਟੀ ਆ ਤੇ ਪਿੱਛੇ ਪੰਜਾਬ ਆ? ਖਾਲਸਾ ਜੀ, ਸ਼ੁਰੂ ਤੋਂ ਹੀ ਆਪਾਂ ਵੇਖਦੇ ਆ ਰਹੇ ਹਾਂ, ਜੇ ਕਿਸਾਨੀ ਸੰਘਰਸ਼ ਸੀ ਸਾਡਾ, ਉੱਥੇ ਵੀ ਸਾਡੀ ਏਕਤਾ ਕਰਕੇ ਸਾਨੂੰ ਇੰਨੀ ਵੱਡੀ ਜਿਹੜੀ ਜਿੱਤ ਸੀ ਉਹ ਹਾਸਲ ਹੋਈ ਆ। ਹੁਣ ਮੈਂ ਇਹ ਬੇਨਤੀ ਕਰਾਂਗੀ, ਇਹ ਜਿਹੜਾ ਸਾਡਾ ਮੋਰਚਾ ਹੈ, ਸਾਡਾ ਪੰਥਕ ਮੋਰਚਾ ਹੈ, ਜਿਨ੍ਹਾਂ ਨੇ ਸਾਡੀ ਖਾਤਰ ਘਰ ਪਰਿਵਾਰਾਂ ਦੇ ਮੋਹ ਤਿਆਗ ਕੇ ਵੱਡੀਆਂ ਵੱਡੀਆਂ ਕੁਰਬਾਨੀਆਂ, ਵੱਡੀਆਂ ਵੱਡੀਆਂ ਕਰਨੀਆਂ ਕੀਤੀਆਂ। ਉਹ ਆਪਣੀਆਂ ਜੇਲ੍ਹਾਂ ਵਿੱਚ ਸਜ਼ਾਵਾਂ ਪੂਰੀਆਂ ਵੀ ਕਰ ਚੁੱਕੇ ਆ। ਉਹਨਾਂ ਦੀਆਂ ਸਜ਼ਾਵਾਂ ਡਬਲ ਪੂਰੀਆਂ ਹੋ ਗਈਆਂ, ਪਰ ਅਜੇ ਤੱਕ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕੀ। ਹੁਣ ਜੇ ਸਾਡੇ ਵੱਡਿਆਂ ਨੇ, ਪੁਰਖਿਆਂ ਨੇ ਇਕੱਠਿਆਂ ਹੋ ਕਰਕੇ ਇਹ ਸਾਰੇ ਮੋਰਚੇ ਨੂੰ ਉਲੀਕਿਆ, ਤੇ ਮੈਂ ਜਿੱਥੋਂ ਤੱਕ ਵੀ ਗੁਰੂ ਦੀਆਂ ਸੰਗਤਾਂ ਵਸਦੀਆਂ ਨੇ, ਮੈਂ ਬੇਨਤੀ ਕਰਾਂ,
ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ, ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਫਿਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ, ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ, ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਇੱਕ ਮੈਨੂੰ ਸ਼ਾਇਰ ਦੀਆਂ ਸਤਰਾਂ ਯਾਦ ਆ ਜਾਂਦੀਆਂ, ਉਹ ਕਹਿੰਦਾ ਕਿ ਜਦੋਂ ਜ਼ੁਲਮਾਂ ਦੀ ਅੱਤ ਹੁੰਦੀ ਹੈ ਨਾ ਫਿਰ ਖੰਡੇ ਨੂੰ ਖਾਲਸਾ ਹੱਥ ਪਾਉਂਦਾ, ਤੇ ਜਦੋਂ ਤੋਂ ਸਿੱਖੀ ਉਤਪੰਨ ਹੋਈ ਇਹ ਉਦੋਂ ਤੋਂ ਸਰਕਾਰ, ਚਾਹੇ ਬਾਬਰ ਸੀ ਉਹਦੀ ਅੱਖ 'ਚ ਵੀ ਰੜਕੇ, ਜ਼ਕਰੀਆ ਖਾਨ ਵਰਗੇ, ਅਰੰਗੇ ਵਰਗੇ, ਅਹਿਮਦ ਸ਼ਾਹ ਅਬਦਾਲੀ ਵਰਗੇ, ਸਮੇਂ ਤੋਂ ਸਿੱਖੀ ਨੂੰ ਢਾਹ ਲਾਉਣ ਵਾਸਤੇ ਸਰਕਾਰਾਂ ਨੇ ਬਹੁਤ ਚਾਲਾਂ ਚੱਲੀਆਂ। ਪਰ ਜਿਹੜਾ ਹੁਣ ਇਹ ਸਾਡਾ ਕਿਸਾਨੀ ਸੰਘਰਸ਼ ਮੋਰਚਾ ਸੀ ਉੱਥੇ ਵੀ ਸਾਡੀ ਏਕਤਾ ਕਰਕੇ ਅਸੀਂ ਇੰਨੀ ਵੱਡੀ ਜਿੱਤ ਹਾਸਲ ਕੀਤੀ ਆ। ਤੇ ਮੈਂ ਜਿੱਥੋਂ ਤੱਕ ਵੀ ਸੰਗਤਾਂ ਵੱਸਦੀਆਂ, ਜਿਵੇਂ ਉਸ ਸੰਘਰਸ਼ ਦੇ ਅੰਦਰ ਅਸੀਂ ਹੁਮ ਹਮਾ ਕੇ ਪਹੁੰਚੇ ਸੀ, ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ, ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀ ਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਜਿੱਦਣ ਅਸੀਂ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਇਕੱਠੇ ਹੋ ਗਏ, ਇਹ ਮੋਰਚਾ ਜਿਹੜਾ ਸਾਨੂੰ ਫਤਿਹ ਕਰਨ ਦੇ ਵਿੱਚ ਵੀ ਮੈਨੂੰ ਲੱਗਦਾ ਕੋਈ ਜ਼ਿਆਦੀਆਂ ਕਠਿਨਾਈਆਂ ਜਿਹੜੀਆਂ ਉਹ ਨਹੀਂ ਆਉਣਗੀਆਂ। ਉਸ ਜਿਵੇਂ ਮੋਰਚੇ ਦੇ ਅੰਦਰ ਜਿਹੜੇ ਮੀਡੀਆ ਵਾਲੇ ਵੀਰ ਸੀ ਉਹਨਾਂ ਸਾਰਿਆਂ ਨੇ, ਮੈਂ ਤੁਹਾਡਾ ਉਦੋਂ ਵੀ ਧੰਨਵਾਦ ਕੀਤਾ, ਮੈਂ ਹੁਣ ਵੀ ਕਰਦੀ ਹਾਂ ਕਿ ਤੁਸੀਂ ਜਿਹੜੀ ਇਹ ਮੋਰਚੇ ਦੀ ਸੱਚਾਈ ਆ ਉਹਨੂੰ ਵਿਖਾ ਰਹੇ ਹੋ। ਤੇ ਅੱਗੇ ਵੀ ਮੈਂ ਵੀਰਾਂ ਨੂੰ ਬੇਨਤੀ ਕਰਾਂ ਜਿਹੜੇ ਮੀਡੀਆ ਵਾਲੇ ਨੇ ਇਹ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚੇ, ਕਿਉਂਕਿ ਸਰਕਾਰ ਨੇ ਹਰ ਤਰਫ ਤੋਂ ਇਸ ਮੋਰਚੇ ਨੂੰ ਫਲਾਪ ਕਰਨ ਦੀਆਂ ਚਾਲਾਂ ਚੱਲਣੀਆਂ। ਜੇ ਅਸੀਂ ਖਾਲਸਾ ਜੀ ਗੱਲ ਕਰੀਏ, ਜਿਵੇਂ ਤੁਸੀਂ ਕਾਫੀ ਸਟੇਜਾਂ ਦੇਖਦੇ ਹੋ, ਕਾਫੀ ਲੋਕਾਂ ਨੂੰ ਮਿਲਦੇ ਹੋ, ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ, ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ, ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਮੈਂ ਵੀਰ ਜੀ ਤੁਹਾਨੂੰ ਦੱਸਿਆ ਸੀ ਨਾ ਕਿ ਸਾਨੂੰ ਕੀ ਮਾਰਦੀ ਆ, ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ, ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ। ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ, ਸਿਰਫ ਸਾਡੀਆਂ ਚੌਧਰਾਂ ਕਰਕੇ। ਮੈਨੂੰ ਜਿੱਥੋਂ ਤੱਕ ਲੱਗਦਾ, ਜਿੱਥੋਂ ਤੱਕ ਅੱਜ ਆਪਾਂ ਵਿਚਰੇ ਆ, ਈਵਨ ਇੱਥੋਂ ਤੱਕ ਵੀਰ ਜੀ ਪਿਛਲੇ ਜਿਹੇ ਦਿਨੀ ਮੈਂ ਬਿਆਨ ਦਿੱਤਾ ਸੀ, ਹਰੇਕ ਗੁਰੂ ਘਰ ਜਿੱਥੇ ਸਟੇਜ ਤੇ ਜਾਂਦੇ ਆ ਕੋਸ਼ਿਸ਼ ਕਰੀਦੀ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੀ ਕੌਮ ਨੂੰ ਜਿਹੜਾ ਵਾ ਜੋ ਗੁਰੂ ਨਾਨਕ ਦਾ ਸਿਧਾਂਤ ਆ ਉਹਦੇ ਲਈ ਤੇ ਤੁਰਨ ਵਾਸਤੇ ਪ੍ਰੇਰਨਾ ਕਰੀਏ ਕਿ ਜਿੰਨੀ ਕੁ ਮਹਾਰਾਜ ਨੇ ਮੱਤ ਬਖਸ਼ੀ ਆ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ, ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਤੀਆਂ ਹੈ ਕੀ ਆ ਜੀ, ਇਹ ਕੋਈ ਇਤਿਹਾਸ ਤਾਂ ਨਹੀਂ ਨਾ ਕੋਈ ਸਾਡਾ ਸੱਭਿਆਚਾਰਕ ਮੇਲਾ। ਇਹ ਤੁਸੀਂ ਸੁਣ ਕੇ ਦੇਖਿਓ, ਸੰਤ ਗਿਆਨੀ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਚਾਹੇ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਸਪੀਚਾਂ ਸੁਣ ਲਿਓ। ਕਹਿੰਦੇ ਜਿਹੜਾ ਧੀ ਸ਼ਬਦ ਆ ਨਾ, ਇਹ ਮਾਲਵੇ ਇਲਾਕੇ ਦੇ ਲੋਕ ਧੀ ਨੂੰ ਧੀ ਕਹਿੰਦੇ ਆ। ਤੇ ਮੈਂ ਸਟੇਜ ਤੇ ਇਹੋ ਜ਼ਿਕਰ ਕੀਤਾ ਸੀਗਾ ਕਿ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਹਾਂ, ਇਹ ਸਾਡਾ ਸੱਭਿਆਚਾਰ ਦਾ ਦਿਨ ਆ। ਤੇ ਇਹ ਸਮਾਂ ਜਿਹੜਾ ਪਿਛਲਾ ਸੀ ਉਦੋਂ ਕੀ ਕਰਦੇ ਸੀ, ਜਦੋਂ ਮੁਗਲਾਂ ਦਾ ਰਾਜ ਸੀ, ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਤੇ ਬਹੁਤ ਵਿਵਾਦ ਹੋਇਆ ਸੀ ਇਸ ਚੀਜ਼ ਨੂੰ ਲੈ ਕੇ, ਬਹੁਤ ਕੁਝ ਫੇਸ ਵੀ ਕੀਤਾ। ਤੇ ਹੋਰ ਫਿਰ ਮੈਂ ਕੀ ਸੁਣਿਆ ਸੰਗਤਾਂ ਦੇ ਕੋਲੋਂ, ਕਿਉਂਕਿ ਮੈਂ ਆਪਣੇ ਨਗਰ ਦੀ ਹੋਈ ਗੱਲ ਦੱਸ ਰਹੀ ਹਾਂ, ਸਾਡੇ ਨਗਰ 'ਚ ਹੀ ਹੋਇਆ ਜਦੋਂ ਮੈਂ ਸਟੇਜ ਤੇ ਗੱਲ ਕੀਤੀ, ਕਿਉਂਕਿ ਪ੍ਰਚਾਰਕ ਆ ਅਸੀਂ, ਨਹੀਂ ਵੇਖਣਾ ਸਾਡੇ ਨਗਰ ਵਾਲਿਆਂ ਨੂੰ ਚੁੱਭਦੀ ਤੇ ਮੈਂ ਗੱਲ ਨੂੰ ਰੋਕਣਾ ਕਿ ਜਾਂ ਮੈਂ ਹੋਰ ਪਾਸੇ ਕਹਿੰਦੀ ਹਾਂ ਤੇ ਮੈਂ ਇੱਥੇ ਕਹਿਣਾ ਨਹੀਂ। ਗੱਲ ਕੀ ਹੁੰਦੀ ਹੈ ਕਿ ਹੋਰ ਜਿਹੜੇ ਬਾਹਰ ਤੋਂ ਜਥੇ ਆਉਂਦੇ, ਮੈਂ ਨਾਮ ਨਹੀਂ ਲੈਣਾ ਚਾਹੁੰਦੀ, ਕਿਉਂਕਿ ਕਹਿੰਦੇ ਆ ਕਿ ਜਦੋਂ ਆਪਾਂ ਸਿੱਖਾਂ ਦੀ ਗੱਲ ਕਰਦੇ ਆ ਨਾ, ਕੋਈ ਨਾਮ ਦੇ ਅਸੀਂ ਰਹਿ ਗਏ, ਕਿਉਂਕਿ ਸਿੱਖੀ ਹੈ ਨਾ ਜਿਹੜੀ, ਇਹ ਤੇ ਮੈਨੂੰ ਲੱਗਦਾ ਚੱਲਣਾ ਬਹੁਤ ਔਖਾ, ਕਿਉਂਕਿ ਵਾਲੋਂ ਨਿੱਕੀ ਤੇ ਖੰਡਿਓਂ ਤਿੱਖੀ। ਸਮੇਂ ਨਾਲ ਸਤਿਗੁਰੂ ਜੀ ਪਰਖ ਦਾ ਪਰਚਾ ਪਾਉਂਦੇ, ਕਿਉਂਕਿ ਸਮਾਗਮ ਤੇ ਹੁੰਦੇ ਹੀ ਰਹਿੰਦੇ ਆ। ਜਦਾਂ ਕਿਹੜਾ ਸਾਡਾ ਕੱਲਿਆਂ ਦਾ, ਬਹੁਤ ਜਥੇ ਆਉਂਦੇ ਨੇ, ਹੋਰ ਜਥੇ ਆਏ ਤੇ ਉਹ ਪਿੰਡ ਵਾਲਿਆਂ ਨੇ ਜਿਹੜੇ ਸਾਡੇ ਵਿਰੋਧੀ ਸੀ ਉਹਨਾਂ ਨੇ ਉਹਨਾਂ ਨਾਲ ਮਸਲਾ ਡਿਸਕਸ ਕੀਤਾ ਤੀਆਂ ਦਾ, ਤੇ ਇੱਥੋਂ ਤੱਕ ਕਿ ਸਾਡੇ ਜਥੇ ਕਹਿ ਰਹੇ ਆ ਕਿ ਜੀ ਹਾਂਜੀ ਉਹ ਸੱਭਿਆਚਾਰਕ ਮੇਲਾ। ਹੁਣ ਤੁਸੀਂ ਵੇਖੋ ਸਾਡੇ ਵਿਚਾਰ ਨਹੀਂ ਆਪਸ ਦੇ ਵਿੱਚ ਰਲਦੇ ਤੇ ਸਾਡੀ ਏਕਤਾ ਕਿਵੇਂ ਹੋ ਜੂ?
ਤੁਸੀਂ ਏਕਤਾ ਦੀ ਗੱਲ ਕਰੀ ਆ, ਤੁਸੀਂ ਦੀਪ ਬਾਈ ਦੀ ਗੱਲ ਕਰੀ ਆ, ਦੀਪ ਸਿੱਧੂ ਦੀ ਗੱਲ ਕਰੀ ਆ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ, ਯਾਦ ਆਉਂਦੀ ਹੈ ਦੀਪ ਦੀ? ਕਿੰਨੀ ਕੁ ਯਾਦ ਆਉਂਦੀ ਹੈ? ਖਾਲਸਾ ਹੀ ਝੰਡੇ ਨੇ ਝੂਲ ਰਹੇ ਨੇ। ਵੀਰ ਜੀ ਦੇਖੋ, ਜਿੰਨਾ ਚਿਰ ਵੀਰ ਜੀ ਸਰੀਰਕ ਰੂਪ ਵਿੱਚ ਸਾਡੇ ਵਿੱਚ ਸੀ, ਉਸ ਬੰਦੇ ਨੂੰ ਕਿੰਨਾ ਜਲੀਲ ਕੀਤਾ ਗਿਆ ਸੋਸ਼ਲ ਮੀਡੀਆ ਤੇ, ਇੱਥੋਂ ਤੱਕ ਆਪਣਿਆਂ ਨੇ ਵੀ ਉਹਨੂੰ ਬਹੁਤ ਭੰਡਿਆ, ਉਹਦਾ ਸਾਥ ਨਹੀਂ ਦਿੱਤਾ। ਜੇ ਮੈਂ ਕਹਿੰਦੀ ਉਹ ਸਰੀਰਕ ਰੂਪ ਵਿੱਚ ਅੱਜ ਸਾਡੇ ਵਿੱਚ ਮੌਜੂਦ ਹੁੰਦਾ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਆ ਨੌਜਵਾਨੀ ਦਾ ਇੱਕ ਪਾਸਾ ਪਲਟ ਜਾਣਾ ਸੀ। ਕਿਤੇ ਨਾ ਕਿਤੇ ਉਸ ਸਮੇਂ ਉਹਨੇ ਬਾਬਾ ਜਰਨੈਲ ਸਿੰਘ ਜੀ ਦੀ ਯਾਦ ਕਰਾ ਦਿੱਤੀ ਸੀ। ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਹਨੇ? ਅਸੀਂ ਸੰਭਾਲਣਾ। ਕਿਤੇ ਵੇਖਿਓ ਆ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਡ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ, ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਤੁਸੀਂ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀ ਆ, ਅੰਮ੍ਰਿਤਪਾਲ ਸਿੰਘ ਦੇ ਉੱਪਰ ਵੀ ਕਾਫੀ ਸਵਾਲ ਖੜੇ ਕਰਨ ਲੱਗ ਗਏ, ਆਪਦੇ ਹੀ ਜਿਹੜੇ ਸੀਗੇ ਉਹਨਾਂ ਨੇ ਸਵਾਲ ਖੜੇ ਕਰੇ ਨੇ। ਤੇ ਜਿਹੜੇ ਤੁਸੀਂ ਲਾਇਸੈਂਸੀ ਹਥਿਆਰ ਦੀ ਗੱਲ ਕਰੀ ਆ, ਜਾਂ ਜਿਹੜੇ ਉਹਦੇ ਸਿਕਿਉਰਿਟੀ ਵਾਲਿਆਂ ਦੀ ਗੱਲ ਕਰੀ ਆ, ਪਿਛਲੇ ਦਿਨੀ ਵਰਿੰਦਰ ਸਿੰਘ ਜੌਹਲ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ। ਉਹੀ ਤੇ ਵੀਰ ਜੀ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਕੀ ਹੈ ਸਰਕਾਰ ਨੂੰ? ਉਹ ਤਾਂ ਖਤਰਾ ਹੀ ਹੈ ਨਾ ਕਿ ਅੰਮ੍ਰਿਤਪਾਲ ਸਿੰਘ ਕਿਤੇ ਸਿੱਖੀ ਦਾ ਪ੍ਰਚਾਰ ਕਰਕੇ ਅੱਜ ਜਿਨ੍ਹਾਂ ਨੂੰ ਜੂਥ ਆ ਇਹ ਸਰਕਾਰ ਦੇ ਖਿਲਾਫ ਬਗਾਵਤ ਕਰਨ ਨੂੰ ਖੜਾ ਨਾ ਹੋ ਜਾਵੇ। ਇਹੀ ਡਰ ਕਹਿ ਸਕਦੇ ਆ, ਫਿਰ ਤੇ ਔਰਤਾਂ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਕਿਉਂਕਿ ਲਾਇਸੈਂਸੀ ਹਥਿਆਰ ਰੱਖਣ ਦਾ ਤੇ ਹਰ ਕਿਸੇ ਨੂੰ ਹੱਕ ਆ, ਇਹ ਤਾਂ ਸਿਸਟਮ ਦੇ ਉਲਟ ਨਹੀਂ ਨਾ ਜੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਸਿੱਖੀ ਦੀ ਗੱਲ ਤੁਸੀਂ ਵੀ ਕਰਦੇ ਹੋ, ਫਿਰ ਅੰਮ੍ਰਿਤਪਾਲ ਤੋਂ ਇੰਨਾ ਖਤਰਾ ਕਿਉਂ? ਤੁਹਾਡੇ ਤੋਂ ਕਿਉਂ ਨਹੀਂ ਸਰਕਾਰ ਨੂੰ? ਵੇਖੋ ਵੀਰ ਜੀ, ਮੈਂ ਤੁਹਾਨੂੰ ਦੱਸਦੀ ਆ, ਉਹ ਵੀਰ ਆ ਜਿਹੜਾ, ਉਹਦੇ ਤੇ ਮਹਾਰਾਜ ਨੇ ਐਡੀ ਕਿਰਪਾ ਕੀਤੀ ਆ ਕਿ ਇੱਕ ਕਹਿ ਸਕਦੇ ਆ ਕਿ ਗੁਰੂ ਸਾਹਿਬ ਸ਼ੁਰੂ ਤੋਂ ਇਹ ਰੂਹਾਂ ਜਿਹੜੀਆਂ ਉਹ ਚੱਲੀਆਂ ਆਈਆਂ ਨੇ। ਖਤਰੇ ਦੀ ਗੱਲ ਕਰਦੇ ਆ, ਸਾਡਾ ਇੱਕ ਜਥਾ, ਅਸੀਂ ਸਟੇਜਾਂ ਤੇ ਵਿਚਰ ਕੇ ਪ੍ਰਚਾਰ ਕਰਦੇ, ਉਹ ਸਿੱਧਾ ਸਿਸਟਮ ਨਾਲ ਟੱਕਰ ਲੈ ਰਿਹਾ। ਚਲੋ ਅਸੀਂ ਵੀ ਸਟੇਜਾਂ ਤੇ ਖਲੋ ਕੇ ਸੰਗਤ ਨੂੰ ਕਹਿੰਦੇ ਆ, ਹਲੂਣਾ ਦਿੰਦੇ ਆ ਕਿ ਭਾਈ ਸਾਨੂੰ ਲੋੜ ਹੈ ਏਕਤਾ ਕਰਨ ਦੀ, ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਇਕਜੁੱਟ ਹੋ ਕੇ ਅਸੀਂ ਆਵਾਜ਼ ਉਠਾਈਏ। ਪਰ ਕਿਤੇ ਨਾ ਕਿਤੇ ਸਰਕਾਰ ਦੀ ਅੱਖ 'ਚ ਜਿਹੜਾ ਰੜਕਦਾ। ਅੰਮ੍ਰਿਤਪਾਲ ਸਿੰਘ ਵੀ ਸੰਤਾਂ ਦੀ ਗੱਲ ਕਰਦਾ, ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ। ਤੁਸੀਂ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਹੋ, ਫਿਰ ਫਰਕ ਕਿੱਥੇ ਹੈ? ਦੱਸ ਦੋ ਨਾ ਕਿ ਸਮੇਂ ਦੇ ਉਹ ਤਰੀਕਾਂ ਤੋਂ ਮੈਂ ਨਹੀਂ ਵੀਰ ਜੀ, ਮੈਂ ਉਹੀ ਤੁਹਾਨੂੰ ਦੱਸ ਕੇ ਹਟੀ ਆ ਨਾ। ਮੇਰਾ ਜੋ ਮੈਂ ਤੁਹਾਨੂੰ ਕਿਹਾ, ਅਸੀਂ ਹੈ ਕਿ ਜਥੇ ਦੇ ਰੂਪ ਦੇ ਵਿੱਚ, ਠੀਕ ਆ, ਕੀ ਪਤਾ ਮੈਂ ਵੀ ਰੜਕਦੀ ਹੋਵਾਂ। ਤੁਸੀਂ ਮੇਰੇ ਤੇ FRIਆਂ ਕੀਤੀਆਂ, ਉਹ ਮੈਂ ਨਹੀਂ ਸੋਸ਼ਲ ਮੀਡੀਆ ਤੇ ਬਿਆਨ ਕਰਦੀ। ਇੱਕ ਜੇ ਹੁਣ ਇਦਾਂ ਹੀ ਆਪਾਂ ਇੱਕ ਦੂਜੇ ਨੂੰ ਜਦੋਂ ਸਵਾਲ ਕਰਦੇ ਆ, ਫਿਰ ਉਹੀ ਕਿਉਂ ਰੜਕਦਾ? ਬਸ ਸਾਡੀਆਂ ਇਹਨਾਂ ਗੱਲਾਂ ਕਰਕੇ ਹੀ ਉਹ ਸਰਕਾਰ ਦੀਆਂ ਨਜ਼ਰਾਂ 'ਚ ਚੜਿਆ ਹੋਇਆ ਕਿ ਅੰਮ੍ਰਿਤਪਾਲ ਕੋਲ ਐਸਾ ਕੀ ਹੈ। ਗੱਲ ਤੇ ਇਹ ਨਾ ਕਿ ਅਸੀਂ ਸ਼ੰਕਾ ਪੈਦਾ ਕਰ ਦਿੰਦੇ ਆ, ਤਰਕ ਪੈਦਾ ਕਰ ਦਿੰਦੇ ਕਿ ਉਹਦੇ ਕੋਲ ਕੀ ਚੀਜ਼ ਆ, ਉਹਦੇ ਕੋਲ ਕੀ ਚੀਜ਼ ਆ। ਸਾਡੇ ਸਾਰਿਆਂ ਸਾਹਮਣੇ ਸੋਸ਼ਲ ਮੀਡੀਆ ਤੇ ਆ, ਕੀ ਕਹਿ ਰਿਹਾ, ਉਹਦੇ ਬੋਲਾਂ ਦੇ ਵਿੱਚ ਜਜ਼ਬਾ। ਕਹਿ ਸਕਦੇ ਆ ਕਿ ਜਿੱਦਾਂ ਨੌਜਵਾਨੀ ਆ ਜਿਹੜੀ, ਉਹਨੂੰ ਤੋਰਨਾ ਆਇਆ ਨਾਲ, ਉਹਦੇ ਬੋਲ ਜਿਹੜੇ ਨੇ ਉਹਨਾਂ ਦੇ ਸੀਨੇ ਵਿੱਚ ਵੱਜੇ ਤੇ ਨੌਜਵਾਨੀ ਇਕੱਠੀ ਹੋ ਗਈ। ਤੇ ਬਸ ਇਹੀ ਚੀਜ਼ ਨਹੀਂ ਚੰਗੀ ਲੱਗਦੀ। ਉਹੀ ਸਰਕਾਰ ਆ ਜਿਹੜੀ, ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ, ਸਮੈਕ, ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ, ਫਿਰ ਕਿਉਂ ਵੇਚਦੇ ਆ? ਤੁਸੀਂ ਦਾਰੂ ਦੀ ਗੱਲ ਕਰ ਲਈ, ਜੀਰਾ ਫੈਕਟਰੀ ਯਾਦ ਆ ਗਿਆ। ਜੀਰਾ ਫੈਕਟਰੀ ਪਿਛਲੇ ਦਿਨ ਸਰਕਾਰ ਨੇ ਬੰਦ ਕਰਤੀ ਹੈ, ਪਰ ਲੀਗਲ ਤੌਰ ਤੇ ਉਹਦਾ ਜਿਹੜਾ ਕੇਸ ਉਹ ਚੱਲ ਰਿਹਾ ਹੈਗਾ। ਦੇਖੋ ਜੀ, ਉਹ ਦੇਖੋ ਜਿਹੜਾ ਆਪਾਂ ਨੂੰ ਜੋ ਸਰਕਾਰੀ ਆ, ਇੱਕ ਪਾਸੇ ਤਾਂ ਭਗਵੰਤ ਮਾਨ ਨੇ ਬਿਆਨ ਦੇ ਦਿੱਤਾ ਕਿ ਜੀ ਹਾਂ ਜੀ ਉਹ ਬੰਦ ਹੋ ਗਈ ਆ। ਦੂਜੇ ਪਾਸੇ ਜਿੱਥੋਂ ਤੱਕ ਮੈਂ ਸੁਣਨ ਵਿੱਚ ਮੇਰੇ ਆਇਆ ਕਿ ਉਹਨਾਂ ਨੇ ਉਲਟਾ ਭਗਵੰਤ ਮਾਨ ਤੇ ਕੇਸ ਕਰ ਦਿੱਤਾ। ਇਹ ਉਹਨਾਂ ਦੀ ਰਲ ਕੇ ਅਸੀਂ ਤਾਂ ਕਹਾਂਗੇ ਵੀ ਸਾਡੇ ਪੰਜਾਬ ਦੇ ਪਾਣੀਆਂ ਨੂੰ ਗੰਦਲਾ ਨਾ ਕੀਤਾ ਜਾਵੇ। ਆਪਾਂ ਤੇ ਲੋਕ ਆ ਹੁਣ ਇਹ ਜਿਨ੍ਹਾਂ ਦੇ ਜਿਹੜੇ ਵੱਡੇ ਵੱਡੇ ਬਿਆਨ ਦਿੰਦੇ ਸੀ, ਸੌਹਾਂ ਚੱਕਦੇ ਸੀ ਹੱਥ ਵਿੱਚ ਗੁਟਕਾ ਸਾਹਿਬ ਲੈ ਕੇ, ਇਹ ਉਹਨਾਂ ਦਾ ਸਵਾਲ ਹੈ, ਉਹਨਾਂ ਨੂੰ ਕੀਤਾ ਜਾਵੇ। ਪਾਣੀਆਂ ਦੀ ਗੱਲ ਕਰੀਏ, ਸੰਤਾਂ ਦੀ ਗੱਲ ਕਰਦੇ ਹੋ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ 1982 ਦੇ ਵਿੱਚ ਇੱਕ ਪਾਣੀਆਂ ਦਾ ਮੋਰਚਾ ਲੱਗਿਆ ਸੀ, ਜਿਹੜਾ ਕਿ ਸਿਰੇ ਨਹੀਂ ਚੜਿਆ। ਪਾਣੀ ਆ ਜਿਹੜੇ ਉਹ ਫੇਰ ਸਾਡੇ ਤੋਂ ਖੋਹੇ ਗਏ ਨੇ, ਫੇਰ ਆਪਦੇ ਗਦਾਰ ਹੋ ਗਏ ਨੇ ਕਿਤੇ ਕਹਿੰਦੇ ਜਾ ਕੇ। ਵੀਰ ਜੀ, ਆਪਾਂ ਅੱਜ ਇੱਥੇ ਕਿਉਂ ਇਕੱਠੇ ਹੋਏ ਆ? ਜੇ ਸਾਡਿਆਂ ਨੇ ਸਾਨੂੰ ਮਾਰੀਆਂ ਤੇ ਅੱਜ ਤਾਂ ਹੀ ਆਪਾਂ ਇਹ ਕਹਿ ਰਹੇ ਕਿ ਭਾਈ ਇਹ ਪੰਥ ਦਾ ਹੋਕਾ, ਇਕੱਠੇ ਹੋਵੋ। ਇਹ ਕੱਲਾ ਹੁਣ ਮੈਂ ਉੱਥੇ ਸਟੇਜ ਤੇ ਵੀ ਕਿਹਾ ਕਿ ਜਥੇਦਾਰਾਂ ਦਾ ਨਹੀਂ, ਇਹ ਸਾਡਾ ਵੀ ਹੈ। ਹੁਣ ਜੇ ਇਸ ਮੋਰਚੇ ਅੰਦਰ ਸਾਡੇ ਬਜ਼ੁਰਗ ਨੇ, ਠੀਕ ਹੈ, ਉਹ ਸਟੇਜਾਂ ਤੋਂ ਬਿਆਨ ਦੇ ਰਹੇ ਆ, ਸਾਡੀ ਏਕਤਾ ਦੀ ਗੱਲ ਕਰ ਰਹੇ ਆ, ਸਾਨੂੰ ਇੱਥੇ ਆਉਣ ਵਾਸਤੇ ਕਹਿ ਰਹੇ ਕਿ ਜਿਵੇਂ ਅਸੀਂ ਦਿੱਲੀ ਜੁੜ ਕੇ ਬੈਠੇ ਸੀ, ਇੱਥੇ ਜੁੜ ਕੇ ਬੈਠੀਏ।
ਤੇ ਫਿਰ ਸਾਡਾ ਤਾਂ ਮੈਂ ਕਹਿੰਦੀ ਇਹੀ ਫਰਜ਼ ਬਣੂਗਾ ਹੁਣ ਮੈਂ ਲੱਗ ਬਿਆਨ ਦੇਈ ਜਾਵਾਂ ਉਹ ਲੱਗ ਬਿਆਨ ਦੇਈ ਜਾਣ ਬਸ ਫਿਰ ਇਹਨਾਂ ਕਰਕੇ ਤੇ ਸਾਡੇ ਮੋਰਚੇ ਫਲਾਪ ਹੋਈ ਜਾਂਦੇ ਆ। ਮੈਂ ਇੱਥੇ ਇਹ ਬੇਨਤੀ ਕਰੂੰਗੀ ਹੋਰ ਵਿਚਾਰਾ ਨਾ ਕਰਨ ਤੋਂ ਕਿ ਜਿਹੜੇ ਇਸ ਸੰਘਰਸ਼ ਦੇ ਹੋਰ ਜਿਹੜੇ ਸਵਾਲ ਨੇ ਉਹ ਸਾਡੇ ਜਿਹੜੇ ਸਿੰਘ ਸਾਹਿਬ ਨੇ, ਮੈਂ ਵੀਰ ਜੀ ਜਗਤਾਰ ਸਿੰਘ ਜੀ ਹਵਾਰਾ ਉਹਨਾਂ ਦੇ ਪਿਤਾ ਜੀ ਦੇ ਨਾਲ ਮਿਲਾਪ ਕਰਕੇ ਆਈ ਹਾਂ। ਉਹਨਾਂ ਨੇ ਬਹੁਤ ਕੁਝ ਜਿਹੜਾ ਸਟੇਜ ਤੇ ਸਾਨੂੰ ਦੱਸਿਆ ਤੇ ਮੈਨੂੰ ਲੱਗਦਾ ਇੱਦਾਂ ਹੀ ਦੱਸਦੇ ਰਹਿਣਗੇ ਜੋ ਸਾਨੂੰ ਉਹ ਕਹਿਣਗੇ ਅਸੀਂ ਵੀ ਉਵੇਂ ਚੱਲਦੇ ਜਾਵਾਂਗੇ ਆਪਣਾ ਕੌਮੀ ਫਰਜ਼ ਸਮਝਦੇ ਹੋਇਆ। ਲਾਸਟ ਦੇ ਵਿੱਚ ਸਵਾਲ ਪੁੱਛਾਂਗਾ, ਜਦੋਂ 6 ਜੂਨ ਆਉਂਦੀ ਆ ਦਰਬਾਰ ਸਾਹਿਬ ਤੇ ਮਨਾਇਆ ਜਾਂਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਅਨੇਕਾਂ ਉੱਥੇ ਸ਼ਹੀਦੀਆਂ ਹੋਈਆਂ 6 ਜੂਨ ਨੂੰ, ਪਰ ਉੱਥੇ ਆਮੋ ਸਾਹਮਣੇ ਹੋ ਜਾਂਦੇ ਨੇ ਸਿੱਖ ਇੱਕ ਦੂਸਰੇ ਦੇ, ਤੁਸੀਂ ਵੀ ਦੇਖਿਆ ਹੋਣਾ ਮੀਡੀਆ ਦੇ ਉੱਪਰ ਕਾਫੀ ਖਬਰਾਂ ਫੈਲਦੀਆਂ। ਮੈਂ ਇਸ ਚੀਜ਼ ਦਾ ਜਵਾਬ ਦੇਣੀ ਆ, ਆਮੋ ਸਾਹਮਣੇ ਸਿੱਖ ਹੋ ਜਾਂਦੇ, ਸਿੱਖ ਦਾ ਨਾਮ ਆਇਆ ਨਾ, ਮੈਂ ਕਹਿੰਦੀ ਉਹ ਸਿੱਖ ਹੀ ਨਹੀਂ ਜਿਹੜਾ ਇੱਕ ਦੂਜੇ ਦੇ ਨਾਲ ਭਿੜਦਾ ਭਾਈ ਦੇ ਨਾਲ। ਮੈਨੂੰ ਵੀਰ ਸਿੰਘ ਨੌਰੰਗਾਬਾਦ ਵਾਲੇ ਮਹਾਂਪੁਰਖਾਂ ਦੀ ਯਾਦ ਆ ਜਾਂਦੀ ਆ। ਉਹਨਾਂ ਨੇ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਇਸ ਕਰਕੇ ਦੇ ਦਿੱਤੀ, ਕਹਿੰਦੇ ਮੈਂ ਇਹ ਨਹੀਂ ਸੁਣਨਾ ਚਾਹੁੰਦਾ ਕਿ ਵੀਰ ਸਿੰਘ ਨੌਰੰਗਾਬਾਦ ਵਾਲੇ ਨੇ ਸਿੱਖਾਂ ਨਾਲ ਸਿੱਖ ਲੜਾ ਕੇ ਮਰਵਾ ਦਿੱਤੇ, ਕਿਉਂਕਿ ਸਿੱਖਾਂ ਨੇ ਤਾਂ ਹਕੂਮਤ ਦੇ ਨਾਲ, ਹੁਣ ਗੱਲ ਤੇ ਨਾਮ ਸਿੱਖਾਂ ਦਾ ਆ ਜਾਂਦਾ ਪਰ ਜਿਹੜੇ ਗਦਾਰ ਸੀ ਵਿੱਚ ਉਹਨਾਂ ਨੇ ਜਦੋਂ ਸਿਸਟਮ ਦੇ ਨਾਲ ਸੁਲ੍ਹਾ ਕਰਕੇ ਤੇ ਸਾਨੂੰ ਨੁਕਸਾਨ ਪਹੁੰਚਾਉਣਾ ਚਾਹਿਆ ਸੀ, ਪਰ ਉਸ ਸਮੇਂ ਮਹਾਂਪੁਰਖਾਂ ਨੇ ਸਟੈਂਡ ਲਿਆ ਸੀ, ਉਹਨਾਂ ਨੇ ਵੀ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਦਿੱਤੀ ਆ। ਹੁਣ ਤੁਸੀਂ ਕਿਹੜੀ ਗੱਲ ਕਰ ਰਹੇ ਸੀ ਮੈਨੂੰ ਵਿਸਰ ਗਈ। ਧਾਮੀ ਸਾਹਿਬ ਵਾਲੀ ਗੱਲ ਕਰ ਰਹੇ ਸੀ, ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ, ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ, ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਮੈਨੂੰ ਲੱਗਦਾ ਜਿੱਥੋਂ ਤੱਕ ਮੈਂ ਧਾਮੀ ਸਾਹਿਬ ਨੂੰ ਜਾਣਿਆ, ਮੇਰੀ ਨਜ਼ਰ ਦੇ ਵਿੱਚ ਤਾਂ ਹਾਲੇ ਤੱਕ ਉਹ ਬੇਦਾਗ ਨੇ, ਠੀਕ ਹੈ ਜੀ। ਬਾਕੀ ਜੇ ਆਪਾਂ ਉਹਨਾਂ ਕੋਲੋਂ ਗੱਲ ਕੋਈ ਪੁੱਛਣੀ ਆ, ਇੱਕ ਤਰੀਕਾ ਹੁੰਦਾ ਵੀਰ ਜੀ। ਹੁਣ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਅਸੀਂ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਅਸੀਂ ਪੂਰੇ ਹੀ ਨਹੀਂ, ਜੇ ਅਸੀਂ ਪੂਰੇ ਹੋਵਾਂਗੇ ਉਦੋਂ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਇੱਦਾਂ ਇੱਕ ਦੂਜੇ ਦੇ ਉੱਪਰ ਇੱਕ ਦੂਜੇ ਦੇ ਬਦਖੋਈਆਂ ਕਰਾਂਗੇ, ਇੱਕ ਦੂਜੇ ਦੇ ਉੱਪਰ ਇਲਜ਼ਾਮ ਲਗਾ ਕੇ ਸਾਨੂੰ ਸਫਲਤਾ ਮਿਲ ਜੂ। ਹੁਣ ਕੀ ਹੋਇਆ ਉਦੋਂ ਧਾਮੀ ਸਾਹਿਬ ਤੇ ਅਟੈਕ ਕੀਤਾ ਗਿਆ, ਉਹਨਾਂ ਦੀ ਗੱਡੀ ਨੂੰ ਰੋਕਿਆ ਗਿਆ, ਇਹ ਕੋਈ ਤਰੀਕਾ ਸੀ? ਤੁਸੀਂ ਜਵਾਬ ਦਿਓ। ਜਿੰਨੇ ਲੋਕ ਨੇ, ਚਲੋ ਆਪਾਂ ਇਹਨੂੰ ਨਾਰਮਲ ਤਰੀਕੇ ਨਾਲ ਹੀ ਵੇਖ ਲਈਏ। ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਹਵਾਰਾ ਨੇ ਜੇਲ੍ਹ ਦੇ ਵਿੱਚੋਂ ਕਹਿ ਦਿੱਤਾ ਸਾਡੇ ਵੱਡੇ ਆ, ਉਹਨਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਜੀ। ਜਦ ਉਹਨਾਂ ਨੇ ਕਹਿ ਦਿੱਤਾ ਕਿ ਇਸ ਜੋ ਕੁਝ ਹੋਇਆ ਗਲਤ ਹੋਇਆ, ਮੈਨੂੰ ਲੱਗਦਾ ਫਿਰ ਮੇਰੇ ਕਹਿਣ ਨਾਲ ਉਹ ਚੀਜ਼ ਜਦ ਠੀਕ ਨਹੀਂ ਹੋ ਸਕਦੀ, ਗਲਤ ਤੇ ਗਲਤ ਹੀ ਰਹਿਣਾ। ਇਸ ਚੀਜ਼ ਤੇ ਬੜੇ ਮੇਰੇ ਖਿਲਾਫ ਵੀ ਹੋਣਗੇ ਕਿ ਇਹਨਾਂ ਨੇ ਕਿਹਾ ਕਿ ਜੀ ਧਾਮੀ ਸਾਹਿਬ ਤੇ ਜੋ ਅਟੈਕ ਹੋਇਆ ਗਲਤ ਹੋਇਆ ਜੀ, ਨਹੀਂ ਕਰਨਾ ਚਾਹੀਦਾ। ਇਹ ਕੌਮ ਆ ਸਾਡੀ, ਇਹ ਕੌਮੀ ਇਨਸਾਫ ਮੋਰਚਾ ਜਦ ਇਹਦਾ ਨਾਮ ਹੀ ਆ ਗਿਆ, ਫਿਰ ਮੈਂ ਕਹਿੰਦੀ ਇੱਥੇ ਕੋਈ ਵੀ ਚੱਲ ਕੇ ਆਵੇ ਉਹਨੂੰ ਜਿਉਂ ਆਇਆ ਕਹਿਣਾ ਚਾਹੀਦਾ। ਜੇ ਉਹ ਸਿੰਘਾਂ ਦੀ ਰਿਹਾਈ ਵਾਸਤੇ ਆ ਰਿਹਾ ਤੇ ਉਹਨੂੰ ਜਿਉਂ ਆਇਆ ਕਹਿਣਾ ਚਾਹੀਦਾ, ਤੇ ਜੇ ਵੱਧ ਕੇ ਆ ਰਿਹਾ ਫਿਰ ਉਹਦਾ ਜੋ ਹੱਲ ਕਰਨਾ ਸਾਡੇ ਪੁਰਖੇ ਜਿਹੜੇ ਜੋ ਸਾਡੇ ਵੱਡੇ ਦੱਸਣਗੇ, ਉਹ ਸਾਨੂੰ ਫਿਰ ਸ਼ੁਰੂ ਤੋਂ ਜਾਣਦੇ ਹੀ ਅਸੀਂ। ਬਿਲਕੁਲ, ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਜਿੱਥੇ ਖਾਲਸਾ ਜੀ ਦਲੇਰ ਕੌਰ ਨੇ ਕਿਹਾ ਗਾ ਕਿ ਜਦੋਂ ਧਾਮੀ ਸਾਹਿਬ ਇੱਥੇ ਆਏ ਨੇ ਤਾਂ ਉਹਨਾਂ ਦੇ ਨਾਲ ਬੈਠ ਕੇ ਵਿਚਾਰਾਂ ਕਰਨੀਆਂ ਚਾਹੀਦੀਆਂ ਸੀ, ਨਾ ਕਿ ਉਸ ਦੇ ਉੱਪਰ ਹਮਲਾ ਕਰਨਾ ਚਾਹੀਦਾ ਸੀ। ਤਾਂ ਇਹ ਸਵਾਲ ਆਖਰ ਖੜਾ ਤਾਂ ਹੁੰਦਾ ਰਹੂਗਾ ਜਦੋਂ ਤੱਕ ਮੋਰਚਾ ਚੱਲੂਗਾ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋਇਆ ਤੇ ਧਾਮੀ ਸਾਹਿਬ ਨੂੰ ਬੈਠ ਕੇ ਸਵਾਲ ਕੀਤੇ ਗਏ। ਜਿਹੜੇ ਲੋਕਾਂ ਦੇ ਵੱਲੋਂ ਹਮਲਾ ਕੀਤਾ ਗਿਆ ਉਹਨਾਂ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਲੈਤਾ ਜਾਊਗਾ, ਤੇ ਜਿਹੜੇ ਮੋਰਚੇ ਦੇ ਵਿੱਚੋਂ ਮਾਫੀ ਮੰਗੀ ਗਈ ਇੱਕ ਬਜ਼ੁਰਗ ਦੇ ਵੱਲੋਂ, ਉਸ ਦੇ ਨਾਲ ਵੀ ਕਿਤੇ ਨਾ ਕਿਤੇ ਜਾ ਕੇ ਗਿਲਾ ਰਹੂਗਾ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ ਸਾਹਮਣੇ, ਯੂਟੀ ਆ ਤੇ ਪਿੱਛੇ ਪੰਜਾਬ ਆ? ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ, ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਫਿਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ।
ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ, ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ। ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ। ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਕਿ ਸਾਨੂੰ ਕੀ ਮਾਰਦੀ ਆ? ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਰਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਅਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ। ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ, ਸਿਰਫ ਸਾਡੀਆਂ ਚੌਧਰਾਂ ਕਰਕੇ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ। ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਹਾਂ। ਅਸੀਂ ਜਦੋਂ ਮੁਗਲਾਂ ਦਾ ਰਾਜ ਸੀ ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਅਸੀਂ ਦੀਪ ਬਾਈ ਦੀ ਗੱਲ ਕਰੀਏ, ਦੀਪ ਸਿੱਧੂ ਦੀ ਗੱਲ ਕਰੀਏ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ। ਯਾਦ ਆਉਂਦੀ ਹੈ ਦੀਪ ਦੀ? ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਨੇ? ਅਸੀਂ ਸੰਭਾਲਣਾ। ਕਿਤੇ ਵੇਖਿਓ ਅੱਜ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਟ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ ਸਮੈਕ ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ ਫਿਰ ਕਿਉਂ ਵੇਚਦੇ ਆ? ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ। ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ। ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਪਰ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਸੀ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸੋ ਸ਼ਾਹ ਮੁਹੰਮਦ ਨੇ ਲਿਖਿਆ ਗਾ ਜੰਗਨਾਮੇ ਦੇ ਵਿੱਚ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਫੌਜਾਂ ਦੋਵੇਂ ਪਾਤਸ਼ਾਹੀ ਭਾਰੀਆਂ ਨੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸੋ ਅੱਜ ਅਸੀਂ ਫੇਰ ਇੱਕ ਬਾਰਡਰ ਤੇ ਖੜੇ ਹਾਂ। ਜਿਵੇਂ ਸਿੰਘੂ ਬਾਰਡਰ, ਟਿੱਕਰੀ ਬਾਰਡਰ ਕਵਰ ਕਰਿਆ, ਤਾਂ ਉਸੇ ਤਰ੍ਹਾਂ ਅੱਜ ਇੱਕ ਫੇਰ ਅਸੀਂ ਬਾਰਡਰ ਤੇ ਖੜੇ ਹਾਂ, ਮੋਹਾਲੀ ਚੰਡੀਗੜ੍ਹ ਬਾਰਡਰ ਤੇ। ਤਾਂ ਸਾਡੇ ਨਾਲ ਖਾਲਸਾ ਦਲੇਰ ਕੌਰ ਜੀ ਮੌਜੂਦ ਰਹਿਣਗੇ। ਪਹਿਲਾਂ ਅਸੀਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ? ਸਾਹਮਣੇ ਯੂਟੀ ਆ ਤੇ ਪਿੱਛੇ ਪੰਜਾਬ ਆ। ਖਾਲਸਾ ਜੀ, ਸ਼ੁਰੂ ਤੋਂ ਹੀ ਆਪਾਂ ਵੇਖਦੇ ਆ ਰਹੇ ਹਾਂ, ਜੇ ਕਿਰਸਾਨੀ ਸੰਘਰਸ਼ ਸੀ ਸਾਡਾ, ਉੱਥੇ ਵੀ ਸਾਡੀ ਏਕਤਾ ਕਰਕੇ ਸਾਨੂੰ ਇੰਨੀ ਵੱਡੀ ਜਿਹੜੀ ਜਿੱਤ ਸੀ ਉਹ ਹਾਸਲ ਹੋਈ ਆ। ਹੁਣ ਮੈਂ ਇਹ ਬੇਨਤੀ ਕਰਾਂਗੀ, ਇਹ ਜਿਹੜਾ ਸਾਡਾ ਮੋਰਚਾ ਹੈ, ਸਾਡਾ ਪੰਥਕ ਮੋਰਚਾ ਹੈ, ਜਿਨ੍ਹਾਂ ਨੇ ਸਾਡੀ ਖਾਤਰ ਘਰ ਪਰਿਵਾਰਾਂ ਦੇ ਮੋਹ ਤਿਆਗ ਕੇ ਵੱਡੀਆਂ ਵੱਡੀਆਂ ਕੁਰਬਾਨੀਆਂ, ਵੱਡੀਆਂ ਵੱਡੀਆਂ ਕਰਨੀਆਂ ਕੀਤੀਆਂ। ਉਹ ਆਪਣੀਆਂ ਜੇਲ੍ਹਾਂ ਵਿੱਚ ਸਜ਼ਾਵਾਂ ਪੂਰੀਆਂ ਵੀ ਕਰ ਚੁੱਕੇ ਆ।
ਉਹਨਾਂ ਦੀਆਂ ਸਜ਼ਾਵਾਂ ਡਬਲ ਪੂਰੀਆਂ ਹੋ ਗਈਆਂ, ਪਰ ਅਜੇ ਤੱਕ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕੀ। ਹੁਣ ਜੇ ਸਾਡੇ ਵੱਡਿਆਂ ਨੇ ਪੁਰਖਿਆਂ ਨੇ ਇਕੱਠਿਆਂ ਹੋ ਕਰਕੇ ਇਹ ਸਾਰੇ ਮੋਰਚੇ ਨੂੰ ਉਲੀਕਿਆ, ਤੇ ਮੈਂ ਜਿੱਥੋਂ ਤੱਕ ਵੀ ਗੁਰੂ ਦੀਆਂ ਸੰਗਤਾਂ ਵਸਦੀਆਂ ਨੇ ਮੈਂ ਬੇਨਤੀ ਕਰਾਂ, ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ। ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਪਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ, ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਇੱਕ ਮੈਨੂੰ ਸ਼ਾਇਰ ਦੀਆਂ ਸਤਰਾਂ ਯਾਦ ਆ ਜਾਂਦੀਆਂ, ਉਹ ਕਹਿੰਦਾ ਕਿ ਜਦੋਂ ਜ਼ੁਲਮਾਂ ਦੀ ਅੱਤ ਹੁੰਦੀ ਹੈ ਨਾ ਫਿਰ ਖੰਡੇ ਨੂੰ ਖਾਲਸਾ ਹੱਥ ਪਾਉਂਦਾ। ਤੇ ਜਦੋਂ ਤੋਂ ਸਿੱਖੀ ਉਤਪੰਨ ਹੋਈ ਇਹ ਉਦੋਂ ਤੋਂ ਸਰਕਾਰ, ਚਾਹੇ ਬਾਬਰ ਸੀ ਉਹਦੀ ਅੱਖ 'ਚ ਵੀ ਰੜਕੇ, ਜ਼ਕਰੀਆ ਖਾਨ ਵਰਗੇ, ਅਰੰਗੇ ਵਰਗੇ, ਅਹਿਮਦ ਸ਼ਾਹ ਅਬਦਾਲੀ ਵਰਗੇ, ਸਮੇਂ ਤੋਂ ਸਿੱਖੀ ਨੂੰ ਢਾਹ ਲਾਉਣ ਵਾਸਤੇ ਸਰਕਾਰਾਂ ਨੇ ਬਹੁਤ ਚਾਲਾਂ ਚੱਲੀਆਂ। ਪਰ ਜਿਹੜਾ ਹੁਣ ਇਹ ਸਾਡਾ ਕਿਸਾਨੀ ਸੰਘਰਸ਼ ਮੋਰਚਾ ਸੀ ਉੱਥੇ ਵੀ ਸਾਡੀ ਏਕਤਾ ਕਰਕੇ ਅਸੀਂ ਇੰਨੀ ਵੱਡੀ ਜਿੱਤ ਹਾਸਲ ਕੀਤੀ ਆ। ਤੇ ਮੈਂ ਜਿੱਥੋਂ ਤੱਕ ਵੀ ਸੰਗਤਾਂ ਵਸਦੀਆਂ, ਜਿਵੇਂ ਉਸ ਸੰਘਰਸ਼ ਦੇ ਅੰਦਰ ਅਸੀਂ ਹਮਾ ਕੇ ਪਹੁੰਚੇ ਸੀ, ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਜਿੱਦਣ ਅਸੀਂ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਇਕੱਠੇ ਹੋ ਗਏ, ਇਹ ਮੋਰਚਾ ਜਿਹੜਾ ਸਾਨੂੰ ਫਤਿਹ ਕਰਨ ਦੇ ਵਿੱਚ ਵੀ ਮੈਨੂੰ ਲੱਗਦਾ ਕੋਈ ਜ਼ਿਆਦੀਆਂ ਕਠਿਨਾਈਆਂ ਜਿਹੜੀਆਂ ਉਹ ਨਹੀਂ ਆਉਣਗੀਆਂ। ਉਸ ਜਿਵੇਂ ਮੋਰਚੇ ਦੇ ਅੰਦਰ ਜਿਹੜੇ ਮੀਡੀਆ ਵਾਲੇ ਵੀਰ ਸੀ ਉਹਨਾਂ ਸਾਰਿਆਂ ਨੇ ਮੈਂ ਤੁਹਾਡਾ ਉਦੋਂ ਵੀ ਧੰਨਵਾਦ ਕੀਤਾ, ਮੈਂ ਹੁਣ ਵੀ ਕਰਦੀ ਹਾਂ ਕਿ ਤੁਸੀਂ ਜਿਹੜੀ ਇਹ ਮੋਰਚੇ ਦੀ ਸੱਚਾਈ ਆ ਉਹਨੂੰ ਵਿਖਾ ਰਹੇ ਹੋ। ਤੇ ਅੱਗੇ ਵੀ ਮੈਂ ਵੀਰਾਂ ਨੂੰ ਬੇਨਤੀ ਕਰਾਂ ਜਿਹੜੇ ਮੀਡੀਆ ਵਾਲੇ ਨੇ ਇਹ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚੇ, ਕਿਉਂਕਿ ਸਰਕਾਰ ਨੇ ਹਰ ਤਰਫ ਤੋਂ ਇਸ ਮੋਰਚੇ ਨੂੰ ਫਲਾਪ ਕਰਨ ਦੀਆਂ ਚਾਲਾਂ ਚੱਲਣੀਆਂ। ਜੇ ਅਸੀਂ ਖਾਲਸਾ ਜੀ ਗੱਲ ਕਰੀਏ, ਜਿਵੇਂ ਤੁਸੀਂ ਕਾਫੀ ਸਟੇਜਾਂ ਦੇਖਦੇ ਹੋ, ਕਾਫੀ ਲੋਕਾਂ ਨੂੰ ਮਿਲਦੇ ਹੋ, ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ, ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ, ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਮੈਂ ਵੀਰ ਜੀ ਤੁਹਾਨੂੰ ਦੱਸਿਆ ਸੀ ਨਾ ਕਿ ਸਾਨੂੰ ਕੀ ਮਾਰਦੀ ਆ, ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ, ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ ਸਿਰਫ ਸਾਡੀਆਂ ਚੌਧਰਾਂ ਕਰਕੇ। ਮੈਨੂੰ ਜਿੱਥੋਂ ਤੱਕ ਲੱਗਦਾ, ਜਿੱਥੋਂ ਤੱਕ ਅੱਜ ਆਪਾਂ ਵਿਚਰੇ ਆ, ਈਵਨ ਇੱਥੋਂ ਤੱਕ ਵੀਰ ਜੀ ਪਿਛਲੇ ਜਿਹੇ ਦਿਨੀ ਮੈਂ ਬਿਆਨ ਦਿੱਤਾ ਸੀ, ਹਰੇਕ ਗੁਰੂ ਘਰ ਜਿੱਥੇ ਸਟੇਜ ਤੇ ਜਾਂਦੇ ਆ ਕੋਸ਼ਿਸ਼ ਕਰੀਦੀ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੀ ਕੌਮ ਨੂੰ ਜਿਹੜਾ ਵਾ ਜੋ ਗੁਰੂ ਨਾਨਕ ਦਾ ਸਿਧਾਂਤ ਆ ਉਹਦੇ ਲਈ ਤੇ ਤੁਰਨ ਵਾਸਤੇ ਪ੍ਰੇਰਨਾ ਕਰੀਏ ਕਿ ਜਿੰਨੀ ਕੁ ਮਹਾਰਾਜ ਨੇ ਮੱਤ ਬਖਸ਼ੀ ਆ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ, ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਗੁਰ ਤੀਆਂ ਹੈ ਕੀ ਆ ਜੀ, ਇਹ ਕੋਈ ਇਤਿਹਾਸ ਤਾਂ ਨਹੀਂ ਨਾ ਕੋਈ ਸਾਡਾ ਸੱਭਿਆਚਾਰਕ ਮੇਲਾ। ਇਹ ਤੁਸੀਂ ਸੁਣ ਕੇ ਦੇਖਿਓ, ਸੰਤ ਗਿਆਨੀ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਚਾਹੇ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਸਪੀਚਾਂ ਸੁਣ ਲਿਓ। ਕਹਿੰਦੇ ਜਿਹੜਾ ਧੀ ਸ਼ਬਦ ਆ ਨਾ, ਇਹ ਮਾਲਵੇ ਇਲਾਕੇ ਦੇ ਲੋਕ ਧੀ ਨੂੰ ਧੀ ਕਹਿੰਦੇ ਆ। ਤੇ ਮੈਂ ਸਟੇਜ ਤੇ ਇਹੋ ਜ਼ਿਕਰ ਕੀਤਾ ਸੀਗਾ ਕਿ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਆ, ਇਹ ਸਾਡਾ ਸੱਭਿਆਚਾਰ ਦਾ ਦਿਨ ਆ। ਤੇ ਇਹ ਸਮਾਂ ਜਿਹੜਾ ਪਿਛਲਾ ਸੀ ਉਦੋਂ ਕੀ ਕਰਦੇ ਸੀ, ਜਦੋਂ ਮੁਗਲਾਂ ਦਾ ਰਾਜ ਸੀ, ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਤੇ ਬਹੁਤ ਵਿਵਾਦ ਹੋਇਆ ਸੀ ਇਸ ਚੀਜ਼ ਨੂੰ ਲੈ ਕੇ, ਬਹੁਤ ਕੁਝ ਫੇਸ ਵੀ ਕੀਤਾ। ਤੇ ਹੋਰ ਫਿਰ ਮੈਂ ਕੀ ਸੁਣਿਆ ਸੰਗਤਾਂ ਦੇ ਕੋਲੋਂ, ਕਿਉਂਕਿ ਮੈਂ ਆਪਣੇ ਨਗਰ ਦੀ ਹੋਈ ਗੱਲ ਦੱਸ ਰਹੀ ਹਾਂ, ਸਾਡੇ ਨਗਰ 'ਚ ਹੀ ਹੋਇਆ ਜਦੋਂ ਮੈਂ ਸਟੇਜ ਤੇ ਗੱਲ ਕੀਤੀ, ਕਿਉਂਕਿ ਪ੍ਰਚਾਰਕ ਆ ਅਸੀਂ ਨਹੀਂ ਵੇਖਣਾ ਸਾਡੇ ਨਗਰ ਵਾਲਿਆਂ ਨੂੰ ਚੁੱਭਦੀ ਤੇ ਮੈਂ ਗੱਲ ਨੂੰ ਰੋਕਣਾ ਕਿ ਜਾਂ ਮੈਂ ਹੋਰ ਪਾਸੇ ਕਹਿੰਦੀ ਹਾਂ ਤੇ ਮੈਂ ਇੱਥੇ ਕਹਿਣਾ ਨਹੀਂ। ਗੱਲ ਕੀ ਹੁੰਦੀ ਹੈ ਕਿ ਹੋਰ ਜਿਹੜੇ ਬਾਹਰ ਤੋਂ ਜਥੇ ਆਉਂਦੇ, ਮੈਂ ਨਾਮ ਨਹੀਂ ਲੈਣਾ ਚਾਹੁੰਦੀ, ਕਿਉਂਕਿ ਕਹਿੰਦੇ ਆ ਕਿ ਜਦੋਂ ਆਪਾਂ ਸਿੱਖਾਂ ਦੀ ਗੱਲ ਕਰਦੇ ਆ ਨਾ, ਕੋਈ ਨਾਮ ਦੇ ਅਸੀਂ ਰਹਿ ਗਏ, ਕਿਉਂਕਿ ਸਿੱਖੀ ਹੈ ਨਾ ਜਿਹੜੀ, ਇਹ ਤੇ ਮੈਨੂੰ ਲੱਗਦਾ ਚੱਲਣਾ ਬਹੁਤ ਔਖਾ, ਕਿਉਂਕਿ ਵਾਲੋਂ ਨਿੱਕੀ ਤੇ ਖੰਡਿਓ ਤਿੱਖੀ। ਸਮੇਂ ਨਾਲ ਸਤਿਗੁਰੂ ਜੀ ਪਰਖ ਦਾ ਪਰਚਾ ਪਾਉਂਦੇ, ਕਿਉਂਕਿ ਸਮਾਗਮ ਤੇ ਹੁੰਦੇ ਹੀ ਰਹਿੰਦੇ ਆ, ਜਦਾਂ ਕਿਹੜਾ ਸਾਡਾ ਕੱਲਿਆਂ ਦਾ, ਬਹੁਤ ਜਥੇ ਆਉਂਦੇ ਨੇ, ਹੋਰ ਜਥੇ ਆਏ ਤੇ ਉਹ ਪਿੰਡ ਵਾਲਿਆਂ ਨੇ ਜਿਹੜੇ ਸਾਡੇ ਵਿਰੋਧੀ ਸੀ ਉਹਨਾਂ ਨੇ ਉਹਨਾਂ ਨਾਲ ਮਸਲਾ ਡਿਸਕਸ ਕੀਤਾ ਤੀਆਂ ਦਾ।
ਤੇ ਇੱਥੋਂ ਤੱਕ ਕਿ ਸਾਡੇ ਜਥੇ ਕਹਿ ਰਹੇ ਆ ਕਿ ਜੀ ਹਾਂਜੀ ਉਹ ਸੱਭਿਆਚਾਰਕ ਮੇਲਾ। ਹੁਣ ਤੁਸੀਂ ਵੇਖੋ ਸਾਡੇ ਵਿਚਾਰ ਨਹੀਂ ਆਪਸ ਦੇ ਵਿੱਚ ਰਲਦੇ ਤੇ ਸਾਡੀ ਏਕਤਾ ਕਿਵੇਂ ਹੋ ਜੂ? ਤੁਸੀਂ ਏਕਤਾ ਦੀ ਗੱਲ ਕਰੀ ਆ, ਤੁਸੀਂ ਦੀਪ ਬਾਈ ਦੀ ਗੱਲ ਕਰੀ ਆ, ਦੀਪ ਸਿੱਧੂ ਦੀ ਗੱਲ ਕਰੀ ਆ, ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ, ਯਾਦ ਆਉਂਦੀ ਹੈ ਦੀਪ ਦੀ? ਕਿੰਨੀ ਕੁ ਯਾਦ ਆਉਂਦੀ ਹੈ? ਖਾਲਸਾ ਹੀ ਝੰਡੇ ਨੇ ਝੂਲ ਰਹੇ ਨੇ। ਵੀਰ ਜੀ ਦੇਖੋ, ਜਿੰਨਾ ਚਿਰ ਵੀਰ ਜੀ ਸਰੀਰਕ ਰੂਪ ਵਿੱਚ ਸਾਡੇ ਵਿੱਚ ਸੀ, ਉਸ ਬੰਦੇ ਨੂੰ ਕਿੰਨਾ ਜਲੀਲ ਕੀਤਾ ਗਿਆ ਸੋਸ਼ਲ ਮੀਡੀਆ ਤੇ। ਇੱਥੋਂ ਤੱਕ ਆਪਣਿਆਂ ਨੇ ਵੀ ਉਹਨੂੰ ਬਹੁਤ ਭੰਡਿਆ, ਉਹਦਾ ਸਾਥ ਨਹੀਂ ਦਿੱਤਾ। ਜੇ ਮੈਂ ਕਹਿੰਦੀ ਉਹ ਸਰੀਰਕ ਰੂਪ ਵਿੱਚ ਅੱਜ ਸਾਡੇ ਵਿੱਚ ਮੌਜੂਦ ਹੁੰਦਾ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਆ ਨੌਜਵਾਨੀ ਦਾ ਇੱਕ ਪਾਸਾ ਪਲਟ ਜਾਣਾ ਸੀ। ਕਿਤੇ ਨਾ ਕਿਤੇ ਉਸ ਸਮੇਂ ਉਹਨੇ ਬਾਬਾ ਜਰਨੈਲ ਸਿੰਘ ਜੀ ਦੀ ਯਾਦ ਕਰਾ ਦਿੱਤੀ ਸੀ। ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਨੇ? ਅਸੀਂ ਸੰਭਾਲਣਾ। ਕਿਤੇ ਵੇਖਿਓ ਆ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਟ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਤੁਸੀਂ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀ ਆ, ਅੰਮ੍ਰਿਤਪਾਲ ਸਿੰਘ ਦੇ ਉੱਪਰ ਵੀ ਕਾਫੀ ਸਵਾਲ ਖੜੇ ਕਰਨ ਲੱਗ ਗਏ। ਆਪਦੇ ਹੀ ਜਿਹੜੇ ਸੀਗੇ ਉਹਨਾਂ ਨੇ ਸਵਾਲ ਖੜੇ ਕਰੇ ਨੇ। ਤੇ ਜਿਹੜਾ ਤੁਸੀਂ ਲਾਇਸੈਂਸੀ ਹਥਿਆਰ ਦੀ ਗੱਲ ਕਰੀ ਆ ਜਾਂ ਜਿਹੜੇ ਉਹਦੇ ਸਿਕਿਉਰਿਟੀ ਵਾਲਿਆਂ ਦੀ ਗੱਲ ਕਰੀ ਆ, ਪਿਛਲੇ ਦਿਨੀ ਵਰਿੰਦਰ ਸਿੰਘ ਜੌਹਲ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ। ਉਹੀ ਤੇ ਵੀਰ ਜੀ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਕੀ ਹੈ ਸਰਕਾਰ ਨੂੰ? ਉਹ ਤਾਂ ਖਤਰਾ ਹੀ ਹੈ ਨਾ ਕਿ ਅੰਮ੍ਰਿਤਪਾਲ ਸਿੰਘ ਕਿਤੇ ਸਿੱਖੀ ਦਾ ਪ੍ਰਚਾਰ ਕਰਕੇ ਅੱਜ ਜਿੰਨਾ ਜੂਥ ਆ ਇਹ ਸਰਕਾਰ ਦੇ ਖਿਲਾਫ ਬਗਾਵਤ ਕਰਨ ਨੂੰ ਖੜਾ ਨਾ ਹੋ ਜਾਵੇ। ਇਹੀ ਡਰ ਕਹਿ ਸਕਦੇ ਆ। ਫਿਰ ਤੇ ਔਰਤਾਂ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਕਿਉਂਕਿ ਲਾਇਸੈਂਸੀ ਹਥਿਆਰ ਰੱਖਣ ਦਾ ਤੇ ਹਰ ਕਿਸੇ ਨੂੰ ਹੱਕ ਆ। ਇਹ ਤਾਂ ਸਿਸਟਮ ਦੇ ਉਲਟ ਨਹੀਂ ਨਾ ਜੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਸਿੱਖੀ ਦੀ ਗੱਲ ਤੁਸੀਂ ਵੀ ਕਰਦੇ ਹੋ, ਫਿਰ ਅੰਮ੍ਰਿਤਪਾਲ ਤੋਂ ਇੰਨਾ ਖਤਰਾ ਕਿਉਂ? ਤੁਹਾਡੇ ਤੋਂ ਕਿਉਂ ਨਹੀਂ ਸਰਕਾਰ ਨੂੰ? ਵੇਖੋ ਵੀਰ ਜੀ, ਮੈਂ ਤੁਹਾਨੂੰ ਦੱਸਦੀ ਆ, ਉਹ ਵੀਰ ਆ ਜਿਹੜਾ ਉਹਦੇ ਤੇ ਮਹਾਰਾਜ ਨੇ ਐਡੀ ਕਿਰਪਾ ਕੀਤੀ ਆ ਕਿ ਇੱਕ ਕਹਿ ਸਕਦੇ ਆ ਕਿ ਗੁਰੂ ਸਾਹਿਬ ਸ਼ੁਰੂ ਤੋਂ ਇਹ ਰੂਹਾਂ ਜਿਹੜੀਆਂ ਉਹ ਚੱਲੀਆਂ ਆਈਆਂ ਨੇ। ਖਤਰੇ ਦੀ ਗੱਲ ਕਰਦੇ ਆ, ਸਾਡਾ ਇੱਕ ਜਥਾ ਹੈ, ਅਸੀਂ ਸਟੇਜਾਂ ਤੇ ਵਿਚਰ ਕੇ ਪ੍ਰਚਾਰ ਕਰਦੇ, ਉਹ ਸਿੱਧਾ ਸਿਸਟਮ ਨਾਲ ਟੱਕਰ ਲੈ ਰਿਹਾ। ਚਲੋ ਅਸੀਂ ਵੀ ਸਟੇਜਾਂ ਤੇ ਖਲੋ ਕੇ ਸੰਗਤ ਨੂੰ ਕਹਿੰਦੇ ਆ, ਹਲੂਣਾ ਦਿੰਦੇ ਆ ਕਿ ਭਾਈ ਸਾਨੂੰ ਲੋੜ ਹੈ ਏਕਤਾ ਕਰਨ ਦੀ, ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਇਕਜੁੱਟ ਹੋ ਕੇ ਅਸੀਂ ਆਵਾਜ਼ ਉਠਾਈਏ। ਪਰ ਕਿਤੇ ਨਾ ਕਿਤੇ ਸਰਕਾਰ ਦੀ ਅੱਖ 'ਚ ਜਿਹੜਾ ਰੜਕਦਾ। ਅੰਮ੍ਰਿਤਪਾਲ ਸਿੰਘ ਵੀ ਸੰਤਾਂ ਦੀ ਗੱਲ ਕਰਦਾ, ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ। ਤੁਸੀਂ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਹੋ, ਫਿਰ ਫਰਕ ਕਿੱਥੇ ਹੈ? ਦੱਸ ਦਿਓ ਨਾ ਕਿ ਸਮੇਂ ਦੇ ਉਹ ਤਰੀਕਾਂ ਮੈਂ ਨਹੀਂ ਵੀਰ ਜੀ, ਮੈਂ ਉਹੀ ਤੁਹਾਨੂੰ ਦੱਸ ਕੇ ਹਟੀ ਆ ਨਾ। ਮੇਰਾ ਜੋ ਮੈਂ ਤੁਹਾਨੂੰ ਕਿਹਾ, ਅਸੀਂ ਹੈ ਕਿ ਜਥੇ ਦੇ ਰੂਪ ਦੇ ਵਿੱਚ, ਠੀਕ ਆ। ਕੀ ਪਤਾ ਮੈਂ ਵੀ ਰੜਕਦੀ ਹੋਵਾਂ। ਤੁਸੀਂ ਮੇਰੇ ਤੇ FRIਆਂ ਕੀਤੀਆਂ, ਉਹ ਮੈਂ ਨਹੀਂ ਸੋਸ਼ਲ ਮੀਡੀਆ ਤੇ ਬਿਆਨ ਕਰਦੀ। ਇੱਕ ਜੇ ਹੁਣ ਇਦਾਂ ਹੀ ਆਪਾਂ ਇੱਕ ਦੂਜੇ ਨੂੰ ਜਦੋਂ ਸਵਾਲ ਕਰਦੇ ਆ, ਫਿਰ ਉਹੀ ਕਿਉਂ ਰੜਕਦਾ? ਬਸ ਸਾਡੀਆਂ ਇਹਨਾਂ ਗੱਲਾਂ ਕਰਕੇ ਹੀ ਉਹ ਸਰਕਾਰ ਦੀਆਂ ਨਜ਼ਰਾਂ 'ਚ ਚੜਿਆ ਹੋਇਆ ਕਿ ਅੰਮ੍ਰਿਤਪਾਲ ਕੋਲ ਐਸਾ ਕੀ ਹੈ। ਗੱਲ ਤੇ ਇਹ ਨਾ ਕਿ ਅਸੀਂ ਸ਼ੰਕਾ ਪੈਦਾ ਕਰ ਦਿੰਦੇ ਆ, ਤਰਕ ਪੈਦਾ ਕਰ ਦਿੰਦੇ ਕਿ ਉਹਦੇ ਕੋਲ ਕੀ ਚੀਜ਼ ਆ। ਉਹਦੇ ਕੋਲ ਕੀ ਚੀਜ਼ ਆ ਸਾਡੇ ਸਾਰਿਆਂ ਸਾਹਮਣੇ ਸੋਸ਼ਲ ਮੀਡੀਆ ਤੇ ਆ। ਕੀ ਕਹਿ ਰਿਹਾ? ਉਹਦੇ ਬੋਲਾਂ ਦੇ ਵਿੱਚ ਜਜ਼ਬਾ ਕਹਿ ਸਕਦੇ ਆ ਕਿ ਜਿੱਦਾਂ ਨੌਜਵਾਨੀ ਆ ਜਿਹੜੀ ਉਹਨੂੰ ਤੋਰਨਾ ਆਇਆ ਨਾਲ, ਉਹਦੇ ਬੋਲ ਜਿਹੜੇ ਨੇ ਉਹਨਾਂ ਦੇ ਸੀਨੇ ਵਿੱਚ ਵੱਜੇ ਤੇ ਨੌਜਵਾਨੀ ਇਕੱਠੀ ਹੋ ਗਈ। ਤੇ ਬਸ ਇਹੀ ਚੀਜ਼ ਨਹੀਂ ਚੰਗੀ ਲੱਗਦੀ। ਉਹੀ ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ, ਸਮੈਕ, ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ, ਫਿਰ ਕਿਉਂ ਵੇਚਦੇ ਆ? ਤੁਸੀਂ ਦਾਰੂ ਦੀ ਗੱਲ ਕਰ ਲਈ ਆ, ਜੀਰਾ ਫੈਕਟਰੀ ਯਾਦ ਆ ਗਿਆ। ਜੀਰਾ ਫੈਕਟਰੀ ਪਿਛਲੇ ਦਿਨ ਸਰਕਾਰ ਨੇ ਬੰਦ ਕਰਤੀ ਹੈ, ਪਰ ਲੀਗਲ ਤੌਰ ਤੇ ਉਹਦਾ ਜਿਹੜਾ ਕੇਸ ਉਹ ਚੱਲ ਰਿਹਾ ਹੈਗਾ। ਦੇਖੋ ਜੀ, ਉਹ ਦੇਖੋ ਜਿਹੜਾ ਆਪਾਂ ਨੂੰ ਜੋ ਸਰਕਾਰੀ ਆ, ਇੱਕ ਪਾਸੇ ਤਾਂ ਭਗਵੰਤ ਮਾਨ ਨੇ ਬਿਆਨ ਦੇ ਦਿੱਤਾ ਕਿ ਜੀ ਹਾਂ ਜੀ ਉਹ ਬੰਦ ਹੋ ਗਈ ਆ। ਦੂਜੇ ਪਾਸੇ ਜਿੱਥੋਂ ਤੱਕ ਮੈਂ ਸੁਣਨ ਵਿੱਚ ਮੇਰੇ ਆਇਆ ਕਿ ਉਹਨਾਂ ਨੇ ਉਲਟਾ ਭਗਵੰਤ ਮਾਨ ਤੇ ਕੇਸ ਕਰ ਦਿੱਤਾ। ਇਹ ਉਹਨਾਂ ਦੀ ਰਲ ਕੇ ਅਸੀਂ ਤਾਂ ਕਹਾਂਗੇ ਵੀ ਸਾਡੇ ਪੰਜਾਬ ਦੇ ਪਾਣੀਆਂ ਨੂੰ ਗੰਦਲਾ ਨਾ ਕੀਤਾ ਜਾਵੇ। ਆਪਾਂ ਤੇ ਲੋਕ ਆ ਹੁਣ ਇਹ ਜਿਨ੍ਹਾਂ ਦੇ ਜਿਹੜੇ ਵੱਡੇ ਵੱਡੇ ਬਿਆਨ ਦਿੰਦੇ ਸੀ, ਸੌਹਾਂ ਚੱਕਦੇ ਸੀ ਹੱਥ ਵਿੱਚ ਗੁਟਕਾ ਸਾਹਿਬ ਲੈ ਕੇ, ਇਹ ਉਹਨਾਂ ਦਾ ਸਵਾਲ ਹੈ, ਉਹਨਾਂ ਨੂੰ ਕੀਤਾ ਜਾਵੇ। ਪਾਣੀਆਂ ਦੀ ਗੱਲ ਕਰੀਏ, ਸੰਤਾਂ ਦੀ ਗੱਲ ਕਰਦੇ ਹੋ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ 1982 ਦੇ ਵਿੱਚ ਇੱਕ ਪਾਣੀਆਂ ਦਾ ਮੋਰਚਾ ਲੱਗਿਆ ਸੀ, ਜਿਹੜਾ ਕਿ ਸਿਰੇ ਨਹੀਂ ਚੜਿਆ। ਪਾਣੀ ਆ ਜਿਹੜੇ ਉਹ ਫੇਰ ਸਾਡੇ ਤੋਂ ਖੋਹੇ ਗਏ ਨੇ, ਫੇਰ ਆਪਦੇ ਹੀ ਗਦਾਰ ਹੋ ਗਏ ਨੇ ਕਿਤੇ ਕਹਿੰਦੇ ਜਾ ਕੇ। ਵੀਰ ਜੀ, ਆਪਾਂ ਅੱਜ ਇੱਥੇ ਕਿਉਂ ਇਕੱਠੇ ਹੋਏ ਆ? ਜੇ ਸਾਡਿਆਂ ਨੇ ਸਾਨੂੰ ਮਾਰੀਆਂ ਤੇ ਅੱਜ ਤਾਂ ਹੀ ਆਪਾਂ ਇਹ ਕਹਿ ਰਹੇ ਕਿ ਭਾਈ ਇਹ ਪੰਥ ਦਾ ਹੋਕਾ, ਇਕੱਠੇ ਹੋਵੋ। ਇਹ ਕੱਲਾ ਹੁਣ ਮੈਂ ਉੱਥੇ ਸਟੇਜ ਤੇ ਵੀ ਕਿਹਾ ਕਿ ਜਥੇਦਾਰਾਂ ਦਾ ਨਹੀਂ, ਇਹ ਸਾਡਾ ਵੀ ਹੈ। ਹੁਣ ਜੇ ਇਸ ਮੋਰਚੇ ਅੰਦਰ ਸਾਡੇ ਬਜ਼ੁਰਗ ਨੇ, ਠੀਕ ਹੈ, ਉਹ ਸਟੇਜਾਂ ਤੋਂ ਬਿਆਨ ਦੇ ਰਹੇ ਆ, ਸਾਡੀ ਏਕਤਾ ਦੀ ਗੱਲ ਕਰ ਰਹੇ ਆ, ਸਾਨੂੰ ਇੱਥੇ ਆਉਣ ਵਾਸਤੇ ਕਹਿ ਰਹੇ ਕਿ ਜਿਵੇਂ ਅਸੀਂ ਦਿੱਲੀ ਜੁੜ ਕੇ ਬੈਠੇ ਸੀ ਇੱਥੇ ਜੁੜ ਕੇ ਬੈਠੀਏ।
ਤੇ ਫਿਰ ਸਾਡਾ ਤਾਂ ਮੈਂ ਕਹਿੰਦੀ ਇਹੀ ਫਰਜ਼ ਬਣੂਗਾ, ਹੁਣ ਮੈਂ ਲੱਗ ਬਿਆਨ ਦੇਈ ਜਾਵਾਂ, ਉਹ ਲੱਗ ਬਿਆਨ ਦੇਈ ਜਾਣ, ਬਸ ਫਿਰ ਇਹਨਾਂ ਕਰਕੇ ਤੇ ਸਾਡੇ ਮੋਰਚੇ ਫਲਾਪ ਹੋਈ ਜਾਂਦੇ ਆ। ਮੈਂ ਇੱਥੇ ਇਹ ਬੇਨਤੀ ਕਰੂੰਗੀ ਹੋਰ ਵਿਚਾਰਾ ਨਾ ਕਰਨ ਤੋਂ ਕਿ ਜਿਹੜੇ ਇਸ ਸੰਘਰਸ਼ ਦੇ ਹੋਰ ਜਿਹੜੇ ਸਵਾਲ ਨੇ ਉਹ ਸਾਡੇ ਜਿਹੜੇ ਸਿੰਘ ਸਾਹਿਬ ਨੇ, ਮੈਂ ਵੀਰ ਜੀ ਜਗਤਾਰ ਸਿੰਘ ਜੀ ਹਵਾਰਾ ਉਹਨਾਂ ਦੇ ਪਿਤਾ ਜੀ ਦੇ ਨਾਲ ਮਿਲਾਪ ਕਰਕੇ ਆਈ ਹਾਂ। ਉਹਨਾਂ ਨੇ ਬਹੁਤ ਕੁਝ ਜਿਹੜਾ ਸਟੇਜ ਤੇ ਸਾਨੂੰ ਦੱਸਿਆ ਤੇ ਮੈਨੂੰ ਲੱਗਦਾ ਇਦਾਂ ਹੀ ਦੱਸਦੇ ਰਹਿਣਗੇ, ਜੋ ਸਾਨੂੰ ਉਹ ਕਹਿਣਗੇ ਅਸੀਂ ਵੀ ਉਵੇਂ ਚੱਲਦੇ ਜਾਵਾਂਗੇ, ਆਪਣਾ ਕੌਮੀ ਫਰਜ਼ ਸਮਝਦੇ ਹੋਇਆ। ਲਾਸਟ ਦੇ ਵਿੱਚ ਸਵਾਲ ਪੁੱਛਾਂਗਾ, ਜਦੋਂ 6 ਜੂਨ ਆਉਂਦੀ ਆ ਦਰਬਾਰ ਸਾਹਿਬ ਤੇ ਮਨਾਇਆ ਜਾਂਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਅਨੇਕਾਂ ਉੱਥੇ ਸ਼ਹੀਦੀਆਂ ਹੋਈਆਂ 6 ਜੂਨ ਨੂੰ, ਪਰ ਉੱਥੇ ਆਮੋ ਸਾਹਮਣੇ ਹੋ ਜਾਂਦੇ ਨੇ ਸਿੱਖ ਇੱਕ ਦੂਸਰੇ ਦੇ, ਤੁਸੀਂ ਵੀ ਦੇਖਿਆ ਹੋਣਾ ਮੀਡੀਆ ਦੇ ਉੱਪਰ ਕਾਫੀ ਖਬਰਾਂ ਫੈਲਦੀਆਂ। ਮੈਂ ਇਸ ਚੀਜ਼ ਦਾ ਜਵਾਬ ਦੇਣੀ ਆ, ਆਮੋ ਸਾਹਮਣੇ ਸਿੱਖ ਹੋ ਜਾਂਦੇ, ਸਿੱਖ ਦਾ ਨਾਮ ਆਇਆ ਨਾ, ਮੈਂ ਕਹਿੰਦੀ ਉਹ ਸਿੱਖ ਹੀ ਨਹੀਂ ਜਿਹੜਾ ਇੱਕ ਦੂਜੇ ਦੇ ਨਾਲ ਭਿੜਦਾ ਭਾਈ ਦੇ ਨਾਲ। ਮੈਨੂੰ ਵੀਰ ਸਿੰਘ ਨੌਰੰਗਾਬਾਦ ਵਾਲੇ ਮਹਾਂਪੁਰਖਾਂ ਦੀ ਯਾਦ ਆ ਜਾਂਦੀ ਆ। ਉਹਨਾਂ ਨੇ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਇਸ ਕਰਕੇ ਦੇ ਦਿੱਤੀ, ਕਹਿੰਦੇ ਮੈਂ ਇਹ ਨਹੀਂ ਸੁਣਨਾ ਚਾਹੁੰਦਾ ਕਿ ਵੀਰ ਸਿੰਘ ਨੌਰੰਗਾਬਾਦ ਵਾਲੇ ਨੇ ਸਿੱਖਾਂ ਨਾਲ ਸਿੱਖ ਲੜਾ ਕੇ ਮਰਵਾ ਦਿੱਤੇ, ਕਿਉਂਕਿ ਸਿੱਖਾਂ ਨੇ ਤਾਂ ਹਕੂਮਤ ਦੇ ਨਾਲ, ਹੁਣ ਗੱਲ ਤੇ ਨਾਮ ਸਿੱਖਾਂ ਦਾ ਆ ਜਾਂਦਾ ਹੈ, ਪਰ ਜਿਹੜੇ ਗਦਾਰ ਸੀ ਵਿੱਚ, ਉਹਨਾਂ ਨੇ ਜਦੋਂ ਸਿਸਟਮ ਦੇ ਨਾਲ ਸੁਲ੍ਹਾ ਕਰਕੇ ਤੇ ਸਾਨੂੰ ਨੁਕਸਾਨ ਪਹੁੰਚਾਉਣਾ ਚਾਹਿਆ ਸੀ, ਪਰ ਉਸ ਸਮੇਂ ਮਹਾਂਪੁਰਖਾਂ ਨੇ ਸਟੈਂਡ ਲਿਆ ਸੀ, ਉਹਨਾਂ ਨੇ ਵੀ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਦਿੱਤੀ ਆ। ਹੁਣ ਤੁਸੀਂ ਕਿਹੜੀ ਗੱਲ ਕਰ ਰਹੇ ਸੀ, ਮੈਨੂੰ ਵਿਸਰ ਗਈ। ਧਾਮੀ ਸਾਹਿਬ ਵਾਲੀ ਗੱਲ ਕਰ ਰਹੇ ਸੀ, ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ, ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ, ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਮੈਨੂੰ ਲੱਗਦਾ ਜਿੱਥੋਂ ਤੱਕ ਮੈਂ ਧਾਮੀ ਸਾਹਿਬ ਨੂੰ ਜਾਣਿਆ, ਮੇਰੀ ਨਜ਼ਰ ਦੇ ਵਿੱਚ ਤਾਂ ਹਾਲੇ ਤੱਕ ਉਹ ਬੇਦਾਗ ਨੇ, ਠੀਕ ਹੈ ਜੀ। ਬਾਕੀ ਜੇ ਆਪਾਂ ਉਹਨਾਂ ਕੋਲੋਂ ਗੱਲ ਕੋਈ ਪੁੱਛਣੀ ਆ, ਇੱਕ ਤਰੀਕਾ ਹੁੰਦਾ ਵੀਰ ਜੀ। ਹੁਣ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਅਸੀਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਅਸੀਂ ਪੂਰੇ ਹੀ ਨਹੀਂ, ਜੇ ਅਸੀਂ ਪੂਰੇ ਹੋਵਾਂਗੇ ਉਦੋਂ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਇੱਦਾਂ ਇੱਕ ਦੂਜੇ ਦੇ ਬਦਖੋਈਆਂ ਕਰਾਂਗੇ, ਇੱਕ ਦੂਜੇ ਦੇ ਉੱਪਰ ਇਲਜ਼ਾਮ ਲਗਾ ਕੇ ਸਾਨੂੰ ਸਫਲਤਾ ਮਿਲ ਜੂ। ਹੁਣ ਕੀ ਹੋਇਆ ਉਦੋਂ ਧਾਮੀ ਸਾਹਿਬ ਤੇ ਅਟੈਕ ਕੀਤਾ ਗਿਆ, ਉਹਨਾਂ ਦੀ ਗੱਡੀ ਨੂੰ ਰੋਕਿਆ ਗਿਆ, ਇਹ ਕੋਈ ਤਰੀਕਾ ਸੀ? ਤੁਸੀਂ ਜਵਾਬ ਦਿਓ। ਜਿੰਨੇ ਲੋਕ ਨੇ, ਚਲੋ ਆਪਾਂ ਇਹਨੂੰ ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਹਵਾਰਾ ਨੇ ਜੇਲ੍ਹ ਦੇ ਵਿੱਚੋਂ ਕਹਿ ਦਿੱਤਾ ਸਾਡੇ ਵੱਡੇ ਆ, ਉਹਨਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਜੀ। ਜਦ ਉਹਨਾਂ ਨੇ ਕਹਿ ਦਿੱਤਾ ਕਿ ਇਸ ਜੋ ਕੁਝ ਹੋਇਆ ਗਲਤ ਹੋਇਆ, ਮੈਨੂੰ ਲੱਗਦਾ ਫਿਰ ਮੇਰੇ ਕਹਿਣ ਨਾਲ ਉਹ ਚੀਜ਼ ਜਦ ਠੀਕ ਨਹੀਂ ਹੋ ਸਕਦੀ, ਗਲਤ ਤੇ ਗਲਤ ਹੀ ਰਹਿਣਾ। ਇਸ ਚੀਜ਼ ਤੇ ਬੜੇ ਮੇਰੇ ਖਿਲਾਫ ਵੀ ਹੋਣਗੇ ਕਿ ਇਹਨਾਂ ਨੇ ਕਿਹਾ ਕਿ ਜੀ ਧਾਮੀ ਸਾਹਿਬ ਤੇ ਜੋ ਅਟੈਕ ਹੋਇਆ ਗਲਤ ਹੋਇਆ ਜੀ, ਨਹੀਂ ਕਰਨਾ ਚਾਹੀਦਾ। ਇਹ ਕੌਮ ਆ ਸਾਡੀ, ਇਹ ਕੌਮੀ ਇਨਸਾਫ ਮੋਰਚਾ ਜਦ ਇਹਦਾ ਨਾਮ ਹੀ ਆ ਗਿਆ, ਫਿਰ ਮੈਂ ਕਹਿੰਦੀ ਇੱਥੇ ਕੋਈ ਵੀ ਚੱਲ ਕੇ ਆਵੇ ਉਹਨੂੰ ਜੀ ਆਇਆਂ ਕਹਿਣਾ ਚਾਹੀਦਾ। ਜੇ ਉਹ ਸਿੰਘਾਂ ਦੀ ਰਿਹਾਈ ਵਾਸਤੇ ਆ ਰਿਹਾ ਤੇ ਉਹਨੂੰ ਜੀ ਆਇਆਂ ਕਹਿਣਾ ਚਾਹੀਦਾ, ਤੇ ਜੇ ਵੱਧ ਕੇ ਆ ਰਿਹਾ ਫਿਰ ਉਹਦਾ ਜੋ ਹੱਲ ਕਰਨਾ ਸਾਡੇ ਪੁਰਖੇ ਜਿਹੜੇ ਜੋ ਸਾਡੇ ਵੱਡੇ ਦੱਸਣਗੇ, ਉਹ ਸਾਨੂੰ ਫਿਰ ਸ਼ੁਰੂ ਤੋਂ ਜਾਣਦੇ ਹੀ ਅਸੀਂ। ਬਿਲਕੁਲ, ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਜਿੱਥੇ ਖਾਲਸਾ ਜੀ ਦਲੇਰ ਕੌਰ ਨੇ ਕਿਹਾ ਗਾ ਕਿ ਜਦੋਂ ਧਾਮੀ ਸਾਹਿਬ ਇੱਥੇ ਆਏ ਨੇ ਤਾਂ ਉਹਨਾਂ ਦੇ ਨਾਲ ਬੈਠ ਕੇ ਵਿਚਾਰਾਂ ਕਰਨੀਆਂ ਚਾਹੀਦੀਆਂ ਸੀ, ਨਾ ਕਿ ਉਸ ਦੇ ਉੱਪਰ ਹਮਲਾ ਕਰਨਾ ਚਾਹੀਦਾ ਸੀ। ਤਾਂ ਇਹ ਸਵਾਲ ਆਖਰ ਖੜਾ ਤਾਂ ਹੁੰਦਾ ਰਹੂਗਾ ਜਦੋਂ ਤੱਕ ਮੋਰਚਾ ਚੱਲੂਗਾ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋਇਆ ਤੇ ਧਾਮੀ ਸਾਹਿਬ ਨੂੰ ਬੈਠ ਕੇ ਸਵਾਲ ਕੀਤੇ ਗਏ। ਜਿਹੜੇ ਲੋਕਾਂ ਦੇ ਵੱਲੋਂ ਹਮਲਾ ਕੀਤਾ ਗਿਆ ਉਹਨਾਂ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਲੈਤਾ ਜਾਊਗਾ, ਤੇ ਜਿਹੜੇ ਮੋਰਚੇ ਦੇ ਵਿੱਚੋਂ ਮਾਫੀ ਮੰਗੀ ਗਈ ਇੱਕ ਬਜ਼ੁਰਗ ਦੇ ਵੱਲੋਂ, ਉਸ ਦੇ ਨਾਲ ਵੀ ਕਿਤੇ ਨਾ ਕਿਤੇ ਜਾ ਕੇ ਗਿਲਾ ਰਹੂਗਾ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ ਸਾਹਮਣੇ, ਯੂਟੀ ਆ ਤੇ ਪਿੱਛੇ ਪੰਜਾਬ ਆ? ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ, ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਫਿਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ।
ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ। ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ। ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਕਿ ਸਾਨੂੰ ਕੀ ਮਾਰਦੀ ਆ? ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਅਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ। ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ ਸਿਰਫ ਸਾਡੀਆਂ ਚੌਧਰਾਂ ਕਰਕੇ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ। ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਗੁਰ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਹਾਂ। ਅਸੀਂ ਜਦੋਂ ਮੁਗਲਾਂ ਦਾ ਰਾਜ ਸੀ ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ ਵਧੀਆ ਮੌਸਮ ਦੇਖ ਕੇ, ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਅਸੀਂ ਦੀਪ ਬਾਈ ਦੀ ਗੱਲ ਕਰੀਏ, ਦੀਪ ਸਿੱਧੂ ਦੀ ਗੱਲ ਕਰੀਏ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ। ਯਾਦ ਆਉਂਦੀ ਹੈ ਦੀਪ ਦੀ? ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਹਨੇ? ਅਸੀਂ ਸੰਭਾਲਣਾ। ਕਿਤੇ ਵੇਖਿਓ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਟ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ ਸਮੈਕ ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ ਫਿਰ ਕਿਉਂ ਵੇਚਦੇ ਆ? ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ। ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ। ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਪਰ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਸੀ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸੋ ਸ਼ਾਹ ਮੁਹੰਮਦ ਨੇ ਲਿਖਿਆ ਗਾ ਜੰਗਨਾਮੇ ਦੇ ਵਿੱਚ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਫੌਜਾਂ ਦੋਵੇਂ ਪਾਤਸ਼ਾਹੀ ਭਾਰੀਆਂ ਨੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸੋ ਅੱਜ ਅਸੀਂ ਫੇਰ ਇੱਕ ਬਾਰਡਰ ਤੇ ਖੜੇ ਹਾਂ। ਜਿਵੇਂ ਸਿੰਘੂ ਬਾਰਡਰ, ਟਿੱਕਰੀ ਬਾਰਡਰ ਕਵਰ ਕਰਿਆ, ਤਾਂ ਉਸੇ ਤਰ੍ਹਾਂ ਅੱਜ ਇੱਕ ਫੇਰ ਅਸੀਂ ਬਾਰਡਰ ਤੇ ਖੜੇ ਹਾਂ, ਮੋਹਾਲੀ ਚੰਡੀਗੜ੍ਹ ਬਾਰਡਰ ਤੇ। ਤਾਂ ਸਾਡੇ ਨਾਲ ਖਾਲਸਾ ਦਲੇਰ ਕੌਰ ਜੀ ਮੌਜੂਦ ਰਹਿਣਗੇ। ਪਹਿਲਾਂ ਅਸੀਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ? ਸਾਹਮਣੇ ਯੂਟੀ ਆ ਤੇ ਪਿੱਛੇ ਪੰਜਾਬ ਆ। ਖਾਲਸਾ ਜੀ ਸ਼ੁਰੂ ਤੋਂ ਹੀ ਆਪਾਂ ਵੇਖਦੇ ਆ ਰਹੇ ਹਾਂ, ਜੇ ਕਿਸਾਨੀ ਸੰਘਰਸ਼ ਸੀ ਸਾਡਾ, ਉੱਥੇ ਵੀ ਸਾਡੀ ਏਕਤਾ ਕਰਕੇ ਸਾਨੂੰ ਇੰਨੀ ਵੱਡੀ ਜਿਹੜੀ ਜਿੱਤ ਸੀ ਉਹ ਹਾਸਲ ਹੋਈ ਆ। ਹੁਣ ਮੈਂ ਇਹ ਬੇਨਤੀ ਕਰਾਂਗੀ, ਇਹ ਜਿਹੜਾ ਸਾਡਾ ਮੋਰਚਾ ਹੈ ਸਾਡਾ ਪੰਥਕ ਮੋਰਚਾ ਹੈ, ਜਿਨ੍ਹਾਂ ਨੇ ਸਾਡੀ ਖਾਤਰ
ਘਰ ਪਰਿਵਾਰਾਂ ਦੇ ਮੋਹ ਤਿਆਗ ਕੇ ਵੱਡੀਆਂ ਵੱਡੀਆਂ ਕੁਰਬਾਨੀਆਂ ਵੱਡੀਆਂ ਵੱਡੀਆਂ ਕਰਨੀਆਂ ਕੀਤੀਆਂ, ਉਹ ਆਪਣੀਆਂ ਜੇਲ੍ਹਾਂ ਵਿੱਚ ਸਜ਼ਾਵਾਂ ਪੂਰੀਆਂ ਵੀ ਕਰ ਚੁੱਕੇ ਆ। ਉਹਨਾਂ ਦੀਆਂ ਸਜ਼ਾਵਾਂ ਡਬਲ ਪੂਰੀਆਂ ਹੋ ਗਈਆਂ, ਪਰ ਅਜੇ ਤੱਕ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕੀ। ਹੁਣ ਜੇ ਸਾਡੇ ਵੱਡਿਆਂ ਨੇ ਪੁਰਖਿਆਂ ਨੇ ਇਕੱਠਿਆਂ ਹੋ ਕਰਕੇ ਇਹ ਸਾਰੇ ਮੋਰਚੇ ਨੂੰ ਉਲੀਕਿਆ, ਤੇ ਮੈਂ ਜਿੱਥੋਂ ਤੱਕ ਵੀ ਗੁਰੂ ਦੀਆਂ ਸੰਗਤਾਂ ਵਸਦੀਆਂ ਨੇ ਮੈਂ ਬੇਨਤੀ ਕਰਾਂ, ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ। ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਫਿਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ, ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਇੱਕ ਮੈਨੂੰ ਸ਼ਾਇਰ ਦੀਆਂ ਸਤਰਾਂ ਯਾਦ ਆ ਜਾਂਦੀਆਂ, ਉਹ ਕਹਿੰਦਾ ਕਿ ਜਦੋਂ ਜ਼ੁਲਮਾਂ ਦੀ ਅੱਤ ਹੁੰਦੀ ਹੈ ਨਾ ਫਿਰ ਖੰਡੇ ਨੂੰ ਖਾਲਸਾ ਹੱਥ ਪਾਉਂਦਾ। ਤੇ ਜਦੋਂ ਤੋਂ ਸਿੱਖੀ ਉਤਪੰਨ ਹੋਈ ਇਹ ਉਦੋਂ ਤੋਂ ਸਰਕਾਰ, ਚਾਹੇ ਬਾਬਰ ਸੀ ਉਹਦੀ ਅੱਖ 'ਚ ਵੀ ਰੜਕੇ, ਜ਼ਕਰੀਆ ਖਾਨ ਵਰਗੇ, ਅਰੰਗੇ ਵਰਗੇ, ਅਹਿਮਦ ਸ਼ਾਹ ਅਬਦਾਲੀ ਵਰਗੇ ਸਮੇਂ ਤੋਂ ਸਿੱਖੀ ਨੂੰ ਢਾਹ ਲਾਉਣ ਵਾਸਤੇ ਸਰਕਾਰਾਂ ਨੇ ਬਹੁਤ ਚਾਲਾਂ ਚੱਲੀਆਂ। ਪਰ ਜਿਹੜਾ ਹੁਣ ਇਹ ਸਾਡਾ ਕਿਰਸਾਨੀ ਸੰਘਰਸ਼ ਮੋਰਚਾ ਸੀ ਉੱਥੇ ਵੀ ਸਾਡੀ ਏਕਤਾ ਕਰਕੇ ਅਸੀਂ ਇੰਨੀ ਵੱਡੀ ਜਿੱਤ ਹਾਸਲ ਕੀਤੀ ਆ। ਤੇ ਮੈਂ ਜਿੱਥੋਂ ਤੱਕ ਵੀ ਸੰਗਤਾਂ ਵੱਸਦੀਆਂ, ਜਿਵੇਂ ਉਸ ਸੰਘਰਸ਼ ਦੇ ਅੰਦਰ ਅਸੀਂ ਹਮਾ ਕੇ ਪਹੁੰਚੇ ਸੀ, ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਜਿੱਦਣ ਅਸੀਂ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਇਕੱਠੇ ਹੋ ਗਏ, ਇਹ ਮੋਰਚਾ ਜਿਹੜਾ ਸਾਨੂੰ ਫਤਿਹ ਕਰਨ ਦੇ ਵਿੱਚ ਵੀ ਮੈਨੂੰ ਲੱਗਦਾ ਕੋਈ ਜ਼ਿਆਦੀਆਂ ਕਠਿਨਾਈਆਂ ਜਿਹੜੀਆਂ ਉਹ ਨਹੀਂ ਆਉਣਗੀਆਂ। ਉਸ ਜਿਵੇਂ ਮੋਰਚੇ ਦੇ ਅੰਦਰ ਜਿਹੜੇ ਮੀਡੀਆ ਵਾਲੇ ਵੀਰ ਸੀ ਉਹਨਾਂ ਸਾਰਿਆਂ ਨੇ ਮੈਂ ਤੁਹਾਡਾ ਉਦੋਂ ਵੀ ਧੰਨਵਾਦ ਕੀਤਾ, ਮੈਂ ਹੁਣ ਵੀ ਕਰਦੀ ਹਾਂ ਕਿ ਤੁਸੀਂ ਜਿਹੜੀ ਇਹ ਮੋਰਚੇ ਦੀ ਸੱਚਾਈ ਆ ਉਹਨੂੰ ਵਿਖਾ ਰਹੇ ਹੋ। ਤੇ ਅੱਗੇ ਵੀ ਮੈਂ ਵੀਰਾਂ ਨੂੰ ਬੇਨਤੀ ਕਰਾਂ ਜਿਹੜੇ ਮੀਡੀਆ ਵਾਲੇ ਨੇ ਇਹ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚੇ, ਕਿਉਂਕਿ ਸਰਕਾਰ ਨੇ ਹਰ ਤਰਫ ਤੋਂ ਇਸ ਮੋਰਚੇ ਨੂੰ ਫਲਾਪ ਕਰਨ ਦੀਆਂ ਚਾਲਾਂ ਚੱਲਣੀਆਂ। ਜੇ ਅਸੀਂ ਖਾਲਸਾ ਜੀ ਗੱਲ ਕਰੀਏ, ਜਿਵੇਂ ਤੁਸੀਂ ਕਾਫੀ ਸਟੇਜਾਂ ਦੇਖਦੇ ਹੋ, ਕਾਫੀ ਲੋਕਾਂ ਨੂੰ ਮਿਲਦੇ ਹੋ, ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ, ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ, ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਮੈਂ ਵੀਰ ਜੀ ਤੁਹਾਨੂੰ ਦੱਸਿਆ ਸੀ ਨਾ ਕਿ ਸਾਨੂੰ ਕੀ ਮਾਰਦੀ ਆ, ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਰਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ, ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ ਸਿਰਫ ਸਾਡੀਆਂ ਚੌਧਰਾਂ ਕਰਕੇ। ਮੈਨੂੰ ਜਿੱਥੋਂ ਤੱਕ ਲੱਗਦਾ, ਜਿੱਥੋਂ ਤੱਕ ਅੱਜ ਆਪਾਂ ਵਿਚਰੇ ਆ, ਈਵਨ ਇੱਥੋਂ ਤੱਕ ਵੀਰ ਜੀ ਪਿਛਲੇ ਜਿਹੇ ਦਿਨੀ ਮੈਂ ਬਿਆਨ ਦਿੱਤਾ ਸੀ, ਹਰੇਕ ਗੁਰੂ ਘਰ ਜਿੱਥੇ ਸਟੇਜ ਤੇ ਜਾਂਦੇ ਆ ਕੋਸ਼ਿਸ਼ ਕਰੀਦੀ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੀ ਕੌਮ ਨੂੰ ਜਿਹੜਾ ਵਾ ਜੋ ਗੁਰੂ ਨਾਨਕ ਦਾ ਸਿਧਾਂਤ ਆ ਉਹਦੇ ਲਈ ਤੇ ਤੁਰਨ ਵਾਸਤੇ ਪ੍ਰੇਰਨਾ ਕਰੀਏ ਕਿ ਜਿੰਨੀ ਕੁ ਮਹਾਰਾਜ ਨੇ ਮੱਤ ਬਖਸ਼ੀ ਆ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ, ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਤੀਆਂ ਹੈ ਕੀ ਆ ਜੀ, ਇਹ ਕੋਈ ਇਤਿਹਾਸ ਤਾਂ ਨਹੀਂ ਨਾ ਕੋਈ ਸਾਡਾ ਸੱਭਿਆਚਾਰਕ ਮੇਲਾ। ਇਹ ਤੁਸੀਂ ਸੁਣ ਕੇ ਦੇਖਿਓ, ਸੰਤ ਗਿਆਨੀ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਚਾਹੇ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਸਪੀਚਾਂ ਸੁਣ ਲਿਓ। ਕਹਿੰਦੇ ਜਿਹੜਾ ਧੀ ਸ਼ਬਦ ਆ ਨਾ, ਇਹ ਮਾਲਵੇ ਇਲਾਕੇ ਦੇ ਲੋਕ ਧੀ ਨੂੰ ਧੀ ਕਹਿੰਦੇ ਆ। ਤੇ ਮੈਂ ਸਟੇਜ ਤੇ ਇਹੋ ਜ਼ਿਕਰ ਕੀਤਾ ਸੀਗਾ ਕਿ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਹਾਂ, ਇਹ ਸਾਡਾ ਸੱਭਿਆਚਾਰ ਦਾ ਦਿਨ ਆ। ਤੇ ਇਹ ਸਮਾਂ ਜਿਹੜਾ ਪਿਛਲਾ ਸੀ ਉਦੋਂ ਕੀ ਕਰਦੇ ਸੀ, ਜਦੋਂ ਮੁਗਲਾਂ ਦਾ ਰਾਜ ਸੀ, ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਤੇ ਬਹੁਤ ਵਿਵਾਦ ਹੋਇਆ ਸੀ ਇਸ ਚੀਜ਼ ਨੂੰ ਲੈ ਕੇ, ਬਹੁਤ ਕੁਝ ਫੇਸ ਵੀ ਕੀਤਾ। ਤੇ ਹੋਰ ਫਿਰ ਮੈਂ ਕੀ ਸੁਣਿਆ ਸੰਗਤਾਂ ਦੇ ਕੋਲੋਂ, ਕਿਉਂਕਿ ਮੈਂ ਆਪਣੇ ਨਗਰ ਦੀ ਹੋਈ ਗੱਲ ਦੱਸ ਰਹੀ ਹਾਂ, ਸਾਡੇ ਨਗਰ 'ਚ ਹੀ ਹੋਇਆ ਜਦੋਂ ਮੈਂ ਸਟੇਜ ਤੇ ਗੱਲ ਕੀਤੀ, ਕਿਉਂਕਿ ਪ੍ਰਚਾਰਕ ਆ ਅਸੀਂ, ਨਹੀਂ ਵੇਖਣਾ ਸਾਡੇ ਨਗਰ ਵਾਲਿਆਂ ਨੂੰ ਚੁੱਭਦੀ ਤੇ ਮੈਂ ਗੱਲ ਨੂੰ ਰੋਕਣਾ ਕਿ ਜਾਂ ਮੈਂ ਹੋਰ ਪਾਸੇ ਕਹਿੰਦੀ ਹਾਂ ਤੇ ਮੈਂ ਇੱਥੇ ਕਹਿਣਾ ਨਹੀਂ। ਗੱਲ ਕੀ ਹੁੰਦੀ ਹੈ ਕਿ ਹੋਰ ਜਿਹੜੇ ਬਾਹਰ ਤੋਂ ਜਥੇ ਆਉਂਦੇ, ਮੈਂ ਨਾਮ ਨਹੀਂ ਲੈਣਾ ਚਾਹੁੰਦੀ, ਕਿਉਂਕਿ ਕਹਿੰਦੇ ਆ ਕਿ ਜਦੋਂ ਆਪਾਂ ਸਿੱਖਾਂ ਦੀ ਗੱਲ ਕਰਦੇ ਆ ਨਾ, ਕੋਈ ਨਾਮ ਦੇ ਅਸੀਂ ਰਹਿ ਗਏ, ਕਿਉਂਕਿ ਸਿੱਖੀ ਹੈ ਨਾ ਜਿਹੜੀ, ਇਹ ਤੇ ਮੈਨੂੰ ਲੱਗਦਾ ਚੱਲਣਾ ਬਹੁਤ ਔਖਾ, ਕਿਉਂਕਿ ਵਾਲੋਂ ਨਿੱਕੀ ਤੇ ਖੰਡਿਓਂ ਤਿੱਖੀ। ਸਮੇਂ ਨਾਲ ਸਤਿਗੁਰੂ ਜੀ ਪਰਖ ਦਾ ਪਰਚਾ ਪਾਉਂਦੇ,
ਕਿਉਂਕਿ ਸਮਾਗਮ ਤੇ ਹੁੰਦੇ ਹੀ ਰਹਿੰਦੇ ਆ, ਜਦਾਂ ਕਿਹੜਾ ਸਾਡਾ ਕੱਲਿਆਂ ਦਾ, ਬਹੁਤ ਜਥੇ ਆਉਂਦੇ ਨੇ, ਹੋਰ ਜਥੇ ਆਏ ਤੇ ਉਹ ਪਿੰਡ ਵਾਲਿਆਂ ਨੇ ਜਿਹੜੇ ਸਾਡੇ ਵਿਰੋਧੀ ਸੀ ਉਹਨਾਂ ਨੇ ਉਹਨਾਂ ਨਾਲ ਮਸਲਾ ਡਿਸਕਸ ਕੀਤਾ ਤੀਆਂ ਦਾ, ਤੇ ਇੱਥੋਂ ਤੱਕ ਕਿ ਸਾਡੇ ਜਥੇ ਕਹਿ ਰਹੇ ਆ ਕਿ ਜੀ ਹਾਂਜੀ ਉਹ ਸੱਭਿਆਚਾਰਕ ਮੇਲਾ। ਹੁਣ ਤੁਸੀਂ ਵੇਖੋ ਸਾਡੇ ਵਿਚਾਰ ਨਹੀਂ ਆਪਸ ਦੇ ਵਿੱਚ ਰਲਦੇ ਤੇ ਸਾਡੀ ਏਕਤਾ ਕਿਵੇਂ ਹੋ ਜੂ? ਤੁਸੀਂ ਏਕਤਾ ਦੀ ਗੱਲ ਕਰੀ ਆ, ਤੁਸੀਂ ਦੀਪ ਬਾਈ ਦੀ ਗੱਲ ਕਰੀ ਆ, ਦੀਪ ਸਿੱਧੂ ਦੀ ਗੱਲ ਕਰੀ ਆ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ, ਯਾਦ ਆਉਂਦੀ ਹੈ ਦੀਪ ਦੀ? ਕਿੰਨੀ ਕੁ ਯਾਦ ਆਉਂਦੀ ਹੈ? ਖਾਲਸਾ ਹੀ ਝੰਡੇ ਨੇ ਝੂਲ ਰਹੇ ਨੇ। ਵੀਰ ਜੀ ਦੇਖੋ, ਜਿੰਨਾ ਚਿਰ ਵੀਰ ਜੀ ਸਰੀਰਕ ਰੂਪ ਵਿੱਚ ਸਾਡੇ ਵਿੱਚ ਸੀ, ਉਸ ਬੰਦੇ ਨੂੰ ਕਿੰਨਾ ਜਲੀਲ ਕੀਤਾ ਗਿਆ ਸੋਸ਼ਲ ਮੀਡੀਆ ਤੇ, ਇੱਥੋਂ ਤੱਕ ਆਪਣਿਆਂ ਨੇ ਵੀ ਉਹਨੂੰ ਬਹੁਤ ਭੰਡਿਆ, ਉਹਦਾ ਸਾਥ ਨਹੀਂ ਦਿੱਤਾ। ਜੇ ਮੈਂ ਕਹਿੰਦੀ ਉਹ ਸਰੀਰਕ ਰੂਪ ਵਿੱਚ ਅੱਜ ਸਾਡੇ ਵਿੱਚ ਮੌਜੂਦ ਹੁੰਦਾ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਆ ਨੌਜਵਾਨੀ ਦਾ ਇੱਕ ਪਾਸਾ ਪਲਟ ਜਾਣਾ ਸੀ। ਕਿਤੇ ਨਾ ਕਿਤੇ ਉਸ ਸਮੇਂ ਨੇ ਬਾਬਾ ਜਰਨੈਲ ਸਿੰਘ ਜੀ ਦੀ ਯਾਦ ਕਰਾ ਦਿੱਤੀ ਸੀ। ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਹਨੇ? ਅਸੀਂ ਸੰਭਾਲਣਾ। ਕਿਤੇ ਵੇਖਿਓ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਡ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਤੁਸੀਂ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀ ਆ, ਅੰਮ੍ਰਿਤਪਾਲ ਸਿੰਘ ਦੇ ਉੱਪਰ ਵੀ ਕਾਫੀ ਸਵਾਲ ਖੜੇ ਕਰਨ ਲੱਗ ਗਏ, ਆਪਦੇ ਹੀ ਜਿਹੜੇ ਸੀਗੇ ਉਹਨਾਂ ਨੇ ਸਵਾਲ ਖੜੇ ਕਰੇ ਨੇ। ਤੇ ਜਿਹੜਾ ਤੁਸੀਂ ਲਾਇਸੈਂਸੀ ਹਥਿਆਰ ਦੀ ਗੱਲ ਕਰੀ ਆ ਜਾਂ ਜਿਹੜੇ ਉਹਦੇ ਸਿਕਿਉਰਿਟੀ ਵਾਲਿਆਂ ਦੀ ਗੱਲ ਕਰੀ ਆ, ਪਿਛਲੇ ਦਿਨੀ ਵਰਿੰਦਰ ਸਿੰਘ ਜੌਹਲ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ। ਉਹੀ ਤੇ ਵੀਰ ਜੀ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਕੀ ਹੈ ਸਰਕਾਰ ਨੂੰ? ਉਹ ਤਾਂ ਖਤਰਾ ਹੀ ਹੈ ਨਾ ਕਿ ਅੰਮ੍ਰਿਤਪਾਲ ਸਿੰਘ ਕਿਤੇ ਸਿੱਖੀ ਦਾ ਪ੍ਰਚਾਰ ਕਰਕੇ ਅੱਜ ਜਿਨ੍ਹਾਂ ਜੂਥ ਆ ਇਹ ਸਰਕਾਰ ਦੇ ਖਿਲਾਫ ਬਗਾਵਤ ਕਰਨ ਨੂੰ ਖੜਾ ਨਾ ਹੋ ਜਾਵੇ। ਇਹੀ ਡਰ ਕਹਿ ਸਕਦੇ ਆ, ਫਿਰ ਤੇ ਔਰਤਾਂ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਕਿਉਂਕਿ ਲਾਇਸੈਂਸੀ ਹਥਿਆਰ ਰੱਖਣ ਦਾ ਤੇ ਹਰ ਕਿਸੇ ਨੂੰ ਹੱਕ ਆ, ਇਹ ਤਾਂ ਸਿਸਟਮ ਦੇ ਉਲਟ ਨਹੀਂ ਨਾ ਜੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਸਿੱਖੀ ਦੀ ਗੱਲ ਤੁਸੀਂ ਵੀ ਕਰਦੇ ਹੋ, ਫਿਰ ਅੰਮ੍ਰਿਤਪਾਲ ਤੋਂ ਇੰਨਾ ਖਤਰਾ ਕਿਉਂ? ਤੁਹਾਡੇ ਤੋਂ ਕਿਉਂ ਨਹੀਂ ਸਰਕਾਰ ਨੂੰ? ਵੇਖੋ ਵੀਰ ਜੀ, ਮੈਂ ਤੁਹਾਨੂੰ ਦੱਸਦੀ ਆ, ਉਹ ਵੀਰ ਆ ਜਿਹੜਾ ਉਹਦੇ ਤੇ ਮਹਾਰਾਜ ਨੇ ਐਡੀ ਕਿਰਪਾ ਕੀਤੀ ਆ ਕਿ ਇੱਕ ਕਹਿ ਸਕਦੇ ਆ ਕਿ ਗੁਰੂ ਸਾਹਿਬ ਸ਼ੁਰੂ ਤੋਂ ਇਹ ਰੂਹਾਂ ਜਿਹੜੀਆਂ ਉਹ ਚੱਲੀਆਂ ਆਈਆਂ ਨੇ। ਖਤਰੇ ਦੀ ਗੱਲ ਕਰਦੇ ਆ, ਸਾਡਾ ਇੱਕ ਜਥਾ ਅਸੀਂ ਸਟੇਜਾਂ ਤੇ ਵਿਚਰ ਕੇ ਪ੍ਰਚਾਰ ਕਰਦੇ, ਉਹ ਸਿੱਧਾ ਸਿਸਟਮ ਨਾਲ ਟੱਕਰ ਲੈ ਰਿਹਾ। ਚਲੋ ਅਸੀਂ ਵੀ ਸਟੇਜਾਂ ਤੇ ਖਲੋ ਕੇ ਸੰਗਤ ਨੂੰ ਕਹਿੰਦੇ ਆ, ਹਲੂਣਾ ਦਿੰਦੇ ਆ ਕਿ ਭਾਈ ਸਾਨੂੰ ਲੋੜ ਹੈ ਏਕਤਾ ਕਰਨ ਦੀ, ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਇਕਜੁੱਟ ਹੋ ਕੇ ਅਸੀਂ ਆਵਾਜ਼ ਉਠਾਈਏ। ਪਰ ਕਿਤੇ ਨਾ ਕਿਤੇ ਸਰਕਾਰ ਦੀ ਅੱਖ 'ਚ ਜਿਹੜਾ ਰੜਕਦਾ। ਅੰਮ੍ਰਿਤਪਾਲ ਸਿੰਘ ਵੀ ਸੰਤਾਂ ਦੀ ਗੱਲ ਕਰਦਾ, ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ। ਤੁਸੀਂ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਹੋ, ਫਿਰ ਫਰਕ ਕਿੱਥੇ ਹੈ? ਦੱਸ ਦੋ ਨਾ ਕਿ ਸਮੇਂ ਦੇ ਉਹ ਤਰੀਕਾਂ ਤੋਂ ਮੈਂ ਨਹੀਂ ਵੀਰ ਜੀ, ਮੈਂ ਉਹੀ ਤੁਹਾਨੂੰ ਦੱਸ ਕੇ ਹਟੀ ਆ ਨਾ। ਮੇਰਾ ਜੋ ਮੈਂ ਤੁਹਾਨੂੰ ਕਿਹਾ, ਅਸੀਂ ਹੈ ਕਿ ਜਥੇ ਦੇ ਰੂਪ ਦੇ ਵਿੱਚ, ਠੀਕ ਆ, ਕੀ ਪਤਾ ਮੈਂ ਵੀ ਰੜਕਦੀ ਹੋਵਾਂ। ਤੁਸੀਂ ਮੇਰੇ ਤੇ FRIਆਂ ਕੀਤੀਆਂ, ਉਹ ਮੈਂ ਨਹੀਂ ਸੋਸ਼ਲ ਮੀਡੀਆ ਤੇ ਬਿਆਨ ਕਰਦੀ। ਇੱਕ ਜੇ ਹੁਣ ਇਦਾਂ ਹੀ ਆਪਾਂ ਇੱਕ ਦੂਜੇ ਨੂੰ ਜਦੋਂ ਸਵਾਲ ਕਰਦੇ ਆ, ਫਿਰ ਉਹੀ ਕਿਉਂ ਰੜਕਦਾ? ਬਸ ਸਾਡੀਆਂ ਇਹਨਾਂ ਗੱਲਾਂ ਕਰਕੇ ਹੀ ਉਹ ਸਰਕਾਰ ਦੀਆਂ ਨਜ਼ਰਾਂ 'ਚ ਚੜਿਆ ਹੋਇਆ ਕਿ ਅੰਮ੍ਰਿਤਪਾਲ ਕੋਲ ਐਸਾ ਕੀ ਹੈ। ਗੱਲ ਤੇ ਇਹ ਨਾ ਕਿ ਅਸੀਂ ਸ਼ੰਕਾ ਪੈਦਾ ਕਰ ਦਿੰਦੇ ਆ, ਤਰਕ ਪੈਦਾ ਕਰ ਦਿੰਦੇ ਕਿ ਉਹਦੇ ਕੋਲ ਕੀ ਚੀਜ਼ ਆ, ਉਹਦੇ ਕੋਲ ਕੀ ਚੀਜ਼ ਆ। ਸਾਡੇ ਸਾਰਿਆਂ ਸਾਹਮਣੇ ਸੋਸ਼ਲ ਮੀਡੀਆ ਤੇ ਆ ਕੀ ਕਹਿ ਰਿਹਾ, ਉਹਦੇ ਬੋਲਾਂ ਦੇ ਵਿੱਚ ਜਜ਼ਬਾ ਕਹਿ ਸਕਦੇ ਆ ਕਿ ਜਿੱਦਾਂ ਨੌਜਵਾਨੀ ਆ ਜਿਹੜੀ ਉਹਨੂੰ ਤੋੜਨਾ ਆਇਆ ਨਾਲ, ਉਹਦੇ ਬੋਲ ਜਿਹੜੇ ਨੇ ਉਹਨਾਂ ਦੇ ਸੀਨੇ ਵਿੱਚ ਵੱਜੇ ਤੇ ਨੌਜਵਾਨੀ ਇਕੱਠੀ ਹੋ ਗਈ। ਤੇ ਬਸ ਇਹੀ ਚੀਜ਼ ਨਹੀਂ ਚੰਗੀ ਲੱਗਦੀ। ਉਹੀ ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ, ਸਮੈਕ, ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ, ਫਿਰ ਕਿਉਂ ਵੇਚਦੇ ਆ? ਤੁਸੀਂ ਦਾਰੂ ਦੀ ਗੱਲ ਕਰ ਲਈ, ਜੀਰਾ ਫੈਕਟਰੀ ਯਾਦ ਆ ਗਿਆ। ਜੀਰਾ ਫੈਕਟਰੀ ਪਿਛਲੇ ਦਿਨ ਸਰਕਾਰ ਨੇ ਬੰਦ ਕਰਤੀ ਹੈ, ਪਰ ਲੀਗਲ ਤੌਰ ਤੇ ਉਹਦਾ ਜਿਹੜਾ ਕੇਸ ਉਹ ਚੱਲ ਰਿਹਾ ਹੈਗਾ। ਦੇਖੋ ਜੀ, ਉਹ ਦੇਖੋ ਜਿਹੜਾ ਆਪਾਂ ਨੂੰ ਜੋ ਸਰਕਾਰੀ ਆ, ਇੱਕ ਪਾਸੇ ਤਾਂ ਭਗਵੰਤ ਮਾਨ ਨੇ ਬਿਆਨ ਦੇ ਦਿੱਤਾ ਕਿ ਜੀ ਹਾਂ ਜੀ ਉਹ ਬੰਦ ਹੋ ਗਈ ਆ। ਦੂਜੇ ਪਾਸੇ ਜਿੱਥੋਂ ਤੱਕ ਮੈਂ ਸੁਣਨ ਵਿੱਚ ਮੇਰੇ ਆਇਆ ਕਿ ਉਹਨਾਂ ਨੇ ਉਲਟਾ ਭਗਵੰਤ ਮਾਨ ਤੇ ਕੇਸ ਕਰ ਦਿੱਤਾ। ਇਹ ਉਹਨਾਂ ਦੀ ਰਲ ਕੇ ਅਸੀਂ ਤਾਂ ਕਹਾਂਗੇ ਵੀ ਸਾਡੇ ਪੰਜਾਬ ਦੇ ਪਾਣੀਆਂ ਨੂੰ ਗੰਦਲਾ ਨਾ ਕੀਤਾ ਜਾਵੇ। ਆਪਾਂ ਤੇ ਲੋਕ ਆ ਹੁਣ ਇਹ ਜਿਨ੍ਹਾਂ ਦੇ ਜਿਹੜੇ ਵੱਡੇ ਵੱਡੇ ਬਿਆਨ ਦਿੰਦੇ ਸੀ, ਸੌਹਾਂ ਚੱਕਦੇ ਸੀ ਹੱਥ ਵਿੱਚ ਗੁਟਕਾ ਸਾਹਿਬ ਲੈ ਕੇ, ਇਹ ਉਹਨਾਂ ਦਾ ਸਵਾਲ ਹੈ, ਉਹਨਾਂ ਨੂੰ ਕੀਤਾ ਜਾਵੇ। ਪਾਣੀਆਂ ਦੀ ਗੱਲ ਕਰੀਏ, ਸੰਤਾਂ ਦੀ ਗੱਲ ਕਰਦੇ ਹੋ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ 1982 ਦੇ ਵਿੱਚ ਇੱਕ ਪਾਣੀਆਂ ਦਾ ਮੋਰਚਾ ਲੱਗਿਆ ਸੀ, ਜਿਹੜਾ ਕਿ ਸਿਰੇ ਨਹੀਂ ਚੜਿਆ। ਪਾਣੀ ਆ ਜਿਹੜੇ ਉਹ ਫੇਰ ਸਾਡੇ ਤੋਂ ਖੋਹੇ ਗਏ ਨੇ, ਫੇਰ ਆਪਦੇ ਹੀ ਗਦਾਰ ਹੋ ਗਏ ਨੇ ਕਿਤੇ ਕਹਿੰਦੇ ਜਾ ਕੇ। ਵੀਰ ਜੀ, ਆਪਾਂ ਅੱਜ ਇੱਥੇ ਕਿਉਂ ਇਕੱਠੇ ਹੋਏ ਆ? ਜੇ ਸਾਡਿਆਂ ਨੇ ਸਾਨੂੰ ਮਾਰੀਆਂ ਤੇ ਅੱਜ ਤਾਂ ਹੀ ਆਪਾਂ ਇਹ ਕਹਿ ਰਹੇ ਕਿ ਭਾਈ ਇਹ ਪੰਥ ਦਾ ਹੋਕਾ, ਇਕੱਠੇ ਹੋਵੋ।
ਇਹ ਕੱਲਾ ਹੁਣ ਮੈਂ ਉੱਥੇ ਸਟੇਜ ਤੇ ਵੀ ਕਿਹਾ ਕਿ ਜਥੇਦਾਰਾਂ ਦਾ ਨਹੀਂ, ਇਹ ਸਾਡਾ ਵੀ ਹੈ। ਹੁਣ ਜੇ ਇਸ ਮੋਰਚੇ ਅੰਦਰ ਸਾਡੇ ਬਜ਼ੁਰਗ ਨੇ, ਠੀਕ ਹੈ, ਉਹ ਸਟੇਜਾਂ ਤੋਂ ਬਿਆਨ ਦੇ ਰਹੇ ਆ, ਸਾਡੀ ਏਕਤਾ ਦੀ ਗੱਲ ਕਰ ਰਹੇ ਆ, ਸਾਨੂੰ ਇੱਥੇ ਆਉਣ ਵਾਸਤੇ ਕਹਿ ਰਹੇ ਕਿ ਜਿਵੇਂ ਅਸੀਂ ਦਿੱਲੀ ਜੁੜ ਕੇ ਬੈਠੇ ਸੀ ਇੱਥੇ ਜੁੜ ਕੇ ਬੈਠੀਏ, ਤੇ ਫਿਰ ਸਾਡਾ ਤਾਂ ਮੈਂ ਕਹਿੰਦੀ ਇਹੀ ਫਰਜ਼ ਬਣੂਗਾ ਹੁਣ ਮੈਂ ਲੱਗ ਬਿਆਨ ਦੇਈ ਜਾਵਾਂ, ਉਹ ਲੱਗ ਬਿਆਨ ਦੇਈ ਜਾਣ, ਬਸ ਫਿਰ ਇਹਨਾਂ ਕਰਕੇ ਤੇ ਸਾਡੇ ਮੋਰਚੇ ਫਲਾਪ ਹੋਈ ਜਾਂਦੇ ਆ। ਮੈਂ ਇੱਥੇ ਇਹ ਬੇਨਤੀ ਕਰੂੰਗੀ ਹੋਰ ਵਿਚਾਰਾ ਨਾ ਕਰਨ ਤੋਂ ਕਿ ਜਿਹੜੇ ਇਸ ਸੰਘਰਸ਼ ਦੇ ਹੋਰ ਜਿਹੜੇ ਸਵਾਲ ਨੇ ਉਹ ਸਾਡੇ ਜਿਹੜੇ ਸਿੰਘ ਸਾਹਿਬ ਨੇ, ਮੈਂ ਵੀਰ ਜੀ ਜਗਤਾਰ ਸਿੰਘ ਜੀ ਹਵਾਰਾ ਉਹਨਾਂ ਦੇ ਪਿਤਾ ਜੀ ਦੇ ਨਾਲ ਮਿਲਾਪ ਕਰਕੇ ਆਈ ਹਾਂ, ਉਹਨਾਂ ਨੇ ਬਹੁਤ ਕੁਝ ਜਿਹੜਾ ਸਟੇਜ ਤੇ ਸਾਨੂੰ ਦੱਸਿਆ ਤੇ ਮੈਨੂੰ ਲੱਗਦਾ ਇਦਾਂ ਹੀ ਦੱਸਦੇ ਰਹਿਣਗੇ, ਜੋ ਸਾਨੂੰ ਉਹ ਕਹਿਣਗੇ ਅਸੀਂ ਵੀ ਉਵੇਂ ਚੱਲਦੇ ਜਾਵਾਂਗੇ, ਆਪਣਾ ਕੌਮੀ ਫਰਜ਼ ਸਮਝਦੇ ਹੋਏ ਆ। ਲਾਸਟ ਦੇ ਵਿੱਚ ਸਵਾਲ ਪੁੱਛਾਂਗਾ, ਜਦੋਂ 6 ਜੂਨ ਆਉਂਦੀ ਆ ਦਰਬਾਰ ਸਾਹਿਬ ਤੇ ਮਨਾਇਆ ਜਾਂਦਾ, ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਅਨੇਕਾਂ ਉੱਥੇ ਸ਼ਹੀਦੀਆਂ ਹੋਈਆਂ 6 ਜੂਨ ਨੂੰ, ਪਰ ਉੱਥੇ ਆਮੋ ਸਾਹਮਣੇ ਹੋ ਜਾਂਦੇ ਨੇ ਸਿੱਖ ਇੱਕ ਦੂਸਰੇ ਦੇ, ਤੁਸੀਂ ਵੀ ਦੇਖਿਆ ਹੋਣਾ ਮੀਡੀਆ ਦੇ ਉੱਪਰ ਕਾਫੀ ਖਬਰਾਂ ਫੈਲਦੀਆਂ। ਮੈਂ ਇਸ ਚੀਜ਼ ਦਾ ਜਵਾਬ ਦੇਣੀ ਆ, ਆਮੋ ਸਾਹਮਣੇ ਸਿੱਖ ਹੋ ਜਾਂਦੇ, ਸਿੱਖ ਦਾ ਨਾਮ ਆਇਆ ਨਾ, ਮੈਂ ਕਹਿੰਦੀ ਉਹ ਸਿੱਖ ਹੀ ਨਹੀਂ ਜਿਹੜਾ ਇੱਕ ਦੂਜੇ ਦੇ ਨਾਲ ਭਿੜਦਾ ਭਾਈ ਦੇ ਨਾਲ। ਮੈਨੂੰ ਵੀਰ ਸਿੰਘ ਨੌਰੰਗਾਬਾਦ ਵਾਲੇ ਮਹਾਂਪੁਰਖਾਂ ਦੀ ਯਾਦ ਆ ਜਾਂਦੀ ਆ। ਉਹਨਾਂ ਨੇ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਇਸ ਕਰਕੇ ਦੇ ਦਿੱਤੀ, ਕਹਿੰਦੇ ਮੈਂ ਇਹ ਨਹੀਂ ਸੁਣਨਾ ਚਾਹੁੰਦਾ ਕਿ ਵੀਰ ਸਿੰਘ ਨੌਰੰਗਾਬਾਦ ਵਾਲੇ ਨੇ ਸਿੱਖਾਂ ਨਾਲ ਸਿੱਖ ਲੜਾ ਕੇ ਮਰਵਾ ਦਿੱਤੇ, ਕਿਉਂਕਿ ਸਿੱਖਾਂ ਨੇ ਤਾਂ ਹਕੂਮਤ ਦੇ ਨਾਲ, ਹੁਣ ਗੱਲ ਤੇ ਨਾਮ ਸਿੱਖਾਂ ਦਾ ਆ ਜਾਂਦਾ, ਪਰ ਜਿਹੜੇ ਗਦਾਰ ਸੀ ਵਿੱਚ, ਉਹਨਾਂ ਨੇ ਜਦੋਂ ਸਿਸਟਮ ਦੇ ਨਾਲ ਸੁਲ੍ਹਾ ਕਰਕੇ ਤੇ ਸਾਨੂੰ ਨੁਕਸਾਨ ਪਹੁੰਚਾਉਣਾ ਚਾਹਿਆ ਸੀ, ਪਰ ਉਸ ਸਮੇਂ ਮਹਾਂਪੁਰਖਾਂ ਨੇ ਸਟੈਂਡ ਲਿਆ ਸੀ, ਉਹਨਾਂ ਨੇ ਵੀ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਦਿੱਤੀ ਆ। ਹੁਣ ਤੁਸੀਂ ਕਿਹੜੀ ਗੱਲ ਕਰ ਰਹੇ ਸੀ, ਮੈਨੂੰ ਵਿਸਰ ਗਈ। ਧਾਮੀ ਸਾਹਿਬ ਵਾਲੀ ਗੱਲ ਕਰ ਰਹੇ ਸੀ, ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ, ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ, ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਮੈਨੂੰ ਲੱਗਦਾ ਜਿੱਥੋਂ ਤੱਕ ਮੈਂ ਧਾਮੀ ਸਾਹਿਬ ਨੂੰ ਜਾਣਿਆ, ਮੇਰੀ ਨਜ਼ਰ ਦੇ ਵਿੱਚ ਤਾਂ ਹਾਲੇ ਤੱਕ ਉਹ ਬੇਦਾਗ ਨੇ, ਠੀਕ ਹੈ ਜੀ। ਬਾਕੀ ਜੇ ਆਪਾਂ ਉਹਨਾਂ ਕੋਲੋਂ ਗੱਲ ਕੋਈ ਪੁੱਛਣੀ ਆ, ਇੱਕ ਤਰੀਕਾ ਹੁੰਦਾ ਵੀਰ ਜੀ। ਹੁਣ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਅਸੀਂ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਅਸੀਂ ਪੂਰੇ ਹੀ ਨਹੀਂ, ਜੇ ਅਸੀਂ ਪੂਰੇ ਹੋਵਾਂਗੇ ਉਦੋਂ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਇੱਦਾਂ ਇੱਕ ਦੂਜੇ ਦੇ ਉੱਪਰ ਇੱਕ ਦੂਜੇ ਦੇ ਬਦਖੋਈਆਂ ਕਰਾਂਗੇ, ਇੱਕ ਦੂਜੇ ਦੇ ਉੱਪਰ ਇਲਜ਼ਾਮ ਲਗਾ ਕੇ ਸਾਨੂੰ ਸਫਲਤਾ ਮਿਲ ਜੂ। ਹੁਣ ਕੀ ਹੋਇਆ ਉਦੋਂ? ਧਾਮੀ ਸਾਹਿਬ ਤੇ ਅਟੈਕ ਕੀਤਾ ਗਿਆ, ਉਹਨਾਂ ਦੀ ਗੱਡੀ ਨੂੰ ਰੋਕਿਆ ਗਿਆ, ਇਹ ਕੋਈ ਤਰੀਕਾ ਸੀ? ਤੁਸੀਂ ਜਵਾਬ ਦਿਓ। ਜਿੰਨੇ ਲੋਕ ਨੇ, ਚਲੋ ਆਪਾਂ ਇਹਨੂੰ ਨਾਰਮਲ ਤਰੀਕੇ ਨਾਲ ਹੀ ਵੇਖ ਲਈਏ। ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਹਵਾਰਾ ਨੇ ਜੇਲ੍ਹ ਦੇ ਵਿੱਚੋਂ ਕਹਿ ਦਿੱਤਾ ਸਾਡੇ ਵੱਡੇ ਆ, ਉਹਨਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਜੀ। ਜਦ ਉਹਨਾਂ ਨੇ ਕਹਿ ਦਿੱਤਾ ਕਿ ਇਸ ਜੋ ਕੁਝ ਹੋਇਆ ਗਲਤ ਹੋਇਆ, ਮੈਨੂੰ ਲੱਗਦਾ ਫਿਰ ਮੇਰੇ ਕਹਿਣ ਨਾਲ ਉਹ ਚੀਜ਼ ਜਦ ਠੀਕ ਨਹੀਂ ਹੋ ਸਕਦੀ, ਗਲਤ ਤੇ ਗਲਤ ਹੀ ਰਹਿਣਾ। ਇਸ ਚੀਜ਼ ਤੇ ਬੜੇ ਮੇਰੇ ਖਿਲਾਫ ਵੀ ਹੋਣਗੇ ਕਿ ਇਹਨਾਂ ਨੇ ਕਿਹਾ ਕਿ ਜੀ ਧਾਮੀ ਸਾਹਿਬ ਤੇ ਜੋ ਅਟੈਕ ਹੋਇਆ ਗਲਤ ਹੋਇਆ ਜੀ, ਨਹੀਂ ਕਰਨਾ ਚਾਹੀਦਾ। ਇਹ ਕੌਮ ਆ ਸਾਡੀ, ਇਹ ਕੌਮੀ ਇਨਸਾਫ ਮੋਰਚਾ ਜਦ ਇਹਦਾ ਨਾਮ ਹੀ ਆ ਗਿਆ, ਫਿਰ ਮੈਂ ਕਹਿੰਦੀ ਇੱਥੇ ਕੋਈ ਵੀ ਚੱਲ ਕੇ ਆਵੇ ਉਹਨੂੰ ਜਿਉਂ ਆਇਆ ਕਹਿਣਾ ਚਾਹੀਦਾ। ਜੇ ਉਹ ਸਿੰਘਾਂ ਦੀ ਰਿਹਾਈ ਵਾਸਤੇ ਆ ਰਿਹਾ ਤੇ ਉਹਨੂੰ ਜਿਉਂ ਆਇਆ ਕਹਿਣਾ ਚਾਹੀਦਾ, ਤੇ ਜੇ ਵੱਧ ਕੇ ਆ ਰਿਹਾ ਫਿਰ ਉਹਦਾ ਜੋ ਹੱਲ ਕਰਨਾ ਸਾਡੇ ਪੁਰਖੇ ਜਿਹੜੇ ਜੋ ਸਾਡੇ ਵੱਡੇ ਦੱਸਣਗੇ, ਉਹ ਸਾਨੂੰ ਫਿਰ ਸ਼ੁਰੂ ਤੋਂ ਜਾਣਦੇ ਹੀ ਅਸੀਂ। ਬਿਲਕੁਲ, ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਜਿੱਥੇ ਖਾਲਸਾ ਜੀ ਦਲੇਰ ਕੌਰ ਨੇ ਕਿਹਾ ਗਾ ਕਿ ਜਦੋਂ ਧਾਮੀ ਸਾਹਿਬ ਇੱਥੇ ਆਏ ਨੇ ਤਾਂ ਉਹਨਾਂ ਦੇ ਨਾਲ ਬੈਠ ਕੇ ਵਿਚਾਰਾਂ ਕਰਨੀਆਂ ਚਾਹੀਦੀਆਂ ਸੀ, ਨਾ ਕਿ ਉਸ ਦੇ ਉੱਪਰ ਹਮਲਾ ਕਰਨਾ ਚਾਹੀਦਾ ਸੀ। ਤਾਂ ਇਹ ਸਵਾਲ ਆਖਰ ਖੜਾ ਤਾਂ ਹੁੰਦਾ ਰਹੂਗਾ ਜਦੋਂ ਤੱਕ ਮੋਰਚਾ ਚੱਲੂਗਾ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋਇਆ ਤੇ ਧਾਮੀ ਸਾਹਿਬ ਨੂੰ ਬੈਠ ਕੇ ਸਵਾਲ ਕੀਤੇ ਗਏ। ਜਿਹੜੇ ਲੋਕਾਂ ਦੇ ਵੱਲੋਂ ਹਮਲਾ ਕੀਤਾ ਗਿਆ ਉਹਨਾਂ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਲੈਤਾ ਜਾਊਗਾ, ਤੇ ਜਿਹੜੇ ਮੋਰਚੇ ਦੇ ਵਿੱਚੋਂ ਮਾਫੀ ਮੰਗੀ ਗਈ ਇੱਕ ਬਜ਼ੁਰਗ ਦੇ ਵੱਲੋਂ, ਉਸ ਦੇ ਨਾਲ ਵੀ ਕਿਤੇ ਨਾ ਕਿਤੇ ਜਾ ਕੇ ਗਿਲਾ ਰਹੂਗਾ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ ਸਾਹਮਣੇ, ਯੂਟੀ ਆ ਤੇ ਪਿੱਛੇ ਪੰਜਾਬ ਆ? ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ, ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਫਿਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ।
ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ, ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ। ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ। ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਕਿ ਸਾਨੂੰ ਕੀ ਮਾਰਦੀ ਆ? ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਰਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਅਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ। ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ, ਸਿਰਫ ਸਾਡੀਆਂ ਚੌਧਰਾਂ ਕਰਕੇ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ। ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਹਾਂ। ਅਸੀਂ ਜਦੋਂ ਮੁਗਲਾਂ ਦਾ ਰਾਜ ਸੀ ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਅਸੀਂ ਦੀਪ ਬਾਈ ਦੀ ਗੱਲ ਕਰੀਏ, ਦੀਪ ਸਿੱਧੂ ਦੀ ਗੱਲ ਕਰੀਏ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ। ਯਾਦ ਆਉਂਦੀ ਹੈ ਦੀਪ ਦੀ? ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਨੇ? ਅਸੀਂ ਸੰਭਾਲਣਾ। ਕਿਤੇ ਵੇਖਿਓ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਟ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ ਸਮੈਕ ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ ਫਿਰ ਕਿਉਂ ਵੇਚਦੇ ਆ? ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ। ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ। ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਪਰ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਸੀ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸੋ ਸ਼ਾਹ ਮੁਹੰਮਦ ਨੇ ਲਿਖਿਆ ਗਾ ਜੰਗਨਾਮੇ ਦੇ ਵਿੱਚ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਫੌਜਾਂ ਦੋਵੇਂ ਪਾਤਸ਼ਾਹੀ ਭਾਰੀਆਂ ਨੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸੋ ਅੱਜ ਅਸੀਂ ਫੇਰ ਇੱਕ ਬਾਰਡਰ ਤੇ ਖੜੇ ਹਾਂ। ਜਿਵੇਂ ਸਿੰਘੂ ਬਾਰਡਰ, ਟਿੱਕਰੀ ਬਾਰਡਰ ਕਵਰ ਕਰਿਆ, ਤਾਂ ਉਸੇ ਤਰ੍ਹਾਂ ਅੱਜ ਇੱਕ ਫੇਰ ਅਸੀਂ ਬਾਰਡਰ ਤੇ ਖੜੇ ਹਾਂ, ਮੋਹਾਲੀ ਚੰਡੀਗੜ੍ਹ ਬਾਰਡਰ ਤੇ। ਤਾਂ ਸਾਡੇ ਨਾਲ ਖਾਲਸਾ ਦਲੇਰ ਕੌਰ ਜੀ ਮੌਜੂਦ ਰਹਿਣਗੇ। ਪਹਿਲਾਂ ਅਸੀਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ? ਸਾਹਮਣੇ ਯੂਟੀ ਆ ਤੇ ਪਿੱਛੇ ਪੰਜਾਬ ਆ। ਖਾਲਸਾ ਜੀ, ਸ਼ੁਰੂ ਤੋਂ ਹੀ ਆਪਾਂ ਵੇਖਦੇ ਆ ਰਹੇ ਹਾਂ, ਜੇ ਕਿਰਸਾਨੀ ਸੰਘਰਸ਼ ਸੀ ਸਾਡਾ, ਉੱਥੇ ਵੀ ਸਾਡੀ ਏਕਤਾ ਕਰਕੇ ਸਾਨੂੰ ਇੰਨੀ ਵੱਡੀ ਜਿਹੜੀ ਜਿੱਤ ਸੀ ਉਹ ਹਾਸਲ ਹੋਈ ਆ। ਹੁਣ ਮੈਂ ਇਹ ਬੇਨਤੀ ਕਰਾਂਗੀ, ਇਹ ਜਿਹੜਾ ਸਾਡਾ ਮੋਰਚਾ ਹੈ, ਸਾਡਾ ਪੰਥਕ ਮੋਰਚਾ ਹੈ, ਜਿਨ੍ਹਾਂ ਨੇ ਸਾਡੀ ਖਾਤਰ
ਘਰ ਪਰਿਵਾਰਾਂ ਦੇ ਮੋਹ ਤਿਆਗ ਕੇ ਵੱਡੀਆਂ ਵੱਡੀਆਂ ਕੁਰਬਾਨੀਆਂ ਵੱਡੀਆਂ ਵੱਡੀਆਂ ਕਰਨੀਆਂ ਕੀਤੀਆਂ, ਉਹ ਆਪਣੀਆਂ ਜੇਲ੍ਹਾਂ ਵਿੱਚ ਸਜ਼ਾਵਾਂ ਪੂਰੀਆਂ ਵੀ ਕਰ ਚੁੱਕੇ ਆ। ਉਹਨਾਂ ਦੀਆਂ ਸਜ਼ਾਵਾਂ ਡਬਲ ਪੂਰੀਆਂ ਹੋ ਗਈਆਂ, ਪਰ ਅਜੇ ਤੱਕ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕੀ। ਹੁਣ ਜੇ ਸਾਡੇ ਵੱਡਿਆਂ ਨੇ ਪੁਰਖਿਆਂ ਨੇ ਇਕੱਠਿਆਂ ਹੋ ਕਰਕੇ ਇਹ ਸਾਰੇ ਮੋਰਚੇ ਨੂੰ ਉਲੀਕਿਆ, ਤੇ ਮੈਂ ਜਿੱਥੋਂ ਤੱਕ ਵੀ ਗੁਰੂ ਦੀਆਂ ਸੰਗਤਾਂ ਵਸਦੀਆਂ ਨੇ ਮੈਂ ਬੇਨਤੀ ਕਰਾਂ, ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ। ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਪਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ, ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਇੱਕ ਮੈਨੂੰ ਸ਼ਾਇਰ ਦੀਆਂ ਸਤਰਾਂ ਯਾਦ ਆ ਜਾਂਦੀਆਂ, ਉਹ ਕਹਿੰਦਾ ਕਿ ਜਦੋਂ ਜ਼ੁਲਮਾਂ ਦੀ ਅੱਤ ਹੁੰਦੀ ਹੈ ਨਾ ਫਿਰ ਖੰਡੇ ਨੂੰ ਖਾਲਸਾ ਹੱਥ ਪਾਉਂਦਾ। ਤੇ ਜਦੋਂ ਤੋਂ ਸਿੱਖੀ ਉਤਪੰਨ ਹੋਈ ਇਹ ਉਦੋਂ ਤੋਂ ਸਰਕਾਰ, ਚਾਹੇ ਬਾਬਰ ਸੀ ਉਹਦੀ ਅੱਖ 'ਚ ਵੀ ਰੜਕੇ, ਜ਼ਕਰੀਆ ਖਾਨ ਵਰਗੇ, ਅਰੰਗੇ ਵਰਗੇ, ਅਹਿਮਦ ਸ਼ਾਹ ਅਬਦਾਲੀ ਵਰਗੇ, ਸਮੇਂ ਤੋਂ ਸਿੱਖੀ ਨੂੰ ਢਾਹ ਲਾਉਣ ਵਾਸਤੇ ਸਰਕਾਰਾਂ ਨੇ ਬਹੁਤ ਚਾਲਾਂ ਚੱਲੀਆਂ। ਪਰ ਜਿਹੜਾ ਹੁਣ ਇਹ ਸਾਡਾ ਕਿਸਾਨੀ ਸੰਘਰਸ਼ ਮੋਰਚਾ ਸੀ, ਉੱਥੇ ਵੀ ਸਾਡੀ ਏਕਤਾ ਕਰਕੇ ਅਸੀਂ ਇੰਨੀ ਵੱਡੀ ਜਿੱਤ ਹਾਸਲ ਕੀਤੀ ਆ। ਤੇ ਮੈਂ ਜਿੱਥੋਂ ਤੱਕ ਵੀ ਸੰਗਤਾਂ ਵੱਸਦੀਆਂ, ਜਿਵੇਂ ਉਸ ਸੰਘਰਸ਼ ਦੇ ਅੰਦਰ ਅਸੀਂ ਹਮਾ ਕੇ ਪਹੁੰਚੇ ਸੀ, ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਜਿੱਦਣ ਅਸੀਂ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਇਕੱਠੇ ਹੋ ਗਏ, ਇਹ ਮੋਰਚਾ ਜਿਹੜਾ ਸਾਨੂੰ ਫਤਿਹ ਕਰਨ ਦੇ ਵਿੱਚ ਵੀ ਮੈਨੂੰ ਲੱਗਦਾ ਕੋਈ ਜ਼ਿਆਦੀਆਂ ਕਠਿਨਾਈਆਂ ਜਿਹੜੀਆਂ ਉਹ ਨਹੀਂ ਆਉਣਗੀਆਂ। ਉਸ ਜਿਵੇਂ ਮੋਰਚੇ ਦੇ ਅੰਦਰ ਜਿਹੜੇ ਮੀਡੀਆ ਵਾਲੇ ਵੀਰ ਸੀ ਉਹਨਾਂ ਸਾਰਿਆਂ ਨੇ ਮੈਂ ਤੁਹਾਡਾ ਉਦੋਂ ਵੀ ਧੰਨਵਾਦ ਕੀਤਾ, ਮੈਂ ਹੁਣ ਵੀ ਕਰਦੀ ਹਾਂ ਕਿ ਤੁਸੀਂ ਜਿਹੜੀ ਇਹ ਮੋਰਚੇ ਦੀ ਸੱਚਾਈ ਆ ਉਹਨੂੰ ਵਿਖਾ ਰਹੇ ਹੋ। ਤੇ ਅੱਗੇ ਵੀ ਮੈਂ ਵੀਰਾਂ ਨੂੰ ਬੇਨਤੀ ਕਰਾਂ ਜਿਹੜੇ ਮੀਡੀਆ ਵਾਲੇ ਨੇ ਇਹ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚੇ, ਕਿਉਂਕਿ ਸਰਕਾਰ ਨੇ ਹਰ ਤਰਫ ਤੋਂ ਇਸ ਮੋਰਚੇ ਨੂੰ ਫਲਾਪ ਕਰਨ ਦੀਆਂ ਚਾਲਾਂ ਚੱਲਣੀਆਂ। ਜੇ ਅਸੀਂ ਖਾਲਸਾ ਜੀ ਗੱਲ ਕਰੀਏ, ਜਿਵੇਂ ਤੁਸੀਂ ਕਾਫੀ ਸਟੇਜਾਂ ਦੇਖਦੇ ਹੋ, ਕਾਫੀ ਲੋਕਾਂ ਨੂੰ ਮਿਲਦੇ ਹੋ, ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ, ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ, ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਮੈਂ ਵੀਰ ਜੀ ਤੁਹਾਨੂੰ ਦੱਸਿਆ ਸੀ ਨਾ ਕਿ ਸਾਨੂੰ ਕੀ ਮਾਰਦੀ ਆ, ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਅਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ, ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ ਸਿਰਫ ਸਾਡੀਆਂ ਚੌਧਰਾਂ ਕਰਕੇ। ਮੈਨੂੰ ਜਿੱਥੋਂ ਤੱਕ ਲੱਗਦਾ, ਜਿੱਥੋਂ ਤੱਕ ਅੱਜ ਆਪਾਂ ਵਿਚਰੇ ਆ, ਈਵਨ ਇੱਥੋਂ ਤੱਕ ਵੀਰ ਜੀ ਪਿਛਲੇ ਜਿਹੇ ਦਿਨੀ ਮੈਂ ਬਿਆਨ ਦਿੱਤਾ ਸੀ, ਹਰੇਕ ਗੁਰੂ ਘਰ ਜਿੱਥੇ ਸਟੇਜ ਤੇ ਜਾਂਦੇ ਆ ਕੋਸ਼ਿਸ਼ ਕਰੀਦੀ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੀ ਕੌਮ ਨੂੰ ਜਿਹੜਾ ਵਾ ਜੋ ਗੁਰੂ ਨਾਨਕ ਦਾ ਸਿਧਾਂਤ ਆ ਉਹਦੇ ਲਈ ਤੇ ਤੁਰਨ ਵਾਸਤੇ ਪ੍ਰੇਰਨਾ ਕਰੀਏ ਕਿ ਜਿੰਨੀ ਕੁ ਮਹਾਰਾਜ ਨੇ ਮੱਤ ਬਖਸ਼ੀ ਆ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ, ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਤੀਆਂ ਹੈ ਕੀ ਆ ਜੀ, ਇਹ ਕੋਈ ਇਤਿਹਾਸ ਤਾਂ ਨਹੀਂ ਨਾ ਕੋਈ ਸਾਡਾ ਸੱਭਿਆਚਾਰਕ ਮੇਲਾ। ਇਹ ਤੁਸੀਂ ਸੁਣ ਕੇ ਦੇਖਿਓ, ਸੰਤ ਗਿਆਨੀ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਚਾਹੇ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਸਪੀਚਾਂ ਸੁਣ ਲਿਓ। ਕਹਿੰਦੇ ਜਿਹੜਾ ਧੀ ਸ਼ਬਦ ਆ ਨਾ, ਇਹ ਮਾਲਵੇ ਇਲਾਕੇ ਦੇ ਲੋਕ ਧੀ ਨੂੰ ਧੀ ਕਹਿੰਦੇ ਆ। ਤੇ ਮੈਂ ਸਟੇਜ ਤੇ ਇਹੋ ਜ਼ਿਕਰ ਕੀਤਾ ਸੀਗਾ ਕਿ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਆ, ਇਹ ਸਾਡਾ ਸੱਭਿਆਚਾਰ ਦਾ ਦਿਨ ਆ। ਤੇ ਇਹ ਸਮਾਂ ਜਿਹੜਾ ਪਿਛਲਾ ਸੀ ਉਦੋਂ ਕੀ ਕਰਦੇ ਸੀ, ਜਦੋਂ ਮੁਗਲਾਂ ਦਾ ਰਾਜ ਸੀ, ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਤੇ ਬਹੁਤ ਵਿਵਾਦ ਹੋਇਆ ਸੀ ਇਸ ਚੀਜ਼ ਨੂੰ ਲੈ ਕੇ, ਬਹੁਤ ਕੁਝ ਫੇਸ ਵੀ ਕੀਤਾ। ਤੇ ਹੋਰ ਫਿਰ ਮੈਂ ਕੀ ਸੁਣਿਆ ਸੰਗਤਾਂ ਦੇ ਕੋਲੋਂ, ਕਿਉਂਕਿ ਮੈਂ ਆਪਣੇ ਨਗਰ ਦੀ ਹੋਈ ਗੱਲ ਦੱਸ ਰਹੀ ਹਾਂ, ਸਾਡੇ ਨਗਰ 'ਚ ਹੀ ਹੋਇਆ ਜਦੋਂ ਮੈਂ ਸਟੇਜ ਤੇ ਗੱਲ ਕੀਤੀ, ਕਿਉਂਕਿ ਪ੍ਰਚਾਰਕ ਆ, ਅਸੀਂ ਨਹੀਂ ਵੇਖਣਾ ਸਾਡੇ ਨਗਰ ਵਾਲਿਆਂ ਨੂੰ ਚੁੱਭਦੀ ਤੇ ਮੈਂ ਗੱਲ ਨੂੰ ਰੋਕਣਾ ਕਿ ਜਾਂ ਮੈਂ ਹੋਰ ਪਾਸੇ ਕਹਿੰਦੀ ਹਾਂ ਤੇ ਮੈਂ ਇੱਥੇ ਕਹਿਣਾ ਨਹੀਂ। ਗੱਲ ਕੀ ਹੁੰਦੀ ਹੈ ਕਿ ਹੋਰ ਜਿਹੜੇ ਬਾਹਰ ਤੋਂ ਜਥੇ ਆਉਂਦੇ, ਮੈਂ ਨਾਮ ਨਹੀਂ ਲੈਣਾ ਚਾਹੁੰਦੀ, ਕਿਉਂਕਿ ਕਹਿੰਦੇ ਆ ਕਿ ਜਦੋਂ ਆਪਾਂ ਸਿੱਖਾਂ ਦੀ ਗੱਲ ਕਰਦੇ ਆ ਨਾ, ਕੋਈ ਨਾਮ ਦੇ ਅਸੀਂ ਰਹਿ ਗਏ, ਕਿਉਂਕਿ ਸਿੱਖੀ ਹੈ ਨਾ ਜਿਹੜੀ, ਇਹ ਤੇ ਮੈਨੂੰ ਲੱਗਦਾ ਚੱਲਣਾ ਬਹੁਤ ਔਖਾ, ਕਿਉਂਕਿ ਵਾਲੋਂ ਨਿੱਕੀ ਤੇ ਖੰਡਿਓ ਤਿੱਖੀ। ਸਮੇਂ ਨਾਲ ਸਤਿਗੁਰੂ ਜੀ ਪਰਖ ਦਾ ਪਰਚਾ ਪਾਉਂਦੇ।
ਕਿਉਂਕਿ ਸਮਾਗਮ ਤੇ ਹੁੰਦੇ ਹੀ ਰਹਿੰਦੇ ਆ, ਜਦਾਂ ਕਿਹੜਾ ਸਾਡਾ ਕੱਲਿਆਂ ਦਾ, ਬਹੁਤ ਜਥੇ ਆਉਂਦੇ ਨੇ, ਹੋਰ ਜਥੇ ਆਏ ਤੇ ਉਹ ਪਿੰਡ ਵਾਲਿਆਂ ਨੇ ਜਿਹੜੇ ਸਾਡੇ ਵਿਰੋਧੀ ਸੀ ਉਹਨਾਂ ਨੇ ਉਹਨਾਂ ਨਾਲ ਮਸਲਾ ਡਿਸਕਸ ਕੀਤਾ ਤੀਆਂ ਦਾ, ਤੇ ਇੱਥੋਂ ਤੱਕ ਕਿ ਸਾਡੇ ਜਥੇ ਕਹਿ ਰਹੇ ਆ ਕਿ ਜੀ ਹਾਂਜੀ ਉਹ ਸੱਭਿਆਚਾਰਕ ਮੇਲਾ। ਹੁਣ ਤੁਸੀਂ ਵੇਖੋ ਸਾਡੇ ਵਿਚਾਰ ਨਹੀਂ ਆਪਸ ਦੇ ਵਿੱਚ ਰਲਦੇ ਤੇ ਸਾਡੀ ਏਕਤਾ ਕਿਵੇਂ ਹੋ ਜੂ? ਤੁਸੀਂ ਏਕਤਾ ਦੀ ਗੱਲ ਕਰੀ ਆ, ਤੁਸੀਂ ਦੀਪ ਬਾਈ ਦੀ ਗੱਲ ਕਰੀ ਆ, ਦੀਪ ਸਿੱਧੂ ਦੀ ਗੱਲ ਕਰੀ ਆ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ, ਯਾਦ ਆਉਂਦੀ ਹੈ ਦੀਪ ਦੀ? ਕਿੰਨੀ ਕੁ ਯਾਦ ਆਉਂਦੀ ਹੈ? ਖਾਲਸਾ ਹੀ ਝੰਡੇ ਨੇ ਝੂਲ ਰਹੇ ਨੇ। ਵੀਰ ਜੀ ਦੇਖੋ, ਜਿੰਨਾ ਚਿਰ ਵੀਰ ਜੀ ਸਰੀਰਕ ਰੂਪ ਵਿੱਚ ਸਾਡੇ ਵਿੱਚ ਸੀ, ਉਸ ਬੰਦੇ ਨੂੰ ਕਿੰਨਾ ਜਲੀਲ ਕੀਤਾ ਗਿਆ ਸੋਸ਼ਲ ਮੀਡੀਆ ਤੇ, ਇੱਥੋਂ ਤੱਕ ਆਪਣਿਆਂ ਨੇ ਵੀ ਉਹਨੂੰ ਬਹੁਤ ਭੰਡਿਆ, ਉਹਦਾ ਸਾਥ ਨਹੀਂ ਦਿੱਤਾ। ਜੇ ਮੈਂ ਕਹਿੰਦੀ ਉਹ ਸਰੀਰਕ ਰੂਪ ਵਿੱਚ ਅੱਜ ਸਾਡੇ ਵਿੱਚ ਮੌਜੂਦ ਹੁੰਦਾ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਆ ਨੌਜਵਾਨੀ ਦਾ ਇੱਕ ਪਾਸਾ ਪਲਟ ਜਾਣਾ ਸੀ। ਕਿਤੇ ਨਾ ਕਿਤੇ ਉਸ ਸਮੇਂ ਉਹਨੇ ਬਾਬਾ ਜਰਨੈਲ ਸਿੰਘ ਜੀ ਦੀ ਯਾਦ ਕਰਾ ਦਿੱਤੀ ਸੀ। ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਨੇ, ਅਸੀਂ ਸੰਭਾਲਣਾ। ਕਿਤੇ ਵੇਖਿਓ ਆ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਡ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਤੁਸੀਂ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀ ਆ, ਅੰਮ੍ਰਿਤਪਾਲ ਸਿੰਘ ਦੇ ਉੱਪਰ ਵੀ ਕਾਫੀ ਸਵਾਲ ਖੜੇ ਕਰਨ ਲੱਗ ਗਏ, ਆਪਦੇ ਹੀ ਜਿਹੜੇ ਸੀਗੇ ਉਹਨਾਂ ਨੇ ਸਵਾਲ ਖੜੇ ਕਰੇ ਨੇ। ਤੇ ਜਿਹੜਾ ਤੁਸੀਂ ਲਾਇਸੈਂਸੀ ਹਥਿਆਰ ਦੀ ਗੱਲ ਕਰੀ ਆ ਜਾਂ ਜਿਹੜੇ ਉਹਦੇ ਸਿਕਿਉਰਿਟੀ ਵਾਲਿਆਂ ਦੀ ਗੱਲ ਕਰੀ ਆ, ਪਿਛਲੇ ਦਿਨੀ ਵਰਿੰਦਰ ਸਿੰਘ ਜੌਹਲ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ। ਉਹੀ ਤੇ ਵੀਰ ਜੀ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਕੀ ਹੈ ਸਰਕਾਰ ਨੂੰ? ਉਹ ਤਾਂ ਖਤਰਾ ਹੀ ਹੈ ਨਾ ਕਿ ਅੰਮ੍ਰਿਤਪਾਲ ਸਿੰਘ ਕਿਤੇ ਸਿੱਖੀ ਦਾ ਪ੍ਰਚਾਰ ਕਰਕੇ ਅੱਜ ਜਿੰਨਾ ਜੂਥ ਆ ਇਹ ਸਰਕਾਰ ਦੇ ਖਿਲਾਫ ਬਗਾਵਤ ਕਰਨ ਨੂੰ ਖੜਾ ਨਾ ਹੋ ਜਾਵੇ। ਇਹੀ ਡਰ ਕਹਿ ਸਕਦੇ ਆ, ਫਿਰ ਤੇ ਔਰਤਾਂ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਕਿਉਂਕਿ ਲਾਇਸੈਂਸੀ ਹਥਿਆਰ ਰੱਖਣ ਦਾ ਤੇ ਹਰ ਕਿਸੇ ਨੂੰ ਹੱਕ ਆ, ਇਹ ਤਾਂ ਸਿਸਟਮ ਦੇ ਉਲਟ ਨਹੀਂ ਨਾ ਜੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਸਿੱਖੀ ਦੀ ਗੱਲ ਤੁਸੀਂ ਵੀ ਕਰਦੇ ਹੋ, ਫਿਰ ਅੰਮ੍ਰਿਤਪਾਲ ਤੋਂ ਇੰਨਾ ਖਤਰਾ ਕਿਉਂ? ਤੁਹਾਡੇ ਤੋਂ ਕਿਉਂ ਨਹੀਂ ਸਰਕਾਰ ਨੂੰ? ਵੇਖੋ ਵੀਰ ਜੀ, ਮੈਂ ਤੁਹਾਨੂੰ ਦੱਸਦੀ ਆ, ਉਹ ਵੀਰ ਆ ਜਿਹੜਾ ਉਹਦੇ ਤੇ ਮਹਾਰਾਜ ਨੇ ਐਡੀ ਕਿਰਪਾ ਕੀਤੀ ਆ ਕਿ ਇੱਕ ਕਹਿ ਸਕਦੇ ਆ ਕਿ ਗੁਰੂ ਸਾਹਿਬ ਸ਼ੁਰੂ ਤੋਂ ਇਹ ਰੂਹਾਂ ਜਿਹੜੀਆਂ ਉਹ ਚੱਲੀਆਂ ਆਈਆਂ ਨੇ। ਖਤਰੇ ਦੀ ਗੱਲ ਕਰਦੇ ਆ, ਸਾਡਾ ਇੱਕ ਜਥਾ ਹੈ, ਅਸੀਂ ਸਟੇਜਾਂ ਤੇ ਵਿਚਰ ਕੇ ਪ੍ਰਚਾਰ ਕਰਦੇ, ਉਹ ਸਿੱਧਾ ਸਿਸਟਮ ਨਾਲ ਟੱਕਰ ਲੈ ਰਿਹਾ। ਚਲੋ ਅਸੀਂ ਵੀ ਸਟੇਜਾਂ ਤੇ ਖਲੋ ਕੇ ਸੰਗਤ ਨੂੰ ਕਹਿੰਦੇ ਆ, ਹਲੂਣਾ ਦਿੰਦੇ ਆ ਕਿ ਭਾਈ ਸਾਨੂੰ ਲੋੜ ਹੈ ਏਕਤਾ ਕਰਨ ਦੀ, ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਇਕਜੁੱਟ ਹੋ ਕੇ ਅਸੀਂ ਆਵਾਜ਼ ਉਠਾਈਏ। ਪਰ ਕਿਤੇ ਨਾ ਕਿਤੇ ਸਰਕਾਰ ਦੀ ਅੱਖ 'ਚ ਜਿਹੜਾ ਰੜਕਦਾ। ਅੰਮ੍ਰਿਤਪਾਲ ਸਿੰਘ ਵੀ ਸੰਤਾਂ ਦੀ ਗੱਲ ਕਰਦਾ, ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ, ਤੁਸੀਂ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਹੋ, ਫਿਰ ਫਰਕ ਕਿੱਥੇ ਹੈ? ਦੱਸ ਦੋ ਨਾ ਕਿ ਸਮੇਂ ਦੇ ਉਹ ਤਰੀਕਾਂ ਤੋਂ ਮੈਂ ਨਹੀਂ ਵੀਰ ਜੀ, ਮੈਂ ਉਹੀ ਤੁਹਾਨੂੰ ਦੱਸ ਕੇ ਹਟੀ ਆ ਨਾ, ਮੇਰਾ ਜੋ ਮੈਂ ਤੁਹਾਨੂੰ ਕਿਹਾ, ਅਸੀਂ ਹੈ ਕਿ ਜਥੇ ਦੇ ਰੂਪ ਦੇ ਵਿੱਚ, ਠੀਕ ਆ, ਕੀ ਪਤਾ ਮੈਂ ਵੀ ਰੜਕਦੀ ਹੋਵਾਂ। ਤੁਸੀਂ ਮੇਰੇ ਤੇ FRIਆਂ ਕੀਤੀਆਂ, ਉਹ ਮੈਂ ਨਹੀਂ ਸੋਸ਼ਲ ਮੀਡੀਆ ਤੇ ਬਿਆਨ ਕਰਦੀ। ਇੱਕ ਜੇ ਹੁਣ ਇਦਾਂ ਹੀ ਆਪਾਂ ਇੱਕ ਦੂਜੇ ਨੂੰ ਜਦੋਂ ਸਵਾਲ ਕਰਦੇ ਆ, ਫਿਰ ਉਹੀ ਕਿਉਂ ਰੜਕਦਾ? ਬਸ ਸਾਡੀਆਂ ਇਹਨਾਂ ਗੱਲਾਂ ਕਰਕੇ ਹੀ ਉਹ ਸਰਕਾਰ ਦੀਆਂ ਨਜ਼ਰਾਂ 'ਚ ਚੜਿਆ ਹੋਇਆ ਕਿ ਅੰਮ੍ਰਿਤਪਾਲ ਕੋਲ ਐਸਾ ਕੀ ਹੈ। ਗੱਲ ਤੇ ਇਹ ਨਾ ਕਿ ਅਸੀਂ ਸ਼ੰਕਾ ਪੈਦਾ ਕਰ ਦਿੰਦੇ ਆ, ਤਰਕ ਪੈਦਾ ਕਰ ਦਿੰਦੇ ਕਿ ਉਹਦੇ ਕੋਲ ਕੀ ਚੀਜ਼ ਆ, ਉਹਦੇ ਕੋਲ ਕੀ ਚੀਜ਼ ਆ। ਸਾਡੇ ਸਾਰਿਆਂ ਸਾਹਮਣੇ ਸੋਸ਼ਲ ਮੀਡੀਆ ਤੇ ਆ ਕੀ ਕਹਿ ਰਿਹਾ, ਉਹਦੇ ਬੋਲਾਂ ਦੇ ਵਿੱਚ ਜਜ਼ਬਾ, ਕਹਿ ਸਕਦੇ ਆ ਕਿ ਜਿੱਦਾਂ ਨੌਜਵਾਨੀ ਆ ਜਿਹੜੀ ਉਹਨੂੰ ਤੋਰਨਾ ਆਇਆ ਨਾਲ, ਉਹਦੇ ਬੋਲ ਜਿਹੜੇ ਨੇ ਉਹਨਾਂ ਦੇ ਸੀਨੇ ਵਿੱਚ ਵੱਜੇ ਤੇ ਨੌਜਵਾਨੀ ਇਕੱਠੀ ਹੋ ਗਈ। ਤੇ ਬਸ ਇਹ ਚੀਜ਼ ਨਹੀਂ ਚੰਗੀ ਲੱਗਦੀ। ਉਹੀ ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ, ਸਮੈਕ, ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ, ਫਿਰ ਕਿਉਂ ਵੇਚਦੇ ਆ? ਤੁਸੀਂ ਦਾਰੂ ਦੀ ਗੱਲ ਕਰ ਲਈ, ਜੀਰਾ ਫੈਕਟਰੀ ਯਾਦ ਆ ਗਿਆ। ਜੀਰਾ ਫੈਕਟਰੀ ਪਿਛਲੇ ਦਿਨ ਸਰਕਾਰ ਨੇ ਬੰਦ ਕਰਤੀ ਹੈ, ਪਰ ਲੀਗਲ ਤੌਰ ਤੇ ਉਹਦਾ ਜਿਹੜਾ ਕੇਸ ਉਹ ਚੱਲ ਰਿਹਾ ਹੈਗਾ। ਦੇਖੋ ਜੀ, ਉਹ ਦੇਖੋ ਜਿਹੜਾ ਆਪਾਂ ਨੂੰ ਜੋ ਸਰਕਾਰੀ ਆ, ਇੱਕ ਪਾਸੇ ਤਾਂ ਭਗਵੰਤ ਮਾਨ ਨੇ ਬਿਆਨ ਦੇ ਦਿੱਤਾ ਕਿ ਜੀ ਹਾਂ ਜੀ ਉਹ ਬੰਦ ਹੋ ਗਈ ਆ। ਦੂਜੇ ਪਾਸੇ ਜਿੱਥੋਂ ਤੱਕ ਮੈਂ ਸੁਣਨ ਵਿੱਚ ਮੇਰੇ ਆਇਆ ਕਿ ਉਹਨਾਂ ਨੇ ਉਲਟਾ ਭਗਵੰਤ ਮਾਨ ਤੇ ਕੇਸ ਕਰ ਦਿੱਤਾ। ਇਹ ਉਹਨਾਂ ਦੀ ਰਲ ਕੇ ਅਸੀਂ ਤਾਂ ਕਹਾਂਗੇ ਵੀ ਸਾਡੇ ਪੰਜਾਬ ਦੇ ਪਾਣੀਆਂ ਨੂੰ ਗੰਦਲਾ ਨਾ ਕੀਤਾ ਜਾਵੇ। ਆਪਾਂ ਤੇ ਲੋਕ ਆ ਹੁਣ ਇਹ ਜਿਨ੍ਹਾਂ ਦੇ ਜਿਹੜੇ ਵੱਡੇ ਵੱਡੇ ਬਿਆਨ ਦਿੰਦੇ ਸੀ, ਸੌਹਾਂ ਚੱਕਦੇ ਸੀ ਹੱਥ ਵਿੱਚ ਗੁਟਕਾ ਸਾਹਿਬ ਲੈ ਕੇ, ਇਹ ਉਹਨਾਂ ਦਾ ਸਵਾਲ ਹੈ, ਉਹਨਾਂ ਨੂੰ ਕੀਤਾ ਜਾਵੇ। ਪਾਣੀਆਂ ਦੀ ਗੱਲ ਕਰੀਏ, ਸੰਤਾਂ ਦੀ ਗੱਲ ਕਰਦੇ ਹੋ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ 1982 ਦੇ ਵਿੱਚ ਇੱਕ ਪਾਣੀਆਂ ਦਾ ਮੋਰਚਾ ਲੱਗਿਆ ਸੀ, ਜਿਹੜਾ ਕਿ ਸਿਰੇ ਨਹੀਂ ਚੜਿਆ। ਪਾਣੀ ਆ ਜਿਹੜੇ ਉਹ ਫੇਰ ਸਾਡੇ ਤੋਂ ਖੋਹੇ ਗਏ ਨੇ, ਫੇਰ ਆਪਦੇ ਹੀ ਗਦਾਰ ਹੋ ਗਏ ਨੇ ਕਿਤੇ ਕਹਿੰਦੇ ਜਾ ਕੇ। ਵੀਰ ਜੀ, ਆਪਾਂ ਅੱਜ ਇੱਥੇ ਕਿਉਂ ਇਕੱਠੇ ਹੋਏ ਆ? ਜੇ ਸਾਡਿਆਂ ਨੇ ਸਾਨੂੰ ਮਾਰਾਂ ਮਾਰੀਆਂ ਤੇ ਅੱਜ ਤਾਂ ਹੀ ਆਪਾਂ ਇਹ ਕਹਿ ਰਹੇ ਕਿ ਭਾਈ ਇਹ ਪੰਥ ਦਾ ਹੋਕਾ, ਇਕੱਠੇ ਹੋਵੋ।
ਇਹ ਕੱਲਾ ਹੁਣ ਮੈਂ ਉੱਥੇ ਸਟੇਜ ਤੇ ਵੀ ਕਿਹਾ ਕਿ ਜਥੇਦਾਰਾਂ ਦਾ ਨਹੀਂ, ਇਹ ਸਾਡਾ ਵੀ ਹੈ। ਹੁਣ ਜੇ ਇਸ ਮੋਰਚੇ ਅੰਦਰ ਸਾਡੇ ਬਜ਼ੁਰਗ ਨੇ, ਠੀਕ ਹੈ, ਉਹ ਸਟੇਜਾਂ ਤੋਂ ਬਿਆਨ ਦੇ ਰਹੇ ਆ, ਸਾਡੀ ਏਕਤਾ ਦੀ ਗੱਲ ਕਰ ਰਹੇ ਆ, ਸਾਨੂੰ ਇੱਥੇ ਆਉਣ ਵਾਸਤੇ ਕਹਿ ਰਹੇ ਕਿ ਜਿਵੇਂ ਅਸੀਂ ਦਿੱਲੀ ਜੁੜ ਕੇ ਬੈਠੇ ਸੀ ਇੱਥੇ ਜੁੜ ਕੇ ਬੈਠੀਏ, ਤੇ ਫਿਰ ਸਾਡਾ ਤਾਂ ਮੈਂ ਕਹਿੰਦੀ ਇਹੀ ਫਰਜ਼ ਬਣੂਗਾ ਹੁਣ ਮੈਂ ਅਲੱਗ ਬਿਆਨ ਦੇਈ ਜਾਵਾਂ, ਉਹ ਅਲੱਗ ਬਿਆਨ ਦੇਈ ਜਾਣ, ਬਸ ਫਿਰ ਇਹਨਾਂ ਕਰਕੇ ਤੇ ਸਾਡੇ ਮੋਰਚੇ ਫਲੋਪ ਹੋਈ ਜਾਂਦੇ ਆ। ਮੈਂ ਇੱਥੇ ਇਹ ਬੇਨਤੀ ਕਰੂੰਗੀ ਹੋਰ ਵਿਚਾਰਾ ਨਾ ਕਰਨ ਤੋਂ ਕਿ ਜਿਹੜੇ ਇਸ ਸੰਘਰਸ਼ ਦੇ ਹੋਰ ਜਿਹੜੇ ਸਵਾਲ ਨੇ ਉਹ ਸਾਡੇ ਜਿਹੜੇ ਸਿੰਘ ਸਾਹਿਬ ਨੇ, ਮੈਂ ਵੀਰ ਜੀ ਜਗਤਾਰ ਸਿੰਘ ਜੀ ਹਵਾਰਾ ਉਹਨਾਂ ਦੇ ਪਿਤਾ ਜੀ ਦੇ ਨਾਲ ਮਿਲਾਪ ਕਰਕੇ ਆਈ ਹਾਂ, ਉਹਨਾਂ ਨੇ ਬਹੁਤ ਕੁਝ ਜਿਹੜਾ ਸਟੇਜ ਤੇ ਸਾਨੂੰ ਦੱਸਿਆ ਤੇ ਮੈਨੂੰ ਲੱਗਦਾ ਇਦਾਂ ਹੀ ਦੱਸਦੇ ਰਹਿਣਗੇ, ਜੋ ਸਾਨੂੰ ਉਹ ਕਹਿਣਗੇ ਅਸੀਂ ਵੀ ਉਵੇਂ ਚੱਲਦੇ ਜਾਵਾਂਗੇ, ਆਪਣਾ ਕੌਮੀ ਫਰਜ਼ ਸਮਝਦੇ ਹੋਇਆ। ਲਾਸਟ ਦੇ ਵਿੱਚ ਸਵਾਲ ਪੁੱਛਾਂਗਾ, ਜਦੋਂ 6 ਜੂਨ ਆਉਂਦੀ ਆ ਦਰਬਾਰ ਸਾਹਿਬ ਤੇ ਮਨਾਇਆ ਜਾਂਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਅਨੇਕਾਂ ਉੱਥੇ ਸ਼ਹੀਦੀਆਂ ਹੋਈਆਂ 6 ਜੂਨ ਨੂੰ, ਪਰ ਉੱਥੇ ਆਮੋ ਸਾਹਮਣੇ ਹੋ ਜਾਂਦੇ ਨੇ ਸਿੱਖ ਇੱਕ ਦੂਸਰੇ ਦੇ, ਤੁਸੀਂ ਵੀ ਦੇਖਿਆ ਹੋਣਾ ਮੀਡੀਆ ਦੇ ਉੱਪਰ ਕਾਫੀ ਖਬਰਾਂ ਫੈਲਦੀਆਂ। ਮੈਂ ਇਸ ਚੀਜ਼ ਦਾ ਜਵਾਬ ਦੇਣੀ ਆ, ਆਮੋ ਸਾਹਮਣੇ ਸਿੱਖ ਹੋ ਜਾਂਦੇ, ਸਿੱਖ ਦਾ ਨਾਮ ਆਇਆ ਨਾ, ਮੈਂ ਕਹਿੰਦੀ ਉਹ ਸਿੱਖ ਹੀ ਨਹੀਂ ਜਿਹੜਾ ਇੱਕ ਦੂਜੇ ਦੇ ਨਾਲ ਭਿੜਦਾ ਭਾਈ ਦੇ ਨਾਲ। ਮੈਨੂੰ ਵੀਰ ਸਿੰਘ ਨੌਰੰਗਾਬਾਦ ਵਾਲੇ ਮਹਾਂਪੁਰਖਾਂ ਦੀ ਯਾਦ ਆ ਜਾਂਦੀ ਆ, ਉਹਨਾਂ ਨੇ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਇਸ ਕਰਕੇ ਦੇ ਦਿੱਤੀ, ਕਹਿੰਦੇ ਮੈਂ ਇਹ ਨਹੀਂ ਸੁਣਨਾ ਚਾਹੁੰਦਾ ਕਿ ਵੀਰ ਸਿੰਘ ਨੌਰੰਗਾਬਾਦ ਵਾਲੇ ਨੇ ਸਿੱਖਾਂ ਨਾਲ ਸਿੱਖ ਲੜਾ ਕੇ ਮਰਵਾ ਦਿੱਤੇ, ਕਿਉਂਕਿ ਸਿੱਖਾਂ ਨੇ ਤਾਂ ਹਕੂਮਤ ਦੇ ਨਾਲ, ਹੁਣ ਗੱਲ ਤੇ ਸਿੱਖ ਨਾਮ ਸਿੱਖਾਂ ਦਾ ਆ ਜਾਂਦਾ ਹੈ, ਪਰ ਜਿਹੜੇ ਗਦਾਰ ਸੀ ਵਿੱਚ ਉਹਨਾਂ ਨੇ ਜਦੋਂ ਸਿਸਟਮ ਦੇ ਨਾਲ ਸੁਲ੍ਹਾ ਕਰਕੇ ਤੇ ਸਾਨੂੰ ਨੁਕਸਾਨ ਪਹੁੰਚਾਉਣਾ ਚਾਹਿਆ ਸੀ, ਪਰ ਉਸ ਸਮੇਂ ਮਹਾਂਪੁਰਖਾਂ ਨੇ ਸਟੈਂਡ ਲਿਆ ਸੀ, ਉਹਨਾਂ ਨੇ ਵੀ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਦਿੱਤੀ ਆ। ਹੁਣ ਤੁਸੀਂ ਕਿਹੜੀ ਗੱਲ ਕਰ ਰਹੇ ਸੀ, ਮੈਨੂੰ ਵਿਸਰ ਗਈ। ਧਾਮੀ ਸਾਹਿਬ ਵਾਲੀ ਗੱਲ ਕਰ ਰਹੇ ਸੀ, ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ, ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ, ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਮੈਨੂੰ ਲੱਗਦਾ ਜਿੱਥੋਂ ਤੱਕ ਮੈਂ ਧਾਮੀ ਸਾਹਿਬ ਨੂੰ ਜਾਣਿਆ, ਮੇਰੀ ਨਜ਼ਰ ਦੇ ਵਿੱਚ ਤਾਂ ਹਾਲੇ ਤੱਕ ਉਹ ਬੇਦਾਗ ਨੇ, ਠੀਕ ਹੈ ਜੀ। ਬਾਕੀ ਜੇ ਆਪਾਂ ਉਹਨਾਂ ਕੋਲੋਂ ਗੱਲ ਕੋਈ ਪੁੱਛਣੀ ਆ, ਇੱਕ ਤਰੀਕਾ ਹੁੰਦਾ ਵੀਰ ਜੀ। ਹੁਣ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਅਸੀਂ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਅਸੀਂ ਪੂਰੇ ਹੀ ਨਹੀਂ, ਜੇ ਅਸੀਂ ਪੂਰੇ ਹੋਵਾਂਗੇ ਉਦੋਂ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਇੱਦਾਂ ਇੱਕ ਦੂਜੇ ਦੇ ਬਦਖੋਈਆਂ ਕਰਾਂਗੇ, ਇੱਕ ਦੂਜੇ ਦੇ ਉੱਪਰ ਇਲਜ਼ਾਮ ਲਗਾ ਕੇ ਸਾਨੂੰ ਸਫਲਤਾ ਮਿਲ ਜੂ। ਹੁਣ ਕੀ ਹੋਇਆ ਉਦੋਂ ਧਾਮੀ ਸਾਹਿਬ ਤੇ ਅਟੈਕ ਕੀਤਾ ਗਿਆ, ਉਹਨਾਂ ਦੀ ਗੱਡੀ ਨੂੰ ਰੋਕਿਆ ਗਿਆ, ਇਹ ਕੋਈ ਤਰੀਕਾ ਸੀ? ਤੁਸੀਂ ਜਵਾਬ ਦਿਓ। ਜਿੰਨੇ ਲੋਕ ਨੇ, ਚਲੋ ਆਪਾਂ ਇਹਨੂੰ ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਹਵਾਰਾ ਨੇ ਜੇਲ੍ਹ ਦੇ ਵਿੱਚੋਂ ਕਹਿ ਦਿੱਤਾ ਸਾਡੇ ਵੱਡੇ ਆ, ਉਹਨਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਜੀ। ਜਦ ਉਹਨਾਂ ਨੇ ਕਹਿ ਦਿੱਤਾ ਕਿ ਇਸ ਜੋ ਕੁਝ ਹੋਇਆ ਗਲਤ ਹੋਇਆ, ਮੈਨੂੰ ਲੱਗਦਾ ਫਿਰ ਮੇਰੇ ਕਹਿਣ ਨਾਲ ਉਹ ਚੀਜ਼ ਜਦ ਠੀਕ ਨਹੀਂ ਹੋ ਸਕਦੀ, ਗਲਤ ਤੇ ਗਲਤ ਹੀ ਰਹਿਣਾ। ਇਸ ਚੀਜ਼ ਤੇ ਬੜੇ ਮੇਰੇ ਖਿਲਾਫ ਵੀ ਹੋਣਗੇ ਕਿ ਇਹਨਾਂ ਨੇ ਕਿਹਾ ਕਿ ਜੀ ਧਾਮੀ ਸਾਹਿਬ ਤੇ ਜੋ ਅਟੈਕ ਹੋਇਆ ਗਲਤ ਹੋਇਆ ਜੀ, ਨਹੀਂ ਕਰਨਾ ਚਾਹੀਦਾ। ਇਹ ਕੌਮ ਆ ਸਾਡੀ, ਇਹ ਕੌਮੀ ਇਨਸਾਫ ਮੋਰਚਾ ਜਦ ਇਹਦਾ ਨਾਮ ਹੀ ਆ ਗਿਆ, ਫਿਰ ਮੈਂ ਕਹਿੰਦੀ ਇੱਥੇ ਕੋਈ ਵੀ ਚੱਲ ਕੇ ਆਵੇ ਉਹਨੂੰ ਜੀ ਆਇਆਂ ਕਹਿਣਾ ਚਾਹੀਦਾ। ਜੇ ਉਹ ਸਿੰਘਾਂ ਦੀ ਰਿਹਾਈ ਵਾਸਤੇ ਆ ਰਿਹਾ ਤੇ ਉਹਨੂੰ ਜੀ ਆਇਆਂ ਕਹਿਣਾ ਚਾਹੀਦਾ, ਤੇ ਜੇ ਵੱਧ ਕੇ ਆ ਰਿਹਾ ਫਿਰ ਉਹਦਾ ਜੋ ਹੱਲ ਕਰਨਾ ਸਾਡੇ ਪੁਰਖੇ ਜਿਹੜੇ ਜੋ ਸਾਡੇ ਵੱਡੇ ਦੱਸਣਗੇ, ਉਹ ਸਾਨੂੰ ਫਿਰ ਸ਼ੁਰੂ ਤੋਂ ਜਾਣਦੇ ਹੀ ਅਸੀਂ। ਬਿਲਕੁਲ, ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਜਿੱਥੇ ਖਾਲਸਾ ਜੀ ਦਲੇਰ ਕੌਰ ਨੇ ਕਿਹਾ ਗਾ ਕਿ ਜਦੋਂ ਧਾਮੀ ਸਾਹਿਬ ਇੱਥੇ ਆਏ ਨੇ ਤਾਂ ਉਹਨਾਂ ਦੇ ਨਾਲ ਬੈਠ ਕੇ ਵਿਚਾਰਾਂ ਕਰਨੀਆਂ ਚਾਹੀਦੀਆਂ ਸੀ, ਨਾ ਕਿ ਉਸ ਦੇ ਉੱਪਰ ਹਮਲਾ ਕਰਨਾ ਚਾਹੀਦਾ ਸੀ। ਤਾਂ ਇਹ ਸਵਾਲ ਆਖਰ ਖੜਾ ਤਾਂ ਹੁੰਦਾ ਰਹੂਗਾ ਜਦੋਂ ਤੱਕ ਮੋਰਚਾ ਚੱਲੂਗਾ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋਇਆ ਤੇ ਧਾਮੀ ਸਾਹਿਬ ਨੂੰ ਬੈਠ ਕੇ ਸਵਾਲ ਕੀਤੇ ਗਏ। ਜਿਹੜੇ ਲੋਕਾਂ ਦੇ ਵੱਲੋਂ ਹਮਲਾ ਕੀਤਾ ਗਿਆ ਉਹਨਾਂ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਲੈਤਾ ਜਾਊਗਾ, ਤੇ ਜਿਹੜੇ ਮੋਰਚੇ ਦੇ ਵਿੱਚੋਂ ਮਾਫੀ ਮੰਗੀ ਗਈ ਇੱਕ ਬਜ਼ੁਰਗ ਦੇ ਵੱਲੋਂ, ਉਸ ਦੇ ਨਾਲ ਵੀ ਕਿਤੇ ਨਾ ਕਿਤੇ ਜਾ ਕੇ ਗਿਲਾ ਰਹੂਗਾ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ ਸਾਹਮਣੇ, ਯੂਟੀ ਆ ਤੇ ਪਿੱਛੇ ਪੰਜਾਬ ਆ? ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ, ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਫਿਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ।
ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ। ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ। ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ ਕਿ ਸਾਨੂੰ ਕੀ ਮਾਰਦੀ ਆ, ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਰਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਅਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ। ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ, ਸਿਰਫ ਸਾਡੀਆਂ ਚੌਧਰਾਂ ਕਰਕੇ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ। ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਹਾਂ। ਅਸੀਂ ਜਦੋਂ ਮੁਗਲਾਂ ਦਾ ਰਾਜ ਸੀ ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਅਸੀਂ ਦੀਪ ਬਾਈ ਦੀ ਗੱਲ ਕਰੀਏ, ਦੀਪ ਸਿੱਧੂ ਦੀ ਗੱਲ ਕਰੀਏ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ। ਯਾਦ ਆਉਂਦੀ ਹੈ ਦੀਪ ਦੀ? ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਹਨੇ? ਅਸੀਂ ਸੰਭਾਲਣਾ। ਕਿਤੇ ਵੇਖਿਓ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਟ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ ਸਮੈਕ ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ ਫਿਰ ਕਿਉਂ ਵੇਚਦੇ ਆ? ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ। ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ। ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਪਰ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਸੀ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸੋ ਸ਼ਾਹ ਮੁਹੰਮਦ ਨੇ ਲਿਖਿਆ ਗਾ ਜੰਗਨਾਮੇ ਦੇ ਵਿੱਚ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਫੌਜਾਂ ਦੋਵੇਂ ਪਾਤਸ਼ਾਹੀ ਭਾਰੀਆਂ ਨੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸੋ ਅੱਜ ਅਸੀਂ ਫੇਰ ਇੱਕ ਬਾਰਡਰ ਤੇ ਖੜੇ ਹਾਂ। ਜਿਵੇਂ ਸਿੰਘੂ ਬਾਰਡਰ, ਟਿੱਕਰੀ ਬਾਰਡਰ ਕਵਰ ਕਰਿਆ, ਤਾਂ ਉਸੇ ਤਰ੍ਹਾਂ ਅੱਜ ਇੱਕ ਫੇਰ ਅਸੀਂ ਬਾਰਡਰ ਤੇ ਖੜੇ ਹਾਂ, ਮੋਹਾਲੀ ਚੰਡੀਗੜ੍ਹ ਬਾਰਡਰ ਤੇ। ਤਾਂ ਸਾਡੇ ਨਾਲ ਖਾਲਸਾ ਦਲੇਰ ਕੌਰ ਜੀ ਮੌਜੂਦ ਰਹਿਣਗੇ। ਪਹਿਲਾਂ ਅਸੀਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ? ਸਾਹਮਣੇ ਯੂਟੀ ਆ ਤੇ ਪਿੱਛੇ ਪੰਜਾਬ ਆ। ਖਾਲਸਾ ਜੀ, ਸ਼ੁਰੂ ਤੋਂ ਹੀ ਆਪਾਂ ਵੇਖਦੇ ਆ ਰਹੇ ਹਾਂ, ਜੇ ਕਿਰਸਾਨੀ ਸੰਘਰਸ਼ ਸੀ ਸਾਡਾ, ਉੱਥੇ ਵੀ ਸਾਡੀ ਏਕਤਾ ਕਰਕੇ ਸਾਨੂੰ ਇੰਨੀ ਵੱਡੀ ਜਿਹੜੀ ਜਿੱਤ ਸੀ ਉਹ ਹਾਸਲ ਹੋਈ ਆ। ਹੁਣ ਮੈਂ ਇਹ ਬੇਨਤੀ ਕਰਾਂਗੀ, ਇਹ ਜਿਹੜਾ ਸਾਡਾ ਮੋਰਚਾ ਹੈ, ਸਾਡਾ ਪੰਥਕ ਮੋਰਚਾ ਹੈ, ਜਿਨ੍ਹਾਂ ਨੇ ਸਾਡੀ ਖਾਤਰ ਘਰ ਪਰਿਵਾਰਾਂ ਦੇ ਮੋਹ ਤਿਆਗ ਕੇ ਵੱਡੀਆਂ ਵੱਡੀਆਂ ਕੁਰਬਾਨੀਆਂ, ਵੱਡੀਆਂ ਵੱਡੀਆਂ ਕਰਨੀਆਂ ਕੀਤੀਆਂ। ਉਹ ਆਪਣੀਆਂ ਜੇਲ੍ਹਾਂ ਵਿੱਚ ਸਜ਼ਾਵਾਂ ਪੂਰੀਆਂ ਵੀ ਕਰ ਚੁੱਕੇ ਆ।
ਉਹਨਾਂ ਦੀਆਂ ਸਜ਼ਾਵਾਂ ਡਬਲ ਪੂਰੀਆਂ ਹੋ ਗਈਆਂ, ਪਰ ਅਜੇ ਤੱਕ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕੀ। ਹੁਣ ਜੇ ਸਾਡੇ ਵੱਡਿਆਂ ਨੇ ਪੁਰਖਿਆਂ ਨੇ ਇਕੱਠਿਆਂ ਹੋ ਕਰਕੇ ਇਹ ਸਾਰੇ ਮੋਰਚੇ ਨੂੰ ਉਲੀਕਿਆ, ਤੇ ਮੈਂ ਜਿੱਥੋਂ ਤੱਕ ਵੀ ਗੁਰੂ ਦੀਆਂ ਸੰਗਤਾਂ ਵਸਦੀਆਂ ਨੇ ਮੈਂ ਬੇਨਤੀ ਕਰਾਂ, ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ। ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਪਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ, ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਇੱਕ ਮੈਨੂੰ ਸ਼ਾਇਰ ਦੀਆਂ ਸਤਰਾਂ ਯਾਦ ਆ ਜਾਂਦੀਆਂ, ਉਹ ਕਹਿੰਦਾ ਕਿ ਜਦੋਂ ਜ਼ੁਲਮਾਂ ਦੀ ਅੱਤ ਹੁੰਦੀ ਹੈ ਨਾ ਫਿਰ ਖੰਡੇ ਨੂੰ ਖਾਲਸਾ ਹੱਥ ਪਾਉਂਦਾ। ਤੇ ਜਦੋਂ ਤੋਂ ਸਿੱਖੀ ਉਤਪੰਨ ਹੋਈ ਇਹ ਉਦੋਂ ਤੋਂ ਸਰਕਾਰ, ਚਾਹੇ ਬਾਬਰ ਸੀ ਉਹਦੀ ਅੱਖ 'ਚ ਵੀ ਰੜਕੇ, ਜ਼ਕਰੀਆ ਖਾਨ ਵਰਗੇ, ਅਰੰਗੇ ਵਰਗੇ, ਅਹਿਮਦ ਸ਼ਾਹ ਅਬਦਾਲੀ ਵਰਗੇ, ਸਮੇਂ ਤੋਂ ਸਿੱਖੀ ਨੂੰ ਢਾਹ ਲਾਉਣ ਵਾਸਤੇ ਸਰਕਾਰਾਂ ਨੇ ਬਹੁਤ ਚਾਲਾਂ ਚੱਲੀਆਂ। ਪਰ ਜਿਹੜਾ ਹੁਣ ਇਹ ਸਾਡਾ ਕਿਰਸਾਨੀ ਸੰਘਰਸ਼ ਮੋਰਚਾ ਸੀ ਉੱਥੇ ਵੀ ਸਾਡੀ ਏਕਤਾ ਕਰਕੇ ਅਸੀਂ ਇੰਨੀ ਵੱਡੀ ਜਿੱਤ ਹਾਸਲ ਕੀਤੀ ਆ। ਤੇ ਮੈਂ ਜਿੱਥੋਂ ਤੱਕ ਵੀ ਸੰਗਤਾਂ ਵੱਸਦੀਆਂ, ਜਿਵੇਂ ਉਸ ਸੰਘਰਸ਼ ਦੇ ਅੰਦਰ ਅਸੀਂ ਹਮਾ ਕੇ ਪਹੁੰਚੇ ਸੀ, ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਜਿੱਦਣ ਅਸੀਂ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਇਕੱਠੇ ਹੋ ਗਏ, ਇਹ ਮੋਰਚਾ ਜਿਹੜਾ ਸਾਨੂੰ ਫਤਿਹ ਕਰਨ ਦੇ ਵਿੱਚ ਵੀ ਮੈਨੂੰ ਲੱਗਦਾ ਕੋਈ ਜ਼ਿਆਦੀਆਂ ਕਠਿਨਾਈਆਂ ਜਿਹੜੀਆਂ ਉਹ ਨਹੀਂ ਆਉਣਗੀਆਂ। ਉਸ ਜਿਵੇਂ ਮੋਰਚੇ ਦੇ ਅੰਦਰ ਜਿਹੜੇ ਮੀਡੀਆ ਵਾਲੇ ਵੀਰ ਸੀ ਉਹਨਾਂ ਸਾਰਿਆਂ ਨੇ ਮੈਂ ਤੁਹਾਡਾ ਉਦੋਂ ਵੀ ਧੰਨਵਾਦ ਕੀਤਾ, ਮੈਂ ਹੁਣ ਵੀ ਕਰਦੀ ਹਾਂ ਕਿ ਤੁਸੀਂ ਜਿਹੜੀ ਇਹ ਮੋਰਚੇ ਦੀ ਸੱਚਾਈ ਆ ਉਹਨੂੰ ਵਿਖਾ ਰਹੇ ਹੋ। ਤੇ ਅੱਗੇ ਵੀ ਮੈਂ ਵੀਰਾਂ ਨੂੰ ਬੇਨਤੀ ਕਰਾਂ ਜਿਹੜੇ ਮੀਡੀਆ ਵਾਲੇ ਨੇ ਇਹ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚੇ, ਕਿਉਂਕਿ ਸਰਕਾਰ ਨੇ ਹਰ ਤਰਫ ਤੋਂ ਇਸ ਮੋਰਚੇ ਨੂੰ ਫਲਾਪ ਕਰਨ ਦੀਆਂ ਚਾਲਾਂ ਚੱਲਣੀਆਂ। ਜੇ ਅਸੀਂ ਖਾਲਸਾ ਜੀ ਗੱਲ ਕਰੀਏ, ਜਿਵੇਂ ਤੁਸੀਂ ਕਾਫੀ ਸਟੇਜਾਂ ਦੇਖਦੇ ਹੋ, ਕਾਫੀ ਲੋਕਾਂ ਨੂੰ ਮਿਲਦੇ ਹੋ, ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ, ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ, ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਮੈਂ ਵੀਰ ਜੀ ਤੁਹਾਨੂੰ ਦੱਸਿਆ ਸੀ ਨਾ ਕਿ ਸਾਨੂੰ ਕੀ ਮਾਰਦੀ ਆ, ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਰਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ, ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ ਸਿਰਫ ਸਾਡੀਆਂ ਚੌਧਰਾਂ ਕਰਕੇ। ਮੈਨੂੰ ਜਿੱਥੋਂ ਤੱਕ ਲੱਗਦਾ, ਜਿੱਥੋਂ ਤੱਕ ਅੱਜ ਆਪਾਂ ਵਿਚਰੇ ਆ, ਈਵਨ ਇੱਥੋਂ ਤੱਕ ਵੀਰ ਜੀ ਪਿਛਲੇ ਜਿਹੇ ਦਿਨੀ ਮੈਂ ਬਿਆਨ ਦਿੱਤਾ ਸੀ, ਹਰੇਕ ਗੁਰੂ ਘਰ ਜਿੱਥੇ ਸਟੇਜ ਤੇ ਜਾਂਦੇ ਆ ਕੋਸ਼ਿਸ਼ ਕਰੀਦੀ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੀ ਕੌਮ ਨੂੰ ਜਿਹੜਾ ਵਾ ਜੋ ਗੁਰੂ ਨਾਨਕ ਦਾ ਸਿਧਾਂਤ ਆ ਉਹਦੇ ਲਈ ਤੇ ਤੁਰਨ ਵਾਸਤੇ ਪ੍ਰੇਰਨਾ ਕਰੀਏ ਕਿ ਜਿੰਨੀ ਕੁ ਮਹਾਰਾਜ ਨੇ ਮੱਤ ਬਖਸ਼ੀ ਆ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ, ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਤੀਆਂ ਹੈ ਕੀ ਆ ਜੀ, ਇਹ ਕੋਈ ਇਤਿਹਾਸ ਤਾਂ ਨਹੀਂ ਨਾ ਕੋਈ ਸਾਡਾ ਸੱਭਿਆਚਾਰਕ ਮੇਲਾ। ਇਹ ਤੁਸੀਂ ਸੁਣ ਕੇ ਦੇਖਿਓ, ਸੰਤ ਗਿਆਨੀ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਚਾਹੇ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਸਪੀਚਾਂ ਸੁਣ ਲਿਓ। ਕਹਿੰਦੇ ਜਿਹੜਾ 30 ਸ਼ਬਦ ਆ ਨਾ, ਇਹ ਮਾਲਵੇ ਇਲਾਕੇ ਦੇ ਲੋਕ ਧੀ ਨੂੰ 30 ਕਹਿੰਦੇ ਆ। ਤੇ ਮੈਂ ਸਟੇਜ ਤੇ ਇਹੋ ਜ਼ਿਕਰ ਕੀਤਾ ਸੀਗਾ ਕਿ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਹਾਂ, ਇਹ ਸਾਡਾ ਸੱਭਿਆਚਾਰ ਦਾ ਦਿਨ ਆ। ਤੇ ਇਹ ਸਮਾਂ ਜਿਹੜਾ ਪਿਛਲਾ ਸੀ ਉਦੋਂ ਕੀ ਕਰਦੇ ਸੀ, ਜਦੋਂ ਮੁਗਲਾਂ ਦਾ ਰਾਜ ਸੀ, ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਤੇ ਬਹੁਤ ਵਿਵਾਦ ਹੋਇਆ ਸੀ ਇਸ ਚੀਜ਼ ਨੂੰ ਲੈ ਕੇ, ਬਹੁਤ ਕੁਝ ਫੇਸ ਵੀ ਕੀਤਾ। ਤੇ ਹੋਰ ਫਿਰ ਮੈਂ ਕੀ ਸੁਣਿਆ ਸੰਗਤਾਂ ਦੇ ਕੋਲੋਂ, ਕਿਉਂਕਿ ਮੈਂ ਆਪਣੇ ਨਗਰ ਦੀ ਹੋਈ ਗੱਲ ਦੱਸ ਰਹੀ ਹਾਂ, ਸਾਡੇ ਨਗਰ 'ਚ ਹੀ ਹੋਇਆ ਜਦੋਂ ਮੈਂ ਸਟੇਜ ਤੇ ਗੱਲ ਕੀਤੀ, ਕਿਉਂਕਿ ਪ੍ਰਚਾਰਕ ਆ ਅਸੀਂ, ਨਹੀਂ ਵੇਖਣਾ ਸਾਡੇ ਨਗਰ ਵਾਲਿਆਂ ਨੂੰ ਚੁੱਭਦੀ ਤੇ ਮੈਂ ਗੱਲ ਨੂੰ ਰੋਕਣਾ ਕਿ ਜਾਂ ਮੈਂ ਹੋਰ ਪਾਸੇ ਕਹਿੰਦੀ ਹਾਂ ਤੇ ਮੈਂ ਇੱਥੇ ਕਹਿਣਾ ਨਹੀਂ। ਗੱਲ ਕੀ ਹੁੰਦੀ ਹੈ ਕਿ ਹੋਰ ਜਿਹੜੇ ਬਾਹਰ ਤੋਂ ਜਥੇ ਆਉਂਦੇ, ਮੈਂ ਨਾਮ ਨਹੀਂ ਲੈਣਾ ਚਾਹੁੰਦੀ, ਕਿਉਂਕਿ ਕਹਿੰਦੇ ਆ ਕਿ ਜਦੋਂ ਆਪਾਂ ਸਿੱਖਾਂ ਦੀ ਗੱਲ ਕਰਦੇ ਆ ਨਾ, ਕੋਈ ਨਾਮ ਦੇ ਅਸੀਂ ਰਹਿ ਗਏ, ਕਿਉਂਕਿ ਸਿੱਖੀ ਹੈ ਨਾ ਜਿਹੜੀ, ਇਹ ਤੇ ਮੈਨੂੰ ਲੱਗਦਾ ਚੱਲਣਾ ਬਹੁਤ ਔਖਾ, ਕਿਉਂਕਿ ਵਾਲੋਂ ਨਿੱਕੀ ਤੇ ਖੰਡਿਓਂ ਤਿੱਖੀ। ਸਮੇਂ ਨਾਲ ਸਤਿਗੁਰੂ ਜੀ ਪਰਖ ਦਾ ਪਰਚਾ ਪਾਉਂਦੇ, ਕਿਉਂਕਿ ਸਮਾਗਮ ਤੇ ਹੁੰਦੇ ਹੀ ਰਹਿੰਦੇ ਆ। ਜਦਾਂ ਕਿਹੜਾ ਸਾਡਾ ਕੱਲਿਆਂ ਦਾ, ਬਹੁਤ ਜਥੇ ਆਉਂਦੇ ਨੇ, ਹੋਰ ਜਥੇ ਆਏ ਤੇ ਉਹ ਪਿੰਡ ਵਾਲਿਆਂ ਨੇ ਜਿਹੜੇ ਸਾਡੇ ਵਿਰੋਧੀ ਸੀ ਉਹਨਾਂ ਨੇ ਉਹਨਾਂ ਨਾਲ ਮਸਲਾ ਡਿਸਕਸ ਕੀਤਾ ਤੀਆਂ ਦਾ।
ਤੇ ਇੱਥੋਂ ਤੱਕ ਕਿ ਸਾਡੇ ਜਥੇ ਕਹਿ ਰਹੇ ਆ ਕਿ ਜੀ ਹਾਂਜੀ ਉਹ ਸੱਭਿਆਚਾਰਕ ਮੇਲਾ। ਹੁਣ ਤੁਸੀਂ ਵੇਖੋ ਸਾਡੇ ਵਿਚਾਰ ਨਹੀਂ ਆਪਸ ਦੇ ਵਿੱਚ ਰਲਦੇ ਤੇ ਸਾਡੀ ਏਕਤਾ ਕਿਵੇਂ ਹੋ ਜੂ? ਤੁਸੀਂ ਏਕਤਾ ਦੀ ਗੱਲ ਕਰੀ ਆ, ਤੁਸੀਂ ਦੀਪ ਬਾਈ ਦੀ ਗੱਲ ਕਰੀ ਆ, ਦੀਪ ਸਿੱਧੂ ਦੀ ਗੱਲ ਕਰੀ ਆ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ, ਯਾਦ ਆਉਂਦੀ ਹੈ ਦੀਪ ਦੀ? ਕਿੰਨੀ ਕੁ ਯਾਦ ਆਉਂਦੀ ਹੈ? ਖਾਲਸਾ ਹੀ ਝੰਡੇ ਨੇ ਝੂਲ ਰਹੇ ਨੇ। ਵੀਰ ਜੀ ਦੇਖੋ, ਜਿੰਨਾ ਚਿਰ ਵੀਰ ਜੀ ਸਰੀਰਕ ਰੂਪ ਵਿੱਚ ਸਾਡੇ ਵਿੱਚ ਸੀ, ਉਸ ਬੰਦੇ ਨੂੰ ਕਿੰਨਾ ਜਲੀਲ ਕੀਤਾ ਗਿਆ ਸੋਸ਼ਲ ਮੀਡੀਆ ਤੇ, ਇੱਥੋਂ ਤੱਕ ਆਪਣਿਆਂ ਨੇ ਵੀ ਉਹਨੂੰ ਬਹੁਤ ਭੰਡਿਆ, ਉਹਦਾ ਸਾਥ ਨਹੀਂ ਦਿੱਤਾ। ਜੇ ਮੈਂ ਕਹਿੰਦੀ ਉਹ ਸਰੀਰਕ ਰੂਪ ਵਿੱਚ ਅੱਜ ਸਾਡੇ ਵਿੱਚ ਮੌਜੂਦ ਹੁੰਦਾ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਆ ਨੌਜਵਾਨੀ ਦਾ ਇੱਕ ਪਾਸਾ ਪਲਟ ਜਾਣਾ ਸੀ। ਕਿਤੇ ਨਾ ਕਿਤੇ ਉਸ ਸਮੇਂ ਉਹਨੇ ਬਾਬਾ ਜਰਨੈਲ ਸਿੰਘ ਜੀ ਦੀ ਯਾਦ ਕਰਾ ਦਿੱਤੀ ਸੀ। ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਹਨੇ? ਅਸੀਂ ਸੰਭਾਲਣਾ। ਕਿਤੇ ਵੇਖਿਓ ਆ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਟ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਤੁਸੀਂ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀ ਆ, ਅੰਮ੍ਰਿਤਪਾਲ ਸਿੰਘ ਦੇ ਉੱਪਰ ਵੀ ਕਾਫੀ ਸਵਾਲ ਖੜੇ ਕਰਨ ਲੱਗ ਗਏ, ਆਪਦੇ ਹੀ ਜਿਹੜੇ ਸੀਗੇ ਉਹਨਾਂ ਨੇ ਸਵਾਲ ਖੜੇ ਕਰੇ ਨੇ। ਤੇ ਜਿਹੜੇ ਤੁਸੀਂ ਲਾਇਸੈਂਸੀ ਹਥਿਆਰ ਦੀ ਗੱਲ ਕਰੀ ਆ ਜਾਂ ਜਿਹੜੇ ਉਹਦੇ ਸਿਕਿਉਰਿਟੀ ਵਾਲਿਆਂ ਦੀ ਗੱਲ ਕਰੀ ਆ, ਪਿਛਲੇ ਦਿਨੀ ਵਰਿੰਦਰ ਸਿੰਘ ਜੌਹਲ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ। ਉਹੀ ਤੇ ਵੀਰ ਜੀ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਕੀ ਹੈ ਸਰਕਾਰ ਨੂੰ? ਉਹ ਤਾਂ ਖਤਰਾ ਹੀ ਹੈ ਨਾ ਕਿ ਅੰਮ੍ਰਿਤਪਾਲ ਸਿੰਘ ਕਿਤੇ ਸਿੱਖੀ ਦਾ ਪ੍ਰਚਾਰ ਕਰਕੇ ਅੱਜ ਜਿਨ੍ਹਾਂ ਨੂੰ ਜੂਥ ਆ ਇਹ ਸਰਕਾਰ ਦੇ ਖਿਲਾਫ ਬਗਾਵਤ ਹੋਣ ਕਰਨ ਨੂੰ ਖੜਾ ਨਾ ਹੋ ਜਾਵੇ। ਇਹੀ ਡਰ ਕਹਿ ਸਕਦੇ ਆ, ਫਿਰ ਤੇ ਔਰਤਾਂ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਕਿਉਂਕਿ ਲਾਇਸੈਂਸੀ ਹਥਿਆਰ ਰੱਖਣ ਦਾ ਤੇ ਹਰ ਕਿਸੇ ਨੂੰ ਹੱਕ ਆ, ਇਹ ਤਾਂ ਸਿਸਟਮ ਦੇ ਉਲਟ ਨਹੀਂ ਨਾ ਜੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਸਿੱਖੀ ਦੀ ਗੱਲ ਤੁਸੀਂ ਵੀ ਕਰਦੇ ਹੋ, ਫਿਰ ਅੰਮ੍ਰਿਤਪਾਲ ਤੋਂ ਇੰਨਾ ਖਤਰਾ ਕਿਉਂ? ਤੁਹਾਡੇ ਤੋਂ ਕਿਉਂ ਨਹੀਂ ਸਰਕਾਰ ਨੂੰ? ਵੇਖੋ ਵੀਰ ਜੀ, ਮੈਂ ਤੁਹਾਨੂੰ ਦੱਸਦੀ ਆ, ਉਹ ਵੀਰ ਆ ਜਿਹੜਾ ਉਹਦੇ ਤੇ ਮਹਾਰਾਜ ਨੇ ਐਡੀ ਕਿਰਪਾ ਕੀਤੀ ਆ ਕਿ ਇੱਕ ਕਹਿ ਸਕਦੇ ਆ ਕਿ ਗੁਰੂ ਸਾਹਿਬ ਸ਼ੁਰੂ ਤੋਂ ਇਹ ਰੂਹਾਂ ਜਿਹੜੀਆਂ ਉਹ ਚੱਲੀਆਂ ਆਈਆਂ ਨੇ। ਖਤਰੇ ਦੀ ਗੱਲ ਕਰਦੇ ਆ, ਸਾਡਾ ਇੱਕ ਜਥਾ ਅਸੀਂ ਸਟੇਜਾਂ ਤੇ ਵਿਚਰ ਕੇ ਪ੍ਰਚਾਰ ਕਰਦੇ, ਉਹ ਸਿੱਧਾ ਸਿਸਟਮ ਨਾਲ ਟੱਕਰ ਲੈ ਰਿਹਾ। ਚਲੋ ਅਸੀਂ ਵੀ ਸਟੇਜਾਂ ਤੇ ਖਲੋ ਕੇ ਸੰਗਤ ਨੂੰ ਕਹਿੰਦੇ ਆ, ਹਲੂਣਾ ਦਿੰਦੇ ਆ ਕਿ ਭਾਈ ਸਾਨੂੰ ਲੋੜ ਹੈ ਏਕਤਾ ਕਰਨ ਦੀ, ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਇਕਜੁੱਟ ਹੋ ਕੇ ਅਸੀਂ ਆਵਾਜ਼ ਉਠਾਈਏ। ਪਰ ਕਿਤੇ ਨਾ ਕਿਤੇ ਸਰਕਾਰ ਦੀ ਅੱਖ 'ਚ ਜਿਹੜਾ ਰੜਕਦਾ। ਅੰਮ੍ਰਿਤਪਾਲ ਸਿੰਘ ਵੀ ਸੰਤਾਂ ਦੀ ਗੱਲ ਕਰਦਾ, ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ। ਤੁਸੀਂ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਹੋ, ਫਿਰ ਫਰਕ ਕਿੱਥੇ ਹੈ? ਦੱਸ ਦੋ ਨਾ ਕਿ ਸਮੇਂ ਦੇ ਉਹ ਤਰੀਕਾਂ ਤੋਂ ਮੈਂ ਨਹੀਂ ਵੀਰ ਜੀ, ਮੈਂ ਉਹੀ ਤੁਹਾਨੂੰ ਦੱਸ ਕੇ ਹਟੀ ਆ ਨਾ। ਮੇਰਾ ਜੋ ਮੈਂ ਤੁਹਾਨੂੰ ਕਿਹਾ, ਅਸੀਂ ਹੈ ਕਿ ਜਥੇ ਦੇ ਰੂਪ ਦੇ ਵਿੱਚ, ਠੀਕ ਆ, ਕੀ ਪਤਾ ਮੈਂ ਵੀ ਰੜਕਦੀ ਹੋਵਾਂ। ਤੁਸੀਂ ਮੇਰੇ ਤੇ FRIਆਂ ਕੀਤੀਆਂ, ਉਹ ਮੈਂ ਨਹੀਂ ਸੋਸ਼ਲ ਮੀਡੀਆ ਤੇ ਬਿਆਨ ਕਰਦੀ। ਇੱਕ ਜੇ ਹੁਣ ਇਦਾਂ ਹੀ ਆਪਾਂ ਇੱਕ ਦੂਜੇ ਨੂੰ ਜਦੋਂ ਸਵਾਲ ਕਰਦੇ ਆ, ਫਿਰ ਉਹੀ ਕਿਉਂ ਰੜਕਦਾ? ਬਸ ਸਾਡੀਆਂ ਇਹਨਾਂ ਗੱਲਾਂ ਕਰਕੇ ਹੀ ਉਹ ਸਰਕਾਰ ਦੀਆਂ ਨਜ਼ਰਾਂ 'ਚ ਚੜਿਆ ਹੋਇਆ ਕਿ ਅੰਮ੍ਰਿਤਪਾਲ ਕੋਲ ਐਸਾ ਕੀ ਹੈ। ਗੱਲ ਤੇ ਇਹ ਨਾ ਕਿ ਅਸੀਂ ਸ਼ੰਕਾ ਪੈਦਾ ਕਰ ਦਿੰਦੇ ਆ, ਤਰਕ ਪੈਦਾ ਕਰ ਦਿੰਦੇ ਕਿ ਉਹਦੇ ਕੋਲ ਕੀ ਚੀਜ਼ ਆ, ਉਹਦੇ ਕੋਲ ਕੀ ਚੀਜ਼ ਆ। ਸਾਡੇ ਸਾਰਿਆਂ ਸਾਹਮਣੇ ਸੋਸ਼ਲ ਮੀਡੀਆ ਤੇ ਆ, ਕੀ ਕਹਿ ਰਿਹਾ? ਉਹਦੇ ਬੋਲਾਂ ਦੇ ਵਿੱਚ ਜਜ਼ਬਾ, ਕਹਿ ਸਕਦੇ ਆ ਕਿ ਜਿੱਦਾਂ ਨੌਜਵਾਨੀ ਆ ਜਿਹੜੀ ਉਹਨੂੰ ਤੋੜਨਾ ਆਇਆ ਨਾਲ, ਉਹਦੇ ਬੋਲ ਜਿਹੜੇ ਨੇ ਉਹਨਾਂ ਦੇ ਸੀਨੇ ਵਿੱਚ ਵੱਜੇ ਤੇ ਨੌਜਵਾਨੀ ਇਕੱਠੀ ਹੋ ਗਈ। ਤੇ ਬਸ ਇਹੀ ਚੀਜ਼ ਨਹੀਂ ਚੰਗੀ ਲੱਗਦੀ। ਉਹੀ ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ, ਸਮੈਕ, ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ, ਫਿਰ ਕਿਉਂ ਵੇਚਦੇ ਆ? ਤੁਸੀਂ ਦਾਰੂ ਦੀ ਗੱਲ ਕਰ ਲਈ, ਜੀਰਾ ਫੈਕਟਰੀ ਯਾਦ ਆ ਗਿਆ। ਜੀਰਾ ਫੈਕਟਰੀ ਪਿਛਲੇ ਦਿਨ ਸਰਕਾਰ ਨੇ ਬੰਦ ਕਰਤੀ ਹੈ, ਪਰ ਲੀਗਲ ਤੌਰ ਤੇ ਉਹਦਾ ਜਿਹੜਾ ਕੇਸ ਉਹ ਚੱਲ ਰਿਹਾ ਹੈਗਾ। ਦੇਖੋ ਜੀ, ਉਹ ਦੇਖੋ ਜਿਹੜਾ ਆਪਾਂ ਨੂੰ ਜੋ ਸਰਕਾਰੀ ਆ, ਇੱਕ ਪਾਸੇ ਤਾਂ ਭਗਵੰਤ ਮਾਨ ਨੇ ਬਿਆਨ ਦੇ ਦਿੱਤਾ ਕਿ ਜੀ ਹਾਂ ਜੀ ਉਹ ਬੰਦ ਹੋ ਗਈ ਆ। ਦੂਜੇ ਪਾਸੇ ਜਿੱਥੋਂ ਤੱਕ ਮੈਂ ਸੁਣਨ ਵਿੱਚ ਮੇਰੇ ਆਇਆ ਕਿ ਉਹਨਾਂ ਨੇ ਉਲਟਾ ਭਗਵੰਤ ਮਾਨ ਤੇ ਕੇਸ ਕਰ ਦਿੱਤਾ। ਇਹ ਉਹਨਾਂ ਦੀ ਰਲ ਕੇ ਅਸੀਂ ਤਾਂ ਕਹਾਂਗੇ ਵੀ ਸਾਡੇ ਪੰਜਾਬ ਦੇ ਪਾਣੀਆਂ ਨੂੰ ਗੰਦਲਾ ਨਾ ਕੀਤਾ ਜਾਵੇ। ਆਪਾਂ ਤੇ ਲੋਕ ਆ ਹੁਣ ਇਹ ਜਿਨ੍ਹਾਂ ਦੇ ਜਿਹੜੇ ਵੱਡੇ ਵੱਡੇ ਬਿਆਨ ਦਿੰਦੇ ਸੀ, ਸੌਹਾਂ ਚੱਕਦੇ ਸੀ ਹੱਥ ਵਿੱਚ ਗੁਟਕਾ ਸਾਹਿਬ ਲੈ ਕੇ, ਇਹ ਉਹਨਾਂ ਦਾ ਸਵਾਲ ਹੈ, ਉਹਨਾਂ ਨੂੰ ਕੀਤਾ ਜਾਵੇ। ਪਾਣੀਆਂ ਦੀ ਗੱਲ ਕਰੀਏ, ਸੰਤਾਂ ਦੀ ਗੱਲ ਕਰਦੇ ਹੋ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ 1982 ਦੇ ਵਿੱਚ ਇੱਕ ਪਾਣੀਆਂ ਦਾ ਮੋਰਚਾ ਲੱਗਿਆ ਸੀ, ਜਿਹੜਾ ਕਿ ਸਿਰੇ ਨਹੀਂ ਚੜਿਆ। ਪਾਣੀ ਆ ਜਿਹੜੇ ਉਹ ਫੇਰ ਸਾਡੇ ਤੋਂ ਖੋਹੇ ਗਏ ਨੇ, ਫੇਰ ਆਪਦੇ ਗਦਾਰ ਹੋ ਗਏ ਨੇ ਕਿਤੇ ਕਹਿੰਦੇ ਜਾ ਕੇ। ਵੀਰ ਜੀ, ਆਪਾਂ ਅੱਜ ਇੱਥੇ ਕਿਉਂ ਇਕੱਠੇ ਹੋਏ ਆ? ਜੇ ਸਾਡਿਆਂ ਨੇ ਸਾਨੂੰ ਮਾਰੀਆਂ ਤੇ ਅੱਜ ਤਾਂ ਹੀ ਆਪਾਂ ਇਹ ਕਹਿ ਰਹੇ ਕਿ ਭਾਈ ਇਹ ਪੰਥ ਦਾ ਹੋਕਾ, ਇਕੱਠੇ ਹੋਵੋ। ਇਹ ਕੱਲਾ ਹੁਣ ਮੈਂ ਉੱਥੇ ਸਟੇਜ ਤੇ ਵੀ ਕਿਹਾ ਕਿ ਜਥੇਦਾਰਾਂ ਦਾ ਨਹੀਂ, ਇਹ ਸਾਡਾ ਵੀ ਹੈ। ਹੁਣ ਜੇ ਇਸ ਮੋਰਚੇ ਅੰਦਰ ਸਾਡੇ ਬਜ਼ੁਰਗ ਨੇ, ਠੀਕ ਹੈ, ਉਹ ਸਟੇਜਾਂ ਤੋਂ ਬਿਆਨ ਦੇ ਰਹੇ ਆ, ਸਾਡੀ ਏਕਤਾ ਦੀ ਗੱਲ ਕਰ ਰਹੇ ਆ, ਸਾਨੂੰ ਇੱਥੇ ਆਉਣ ਵਾਸਤੇ ਕਹਿ ਰਹੇ ਕਿ ਜਿਵੇਂ ਅਸੀਂ ਦਿੱਲੀ ਜੁੜ ਕੇ ਬੈਠੇ ਸੀ ਇੱਥੇ ਜੁੜ ਕੇ ਬੈਠੀਏ।
ਤੇ ਫਿਰ ਸਾਡਾ ਤਾਂ ਮੈਂ ਕਹਿੰਦੀ ਇਹੀ ਫਰਜ਼ ਬਣੂਗਾ ਹੁਣ ਮੈਂ ਲੱਗ ਬਿਆਨ ਦੇਈ ਜਾਵਾਂ ਉਹ ਲੱਗ ਬਿਆਨ ਦੇਈ ਜਾਣ ਬਸ ਫਿਰ ਇਹਨਾਂ ਕਰਕੇ ਤੇ ਸਾਡੇ ਮੋਰਚੇ ਫਲਾਪ ਹੋਈ ਜਾਂਦੇ ਆ। ਮੈਂ ਇੱਥੇ ਇਹ ਬੇਨਤੀ ਕਰੂੰਗੀ ਹੋਰ ਵਿਚਾਰਾ ਨਾ ਕਰਨ ਤੋਂ ਕਿ ਜਿਹੜੇ ਇਸ ਸੰਘਰਸ਼ ਦੇ ਹੋਰ ਜਿਹੜੇ ਸਵਾਲ ਨੇ ਉਹ ਸਾਡੇ ਜਿਹੜੇ ਸਿੰਘ ਸਾਹਿਬ ਨੇ, ਮੈਂ ਵੀਰ ਜੀ ਜਗਤਾਰ ਸਿੰਘ ਜੀ ਹਵਾਰਾ ਉਹਨਾਂ ਦੇ ਪਿਤਾ ਜੀ ਦੇ ਨਾਲ ਮਿਲਾਪ ਕਰਕੇ ਆਈ ਹਾਂ। ਉਹਨਾਂ ਨੇ ਬਹੁਤ ਕੁਝ ਜਿਹੜਾ ਸਟੇਜ ਤੇ ਸਾਨੂੰ ਦੱਸਿਆ ਤੇ ਮੈਨੂੰ ਲੱਗਦਾ ਇੱਦਾਂ ਹੀ ਦੱਸਦੇ ਰਹਿਣਗੇ ਜੋ ਸਾਨੂੰ ਉਹ ਕਹਿਣਗੇ ਅਸੀਂ ਵੀ ਉਵੇਂ ਚੱਲਦੇ ਜਾਵਾਂਗੇ ਆਪਣਾ ਕੌਮੀ ਫਰਜ਼ ਸਮਝਦੇ ਹੋਇਆ। ਲਾਸਟ ਦੇ ਵਿੱਚ ਸਵਾਲ ਪੁੱਛਾਂਗਾ, ਜਦੋਂ 6 ਜੂਨ ਆਉਂਦੀ ਆ ਦਰਬਾਰ ਸਾਹਿਬ ਤੇ ਮਨਾਇਆ ਜਾਂਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਅਨੇਕਾਂ ਉੱਥੇ ਸ਼ਹੀਦੀਆਂ ਹੋਈਆਂ 6 ਜੂਨ ਨੂੰ, ਪਰ ਉੱਥੇ ਆਮੋ ਸਾਹਮਣੇ ਹੋ ਜਾਂਦੇ ਨੇ ਸਿੱਖ ਇੱਕ ਦੂਸਰੇ ਦੇ, ਤੁਸੀਂ ਵੀ ਦੇਖਿਆ ਹੋਣਾ ਮੀਡੀਆ ਦੇ ਉੱਪਰ ਕਾਫੀ ਖਬਰਾਂ ਫੈਲਦੀਆਂ। ਮੈਂ ਇਸ ਚੀਜ਼ ਦਾ ਜਵਾਬ ਦੇਣੀ ਆ, ਆਮੋ ਸਾਹਮਣੇ ਸਿੱਖ ਹੋ ਜਾਂਦੇ, ਸਿੱਖ ਦਾ ਨਾਮ ਆਇਆ ਨਾ, ਮੈਂ ਕਹਿੰਦੀ ਉਹ ਸਿੱਖ ਹੀ ਨਹੀਂ ਜਿਹੜਾ ਇੱਕ ਦੂਜੇ ਦੇ ਨਾਲ ਭਿੜਦਾ ਭਾਈ ਦੇ ਨਾਲ। ਮੈਨੂੰ ਵੀਰ ਸਿੰਘ ਨੌਰੰਗਾਬਾਦ ਵਾਲੇ ਮਹਾਂਪੁਰਖਾਂ ਦੀ ਯਾਦ ਆ ਜਾਂਦੀ ਆ। ਉਹਨਾਂ ਨੇ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਇਸ ਕਰਕੇ ਦੇ ਦਿੱਤੀ, ਕਹਿੰਦੇ ਮੈਂ ਇਹ ਨਹੀਂ ਸੁਣਨਾ ਚਾਹੁੰਦਾ ਕਿ ਵੀਰ ਸਿੰਘ ਨੌਰੰਗਾਬਾਦ ਵਾਲੇ ਨੇ ਸਿੱਖਾਂ ਨਾਲ ਸਿੱਖ ਲੜਾ ਕੇ ਮਰਵਾ ਦਿੱਤੇ, ਕਿਉਂਕਿ ਸਿੱਖਾਂ ਨੇ ਤਾਂ ਹਕੂਮਤ ਦੇ ਨਾਲ ਹੁਣ ਗੱਲ ਤੇ ਨਾਮ ਸਿੱਖਾਂ ਦਾ ਆ ਜਾਂਦਾ ਪਰ ਜਿਹੜੇ ਗਦਾਰ ਸੀ ਵਿੱਚ ਉਹਨਾਂ ਨੇ ਜਦੋਂ ਸਿਸਟਮ ਦੇ ਨਾਲ ਸੁਲ੍ਹਾ ਕਰਕੇ ਤੇ ਸਾਨੂੰ ਨੁਕਸਾਨ ਪਹੁੰਚਾਉਣਾ ਚਾਹਿਆ ਸੀ, ਪਰ ਉਸ ਸਮੇਂ ਮਹਾਂਪੁਰਖਾਂ ਨੇ ਸਟੈਂਡ ਲਿਆ ਸੀ, ਉਹਨਾਂ ਨੇ ਵੀ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਦਿੱਤੀ ਆ। ਹੁਣ ਤੁਸੀਂ ਕਿਹੜੀ ਗੱਲ ਕਰ ਰਹੇ ਸੀ ਮੈਨੂੰ ਵਿਸਰ ਗਈ। ਧਾਮੀ ਸਾਹਿਬ ਵਾਲੀ ਗੱਲ ਕਰ ਰਹੇ ਸੀ, ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ, ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ, ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਮੈਨੂੰ ਲੱਗਦਾ ਜਿੱਥੋਂ ਤੱਕ ਮੈਂ ਧਾਮੀ ਸਾਹਿਬ ਨੂੰ ਜਾਣਿਆ, ਮੇਰੀ ਨਜ਼ਰ ਦੇ ਵਿੱਚ ਤਾਂ ਹਾਲੇ ਤੱਕ ਉਹ ਬੇਦਾਗ ਨੇ, ਠੀਕ ਹੈ ਜੀ। ਬਾਕੀ ਜੇ ਆਪਾਂ ਉਹਨਾਂ ਕੋਲੋਂ ਗੱਲ ਕੋਈ ਪੁੱਛਣੀ ਆ, ਇੱਕ ਤਰੀਕਾ ਹੁੰਦਾ ਵੀਰ ਜੀ। ਹੁਣ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਅਸੀਂ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਅਸੀਂ ਪੂਰੇ ਹੀ ਨਹੀਂ, ਜੇ ਅਸੀਂ ਪੂਰੇ ਹੋਵਾਂਗੇ ਉਦੋਂ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਇੱਦਾਂ ਇੱਕ ਦੂਜੇ ਦੇ ਬਦਖੋਈਆਂ ਕਰਾਂਗੇ, ਇੱਕ ਦੂਜੇ ਦੇ ਉੱਪਰ ਇਲਜ਼ਾਮ ਲਗਾ ਕੇ ਸਾਨੂੰ ਸਫਲਤਾ ਮਿਲ ਜੂ। ਹੁਣ ਕੀ ਹੋਇਆ ਉਦੋਂ ਧਾਮੀ ਸਾਹਿਬ ਤੇ ਅਟੈਕ ਕੀਤਾ ਗਿਆ, ਉਹਨਾਂ ਦੀ ਗੱਡੀ ਨੂੰ ਰੋਕਿਆ ਗਿਆ, ਇਹ ਕੋਈ ਤਰੀਕਾ ਸੀ? ਤੁਸੀਂ ਜਵਾਬ ਦਿਓ। ਜਿੰਨੇ ਲੋਕ ਨੇ, ਚਲੋ ਆਪਾਂ ਇਹਨੂੰ ਨਾਰਮਲ ਤਰੀਕੇ ਨਾਲ ਹੀ ਵੇਖ ਲਈਏ। ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਹਵਾਰਾ ਨੇ ਜੇਲ੍ਹ ਦੇ ਵਿੱਚੋਂ ਕਹਿ ਦਿੱਤਾ ਸਾਡੇ ਵੱਡੇ ਆ, ਉਹਨਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਜੀ। ਜਦ ਉਹਨਾਂ ਨੇ ਕਹਿ ਦਿੱਤਾ ਕਿ ਇਸ ਜੋ ਕੁਝ ਹੋਇਆ ਗਲਤ ਹੋਇਆ, ਮੈਨੂੰ ਲੱਗਦਾ ਫਿਰ ਮੇਰੇ ਕਹਿਣ ਨਾਲ ਉਹ ਚੀਜ਼ ਜਦ ਠੀਕ ਨਹੀਂ ਹੋ ਸਕਦੀ, ਗਲਤ ਤੇ ਗਲਤ ਹੀ ਰਹਿਣਾ। ਇਸ ਚੀਜ਼ ਤੇ ਬੜੇ ਮੇਰੇ ਖਿਲਾਫ ਵੀ ਹੋਣਗੇ ਕਿ ਇਹਨਾਂ ਨੇ ਕਿਹਾ ਕਿ ਜੀ ਧਾਮੀ ਸਾਹਿਬ ਤੇ ਜੋ ਅਟੈਕ ਹੋਇਆ ਗਲਤ ਹੋਇਆ ਜੀ, ਨਹੀਂ ਕਰਨਾ ਚਾਹੀਦਾ। ਇਹ ਕੌਮ ਆ ਸਾਡੀ, ਇਹ ਕੌਮੀ ਇਨਸਾਫ ਮੋਰਚਾ ਜਦ ਇਹਦਾ ਨਾਮ ਹੀ ਆ ਗਿਆ, ਫਿਰ ਮੈਂ ਕਹਿੰਦੀ ਇੱਥੇ ਕੋਈ ਵੀ ਚੱਲ ਕੇ ਆਵੇ ਉਹਨੂੰ ਜਿਉਂ ਆਇਆ ਕਹਿਣਾ ਚਾਹੀਦਾ। ਜੇ ਉਹ ਸਿੰਘਾਂ ਦੀ ਰਿਹਾਈ ਵਾਸਤੇ ਆ ਰਿਹਾ ਤੇ ਉਹਨੂੰ ਜਿਉਂ ਆਇਆ ਕਹਿਣਾ ਚਾਹੀਦਾ, ਤੇ ਜੇ ਵੱਧ ਕੇ ਆ ਰਿਹਾ ਫਿਰ ਉਹਦਾ ਜੋ ਹੱਲ ਕਰਨਾ ਸਾਡੇ ਪੁਰਖੇ ਜਿਹੜੇ ਜੋ ਸਾਡੇ ਵੱਡੇ ਦੱਸਣਗੇ, ਉਹ ਸਾਨੂੰ ਫਿਰ ਸ਼ੁਰੂ ਤੋਂ ਜਾਣਦੇ ਹੀ ਅਸੀਂ। ਬਿਲਕੁਲ, ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਜਿੱਥੇ ਖਾਲਸਾ ਜੀ ਦਲੇਰ ਕੌਰ ਨੇ ਕਿਹਾ ਗਾ ਕਿ ਜਦੋਂ ਧਾਮੀ ਸਾਹਿਬ ਇੱਥੇ ਆਏ ਨੇ ਤਾਂ ਉਹਨਾਂ ਦੇ ਨਾਲ ਬੈਠ ਕੇ ਵਿਚਾਰਾਂ ਕਰਨੀਆਂ ਚਾਹੀਦੀਆਂ ਸੀ, ਨਾ ਕਿ ਉਸ ਦੇ ਉੱਪਰ ਹਮਲਾ ਕਰਨਾ ਚਾਹੀਦਾ ਸੀ। ਤਾਂ ਇਹ ਸਵਾਲ ਆਖਰ ਖੜਾ ਤਾਂ ਹੁੰਦਾ ਰਹੂਗਾ ਜਦੋਂ ਤੱਕ ਮੋਰਚਾ ਚੱਲੂਗਾ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋਇਆ ਤੇ ਧਾਮੀ ਸਾਹਿਬ ਨੂੰ ਬੈਠ ਕੇ ਸਵਾਲ ਕੀਤੇ ਗਏ। ਜਿਹੜੇ ਲੋਕਾਂ ਦੇ ਵੱਲੋਂ ਹਮਲਾ ਕੀਤਾ ਗਿਆ ਉਹਨਾਂ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਲੈਤਾ ਜਾਊਗਾ, ਤੇ ਜਿਹੜੇ ਮੋਰਚੇ ਦੇ ਵਿੱਚੋਂ ਮਾਫੀ ਮੰਗੀ ਗਈ ਇੱਕ ਬਜ਼ੁਰਗ ਦੇ ਵੱਲੋਂ, ਉਸ ਦੇ ਨਾਲ ਵੀ ਕਿਤੇ ਨਾ ਕਿਤੇ ਜਾ ਕੇ ਗਿਲਾ ਰਹੂਗਾ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ ਸਾਹਮਣੇ, ਯੂਟੀ ਆ ਤੇ ਪਿੱਛੇ ਪੰਜਾਬ ਆ? ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ, ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਫਿਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ।
ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ, ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ। ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ। ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਕਿ ਸਾਨੂੰ ਕੀ ਮਾਰਦੀ ਆ? ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਰਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਅਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ। ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ, ਸਿਰਫ ਸਾਡੀਆਂ ਚੌਧਰਾਂ ਕਰਕੇ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ। ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਹਾਂ। ਅਸੀਂ ਜਦੋਂ ਮੁਗਲਾਂ ਦਾ ਰਾਜ ਸੀ ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਅਸੀਂ ਦੀਪ ਬਾਈ ਦੀ ਗੱਲ ਕਰੀਏ, ਦੀਪ ਸਿੱਧੂ ਦੀ ਗੱਲ ਕਰੀਏ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ। ਯਾਦ ਆਉਂਦੀ ਹੈ ਦੀਪ ਦੀ? ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਨੇ? ਅਸੀਂ ਸੰਭਾਲਣਾ। ਕਿਤੇ ਵੇਖਿਓ ਅੱਜ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਟ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ ਸਮੈਕ ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ ਫਿਰ ਕਿਉਂ ਵੇਚਦੇ ਆ? ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ। ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ। ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਪਰ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਸੀ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸੋ ਸ਼ਾਹ ਮੁਹੰਮਦ ਨੇ ਲਿਖਿਆ ਗਾ ਜੰਗਨਾਮੇ ਦੇ ਵਿੱਚ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਫੌਜਾਂ ਦੋਵੇਂ ਪਾਤਸ਼ਾਹੀ ਭਾਰੀਆਂ ਨੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸੋ ਅੱਜ ਅਸੀਂ ਫੇਰ ਇੱਕ ਬਾਰਡਰ ਤੇ ਖੜੇ ਹਾਂ। ਜਿਵੇਂ ਸਿੰਘੂ ਬਾਰਡਰ, ਟਿੱਕਰੀ ਬਾਰਡਰ ਕਵਰ ਕਰਿਆ, ਤਾਂ ਉਸੇ ਤਰ੍ਹਾਂ ਅੱਜ ਇੱਕ ਫੇਰ ਅਸੀਂ ਬਾਰਡਰ ਤੇ ਖੜੇ ਹਾਂ, ਮੋਹਾਲੀ ਚੰਡੀਗੜ੍ਹ ਬਾਰਡਰ ਤੇ। ਤਾਂ ਸਾਡੇ ਨਾਲ ਖਾਲਸਾ ਦਲੇਰ ਕੌਰ ਜੀ ਮੌਜੂਦ ਰਹਿਣਗੇ। ਪਹਿਲਾਂ ਅਸੀਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ? ਸਾਹਮਣੇ ਯੂਟੀ ਆ ਤੇ ਪਿੱਛੇ ਪੰਜਾਬ ਆ। ਖਾਲਸਾ ਜੀ, ਸ਼ੁਰੂ ਤੋਂ ਹੀ ਆਪਾਂ ਵੇਖਦੇ ਆ ਰਹੇ ਹਾਂ, ਜੇ ਕਿਰਸਾਨੀ ਸੰਘਰਸ਼ ਸੀ ਸਾਡਾ, ਉੱਥੇ ਵੀ ਸਾਡੀ ਏਕਤਾ ਕਰਕੇ ਸਾਨੂੰ ਇੰਨੀ ਵੱਡੀ ਜਿਹੜੀ ਜਿੱਤ ਸੀ ਉਹ ਹਾਸਲ ਹੋਈ ਆ। ਹੁਣ ਮੈਂ ਇਹ ਬੇਨਤੀ ਕਰਾਂਗੀ, ਇਹ ਜਿਹੜਾ ਸਾਡਾ ਮੋਰਚਾ ਹੈ ਸਾਡਾ ਪੰਥਕ ਮੋਰਚਾ ਹੈ, ਜਿਨ੍ਹਾਂ ਨੇ ਸਾਡੀ ਖਾਤਰ
ਘਰ ਪਰਿਵਾਰਾਂ ਦੇ ਮੋਹ ਤਿਆਗ ਕੇ ਵੱਡੀਆਂ ਵੱਡੀਆਂ ਕੁਰਬਾਨੀਆਂ ਵੱਡੀਆਂ ਵੱਡੀਆਂ ਕਰਨੀਆਂ ਕੀਤੀਆਂ, ਉਹ ਆਪਣੀਆਂ ਜੇਲ੍ਹਾਂ ਵਿੱਚ ਸਜ਼ਾਵਾਂ ਪੂਰੀਆਂ ਵੀ ਕਰ ਚੁੱਕੇ ਆ। ਉਹਨਾਂ ਦੀਆਂ ਸਜ਼ਾਵਾਂ ਡਬਲ ਪੂਰੀਆਂ ਹੋ ਗਈਆਂ, ਪਰ ਅਜੇ ਤੱਕ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕੀ। ਹੁਣ ਜੇ ਸਾਡੇ ਵੱਡਿਆਂ ਨੇ ਪੁਰਖਿਆਂ ਨੇ ਇਕੱਠਿਆਂ ਹੋ ਕਰਕੇ ਇਹ ਸਾਰੇ ਮੋਰਚੇ ਨੂੰ ਉਲੀਕਿਆ, ਤੇ ਮੈਂ ਜਿੱਥੋਂ ਤੱਕ ਵੀ ਗੁਰੂ ਦੀਆਂ ਸੰਗਤਾਂ ਵਸਦੀਆਂ ਨੇ ਮੈਂ ਬੇਨਤੀ ਕਰਾਂ, ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ। ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਪਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ, ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਇੱਕ ਮੈਨੂੰ ਸ਼ਾਇਰ ਦੀਆਂ ਸਤਰਾਂ ਯਾਦ ਆ ਜਾਂਦੀਆਂ, ਉਹ ਕਹਿੰਦਾ ਕਿ ਜਦੋਂ ਜ਼ੁਲਮਾਂ ਦੀ ਅੱਤ ਹੁੰਦੀ ਹੈ ਨਾ ਫਿਰ ਖੰਡੇ ਨੂੰ ਖਾਲਸਾ ਹੱਥ ਪਾਉਂਦਾ। ਤੇ ਜਦੋਂ ਤੋਂ ਸਿੱਖੀ ਉਤਪੰਨ ਹੋਈ ਇਹ ਉਦੋਂ ਤੋਂ ਸਰਕਾਰ, ਚਾਹੇ ਬਾਬਰ ਸੀ ਉਹਦੀ ਅੱਖ 'ਚ ਵੀ ਰੜਕੇ, ਜ਼ਕਰੀਆ ਖਾਨ ਵਰਗੇ, ਅਰੰਗੇ ਵਰਗੇ, ਅਹਿਮਦ ਸ਼ਾਹ ਅਬਦਾਲੀ ਵਰਗੇ, ਸਮੇਂ ਤੋਂ ਸਿੱਖੀ ਨੂੰ ਢਾਹ ਲਾਉਣ ਵਾਸਤੇ ਸਰਕਾਰਾਂ ਨੇ ਬਹੁਤ ਚਾਲਾਂ ਚੱਲੀਆਂ। ਪਰ ਜਿਹੜਾ ਹੁਣ ਇਹ ਸਾਡਾ ਕਿਸਾਨੀ ਸੰਘਰਸ਼ ਮੋਰਚਾ ਸੀ, ਉੱਥੇ ਵੀ ਸਾਡੀ ਏਕਤਾ ਕਰਕੇ ਅਸੀਂ ਇੰਨੀ ਵੱਡੀ ਜਿੱਤ ਹਾਸਲ ਕੀਤੀ ਆ। ਤੇ ਮੈਂ ਜਿੱਥੋਂ ਤੱਕ ਵੀ ਸੰਗਤਾਂ ਵੱਸਦੀਆਂ, ਜਿਵੇਂ ਉਸ ਸੰਘਰਸ਼ ਦੇ ਅੰਦਰ ਅਸੀਂ ਹਮਾ ਕੇ ਪਹੁੰਚੇ ਸੀ, ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਜਿੱਦਣ ਅਸੀਂ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਇਕੱਠੇ ਹੋ ਗਏ, ਇਹ ਮੋਰਚਾ ਜਿਹੜਾ ਸਾਨੂੰ ਫਤਿਹ ਕਰਨ ਦੇ ਵਿੱਚ ਵੀ ਮੈਨੂੰ ਲੱਗਦਾ ਕੋਈ ਜ਼ਿਆਦੀਆਂ ਕਠਿਨਾਈਆਂ ਜਿਹੜੀਆਂ ਉਹ ਨਹੀਂ ਆਉਣਗੀਆਂ। ਉਸ ਜਿਵੇਂ ਮੋਰਚੇ ਦੇ ਅੰਦਰ ਜਿਹੜੇ ਮੀਡੀਆ ਵਾਲੇ ਵੀਰ ਸੀ ਉਹਨਾਂ ਸਾਰਿਆਂ ਨੇ ਮੈਂ ਤੁਹਾਡਾ ਉਦੋਂ ਵੀ ਧੰਨਵਾਦ ਕੀਤਾ, ਮੈਂ ਹੁਣ ਵੀ ਕਰਦੀ ਹਾਂ ਕਿ ਤੁਸੀਂ ਜਿਹੜੀ ਇਹ ਮੋਰਚੇ ਦੀ ਸੱਚਾਈ ਆ ਉਹਨੂੰ ਵਿਖਾ ਰਹੇ ਹੋ। ਤੇ ਅੱਗੇ ਵੀ ਮੈਂ ਵੀਰਾਂ ਨੂੰ ਬੇਨਤੀ ਕਰਾਂ ਜਿਹੜੇ ਮੀਡੀਆ ਵਾਲੇ ਨੇ ਇਹ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚੇ, ਕਿਉਂਕਿ ਸਰਕਾਰ ਨੇ ਹਰ ਤਰਫ ਤੋਂ ਇਸ ਮੋਰਚੇ ਨੂੰ ਫਲਾਪ ਕਰਨ ਦੀਆਂ ਚਾਲਾਂ ਚੱਲਣੀਆਂ। ਜੇ ਅਸੀਂ ਖਾਲਸਾ ਜੀ ਗੱਲ ਕਰੀਏ, ਜਿਵੇਂ ਤੁਸੀਂ ਕਾਫੀ ਸਟੇਜਾਂ ਦੇਖਦੇ ਹੋ, ਕਾਫੀ ਲੋਕਾਂ ਨੂੰ ਮਿਲਦੇ ਹੋ, ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ, ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ, ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਮੈਂ ਵੀਰ ਜੀ ਤੁਹਾਨੂੰ ਦੱਸਿਆ ਸੀ ਨਾ ਕਿ ਸਾਨੂੰ ਕੀ ਮਾਰਦੀ ਆ, ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਅਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ, ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ ਸਿਰਫ ਸਾਡੀਆਂ ਚੌਧਰਾਂ ਕਰਕੇ। ਮੈਨੂੰ ਜਿੱਥੋਂ ਤੱਕ ਲੱਗਦਾ, ਜਿੱਥੋਂ ਤੱਕ ਅੱਜ ਆਪਾਂ ਵਿਚਰੇ ਆ, ਈਵਨ ਇੱਥੋਂ ਤੱਕ ਵੀਰ ਜੀ ਪਿਛਲੇ ਜਿਹੇ ਦਿਨੀ ਮੈਂ ਬਿਆਨ ਦਿੱਤਾ ਸੀ, ਹਰੇਕ ਗੁਰੂ ਘਰ ਜਿੱਥੇ ਸਟੇਜ ਤੇ ਜਾਂਦੇ ਆ ਕੋਸ਼ਿਸ਼ ਕਰੀਦੀ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੀ ਕੌਮ ਨੂੰ ਜਿਹੜਾ ਵਾ ਜੋ ਗੁਰੂ ਨਾਨਕ ਦਾ ਸਿਧਾਂਤ ਆ ਉਹਦੇ ਲਈ ਤੇ ਤੁਰਨ ਵਾਸਤੇ ਪ੍ਰੇਰਨਾ ਕਰੀਏ ਕਿ ਜਿੰਨੀ ਕੁ ਮਹਾਰਾਜ ਨੇ ਮੱਤ ਬਖਸ਼ੀ ਆ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ, ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਤੀਆਂ ਹੈ ਕੀ ਆ ਜੀ, ਇਹ ਕੋਈ ਇਤਿਹਾਸ ਤਾਂ ਨਹੀਂ ਨਾ ਕੋਈ ਸਾਡਾ ਸੱਭਿਆਚਾਰਕ ਮੇਲਾ। ਇਹ ਤੁਸੀਂ ਸੁਣ ਕੇ ਦੇਖਿਓ, ਸੰਤ ਗਿਆਨੀ ਬਾਬਾ ਕਰਤਾਰ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਮਹਾਂਪੁਰਖ, ਚਾਹੇ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਦੀਆਂ ਸਪੀਚਾਂ ਸੁਣ ਲਿਓ। ਕਹਿੰਦੇ ਜਿਹੜਾ ਧੀ ਸ਼ਬਦ ਆ ਨਾ, ਇਹ ਮਾਲਵੇ ਇਲਾਕੇ ਦੇ ਲੋਕ ਧੀ ਨੂੰ ਤੀ ਕਹਿੰਦੇ ਆ। ਤੇ ਮੈਂ ਸਟੇਜ ਤੇ ਇਹੋ ਜ਼ਿਕਰ ਕੀਤਾ ਸੀਗਾ ਕਿ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਹਾਂ, ਇਹ ਸਾਡਾ ਸੱਭਿਆਚਾਰ ਦਾ ਦਿਨ ਆ। ਤੇ ਇਹ ਸਮਾਂ ਜਿਹੜਾ ਪਿਛਲਾ ਸੀ ਉਦੋਂ ਕੀ ਕਰਦੇ ਸੀ, ਜਦੋਂ ਮੁਗਲਾਂ ਦਾ ਰਾਜ ਸੀ, ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਤੇ ਬਹੁਤ ਵਿਵਾਦ ਹੋਇਆ ਸੀ ਇਸ ਚੀਜ਼ ਨੂੰ ਲੈ ਕੇ, ਬਹੁਤ ਕੁਝ ਫੇਸ ਵੀ ਕੀਤਾ। ਤੇ ਹੋਰ ਫਿਰ ਮੈਂ ਕੀ ਸੁਣਿਆ ਸੰਗਤਾਂ ਦੇ ਕੋਲੋਂ, ਕਿਉਂਕਿ ਮੈਂ ਆਪਣੇ ਨਗਰ ਦੀ ਹੋਈ ਗੱਲ ਦੱਸ ਰਹੀ ਹਾਂ, ਸਾਡੇ ਨਗਰ 'ਚ ਹੀ ਹੋਇਆ ਜਦੋਂ ਮੈਂ ਸਟੇਜ ਤੇ ਗੱਲ ਕੀਤੀ, ਕਿਉਂਕਿ ਪ੍ਰਚਾਰਕ ਆ, ਅਸੀਂ ਨਹੀਂ ਵੇਖਣਾ ਸਾਡੇ ਨਗਰ ਵਾਲਿਆਂ ਨੂੰ ਚੁੱਭਦੀ ਤੇ ਮੈਂ ਗੱਲ ਨੂੰ ਰੋਕਣਾ ਕਿ ਜਾਂ ਮੈਂ ਹੋਰ ਪਾਸੇ ਕਹਿੰਦੀ ਹਾਂ ਤੇ ਮੈਂ ਇੱਥੇ ਕਹਿਣਾ ਨਹੀਂ। ਗੱਲ ਕੀ ਹੁੰਦੀ ਹੈ ਕਿ ਹੋਰ ਜਿਹੜੇ ਬਾਹਰ ਤੋਂ ਜਥੇ ਆਉਂਦੇ, ਮੈਂ ਨਾਮ ਨਹੀਂ ਲੈਣਾ ਚਾਹੁੰਦੀ, ਕਿਉਂਕਿ ਕਹਿੰਦੇ ਆ ਕਿ ਜਦੋਂ ਆਪਾਂ ਸਿੱਖਾਂ ਦੀ ਗੱਲ ਕਰਦੇ ਆ ਨਾ, ਕੋਈ ਨਾਮ ਦੇ ਅਸੀਂ ਰਹਿ ਗਏ, ਕਿਉਂਕਿ ਸਿੱਖੀ ਹੈ ਨਾ ਜਿਹੜੀ, ਇਹ ਤੇ ਮੈਨੂੰ ਲੱਗਦਾ ਚੱਲਣਾ ਬਹੁਤ ਔਖਾ, ਕਿਉਂਕਿ ਵਾਲੋਂ ਨਿੱਕੀ ਤੇ ਖੰਡਿਓ ਤਿੱਖੀ। ਸਮੇਂ ਨਾਲ ਸਤਿਗੁਰੂ ਜੀ ਪਰਖ ਦਾ ਪਰਚਾ ਪਾਉਂਦੇ।
ਕਿਉਂਕਿ ਸਮਾਗਮ ਤੇ ਹੁੰਦੇ ਹੀ ਰਹਿੰਦੇ ਆ, ਜਦਾਂ ਕਿਹੜਾ ਸਾਡਾ ਕੱਲਿਆਂ ਦਾ, ਬਹੁਤ ਜਥੇ ਆਉਂਦੇ ਨੇ, ਹੋਰ ਜਥੇ ਆਏ ਤੇ ਉਹ ਪਿੰਡ ਵਾਲਿਆਂ ਨੇ ਜਿਹੜੇ ਸਾਡੇ ਵਿਰੋਧੀ ਸੀ ਉਹਨਾਂ ਨੇ ਉਹਨਾਂ ਨਾਲ ਮਸਲਾ ਡਿਸਕਸ ਕੀਤਾ ਤੀਆਂ ਦਾ, ਤੇ ਇੱਥੋਂ ਤੱਕ ਕਿ ਸਾਡੇ ਜਥੇ ਕਹਿ ਰਹੇ ਆ ਕਿ ਜੀ ਹਾਂਜੀ ਉਹ ਸੱਭਿਆਚਾਰਕ ਮੇਲਾ। ਹੁਣ ਤੁਸੀਂ ਵੇਖੋ ਸਾਡੇ ਵਿਚਾਰ ਨਹੀਂ ਆਪਸ ਦੇ ਵਿੱਚ ਰਲਦੇ ਤੇ ਸਾਡੀ ਏਕਤਾ ਕਿਵੇਂ ਹੋ ਜੂ? ਤੁਸੀਂ ਏਕਤਾ ਦੀ ਗੱਲ ਕਰੀ ਆ, ਤੁਸੀਂ ਦੀਪ ਬਾਈ ਦੀ ਗੱਲ ਕਰੀ ਆ, ਦੀਪ ਸਿੱਧੂ ਦੀ ਗੱਲ ਕਰੀ ਆ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ, ਯਾਦ ਆਉਂਦੀ ਹੈ ਦੀਪ ਦੀ? ਕਿੰਨੀ ਕੁ ਯਾਦ ਆਉਂਦੀ ਹੈ? ਖਾਲਸਾ ਹੀ ਝੰਡੇ ਨੇ ਝੂਲ ਰਹੇ ਨੇ। ਵੀਰ ਜੀ ਦੇਖੋ, ਜਿੰਨਾ ਚਿਰ ਵੀਰ ਜੀ ਸਰੀਰਕ ਰੂਪ ਵਿੱਚ ਸਾਡੇ ਵਿੱਚ ਸੀ, ਉਸ ਬੰਦੇ ਨੂੰ ਕਿੰਨਾ ਜਲੀਲ ਕੀਤਾ ਗਿਆ ਸੋਸ਼ਲ ਮੀਡੀਆ ਤੇ, ਇੱਥੋਂ ਤੱਕ ਆਪਣਿਆਂ ਨੇ ਵੀ ਉਹਨੂੰ ਬਹੁਤ ਭੰਡਿਆ, ਉਹਦਾ ਸਾਥ ਨਹੀਂ ਦਿੱਤਾ। ਜੇ ਮੈਂ ਕਹਿੰਦੀ ਉਹ ਸਰੀਰਕ ਰੂਪ ਵਿੱਚ ਅੱਜ ਸਾਡੇ ਵਿੱਚ ਮੌਜੂਦ ਹੁੰਦਾ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਆ ਨੌਜਵਾਨੀ ਦਾ ਇੱਕ ਪਾਸਾ ਪਲਟ ਜਾਣਾ ਸੀ। ਕਿਤੇ ਨਾ ਕਿਤੇ ਉਸ ਸਮੇਂ ਉਹਨੇ ਬਾਬਾ ਜਰਨੈਲ ਸਿੰਘ ਜੀ ਦੀ ਯਾਦ ਕਰਾ ਦਿੱਤੀ ਸੀ। ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਨੇ, ਅਸੀਂ ਸੰਭਾਲਣਾ। ਕਿਤੇ ਵੇਖਿਓ ਆ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਟ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਤੁਸੀਂ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀ ਆ, ਅੰਮ੍ਰਿਤਪਾਲ ਸਿੰਘ ਦੇ ਉੱਪਰ ਵੀ ਕਾਫੀ ਸਵਾਲ ਖੜੇ ਕਰਨ ਲੱਗ ਗਏ, ਆਪਦੇ ਹੀ ਜਿਹੜੇ ਸੀਗੇ ਉਹਨਾਂ ਨੇ ਸਵਾਲ ਖੜੇ ਕਰੇ ਨੇ। ਤੇ ਜਿਹੜਾ ਤੁਸੀਂ ਲਾਇਸੈਂਸੀ ਹਥਿਆਰ ਦੀ ਗੱਲ ਕਰੀ ਆ ਜਾਂ ਜਿਹੜੇ ਉਹਦੇ ਸਿਕਿਉਰਿਟੀ ਵਾਲਿਆਂ ਦੀ ਗੱਲ ਕਰੀ ਆ, ਪਿਛਲੇ ਦਿਨੀ ਵਰਿੰਦਰ ਸਿੰਘ ਜੌਹਲ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ। ਉਹੀ ਤੇ ਵੀਰ ਜੀ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਕੀ ਹੈ ਸਰਕਾਰ ਨੂੰ? ਉਹ ਤਾਂ ਖਤਰਾ ਹੀ ਹੈ ਨਾ ਕਿ ਅੰਮ੍ਰਿਤਪਾਲ ਸਿੰਘ ਕਿਤੇ ਸਿੱਖੀ ਦਾ ਪ੍ਰਚਾਰ ਕਰਕੇ ਅੱਜ ਜਿੰਨਾ ਜੂਥ ਆ ਇਹ ਸਰਕਾਰ ਦੇ ਖਿਲਾਫ ਬਗਾਵਤ ਹੋਣ ਕਰਨ ਨੂੰ ਖੜਾ ਨਾ ਹੋ ਜਾਵੇ। ਇਹੀ ਡਰ ਕਹਿ ਸਕਦੇ ਆ, ਫਿਰ ਤੇ ਔਰਤਾਂ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਕਿਉਂਕਿ ਲਾਇਸੈਂਸੀ ਹਥਿਆਰ ਰੱਖਣ ਦਾ ਤੇ ਹਰ ਕਿਸੇ ਨੂੰ ਹੱਕ ਆ, ਇਹ ਤਾਂ ਸਿਸਟਮ ਦੇ ਉਲਟ ਨਹੀਂ ਨਾ ਜੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਸਿੱਖੀ ਦੀ ਗੱਲ ਤੁਸੀਂ ਵੀ ਕਰਦੇ ਹੋ, ਫਿਰ ਅੰਮ੍ਰਿਤਪਾਲ ਤੋਂ ਇੰਨਾ ਖਤਰਾ ਕਿਉਂ? ਤੁਹਾਡੇ ਤੋਂ ਕਿਉਂ ਨਹੀਂ ਸਰਕਾਰ ਨੂੰ? ਵੇਖੋ ਵੀਰ ਜੀ, ਮੈਂ ਤੁਹਾਨੂੰ ਦੱਸਦੀ ਆ, ਉਹ ਵੀਰ ਆ ਜਿਹੜਾ, ਉਹਦੇ ਤੇ ਮਹਾਰਾਜ ਨੇ ਐਡੀ ਕਿਰਪਾ ਕੀਤੀ ਆ ਕਿ ਇੱਕ ਕਹਿ ਸਕਦੇ ਆ ਕਿ ਗੁਰੂ ਸਾਹਿਬ ਸ਼ੁਰੂ ਤੋਂ ਇਹ ਰੂਹਾਂ ਜਿਹੜੀਆਂ ਉਹ ਚੱਲੀਆਂ ਆਈਆਂ ਨੇ। ਖਤਰੇ ਦੀ ਗੱਲ ਕਰਦੇ ਆ, ਸਾਡਾ ਇੱਕ ਜਥਾ ਹੈ, ਅਸੀਂ ਸਟੇਜਾਂ ਤੇ ਵਿਚਰ ਕੇ ਪ੍ਰਚਾਰ ਕਰਦੇ, ਉਹ ਸਿੱਧਾ ਸਿਸਟਮ ਨਾਲ ਟੱਕਰ ਲੈ ਰਿਹਾ। ਚਲੋ ਅਸੀਂ ਵੀ ਸਟੇਜਾਂ ਤੇ ਖਲੋ ਕੇ ਸੰਗਤ ਨੂੰ ਕਹਿੰਦੇ ਆ, ਹਲੂਣਾ ਦਿੰਦੇ ਆ ਕਿ ਭਾਈ ਸਾਨੂੰ ਲੋੜ ਹੈ ਏਕਤਾ ਕਰਨ ਦੀ, ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਇਕਜੁੱਟ ਹੋ ਕੇ ਅਸੀਂ ਆਵਾਜ਼ ਉਠਾਈਏ। ਪਰ ਕਿਤੇ ਨਾ ਕਿਤੇ ਸਰਕਾਰ ਦੀ ਅੱਖ 'ਚ ਜਿਹੜਾ ਰੜਕਦਾ। ਅੰਮ੍ਰਿਤਪਾਲ ਸਿੰਘ ਵੀ ਸੰਤਾਂ ਦੀ ਗੱਲ ਕਰਦਾ, ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ, ਤੁਸੀਂ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਹੋ, ਫਿਰ ਫਰਕ ਕਿੱਥੇ ਹੈ? ਦੱਸ ਦੋ ਨਾ ਕਿ ਸਮੇਂ ਦੇ ਉਹ ਤਰੀਕਾਂ ਤੋਂ ਮੈਂ ਨਹੀਂ ਵੀਰ ਜੀ, ਮੈਂ ਉਹੀ ਤੁਹਾਨੂੰ ਦੱਸ ਕੇ ਹਟੀ ਆ ਨਾ, ਮੇਰਾ ਜੋ ਮੈਂ ਤੁਹਾਨੂੰ ਕਿਹਾ, ਅਸੀਂ ਹੈ ਕਿ ਜਥੇ ਦੇ ਰੂਪ ਦੇ ਵਿੱਚ, ਠੀਕ ਆ, ਕੀ ਪਤਾ ਮੈਂ ਵੀ ਰੜਕਦੀ ਹੋਵਾਂ। ਤੁਸੀਂ ਮੇਰੇ ਤੇ FRIਆਂ ਕੀਤੀਆਂ, ਉਹ ਮੈਂ ਨਹੀਂ ਸੋਸ਼ਲ ਮੀਡੀਆ ਤੇ ਬਿਆਨ ਕਰਦੀ। ਇੱਕ ਜੇ ਹੁਣ ਇਦਾਂ ਹੀ ਆਪਾਂ ਇੱਕ ਦੂਜੇ ਨੂੰ ਜਦੋਂ ਸਵਾਲ ਕਰਦੇ ਆ, ਫਿਰ ਉਹੀ ਕਿਉਂ ਰੜਕਦਾ? ਬਸ ਸਾਡੀਆਂ ਇਹਨਾਂ ਗੱਲਾਂ ਕਰਕੇ ਹੀ ਉਹ ਸਰਕਾਰ ਦੀਆਂ ਨਜ਼ਰਾਂ 'ਚ ਚੜਿਆ ਹੋਇਆ ਕਿ ਅੰਮ੍ਰਿਤਪਾਲ ਕੋਲ ਐਸਾ ਕੀ ਹੈ। ਗੱਲ ਤੇ ਇਹ ਨਾ ਕਿ ਅਸੀਂ ਸ਼ੰਕਾ ਪੈਦਾ ਕਰ ਦਿੰਦੇ ਆ, ਤਰਕ ਪੈਦਾ ਕਰ ਦਿੰਦੇ ਕਿ ਉਹਦੇ ਕੋਲ ਕੀ ਚੀਜ਼ ਆ, ਉਹਦੇ ਕੋਲ ਕੀ ਚੀਜ਼ ਆ। ਸਾਡੇ ਸਾਰਿਆਂ ਸਾਹਮਣੇ ਸੋਸ਼ਲ ਮੀਡੀਆ ਤੇ ਆ ਕੀ ਕਹਿ ਰਿਹਾ, ਉਹਦੇ ਬੋਲਾਂ ਦੇ ਵਿੱਚ ਜਜ਼ਬਾ, ਕਹਿ ਸਕਦੇ ਆ ਕਿ ਜਿੱਦਾਂ ਨੌਜਵਾਨੀ ਆ ਜਿਹੜੀ ਉਹਨੂੰ ਤੋਰਨਾ ਆਇਆ ਨਾਲ, ਉਹਦੇ ਬੋਲ ਜਿਹੜੇ ਨੇ ਉਹਨਾਂ ਦੇ ਸੀਨੇ ਵਿੱਚ ਵੱਜੇ ਤੇ ਨੌਜਵਾਨੀ ਇਕੱਠੀ ਹੋ ਗਈ। ਤੇ ਬਸ ਇਹੀ ਚੀਜ਼ ਨਹੀਂ ਚੰਗੀ ਲੱਗਦੀ। ਉਹੀ ਸਰਕਾਰ ਆ ਜਿਹੜੀ, ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ, ਸਮੈਕ, ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ, ਫਿਰ ਕਿਉਂ ਵੇਚਦੇ ਆ? ਤੁਸੀਂ ਦਾਰੂ ਦੀ ਗੱਲ ਕਰ ਲਈ, ਜੀਰਾ ਫੈਕਟਰੀ ਯਾਦ ਆ ਗਿਆ। ਜੀਰਾ ਫੈਕਟਰੀ ਪਿਛਲੇ ਦਿਨ ਸਰਕਾਰ ਨੇ ਬੰਦ ਕਰਤੀ ਹੈ, ਪਰ ਲੀਗਲ ਤੌਰ ਤੇ ਉਹਦਾ ਜਿਹੜਾ ਕੇਸ ਉਹ ਚੱਲ ਰਿਹਾ ਹੈਗਾ। ਦੇਖੋ ਜੀ, ਉਹ ਦੇਖੋ ਜਿਹੜਾ ਆਪਾਂ ਨੂੰ ਜੋ ਸਰਕਾਰੀ ਆ, ਇੱਕ ਪਾਸੇ ਤਾਂ ਭਗਵੰਤ ਮਾਨ ਨੇ ਬਿਆਨ ਦੇ ਦਿੱਤਾ ਕਿ ਜੀ ਹਾਂ ਜੀ ਉਹ ਬੰਦ ਹੋ ਗਈ ਆ, ਦੂਜੇ ਪਾਸੇ ਜਿੱਥੋਂ ਤੱਕ ਮੈਂ ਸੁਣਨ ਵਿੱਚ ਮੇਰੇ ਆਇਆ ਕਿ ਉਹਨਾਂ ਨੇ ਉਲਟਾ ਭਗਵੰਤ ਮਾਨ ਤੇ ਕੇਸ ਕਰ ਦਿੱਤਾ। ਇਹ ਉਹਨਾਂ ਦੀ ਰਲ ਕੇ ਅਸੀਂ ਤਾਂ ਕਹਾਂਗੇ ਵੀ ਸਾਡੇ ਪੰਜਾਬ ਦੇ ਪਾਣੀਆਂ ਨੂੰ ਗੰਦਲਾ ਨਾ ਕੀਤਾ ਜਾਵੇ। ਆਪਾਂ ਤੇ ਲੋਕ ਆ ਹੁਣ ਇਹ ਜਿਨ੍ਹਾਂ ਦੇ ਜਿਹੜੇ ਵੱਡੇ ਵੱਡੇ ਬਿਆਨ ਦਿੰਦੇ ਸੀ, ਸੌਹਾਂ ਚੱਕਦੇ ਸੀ ਹੱਥ ਵਿੱਚ ਗੁਟਕਾ ਸਾਹਿਬ ਲੈ ਕੇ, ਇਹ ਉਹਨਾਂ ਦਾ ਸਵਾਲ ਹੈ, ਉਹਨਾਂ ਨੂੰ ਕੀਤਾ ਜਾਵੇ। ਪਾਣੀਆਂ ਦੀ ਗੱਲ ਕਰੀਏ, ਸੰਤਾਂ ਦੀ ਗੱਲ ਕਰਦੇ ਹੋ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ 1982 ਦੇ ਵਿੱਚ ਇੱਕ ਪਾਣੀਆਂ ਦਾ ਮੋਰਚਾ ਲੱਗਿਆ ਸੀ, ਜਿਹੜਾ ਕਿ ਸਿਰੇ ਨਹੀਂ ਚੜਿਆ। ਪਾਣੀ ਆ ਜਿਹੜੇ ਉਹ ਫੇਰ ਸਾਡੇ ਤੋਂ ਖੋਹੇ ਗਏ ਨੇ, ਫੇਰ ਆਪਦੇ ਹੀ ਗਦਾਰ ਹੋ ਗਏ ਨੇ ਕਿਤੇ ਕਹਿੰਦੇ ਜਾ ਕੇ। ਵੀਰ ਜੀ, ਆਪਾਂ ਅੱਜ ਇੱਥੇ ਕਿਉਂ ਇਕੱਠੇ ਹੋਏ ਆ? ਜੇ ਸਾਡਿਆਂ ਨੇ ਸਾਨੂੰ ਮਾਰਾਂ ਮਾਰੀਆਂ ਤੇ ਅੱਜ ਤਾਂ ਹੀ ਆਪਾਂ ਇਹ ਕਹਿ ਰਹੇ ਕਿ ਭਾਈ ਇਹ ਪੰਥ ਦਾ ਹੋਕਾ, ਇਕੱਠੇ ਹੋਵੋ।
ਇਹ ਕੱਲਾ ਹੁਣ ਮੈਂ ਉੱਥੇ ਸਟੇਜ ਤੇ ਵੀ ਕਿਹਾ ਕਿ ਜਥੇਦਾਰਾਂ ਦਾ ਨਹੀਂ, ਇਹ ਸਾਡਾ ਵੀ ਹੈ। ਹੁਣ ਜੇ ਇਸ ਮੋਰਚੇ ਅੰਦਰ ਸਾਡੇ ਬਜ਼ੁਰਗ ਨੇ, ਠੀਕ ਹੈ, ਉਹ ਸਟੇਜਾਂ ਤੋਂ ਬਿਆਨ ਦੇ ਰਹੇ ਆ, ਸਾਡੀ ਏਕਤਾ ਦੀ ਗੱਲ ਕਰ ਰਹੇ ਆ, ਸਾਨੂੰ ਇੱਥੇ ਆਉਣ ਵਾਸਤੇ ਕਹਿ ਰਹੇ ਕਿ ਜਿਵੇਂ ਅਸੀਂ ਦਿੱਲੀ ਜੁੜ ਕੇ ਬੈਠੇ ਸੀ ਇੱਥੇ ਜੁੜ ਕੇ ਬੈਠੀਏ, ਤੇ ਫਿਰ ਸਾਡਾ ਤਾਂ ਮੈਂ ਕਹਿੰਦੀ ਇਹੀ ਫਰਜ਼ ਬਣੂਗਾ ਹੁਣ ਮੈਂ ਅਲੱਗ ਬਿਆਨ ਦੇਈ ਜਾਵਾਂ, ਉਹ ਅਲੱਗ ਬਿਆਨ ਦੇਈ ਜਾਣ, ਬਸ ਫਿਰ ਇਹਨਾਂ ਕਰਕੇ ਤੇ ਸਾਡੇ ਮੋਰਚੇ ਫਲੋਪ ਹੋਈ ਜਾਂਦੇ ਆ। ਮੈਂ ਇੱਥੇ ਇਹ ਬੇਨਤੀ ਕਰੂੰਗੀ ਹੋਰ ਵਿਚਾਰਾ ਨਾ ਕਰਨ ਤੋਂ ਕਿ ਜਿਹੜੇ ਇਸ ਸੰਘਰਸ਼ ਦੇ ਹੋਰ ਜਿਹੜੇ ਸਵਾਲ ਨੇ ਉਹ ਸਾਡੇ ਜਿਹੜੇ ਸਿੰਘ ਸਾਹਿਬ ਨੇ, ਮੈਂ ਵੀਰ ਜੀ ਜਗਤਾਰ ਸਿੰਘ ਜੀ ਹਵਾਰਾ ਉਹਨਾਂ ਦੇ ਪਿਤਾ ਜੀ ਦੇ ਨਾਲ ਮਿਲਾਪ ਕਰਕੇ ਆਈ ਹਾਂ, ਉਹਨਾਂ ਨੇ ਬਹੁਤ ਕੁਝ ਜਿਹੜਾ ਸਟੇਜ ਤੇ ਸਾਨੂੰ ਦੱਸਿਆ ਤੇ ਮੈਨੂੰ ਲੱਗਦਾ ਇਦਾਂ ਹੀ ਦੱਸਦੇ ਰਹਿਣਗੇ, ਜੋ ਸਾਨੂੰ ਉਹ ਕਹਿਣਗੇ ਅਸੀਂ ਵੀ ਉਵੇਂ ਚੱਲਦੇ ਜਾਵਾਂਗੇ, ਆਪਣਾ ਕੌਮੀ ਫਰਜ਼ ਸਮਝਦੇ ਹੋਇਆ। ਲਾਸਟ ਦੇ ਵਿੱਚ ਸਵਾਲ ਪੁੱਛਾਂਗਾ, ਜਦੋਂ 6 ਜੂਨ ਆਉਂਦੀ ਆ ਦਰਬਾਰ ਸਾਹਿਬ ਤੇ ਮਨਾਇਆ ਜਾਂਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਅਨੇਕਾਂ ਉੱਥੇ ਸ਼ਹੀਦੀਆਂ ਹੋਈਆਂ 6 ਜੂਨ ਨੂੰ, ਪਰ ਉੱਥੇ ਆਮੋ ਸਾਹਮਣੇ ਹੋ ਜਾਂਦੇ ਨੇ ਸਿੱਖ ਇੱਕ ਦੂਸਰੇ ਦੇ, ਤੁਸੀਂ ਵੀ ਦੇਖਿਆ ਹੋਣਾ ਮੀਡੀਆ ਦੇ ਉੱਪਰ ਕਾਫੀ ਖਬਰਾਂ ਫੈਲਦੀਆਂ। ਮੈਂ ਇਸ ਚੀਜ਼ ਦਾ ਜਵਾਬ ਦੇਣੀ ਆ, ਆਮੋ ਸਾਹਮਣੇ ਸਿੱਖ ਹੋ ਜਾਂਦੇ, ਸਿੱਖ ਦਾ ਨਾਮ ਆਇਆ ਨਾ, ਮੈਂ ਕਹਿੰਦੀ ਉਹ ਸਿੱਖ ਹੀ ਨਹੀਂ ਜਿਹੜਾ ਇੱਕ ਦੂਜੇ ਦੇ ਨਾਲ ਭਿੜਦਾ ਭਾਈ ਦੇ ਨਾਲ। ਮੈਨੂੰ ਵੀਰ ਸਿੰਘ ਨੌਰੰਗਾਬਾਦ ਵਾਲੇ ਮਹਾਂਪੁਰਖਾਂ ਦੀ ਯਾਦ ਆ ਜਾਂਦੀ ਆ, ਉਹਨਾਂ ਨੇ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਇਸ ਕਰਕੇ ਦੇ ਦਿੱਤੀ, ਕਹਿੰਦੇ ਮੈਂ ਇਹ ਨਹੀਂ ਸੁਣਨਾ ਚਾਹੁੰਦਾ ਕਿ ਵੀਰ ਸਿੰਘ ਨੌਰੰਗਾਬਾਦ ਵਾਲੇ ਨੇ ਸਿੱਖਾਂ ਨਾਲ ਸਿੱਖ ਲੜਾ ਕੇ ਮਰਵਾ ਦਿੱਤੇ, ਕਿਉਂਕਿ ਸਿੱਖਾਂ ਨੇ ਤਾਂ ਹਕੂਮਤ ਦੇ ਨਾਲ, ਹੁਣ ਗੱਲ ਤੇ ਨਾਮ ਸਿੱਖਾਂ ਦਾ ਆ ਜਾਂਦਾ ਹੈ, ਪਰ ਜਿਹੜੇ ਗਦਾਰ ਸੀ ਵਿੱਚ ਉਹਨਾਂ ਨੇ ਜਦੋਂ ਸਿਸਟਮ ਦੇ ਨਾਲ ਸੁਲ੍ਹਾ ਕਰਕੇ ਤੇ ਸਾਨੂੰ ਨੁਕਸਾਨ ਪਹੁੰਚਾਉਣਾ ਚਾਹਿਆ ਸੀ, ਪਰ ਉਸ ਸਮੇਂ ਮਹਾਂਪੁਰਖਾਂ ਨੇ ਸਟੈਂਡ ਲਿਆ ਸੀ, ਉਹਨਾਂ ਨੇ ਵੀ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਦਿੱਤੀ ਆ। ਹੁਣ ਤੁਸੀਂ ਕਿਹੜੀ ਗੱਲ ਕਰ ਰਹੇ ਸੀ, ਮੈਨੂੰ ਵਿਸਰ ਗਈ। ਧਾਮੀ ਸਾਹਿਬ ਵਾਲੀ ਗੱਲ ਕਰ ਰਹੇ ਸੀ, ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ, ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ, ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਮੈਨੂੰ ਲੱਗਦਾ ਜਿੱਥੋਂ ਤੱਕ ਮੈਂ ਧਾਮੀ ਸਾਹਿਬ ਨੂੰ ਜਾਣਿਆ, ਮੇਰੀ ਨਜ਼ਰ ਦੇ ਵਿੱਚ ਤਾਂ ਹਾਲੇ ਤੱਕ ਉਹ ਬੇਦਾਗ ਨੇ, ਠੀਕ ਹੈ ਜੀ। ਬਾਕੀ ਜੇ ਆਪਾਂ ਉਹਨਾਂ ਕੋਲੋਂ ਗੱਲ ਕੋਈ ਪੁੱਛਣੀ ਆ, ਇੱਕ ਤਰੀਕਾ ਹੁੰਦਾ ਵੀਰ ਜੀ। ਹੁਣ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਅਸੀਂ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਅਸੀਂ ਪੂਰੇ ਹੀ ਨਹੀਂ, ਜੇ ਅਸੀਂ ਪੂਰੇ ਹੋਵਾਂਗੇ ਉਦੋਂ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਇੱਦਾਂ ਇੱਕ ਦੂਜੇ ਦੇ ਉੱਪਰ ਇੱਕ ਦੂਜੇ ਦੇ ਬਦਖੋਈਆਂ ਕਰਾਂਗੇ, ਇੱਕ ਦੂਜੇ ਦੇ ਉੱਪਰ ਇਲਜ਼ਾਮ ਲਗਾ ਕੇ ਸਾਨੂੰ ਸਫਲਤਾ ਮਿਲ ਜੂ। ਹੁਣ ਕੀ ਹੋਇਆ ਉਦੋਂ? ਧਾਮੀ ਸਾਹਿਬ ਤੇ ਅਟੈਕ ਕੀਤਾ ਗਿਆ, ਉਹਨਾਂ ਦੀ ਗੱਡੀ ਨੂੰ ਰੋਕਿਆ ਗਿਆ, ਇਹ ਕੋਈ ਤਰੀਕਾ ਸੀ? ਤੁਸੀਂ ਜਵਾਬ ਦਿਓ। ਜਿੰਨੇ ਲੋਕ ਨੇ, ਚਲੋ ਆਪਾਂ ਇਹਨੂੰ ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਹਵਾਰਾ ਨੇ ਜੇਲ੍ਹ ਦੇ ਵਿੱਚੋਂ ਕਹਿ ਦਿੱਤਾ ਸਾਡੇ ਵੱਡੇ ਆ, ਉਹਨਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਜੀ। ਜਦ ਉਹਨਾਂ ਨੇ ਕਹਿ ਦਿੱਤਾ ਕਿ ਇਸ ਜੋ ਕੁਝ ਹੋਇਆ ਗਲਤ ਹੋਇਆ, ਮੈਨੂੰ ਲੱਗਦਾ ਫਿਰ ਮੇਰੇ ਕਹਿਣ ਨਾਲ ਉਹ ਚੀਜ਼ ਜਦ ਠੀਕ ਨਹੀਂ ਹੋ ਸਕਦੀ, ਗਲਤ ਤੇ ਗਲਤ ਹੀ ਰਹਿਣਾ। ਇਸ ਚੀਜ਼ ਤੇ ਬੜੇ ਮੇਰੇ ਖਿਲਾਫ ਵੀ ਹੋਣਗੇ ਕਿ ਇਹਨਾਂ ਨੇ ਕਿਹਾ ਕਿ ਜੀ ਧਾਮੀ ਸਾਹਿਬ ਤੇ ਜੋ ਅਟੈਕ ਹੋਇਆ ਗਲਤ ਹੋਇਆ ਜੀ, ਨਹੀਂ ਕਰਨਾ ਚਾਹੀਦਾ। ਇਹ ਕੌਮ ਆ ਸਾਡੀ, ਇਹ ਕੌਮੀ ਇਨਸਾਫ ਮੋਰਚਾ ਜਦ ਇਹਦਾ ਨਾਮ ਹੀ ਆ ਗਿਆ, ਫਿਰ ਮੈਂ ਕਹਿੰਦੀ ਇੱਥੇ ਕੋਈ ਵੀ ਚੱਲ ਕੇ ਆਵੇ ਉਹਨੂੰ ਜੀ ਆਇਆਂ ਕਹਿਣਾ ਚਾਹੀਦਾ। ਜੇ ਉਹ ਸਿੰਘਾਂ ਦੀ ਰਿਹਾਈ ਵਾਸਤੇ ਆ ਰਿਹਾ ਤੇ ਉਹਨੂੰ ਜੀ ਆਇਆਂ ਕਹਿਣਾ ਚਾਹੀਦਾ, ਤੇ ਜੇ ਵੱਧ ਕੇ ਆ ਰਿਹਾ ਫਿਰ ਉਹਦਾ ਜੋ ਹੱਲ ਕਰਨਾ ਸਾਡੇ ਪੁਰਖੇ ਜਿਹੜੇ ਜੋ ਸਾਡੇ ਵੱਡੇ ਦੱਸਣਗੇ, ਉਹ ਸਾਨੂੰ ਫਿਰ ਸ਼ੁਰੂ ਤੋਂ ਜਾਣਦੇ ਹੀ ਅਸੀਂ। ਬਿਲਕੁਲ, ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਜਿੱਥੇ ਖਾਲਸਾ ਜੀ ਦਲੇਰ ਕੌਰ ਨੇ ਕਿਹਾ ਗਾ ਕਿ ਜਦੋਂ ਧਾਮੀ ਸਾਹਿਬ ਇੱਥੇ ਆਏ ਨੇ ਤਾਂ ਉਹਨਾਂ ਦੇ ਨਾਲ ਬੈਠ ਕੇ ਵਿਚਾਰਾਂ ਕਰਨੀਆਂ ਚਾਹੀਦੀਆਂ ਸੀ, ਨਾ ਕਿ ਉਸ ਦੇ ਉੱਪਰ ਹਮਲਾ ਕਰਨਾ ਚਾਹੀਦਾ ਸੀ। ਤਾਂ ਇਹ ਸਵਾਲ ਆਖਰ ਖੜਾ ਤਾਂ ਹੁੰਦਾ ਰਹੂਗਾ ਜਦੋਂ ਤੱਕ ਮੋਰਚਾ ਚੱਲੂਗਾ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋਇਆ ਤੇ ਧਾਮੀ ਸਾਹਿਬ ਨੂੰ ਬੈਠ ਕੇ ਸਵਾਲ ਕੀਤੇ ਗਏ। ਜਿਹੜੇ ਲੋਕਾਂ ਦੇ ਵੱਲੋਂ ਹਮਲਾ ਕੀਤਾ ਗਿਆ ਉਹਨਾਂ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਲੈਤਾ ਜਾਊਗਾ, ਤੇ ਜਿਹੜੇ ਮੋਰਚੇ ਦੇ ਵਿੱਚੋਂ ਮਾਫੀ ਮੰਗੀ ਗਈ ਇੱਕ ਬਜ਼ੁਰਗ ਦੇ ਵੱਲੋਂ, ਉਸ ਦੇ ਨਾਲ ਵੀ ਕਿਤੇ ਨਾ ਕਿਤੇ ਜਾ ਕੇ ਗਿਲਾ ਰਹੂਗਾ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ ਸਾਹਮਣੇ, ਯੂਟੀ ਆ ਤੇ ਪਿੱਛੇ ਪੰਜਾਬ ਆ? ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ, ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਫਿਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ।
ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ, ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ। ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ। ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਕਿ ਸਾਨੂੰ ਕੀ ਮਾਰਦੀ ਆ? ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਅਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ। ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ, ਸਿਰਫ ਸਾਡੀਆਂ ਚੌਧਰਾਂ ਕਰਕੇ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ। ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਹਾਂ। ਅਸੀਂ ਜਦੋਂ ਮੁਗਲਾਂ ਦਾ ਰਾਜ ਸੀ ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਅਸੀਂ ਦੀਪ ਬਾਈ ਦੀ ਗੱਲ ਕਰੀਏ, ਦੀਪ ਸਿੱਧੂ ਦੀ ਗੱਲ ਕਰੀਏ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ। ਯਾਦ ਆਉਂਦੀ ਹੈ ਦੀਪ ਦੀ? ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਨੇ? ਅਸੀਂ ਸੰਭਾਲਣਾ। ਕਿਤੇ ਵੇਖਿਓ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਟ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ ਸਮੈਕ ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ ਫਿਰ ਕਿਉਂ ਵੇਚਦੇ ਆ? ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ। ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ। ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਪਰ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਸੀ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸੋ ਸ਼ਾਹ ਮੁਹੰਮਦ ਨੇ ਲਿਖਿਆ ਗਾ ਜੰਗਨਾਮੇ ਦੇ ਵਿੱਚ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਫੌਜਾਂ ਦੋਵੇਂ ਪਾਤਸ਼ਾਹੀ ਭਾਰੀਆਂ ਨੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸੋ ਅੱਜ ਅਸੀਂ ਫੇਰ ਇੱਕ ਬਾਰਡਰ ਤੇ ਖੜੇ ਹਾਂ। ਜਿਵੇਂ ਸਿੰਘੂ ਬਾਰਡਰ, ਟਿੱਕਰੀ ਬਾਰਡਰ ਕਵਰ ਕਰਿਆ, ਤਾਂ ਉਸੇ ਤਰ੍ਹਾਂ ਅੱਜ ਇੱਕ ਫੇਰ ਅਸੀਂ ਬਾਰਡਰ ਤੇ ਖੜੇ ਹਾਂ, ਮੋਹਾਲੀ ਚੰਡੀਗੜ੍ਹ ਬਾਰਡਰ ਤੇ। ਤਾਂ ਸਾਡੇ ਨਾਲ ਖਾਲਸਾ ਦਲੇਰ ਕੌਰ ਜੀ ਮੌਜੂਦ ਰਹਿਣਗੇ। ਪਹਿਲਾਂ ਅਸੀਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ? ਸਾਹਮਣੇ ਯੂਟੀ ਆ ਤੇ ਪਿੱਛੇ ਪੰਜਾਬ ਆ। ਖਾਲਸਾ ਜੀ, ਸ਼ੁਰੂ ਤੋਂ ਹੀ ਆਪਾਂ ਵੇਖਦੇ ਆ ਰਹੇ ਹਾਂ, ਜੇ ਕਿਸਾਨੀ ਸੰਘਰਸ਼ ਸੀ ਸਾਡਾ, ਉੱਥੇ ਵੀ ਸਾਡੀ ਏਕਤਾ ਕਰਕੇ ਸਾਨੂੰ ਇੰਨੀ ਵੱਡੀ ਜਿਹੜੀ ਜਿੱਤ ਸੀ ਉਹ ਹਾਸਲ ਹੋਈ ਆ। ਹੁਣ ਮੈਂ ਇਹ ਬੇਨਤੀ ਕਰਾਂਗੀ, ਇਹ ਜਿਹੜਾ ਸਾਡਾ ਮੋਰਚਾ ਹੈ, ਸਾਡਾ ਪੰਥਕ ਮੋਰਚਾ ਹੈ, ਜਿਨ੍ਹਾਂ ਨੇ ਸਾਡੀ ਖਾਤਰ ਘਰ ਪਰਿਵਾਰਾਂ ਦੇ ਮੋਹ ਤਿਆਗ ਕੇ ਵੱਡੀਆਂ ਵੱਡੀਆਂ ਕੁਰਬਾਨੀਆਂ, ਵੱਡੀਆਂ ਵੱਡੀਆਂ ਕਰਨੀਆਂ ਕੀਤੀਆਂ। ਉਹ ਆਪਣੀਆਂ ਜੇਲ੍ਹਾਂ ਵਿੱਚ ਸਜ਼ਾਵਾਂ ਪੂਰੀਆਂ ਵੀ ਕਰ ਚੁੱਕੇ ਆ।
ਉਹਨਾਂ ਦੀਆਂ ਸਜ਼ਾਵਾਂ ਡਬਲ ਪੂਰੀਆਂ ਹੋ ਗਈਆਂ, ਪਰ ਅਜੇ ਤੱਕ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕੀ। ਹੁਣ ਜੇ ਸਾਡੇ ਵੱਡਿਆਂ ਨੇ, ਪੁਰਖਿਆਂ ਨੇ ਇਕੱਠਿਆਂ ਹੋ ਕਰਕੇ ਇਹ ਸਾਰੇ ਮੋਰਚੇ ਨੂੰ ਉਲੀਕਿਆ, ਤੇ ਮੈਂ ਜਿੱਥੋਂ ਤੱਕ ਵੀ ਗੁਰੂ ਦੀਆਂ ਸੰਗਤਾਂ ਵਸਦੀਆਂ ਨੇ, ਮੈਂ ਬੇਨਤੀ ਕਰਾਂ, ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ। ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਫਿਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ, ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ, ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ, ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਇੱਕ ਮੈਨੂੰ ਸ਼ਾਇਰ ਦੀਆਂ ਸਤਰਾਂ ਯਾਦ ਆ ਜਾਂਦੀਆਂ, ਉਹ ਕਹਿੰਦਾ ਕਿ ਜਦੋਂ ਜ਼ੁਲਮਾਂ ਦੀ ਅੱਤ ਹੁੰਦੀ ਹੈ ਨਾ, ਫਿਰ ਖੰਡੇ ਨੂੰ ਖਾਲਸਾ ਹੱਥ ਪਾਉਂਦਾ। ਤੇ ਜਦੋਂ ਤੋਂ ਸਿੱਖੀ ਉਤਪੰਨ ਹੋਈ, ਇਹ ਉਦੋਂ ਤੋਂ ਸਰਕਾਰ, ਚਾਹੇ ਬਾਬਰ ਸੀ, ਉਹਦੀ ਅੱਖ 'ਚ ਵੀ ਰੜਕੇ, ਜ਼ਕਰੀਆ ਖਾਨ ਵਰਗੇ, ਅਰੰਗੇ ਵਰਗੇ, ਅਹਿਮਦ ਸ਼ਾਹ ਅਬਦਾਲੀ ਵਰਗੇ, ਸਮੇਂ ਤੋਂ ਸਿੱਖੀ ਨੂੰ ਢਾਹ ਲਾਉਣ ਵਾਸਤੇ ਸਰਕਾਰਾਂ ਨੇ ਬਹੁਤ ਚਾਲਾਂ ਚੱਲੀਆਂ। ਪਰ ਜਿਹੜਾ ਹੁਣ ਇਹ ਸਾਡਾ ਕਿਰਸਾਨੀ ਸੰਘਰਸ਼ ਮੋਰਚਾ ਸੀ, ਉੱਥੇ ਵੀ ਸਾਡੀ ਏਕਤਾ ਕਰਕੇ ਅਸੀਂ ਇੰਨੀ ਵੱਡੀ ਜਿੱਤ ਹਾਸਲ ਕੀਤੀ ਆ। ਤੇ ਮੈਂ ਜਿੱਥੋਂ ਤੱਕ ਵੀ ਸੰਗਤਾਂ ਵੱਸਦੀਆਂ, ਜਿਵੇਂ ਉਸ ਸੰਘਰਸ਼ ਦੇ ਅੰਦਰ ਅਸੀਂ ਹੁਮ-ਹਮਾ ਕੇ ਪਹੁੰਚੇ ਸੀ, ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ, ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ, ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਜਿੱਦਣ ਅਸੀਂ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਇਕੱਠੇ ਹੋ ਗਏ, ਇਹ ਮੋਰਚਾ ਜਿਹੜਾ ਸਾਨੂੰ ਫਤਿਹ ਕਰਨ ਦੇ ਵਿੱਚ ਵੀ ਮੈਨੂੰ ਲੱਗਦਾ ਕੋਈ ਜ਼ਿਆਦੀਆਂ ਕਠਿਨਾਈਆਂ ਜਿਹੜੀਆਂ ਉਹ ਨਹੀਂ ਆਉਣਗੀਆਂ। ਉਸ ਜਿਵੇਂ ਮੋਰਚੇ ਦੇ ਅੰਦਰ ਜਿਹੜੇ ਮੀਡੀਆ ਵਾਲੇ ਵੀਰ ਸੀ, ਉਹਨਾਂ ਸਾਰਿਆਂ ਨੇ, ਮੈਂ ਤੁਹਾਡਾ ਉਦੋਂ ਵੀ ਧੰਨਵਾਦ ਕੀਤਾ, ਮੈਂ ਹੁਣ ਵੀ ਕਰਦੀ ਹਾਂ ਕਿ ਤੁਸੀਂ ਜਿਹੜੀ ਇਹ ਮੋਰਚੇ ਦੀ ਸੱਚਾਈ ਆ ਉਹਨੂੰ ਵਿਖਾ ਰਹੇ ਹੋ। ਤੇ ਅੱਗੇ ਵੀ ਮੈਂ ਵੀਰਾਂ ਨੂੰ ਬੇਨਤੀ ਕਰਾਂ, ਜਿਹੜੇ ਮੀਡੀਆ ਵਾਲੇ ਨੇ, ਇਹ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚੇ, ਕਿਉਂਕਿ ਸਰਕਾਰ ਨੇ ਹਰ ਤਰਫ ਤੋਂ ਇਸ ਮੋਰਚੇ ਨੂੰ ਫਲਾਪ ਕਰਨ ਦੀਆਂ ਚਾਲਾਂ ਚੱਲਣੀਆਂ। ਜੇ ਅਸੀਂ ਖਾਲਸਾ ਜੀ ਗੱਲ ਕਰੀਏ, ਜਿਵੇਂ ਤੁਸੀਂ ਕਾਫੀ ਸਟੇਜਾਂ ਦੇਖਦੇ ਹੋ, ਕਾਫੀ ਲੋਕਾਂ ਨੂੰ ਮਿਲਦੇ ਹੋ, ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ, ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ, ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਮੈਂ ਵੀਰ ਜੀ ਤੁਹਾਨੂੰ ਦੱਸਿਆ ਸੀ ਨਾ ਕਿ ਸਾਨੂੰ ਕੀ ਮਾਰਦੀ ਆ, ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਰਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਅਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ, ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ, ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ, ਸਿਰਫ ਸਾਡੀਆਂ ਚੌਧਰਾਂ ਕਰਕੇ। ਮੈਨੂੰ ਜਿੱਥੋਂ ਤੱਕ ਲੱਗਦਾ, ਜਿੱਥੋਂ ਤੱਕ ਅੱਜ ਆਪਾਂ ਵਿਚਰੇ ਆ, ਈਵਨ ਇੱਥੋਂ ਤੱਕ ਵੀਰ ਜੀ, ਪਿਛਲੇ ਜਿਹੇ ਦਿਨੀ ਮੈਂ ਬਿਆਨ ਦਿੱਤਾ ਸੀ, ਹਰੇਕ ਗੁਰੂ ਘਰ ਜਿੱਥੇ ਸਟੇਜ ਤੇ ਜਾਂਦੇ ਆ, ਕੋਸ਼ਿਸ਼ ਕਰੀਦੀ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੀ ਕੌਮ ਨੂੰ ਜਿਹੜਾ ਵਾ, ਜੋ ਗੁਰੂ ਨਾਨਕ ਦਾ ਸਿਧਾਂਤ ਆ, ਉਹਦੇ ਲਈ ਤੇ ਤੁਰਨ ਵਾਸਤੇ ਪ੍ਰੇਰਨਾ ਕਰੀਏ ਕਿ ਜਿੰਨੀ ਕੁ ਮਹਾਰਾਜ ਨੇ ਮੱਤ ਬਖਸ਼ੀ ਆ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ। ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ, ਜੋ ਆਪਣੇ ਤੀਆਂ ਹੈ ਕੀ ਆ ਜੀ, ਇਹ ਕੋਈ ਇਤਿਹਾਸ ਤਾਂ ਨਹੀਂ ਨਾ ਕੋਈ ਸਾਡਾ ਸੱਭਿਆਚਾਰਕ ਮੇਲਾ। ਇਹ ਤੁਸੀਂ ਸੁਣ ਕੇ ਦੇਖਿਓ, ਸੰਤ ਗਿਆਨੀ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਚਾਹੇ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਸਪੀਚਾਂ ਸੁਣ ਲਿਓ। ਕਹਿੰਦੇ ਜਿਹੜਾ ਧੀ ਸ਼ਬਦ ਆ ਨਾ, ਇਹ ਮਾਲਵੇ ਇਲਾਕੇ ਦੇ ਲੋਕ ਧੀ ਨੂੰ ਧੀ ਕਹਿੰਦੇ ਆ। ਤੇ ਮੈਂ ਸਟੇਜ ਤੇ ਇਹੋ ਜ਼ਿਕਰ ਕੀਤਾ ਸੀਗਾ ਕਿ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਹਾਂ, ਇਹ ਸਾਡਾ ਸੱਭਿਆਚਾਰ ਦਾ ਦਿਨ ਆ। ਤੇ ਇਹ ਸਮਾਂ ਜਿਹੜਾ ਪਿਛਲਾ ਸੀ, ਉਦੋਂ ਕੀ ਕਰਦੇ ਸੀ, ਜਦੋਂ ਮੁਗਲਾਂ ਦਾ ਰਾਜ ਸੀ, ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ, ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਤੇ ਬਹੁਤ ਵਿਵਾਦ ਹੋਇਆ ਸੀ ਇਸ ਚੀਜ਼ ਨੂੰ ਲੈ ਕੇ, ਬਹੁਤ ਕੁਝ ਫੇਸ ਵੀ ਕੀਤਾ। ਤੇ ਹੋਰ ਫਿਰ ਮੈਂ ਕੀ ਸੁਣਿਆ ਸੰਗਤਾਂ ਦੇ ਕੋਲੋਂ, ਕਿਉਂਕਿ ਮੈਂ ਆਪਣੇ ਨਗਰ ਦੀ ਹੋਈ ਗੱਲ ਦੱਸ ਰਹੀ ਹਾਂ, ਸਾਡੇ ਨਗਰ 'ਚ ਹੀ ਹੋਇਆ ਜਦੋਂ ਮੈਂ ਸਟੇਜ ਤੇ ਗੱਲ ਕੀਤੀ, ਕਿਉਂਕਿ ਪ੍ਰਚਾਰਕ ਆ, ਅਸੀਂ ਨਹੀਂ ਵੇਖਣਾ ਸਾਡੇ ਨਗਰ ਵਾਲਿਆਂ ਨੂੰ ਚੁੱਭਦੀ ਤੇ ਮੈਂ ਗੱਲ ਨੂੰ ਰੋਕਣਾ ਕਿ ਜਾਂ ਮੈਂ ਹੋਰ ਪਾਸੇ ਕਹਿੰਦੀ ਹਾਂ ਤੇ ਮੈਂ ਇੱਥੇ ਕਹਿਣਾ ਨਹੀਂ। ਗੱਲ ਕੀ ਹੁੰਦੀ ਹੈ ਕਿ ਹੋਰ ਜਿਹੜੇ ਬਾਹਰ ਤੋਂ ਜਥੇ ਆਉਂਦੇ, ਮੈਂ ਨਾਮ ਨਹੀਂ ਲੈਣਾ ਚਾਹੁੰਦੀ, ਕਿਉਂਕਿ ਕਹਿੰਦੇ ਆ ਕਿ ਜਦੋਂ ਆਪਾਂ ਸਿੱਖਾਂ ਦੀ ਗੱਲ ਕਰਦੇ ਆ ਨਾ, ਕੋਈ ਨਾਮ ਦੇ ਅਸੀਂ ਰਹਿ ਗਏ, ਕਿਉਂਕਿ ਸਿੱਖੀ ਹੈ ਨਾ ਜਿਹੜੀ, ਇਹ ਤੇ ਮੈਨੂੰ ਲੱਗਦਾ ਚੱਲਣਾ ਬਹੁਤ ਔਖਾ, ਕਿਉਂਕਿ ਵਾਲੋਂ ਨਿੱਕੀ ਤੇ ਖੰਡਿਓਂ ਤਿੱਖੀ। ਸਮੇਂ ਨਾਲ ਸਤਿਗੁਰੂ ਜੀ ਪਰਖ ਦਾ ਪਰਚਾ ਪਾਉਂਦੇ, ਕਿਉਂਕਿ ਸਮਾਗਮ ਤੇ ਹੁੰਦੇ ਹੀ ਰਹਿੰਦੇ ਆ। ਜਦਾਂ ਕਿਹੜਾ ਸਾਡਾ ਕੱਲਿਆਂ ਦਾ, ਬਹੁਤ ਜਥੇ ਆਉਂਦੇ ਨੇ, ਹੋਰ ਜਥੇ ਆਏ ਤੇ ਉਹ ਪਿੰਡ ਵਾਲਿਆਂ ਨੇ ਜਿਹੜੇ ਸਾਡੇ ਵਿਰੋਧੀ ਸੀ, ਉਹਨਾਂ ਨੇ ਉਹਨਾਂ ਨਾਲ ਮਸਲਾ ਡਿਸਕਸ ਕੀਤਾ ਤੀਆਂ ਦਾ।
ਤੇ ਇੱਥੋਂ ਤੱਕ ਕਿ ਸਾਡੇ ਜਥੇ ਕਹਿ ਰਹੇ ਆ ਕਿ ਜੀ ਹਾਂਜੀ ਉਹ ਸੱਭਿਆਚਾਰਕ ਮੇਲਾ। ਹੁਣ ਤੁਸੀਂ ਵੇਖੋ ਸਾਡੇ ਵਿਚਾਰ ਨਹੀਂ ਆਪਸ ਦੇ ਵਿੱਚ ਰਲਦੇ ਤੇ ਸਾਡੀ ਏਕਤਾ ਕਿਵੇਂ ਹੋ ਜੂ? ਤੁਸੀਂ ਏਕਤਾ ਦੀ ਗੱਲ ਕਰੀ ਆ, ਤੁਸੀਂ ਦੀਪ ਬਾਈ ਦੀ ਗੱਲ ਕਰੀ ਆ, ਦੀਪ ਸਿੱਧੂ ਦੀ ਗੱਲ ਕਰੀ ਆ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ, ਯਾਦ ਆਉਂਦੀ ਹੈ ਦੀਪ ਦੀ? ਕਿੰਨੀ ਕੁ ਯਾਦ ਆਉਂਦੀ ਹੈ? ਖਾਲਸਾ ਹੀ ਝੰਡੇ ਨੇ ਝੂਲ ਰਹੇ ਨੇ। ਵੀਰ ਜੀ ਦੇਖੋ, ਜਿੰਨਾ ਚਿਰ ਵੀਰ ਜੀ ਸਰੀਰਕ ਰੂਪ ਵਿੱਚ ਸਾਡੇ ਵਿੱਚ ਸੀ, ਉਸ ਬੰਦੇ ਨੂੰ ਕਿੰਨਾ ਜਲੀਲ ਕੀਤਾ ਗਿਆ ਸੋਸ਼ਲ ਮੀਡੀਆ ਤੇ। ਇੱਥੋਂ ਤੱਕ ਆਪਣਿਆਂ ਨੇ ਵੀ ਉਹਨੂੰ ਬਹੁਤ ਭੰਡਿਆ, ਉਹਦਾ ਸਾਥ ਨਹੀਂ ਦਿੱਤਾ। ਜੇ ਮੈਂ ਕਹਿੰਦੀ ਉਹ ਸਰੀਰਕ ਰੂਪ ਵਿੱਚ ਅੱਜ ਸਾਡੇ ਵਿੱਚ ਮੌਜੂਦ ਹੁੰਦਾ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਆ ਨੌਜਵਾਨੀ ਦਾ ਇੱਕ ਪਾਸਾ ਪਲਟ ਜਾਣਾ ਸੀ। ਕਿਤੇ ਨਾ ਕਿਤੇ ਉਸ ਸਮੇਂ ਉਹਨੇ ਬਾਬਾ ਜਰਨੈਲ ਸਿੰਘ ਜੀ ਦੀ ਯਾਦ ਕਰਾ ਦਿੱਤੀ ਸੀ। ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਹਨੇ? ਅਸੀਂ ਸੰਭਾਲਣਾ। ਕਿਤੇ ਵੇਖਿਓ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਟ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਤੁਸੀਂ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀ ਆ, ਅੰਮ੍ਰਿਤਪਾਲ ਸਿੰਘ ਦੇ ਉੱਪਰ ਵੀ ਕਾਫੀ ਸਵਾਲ ਖੜੇ ਕਰਨ ਲੱਗ ਗਏ, ਆਪਦੇ ਹੀ ਜਿਹੜੇ ਸੀਗੇ ਉਹਨਾਂ ਨੇ ਸਵਾਲ ਖੜੇ ਕਰੇ ਨੇ। ਤੇ ਜਿਹੜਾ ਤੁਸੀਂ ਲਾਇਸੈਂਸੀ ਹਥਿਆਰ ਦੀ ਗੱਲ ਕਰੀ ਆ ਜਾਂ ਜਿਹੜੇ ਉਹਦੇ ਸਿਕਿਉਰਿਟੀ ਵਾਲਿਆਂ ਦੀ ਗੱਲ ਕਰੀ ਆ, ਪਿਛਲੇ ਦਿਨੀ ਵਰਿੰਦਰ ਸਿੰਘ ਜੌਹਲ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ। ਉਹੀ ਤੇ ਵੀਰ ਜੀ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਕੀ ਹੈ ਸਰਕਾਰ ਨੂੰ? ਉਹ ਤਾਂ ਖਤਰਾ ਹੀ ਹੈ ਨਾ ਕਿ ਅੰਮ੍ਰਿਤਪਾਲ ਸਿੰਘ ਕਿਤੇ ਸਿੱਖੀ ਦਾ ਪ੍ਰਚਾਰ ਕਰਕੇ ਜਿਨ੍ਹਾਂ ਨੂੰ ਜੂਥ ਆ ਇਹ ਸਰਕਾਰ ਦੇ ਖਿਲਾਫ ਬਗਾਵਤ ਕਰਨ ਨੂੰ ਖੜਾ ਨਾ ਹੋ ਜਾਵੇ। ਇਹੀ ਡਰ ਕਹਿ ਸਕਦੇ ਆ, ਫਿਰ ਤੇ ਔਰਤਾਂ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਕਿਉਂਕਿ ਲਾਇਸੈਂਸੀ ਹਥਿਆਰ ਰੱਖਣ ਦਾ ਤੇ ਹਰ ਕਿਸੇ ਨੂੰ ਹੱਕ ਆ, ਇਹ ਤਾਂ ਸਿਸਟਮ ਦੇ ਉਲਟ ਨਹੀਂ ਨਾ ਜੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਸਿੱਖੀ ਦੀ ਗੱਲ ਤੁਸੀਂ ਵੀ ਕਰਦੇ ਹੋ, ਫਿਰ ਅੰਮ੍ਰਿਤਪਾਲ ਤੋਂ ਇੰਨਾ ਖਤਰਾ ਕਿਉਂ? ਤੁਹਾਡੇ ਤੋਂ ਕਿਉਂ ਨਹੀਂ ਸਰਕਾਰ ਨੂੰ? ਵੇਖੋ ਵੀਰ ਜੀ, ਮੈਂ ਤੁਹਾਨੂੰ ਦੱਸਦੀ ਆ, ਉਹ ਵੀਰ ਆ ਜਿਹੜਾ ਉਹਦੇ ਤੇ ਮਹਾਰਾਜ ਨੇ ਐਡੀ ਕਿਰਪਾ ਕੀਤੀ ਆ ਕਿ ਇੱਕ ਕਹਿ ਸਕਦੇ ਆ ਕਿ ਗੁਰੂ ਸਾਹਿਬ ਸ਼ੁਰੂ ਤੋਂ ਇਹ ਰੂਹਾਂ ਜਿਹੜੀਆਂ ਉਹ ਚੱਲੀਆਂ ਆਈਆਂ ਨੇ। ਖਤਰੇ ਦੀ ਗੱਲ ਕਰਦੇ ਆ, ਸਾਡਾ ਇੱਕ ਜਥਾ ਅਸੀਂ ਸਟੇਜਾਂ ਤੇ ਵਿਚਰ ਕੇ ਪ੍ਰਚਾਰ ਕਰਦੇ, ਉਹ ਸਿੱਧਾ ਸਿਸਟਮ ਨਾਲ ਟੱਕਰ ਲੈ ਰਿਹਾ। ਚਲੋ ਅਸੀਂ ਵੀ ਸਟੇਜਾਂ ਤੇ ਖਲੋ ਕੇ ਸੰਗਤ ਨੂੰ ਕਹਿੰਦੇ ਆ, ਹਲੂਣਾ ਦਿੰਦੇ ਆ ਕਿ ਭਾਈ ਸਾਨੂੰ ਲੋੜ ਹੈ ਏਕਤਾ ਕਰਨ ਦੀ, ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਇਕਜੁੱਟ ਹੋ ਕੇ ਅਸੀਂ ਆਵਾਜ਼ ਉਠਾਈਏ। ਪਰ ਕਿਤੇ ਨਾ ਕਿਤੇ ਸਰਕਾਰ ਦੀ ਅੱਖ 'ਚ ਜਿਹੜਾ ਰੜਕਦਾ। ਅੰਮ੍ਰਿਤਪਾਲ ਸਿੰਘ ਵੀ ਸੰਤਾਂ ਦੀ ਗੱਲ ਕਰਦਾ, ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ। ਤੁਸੀਂ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਹੋ, ਫਿਰ ਫਰਕ ਕਿੱਥੇ ਹੈ? ਦੱਸ ਦੋ ਨਾ ਕਿ ਸਮੇਂ ਦੇ ਉਹ ਤਰੀਕਾਂ ਤੋਂ ਮੈਂ ਨਹੀਂ ਵੀਰ ਜੀ, ਮੈਂ ਉਹੀ ਤੁਹਾਨੂੰ ਦੱਸ ਕੇ ਹਟੀ ਆ ਨਾ। ਮੇਰਾ ਜੋ ਮੈਂ ਤੁਹਾਨੂੰ ਕਿਹਾ, ਅਸੀਂ ਹੈ ਕਿ ਜਥੇ ਦੇ ਰੂਪ ਦੇ ਵਿੱਚ, ਠੀਕ ਆ, ਕੀ ਪਤਾ ਮੈਂ ਵੀ ਰੜਕਦੀ ਹੋਵਾਂ। ਤੁਸੀਂ ਮੇਰੇ ਤੇ FRIਆਂ ਕੀਤੀਆਂ, ਉਹ ਮੈਂ ਨਹੀਂ ਸੋਸ਼ਲ ਮੀਡੀਆ ਤੇ ਬਿਆਨ ਕਰਦੀ। ਇੱਕ ਜੇ ਹੁਣ ਇਦਾਂ ਹੀ ਆਪਾਂ ਇੱਕ ਦੂਜੇ ਨੂੰ ਜਦੋਂ ਸਵਾਲ ਕਰਦੇ ਆ, ਫਿਰ ਉਹੀ ਕਿਉਂ ਰੜਕਦਾ? ਬਸ ਸਾਡੀਆਂ ਇਹਨਾਂ ਗੱਲਾਂ ਕਰਕੇ ਹੀ ਉਹ ਸਰਕਾਰ ਦੀਆਂ ਨਜ਼ਰਾਂ 'ਚ ਚੜਿਆ ਹੋਇਆ ਕਿ ਅੰਮ੍ਰਿਤਪਾਲ ਕੋਲ ਐਸਾ ਕੀ ਹੈ। ਗੱਲ ਤੇ ਇਹ ਨਾ ਕਿ ਅਸੀਂ ਸ਼ੰਕਾ ਪੈਦਾ ਕਰ ਦਿੰਦੇ ਆ, ਤਰਕ ਪੈਦਾ ਕਰ ਦਿੰਦੇ ਕਿ ਉਹਦੇ ਕੋਲ ਕੀ ਚੀਜ਼ ਆ, ਉਹਦੇ ਕੋਲ ਕੀ ਚੀਜ਼ ਆ। ਸਾਡੇ ਸਾਰਿਆਂ ਸਾਹਮਣੇ ਸੋਸ਼ਲ ਮੀਡੀਆ ਤੇ ਆ, ਕੀ ਕਹਿ ਰਿਹਾ? ਉਹਦੇ ਬੋਲਾਂ ਦੇ ਵਿੱਚ ਜਜ਼ਬਾ, ਕਹਿ ਸਕਦੇ ਆ ਕਿ ਜਿੱਦਾਂ ਨੌਜਵਾਨੀ ਆ ਜਿਹੜੀ ਉਹਨੂੰ ਤੋੜਨਾ ਆਇਆ ਨਾਲ, ਉਹਦੇ ਬੋਲ ਜਿਹੜੇ ਨੇ ਉਹਨਾਂ ਦੇ ਸੀਨੇ ਵਿੱਚ ਵੱਜੇ ਤੇ ਨੌਜਵਾਨੀ ਇਕੱਠੀ ਹੋ ਗਈ। ਤੇ ਬਸ ਇਹੀ ਚੀਜ਼ ਨਹੀਂ ਚੰਗੀ ਲੱਗਦੀ। ਉਹੀ ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ, ਸਮੈਕ, ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ, ਫਿਰ ਕਿਉਂ ਵੇਚਦੇ ਆ? ਤੁਸੀਂ ਦਾਰੂ ਦੀ ਗੱਲ ਕਰ ਲਈ, ਜੀਰਾ ਫੈਕਟਰੀ ਯਾਦ ਆ ਗਿਆ। ਜੀਰਾ ਫੈਕਟਰੀ ਪਿਛਲੇ ਦਿਨ ਸਰਕਾਰ ਨੇ ਬੰਦ ਕਰਤੀ ਹੈ, ਪਰ ਲੀਗਲ ਤੌਰ ਤੇ ਉਹਦਾ ਜਿਹੜਾ ਕੇਸ ਉਹ ਚੱਲ ਰਿਹਾ ਹੈਗਾ। ਦੇਖੋ ਜੀ, ਉਹ ਦੇਖੋ ਜਿਹੜਾ ਆਪਾਂ ਨੂੰ ਜੋ ਸਰਕਾਰੀ ਆ, ਇੱਕ ਪਾਸੇ ਤਾਂ ਭਗਵੰਤ ਮਾਨ ਨੇ ਬਿਆਨ ਦੇ ਦਿੱਤਾ ਕਿ ਜੀ ਹਾਂ ਜੀ ਉਹ ਬੰਦ ਹੋ ਗਈ ਆ। ਦੂਜੇ ਪਾਸੇ ਜਿੱਥੋਂ ਤੱਕ ਮੈਂ ਸੁਣਨ ਵਿੱਚ ਮੇਰੇ ਆਇਆ ਕਿ ਉਹਨਾਂ ਨੇ ਉਲਟਾ ਭਗਵੰਤ ਮਾਨ ਤੇ ਕੇਸ ਕਰ ਦਿੱਤਾ। ਇਹ ਉਹਨਾਂ ਦੀ ਰਲ ਕੇ ਅਸੀਂ ਤਾਂ ਕਹਾਂਗੇ ਵੀ ਸਾਡੇ ਪੰਜਾਬ ਦੇ ਪਾਣੀਆਂ ਨੂੰ ਗੰਦਲਾ ਨਾ ਕੀਤਾ ਜਾਵੇ। ਆਪਾਂ ਤੇ ਲੋਕ ਆ ਹੁਣ ਇਹ ਜਿਨ੍ਹਾਂ ਦੇ ਜਿਹੜੇ ਵੱਡੇ ਵੱਡੇ ਬਿਆਨ ਦਿੰਦੇ ਸੀ, ਸੌਹਾਂ ਚੱਕਦੇ ਸੀ ਹੱਥ ਵਿੱਚ ਗੁਟਕਾ ਸਾਹਿਬ ਲੈ ਕੇ, ਇਹ ਉਹਨਾਂ ਦਾ ਸਵਾਲ ਹੈ, ਉਹਨਾਂ ਨੂੰ ਕੀਤਾ ਜਾਵੇ। ਪਾਣੀਆਂ ਦੀ ਗੱਲ ਕਰੀਏ, ਸੰਤਾਂ ਦੀ ਗੱਲ ਕਰਦੇ ਹੋ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ 1982 ਦੇ ਵਿੱਚ ਇੱਕ ਪਾਣੀਆਂ ਦਾ ਮੋਰਚਾ ਲੱਗਿਆ ਸੀ, ਜਿਹੜਾ ਕਿ ਸਿਰੇ ਨਹੀਂ ਚੜਿਆ। ਪਾਣੀ ਆ ਜਿਹੜੇ ਉਹ ਫੇਰ ਸਾਡੇ ਤੋਂ ਖੋਹੇ ਗਏ ਨੇ, ਫੇਰ ਆਪਦੇ ਗਦਾਰ ਹੋ ਗਏ ਨੇ ਕਿਤੇ ਕਹਿੰਦੇ ਜਾ ਕੇ। ਵੀਰ ਜੀ, ਆਪਾਂ ਅੱਜ ਇੱਥੇ ਕਿਉਂ ਇਕੱਠੇ ਹੋਏ ਆ? ਜੇ ਸਾਡਿਆਂ ਨੇ ਸਾਨੂੰ ਮਾਰੀਆਂ ਤੇ ਅੱਜ ਤਾਂ ਹੀ ਆਪਾਂ ਇਹ ਕਹਿ ਰਹੇ ਕਿ ਭਾਈ ਇਹ ਪੰਥ ਦਾ ਹੋਕਾ, ਇਕੱਠੇ ਹੋਵੋ। ਇਹ ਕੱਲਾ ਹੁਣ ਮੈਂ ਉੱਥੇ ਸਟੇਜ ਤੇ ਵੀ ਕਿਹਾ ਕਿ ਜਥੇਦਾਰਾਂ ਦਾ ਨਹੀਂ, ਇਹ ਸਾਡਾ ਵੀ ਹੈ। ਹੁਣ ਜੇ ਇਸ ਮੋਰਚੇ ਅੰਦਰ ਸਾਡੇ ਬਜ਼ੁਰਗ ਨੇ, ਠੀਕ ਹੈ, ਉਹ ਸਟੇਜਾਂ ਤੋਂ ਬਿਆਨ ਦੇ ਰਹੇ ਆ, ਸਾਡੀ ਏਕਤਾ ਦੀ ਗੱਲ ਕਰ ਰਹੇ ਆ, ਸਾਨੂੰ ਇੱਥੇ ਆਉਣ ਵਾਸਤੇ ਕਹਿ ਰਹੇ ਕਿ ਜਿਵੇਂ ਅਸੀਂ ਦਿੱਲੀ ਜੁੜ ਕੇ ਬੈਠੇ ਸੀ ਇੱਥੇ ਜੁੜ ਕੇ ਬੈਠੀਏ।
ਤੇ ਫਿਰ ਸਾਡਾ ਤਾਂ ਮੈਂ ਕਹਿੰਦੀ ਇਹੀ ਫਰਜ਼ ਬਣੂਗਾ, ਹੁਣ ਮੈਂ ਲੱਗ ਬਿਆਨ ਦੇਈ ਜਾਵਾਂ, ਉਹ ਲੱਗ ਬਿਆਨ ਦੇਈ ਜਾਣ, ਬਸ ਫਿਰ ਇਹਨਾਂ ਕਰਕੇ ਤੇ ਸਾਡੇ ਮੋਰਚੇ ਫਲਾਪ ਹੋਈ ਜਾਂਦੇ ਆ। ਮੈਂ ਇੱਥੇ ਇਹ ਬੇਨਤੀ ਕਰੂੰਗੀ ਹੋਰ ਵਿਚਾਰਾ ਨਾ ਕਰਨ ਤੋਂ ਕਿ ਜਿਹੜੇ ਇਸ ਸੰਘਰਸ਼ ਦੇ ਹੋਰ ਜਿਹੜੇ ਸਵਾਲ ਨੇ ਉਹ ਸਾਡੇ ਜਿਹੜੇ ਸਿੰਘ ਸਾਹਿਬ ਨੇ, ਮੈਂ ਵੀਰ ਜੀ ਜਗਤਾਰ ਸਿੰਘ ਜੀ ਹਵਾਰਾ ਉਹਨਾਂ ਦੇ ਪਿਤਾ ਜੀ ਦੇ ਨਾਲ ਮਿਲਾਪ ਕਰਕੇ ਆਈ ਹਾਂ। ਉਹਨਾਂ ਨੇ ਬਹੁਤ ਕੁਝ ਜਿਹੜਾ ਸਟੇਜ ਤੇ ਸਾਨੂੰ ਦੱਸਿਆ ਤੇ ਮੈਨੂੰ ਲੱਗਦਾ ਇਦਾਂ ਹੀ ਦੱਸਦੇ ਰਹਿਣਗੇ, ਜੋ ਸਾਨੂੰ ਉਹ ਕਹਿਣਗੇ ਅਸੀਂ ਵੀ ਉਵੇਂ ਚੱਲਦੇ ਜਾਵਾਂਗੇ, ਆਪਣਾ ਕੌਮੀ ਫਰਜ਼ ਸਮਝਦੇ ਹੋਇਆ। ਲਾਸਟ ਦੇ ਵਿੱਚ ਸਵਾਲ ਪੁੱਛਾਂਗਾ, ਜਦੋਂ 6 ਜੂਨ ਆਉਂਦੀ ਆ ਦਰਬਾਰ ਸਾਹਿਬ ਤੇ ਮਨਾਇਆ ਜਾਂਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਅਨੇਕਾਂ ਉੱਥੇ ਸ਼ਹੀਦੀਆਂ ਹੋਈਆਂ 6 ਜੂਨ ਨੂੰ, ਪਰ ਉੱਥੇ ਆਮੋ ਸਾਹਮਣੇ ਹੋ ਜਾਂਦੇ ਨੇ ਸਿੱਖ ਇੱਕ ਦੂਸਰੇ ਦੇ, ਤੁਸੀਂ ਵੀ ਦੇਖਿਆ ਹੋਣਾ ਮੀਡੀਆ ਦੇ ਉੱਪਰ ਕਾਫੀ ਖਬਰਾਂ ਫੈਲਦੀਆਂ। ਮੈਂ ਇਸ ਚੀਜ਼ ਦਾ ਜਵਾਬ ਦੇਣੀ ਆ, ਆਮੋ ਸਾਹਮਣੇ ਸਿੱਖ ਹੋ ਜਾਂਦੇ, ਸਿੱਖ ਦਾ ਨਾਮ ਆਇਆ ਨਾ, ਮੈਂ ਕਹਿੰਦੀ ਉਹ ਸਿੱਖ ਹੀ ਨਹੀਂ ਜਿਹੜਾ ਇੱਕ ਦੂਜੇ ਦੇ ਨਾਲ ਭਿੜਦਾ ਭਾਈ ਦੇ ਨਾਲ। ਮੈਨੂੰ ਵੀਰ ਸਿੰਘ ਨੌਰੰਗਾਬਾਦ ਵਾਲੇ ਮਹਾਂਪੁਰਖਾਂ ਦੀ ਯਾਦ ਆ ਜਾਂਦੀ ਆ। ਉਹਨਾਂ ਨੇ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਇਸ ਕਰਕੇ ਦੇ ਦਿੱਤੀ, ਕਹਿੰਦੇ ਮੈਂ ਇਹ ਨਹੀਂ ਸੁਣਨਾ ਚਾਹੁੰਦਾ ਕਿ ਵੀਰ ਸਿੰਘ ਨੌਰੰਗਾਬਾਦ ਵਾਲੇ ਨੇ ਸਿੱਖਾਂ ਨਾਲ ਸਿੱਖ ਲੜਾ ਕੇ ਮਰਵਾ ਦਿੱਤੇ, ਕਿਉਂਕਿ ਸਿੱਖਾਂ ਨੇ ਤਾਂ ਹਕੂਮਤ ਦੇ ਨਾਲ, ਹੁਣ ਗੱਲ ਤੇ ਨਾਮ ਸਿੱਖਾਂ ਦਾ ਆ ਜਾਂਦਾ, ਪਰ ਜਿਹੜੇ ਗਦਾਰ ਸੀ ਵਿੱਚ, ਉਹਨਾਂ ਨੇ ਜਦੋਂ ਸਿਸਟਮ ਦੇ ਨਾਲ ਸੁਲ੍ਹਾ ਕਰਕੇ ਤੇ ਸਾਨੂੰ ਨੁਕਸਾਨ ਪਹੁੰਚਾਉਣਾ ਚਾਹਿਆ ਸੀ, ਪਰ ਉਸ ਸਮੇਂ ਮਹਾਂਪੁਰਖਾਂ ਨੇ ਸਟੈਂਡ ਲਿਆ ਸੀ, ਉਹਨਾਂ ਨੇ ਵੀ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਦਿੱਤੀ ਆ। ਹੁਣ ਤੁਸੀਂ ਕਿਹੜੀ ਗੱਲ ਕਰ ਰਹੇ ਸੀ, ਮੈਨੂੰ ਵਿਸਰ ਗਈ। ਧਾਮੀ ਸਾਹਿਬ ਵਾਲੀ ਗੱਲ ਕਰ ਰਹੇ ਸੀ, ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ, ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ, ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਮੈਨੂੰ ਲੱਗਦਾ ਜਿੱਥੋਂ ਤੱਕ ਮੈਂ ਧਾਮੀ ਸਾਹਿਬ ਨੂੰ ਜਾਣਿਆ, ਮੇਰੀ ਨਜ਼ਰ ਦੇ ਵਿੱਚ ਤਾਂ ਹਾਲੇ ਤੱਕ ਉਹ ਬੇਦਾਗ ਨੇ, ਠੀਕ ਹੈ ਜੀ। ਬਾਕੀ ਜੇ ਆਪਾਂ ਉਹਨਾਂ ਕੋਲੋਂ ਗੱਲ ਕੋਈ ਪੁੱਛਣੀ ਆ, ਇੱਕ ਤਰੀਕਾ ਹੁੰਦਾ ਵੀਰ ਜੀ। ਹੁਣ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਅਸੀਂ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਅਸੀਂ ਪੂਰੇ ਹੀ ਨਹੀਂ, ਜੇ ਅਸੀਂ ਪੂਰੇ ਹੋਵਾਂਗੇ ਉਦੋਂ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਇੱਦਾਂ ਇੱਕ ਦੂਜੇ ਦੇ ਬਦਖੋਈਆਂ ਕਰਾਂਗੇ, ਇੱਕ ਦੂਜੇ ਦੇ ਉੱਪਰ ਇਲਜ਼ਾਮ ਲਗਾ ਕੇ ਸਾਨੂੰ ਸਫਲਤਾ ਮਿਲ ਜੂ। ਹੁਣ ਕੀ ਹੋਇਆ ਉਦੋਂ ਧਾਮੀ ਸਾਹਿਬ ਤੇ ਅਟੈਕ ਕੀਤਾ ਗਿਆ, ਉਹਨਾਂ ਦੀ ਗੱਡੀ ਨੂੰ ਰੋਕਿਆ ਗਿਆ, ਇਹ ਕੋਈ ਤਰੀਕਾ ਸੀ? ਤੁਸੀਂ ਜਵਾਬ ਦਿਓ। ਜਿੰਨੇ ਲੋਕ ਨੇ, ਚਲੋ ਆਪਾਂ ਇਹਨੂੰ ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਹਵਾਰਾ ਨੇ ਜੇਲ੍ਹ ਦੇ ਵਿੱਚੋਂ ਕਹਿ ਦਿੱਤਾ ਸਾਡੇ ਵੱਡੇ ਆ, ਉਹਨਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਜੀ। ਜਦ ਉਹਨਾਂ ਨੇ ਕਹਿ ਦਿੱਤਾ ਕਿ ਇਸ ਜੋ ਕੁਝ ਹੋਇਆ ਗਲਤ ਹੋਇਆ, ਮੈਨੂੰ ਲੱਗਦਾ ਫਿਰ ਮੇਰੇ ਕਹਿਣ ਨਾਲ ਉਹ ਚੀਜ਼ ਜਦ ਠੀਕ ਨਹੀਂ ਹੋ ਸਕਦੀ, ਗਲਤ ਤੇ ਗਲਤ ਹੀ ਰਹਿਣਾ। ਇਸ ਚੀਜ਼ ਤੇ ਬੜੇ ਮੇਰੇ ਖਿਲਾਫ ਵੀ ਹੋਣਗੇ ਕਿ ਇਹਨਾਂ ਨੇ ਕਿਹਾ ਕਿ ਜੀ ਧਾਮੀ ਸਾਹਿਬ ਤੇ ਜੋ ਅਟੈਕ ਹੋਇਆ ਗਲਤ ਹੋਇਆ ਜੀ, ਨਹੀਂ ਕਰਨਾ ਚਾਹੀਦਾ। ਇਹ ਕੌਮ ਆ ਸਾਡੀ, ਇਹ ਕੌਮੀ ਇਨਸਾਫ ਮੋਰਚਾ ਜਦ ਇਹਦਾ ਨਾਮ ਹੀ ਆ ਗਿਆ, ਫਿਰ ਮੈਂ ਕਹਿੰਦੀ ਇੱਥੇ ਕੋਈ ਵੀ ਚੱਲ ਕੇ ਆਵੇ ਉਹਨੂੰ ਜਿਉਂ ਆਇਆ ਕਹਿਣਾ ਚਾਹੀਦਾ। ਜੇ ਉਹ ਸਿੰਘਾਂ ਦੀ ਰਿਹਾਈ ਵਾਸਤੇ ਆ ਰਿਹਾ ਤੇ ਉਹਨੂੰ ਜਿਉਂ ਆਇਆ ਕਹਿਣਾ ਚਾਹੀਦਾ, ਤੇ ਜੇ ਵੱਧ ਕੇ ਆ ਰਿਹਾ ਫਿਰ ਉਹਦਾ ਜੋ ਹੱਲ ਕਰਨਾ ਸਾਡੇ ਪੁਰਖੇ ਜਿਹੜੇ ਜੋ ਸਾਡੇ ਵੱਡੇ ਦੱਸਣਗੇ, ਉਹ ਸਾਨੂੰ ਫਿਰ ਸ਼ੁਰੂ ਤੋਂ ਜਾਣਦੇ ਹੀ ਅਸੀਂ। ਬਿਲਕੁਲ, ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਜਿੱਥੇ ਖਾਲਸਾ ਜੀ ਦਲੇਰ ਕੌਰ ਨੇ ਕਿਹਾ ਗਾ ਕਿ ਜਦੋਂ ਧਾਮੀ ਸਾਹਿਬ ਇੱਥੇ ਆਏ ਨੇ ਤਾਂ ਉਹਨਾਂ ਦੇ ਨਾਲ ਬੈਠ ਕੇ ਵਿਚਾਰਾਂ ਕਰਨੀਆਂ ਚਾਹੀਦੀਆਂ ਸੀ, ਨਾ ਕਿ ਉਸ ਦੇ ਉੱਪਰ ਹਮਲਾ ਕਰਨਾ ਚਾਹੀਦਾ ਸੀ। ਤਾਂ ਇਹ ਸਵਾਲ ਆਖਰ ਖੜਾ ਤਾਂ ਹੁੰਦਾ ਰਹੂਗਾ ਜਦੋਂ ਤੱਕ ਮੋਰਚਾ ਚੱਲੂਗਾ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋਇਆ ਤੇ ਧਾਮੀ ਸਾਹਿਬ ਨੂੰ ਬੈਠ ਕੇ ਸਵਾਲ ਕੀਤੇ ਗਏ। ਜਿਹੜੇ ਲੋਕਾਂ ਦੇ ਵੱਲੋਂ ਹਮਲਾ ਕੀਤਾ ਗਿਆ ਉਹਨਾਂ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਲੈਤਾ ਜਾਊਗਾ, ਤੇ ਜਿਹੜੇ ਮੋਰਚੇ ਦੇ ਵਿੱਚੋਂ ਮਾਫੀ ਮੰਗੀ ਗਈ ਇੱਕ ਬਜ਼ੁਰਗ ਦੇ ਵੱਲੋਂ, ਉਸ ਦੇ ਨਾਲ ਵੀ ਕਿਤੇ ਨਾ ਕਿਤੇ ਜਾ ਕੇ ਗਿਲਾ ਰਹੂਗਾ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ ਸਾਹਮਣੇ, ਯੂਟੀ ਆ ਤੇ ਪਿੱਛੇ ਪੰਜਾਬ ਆ? ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ, ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਫਿਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ।
ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ। ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ। ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ ਕਿ ਸਾਨੂੰ ਕੀ ਮਾਰਦੀ ਆ? ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਅਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ। ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ ਸਿਰਫ ਸਾਡੀਆਂ ਚੌਧਰਾਂ ਕਰਕੇ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ। ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਗੁਰ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਹਾਂ। ਅਸੀਂ ਜਦੋਂ ਮੁਗਲਾਂ ਦਾ ਰਾਜ ਸੀ ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ ਵਧੀਆ ਮੌਸਮ ਦੇਖ ਕੇ, ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਅਸੀਂ ਦੀਪ ਬਾਈ ਦੀ ਗੱਲ ਕਰੀਏ, ਦੀਪ ਸਿੱਧੂ ਦੀ ਗੱਲ ਕਰੀਏ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ। ਯਾਦ ਆਉਂਦੀ ਹੈ ਦੀਪ ਦੀ? ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਹਨੇ? ਅਸੀਂ ਸੰਭਾਲਣਾ। ਕਿਤੇ ਵੇਖਿਓ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਟ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ ਸਮੈਕ ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ ਫਿਰ ਕਿਉਂ ਵੇਚਦੇ ਆ? ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ। ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ। ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਪਰ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਸੀ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸੋ ਸ਼ਾਹ ਮੁਹੰਮਦ ਨੇ ਲਿਖਿਆ ਗਾ ਜੰਗਨਾਮੇ ਦੇ ਵਿੱਚ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਫੌਜਾਂ ਦੋਵੇਂ ਪਾਤਸ਼ਾਹੀ ਭਾਰੀਆਂ ਨੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸੋ ਅੱਜ ਅਸੀਂ ਫੇਰ ਇੱਕ ਬਾਰਡਰ ਤੇ ਖੜੇ ਹਾਂ। ਜਿਵੇਂ ਸਿੰਘੂ ਬਾਰਡਰ, ਟਿੱਕਰੀ ਬਾਰਡਰ ਕਵਰ ਕਰਿਆ, ਤਾਂ ਉਸੇ ਤਰ੍ਹਾਂ ਅੱਜ ਇੱਕ ਫੇਰ ਅਸੀਂ ਬਾਰਡਰ ਤੇ ਖੜੇ ਹਾਂ, ਮੋਹਾਲੀ ਚੰਡੀਗੜ੍ਹ ਬਾਰਡਰ ਤੇ। ਤਾਂ ਸਾਡੇ ਨਾਲ ਖਾਲਸਾ ਦਲੇਰ ਕੌਰ ਜੀ ਮੌਜੂਦ ਰਹਿਣਗੇ। ਪਹਿਲਾਂ ਅਸੀਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ? ਸਾਹਮਣੇ ਯੂਟੀ ਆ ਤੇ ਪਿੱਛੇ ਪੰਜਾਬ ਆ। ਖਾਲਸਾ ਜੀ, ਸ਼ੁਰੂ ਤੋਂ ਹੀ ਆਪਾਂ ਵੇਖਦੇ ਆ ਰਹੇ ਹਾਂ, ਜੇ ਕਿਸਾਨੀ ਸੰਘਰਸ਼ ਸੀ ਸਾਡਾ, ਉੱਥੇ ਵੀ ਸਾਡੀ ਏਕਤਾ ਕਰਕੇ ਸਾਨੂੰ ਇੰਨੀ ਵੱਡੀ ਜਿਹੜੀ ਜਿੱਤ ਸੀ ਉਹ ਹਾਸਲ ਹੋਈ ਆ। ਹੁਣ ਮੈਂ ਇਹ ਬੇਨਤੀ ਕਰਾਂਗੀ, ਇਹ ਜਿਹੜਾ ਸਾਡਾ ਮੋਰਚਾ ਹੈ, ਸਾਡਾ ਪੰਥਕ ਮੋਰਚਾ ਹੈ, ਜਿਨ੍ਹਾਂ ਨੇ ਸਾਡੀ ਖਾਤਰ ਘਰ ਪਰਿਵਾਰਾਂ ਦੇ ਮੋਹ ਤਿਆਗ ਕੇ ਵੱਡੀਆਂ ਵੱਡੀਆਂ ਕੁਰਬਾਨੀਆਂ, ਵੱਡੀਆਂ ਵੱਡੀਆਂ ਕਰਨੀਆਂ ਕੀਤੀਆਂ। ਉਹ ਆਪਣੀਆਂ ਜੇਲ੍ਹਾਂ ਵਿੱਚ ਸਜ਼ਾਵਾਂ ਪੂਰੀਆਂ ਵੀ ਕਰ ਚੁੱਕੇ ਆ।
ਉਹਨਾਂ ਦੀਆਂ ਸਜ਼ਾਵਾਂ ਡਬਲ ਪੂਰੀਆਂ ਹੋ ਗਈਆਂ, ਪਰ ਅਜੇ ਤੱਕ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕੀ। ਹੁਣ ਜੇ ਸਾਡੇ ਵੱਡਿਆਂ ਨੇ, ਪੁਰਖਿਆਂ ਨੇ ਇਕੱਠਿਆਂ ਹੋ ਕਰਕੇ ਇਹ ਸਾਰੇ ਮੋਰਚੇ ਨੂੰ ਉਲੀਕਿਆ, ਤੇ ਮੈਂ ਜਿੱਥੋਂ ਤੱਕ ਵੀ ਗੁਰੂ ਦੀਆਂ ਸੰਗਤਾਂ ਵਸਦੀਆਂ ਨੇ, ਮੈਂ ਬੇਨਤੀ ਕਰਾਂ, ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ। ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਫਿਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ, ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ, ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ, ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਇੱਕ ਮੈਨੂੰ ਸ਼ਾਇਰ ਦੀਆਂ ਸਤਰਾਂ ਯਾਦ ਆ ਜਾਂਦੀਆਂ, ਉਹ ਕਹਿੰਦਾ ਕਿ ਜਦੋਂ ਜ਼ੁਲਮਾਂ ਦੀ ਅੱਤ ਹੁੰਦੀ ਹੈ ਨਾ, ਫਿਰ ਖੰਡੇ ਨੂੰ ਖਾਲਸਾ ਹੱਥ ਪਾਉਂਦਾ। ਤੇ ਜਦੋਂ ਤੋਂ ਸਿੱਖੀ ਉਤਪੰਨ ਹੋਈ, ਇਹ ਉਦੋਂ ਤੋਂ ਸਰਕਾਰ, ਚਾਹੇ ਬਾਬਰ ਸੀ, ਉਹਦੀ ਅੱਖ 'ਚ ਵੀ ਰੜਕੇ, ਜ਼ਕਰੀਆ ਖਾਨ ਵਰਗੇ, ਅਰੰਗੇ ਵਰਗੇ, ਅਹਿਮਦ ਸ਼ਾਹ ਅਬਦਾਲੀ ਵਰਗੇ, ਸਮੇਂ ਤੋਂ ਸਿੱਖੀ ਨੂੰ ਢਾਹ ਲਾਉਣ ਵਾਸਤੇ ਸਰਕਾਰਾਂ ਨੇ ਬਹੁਤ ਚਾਲਾਂ ਚੱਲੀਆਂ। ਪਰ ਜਿਹੜਾ ਹੁਣ ਇਹ ਸਾਡਾ ਕਿਸਾਨੀ ਸੰਘਰਸ਼ ਮੋਰਚਾ ਸੀ, ਉੱਥੇ ਵੀ ਸਾਡੀ ਏਕਤਾ ਕਰਕੇ ਅਸੀਂ ਇੰਨੀ ਵੱਡੀ ਜਿੱਤ ਹਾਸਲ ਕੀਤੀ ਆ। ਤੇ ਮੈਂ ਜਿੱਥੋਂ ਤੱਕ ਵੀ ਸੰਗਤਾਂ ਵੱਸਦੀਆਂ, ਜਿਵੇਂ ਉਸ ਸੰਘਰਸ਼ ਦੇ ਅੰਦਰ ਅਸੀਂ ਹਮਾ ਕੇ ਪਹੁੰਚੇ ਸੀ, ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ, ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ, ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਜਿੱਦਣ ਅਸੀਂ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਇਕੱਠੇ ਹੋ ਗਏ, ਇਹ ਮੋਰਚਾ ਜਿਹੜਾ ਸਾਨੂੰ ਫਤਿਹ ਕਰਨ ਦੇ ਵਿੱਚ ਵੀ ਮੈਨੂੰ ਲੱਗਦਾ ਕੋਈ ਜ਼ਿਆਦੀਆਂ ਕਠਿਨਾਈਆਂ ਜਿਹੜੀਆਂ ਉਹ ਨਹੀਂ ਆਉਣਗੀਆਂ। ਉਸ ਜਿਵੇਂ ਮੋਰਚੇ ਦੇ ਅੰਦਰ ਜਿਹੜੇ ਮੀਡੀਆ ਵਾਲੇ ਵੀਰ ਸੀ, ਉਹਨਾਂ ਸਾਰਿਆਂ ਨੇ, ਮੈਂ ਤੁਹਾਡਾ ਉਦੋਂ ਵੀ ਧੰਨਵਾਦ ਕੀਤਾ, ਮੈਂ ਹੁਣ ਵੀ ਕਰਦੀ ਹਾਂ ਕਿ ਤੁਸੀਂ ਜਿਹੜੀ ਇਹ ਮੋਰਚੇ ਦੀ ਸੱਚਾਈ ਆ ਉਹਨੂੰ ਵਿਖਾ ਰਹੇ ਹੋ। ਤੇ ਅੱਗੇ ਵੀ ਮੈਂ ਵੀਰਾਂ ਨੂੰ ਬੇਨਤੀ ਕਰਾਂ, ਜਿਹੜੇ ਮੀਡੀਆ ਵਾਲੇ ਨੇ, ਇਹ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚੇ, ਕਿਉਂਕਿ ਸਰਕਾਰ ਨੇ ਹਰ ਤਰਫ ਤੋਂ ਇਸ ਮੋਰਚੇ ਨੂੰ ਫਲਾਪ ਕਰਨ ਦੀਆਂ ਚਾਲਾਂ ਚੱਲਣੀਆਂ। ਜੇ ਅਸੀਂ ਖਾਲਸਾ ਜੀ ਗੱਲ ਕਰੀਏ, ਜਿਵੇਂ ਤੁਸੀਂ ਕਾਫੀ ਸਟੇਜਾਂ ਦੇਖਦੇ ਹੋ, ਕਾਫੀ ਲੋਕਾਂ ਨੂੰ ਮਿਲਦੇ ਹੋ, ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ, ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ, ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਮੈਂ ਵੀਰ ਜੀ ਤੁਹਾਨੂੰ ਦੱਸਿਆ ਸੀ ਨਾ ਕਿ ਸਾਨੂੰ ਕੀ ਮਾਰਦੀ ਆ, ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ, ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ, ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ, ਸਿਰਫ ਸਾਡੀਆਂ ਚੌਧਰਾਂ ਕਰਕੇ। ਮੈਨੂੰ ਜਿੱਥੋਂ ਤੱਕ ਲੱਗਦਾ, ਜਿੱਥੋਂ ਤੱਕ ਅੱਜ ਆਪਾਂ ਵਿਚਰੇ ਆ, ਈਵਨ ਇੱਥੋਂ ਤੱਕ ਵੀਰ ਜੀ, ਪਿਛਲੇ ਜਿਹੇ ਦਿਨੀ ਮੈਂ ਬਿਆਨ ਦਿੱਤਾ ਸੀ, ਹਰੇਕ ਗੁਰੂ ਘਰ ਜਿੱਥੇ ਸਟੇਜ ਤੇ ਜਾਂਦੇ ਆ, ਕੋਸ਼ਿਸ਼ ਕਰੀਦੀ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੀ ਕੌਮ ਨੂੰ ਜਿਹੜਾ ਵਾ, ਜੋ ਗੁਰੂ ਨਾਨਕ ਦਾ ਸਿਧਾਂਤ ਆ, ਉਹਦੇ ਲਈ ਤੇ ਤੁਰਨ ਵਾਸਤੇ ਪ੍ਰੇਰਨਾ ਕਰੀਏ ਕਿ ਜਿੰਨੀ ਕੁ ਮਹਾਰਾਜ ਨੇ ਮੱਤ ਬਖਸ਼ੀ ਆ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ, ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਤੀਆਂ ਹੈ ਕੀ ਆ ਜੀ, ਇਹ ਕੋਈ ਇਤਿਹਾਸ ਤਾਂ ਨਹੀਂ ਨਾ ਕੋਈ ਸਾਡਾ ਸੱਭਿਆਚਾਰਕ ਮੇਲਾ। ਇਹ ਤੁਸੀਂ ਸੁਣ ਕੇ ਦੇਖਿਓ, ਸੰਤ ਗਿਆਨੀ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਚਾਹੇ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਸਪੀਚਾਂ ਸੁਣ ਲਿਓ। ਕਹਿੰਦੇ ਜਿਹੜਾ ਧੀ ਸ਼ਬਦ ਆ ਨਾ, ਇਹ ਮਾਲਵੇ ਇਲਾਕੇ ਦੇ ਲੋਕ ਧੀ ਨੂੰ ਧੀ ਕਹਿੰਦੇ ਆ। ਤੇ ਮੈਂ ਸਟੇਜ ਤੇ ਇਹੋ ਜ਼ਿਕਰ ਕੀਤਾ ਸੀਗਾ ਕਿ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਹਾਂ, ਇਹ ਸਾਡਾ ਸੱਭਿਆਚਾਰ ਦਾ ਦਿਨ ਆ। ਤੇ ਇਹ ਸਮਾਂ ਜਿਹੜਾ ਪਿਛਲਾ ਸੀ, ਉਦੋਂ ਕੀ ਕਰਦੇ ਸੀ, ਜਦੋਂ ਮੁਗਲਾਂ ਦਾ ਰਾਜ ਸੀ, ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ, ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਤੇ ਬਹੁਤ ਵਿਵਾਦ ਹੋਇਆ ਸੀ ਇਸ ਚੀਜ਼ ਨੂੰ ਲੈ ਕੇ, ਬਹੁਤ ਕੁਝ ਫੇਸ ਵੀ ਕੀਤਾ। ਤੇ ਹੋਰ ਫਿਰ ਮੈਂ ਕੀ ਸੁਣਿਆ ਸੰਗਤਾਂ ਦੇ ਕੋਲੋਂ, ਕਿਉਂਕਿ ਮੈਂ ਆਪਣੇ ਨਗਰ ਦੀ ਹੋਈ ਗੱਲ ਦੱਸ ਰਹੀ ਹਾਂ, ਸਾਡੇ ਨਗਰ 'ਚ ਹੀ ਹੋਇਆ ਜਦੋਂ ਮੈਂ ਸਟੇਜ ਤੇ ਗੱਲ ਕੀਤੀ, ਕਿਉਂਕਿ ਪ੍ਰਚਾਰਕ ਆ, ਅਸੀਂ ਨਹੀਂ ਵੇਖਣਾ ਸਾਡੇ ਨਗਰ ਵਾਲਿਆਂ ਨੂੰ ਚੁੱਭਦੀ ਤੇ ਮੈਂ ਗੱਲ ਨੂੰ ਰੋਕਣਾ ਕਿ ਜਾਂ ਮੈਂ ਹੋਰ ਪਾਸੇ ਕਹਿੰਦੀ ਹਾਂ ਤੇ ਮੈਂ ਇੱਥੇ ਕਹਿਣਾ ਨਹੀਂ। ਗੱਲ ਕੀ ਹੁੰਦੀ ਹੈ ਕਿ ਹੋਰ ਜਿਹੜੇ ਬਾਹਰ ਤੋਂ ਜਥੇ ਆਉਂਦੇ, ਮੈਂ ਨਾਮ ਨਹੀਂ ਲੈਣਾ ਚਾਹੁੰਦੀ, ਕਿਉਂਕਿ ਕਹਿੰਦੇ ਆ ਕਿ ਜਦੋਂ ਆਪਾਂ ਸਿੱਖਾਂ ਦੀ ਗੱਲ ਕਰਦੇ ਆ ਨਾ, ਕੋਈ ਨਾਮ ਦੇ ਅਸੀਂ ਰਹਿ ਗਏ, ਕਿਉਂਕਿ ਸਿੱਖੀ ਹੈ ਨਾ ਜਿਹੜੀ, ਇਹ ਤੇ ਮੈਨੂੰ ਲੱਗਦਾ ਚੱਲਣਾ ਬਹੁਤ ਔਖਾ, ਕਿਉਂਕਿ ਵਾਲੋਂ ਨਿੱਕੀ ਤੇ ਖੰਡਿਓਂ ਤਿੱਖੀ। ਸਮੇਂ ਨਾਲ ਸਤਿਗੁਰੂ ਜੀ ਪਰਖ ਦਾ ਪਰਚਾ ਪਾਉਂਦੇ, ਕਿਉਂਕਿ ਸਮਾਗਮ ਤੇ ਹੁੰਦੇ ਹੀ ਰਹਿੰਦੇ ਆ। ਜਦਾਂ ਕਿਹੜਾ ਸਾਡਾ ਕੱਲਿਆਂ ਦਾ, ਬਹੁਤ ਜਥੇ ਆਉਂਦੇ ਨੇ, ਹੋਰ ਜਥੇ ਆਏ ਤੇ ਉਹ ਪਿੰਡ ਵਾਲਿਆਂ ਨੇ ਜਿਹੜੇ ਸਾਡੇ ਵਿਰੋਧੀ ਸੀ, ਉਹਨਾਂ ਨੇ ਉਹਨਾਂ ਨਾਲ ਮਸਲਾ ਡਿਸਕਸ ਕੀਤਾ ਤੀਆਂ ਦਾ।
ਤੇ ਇੱਥੋਂ ਤੱਕ ਕਿ ਸਾਡੇ ਜਥੇ ਕਹਿ ਰਹੇ ਆ ਕਿ ਜੀ ਹਾਂਜੀ ਉਹ ਸੱਭਿਆਚਾਰਕ ਮੇਲਾ। ਹੁਣ ਤੁਸੀਂ ਵੇਖੋ ਸਾਡੇ ਵਿਚਾਰ ਨਹੀਂ ਆਪਸ ਦੇ ਵਿੱਚ ਰਲਦੇ ਤੇ ਸਾਡੀ ਏਕਤਾ ਕਿਵੇਂ ਹੋ ਜੂ? ਤੁਸੀਂ ਏਕਤਾ ਦੀ ਗੱਲ ਕਰੀ ਆ, ਤੁਸੀਂ ਦੀਪ ਬਾਈ ਦੀ ਗੱਲ ਕਰੀ ਆ, ਦੀਪ ਸਿੱਧੂ ਦੀ ਗੱਲ ਕਰੀ ਆ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ, ਯਾਦ ਆਉਂਦੀ ਹੈ ਦੀਪ ਦੀ? ਕਿੰਨੀ ਕੁ ਯਾਦ ਆਉਂਦੀ ਹੈ? ਖਾਲਸਾ ਹੀ ਝੰਡੇ ਨੇ ਝੂਲ ਰਹੇ ਨੇ। ਵੀਰ ਜੀ ਦੇਖੋ, ਜਿੰਨਾ ਚਿਰ ਵੀਰ ਜੀ ਸਰੀਰਕ ਰੂਪ ਵਿੱਚ ਸਾਡੇ ਵਿੱਚ ਸੀ, ਉਸ ਬੰਦੇ ਨੂੰ ਕਿੰਨਾ ਜਲੀਲ ਕੀਤਾ ਗਿਆ ਸੋਸ਼ਲ ਮੀਡੀਆ ਤੇ। ਇੱਥੋਂ ਤੱਕ ਆਪਣਿਆਂ ਨੇ ਵੀ ਉਹਨੂੰ ਬਹੁਤ ਭੰਡਿਆ, ਉਹਦਾ ਸਾਥ ਨਹੀਂ ਦਿੱਤਾ। ਜੇ ਮੈਂ ਕਹਿੰਦੀ ਉਹ ਸਰੀਰਕ ਰੂਪ ਵਿੱਚ ਅੱਜ ਸਾਡੇ ਵਿੱਚ ਮੌਜੂਦ ਹੁੰਦਾ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਆ ਨੌਜਵਾਨੀ ਦਾ ਇੱਕ ਪਾਸਾ ਪਲਟ ਜਾਣਾ ਸੀ। ਕਿਤੇ ਨਾ ਕਿਤੇ ਉਸ ਸਮੇਂ ਉਹਨੇ ਬਾਬਾ ਜਰਨੈਲ ਸਿੰਘ ਜੀ ਦੀ ਯਾਦ ਕਰਾ ਦਿੱਤੀ ਸੀ। ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਹਨੇ? ਅਸੀਂ ਸੰਭਾਲਣਾ। ਕਿਤੇ ਵੇਖਿਓ ਆ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਡ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਤੁਸੀਂ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀ ਆ, ਅੰਮ੍ਰਿਤਪਾਲ ਸਿੰਘ ਦੇ ਉੱਪਰ ਵੀ ਕਾਫੀ ਸਵਾਲ ਖੜੇ ਕਰਨ ਲੱਗ ਗਏ। ਆਪਦੇ ਹੀ ਜਿਹੜੇ ਸੀਗੇ ਉਹਨਾਂ ਨੇ ਸਵਾਲ ਖੜੇ ਕਰੇ ਨੇ। ਤੇ ਜਿਹੜੇ ਤੁਸੀਂ ਲਾਇਸੈਂਸੀ ਹਥਿਆਰ ਦੀ ਗੱਲ ਕਰੀ ਆ ਜਾਂ ਜਿਹੜੇ ਉਹਦੇ ਸਿਕਿਉਰਿਟੀ ਵਾਲਿਆਂ ਦੀ ਗੱਲ ਕਰੀ ਆ, ਪਿਛਲੇ ਦਿਨੀ ਵਰਿੰਦਰ ਸਿੰਘ ਜੌਹਲ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ। ਉਹੀ ਤੇ ਵੀਰ ਜੀ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਕੀ ਹੈ ਸਰਕਾਰ ਨੂੰ? ਉਹ ਤਾਂ ਖਤਰਾ ਹੀ ਹੈ ਨਾ ਕਿ ਅੰਮ੍ਰਿਤਪਾਲ ਸਿੰਘ ਕਿਤੇ ਸਿੱਖੀ ਦਾ ਪ੍ਰਚਾਰ ਕਰਕੇ ਅੱਜ ਜਿਨ੍ਹਾਂ ਜੂਥ ਆ ਇਹ ਸਰਕਾਰ ਦੇ ਖਿਲਾਫ ਬਗਾਵਤ ਕਰਨ ਨੂੰ ਖੜਾ ਨਾ ਹੋ ਜਾਵੇ। ਇਹੀ ਡਰ ਕਹਿ ਸਕਦੇ ਆ, ਫਿਰ ਤੇ ਔਰਤਾਂ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਕਿਉਂਕਿ ਲਾਇਸੈਂਸੀ ਹਥਿਆਰ ਰੱਖਣ ਦਾ ਤੇ ਹਰ ਕਿਸੇ ਨੂੰ ਹੱਕ ਆ, ਇਹ ਤਾਂ ਸਿਸਟਮ ਦੇ ਉਲਟ ਨਹੀਂ ਨਾ ਜੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਸਿੱਖੀ ਦੀ ਗੱਲ ਤੁਸੀਂ ਵੀ ਕਰਦੇ ਹੋ, ਫਿਰ ਅੰਮ੍ਰਿਤਪਾਲ ਤੋਂ ਇੰਨਾ ਖਤਰਾ ਕਿਉਂ? ਤੁਹਾਡੇ ਤੋਂ ਕਿਉਂ ਨਹੀਂ ਸਰਕਾਰ ਨੂੰ? ਵੇਖੋ ਵੀਰ ਜੀ, ਮੈਂ ਤੁਹਾਨੂੰ ਦੱਸਦੀ ਆ, ਉਹ ਵੀਰ ਆ ਜਿਹੜਾ ਉਹਦੇ ਤੇ ਮਹਾਰਾਜ ਨੇ ਐਡੀ ਕਿਰਪਾ ਕੀਤੀ ਆ ਕਿ ਇੱਕ ਕਹਿ ਸਕਦੇ ਆ ਕਿ ਗੁਰੂ ਸਾਹਿਬ ਸ਼ੁਰੂ ਤੋਂ ਇਹ ਰੂਹਾਂ ਜਿਹੜੀਆਂ ਉਹ ਚੱਲੀਆਂ ਆਈਆਂ ਨੇ। ਖਤਰੇ ਦੀ ਗੱਲ ਕਰਦੇ ਆ, ਸਾਡਾ ਇੱਕ ਜਥਾ ਅਸੀਂ ਸਟੇਜਾਂ ਤੇ ਵਿਚਰ ਕੇ ਪ੍ਰਚਾਰ ਕਰਦੇ, ਉਹ ਸਿੱਧਾ ਸਿਸਟਮ ਨਾਲ ਟੱਕਰ ਲੈ ਰਿਹਾ। ਚਲੋ ਅਸੀਂ ਵੀ ਸਟੇਜਾਂ ਤੇ ਖਲੋ ਕੇ ਸੰਗਤ ਨੂੰ ਕਹਿੰਦੇ ਆ, ਹਲੂਣਾ ਦਿੰਦੇ ਆ ਕਿ ਭਾਈ ਸਾਨੂੰ ਲੋੜ ਹੈ ਏਕਤਾ ਕਰਨ ਦੀ, ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਇਕਜੁੱਟ ਹੋ ਕੇ ਅਸੀਂ ਆਵਾਜ਼ ਉਠਾਈਏ। ਪਰ ਕਿਤੇ ਨਾ ਕਿਤੇ ਸਰਕਾਰ ਦੀ ਅੱਖ 'ਚ ਜਿਹੜਾ ਰੜਕਦਾ। ਅੰਮ੍ਰਿਤਪਾਲ ਸਿੰਘ ਵੀ ਸੰਤਾਂ ਦੀ ਗੱਲ ਕਰਦਾ, ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ। ਤੁਸੀਂ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਹੋ, ਫਿਰ ਫਰਕ ਕਿੱਥੇ ਹੈ? ਦੱਸ ਦੋ ਨਾ ਕਿ ਸਮੇਂ ਦੇ ਉਹ ਤਰੀਕਾਂ ਤੋਂ ਮੈਂ ਨਹੀਂ ਵੀਰ ਜੀ, ਮੈਂ ਉਹੀ ਤੁਹਾਨੂੰ ਦੱਸ ਕੇ ਹਟੀ ਆ ਨਾ। ਮੇਰਾ ਜੋ ਮੈਂ ਤੁਹਾਨੂੰ ਕਿਹਾ, ਅਸੀਂ ਹੈ ਕਿ ਜਥੇ ਦੇ ਰੂਪ ਦੇ ਵਿੱਚ, ਠੀਕ ਆ, ਕੀ ਪਤਾ ਮੈਂ ਵੀ ਰੜਕਦੀ ਹੋਵਾਂ। ਤੁਸੀਂ ਮੇਰੇ ਤੇ FRIਆਂ ਕੀਤੀਆਂ, ਉਹ ਮੈਂ ਨਹੀਂ ਸੋਸ਼ਲ ਮੀਡੀਆ ਤੇ ਬਿਆਨ ਕਰਦੀ। ਇੱਕ ਜੇ ਹੁਣ ਇਦਾਂ ਹੀ ਆਪਾਂ ਇੱਕ ਦੂਜੇ ਨੂੰ ਜਦੋਂ ਸਵਾਲ ਕਰਦੇ ਆ, ਫਿਰ ਉਹੀ ਕਿਉਂ ਰੜਕਦਾ? ਬਸ ਸਾਡੀਆਂ ਇਹਨਾਂ ਗੱਲਾਂ ਕਰਕੇ ਹੀ ਉਹ ਸਰਕਾਰ ਦੀਆਂ ਨਜ਼ਰਾਂ 'ਚ ਚੜਿਆ ਹੋਇਆ ਕਿ ਅੰਮ੍ਰਿਤਪਾਲ ਕੋਲ ਐਸਾ ਕੀ ਹੈ। ਗੱਲ ਤੇ ਇਹ ਨਾ ਕਿ ਅਸੀਂ ਸ਼ੰਕਾ ਪੈਦਾ ਕਰ ਦਿੰਦੇ ਆ, ਤਰਕ ਪੈਦਾ ਕਰ ਦਿੰਦੇ ਕਿ ਉਹਦੇ ਕੋਲ ਕੀ ਚੀਜ਼ ਆ, ਉਹਦੇ ਕੋਲ ਕੀ ਚੀਜ਼ ਆ। ਸਾਡੇ ਸਾਰਿਆਂ ਸਾਹਮਣੇ ਸੋਸ਼ਲ ਮੀਡੀਆ ਤੇ ਆ ਕੀ ਕਹਿ ਰਿਹਾ, ਉਹਦੇ ਬੋਲਾਂ ਦੇ ਵਿੱਚ ਜਜ਼ਬਾ ਕਹਿ ਸਕਦੇ ਆ ਕਿ ਜਿੱਦਾਂ ਨੌਜਵਾਨੀ ਆ ਜਿਹੜੀ ਉਹਨੂੰ ਤੋੜਨਾ ਆਇਆ ਨਾਲ, ਉਹਦੇ ਬੋਲ ਜਿਹੜੇ ਨੇ ਉਹਨਾਂ ਦੇ ਸੀਨੇ ਵਿੱਚ ਵੱਜੇ ਤੇ ਨੌਜਵਾਨੀ ਇਕੱਠੀ ਹੋ ਗਈ। ਤੇ ਬਸ ਇਹੀ ਚੀਜ਼ ਨਹੀਂ ਚੰਗੀ ਲੱਗਦੀ। ਉਹੀ ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ, ਸਮੈਕ, ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ, ਫਿਰ ਕਿਉਂ ਵੇਚਦੇ ਆ? ਤੁਸੀਂ ਦਾਰੂ ਦੀ ਗੱਲ ਕਰ ਲਈ, ਜੀਰਾ ਫੈਕਟਰੀ ਯਾਦ ਆ ਗਿਆ। ਜੀਰਾ ਫੈਕਟਰੀ ਪਿਛਲੇ ਦਿਨ ਸਰਕਾਰ ਨੇ ਬੰਦ ਕਰਤੀ ਹੈ, ਪਰ ਲੀਗਲ ਤੌਰ ਤੇ ਉਹਦਾ ਜਿਹੜਾ ਕੇਸ ਉਹ ਚੱਲ ਰਿਹਾ ਹੈਗਾ। ਦੇਖੋ ਜੀ, ਉਹ ਦੇਖੋ ਜਿਹੜਾ ਆਪਾਂ ਨੂੰ ਜੋ ਸਰਕਾਰੀ ਆ, ਇੱਕ ਪਾਸੇ ਤਾਂ ਭਗਵੰਤ ਮਾਨ ਨੇ ਬਿਆਨ ਦੇ ਦਿੱਤਾ ਕਿ ਜੀ ਹਾਂ ਜੀ ਉਹ ਬੰਦ ਹੋ ਗਈ ਆ। ਦੂਜੇ ਪਾਸੇ ਜਿੱਥੋਂ ਤੱਕ ਮੈਂ ਸੁਣਨ ਵਿੱਚ ਮੇਰੇ ਆਇਆ ਕਿ ਉਹਨਾਂ ਨੇ ਉਲਟਾ ਭਗਵੰਤ ਮਾਨ ਤੇ ਕੇਸ ਕਰ ਦਿੱਤਾ। ਇਹ ਉਹਨਾਂ ਦੀ ਰਲ ਕੇ ਅਸੀਂ ਤਾਂ ਕਹਾਂਗੇ ਵੀ ਸਾਡੇ ਪੰਜਾਬ ਦੇ ਪਾਣੀਆਂ ਨੂੰ ਗੰਦਲਾ ਨਾ ਕੀਤਾ ਜਾਵੇ। ਆਪਾਂ ਤੇ ਲੋਕ ਆ ਹੁਣ ਇਹ ਜਿਨ੍ਹਾਂ ਦੇ ਜਿਹੜੇ ਵੱਡੇ ਵੱਡੇ ਬਿਆਨ ਦਿੰਦੇ ਸੀ, ਸੌਹਾਂ ਚੱਕਦੇ ਸੀ ਹੱਥ ਵਿੱਚ ਗੁਟਕਾ ਸਾਹਿਬ ਲੈ ਕੇ, ਇਹ ਉਹਨਾਂ ਦਾ ਸਵਾਲ ਹੈ, ਉਹਨਾਂ ਨੂੰ ਕੀਤਾ ਜਾਵੇ। ਪਾਣੀਆਂ ਦੀ ਗੱਲ ਕਰੀਏ, ਸੰਤਾਂ ਦੀ ਗੱਲ ਕਰਦੇ ਹੋ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ 1982 ਦੇ ਵਿੱਚ ਇੱਕ ਪਾਣੀਆਂ ਦਾ ਮੋਰਚਾ ਲੱਗਿਆ ਸੀ, ਜਿਹੜਾ ਕਿ ਸਿਰੇ ਨਹੀਂ ਚੜਿਆ। ਪਾਣੀ ਆ ਜਿਹੜੇ ਉਹ ਫੇਰ ਸਾਡੇ ਤੋਂ ਖੋਹੇ ਗਏ ਨੇ, ਫੇਰ ਆਪਦੇ ਗਦਾਰ ਹੋ ਗਏ ਨੇ ਕਿਤੇ ਕਹਿੰਦੇ ਜਾ ਕੇ। ਵੀਰ ਜੀ, ਆਪਾਂ ਅੱਜ ਇੱਥੇ ਕਿਉਂ ਇਕੱਠੇ ਹੋਏ ਆ? ਜੇ ਸਾਡਿਆਂ ਨੇ ਸਾਨੂੰ ਮਾਰੀਆਂ ਤੇ ਅੱਜ ਤਾਂ ਹੀ ਆਪਾਂ ਇਹ ਕਹਿ ਰਹੇ ਕਿ ਭਾਈ ਇਹ ਪੰਥ ਦਾ ਹੋਕਾ, ਇਕੱਠੇ ਹੋਵੋ। ਇਹ ਕੱਲਾ ਹੁਣ ਮੈਂ ਉੱਥੇ ਸਟੇਜ ਤੇ ਵੀ ਕਿਹਾ ਕਿ ਜਥੇਦਾਰਾਂ ਦਾ ਨਹੀਂ, ਇਹ ਸਾਡਾ ਵੀ ਹੈ। ਹੁਣ ਜੇ ਇਸ ਮੋਰਚੇ ਅੰਦਰ ਸਾਡੇ ਬਜ਼ੁਰਗ ਨੇ, ਠੀਕ ਹੈ, ਉਹ ਸਟੇਜਾਂ ਤੋਂ ਬਿਆਨ ਦੇ ਰਹੇ ਆ, ਸਾਡੀ ਏਕਤਾ ਦੀ ਗੱਲ ਕਰ ਰਹੇ ਆ, ਸਾਨੂੰ ਇੱਥੇ ਆਉਣ ਵਾਸਤੇ ਕਹਿ ਰਹੇ ਕਿ ਜਿਵੇਂ ਅਸੀਂ ਦਿੱਲੀ ਜੁੜ ਕੇ ਬੈਠੇ ਸੀ ਇੱਥੇ ਜੁੜ ਕੇ ਬੈਠੀਏ।
ਤੇ ਫਿਰ ਸਾਡਾ ਤਾਂ ਮੈਂ ਕਹਿੰਦੀ ਇਹੀ ਫਰਜ਼ ਬਣੂਗਾ, ਹੁਣ ਮੈਂ ਲੱਗ ਬਿਆਨ ਦੇਈ ਜਾਵਾਂ, ਉਹ ਲੱਗ ਬਿਆਨ ਦੇਈ ਜਾਣ, ਬਸ ਫਿਰ ਇਹਨਾਂ ਕਰਕੇ ਤੇ ਸਾਡੇ ਮੋਰਚੇ ਫਲੋਪ ਹੋਈ ਜਾਂਦੇ ਆ। ਮੈਂ ਇੱਥੇ ਇਹ ਬੇਨਤੀ ਕਰੂੰਗੀ ਹੋਰ ਵਿਚਾਰਾ ਨਾ ਕਰਨ ਤੋਂ ਕਿ ਜਿਹੜੇ ਇਸ ਸੰਘਰਸ਼ ਦੇ ਹੋਰ ਜਿਹੜੇ ਸਵਾਲ ਨੇ ਉਹ ਸਾਡੇ ਜਿਹੜੇ ਸਿੰਘ ਸਾਹਿਬ ਨੇ, ਮੈਂ ਵੀਰ ਜੀ ਜਗਤਾਰ ਸਿੰਘ ਜੀ ਹਵਾਰਾ ਉਹਨਾਂ ਦੇ ਪਿਤਾ ਜੀ ਦੇ ਨਾਲ ਮਿਲਾਪ ਕਰਕੇ ਆਈ ਹਾਂ। ਉਹਨਾਂ ਨੇ ਬਹੁਤ ਕੁਝ ਜਿਹੜਾ ਸਟੇਜ ਤੇ ਸਾਨੂੰ ਦੱਸਿਆ ਤੇ ਮੈਨੂੰ ਲੱਗਦਾ ਇੱਦਾਂ ਹੀ ਦੱਸਦੇ ਰਹਿਣਗੇ, ਜੋ ਸਾਨੂੰ ਉਹ ਕਹਿਣਗੇ ਅਸੀਂ ਵੀ ਉਵੇਂ ਚੱਲਦੇ ਜਾਵਾਂਗੇ, ਆਪਣਾ ਕੌਮੀ ਫਰਜ਼ ਸਮਝਦੇ ਹੋਇਆ। ਲਾਸਟ ਦੇ ਵਿੱਚ ਸਵਾਲ ਪੁੱਛਾਂਗਾ, ਜਦੋਂ 6 ਜੂਨ ਆਉਂਦੀ ਆ ਦਰਬਾਰ ਸਾਹਿਬ ਤੇ ਮਨਾਇਆ ਜਾਂਦਾ, ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਅਨੇਕਾਂ ਉੱਥੇ ਸ਼ਹੀਦੀਆਂ ਹੋਈਆਂ 6 ਜੂਨ ਨੂੰ, ਪਰ ਉੱਥੇ ਆਮੋ ਸਾਹਮਣੇ ਹੋ ਜਾਂਦੇ ਨੇ ਸਿੱਖ ਇੱਕ ਦੂਸਰੇ ਦੇ, ਤੁਸੀਂ ਵੀ ਦੇਖਿਆ ਹੋਣਾ ਮੀਡੀਆ ਦੇ ਉੱਪਰ ਕਾਫੀ ਖਬਰਾਂ ਫੈਲਦੀਆਂ। ਮੈਂ ਇਸ ਚੀਜ਼ ਦਾ ਜਵਾਬ ਦੇਣੀ ਆ, ਆਮੋ ਸਾਹਮਣੇ ਸਿੱਖ ਹੋ ਜਾਂਦੇ, ਸਿੱਖ ਦਾ ਨਾਮ ਆਇਆ ਨਾ, ਮੈਂ ਕਹਿੰਦੀ ਉਹ ਸਿੱਖ ਹੀ ਨਹੀਂ ਜਿਹੜਾ ਇੱਕ ਦੂਜੇ ਦੇ ਨਾਲ ਭਿੜਦਾ, ਭਾਈ ਦੇ ਨਾਲ। ਮੈਨੂੰ ਵੀਰ ਸਿੰਘ ਨੌਰੰਗਾਬਾਦ ਵਾਲੇ ਮਹਾਂਪੁਰਖਾਂ ਦੀ ਯਾਦ ਆ ਜਾਂਦੀ ਆ। ਉਹਨਾਂ ਨੇ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਇਸ ਕਰਕੇ ਦੇ ਦਿੱਤੀ, ਕਹਿੰਦੇ ਮੈਂ ਇਹ ਨਹੀਂ ਸੁਣਨਾ ਚਾਹੁੰਦਾ ਕਿ ਵੀਰ ਸਿੰਘ ਨੌਰੰਗਾਬਾਦ ਵਾਲੇ ਨੇ ਸਿੱਖਾਂ ਨਾਲ ਸਿੱਖ ਲੜਾ ਕੇ ਮਰਵਾ ਦਿੱਤੇ, ਕਿਉਂਕਿ ਸਿੱਖਾਂ ਨੇ ਤਾਂ ਹਕੂਮਤ ਦੇ ਨਾਲ, ਹੁਣ ਗੱਲ ਤੇ ਨਾਮ ਸਿੱਖਾਂ ਦਾ ਆ ਜਾਂਦਾ, ਪਰ ਜਿਹੜੇ ਗਦਾਰ ਸੀ ਵਿੱਚ, ਉਹਨਾਂ ਨੇ ਜਦੋਂ ਸਿਸਟਮ ਦੇ ਨਾਲ ਸੁਲ੍ਹਾ ਕਰਕੇ ਤੇ ਸਾਨੂੰ ਨੁਕਸਾਨ ਪਹੁੰਚਾਉਣਾ ਚਾਹਿਆ ਸੀ, ਪਰ ਉਸ ਸਮੇਂ ਮਹਾਂਪੁਰਖਾਂ ਨੇ ਸਟੈਂਡ ਲਿਆ ਸੀ, ਉਹਨਾਂ ਨੇ ਵੀ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਦਿੱਤੀ ਆ। ਹੁਣ ਤੁਸੀਂ ਕਿਹੜੀ ਗੱਲ ਕਰ ਰਹੇ ਸੀ, ਮੈਨੂੰ ਵਿਸਰ ਗਈ। ਧਾਮੀ ਸਾਹਿਬ ਵਾਲੀ ਗੱਲ ਕਰ ਰਹੇ ਸੀ, ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ, ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ, ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਮੈਨੂੰ ਲੱਗਦਾ ਜਿੱਥੋਂ ਤੱਕ ਮੈਂ ਧਾਮੀ ਸਾਹਿਬ ਨੂੰ ਜਾਣਿਆ, ਮੇਰੀ ਨਜ਼ਰ ਦੇ ਵਿੱਚ ਤਾਂ ਹਾਲੇ ਤੱਕ ਉਹ ਬੇਦਾਗ ਨੇ, ਠੀਕ ਹੈ ਜੀ। ਬਾਕੀ ਜੇ ਆਪਾਂ ਉਹਨਾਂ ਕੋਲੋਂ ਗੱਲ ਕੋਈ ਪੁੱਛਣੀ ਆ, ਇੱਕ ਤਰੀਕਾ ਹੁੰਦਾ ਵੀਰ ਜੀ। ਹੁਣ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਅਸੀਂ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਅਸੀਂ ਪੂਰੇ ਹੀ ਨਹੀਂ, ਜੇ ਅਸੀਂ ਪੂਰੇ ਹੋਵਾਂਗੇ ਉਦੋਂ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਇੱਦਾਂ ਇੱਕ ਦੂਜੇ ਦੇ ਉੱਪਰ ਇੱਕ ਦੂਜੇ ਦੇ ਬਦਖੋਈਆਂ ਕਰਾਂਗੇ, ਇੱਕ ਦੂਜੇ ਦੇ ਉੱਪਰ ਇਲਜ਼ਾਮ ਲਗਾ ਕੇ ਸਾਨੂੰ ਸਫਲਤਾ ਮਿਲ ਜੂ। ਹੁਣ ਕੀ ਹੋਇਆ ਉਦੋਂ? ਧਾਮੀ ਸਾਹਿਬ ਤੇ ਅਟੈਕ ਕੀਤਾ ਗਿਆ, ਉਹਨਾਂ ਦੀ ਗੱਡੀ ਨੂੰ ਰੋਕਿਆ ਗਿਆ, ਇਹ ਕੋਈ ਤਰੀਕਾ ਸੀ? ਤੁਸੀਂ ਜਵਾਬ ਦਿਓ। ਜਿੰਨੇ ਲੋਕ ਨੇ, ਚਲੋ ਆਪਾਂ ਇਹਨੂੰ ਨਾਰਮਲ ਤਰੀਕੇ ਨਾਲ ਹੀ ਵੇਖ ਲਈਏ। ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਹਵਾਰਾ ਨੇ ਜੇਲ੍ਹ ਦੇ ਵਿੱਚੋਂ ਕਹਿ ਦਿੱਤਾ ਸਾਡੇ ਵੱਡੇ ਆ, ਉਹਨਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਜੀ। ਜਦ ਉਹਨਾਂ ਨੇ ਕਹਿ ਦਿੱਤਾ ਕਿ ਇਸ ਜੋ ਕੁਝ ਹੋਇਆ ਗਲਤ ਹੋਇਆ, ਮੈਨੂੰ ਲੱਗਦਾ ਫਿਰ ਮੇਰੇ ਕਹਿਣ ਨਾਲ ਉਹ ਚੀਜ਼ ਜਦ ਠੀਕ ਨਹੀਂ ਹੋ ਸਕਦੀ, ਗਲਤ ਤੇ ਗਲਤ ਹੀ ਰਹਿਣਾ। ਇਸ ਚੀਜ਼ ਤੇ ਬੜੇ ਮੇਰੇ ਖਿਲਾਫ ਵੀ ਹੋਣਗੇ ਕਿ ਇਹਨਾਂ ਨੇ ਕਿਹਾ ਕਿ ਜੀ ਧਾਮੀ ਸਾਹਿਬ ਤੇ ਜੋ ਅਟੈਕ ਹੋਇਆ ਗਲਤ ਹੋਇਆ ਜੀ, ਨਹੀਂ ਕਰਨਾ ਚਾਹੀਦਾ। ਇਹ ਕੌਮ ਆ ਸਾਡੀ, ਇਹ ਕੌਮੀ ਇਨਸਾਫ ਮੋਰਚਾ ਜਦ ਇਹਦਾ ਨਾਮ ਹੀ ਆ ਗਿਆ, ਫਿਰ ਮੈਂ ਕਹਿੰਦੀ ਇੱਥੇ ਕੋਈ ਵੀ ਚੱਲ ਕੇ ਆਵੇ ਉਹਨੂੰ ਜਿਉਂ ਆਇਆ ਕਹਿਣਾ ਚਾਹੀਦਾ। ਜੇ ਉਹ ਸਿੰਘਾਂ ਦੀ ਰਿਹਾਈ ਵਾਸਤੇ ਆ ਰਿਹਾ ਤੇ ਉਹਨੂੰ ਜਿਉਂ ਆਇਆ ਕਹਿਣਾ ਚਾਹੀਦਾ, ਤੇ ਜੇ ਵੱਧ ਕੇ ਆ ਰਿਹਾ ਫਿਰ ਉਹਦਾ ਜੋ ਹੱਲ ਕਰਨਾ ਸਾਡੇ ਪੁਰਖੇ ਜਿਹੜੇ ਜੋ ਸਾਡੇ ਵੱਡੇ ਦੱਸਣਗੇ, ਉਹ ਸਾਨੂੰ ਫਿਰ ਸ਼ੁਰੂ ਤੋਂ ਜਾਣਦੇ ਹੀ ਅਸੀਂ। ਬਿਲਕੁਲ, ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਜਿੱਥੇ ਖਾਲਸਾ ਜੀ ਦਲੇਰ ਕੌਰ ਨੇ ਕਿਹਾ ਗਾ ਕਿ ਜਦੋਂ ਧਾਮੀ ਸਾਹਿਬ ਇੱਥੇ ਆਏ ਨੇ ਤਾਂ ਉਹਨਾਂ ਦੇ ਨਾਲ ਬੈਠ ਕੇ ਵਿਚਾਰਾਂ ਕਰਨੀਆਂ ਚਾਹੀਦੀਆਂ ਸੀ, ਨਾ ਕਿ ਉਸ ਦੇ ਉੱਪਰ ਹਮਲਾ ਕਰਨਾ ਚਾਹੀਦਾ ਸੀ। ਤਾਂ ਇਹ ਸਵਾਲ ਆਖਰ ਖੜਾ ਤਾਂ ਹੁੰਦਾ ਰਹੂਗਾ ਜਦੋਂ ਤੱਕ ਮੋਰਚਾ ਚੱਲੂਗਾ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋਇਆ ਤੇ ਧਾਮੀ ਸਾਹਿਬ ਨੂੰ ਬੈਠ ਕੇ ਸਵਾਲ ਕੀਤੇ ਗਏ। ਜਿਹੜੇ ਲੋਕਾਂ ਦੇ ਵੱਲੋਂ ਹਮਲਾ ਕੀਤਾ ਗਿਆ ਉਹਨਾਂ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਲੈਤਾ ਜਾਊਗਾ, ਤੇ ਜਿਹੜੇ ਮੋਰਚੇ ਦੇ ਵਿੱਚੋਂ ਮਾਫੀ ਮੰਗੀ ਗਈ ਇੱਕ ਬਜ਼ੁਰਗ ਦੇ ਵੱਲੋਂ, ਉਸ ਦੇ ਨਾਲ ਵੀ ਕਿਤੇ ਨਾ ਕਿਤੇ ਜਾ ਕੇ ਗਿਲਾ ਰਹੂਗਾ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ ਸਾਹਮਣੇ, ਯੂਟੀ ਆ ਤੇ ਪਿੱਛੇ ਪੰਜਾਬ ਆ? ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ, ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਫਿਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ। ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ, ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ
ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ। ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ। ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਕਿ ਸਾਨੂੰ ਕੀ ਮਾਰਦੀ ਆ? ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਰਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਅਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ। ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ, ਸਿਰਫ ਸਾਡੀਆਂ ਚੌਧਰਾਂ ਕਰਕੇ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ। ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਹਾਂ। ਅਸੀਂ ਜਦੋਂ ਮੁਗਲਾਂ ਦਾ ਰਾਜ ਸੀ ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਅਸੀਂ ਦੀਪ ਬਾਈ ਦੀ ਗੱਲ ਕਰੀਏ, ਦੀਪ ਸਿੱਧੂ ਦੀ ਗੱਲ ਕਰੀਏ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ। ਯਾਦ ਆਉਂਦੀ ਹੈ ਦੀਪ ਦੀ? ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਨੇ? ਅਸੀਂ ਸੰਭਾਲਣਾ। ਕਿਤੇ ਵੇਖਿਓ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਟ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ ਸਮੈਕ ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ ਫਿਰ ਕਿਉਂ ਵੇਚਦੇ ਆ? ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ। ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ। ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਪਰ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਸੀ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸੋ ਸ਼ਾਹ ਮੁਹੰਮਦ ਨੇ ਲਿਖਿਆ ਗਾ ਜੰਗਨਾਮੇ ਦੇ ਵਿੱਚ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਫੌਜਾਂ ਦੋਵੇਂ ਪਾਤਸ਼ਾਹੀ ਭਾਰੀਆਂ ਨੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸੋ ਅੱਜ ਅਸੀਂ ਫੇਰ ਇੱਕ ਬਾਰਡਰ ਤੇ ਖੜੇ ਹਾਂ। ਜਿਵੇਂ ਸਿੰਘੂ ਬਾਰਡਰ, ਟਿੱਕਰੀ ਬਾਰਡਰ ਕਵਰ ਕਰਿਆ, ਤਾਂ ਉਸੇ ਤਰ੍ਹਾਂ ਅੱਜ ਇੱਕ ਫੇਰ ਅਸੀਂ ਬਾਰਡਰ ਤੇ ਖੜੇ ਹਾਂ, ਮੋਹਾਲੀ ਚੰਡੀਗੜ੍ਹ ਬਾਰਡਰ ਤੇ। ਤਾਂ ਸਾਡੇ ਨਾਲ ਖਾਲਸਾ ਦਲੇਰ ਕੌਰ ਜੀ ਮੌਜੂਦ ਰਹਿਣਗੇ। ਪਹਿਲਾਂ ਅਸੀਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ? ਸਾਹਮਣੇ ਯੂਟੀ ਆ ਤੇ ਪਿੱਛੇ ਪੰਜਾਬ ਆ। ਖਾਲਸਾ ਜੀ, ਸ਼ੁਰੂ ਤੋਂ ਹੀ ਆਪਾਂ ਵੇਖਦੇ ਆ ਰਹੇ ਹਾਂ, ਜੇ ਕਿਰਸਾਨੀ ਸੰਘਰਸ਼ ਸੀ ਸਾਡਾ, ਉੱਥੇ ਵੀ ਸਾਡੀ ਏਕਤਾ ਕਰਕੇ ਸਾਨੂੰ ਇੰਨੀ ਵੱਡੀ ਜਿਹੜੀ ਜਿੱਤ ਸੀ ਉਹ ਹਾਸਲ ਹੋਈ ਆ। ਹੁਣ ਮੈਂ ਇਹ ਬੇਨਤੀ ਕਰਾਂਗੀ, ਇਹ ਜਿਹੜਾ ਸਾਡਾ ਮੋਰਚਾ ਹੈ, ਸਾਡਾ ਪੰਥਕ ਮੋਰਚਾ ਹੈ, ਜਿਨ੍ਹਾਂ ਨੇ ਸਾਡੀ ਖਾਤਰ ਘਰ ਪਰਿਵਾਰਾਂ ਦੇ ਮੋਹ ਤਿਆਗ ਕੇ ਵੱਡੀਆਂ ਵੱਡੀਆਂ ਕੁਰਬਾਨੀਆਂ, ਵੱਡੀਆਂ ਵੱਡੀਆਂ ਕਰਨੀਆਂ ਕੀਤੀਆਂ। ਉਹ ਆਪਣੀਆਂ ਜੇਲ੍ਹਾਂ ਵਿੱਚ ਸਜ਼ਾਵਾਂ ਪੂਰੀਆਂ ਵੀ ਕਰ ਚੁੱਕੇ ਆ। ਉਹਨਾਂ ਦੀਆਂ ਸਜ਼ਾਵਾਂ ਡਬਲ ਪੂਰੀਆਂ ਹੋ ਗਈਆਂ, ਪਰ ਅਜੇ ਤੱਕ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕੀ। ਹੁਣ ਜੇ ਸਾਡੇ ਵੱਡਿਆਂ ਨੇ, ਪੁਰਖਿਆਂ ਨੇ
ਇਕੱਠਿਆਂ ਹੋ ਕਰਕੇ ਇਹ ਸਾਰੇ ਮੋਰਚੇ ਨੂੰ ਉਲੀਕਿਆ। ਤੇ ਮੈਂ ਜਿੱਥੋਂ ਤੱਕ ਵੀ ਗੁਰੂ ਦੀਆਂ ਸੰਗਤਾਂ ਵਸਦੀਆਂ ਨੇ ਮੈਂ ਬੇਨਤੀ ਕਰਾਂ, ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ, ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਪਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ, ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਇੱਕ ਮੈਨੂੰ ਸ਼ਾਇਰ ਦੀਆਂ ਸਤਰਾਂ ਯਾਦ ਆ ਜਾਂਦੀਆਂ, ਉਹ ਕਹਿੰਦਾ ਕਿ ਜਦੋਂ ਜ਼ੁਲਮਾਂ ਦੀ ਅੱਤ ਹੁੰਦੀ ਹੈ ਨਾ ਫਿਰ ਖੰਡੇ ਨੂੰ ਖਾਲਸਾ ਹੱਥ ਪਾਉਂਦਾ। ਤੇ ਜਦੋਂ ਤੋਂ ਸਿੱਖੀ ਉਤਪੰਨ ਹੋਈ ਇਹ ਉਦੋਂ ਤੋਂ ਸਰਕਾਰਾਂ, ਚਾਹੇ ਬਾਬਰ ਸੀ ਉਹਦੀ ਅੱਖ 'ਚ ਵੀ ਰੜਕੇ, ਜ਼ਕਰੀਆ ਖਾਨ ਵਰਗੇ, ਅਰੰਗੇ ਵਰਗੇ, ਅਹਿਮਦ ਸ਼ਾਹ ਅਬਦਾਲੀ ਵਰਗੇ, ਸਮੇਂ-ਸਮੇਂ ਤੋਂ ਸਿੱਖੀ ਨੂੰ ਢਾਹ ਲਾਉਣ ਵਾਸਤੇ ਸਰਕਾਰਾਂ ਨੇ ਬਹੁਤ ਚਾਲਾਂ ਚੱਲੀਆਂ। ਪਰ ਜਿਹੜਾ ਹੁਣ ਇਹ ਸਾਡਾ ਕਿਰਸਾਨੀ ਸੰਘਰਸ਼ ਮੋਰਚਾ ਸੀ ਉੱਥੇ ਵੀ ਸਾਡੀ ਏਕਤਾ ਕਰਕੇ ਅਸੀਂ ਇੰਨੀ ਵੱਡੀ ਜਿੱਤ ਹਾਸਲ ਕੀਤੀ ਆ। ਤੇ ਮੈਂ ਜਿੱਥੋਂ ਤੱਕ ਵੀ ਸੰਗਤਾਂ ਵੱਸਦੀਆਂ, ਜਿਵੇਂ ਉਸ ਸੰਘਰਸ਼ ਦੇ ਅੰਦਰ ਅਸੀਂ ਹੁਮ-ਹੁਮਾ ਕੇ ਪਹੁੰਚੇ ਸੀ, ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਜਿੱਦਣ ਅਸੀਂ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਇਕੱਠੇ ਹੋ ਗਏ, ਇਹ ਮੋਰਚਾ ਜਿਹੜਾ ਸਾਨੂੰ ਫਤਿਹ ਕਰਨ ਦੇ ਵਿੱਚ ਵੀ ਮੈਨੂੰ ਲੱਗਦਾ ਕੋਈ ਜ਼ਿਆਦੀਆਂ ਕਠਿਨਾਈਆਂ ਜਿਹੜੀਆਂ ਉਹ ਨਹੀਂ ਆਉਣਗੀਆਂ। ਉਸ ਜਿਵੇਂ ਮੋਰਚੇ ਦੇ ਅੰਦਰ ਜਿਹੜੇ ਮੀਡੀਆ ਵਾਲੇ ਵੀਰ ਸੀ ਉਹਨਾਂ ਸਾਰਿਆਂ ਨੇ ਮੈਂ ਤੁਹਾਡਾ ਉਦੋਂ ਵੀ ਧੰਨਵਾਦ ਕੀਤਾ, ਮੈਂ ਹੁਣ ਵੀ ਕਰਦੀ ਹਾਂ ਕਿ ਤੁਸੀਂ ਜਿਹੜੀ ਇਹ ਮੋਰਚੇ ਦੀ ਸੱਚਾਈ ਆ ਉਹਨੂੰ ਵਿਖਾ ਰਹੇ ਹੋ। ਤੇ ਅੱਗੇ ਵੀ ਮੈਂ ਵੀਰਾਂ ਨੂੰ ਬੇਨਤੀ ਕਰਾਂ ਜਿਹੜੇ ਮੀਡੀਆ ਵਾਲੇ ਨੇ ਇਹ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚੇ, ਕਿਉਂਕਿ ਸਰਕਾਰ ਨੇ ਹਰ ਤਰਫ ਤੋਂ ਇਸ ਮੋਰਚੇ ਨੂੰ ਫਲਾਪ ਕਰਨ ਦੀਆਂ ਚਾਲਾਂ ਚੱਲਣੀਆਂ। ਜੇ ਅਸੀਂ ਖਾਲਸਾ ਜੀ ਗੱਲ ਕਰੀਏ, ਜਿਵੇਂ ਤੁਸੀਂ ਕਾਫੀ ਸਟੇਜਾਂ ਦੇਖਦੇ ਹੋ, ਕਾਫੀ ਲੋਕਾਂ ਨੂੰ ਮਿਲਦੇ ਹੋ, ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ, ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ, ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਮੈਂ ਵੀਰ ਜੀ ਤੁਹਾਨੂੰ ਦੱਸਿਆ ਸੀ ਨਾ ਕਿ ਸਾਨੂੰ ਕੀ ਮਾਰਦੀ ਆ, ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਰਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ, ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ ਸਿਰਫ ਸਾਡੀਆਂ ਚੌਧਰਾਂ ਕਰਕੇ। ਮੈਨੂੰ ਜਿੱਥੋਂ ਤੱਕ ਲੱਗਦਾ, ਜਿੱਥੋਂ ਤੱਕ ਅੱਜ ਆਪਾਂ ਵਿਚਰੇ ਆ, ਈਵਨ ਇੱਥੋਂ ਤੱਕ ਵੀਰ ਜੀ ਪਿਛਲੇ ਜਿਹੇ ਦਿਨੀ ਮੈਂ ਬਿਆਨ ਦਿੱਤਾ ਸੀ, ਹਰੇਕ ਗੁਰੂ ਘਰ ਜਿੱਥੇ ਸਟੇਜ ਤੇ ਜਾਂਦੇ ਆ ਕੋਸ਼ਿਸ਼ ਕਰੀਦੀ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੀ ਕੌਮ ਨੂੰ ਜਿਹੜਾ ਵਾ ਜੋ ਗੁਰੂ ਨਾਨਕ ਦਾ ਸਿਧਾਂਤ ਆ ਉਹਦੇ ਲਈ ਤੇ ਤੁਰਨ ਵਾਸਤੇ ਪ੍ਰੇਰਨਾ ਕਰੀਏ ਕਿ ਜਿੰਨੀ ਕੁ ਮਹਾਰਾਜ ਨੇ ਮੱਤ ਬਖਸ਼ੀ ਆ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ, ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਗੁਰ ਤੀਆਂ ਹੈ ਕੀ ਆ ਜੀ, ਇਹ ਕੋਈ ਇਤਿਹਾਸ ਤਾਂ ਨਹੀਂ ਨਾ ਕੋਈ ਸਾਡਾ ਸੱਭਿਆਚਾਰਕ ਮੇਲਾ। ਇਹ ਤੁਸੀਂ ਸੁਣ ਕੇ ਦੇਖਿਓ, ਸੰਤ ਗਿਆਨੀ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਚਾਹੇ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਸਪੀਚਾਂ ਸੁਣ ਲਿਓ। ਕਹਿੰਦੇ ਜਿਹੜਾ ਧੀ ਸ਼ਬਦ ਆ ਨਾ, ਇਹ ਮਾਲਵੇ ਇਲਾਕੇ ਦੇ ਲੋਕ ਧੀ ਨੂੰ ਧੀ ਕਹਿੰਦੇ ਆ। ਤੇ ਮੈਂ ਸਟੇਜ ਤੇ ਇਹੋ ਜ਼ਿਕਰ ਕੀਤਾ ਸੀਗਾ ਕਿ ਇਹ ਧੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਆ, ਇਹ ਸਾਡਾ ਸੱਭਿਆਚਾਰ ਦਾ ਦਿਨ ਆ। ਤੇ ਇਹ ਸਮਾਂ ਜਿਹੜਾ ਪਿਛਲਾ ਸੀ ਉਦੋਂ ਕੀ ਕਰਦੇ ਸੀ, ਜਦੋਂ ਮੁਗਲਾਂ ਦਾ ਰਾਜ ਸੀ, ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਤੇ ਬਹੁਤ ਵਿਵਾਦ ਹੋਇਆ ਸੀ ਇਸ ਚੀਜ਼ ਨੂੰ ਲੈ ਕੇ, ਬਹੁਤ ਕੁਝ ਫੇਸ ਵੀ ਕੀਤਾ। ਤੇ ਹੋਰ ਫਿਰ ਮੈਂ ਕੀ ਸੁਣਿਆ ਸੰਗਤਾਂ ਦੇ ਕੋਲੋਂ, ਕਿਉਂਕਿ ਮੈਂ ਆਪਣੇ ਨਗਰ ਦੀ ਹੋਈ ਗੱਲ ਦੱਸ ਰਹੀ ਹਾਂ, ਸਾਡੇ ਨਗਰ 'ਚ ਹੀ ਹੋਇਆ ਜਦੋਂ ਮੈਂ ਸਟੇਜ ਤੇ ਗੱਲ ਕੀਤੀ, ਕਿਉਂਕਿ ਪ੍ਰਚਾਰਕ ਆ, ਅਸੀਂ ਨਹੀਂ ਵੇਖਣਾ ਸਾਡੇ ਨਗਰ ਵਾਲਿਆਂ ਨੂੰ ਚੁੱਭਦੀ ਤੇ ਮੈਂ ਗੱਲ ਨੂੰ ਰੋਕਣਾ ਕਿ ਜਾਂ ਮੈਂ ਹੋਰ ਪਾਸੇ ਕਹਿੰਦੀ ਹਾਂ ਤੇ ਮੈਂ ਇੱਥੇ ਕਹਿਣਾ ਨਹੀਂ। ਗੱਲ ਕੀ ਹੁੰਦੀ ਹੈ ਕਿ ਹੋਰ ਜਿਹੜੇ ਬਾਹਰ ਤੋਂ ਜਥੇ ਆਉਂਦੇ, ਮੈਂ ਨਾਮ ਨਹੀਂ ਲੈਣਾ ਚਾਹੁੰਦੀ, ਕਿਉਂਕਿ ਕਹਿੰਦੇ ਆ ਕਿ ਜਦੋਂ ਆਪਾਂ ਸਿੱਖਾਂ ਦੀ ਗੱਲ ਕਰਦੇ ਆ ਨਾ, ਕੋਈ ਨਾਮ ਦੇ ਅਸੀਂ ਰਹਿ ਗਏ, ਕਿਉਂਕਿ ਸਿੱਖੀ ਹੈ ਨਾ ਜਿਹੜੀ, ਇਹ ਤੇ ਮੈਨੂੰ ਲੱਗਦਾ ਚੱਲਣਾ ਬਹੁਤ ਔਖਾ, ਕਿਉਂਕਿ ਵਾਲੋਂ ਨਿੱਕੀ ਤੇ ਖੰਡਿਓਂ ਤਿੱਖੀ। ਸਮੇਂ ਨਾਲ ਸਤਿਗੁਰੂ ਜੀ ਪਰਖ ਦਾ ਪਰਚਾ ਪਾਉਂਦੇ, ਕਿਉਂਕਿ ਸਮਾਗਮ ਤੇ ਹੁੰਦੇ ਹੀ ਰਹਿੰਦੇ ਆ, ਜਦਾਂ ਕਿਹੜਾ ਸਾਡਾ ਕੱਲਿਆਂ ਦਾ, ਬਹੁਤ ਜਥੇ ਆਉਂਦੇ ਨੇ, ਹੋਰ ਜਥੇ ਆਏ ਤੇ ਉਹ ਪਿੰਡ ਵਾਲਿਆਂ ਨੇ ਜਿਹੜੇ ਸਾਡੇ ਵਿਰੋਧੀ ਸੀ ਉਹਨਾਂ ਨੇ ਉਹਨਾਂ ਨਾਲ ਮਸਲਾ ਡਿਸਕਸ ਕੀਤਾ ਧੀਆਂ ਦਾ, ਤੇ ਇੱਥੋਂ ਤੱਕ ਕਿ ਸਾਡੇ ਜਥੇ ਕਹਿ ਰਹੇ ਆ ਕਿ ਜੀ ਹਾਂਜੀ ਉਹ ਸੱਭਿਆਚਾਰਕ ਮੇਲਾ। ਹੁਣ ਤੁਸੀਂ ਵੇਖੋ ਸਾਡੇ ਵਿਚਾਰ ਨਹੀਂ ਆਪਸ ਦੇ ਵਿੱਚ ਰਲਦੇ ਤੇ ਸਾਡੀ ਏਕਤਾ ਕਿਵੇਂ ਹੋ ਜੂ?
ਤੁਸੀਂ ਏਕਤਾ ਦੀ ਗੱਲ ਕਰੀ ਆ, ਤੁਸੀਂ ਦੀਪ ਬਾਈ ਦੀ ਗੱਲ ਕਰੀ ਆ, ਦੀਪ ਸਿੱਧੂ ਦੀ ਗੱਲ ਕਰੀ ਆ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ, ਯਾਦ ਆਉਂਦੀ ਹੈ ਦੀਪ ਦੀ? ਕਿੰਨੀ ਕੁ ਯਾਦ ਆਉਂਦੀ ਹੈ? ਖਾਲਸਾ ਹੀ ਝੰਡੇ ਨੇ ਝੂਲ ਰਹੇ ਨੇ। ਵੀਰ ਜੀ ਦੇਖੋ, ਜਿੰਨਾ ਚਿਰ ਵੀਰ ਜੀ ਸਰੀਰਕ ਰੂਪ ਵਿੱਚ ਸਾਡੇ ਵਿੱਚ ਸੀ, ਉਸ ਬੰਦੇ ਨੂੰ ਕਿੰਨਾ ਜਲੀਲ ਕੀਤਾ ਗਿਆ ਸੋਸ਼ਲ ਮੀਡੀਆ ਤੇ, ਇੱਥੋਂ ਤੱਕ ਆਪਣਿਆਂ ਨੇ ਵੀ ਉਹਨੂੰ ਬਹੁਤ ਭੰਡਿਆ, ਉਹਦਾ ਸਾਥ ਨਹੀਂ ਦਿੱਤਾ। ਜੇ ਮੈਂ ਕਹਿੰਦੀ ਉਹ ਸਰੀਰਕ ਰੂਪ ਵਿੱਚ ਅੱਜ ਸਾਡੇ ਵਿੱਚ ਮੌਜੂਦ ਹੁੰਦਾ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਆ ਨੌਜਵਾਨੀ ਦਾ ਇੱਕ ਪਾਸਾ ਪਲਟ ਜਾਣਾ ਸੀ। ਕਿਤੇ ਨਾ ਕਿਤੇ ਉਸ ਸਮੇਂ ਉਹਨੇ ਬਾਬਾ ਜਰਨੈਲ ਸਿੰਘ ਜੀ ਦੀ ਯਾਦ ਕਰਾ ਦਿੱਤੀ ਸੀ। ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਨੇ, ਅਸੀਂ ਸੰਭਾਲਣਾ। ਕਿਤੇ ਵੇਖਿਓ ਆ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਟ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਤੁਸੀਂ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀ ਆ, ਅੰਮ੍ਰਿਤਪਾਲ ਸਿੰਘ ਦੇ ਉੱਪਰ ਵੀ ਕਾਫੀ ਸਵਾਲ ਖੜੇ ਕਰਨ ਲੱਗ ਗਏ, ਆਪਦੇ ਹੀ ਜਿਹੜੇ ਸੀਗੇ ਉਹਨਾਂ ਨੇ ਸਵਾਲ ਖੜੇ ਕਰੇ ਨੇ। ਤੇ ਜਿਹੜਾ ਤੁਸੀਂ ਲਾਇਸੈਂਸੀ ਹਥਿਆਰ ਦੀ ਗੱਲ ਕਰੀ ਆ ਜਾਂ ਜਿਹੜੇ ਉਹਦੇ ਸਿਕਿਉਰਿਟੀ ਵਾਲਿਆਂ ਦੀ ਗੱਲ ਕਰੀ ਆ, ਪਿਛਲੇ ਦਿਨੀ ਵਰਿੰਦਰ ਸਿੰਘ ਜੌਹਲ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ। ਉਹੀ ਤੇ ਵੀਰ ਜੀ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਕੀ ਹੈ ਸਰਕਾਰ ਨੂੰ? ਉਹ ਤਾਂ ਖਤਰਾ ਹੀ ਹੈ ਨਾ ਕਿ ਅੰਮ੍ਰਿਤਪਾਲ ਸਿੰਘ ਕਿਤੇ ਸਿੱਖੀ ਦਾ ਪ੍ਰਚਾਰ ਕਰਕੇ ਅੱਜ ਜਿੰਨਾ ਜੂਥ ਆ ਇਹ ਸਰਕਾਰ ਦੇ ਖਿਲਾਫ ਬਗਾਵਤ ਕਰਨ ਨੂੰ ਖੜਾ ਨਾ ਹੋ ਜਾਵੇ। ਇਹੀ ਡਰ ਕਹਿ ਸਕਦੇ ਆ, ਫਿਰ ਤੇ ਹੋਰ ਤਾਂ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਕਿਉਂਕਿ ਲਾਇਸੈਂਸੀ ਹਥਿਆਰ ਰੱਖਣ ਦਾ ਤੇ ਹਰ ਕਿਸੇ ਨੂੰ ਹੱਕ ਆ, ਇਹ ਤਾਂ ਸਿਸਟਮ ਦੇ ਉਲਟ ਨਹੀਂ ਨਾ ਜੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਸਿੱਖੀ ਦੀ ਗੱਲ ਤੁਸੀਂ ਵੀ ਕਰਦੇ ਹੋ, ਫਿਰ ਅੰਮ੍ਰਿਤਪਾਲ ਤੋਂ ਇੰਨਾ ਖਤਰਾ ਕਿਉਂ? ਤੁਹਾਡੇ ਤੋਂ ਕਿਉਂ ਨਹੀਂ ਸਰਕਾਰ ਨੂੰ? ਵੇਖੋ ਵੀਰ ਜੀ, ਮੈਂ ਤੁਹਾਨੂੰ ਦੱਸਦੀ ਆ, ਉਹ ਵੀਰ ਆ ਜਿਹੜਾ, ਉਹਦੇ ਤੇ ਮਹਾਰਾਜ ਨੇ ਐਡੀ ਕਿਰਪਾ ਕੀਤੀ ਆ ਕਿ ਇੱਕ ਕਹਿ ਸਕਦੇ ਆ ਕਿ ਗੁਰੂ ਸਾਹਿਬ ਸ਼ੁਰੂ ਤੋਂ ਇਹ ਰੂਹਾਂ ਜਿਹੜੀਆਂ ਉਹ ਚੱਲੀਆਂ ਆਈਆਂ ਨੇ। ਖਤਰੇ ਦੀ ਗੱਲ ਕਰਦੇ ਆ, ਸਾਡਾ ਇੱਕ ਜਥਾ ਹੈ, ਅਸੀਂ ਸਟੇਜਾਂ ਤੇ ਵਿਚਰ ਕੇ ਪ੍ਰਚਾਰ ਕਰਦੇ, ਉਹ ਸਿੱਧਾ ਸਿਸਟਮ ਨਾਲ ਟੱਕਰ ਲੈ ਰਿਹਾ। ਚਲੋ ਅਸੀਂ ਵੀ ਸਟੇਜਾਂ ਤੇ ਖਲੋ ਕੇ ਸੰਗਤ ਨੂੰ ਕਹਿੰਦੇ ਆ, ਹਲੂਣਾ ਦਿੰਦੇ ਆ ਕਿ ਭਾਈ ਸਾਨੂੰ ਲੋੜ ਹੈ ਏਕਤਾ ਕਰਨ ਦੀ, ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਇਕਜੁੱਟ ਹੋ ਕੇ ਅਸੀਂ ਆਵਾਜ਼ ਉਠਾਈਏ। ਪਰ ਕਿਤੇ ਨਾ ਕਿਤੇ ਸਰਕਾਰ ਦੀ ਅੱਖ 'ਚ ਜਿਹੜਾ ਰੜਕਦਾ। ਅੰਮ੍ਰਿਤਪਾਲ ਸਿੰਘ ਵੀ ਸੰਤਾਂ ਦੀ ਗੱਲ ਕਰਦਾ, ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ, ਤੁਸੀਂ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਹੋ, ਫਿਰ ਫਰਕ ਕਿੱਥੇ ਹੈ? ਦੱਸ ਦੋ ਨਾ ਕਿ ਸਮੇਂ ਦੇ ਉਹ ਤਰੀਕਾ ਮੈਂ ਨਹੀਂ ਵੀਰ ਜੀ, ਮੈਂ ਉਹੀ ਤੁਹਾਨੂੰ ਦੱਸ ਕੇ ਹਟੀ ਆ ਨਾ। ਮੇਰਾ ਜੋ ਮੈਂ ਤੁਹਾਨੂੰ ਕਿਹਾ, ਅਸੀਂ ਹੈ ਕਿ ਜਥੇ ਦੇ ਰੂਪ ਦੇ ਵਿੱਚ, ਠੀਕ ਆ, ਕੀ ਪਤਾ ਮੈਂ ਵੀ ਰੜਕਦੀ ਹੋਵਾਂ। ਤੁਸੀਂ ਮੇਰੇ ਤੇ FRIਆਂ ਕੀਤੀਆਂ, ਉਹ ਮੈਂ ਨਹੀਂ ਸੋਸ਼ਲ ਮੀਡੀਆ ਤੇ ਬਿਆਨ ਕਰਦੀ। ਇੱਕ ਜੇ ਹੁਣ ਇਦਾਂ ਹੀ ਆਪਾਂ ਇੱਕ ਦੂਜੇ ਨੂੰ ਜਦੋਂ ਸਵਾਲ ਕਰਦੇ ਆ, ਫਿਰ ਉਹੀ ਕਿਉਂ ਰੜਕਦਾ? ਬਸ ਸਾਡੀਆਂ ਇਹਨਾਂ ਗੱਲਾਂ ਕਰਕੇ ਹੀ ਉਹ ਸਰਕਾਰ ਦੀਆਂ ਨਜ਼ਰਾਂ 'ਚ ਚੜਿਆ ਹੋਇਆ ਕਿ ਅੰਮ੍ਰਿਤਪਾਲ ਕੋਲ ਐਸਾ ਕੀ ਹੈ। ਗੱਲ ਤੇ ਇਹ ਨਾ ਕਿ ਅਸੀਂ ਸ਼ੰਕਾ ਪੈਦਾ ਕਰ ਦਿੰਦੇ ਆ, ਤਰਕ ਪੈਦਾ ਕਰ ਦਿੰਦੇ ਕਿ ਉਹਦੇ ਕੋਲ ਕੀ ਚੀਜ਼ ਆ, ਉਹਦੇ ਕੋਲ ਕੀ ਚੀਜ਼ ਆ। ਸਾਡੇ ਸਾਰਿਆਂ ਸਾਹਮਣੇ ਸੋਸ਼ਲ ਮੀਡੀਆ ਤੇ ਆ ਕੀ ਕਹਿ ਰਿਹਾ, ਉਹਦੇ ਬੋਲਾਂ ਦੇ ਵਿੱਚ ਜਜ਼ਬਾ ਕਹਿ ਸਕਦੇ ਆ ਕਿ ਜਿੱਦਾਂ ਨੌਜਵਾਨੀ ਆ ਜਿਹੜੀ ਉਹਨੂੰ ਤੋਰਨਾ ਆਇਆ ਨਾਲ, ਉਹਦੇ ਬੋਲ ਜਿਹੜੇ ਨੇ ਉਹਨਾਂ ਦੇ ਸੀਨੇ ਵਿੱਚ ਵੱਜੇ ਤੇ ਨੌਜਵਾਨੀ ਇਕੱਠੀ ਹੋ ਗਈ। ਤੇ ਬਸ ਇਹ ਚੀਜ਼ ਨਹੀਂ ਚੰਗੀ ਲੱਗਦੀ। ਉਹੀ ਸਰਕਾਰ ਆ ਜਿਹੜੀ, ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ, ਸਮੈਕ, ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ, ਫਿਰ ਕਿਉਂ ਵੇਚਦੇ ਆ? ਤੁਸੀਂ ਦਾਰੂ ਦੀ ਗੱਲ ਕਰ ਲਈ ਆ, ਜੀਰਾ ਫੈਕਟਰੀ ਯਾਦ ਆ ਗਿਆ। ਜੀਰਾ ਫੈਕਟਰੀ ਪਿਛਲੇ ਦਿਨ ਸਰਕਾਰ ਨੇ ਬੰਦ ਕਰਤੀ ਹੈ, ਪਰ ਲੀਗਲ ਤੌਰ ਤੇ ਉਹਦਾ ਜਿਹੜਾ ਕੇਸ ਉਹ ਚੱਲ ਰਿਹਾ ਹੈਗਾ। ਦੇਖੋ ਜੀ, ਉਹ ਦੇਖੋ ਜਿਹੜਾ ਆਪਾਂ ਨੂੰ ਜੋ ਸਰਕਾਰੀ ਆ, ਇੱਕ ਪਾਸੇ ਤਾਂ ਭਗਵੰਤ ਮਾਨ ਨੇ ਬਿਆਨ ਦੇ ਦਿੱਤਾ ਕਿ ਜੀ ਹਾਂ ਜੀ ਉਹ ਬੰਦ ਹੋ ਗਈ ਆ। ਦੂਜੇ ਪਾਸੇ ਜਿੱਥੋਂ ਤੱਕ ਮੈਂ ਸੁਣਨ ਵਿੱਚ ਮੇਰੇ ਆਇਆ ਕਿ ਉਹਨਾਂ ਨੇ ਉਲਟਾ ਭਗਵੰਤ ਮਾਨ ਤੇ ਕੇਸ ਕਰ ਦਿੱਤਾ। ਇਹ ਉਹਨਾਂ ਦੀ ਰਲ ਕੇ ਅਸੀਂ ਤਾਂ ਕਹਾਂਗੇ ਵੀ ਸਾਡੇ ਪੰਜਾਬ ਦੇ ਪਾਣੀਆਂ ਨੂੰ ਗੰਦਲਾ ਨਾ ਕੀਤਾ ਜਾਵੇ। ਆਪਾਂ ਤੇ ਲੋਕ ਆ ਹੁਣ ਇਹ ਜਿਨ੍ਹਾਂ ਦੇ ਜਿਹੜੇ ਵੱਡੇ ਵੱਡੇ ਬਿਆਨ ਦਿੰਦੇ ਸੀ, ਸੌਹਾਂ ਚੱਕਦੇ ਸੀ ਹੱਥ ਵਿੱਚ ਗੁਟਕਾ ਸਾਹਿਬ ਲੈ ਕੇ, ਇਹ ਉਹਨਾਂ ਦਾ ਸਵਾਲ ਹੈ, ਉਹਨਾਂ ਨੂੰ ਕੀਤਾ ਜਾਵੇ। ਪਾਣੀਆਂ ਦੀ ਗੱਲ ਕਰੀਏ, ਸੰਤਾਂ ਦੀ ਗੱਲ ਕਰਦੇ ਹੋ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ 1982 ਦੇ ਵਿੱਚ ਇੱਕ ਪਾਣੀਆਂ ਦਾ ਮੋਰਚਾ ਲੱਗਿਆ ਸੀ, ਜਿਹੜਾ ਕਿ ਸਿਰੇ ਨਹੀਂ ਚੜਿਆ। ਪਾਣੀ ਆ ਜਿਹੜੇ ਉਹ ਫੇਰ ਸਾਡੇ ਤੋਂ ਖੋਹੇ ਗਏ ਨੇ, ਫੇਰ ਆਪਦੇ ਹੀ ਗਦਾਰ ਹੋ ਗਏ ਨੇ ਕਿਤੇ ਕਹਿੰਦੇ ਜਾ ਕੇ। ਵੀਰ ਜੀ, ਆਪਾਂ ਅੱਜ ਇੱਥੇ ਕਿਉਂ ਇਕੱਠੇ ਹੋਏ ਆ? ਜੇ ਸਾਡਿਆਂ ਨੇ ਸਾਨੂੰ ਮਾਰੀਆਂ ਤੇ ਅੱਜ ਤਾਂ ਹੀ ਆਪਾਂ ਇਹ ਕਹਿ ਰਹੇ ਕਿ ਭਾਈ ਇਹ ਪੰਥ ਦਾ ਹੋਕਾ, ਇਕੱਠੇ ਹੋਵੋ। ਇਹ ਕੱਲਾ ਹੁਣ ਮੈਂ ਉੱਥੇ ਸਟੇਜ ਤੇ ਵੀ ਕਿਹਾ ਕਿ ਜਥੇਦਾਰਾਂ ਦਾ ਨਹੀਂ, ਇਹ ਸਾਡਾ ਵੀ ਹੈ। ਹੁਣ ਜੇ ਇਸ ਮੋਰਚੇ ਅੰਦਰ ਸਾਡੇ ਬਜ਼ੁਰਗ ਨੇ, ਠੀਕ ਹੈ, ਉਹ ਸਟੇਜਾਂ ਤੋਂ ਬਿਆਨ ਦੇ ਰਹੇ ਆ, ਸਾਡੀ ਏਕਤਾ ਦੀ ਗੱਲ ਕਰ ਰਹੇ ਆ, ਸਾਨੂੰ ਇੱਥੇ ਆਉਣ ਵਾਸਤੇ ਕਹਿ ਰਹੇ ਕਿ ਜਿਵੇਂ ਅਸੀਂ ਦਿੱਲੀ ਜੁੜ ਕੇ ਬੈਠੇ ਸੀ ਇੱਥੇ ਜੁੜ ਕੇ ਬੈਠੀਏ।
ਤੇ ਫਿਰ ਸਾਡਾ ਤਾਂ ਮੈਂ ਕਹਿੰਦੀ ਇਹੀ ਫਰਜ਼ ਬਣੂਗਾ, ਹੁਣ ਮੈਂ ਲੱਗ ਬਿਆਨ ਦੇਈ ਜਾਵਾਂ, ਉਹ ਲੱਗ ਬਿਆਨ ਦੇਈ ਜਾਣ, ਬਸ ਫਿਰ ਇਹਨਾਂ ਕਰਕੇ ਤੇ ਸਾਡੇ ਮੋਰਚੇ ਫਲੋਪ ਹੋਈ ਜਾਂਦੇ ਆ। ਮੈਂ ਇੱਥੇ ਇਹ ਬੇਨਤੀ ਕਰੂੰਗੀ ਹੋਰ ਵਿਚਾਰਾ ਨਾ ਕਰਨ ਤੋਂ ਕਿ ਜਿਹੜੇ ਇਸ ਸੰਘਰਸ਼ ਦੇ ਹੋਰ ਜਿਹੜੇ ਸਵਾਲ ਨੇ ਉਹ ਸਾਡੇ ਜਿਹੜੇ ਸਿੰਘ ਸਾਹਿਬ ਨੇ, ਮੈਂ ਵੀਰ ਜੀ ਜਗਤਾਰ ਸਿੰਘ ਜੀ ਹਵਾਰਾ ਉਹਨਾਂ ਦੇ ਪਿਤਾ ਜੀ ਦੇ ਨਾਲ ਮਿਲਾਪ ਕਰਕੇ ਆਈ ਹਾਂ। ਉਹਨਾਂ ਨੇ ਬਹੁਤ ਕੁਝ ਜਿਹੜਾ ਸਟੇਜ ਤੇ ਸਾਨੂੰ ਦੱਸਿਆ ਤੇ ਮੈਨੂੰ ਲੱਗਦਾ ਇਦਾਂ ਹੀ ਦੱਸਦੇ ਰਹਿਣਗੇ, ਜੋ ਸਾਨੂੰ ਉਹ ਕਹਿਣਗੇ ਅਸੀਂ ਵੀ ਉਵੇਂ ਚੱਲਦੇ ਜਾਵਾਂਗੇ, ਆਪਣਾ ਕੌਮੀ ਫਰਜ਼ ਸਮਝਦੇ ਹੋਇਆ। ਲਾਸਟ ਦੇ ਵਿੱਚ ਸਵਾਲ ਪੁੱਛਾਂਗਾ, ਜਦੋਂ 6 ਜੂਨ ਆਉਂਦੀ ਆ ਦਰਬਾਰ ਸਾਹਿਬ ਤੇ ਮਨਾਇਆ ਜਾਂਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਅਨੇਕਾਂ ਉੱਥੇ ਸ਼ਹੀਦੀਆਂ ਹੋਈਆਂ 6 ਜੂਨ ਨੂੰ, ਪਰ ਉੱਥੇ ਆਮੋ ਸਾਹਮਣੇ ਹੋ ਜਾਂਦੇ ਨੇ ਸਿੱਖ ਇੱਕ ਦੂਸਰੇ ਦੇ, ਤੁਸੀਂ ਵੀ ਦੇਖਿਆ ਹੋਣਾ ਮੀਡੀਆ ਦੇ ਉੱਪਰ ਕਾਫੀ ਖਬਰਾਂ ਫੈਲਦੀਆਂ। ਮੈਂ ਇਸ ਚੀਜ਼ ਦਾ ਜਵਾਬ ਦੇਣੀ ਆ, ਆਮੋ ਸਾਹਮਣੇ ਸਿੱਖ ਹੋ ਜਾਂਦੇ, ਸਿੱਖ ਦਾ ਨਾਮ ਆਇਆ ਨਾ, ਮੈਂ ਕਹਿੰਦੀ ਉਹ ਸਿੱਖ ਹੀ ਨਹੀਂ ਜਿਹੜਾ ਇੱਕ ਦੂਜੇ ਦੇ ਨਾਲ ਭਿੜਦਾ ਭਾਈ ਦੇ ਨਾਲ। ਮੈਨੂੰ ਵੀਰ ਸਿੰਘ ਨੌਰੰਗਾਬਾਦ ਵਾਲੇ ਮਹਾਂਪੁਰਖਾਂ ਦੀ ਯਾਦ ਆ ਜਾਂਦੀ ਆ। ਉਹਨਾਂ ਨੇ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਇਸ ਕਰਕੇ ਦੇ ਦਿੱਤੀ, ਕਹਿੰਦੇ ਮੈਂ ਇਹ ਨਹੀਂ ਸੁਣਨਾ ਚਾਹੁੰਦਾ ਕਿ ਵੀਰ ਸਿੰਘ ਨੌਰੰਗਾਬਾਦ ਵਾਲੇ ਨੇ ਸਿੱਖਾਂ ਨਾਲ ਸਿੱਖ ਲੜਾ ਕੇ ਮਰਵਾ ਦਿੱਤੇ, ਕਿਉਂਕਿ ਸਿੱਖਾਂ ਨੇ ਤਾਂ ਹਕੂਮਤ ਦੇ ਨਾਲ, ਹੁਣ ਗੱਲ ਤੇ ਸਿੱਖ ਨਾਮ ਸਿੱਖਾਂ ਦਾ ਆ ਜਾਂਦਾ ਹੈ, ਪਰ ਜਿਹੜੇ ਗਦਾਰ ਸੀ ਵਿੱਚ, ਉਹਨਾਂ ਨੇ ਜਦੋਂ ਸਿਸਟਮ ਦੇ ਨਾਲ ਸੁਲ੍ਹਾ ਕਰਕੇ ਤੇ ਸਾਨੂੰ ਨੁਕਸਾਨ ਪਹੁੰਚਾਉਣਾ ਚਾਹਿਆ ਸੀ, ਪਰ ਉਸ ਸਮੇਂ ਮਹਾਂਪੁਰਖਾਂ ਨੇ ਸਟੈਂਡ ਲਿਆ ਸੀ, ਉਹਨਾਂ ਨੇ ਵੀ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਦਿੱਤੀ ਆ। ਹੁਣ ਤੁਸੀਂ ਕਿਹੜੀ ਗੱਲ ਕਰ ਰਹੇ ਸੀ, ਮੈਨੂੰ ਵਿਸਰ ਗਈ। ਧਾਮੀ ਸਾਹਿਬ ਵਾਲੀ ਗੱਲ ਕਰ ਰਹੇ ਸੀ, ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ, ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ, ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਮੈਨੂੰ ਲੱਗਦਾ ਜਿੱਥੋਂ ਤੱਕ ਮੈਂ ਧਾਮੀ ਸਾਹਿਬ ਨੂੰ ਜਾਣਿਆ, ਮੇਰੀ ਨਜ਼ਰ ਦੇ ਵਿੱਚ ਤਾਂ ਹਾਲੇ ਤੱਕ ਉਹ ਬੇਦਾਗ ਨੇ, ਠੀਕ ਹੈ ਜੀ। ਬਾਕੀ ਜੇ ਆਪਾਂ ਉਹਨਾਂ ਕੋਲੋਂ ਗੱਲ ਕੋਈ ਪੁੱਛਣੀ ਆ, ਇੱਕ ਤਰੀਕਾ ਹੁੰਦਾ ਵੀਰ ਜੀ। ਹੁਣ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਅਸੀਂ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਅਸੀਂ ਪੂਰੇ ਹੀ ਨਹੀਂ, ਜੇ ਅਸੀਂ ਪੂਰੇ ਹੋਵਾਂਗੇ ਉਦੋਂ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਇੱਦਾਂ ਇੱਕ ਦੂਜੇ ਦੇ ਬਦਖੋਈਆਂ ਕਰਾਂਗੇ, ਇੱਕ ਦੂਜੇ ਦੇ ਉੱਪਰ ਇਲਜ਼ਾਮ ਲਗਾ ਕੇ ਸਾਨੂੰ ਸਫਲਤਾ ਮਿਲ ਜੂ। ਹੁਣ ਕੀ ਹੋਇਆ ਉਦੋਂ ਧਾਮੀ ਸਾਹਿਬ ਤੇ ਅਟੈਕ ਕੀਤਾ ਗਿਆ, ਉਹਨਾਂ ਦੀ ਗੱਡੀ ਨੂੰ ਰੋਕਿਆ ਗਿਆ, ਇਹ ਕੋਈ ਤਰੀਕਾ ਸੀ? ਤੁਸੀਂ ਜਵਾਬ ਦਿਓ। ਜਿੰਨੇ ਲੋਕ ਨੇ, ਚਲੋ ਆਪਾਂ ਇਹਨੂੰ ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਹਵਾਰਾ ਨੇ ਜੇਲ੍ਹ ਦੇ ਵਿੱਚੋਂ ਕਹਿ ਦਿੱਤਾ ਸਾਡੇ ਵੱਡੇ ਆ, ਉਹਨਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਜੀ। ਜਦ ਉਹਨਾਂ ਨੇ ਕਹਿ ਦਿੱਤਾ ਕਿ ਇਸ ਜੋ ਕੁਝ ਹੋਇਆ ਗਲਤ ਹੋਇਆ, ਮੈਨੂੰ ਲੱਗਦਾ ਫਿਰ ਮੇਰੇ ਕਹਿਣ ਨਾਲ ਉਹ ਚੀਜ਼ ਜਦ ਠੀਕ ਨਹੀਂ ਹੋ ਸਕਦੀ, ਗਲਤ ਤੇ ਗਲਤ ਹੀ ਰਹਿਣਾ। ਇਸ ਚੀਜ਼ ਤੇ ਬੜੇ ਮੇਰੇ ਖਿਲਾਫ ਵੀ ਹੋਣਗੇ ਕਿ ਇਹਨਾਂ ਨੇ ਕਿਹਾ ਕਿ ਜੀ ਧਾਮੀ ਸਾਹਿਬ ਤੇ ਜੋ ਅਟੈਕ ਹੋਇਆ ਗਲਤ ਹੋਇਆ ਜੀ, ਨਹੀਂ ਕਰਨਾ ਚਾਹੀਦਾ। ਇਹ ਕੌਮ ਆ ਸਾਡੀ, ਇਹ ਕੌਮੀ ਇਨਸਾਫ ਮੋਰਚਾ ਜਦ ਇਹਦਾ ਨਾਮ ਹੀ ਆ ਗਿਆ, ਫਿਰ ਮੈਂ ਕਹਿੰਦੀ ਇੱਥੇ ਕੋਈ ਵੀ ਚੱਲ ਕੇ ਆਵੇ ਉਹਨੂੰ ਜੀ ਆਇਆਂ ਕਹਿਣਾ ਚਾਹੀਦਾ। ਜੇ ਉਹ ਸਿੰਘਾਂ ਦੀ ਰਿਹਾਈ ਵਾਸਤੇ ਆ ਰਿਹਾ ਤੇ ਉਹਨੂੰ ਜੀ ਆਇਆਂ ਕਹਿਣਾ ਚਾਹੀਦਾ, ਤੇ ਜੇ ਵੱਧ ਕੇ ਆ ਰਿਹਾ ਫਿਰ ਉਹਦਾ ਜੋ ਹੱਲ ਕਰਨਾ ਸਾਡੇ ਪੁਰਖੇ ਜਿਹੜੇ ਜੋ ਸਾਡੇ ਵੱਡੇ ਦੱਸਣਗੇ, ਉਹ ਸਾਨੂੰ ਫਿਰ ਸ਼ੁਰੂ ਤੋਂ ਜਾਣਦੇ ਹੀ ਅਸੀਂ। ਬਿਲਕੁਲ, ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਜਿੱਥੇ ਖਾਲਸਾ ਜੀ ਦਲੇਰ ਕੌਰ ਨੇ ਕਿਹਾ ਗਾ ਕਿ ਜਦੋਂ ਧਾਮੀ ਸਾਹਿਬ ਇੱਥੇ ਆਏ ਨੇ ਤਾਂ ਉਹਨਾਂ ਦੇ ਨਾਲ ਬੈਠ ਕੇ ਵਿਚਾਰਾਂ ਕਰਨੀਆਂ ਚਾਹੀਦੀਆਂ ਸੀ, ਨਾ ਕਿ ਉਸ ਦੇ ਉੱਪਰ ਹਮਲਾ ਕਰਨਾ ਚਾਹੀਦਾ ਸੀ। ਤਾਂ ਇਹ ਸਵਾਲ ਆਖਰ ਖੜਾ ਤਾਂ ਹੁੰਦਾ ਰਹੂਗਾ ਜਦੋਂ ਤੱਕ ਮੋਰਚਾ ਚੱਲੂਗਾ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋਇਆ ਤੇ ਧਾਮੀ ਸਾਹਿਬ ਨੂੰ ਬੈਠ ਕੇ ਸਵਾਲ ਕੀਤੇ ਗਏ। ਜਿਹੜੇ ਲੋਕਾਂ ਦੇ ਵੱਲੋਂ ਹਮਲਾ ਕੀਤਾ ਗਿਆ ਉਹਨਾਂ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਲੈਤਾ ਜਾਊਗਾ, ਤੇ ਜਿਹੜੇ ਮੋਰਚੇ ਦੇ ਵਿੱਚੋਂ ਮਾਫੀ ਮੰਗੀ ਗਈ ਇੱਕ ਬਜ਼ੁਰਗ ਦੇ ਵੱਲੋਂ, ਉਸ ਦੇ ਨਾਲ ਵੀ ਕਿਤੇ ਨਾ ਕਿਤੇ ਜਾ ਕੇ ਗਿਲਾ ਰਹੂਗਾ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ ਸਾਹਮਣੇ, ਯੂਟੀ ਆ ਤੇ ਪਿੱਛੇ ਪੰਜਾਬ ਆ? ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ, ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਫਿਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ।
ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ। ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ। ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਕਿ ਸਾਨੂੰ ਕੀ ਮਾਰਦੀ ਆ? ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਅਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ। ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ ਸਿਰਫ ਸਾਡੀਆਂ ਚੌਧਰਾਂ ਕਰਕੇ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ। ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਹਾਂ। ਅਸੀਂ ਜਦੋਂ ਮੁਗਲਾਂ ਦਾ ਰਾਜ ਸੀ ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ ਵਧੀਆ ਮੌਸਮ ਦੇਖ ਕੇ, ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਅਸੀਂ ਦੀਪ ਬਾਈ ਦੀ ਗੱਲ ਕਰੀਏ, ਦੀਪ ਸਿੱਧੂ ਦੀ ਗੱਲ ਕਰੀਏ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ। ਯਾਦ ਆਉਂਦੀ ਹੈ ਦੀਪ ਦੀ? ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਹਨੇ? ਅਸੀਂ ਸੰਭਾਲਣਾ। ਕਿਤੇ ਵੇਖਿਓ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਟ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ ਸਮੈਕ ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ ਫਿਰ ਕਿਉਂ ਵੇਚਦੇ ਆ? ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ। ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ। ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਪਰ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਸੀ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸੋ ਸ਼ਾਹ ਮੁਹੰਮਦ ਨੇ ਲਿਖਿਆ ਗਾ ਜੰਗਨਾਮੇ ਦੇ ਵਿੱਚ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਫੌਜਾਂ ਦੋਵੇਂ ਪਾਤਸ਼ਾਹੀ ਭਾਰੀਆਂ ਨੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸੋ ਅੱਜ ਅਸੀਂ ਫੇਰ ਇੱਕ ਬਾਰਡਰ ਤੇ ਖੜੇ ਹਾਂ। ਜਿਵੇਂ ਸਿੰਘੂ ਬਾਰਡਰ, ਟਿੱਕਰੀ ਬਾਰਡਰ ਕਵਰ ਕਰਿਆ, ਤਾਂ ਉਸੇ ਤਰ੍ਹਾਂ ਅੱਜ ਇੱਕ ਫੇਰ ਅਸੀਂ ਬਾਰਡਰ ਤੇ ਖੜੇ ਹਾਂ, ਮੋਹਾਲੀ ਚੰਡੀਗੜ੍ਹ ਬਾਰਡਰ ਤੇ। ਤਾਂ ਸਾਡੇ ਨਾਲ ਖਾਲਸਾ ਦਲੇਰ ਕੌਰ ਜੀ ਮੌਜੂਦ ਰਹਿਣਗੇ। ਪਹਿਲਾਂ ਅਸੀਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ? ਸਾਹਮਣੇ ਯੂਟੀ ਆ ਤੇ ਪਿੱਛੇ ਪੰਜਾਬ ਆ। ਖਾਲਸਾ ਜੀ ਸ਼ੁਰੂ ਤੋਂ ਹੀ ਆਪਾਂ ਵੇਖਦੇ ਆ ਰਹੇ ਹਾਂ, ਜੇ ਕਿਸਾਨੀ ਸੰਘਰਸ਼ ਸੀ ਸਾਡਾ, ਉੱਥੇ ਵੀ ਸਾਡੀ ਏਕਤਾ ਕਰਕੇ ਸਾਨੂੰ ਇੰਨੀ ਵੱਡੀ ਜਿਹੜੀ ਜਿੱਤ ਸੀ ਉਹ ਹਾਸਲ ਹੋਈ ਆ। ਹੁਣ ਮੈਂ ਇਹ ਬੇਨਤੀ ਕਰਾਂਗੀ, ਇਹ ਜਿਹੜਾ ਸਾਡਾ ਮੋਰਚਾ ਹੈ ਸਾਡਾ ਪੰਥਕ ਮੋਰਚਾ ਹੈ, ਜਿਨ੍ਹਾਂ ਨੇ ਸਾਡੀ ਖਾਤਰ
ਘਰ ਪਰਿਵਾਰਾਂ ਦੇ ਮੋਹ ਤਿਆਗ ਕੇ ਵੱਡੀਆਂ ਵੱਡੀਆਂ ਕੁਰਬਾਨੀਆਂ ਵੱਡੀਆਂ ਵੱਡੀਆਂ ਕਰਨੀਆਂ ਕੀਤੀਆਂ, ਉਹ ਆਪਣੀਆਂ ਜੇਲ੍ਹਾਂ ਵਿੱਚ ਸਜ਼ਾਵਾਂ ਪੂਰੀਆਂ ਵੀ ਕਰ ਚੁੱਕੇ ਆ। ਉਹਨਾਂ ਦੀਆਂ ਸਜ਼ਾਵਾਂ ਡਬਲ ਪੂਰੀਆਂ ਹੋ ਗਈਆਂ, ਪਰ ਅਜੇ ਤੱਕ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕੀ। ਹੁਣ ਜੇ ਸਾਡੇ ਵੱਡਿਆਂ ਨੇ ਪੁਰਖਿਆਂ ਨੇ ਇਕੱਠਿਆਂ ਹੋ ਕਰਕੇ ਇਹ ਸਾਰੇ ਮੋਰਚੇ ਨੂੰ ਉਲੀਕਿਆ, ਤੇ ਮੈਂ ਜਿੱਥੋਂ ਤੱਕ ਵੀ ਗੁਰੂ ਦੀਆਂ ਸੰਗਤਾਂ ਵਸਦੀਆਂ ਨੇ ਮੈਂ ਬੇਨਤੀ ਕਰਾਂ, ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ। ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਫਿਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ, ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਇੱਕ ਮੈਨੂੰ ਸ਼ਾਇਰ ਦੀਆਂ ਸਤਰਾਂ ਯਾਦ ਆ ਜਾਂਦੀਆਂ, ਉਹ ਕਹਿੰਦਾ ਕਿ ਜਦੋਂ ਜ਼ੁਲਮਾਂ ਦੀ ਅੱਤ ਹੁੰਦੀ ਹੈ ਨਾ ਫਿਰ ਖੰਡੇ ਨੂੰ ਖਾਲਸਾ ਹੱਥ ਪਾਉਂਦਾ। ਤੇ ਜਦੋਂ ਤੋਂ ਸਿੱਖੀ ਉਤਪੰਨ ਹੋਈ ਇਹ ਉਦੋਂ ਤੋਂ ਸਰਕਾਰ, ਚਾਹੇ ਬਾਬਰ ਸੀ ਉਹਦੀ ਅੱਖ 'ਚ ਵੀ ਰੜਕੇ, ਜ਼ਕਰੀਆ ਖਾਨ ਵਰਗੇ, ਅਰੰਗੇ ਵਰਗੇ, ਅਹਿਮਦ ਸ਼ਾਹ ਅਬਦਾਲੀ ਵਰਗੇ, ਸਮੇਂ ਤੋਂ ਸਿੱਖੀ ਨੂੰ ਢਾਹ ਲਾਉਣ ਵਾਸਤੇ ਸਰਕਾਰਾਂ ਨੇ ਬਹੁਤ ਚਾਲਾਂ ਚੱਲੀਆਂ। ਪਰ ਜਿਹੜਾ ਹੁਣ ਇਹ ਸਾਡਾ ਕਿਰਸਾਨੀ ਸੰਘਰਸ਼ ਮੋਰਚਾ ਸੀ, ਉੱਥੇ ਵੀ ਸਾਡੀ ਏਕਤਾ ਕਰਕੇ ਅਸੀਂ ਇੰਨੀ ਵੱਡੀ ਜਿੱਤ ਹਾਸਲ ਕੀਤੀ ਆ। ਤੇ ਮੈਂ ਜਿੱਥੋਂ ਤੱਕ ਵੀ ਸੰਗਤਾਂ ਵੱਸਦੀਆਂ, ਜਿਵੇਂ ਉਸ ਸੰਘਰਸ਼ ਦੇ ਅੰਦਰ ਅਸੀਂ ਹਮਾ ਕੇ ਪਹੁੰਚੇ ਸੀ, ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਜਿੱਦਣ ਅਸੀਂ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਇਕੱਠੇ ਹੋ ਗਏ, ਇਹ ਮੋਰਚਾ ਜਿਹੜਾ ਸਾਨੂੰ ਫਤਿਹ ਕਰਨ ਦੇ ਵਿੱਚ ਵੀ ਮੈਨੂੰ ਲੱਗਦਾ ਕੋਈ ਜ਼ਿਆਦੀਆਂ ਕਠਿਨਾਈਆਂ ਜਿਹੜੀਆਂ ਉਹ ਨਹੀਂ ਆਉਣਗੀਆਂ। ਉਸ ਜਿਵੇਂ ਮੋਰਚੇ ਦੇ ਅੰਦਰ ਜਿਹੜੇ ਮੀਡੀਆ ਵਾਲੇ ਵੀਰ ਸੀ ਉਹਨਾਂ ਸਾਰਿਆਂ ਨੇ ਮੈਂ ਤੁਹਾਡਾ ਉਦੋਂ ਵੀ ਧੰਨਵਾਦ ਕੀਤਾ, ਮੈਂ ਹੁਣ ਵੀ ਕਰਦੀ ਹਾਂ ਕਿ ਤੁਸੀਂ ਜਿਹੜੀ ਇਹ ਮੋਰਚੇ ਦੀ ਸੱਚਾਈ ਆ ਉਹਨੂੰ ਵਿਖਾ ਰਹੇ ਹੋ। ਤੇ ਅੱਗੇ ਵੀ ਮੈਂ ਵੀਰਾਂ ਨੂੰ ਬੇਨਤੀ ਕਰਾਂ ਜਿਹੜੇ ਮੀਡੀਆ ਵਾਲੇ ਨੇ ਇਹ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚੇ, ਕਿਉਂਕਿ ਸਰਕਾਰ ਨੇ ਹਰ ਤਰਫ ਤੋਂ ਇਸ ਮੋਰਚੇ ਨੂੰ ਫਲਾਪ ਕਰਨ ਦੀਆਂ ਚਾਲਾਂ ਚੱਲਣੀਆਂ। ਜੇ ਅਸੀਂ ਖਾਲਸਾ ਜੀ ਗੱਲ ਕਰੀਏ, ਜਿਵੇਂ ਤੁਸੀਂ ਕਾਫੀ ਸਟੇਜਾਂ ਦੇਖਦੇ ਹੋ, ਕਾਫੀ ਲੋਕਾਂ ਨੂੰ ਮਿਲਦੇ ਹੋ, ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ, ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ, ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਮੈਂ ਵੀਰ ਜੀ ਤੁਹਾਨੂੰ ਦੱਸਿਆ ਸੀ ਨਾ ਕਿ ਸਾਨੂੰ ਕੀ ਮਾਰਦੀ ਆ, ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਰਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ, ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ ਸਿਰਫ ਸਾਡੀਆਂ ਚੌਧਰਾਂ ਕਰਕੇ। ਮੈਨੂੰ ਜਿੱਥੋਂ ਤੱਕ ਲੱਗਦਾ, ਜਿੱਥੋਂ ਤੱਕ ਅੱਜ ਆਪਾਂ ਵਿਚਰੇ ਆ, ਈਵਨ ਇੱਥੋਂ ਤੱਕ ਵੀਰ ਜੀ ਪਿਛਲੇ ਜਿਹੇ ਦਿਨੀ ਮੈਂ ਬਿਆਨ ਦਿੱਤਾ ਸੀ, ਹਰੇਕ ਗੁਰੂ ਘਰ ਜਿੱਥੇ ਸਟੇਜ ਤੇ ਜਾਂਦੇ ਆ ਕੋਸ਼ਿਸ਼ ਕਰੀਦੀ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੀ ਕੌਮ ਨੂੰ ਜਿਹੜਾ ਵਾ ਜੋ ਗੁਰੂ ਨਾਨਕ ਦਾ ਸਿਧਾਂਤ ਆ ਉਹਦੇ ਲਈ ਤੇ ਤੁਰਨ ਵਾਸਤੇ ਪ੍ਰੇਰਨਾ ਕਰੀਏ ਕਿ ਜਿੰਨੀ ਕੁ ਮਹਾਰਾਜ ਨੇ ਮੱਤ ਬਖਸ਼ੀ ਆ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ, ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਤੀਆਂ ਹੈ ਕੀ ਆ ਜੀ, ਇਹ ਕੋਈ ਇਤਿਹਾਸ ਤਾਂ ਨਹੀਂ ਨਾ ਕੋਈ ਸਾਡਾ ਸੱਭਿਆਚਾਰਕ ਮੇਲਾ। ਇਹ ਤੁਸੀਂ ਸੁਣ ਕੇ ਦੇਖਿਓ, ਸੰਤ ਗਿਆਨੀ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਚਾਹੇ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਸਪੀਚਾਂ ਸੁਣ ਲਿਓ। ਕਹਿੰਦੇ ਜਿਹੜਾ ਧੀ ਸ਼ਬਦ ਆ ਨਾ, ਇਹ ਮਾਲਵੇ ਇਲਾਕੇ ਦੇ ਲੋਕ ਧੀ ਨੂੰ ਧੀ ਕਹਿੰਦੇ ਆ। ਤੇ ਮੈਂ ਸਟੇਜ ਤੇ ਇਹੋ ਜ਼ਿਕਰ ਕੀਤਾ ਸੀਗਾ ਕਿ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਹਾਂ, ਇਹ ਸਾਡਾ ਸੱਭਿਆਚਾਰ ਦਾ ਦਿਨ ਆ। ਤੇ ਇਹ ਸਮਾਂ ਜਿਹੜਾ ਪਿਛਲਾ ਸੀ ਉਦੋਂ ਕੀ ਕਰਦੇ ਸੀ, ਜਦੋਂ ਮੁਗਲਾਂ ਦਾ ਰਾਜ ਸੀ, ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਤੇ ਬਹੁਤ ਵਿਵਾਦ ਹੋਇਆ ਸੀ ਇਸ ਚੀਜ਼ ਨੂੰ ਲੈ ਕੇ, ਬਹੁਤ ਕੁਝ ਫੇਸ ਵੀ ਕੀਤਾ। ਤੇ ਹੋਰ ਫਿਰ ਮੈਂ ਕੀ ਸੁਣਿਆ ਸੰਗਤਾਂ ਦੇ ਕੋਲੋਂ, ਕਿਉਂਕਿ ਮੈਂ ਆਪਣੇ ਨਗਰ ਦੀ ਹੋਈ ਗੱਲ ਦੱਸ ਰਹੀ ਹਾਂ, ਸਾਡੇ ਨਗਰ 'ਚ ਹੀ ਹੋਇਆ ਜਦੋਂ ਮੈਂ ਸਟੇਜ ਤੇ ਗੱਲ ਕੀਤੀ, ਕਿਉਂਕਿ ਪ੍ਰਚਾਰਕ ਆ ਅਸੀਂ, ਨਹੀਂ ਵੇਖਣਾ ਸਾਡੇ ਨਗਰ ਵਾਲਿਆਂ ਨੂੰ ਚੁੱਭਦੀ ਤੇ ਮੈਂ ਗੱਲ ਨੂੰ ਰੋਕਣਾ ਕਿ ਜਾਂ ਮੈਂ ਹੋਰ ਪਾਸੇ ਕਹਿੰਦੀ ਹਾਂ ਤੇ ਮੈਂ ਇੱਥੇ ਕਹਿਣਾ ਨਹੀਂ। ਗੱਲ ਕੀ ਹੁੰਦੀ ਹੈ ਕਿ ਹੋਰ ਜਿਹੜੇ ਬਾਹਰ ਤੋਂ ਜਥੇ ਆਉਂਦੇ, ਮੈਂ ਨਾਮ ਨਹੀਂ ਲੈਣਾ ਚਾਹੁੰਦੀ, ਕਿਉਂਕਿ ਕਹਿੰਦੇ ਆ ਕਿ ਜਦੋਂ ਆਪਾਂ ਸਿੱਖਾਂ ਦੀ ਗੱਲ ਕਰਦੇ ਆ ਨਾ, ਕੋਈ ਨਾਮ ਦੇ ਅਸੀਂ ਰਹਿ ਗਏ, ਕਿਉਂਕਿ ਸਿੱਖੀ ਹੈ ਨਾ ਜਿਹੜੀ, ਇਹ ਤੇ ਮੈਨੂੰ ਲੱਗਦਾ ਚੱਲਣਾ ਬਹੁਤ ਔਖਾ, ਕਿਉਂਕਿ ਵਾਲੋਂ ਨਿੱਕੀ ਤੇ ਖੰਡਿਓਂ ਤਿੱਖੀ। ਸਮੇਂ ਨਾਲ ਸਤਿਗੁਰੂ ਜੀ ਪਰਖ ਦਾ ਪਰਚਾ ਪਾਉਂਦੇ,
ਕਿਉਂਕਿ ਸਮਾਗਮ ਤੇ ਹੁੰਦੇ ਹੀ ਰਹਿੰਦੇ ਆ। ਜਦਾਂ ਕਿਹੜਾ ਸਾਡਾ ਕੱਲਿਆਂ ਦਾ, ਬਹੁਤ ਜਥੇ ਆਉਂਦੇ ਨੇ, ਹੋਰ ਜਥੇ ਆਏ ਤੇ ਉਹ ਪਿੰਡ ਵਾਲਿਆਂ ਨੇ ਜਿਹੜੇ ਸਾਡੇ ਵਿਰੋਧੀ ਸੀ ਉਹਨਾਂ ਨਾਲ ਮਸਲਾ ਡਿਸਕਸ ਕੀਤਾ ਧੀਆਂ ਦਾ, ਤੇ ਇੱਥੋਂ ਤੱਕ ਕਿ ਸਾਡੇ ਜਥੇ ਕਹਿ ਰਹੇ ਆ ਕਿ ਜੀ ਹਾਂਜੀ ਉਹ ਸੱਭਿਆਚਾਰਕ ਮੇਲਾ। ਹੁਣ ਤੁਸੀਂ ਵੇਖੋ ਸਾਡੇ ਵਿਚਾਰ ਨਹੀਂ ਆਪਸ ਦੇ ਵਿੱਚ ਰਲਦੇ ਤੇ ਸਾਡੀ ਏਕਤਾ ਕਿਵੇਂ ਹੋ ਜੂ? ਤੁਸੀਂ ਏਕਤਾ ਦੀ ਗੱਲ ਕਰੀ ਆ, ਤੁਸੀਂ ਦੀਪ ਬਾਈ ਦੀ ਗੱਲ ਕਰੀ ਆ, ਦੀਪ ਸਿੱਧੂ ਦੀ ਗੱਲ ਕਰੀ ਆ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ, ਯਾਦ ਆਉਂਦੀ ਹੈ ਦੀਪ ਦੀ? ਕਿੰਨੀ ਕੁ ਯਾਦ ਆਉਂਦੀ ਹੈ? ਖਾਲਸਾ ਹੀ ਝੰਡੇ ਨੇ ਝੂਲ ਰਹੇ ਨੇ। ਵੀਰ ਜੀ ਦੇਖੋ, ਜਿੰਨਾ ਚਿਰ ਵੀਰ ਜੀ ਸਰੀਰਕ ਰੂਪ ਵਿੱਚ ਸਾਡੇ ਵਿੱਚ ਸੀ, ਉਸ ਬੰਦੇ ਨੂੰ ਕਿੰਨਾ ਜਲੀਲ ਕੀਤਾ ਗਿਆ ਸੋਸ਼ਲ ਮੀਡੀਆ ਤੇ, ਇੱਥੋਂ ਤੱਕ ਆਪਣਿਆਂ ਨੇ ਵੀ ਉਹਨੂੰ ਬਹੁਤ ਭੰਡਿਆ, ਉਹਦਾ ਸਾਥ ਨਹੀਂ ਦਿੱਤਾ। ਜੇ ਮੈਂ ਕਹਿੰਦੀ ਉਹ ਸਰੀਰਕ ਰੂਪ ਵਿੱਚ ਅੱਜ ਸਾਡੇ ਵਿੱਚ ਮੌਜੂਦ ਹੁੰਦਾ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਆ ਨੌਜਵਾਨੀ ਦਾ ਇੱਕ ਪਾਸਾ ਪਲਟ ਜਾਣਾ ਸੀ। ਕਿਤੇ ਨਾ ਕਿਤੇ ਉਸ ਸਮੇਂ ਉਹਨੇ ਬਾਬਾ ਜਰਨੈਲ ਸਿੰਘ ਜੀ ਦੀ ਯਾਦ ਕਰਾ ਦਿੱਤੀ ਸੀ। ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਹਨੇ? ਅਸੀਂ ਸੰਭਾਲਣਾ। ਕਿਤੇ ਵੇਖਿਓ ਆ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਟ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਤੁਸੀਂ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀ ਆ, ਅੰਮ੍ਰਿਤਪਾਲ ਸਿੰਘ ਦੇ ਉੱਪਰ ਵੀ ਕਾਫੀ ਸਵਾਲ ਖੜੇ ਕਰਨ ਲੱਗ ਗਏ, ਆਪਦੇ ਹੀ ਜਿਹੜੇ ਸੀਗੇ ਉਹਨਾਂ ਨੇ ਸਵਾਲ ਖੜੇ ਕਰੇ ਨੇ। ਤੇ ਜਿਹੜੇ ਤੁਸੀਂ ਲਾਇਸੈਂਸੀ ਹਥਿਆਰ ਦੀ ਗੱਲ ਕਰੀ ਆ ਜਾਂ ਜਿਹੜੇ ਉਹਦੇ ਸਿਕਿਉਰਿਟੀ ਵਾਲਿਆਂ ਦੀ ਗੱਲ ਕਰੀ ਆ, ਪਿਛਲੇ ਦਿਨੀ ਵਰਿੰਦਰ ਸਿੰਘ ਜੌਹਲ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ। ਉਹੀ ਤੇ ਵੀਰ ਜੀ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਕੀ ਹੈ ਸਰਕਾਰ ਨੂੰ? ਉਹ ਤਾਂ ਖਤਰਾ ਹੀ ਹੈ ਨਾ ਕਿ ਅੰਮ੍ਰਿਤਪਾਲ ਸਿੰਘ ਕਿਤੇ ਸਿੱਖੀ ਦਾ ਪ੍ਰਚਾਰ ਕਰਕੇ ਅੱਜ ਜਿੰਨਾ ਜੂਥ ਆ ਇਹ ਸਰਕਾਰ ਦੇ ਖਿਲਾਫ ਬਗਾਵਤ ਕਰਨ ਨੂੰ ਖੜਾ ਨਾ ਹੋ ਜਾਵੇ। ਇਹੀ ਡਰ ਕਹਿ ਸਕਦੇ ਆ, ਫਿਰ ਤੇ ਔਰਤਾਂ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਕਿਉਂਕਿ ਲਾਇਸੈਂਸੀ ਹਥਿਆਰ ਰੱਖਣ ਦਾ ਤੇ ਹਰ ਕਿਸੇ ਨੂੰ ਹੱਕ ਆ, ਇਹ ਤਾਂ ਸਿਸਟਮ ਦੇ ਉਲਟ ਨਹੀਂ ਨਾ ਜੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਸਿੱਖੀ ਦੀ ਗੱਲ ਤੁਸੀਂ ਵੀ ਕਰਦੇ ਹੋ, ਫਿਰ ਅੰਮ੍ਰਿਤਪਾਲ ਤੋਂ ਇੰਨਾ ਖਤਰਾ ਕਿਉਂ? ਤੁਹਾਡੇ ਤੋਂ ਕਿਉਂ ਨਹੀਂ ਸਰਕਾਰ ਨੂੰ? ਵੇਖੋ ਵੀਰ ਜੀ, ਮੈਂ ਤੁਹਾਨੂੰ ਦੱਸਦੀ ਆ, ਉਹ ਵੀਰ ਆ ਜਿਹੜਾ ਉਹਦੇ ਤੇ ਮਹਾਰਾਜ ਨੇ ਐਡੀ ਕਿਰਪਾ ਕੀਤੀ ਆ ਕਿ ਇੱਕ ਕਹਿ ਸਕਦੇ ਆ ਕਿ ਗੁਰੂ ਸਾਹਿਬ ਸ਼ੁਰੂ ਤੋਂ ਇਹ ਰੂਹਾਂ ਜਿਹੜੀਆਂ ਉਹ ਚੱਲੀਆਂ ਆਈਆਂ ਨੇ। ਖਤਰੇ ਦੀ ਗੱਲ ਕਰਦੇ ਆ, ਸਾਡਾ ਇੱਕ ਜਥਾ ਅਸੀਂ ਸਟੇਜਾਂ ਤੇ ਵਿਚਰ ਕੇ ਪ੍ਰਚਾਰ ਕਰਦੇ, ਉਹ ਸਿੱਧਾ ਸਿਸਟਮ ਨਾਲ ਟੱਕਰ ਲੈ ਰਿਹਾ। ਚਲੋ ਅਸੀਂ ਵੀ ਸਟੇਜਾਂ ਤੇ ਖਲੋ ਕੇ ਸੰਗਤ ਨੂੰ ਕਹਿੰਦੇ ਆ, ਹਲੂਣਾ ਦਿੰਦੇ ਆ ਕਿ ਭਾਈ ਸਾਨੂੰ ਲੋੜ ਹੈ ਏਕਤਾ ਕਰਨ ਦੀ, ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਇਕਜੁੱਟ ਹੋ ਕੇ ਅਸੀਂ ਆਵਾਜ਼ ਉਠਾਈਏ। ਪਰ ਕਿਤੇ ਨਾ ਕਿਤੇ ਸਰਕਾਰ ਦੀ ਅੱਖ 'ਚ ਜਿਹੜਾ ਰੜਕਦਾ। ਅੰਮ੍ਰਿਤਪਾਲ ਸਿੰਘ ਵੀ ਸੰਤਾਂ ਦੀ ਗੱਲ ਕਰਦਾ, ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ। ਤੁਸੀਂ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਹੋ, ਫਿਰ ਫਰਕ ਕਿੱਥੇ ਹੈ? ਦੱਸ ਦੋ ਨਾ ਕਿ ਸਮੇਂ ਦੇ ਉਹ ਤਰੀਕਾਂ ਮੈਂ ਨਹੀਂ ਵੀਰ ਜੀ, ਮੈਂ ਉਹੀ ਤੁਹਾਨੂੰ ਦੱਸ ਕੇ ਹਟੀ ਆ ਨਾ। ਮੇਰਾ ਜੋ ਮੈਂ ਤੁਹਾਨੂੰ ਕਿਹਾ, ਅਸੀਂ ਹੈ ਕਿ ਜਥੇ ਦੇ ਰੂਪ ਦੇ ਵਿੱਚ, ਠੀਕ ਆ, ਕੀ ਪਤਾ ਮੈਂ ਵੀ ਰੜਕਦੀ ਹੋਵਾਂ। ਤੁਸੀਂ ਮੇਰੇ ਤੇ FRIਆਂ ਕੀਤੀਆਂ, ਉਹ ਮੈਂ ਨਹੀਂ ਸੋਸ਼ਲ ਮੀਡੀਆ ਤੇ ਬਿਆਨ ਕਰਦੀ। ਇੱਕ ਜੇ ਹੁਣ ਇਦਾਂ ਹੀ ਆਪਾਂ ਇੱਕ ਦੂਜੇ ਨੂੰ ਜਦੋਂ ਸਵਾਲ ਕਰਦੇ ਆ, ਫਿਰ ਉਹੀ ਕਿਉਂ ਰੜਕਦਾ? ਬਸ ਸਾਡੀਆਂ ਇਹਨਾਂ ਗੱਲਾਂ ਕਰਕੇ ਹੀ ਉਹ ਸਰਕਾਰ ਦੀਆਂ ਨਜ਼ਰਾਂ 'ਚ ਚੜਿਆ ਹੋਇਆ ਕਿ ਅੰਮ੍ਰਿਤਪਾਲ ਕੋਲ ਐਸਾ ਕੀ ਹੈ। ਗੱਲ ਤੇ ਇਹ ਨਾ ਕਿ ਅਸੀਂ ਸ਼ੰਕਾ ਪੈਦਾ ਕਰ ਦਿੰਦੇ ਆ, ਤਰਕ ਪੈਦਾ ਕਰ ਦਿੰਦੇ ਕਿ ਉਹਦੇ ਕੋਲ ਕੀ ਚੀਜ਼ ਆ, ਉਹਦੇ ਕੋਲ ਕੀ ਚੀਜ਼ ਆ। ਸਾਡੇ ਸਾਰਿਆਂ ਸਾਹਮਣੇ ਸੋਸ਼ਲ ਮੀਡੀਆ ਤੇ ਆ, ਕੀ ਕਹਿ ਰਿਹਾ? ਉਹਦੇ ਬੋਲਾਂ ਦੇ ਵਿੱਚ ਜਜ਼ਬਾ, ਕਹਿ ਸਕਦੇ ਆ ਕਿ ਜਿੱਦਾਂ ਨੌਜਵਾਨੀ ਆ ਜਿਹੜੀ ਉਹਨੂੰ ਤੋੜਨਾ ਆਇਆ ਨਾਲ, ਉਹਦੇ ਬੋਲ ਜਿਹੜੇ ਨੇ ਉਹਨਾਂ ਦੇ ਸੀਨੇ ਵਿੱਚ ਵੱਜੇ ਤੇ ਨੌਜਵਾਨੀ ਇਕੱਠੀ ਹੋ ਗਈ। ਤੇ ਬਸ ਇਹੀ ਚੀਜ਼ ਨਹੀਂ ਚੰਗੀ ਲੱਗਦੀ। ਉਹੀ ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ, ਸਮੈਕ, ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ, ਫਿਰ ਕਿਉਂ ਵੇਚਦੇ ਆ? ਤੁਸੀਂ ਦਾਰੂ ਦੀ ਗੱਲ ਕਰ ਲਈ, ਜੀਰਾ ਫੈਕਟਰੀ ਯਾਦ ਆ ਗਿਆ। ਜੀਰਾ ਫੈਕਟਰੀ ਪਿਛਲੇ ਦਿਨ ਸਰਕਾਰ ਨੇ ਬੰਦ ਕਰਤੀ ਹੈ, ਪਰ ਲੀਗਲ ਤੌਰ ਤੇ ਉਹਦਾ ਜਿਹੜਾ ਕੇਸ ਉਹ ਚੱਲ ਰਿਹਾ ਹੈਗਾ। ਦੇਖੋ ਜੀ, ਉਹ ਦੇਖੋ ਜਿਹੜਾ ਆਪਾਂ ਨੂੰ ਜੋ ਸਰਕਾਰੀ ਆ, ਇੱਕ ਪਾਸੇ ਤਾਂ ਭਗਵੰਤ ਮਾਨ ਨੇ ਬਿਆਨ ਦੇ ਦਿੱਤਾ ਕਿ ਜੀ ਹਾਂ ਜੀ ਉਹ ਬੰਦ ਹੋ ਗਈ ਆ। ਦੂਜੇ ਪਾਸੇ ਜਿੱਥੋਂ ਤੱਕ ਮੈਂ ਸੁਣਨ ਵਿੱਚ ਮੇਰੇ ਆਇਆ ਕਿ ਉਹਨਾਂ ਨੇ ਉਲਟਾ ਭਗਵੰਤ ਮਾਨ ਤੇ ਕੇਸ ਕਰ ਦਿੱਤਾ। ਇਹ ਉਹਨਾਂ ਦੀ ਰਲ ਕੇ ਅਸੀਂ ਤਾਂ ਕਹਾਂਗੇ ਵੀ ਸਾਡੇ ਪੰਜਾਬ ਦੇ ਪਾਣੀਆਂ ਨੂੰ ਗੰਦਲਾ ਨਾ ਕੀਤਾ ਜਾਵੇ। ਆਪਾਂ ਤੇ ਲੋਕ ਆ ਹੁਣ ਇਹ ਜਿਨ੍ਹਾਂ ਦੇ ਜਿਹੜੇ ਵੱਡੇ ਵੱਡੇ ਬਿਆਨ ਦਿੰਦੇ ਸੀ, ਸੌਹਾਂ ਚੱਕਦੇ ਸੀ ਹੱਥ ਵਿੱਚ ਗੁਟਕਾ ਸਾਹਿਬ ਲੈ ਕੇ, ਇਹ ਉਹਨਾਂ ਦਾ ਸਵਾਲ ਹੈ, ਉਹਨਾਂ ਨੂੰ ਕੀਤਾ ਜਾਵੇ। ਪਾਣੀਆਂ ਦੀ ਗੱਲ ਕਰੀਏ, ਸੰਤਾਂ ਦੀ ਗੱਲ ਕਰਦੇ ਹੋ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ 1982 ਦੇ ਵਿੱਚ ਇੱਕ ਪਾਣੀਆਂ ਦਾ ਮੋਰਚਾ ਲੱਗਿਆ ਸੀ, ਜਿਹੜਾ ਕਿ ਸਿਰੇ ਨਹੀਂ ਚੜਿਆ। ਪਾਣੀ ਆ ਜਿਹੜੇ ਉਹ ਫੇਰ ਸਾਡੇ ਤੋਂ ਖੋਹੇ ਗਏ ਨੇ, ਫੇਰ ਆਪਦੇ ਹੀ ਗਦਾਰ ਹੋ ਗਏ ਨੇ ਕਿਤੇ ਕਹਿੰਦੇ ਜਾ ਕੇ। ਵੀਰ ਜੀ, ਆਪਾਂ ਅੱਜ ਇੱਥੇ ਕਿਉਂ ਇਕੱਠੇ ਹੋਏ ਆ? ਜੇ ਸਾਡਿਆਂ ਨੇ ਸਾਨੂੰ ਮਾਰੀਆਂ ਤੇ ਅੱਜ ਤਾਂ ਹੀ ਆਪਾਂ ਇਹ ਕਹਿ ਰਹੇ ਕਿ ਭਾਈ ਇਹ ਪੰਥ ਦਾ ਹੋਕਾ, ਇਕੱਠੇ ਹੋਵੋ।
ਇਹ ਕੱਲਾ ਹੁਣ ਮੈਂ ਉੱਥੇ ਸਟੇਜ ਤੇ ਵੀ ਕਿਹਾ ਕਿ ਜਥੇਦਾਰਾਂ ਦਾ ਨਹੀਂ, ਇਹ ਸਾਡਾ ਵੀ ਹੈ। ਹੁਣ ਜੇ ਇਸ ਮੋਰਚੇ ਅੰਦਰ ਸਾਡੇ ਬਜ਼ੁਰਗ ਨੇ, ਠੀਕ ਹੈ, ਉਹ ਸਟੇਜਾਂ ਤੋਂ ਬਿਆਨ ਦੇ ਰਹੇ ਆ, ਸਾਡੀ ਏਕਤਾ ਦੀ ਗੱਲ ਕਰ ਰਹੇ ਆ, ਸਾਨੂੰ ਇੱਥੇ ਆਉਣ ਵਾਸਤੇ ਕਹਿ ਰਹੇ ਕਿ ਜਿਵੇਂ ਅਸੀਂ ਦਿੱਲੀ ਜੁੜ ਕੇ ਬੈਠੇ ਸੀ ਇੱਥੇ ਜੁੜ ਕੇ ਬੈਠੀਏ, ਤੇ ਫਿਰ ਸਾਡਾ ਤਾਂ ਮੈਂ ਕਹਿੰਦੀ ਇਹੀ ਫਰਜ਼ ਬਣੂਗਾ ਹੁਣ ਮੈਂ ਅਲੱਗ ਬਿਆਨ ਦੇਈ ਜਾਵਾਂ, ਉਹ ਅਲੱਗ ਬਿਆਨ ਦੇਈ ਜਾਣ, ਬਸ ਫਿਰ ਇਹਨਾਂ ਕਰਕੇ ਤੇ ਸਾਡੇ ਮੋਰਚੇ ਫਲੋਪ ਹੋਈ ਜਾਂਦੇ ਆ। ਮੈਂ ਇੱਥੇ ਇਹ ਬੇਨਤੀ ਕਰੂੰਗੀ ਹੋਰ ਵਿਚਾਰਾ ਨਾ ਕਰਨ ਤੋਂ ਕਿ ਜਿਹੜੇ ਇਸ ਸੰਘਰਸ਼ ਦੇ ਹੋਰ ਜਿਹੜੇ ਸਵਾਲ ਨੇ ਉਹ ਸਾਡੇ ਜਿਹੜੇ ਸਿੰਘ ਸਾਹਿਬ ਨੇ, ਮੈਂ ਵੀਰ ਜੀ ਜਗਤਾਰ ਸਿੰਘ ਜੀ ਹਵਾਰਾ ਉਹਨਾਂ ਦੇ ਪਿਤਾ ਜੀ ਦੇ ਨਾਲ ਮਿਲਾਪ ਕਰਕੇ ਆਈ ਹਾਂ, ਉਹਨਾਂ ਨੇ ਬਹੁਤ ਕੁਝ ਜਿਹੜਾ ਸਟੇਜ ਤੇ ਸਾਨੂੰ ਦੱਸਿਆ ਤੇ ਮੈਨੂੰ ਲੱਗਦਾ ਇਦਾਂ ਹੀ ਦੱਸਦੇ ਰਹਿਣਗੇ, ਜੋ ਸਾਨੂੰ ਉਹ ਕਹਿਣਗੇ ਅਸੀਂ ਵੀ ਉਵੇਂ ਚੱਲਦੇ ਜਾਵਾਂਗੇ, ਆਪਣਾ ਕੌਮੀ ਫਰਜ਼ ਸਮਝਦੇ ਹੋਏ ਆ। ਲਾਸਟ ਦੇ ਵਿੱਚ ਸਵਾਲ ਪੁੱਛਾਂਗਾ, ਜਦੋਂ 6 ਜੂਨ ਆਉਂਦੀ ਆ ਦਰਬਾਰ ਸਾਹਿਬ ਤੇ ਮਨਾਇਆ ਜਾਂਦਾ, ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਅਨੇਕਾਂ ਉੱਥੇ ਸ਼ਹੀਦੀਆਂ ਹੋਈਆਂ 6 ਜੂਨ ਨੂੰ, ਪਰ ਉੱਥੇ ਆਮੋ ਸਾਹਮਣੇ ਹੋ ਜਾਂਦੇ ਨੇ ਸਿੱਖ ਇੱਕ ਦੂਸਰੇ ਦੇ, ਤੁਸੀਂ ਵੀ ਦੇਖਿਆ ਹੋਣਾ ਮੀਡੀਆ ਦੇ ਉੱਪਰ ਕਾਫੀ ਖਬਰਾਂ ਫੈਲਦੀਆਂ। ਮੈਂ ਇਸ ਚੀਜ਼ ਦਾ ਜਵਾਬ ਦੇਣੀ ਆ, ਆਮੋ ਸਾਹਮਣੇ ਸਿੱਖ ਹੋ ਜਾਂਦੇ, ਸਿੱਖ ਦਾ ਨਾਮ ਆਇਆ ਨਾ, ਮੈਂ ਕਹਿੰਦੀ ਉਹ ਸਿੱਖ ਹੀ ਨਹੀਂ ਜਿਹੜਾ ਇੱਕ ਦੂਜੇ ਦੇ ਨਾਲ ਭਿੜਦਾ ਭਾਈ ਦੇ ਨਾਲ। ਮੈਨੂੰ ਵੀਰ ਸਿੰਘ ਨੌਰੰਗਾਬਾਦ ਵਾਲੇ ਮਹਾਂਪੁਰਖਾਂ ਦੀ ਯਾਦ ਆ ਜਾਂਦੀ ਆ। ਉਹਨਾਂ ਨੇ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਇਸ ਕਰਕੇ ਦੇ ਦਿੱਤੀ, ਕਹਿੰਦੇ ਮੈਂ ਇਹ ਨਹੀਂ ਸੁਣਨਾ ਚਾਹੁੰਦਾ ਕਿ ਵੀਰ ਸਿੰਘ ਨੌਰੰਗਾਬਾਦ ਵਾਲੇ ਨੇ ਸਿੱਖਾਂ ਨਾਲ ਸਿੱਖ ਲੜਾ ਕੇ ਮਰਵਾ ਦਿੱਤੇ, ਕਿਉਂਕਿ ਸਿੱਖਾਂ ਨੇ ਤਾਂ ਹਕੂਮਤ ਦੇ ਨਾਲ, ਹੁਣ ਗੱਲ ਤੇ ਨਾਮ ਸਿੱਖਾਂ ਦਾ ਆ ਜਾਂਦਾ, ਪਰ ਜਿਹੜੇ ਗਦਾਰ ਸੀ ਵਿੱਚ, ਉਹਨਾਂ ਨੇ ਜਦੋਂ ਸਿਸਟਮ ਦੇ ਨਾਲ ਸੁਲ੍ਹਾ ਕਰਕੇ ਤੇ ਸਾਨੂੰ ਨੁਕਸਾਨ ਪਹੁੰਚਾਉਣਾ ਚਾਹਿਆ ਸੀ, ਪਰ ਉਸ ਸਮੇਂ ਮਹਾਂਪੁਰਖਾਂ ਨੇ ਸਟੈਂਡ ਲਿਆ ਸੀ, ਉਹਨਾਂ ਨੇ ਵੀ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਦਿੱਤੀ ਆ। ਹੁਣ ਤੁਸੀਂ ਕਿਹੜੀ ਗੱਲ ਕਰ ਰਹੇ ਸੀ, ਮੈਨੂੰ ਵਿਸਰ ਗਈ। ਧਾਮੀ ਸਾਹਿਬ ਵਾਲੀ ਗੱਲ ਕਰ ਰਹੇ ਸੀ, ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ, ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ, ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਮੈਨੂੰ ਲੱਗਦਾ ਜਿੱਥੋਂ ਤੱਕ ਮੈਂ ਧਾਮੀ ਸਾਹਿਬ ਨੂੰ ਜਾਣਿਆ, ਮੇਰੀ ਨਜ਼ਰ ਦੇ ਵਿੱਚ ਤਾਂ ਹਾਲੇ ਤੱਕ ਉਹ ਬੇਦਾਗ ਨੇ, ਠੀਕ ਹੈ ਜੀ। ਬਾਕੀ ਜੇ ਆਪਾਂ ਉਹਨਾਂ ਕੋਲੋਂ ਗੱਲ ਕੋਈ ਪੁੱਛਣੀ ਆ, ਇੱਕ ਤਰੀਕਾ ਹੁੰਦਾ ਵੀਰ ਜੀ। ਹੁਣ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਅਸੀਂ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਅਸੀਂ ਪੂਰੇ ਹੀ ਨਹੀਂ, ਜੇ ਅਸੀਂ ਪੂਰੇ ਹੋਵਾਂਗੇ ਉਦੋਂ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਇੱਦਾਂ ਇੱਕ ਦੂਜੇ ਦੇ ਉੱਪਰ ਇੱਕ ਦੂਜੇ ਦੇ ਬਦਖੋਈਆਂ ਕਰਾਂਗੇ, ਇੱਕ ਦੂਜੇ ਦੇ ਉੱਪਰ ਇਲਜ਼ਾਮ ਲਗਾ ਕੇ ਸਾਨੂੰ ਸਫਲਤਾ ਮਿਲ ਜੂ। ਹੁਣ ਕੀ ਹੋਇਆ ਉਦੋਂ? ਧਾਮੀ ਸਾਹਿਬ ਤੇ ਅਟੈਕ ਕੀਤਾ ਗਿਆ, ਉਹਨਾਂ ਦੀ ਗੱਡੀ ਨੂੰ ਰੋਕਿਆ ਗਿਆ, ਇਹ ਕੋਈ ਤਰੀਕਾ ਸੀ? ਤੁਸੀਂ ਜਵਾਬ ਦਿਓ। ਜਿੰਨੇ ਲੋਕ ਨੇ, ਚਲੋ ਆਪਾਂ ਇਹਨੂੰ ਨਾਰਮਲ ਤਰੀਕੇ ਨਾਲ ਹੀ ਵੇਖ ਲਈਏ। ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਹਵਾਰਾ ਨੇ ਜੇਲ੍ਹ ਦੇ ਵਿੱਚੋਂ ਕਹਿ ਦਿੱਤਾ ਸਾਡੇ ਵੱਡੇ ਆ, ਉਹਨਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਜੀ। ਜਦ ਉਹਨਾਂ ਨੇ ਕਹਿ ਦਿੱਤਾ ਕਿ ਇਸ ਜੋ ਕੁਝ ਹੋਇਆ ਗਲਤ ਹੋਇਆ, ਮੈਨੂੰ ਲੱਗਦਾ ਫਿਰ ਮੇਰੇ ਕਹਿਣ ਨਾਲ ਉਹ ਚੀਜ਼ ਜਦ ਠੀਕ ਨਹੀਂ ਹੋ ਸਕਦੀ, ਗਲਤ ਤੇ ਗਲਤ ਹੀ ਰਹਿਣਾ। ਇਸ ਚੀਜ਼ ਤੇ ਬੜੇ ਮੇਰੇ ਖਿਲਾਫ ਵੀ ਹੋਣਗੇ ਕਿ ਇਹਨਾਂ ਨੇ ਕਿਹਾ ਕਿ ਜੀ ਧਾਮੀ ਸਾਹਿਬ ਤੇ ਜੋ ਅਟੈਕ ਹੋਇਆ ਗਲਤ ਹੋਇਆ ਜੀ, ਨਹੀਂ ਕਰਨਾ ਚਾਹੀਦਾ। ਇਹ ਕੌਮ ਆ ਸਾਡੀ, ਇਹ ਕੌਮੀ ਇਨਸਾਫ ਮੋਰਚਾ ਜਦ ਇਹਦਾ ਨਾਮ ਹੀ ਆ ਗਿਆ, ਫਿਰ ਮੈਂ ਕਹਿੰਦੀ ਇੱਥੇ ਕੋਈ ਵੀ ਚੱਲ ਕੇ ਆਵੇ ਉਹਨੂੰ ਜਿਉਂ ਆਇਆ ਕਹਿਣਾ ਚਾਹੀਦਾ। ਜੇ ਉਹ ਸਿੰਘਾਂ ਦੀ ਰਿਹਾਈ ਵਾਸਤੇ ਆ ਰਿਹਾ ਤੇ ਉਹਨੂੰ ਜਿਉਂ ਆਇਆ ਕਹਿਣਾ ਚਾਹੀਦਾ, ਤੇ ਜੇ ਵੱਧ ਕੇ ਆ ਰਿਹਾ ਫਿਰ ਉਹਦਾ ਜੋ ਹੱਲ ਕਰਨਾ ਸਾਡੇ ਪੁਰਖੇ ਜਿਹੜੇ ਜੋ ਸਾਡੇ ਵੱਡੇ ਦੱਸਣਗੇ, ਉਹ ਸਾਨੂੰ ਫਿਰ ਸ਼ੁਰੂ ਤੋਂ ਜਾਣਦੇ ਹੀ ਅਸੀਂ। ਬਿਲਕੁਲ, ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਜਿੱਥੇ ਖਾਲਸਾ ਜੀ ਦਲੇਰ ਕੌਰ ਨੇ ਕਿਹਾ ਗਾ ਕਿ ਜਦੋਂ ਧਾਮੀ ਸਾਹਿਬ ਇੱਥੇ ਆਏ ਨੇ ਤਾਂ ਉਹਨਾਂ ਦੇ ਨਾਲ ਬੈਠ ਕੇ ਵਿਚਾਰਾਂ ਕਰਨੀਆਂ ਚਾਹੀਦੀਆਂ ਸੀ, ਨਾ ਕਿ ਉਸ ਦੇ ਉੱਪਰ ਹਮਲਾ ਕਰਨਾ ਚਾਹੀਦਾ ਸੀ। ਤਾਂ ਇਹ ਸਵਾਲ ਆਖਰ ਖੜਾ ਤਾਂ ਹੁੰਦਾ ਰਹੂਗਾ ਜਦੋਂ ਤੱਕ ਮੋਰਚਾ ਚੱਲੂਗਾ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋਇਆ ਤੇ ਧਾਮੀ ਸਾਹਿਬ ਨੂੰ ਬੈਠ ਕੇ ਸਵਾਲ ਕੀਤੇ ਗਏ। ਜਿਹੜੇ ਲੋਕਾਂ ਦੇ ਵੱਲੋਂ ਹਮਲਾ ਕੀਤਾ ਗਿਆ ਉਹਨਾਂ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਲੈਤਾ ਜਾਊਗਾ, ਤੇ ਜਿਹੜੇ ਮੋਰਚੇ ਦੇ ਵਿੱਚੋਂ ਮਾਫੀ ਮੰਗੀ ਗਈ ਇੱਕ ਬਜ਼ੁਰਗ ਦੇ ਵੱਲੋਂ, ਉਸ ਦੇ ਨਾਲ ਵੀ ਕਿਤੇ ਨਾ ਕਿਤੇ ਜਾ ਕੇ ਗਿਲਾ ਰਹੂਗਾ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ ਸਾਹਮਣੇ, ਯੂਟੀ ਆ ਤੇ ਪਿੱਛੇ ਪੰਜਾਬ ਆ? ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ, ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਫਿਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ।
ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ, ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ। ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ। ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਕਿ ਸਾਨੂੰ ਕੀ ਮਾਰਦੀ ਆ? ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਰਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ। ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ, ਸਿਰਫ ਸਾਡੀਆਂ ਚੌਧਰਾਂ ਕਰਕੇ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ। ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਹਾਂ। ਅਸੀਂ ਜਦੋਂ ਮੁਗਲਾਂ ਦਾ ਰਾਜ ਸੀ ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਅਸੀਂ ਦੀਪ ਬਾਈ ਦੀ ਗੱਲ ਕਰੀਏ, ਦੀਪ ਸਿੱਧੂ ਦੀ ਗੱਲ ਕਰੀਏ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ। ਯਾਦ ਆਉਂਦੀ ਹੈ ਦੀਪ ਦੀ? ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਨੇ? ਅਸੀਂ ਸੰਭਾਲਣਾ। ਕਿਤੇ ਵੇਖਿਓ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਟ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ ਸਮੈਕ ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ ਫਿਰ ਕਿਉਂ ਵੇਚਦੇ ਆ? ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ। ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ। ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਪਰ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਸੀ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸੋ ਸ਼ਾਹ ਮੁਹੰਮਦ ਨੇ ਲਿਖਿਆ ਗਾ ਜੰਗਨਾਮੇ ਦੇ ਵਿੱਚ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਫੌਜਾਂ ਦੋਵੇਂ ਪਾਤਸ਼ਾਹੀ ਭਾਰੀਆਂ ਨੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸੋ ਅੱਜ ਅਸੀਂ ਫੇਰ ਇੱਕ ਬਾਰਡਰ ਤੇ ਖੜੇ ਹਾਂ। ਜਿਵੇਂ ਸਿੰਘੂ ਬਾਰਡਰ, ਟਿੱਕਰੀ ਬਾਰਡਰ ਕਵਰ ਕਰਿਆ, ਤਾਂ ਉਸੇ ਤਰ੍ਹਾਂ ਅੱਜ ਇੱਕ ਫੇਰ ਅਸੀਂ ਬਾਰਡਰ ਤੇ ਖੜੇ ਹਾਂ, ਮੋਹਾਲੀ ਚੰਡੀਗੜ੍ਹ ਬਾਰਡਰ ਤੇ। ਤਾਂ ਸਾਡੇ ਨਾਲ ਖਾਲਸਾ ਦਲੇਰ ਕੌਰ ਜੀ ਮੌਜੂਦ ਰਹਿਣਗੇ। ਪਹਿਲਾਂ ਅਸੀਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ? ਸਾਹਮਣੇ ਯੂਟੀ ਆ ਤੇ ਪਿੱਛੇ ਪੰਜਾਬ ਆ। ਖਾਲਸਾ ਜੀ, ਸ਼ੁਰੂ ਤੋਂ ਹੀ ਆਪਾਂ ਵੇਖਦੇ ਆ ਰਹੇ ਹਾਂ, ਜੇ ਕਿਰਸਾਨੀ ਸੰਘਰਸ਼ ਸੀ ਸਾਡਾ, ਉੱਥੇ ਵੀ ਸਾਡੀ ਏਕਤਾ ਕਰਕੇ ਸਾਨੂੰ ਇੰਨੀ ਵੱਡੀ ਜਿਹੜੀ ਜਿੱਤ ਸੀ ਉਹ ਹਾਸਲ ਹੋਈ ਆ। ਹੁਣ ਮੈਂ ਇਹ ਬੇਨਤੀ ਕਰਾਂਗੀ, ਇਹ ਜਿਹੜਾ ਸਾਡਾ ਮੋਰਚਾ ਹੈ, ਸਾਡਾ ਪੰਥਕ ਮੋਰਚਾ ਹੈ, ਜਿਨ੍ਹਾਂ ਨੇ ਸਾਡੀ ਖਾਤਰ
ਘਰ ਪਰਿਵਾਰਾਂ ਦੇ ਮੋਹ ਤਿਆਗ ਕੇ ਵੱਡੀਆਂ ਵੱਡੀਆਂ ਕੁਰਬਾਨੀਆਂ ਵੱਡੀਆਂ ਵੱਡੀਆਂ ਕਰਨੀਆਂ ਕੀਤੀਆਂ, ਉਹ ਆਪਣੀਆਂ ਜੇਲ੍ਹਾਂ ਵਿੱਚ ਸਜ਼ਾਵਾਂ ਪੂਰੀਆਂ ਵੀ ਕਰ ਚੁੱਕੇ ਆ। ਉਹਨਾਂ ਦੀਆਂ ਸਜ਼ਾਵਾਂ ਡਬਲ ਪੂਰੀਆਂ ਹੋ ਗਈਆਂ, ਪਰ ਅਜੇ ਤੱਕ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕੀ। ਹੁਣ ਜੇ ਸਾਡੇ ਵੱਡਿਆਂ ਨੇ ਪੁਰਖਿਆਂ ਨੇ ਇਕੱਠਿਆਂ ਹੋ ਕਰਕੇ ਇਹ ਸਾਰੇ ਮੋਰਚੇ ਨੂੰ ਉਲੀਕਿਆ, ਤੇ ਮੈਂ ਜਿੱਥੋਂ ਤੱਕ ਵੀ ਗੁਰੂ ਦੀਆਂ ਸੰਗਤਾਂ ਵਸਦੀਆਂ ਨੇ ਮੈਂ ਬੇਨਤੀ ਕਰਾਂ, ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ। ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਪਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ, ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਇੱਕ ਮੈਨੂੰ ਸ਼ਾਇਰ ਦੀਆਂ ਸਤਰਾਂ ਯਾਦ ਆ ਜਾਂਦੀਆਂ, ਉਹ ਕਹਿੰਦਾ ਕਿ ਜਦੋਂ ਜ਼ੁਲਮਾਂ ਦੀ ਅੱਤ ਹੁੰਦੀ ਹੈ ਨਾ ਫਿਰ ਖੰਡੇ ਨੂੰ ਖਾਲਸਾ ਹੱਥ ਪਾਉਂਦਾ। ਤੇ ਜਦੋਂ ਤੋਂ ਸਿੱਖੀ ਉਤਪੰਨ ਹੋਈ ਇਹ ਉਦੋਂ ਤੋਂ ਸਰਕਾਰ, ਚਾਹੇ ਬਾਬਰ ਸੀ ਉਹਦੀ ਅੱਖ 'ਚ ਵੀ ਰੜਕੇ, ਜ਼ਕਰੀਆ ਖਾਨ ਵਰਗੇ, ਅਰੰਗੇ ਵਰਗੇ, ਅਹਿਮਦ ਸ਼ਾਹ ਅਬਦਾਲੀ ਵਰਗੇ, ਸਮੇਂ ਤੋਂ ਸਿੱਖੀ ਨੂੰ ਢਾਹ ਲਾਉਣ ਵਾਸਤੇ ਸਰਕਾਰਾਂ ਨੇ ਬਹੁਤ ਚਾਲਾਂ ਚੱਲੀਆਂ। ਪਰ ਜਿਹੜਾ ਹੁਣ ਇਹ ਸਾਡਾ ਕਿਸਾਨੀ ਸੰਘਰਸ਼ ਮੋਰਚਾ ਸੀ, ਉੱਥੇ ਵੀ ਸਾਡੀ ਏਕਤਾ ਕਰਕੇ ਅਸੀਂ ਇੰਨੀ ਵੱਡੀ ਜਿੱਤ ਹਾਸਲ ਕੀਤੀ ਆ। ਤੇ ਮੈਂ ਜਿੱਥੋਂ ਤੱਕ ਵੀ ਸੰਗਤਾਂ ਵੱਸਦੀਆਂ, ਜਿਵੇਂ ਉਸ ਸੰਘਰਸ਼ ਦੇ ਅੰਦਰ ਅਸੀਂ ਹਮਾ ਕੇ ਪਹੁੰਚੇ ਸੀ, ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਜਿੱਦਣ ਅਸੀਂ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਇਕੱਠੇ ਹੋ ਗਏ, ਇਹ ਮੋਰਚਾ ਜਿਹੜਾ ਸਾਨੂੰ ਫਤਿਹ ਕਰਨ ਦੇ ਵਿੱਚ ਵੀ ਮੈਨੂੰ ਲੱਗਦਾ ਕੋਈ ਜ਼ਿਆਦੀਆਂ ਕਠਿਨਾਈਆਂ ਜਿਹੜੀਆਂ ਉਹ ਨਹੀਂ ਆਉਣਗੀਆਂ। ਉਸ ਜਿਵੇਂ ਮੋਰਚੇ ਦੇ ਅੰਦਰ ਜਿਹੜੇ ਮੀਡੀਆ ਵਾਲੇ ਵੀਰ ਸੀ ਉਹਨਾਂ ਸਾਰਿਆਂ ਨੇ ਮੈਂ ਤੁਹਾਡਾ ਉਦੋਂ ਵੀ ਧੰਨਵਾਦ ਕੀਤਾ, ਮੈਂ ਹੁਣ ਵੀ ਕਰਦੀ ਹਾਂ ਕਿ ਤੁਸੀਂ ਜਿਹੜੀ ਇਹ ਮੋਰਚੇ ਦੀ ਸੱਚਾਈ ਆ ਉਹਨੂੰ ਵਿਖਾ ਰਹੇ ਹੋ। ਤੇ ਅੱਗੇ ਵੀ ਮੈਂ ਵੀਰਾਂ ਨੂੰ ਬੇਨਤੀ ਕਰਾਂ ਜਿਹੜੇ ਮੀਡੀਆ ਵਾਲੇ ਨੇ ਇਹ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚੇ, ਕਿਉਂਕਿ ਸਰਕਾਰ ਨੇ ਹਰ ਤਰਫ ਤੋਂ ਇਸ ਮੋਰਚੇ ਨੂੰ ਫਲਾਪ ਕਰਨ ਦੀਆਂ ਚਾਲਾਂ ਚੱਲਣੀਆਂ। ਜੇ ਅਸੀਂ ਖਾਲਸਾ ਜੀ ਗੱਲ ਕਰੀਏ, ਜਿਵੇਂ ਤੁਸੀਂ ਕਾਫੀ ਸਟੇਜਾਂ ਦੇਖਦੇ ਹੋ, ਕਾਫੀ ਲੋਕਾਂ ਨੂੰ ਮਿਲਦੇ ਹੋ, ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ। ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ, ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਮੈਂ ਵੀਰ ਜੀ ਤੁਹਾਨੂੰ ਦੱਸਿਆ ਸੀ ਨਾ ਕਿ ਸਾਨੂੰ ਕੀ ਮਾਰਦੀ ਆ, ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਅਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ, ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ ਸਿਰਫ ਸਾਡੀਆਂ ਚੌਧਰਾਂ ਕਰਕੇ। ਮੈਨੂੰ ਜਿੱਥੋਂ ਤੱਕ ਲੱਗਦਾ, ਜਿੱਥੋਂ ਤੱਕ ਅੱਜ ਆਪਾਂ ਵਿਚਰੇ ਆ, ਈਵਨ ਇੱਥੋਂ ਤੱਕ ਵੀਰ ਜੀ ਪਿਛਲੇ ਜਿਹੇ ਦਿਨੀ ਮੈਂ ਬਿਆਨ ਦਿੱਤਾ ਸੀ, ਹਰੇਕ ਗੁਰੂ ਘਰ ਜਿੱਥੇ ਸਟੇਜ ਤੇ ਜਾਂਦੇ ਆ ਕੋਸ਼ਿਸ਼ ਕਰੀਦੀ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੀ ਕੌਮ ਨੂੰ ਜਿਹੜਾ ਵਾ ਜੋ ਗੁਰੂ ਨਾਨਕ ਦਾ ਸਿਧਾਂਤ ਆ ਉਹਦੇ ਲਈ ਤੇ ਤੁਰਨ ਵਾਸਤੇ ਪ੍ਰੇਰਨਾ ਕਰੀਏ ਕਿ ਜਿੰਨੀ ਕੁ ਮਹਾਰਾਜ ਨੇ ਮੱਤ ਬਖਸ਼ੀ ਆ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ, ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਤੀਆਂ ਹੈ ਕੀ ਆ ਜੀ, ਇਹ ਕੋਈ ਇਤਿਹਾਸ ਤਾਂ ਨਹੀਂ ਨਾ ਕੋਈ ਸਾਡਾ ਸੱਭਿਆਚਾਰਕ ਮੇਲਾ। ਇਹ ਤੁਸੀਂ ਸੁਣ ਕੇ ਦੇਖਿਓ, ਸੰਤ ਗਿਆਨੀ ਬਾਬਾ ਕਰਤਾਰ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਮਹਾਂਪੁਰਖ, ਚਾਹੇ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਦੀਆਂ ਸਪੀਚਾਂ ਸੁਣ ਲਿਓ। ਕਹਿੰਦੇ ਜਿਹੜਾ ਧੀ ਸ਼ਬਦ ਆ ਨਾ, ਇਹ ਮਾਲਵੇ ਇਲਾਕੇ ਦੇ ਲੋਕ ਧੀ ਨੂੰ ਧੀ ਕਹਿੰਦੇ ਆ। ਤੇ ਮੈਂ ਸਟੇਜ ਤੇ ਇਹੋ ਜ਼ਿਕਰ ਕੀਤਾ ਸੀਗਾ ਕਿ ਇਹ ਧੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਆ, ਇਹ ਸਾਡਾ ਸੱਭਿਆਚਾਰ ਦਾ ਦਿਨ ਆ। ਤੇ ਇਹ ਸਮਾਂ ਜਿਹੜਾ ਪਿਛਲਾ ਸੀ ਉਦੋਂ ਕੀ ਕਰਦੇ ਸੀ, ਜਦੋਂ ਮੁਗਲਾਂ ਦਾ ਰਾਜ ਸੀ, ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਤੇ ਬਹੁਤ ਵਿਵਾਦ ਹੋਇਆ ਸੀ ਇਸ ਚੀਜ਼ ਨੂੰ ਲੈ ਕੇ, ਬਹੁਤ ਕੁਝ ਫੇਸ ਵੀ ਕੀਤਾ। ਤੇ ਹੋਰ ਫਿਰ ਮੈਂ ਕੀ ਸੁਣਿਆ ਸੰਗਤਾਂ ਦੇ ਕੋਲੋਂ, ਕਿਉਂਕਿ ਮੈਂ ਆਪਣੇ ਨਗਰ ਦੀ ਹੋਈ ਗੱਲ ਦੱਸ ਰਹੀ ਹਾਂ, ਸਾਡੇ ਨਗਰ 'ਚ ਹੀ ਹੋਇਆ ਜਦੋਂ ਮੈਂ ਸਟੇਜ ਤੇ ਗੱਲ ਕੀਤੀ, ਕਿਉਂਕਿ ਪ੍ਰਚਾਰਕ ਆ, ਅਸੀਂ ਨਹੀਂ ਵੇਖਣਾ ਸਾਡੇ ਨਗਰ ਵਾਲਿਆਂ ਨੂੰ ਚੁੱਭਦੀ ਤੇ ਮੈਂ ਗੱਲ ਨੂੰ ਰੋਕਣਾ ਕਿ ਜਾਂ ਮੈਂ ਹੋਰ ਪਾਸੇ ਕਹਿੰਦੀ ਹਾਂ ਤੇ ਮੈਂ ਇੱਥੇ ਕਹਿਣਾ ਨਹੀਂ। ਗੱਲ ਕੀ ਹੁੰਦੀ ਹੈ ਕਿ ਹੋਰ ਜਿਹੜੇ ਬਾਹਰ ਤੋਂ ਜਥੇ ਆਉਂਦੇ, ਮੈਂ ਨਾਮ ਨਹੀਂ ਲੈਣਾ ਚਾਹੁੰਦੀ, ਕਿਉਂਕਿ ਕਹਿੰਦੇ ਆ ਕਿ ਜਦੋਂ ਆਪਾਂ ਸਿੱਖਾਂ ਦੀ ਗੱਲ ਕਰਦੇ ਆ ਨਾ, ਕੋਈ ਨਾਮ ਦੇ ਅਸੀਂ ਰਹਿ ਗਏ, ਕਿਉਂਕਿ ਸਿੱਖੀ ਹੈ ਨਾ ਜਿਹੜੀ, ਇਹ ਤੇ ਮੈਨੂੰ ਲੱਗਦਾ ਚੱਲਣਾ ਬਹੁਤ ਔਖਾ, ਕਿਉਂਕਿ ਵਾਲੋਂ ਨਿੱਕੀ ਤੇ ਖੰਡਿਓ ਤਿੱਖੀ। ਸਮੇਂ ਨਾਲ ਸਤਿਗੁਰੂ ਜੀ ਪਰਖ ਦਾ ਪਰਚਾ ਪਾਉਂਦੇ।
ਕਿਉਂਕਿ ਸਮਾਗਮ ਤੇ ਹੁੰਦੇ ਹੀ ਰਹਿੰਦੇ ਆ, ਜਦਾਂ ਕਿਹੜਾ ਸਾਡਾ ਕੱਲਿਆਂ ਦਾ, ਬਹੁਤ ਜਥੇ ਆਉਂਦੇ ਨੇ, ਹੋਰ ਜਥੇ ਆਏ ਤੇ ਉਹ ਪਿੰਡ ਵਾਲਿਆਂ ਨੇ ਜਿਹੜੇ ਸਾਡੇ ਵਿਰੋਧੀ ਸੀ ਉਹਨਾਂ ਨੇ ਉਹਨਾਂ ਨਾਲ ਮਸਲਾ ਡਿਸਕਸ ਕੀਤਾ ਤੀਆਂ ਦਾ, ਤੇ ਇੱਥੋਂ ਤੱਕ ਕਿ ਸਾਡੇ ਜਥੇ ਕਹਿ ਰਹੇ ਆ ਕਿ ਜੀ ਹਾਂਜੀ ਉਹ ਸੱਭਿਆਚਾਰਕ ਮੇਲਾ। ਹੁਣ ਤੁਸੀਂ ਵੇਖੋ ਸਾਡੇ ਵਿਚਾਰ ਨਹੀਂ ਆਪਸ ਦੇ ਵਿੱਚ ਰਲਦੇ ਤੇ ਸਾਡੀ ਏਕਤਾ ਕਿਵੇਂ ਹੋ ਜੂ? ਤੁਸੀਂ ਏਕਤਾ ਦੀ ਗੱਲ ਕਰੀ ਆ, ਤੁਸੀਂ ਦੀਪ ਬਾਈ ਦੀ ਗੱਲ ਕਰੀ ਆ, ਦੀਪ ਸਿੱਧੂ ਦੀ ਗੱਲ ਕਰੀ ਆ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ, ਯਾਦ ਆਉਂਦੀ ਹੈ ਦੀਪ ਦੀ? ਕਿੰਨੀ ਕੁ ਯਾਦ ਆਉਂਦੀ ਹੈ? ਖਾਲਸਾ ਹੀ ਝੰਡੇ ਨੇ ਝੂਲ ਰਹੇ ਨੇ। ਵੀਰ ਜੀ ਦੇਖੋ, ਜਿੰਨਾ ਚਿਰ ਵੀਰ ਜੀ ਸਰੀਰਕ ਰੂਪ ਵਿੱਚ ਸਾਡੇ ਵਿੱਚ ਸੀ, ਉਸ ਬੰਦੇ ਨੂੰ ਕਿੰਨਾ ਜਲੀਲ ਕੀਤਾ ਗਿਆ ਸੋਸ਼ਲ ਮੀਡੀਆ ਤੇ, ਇੱਥੋਂ ਤੱਕ ਆਪਣਿਆਂ ਨੇ ਵੀ ਉਹਨੂੰ ਬਹੁਤ ਭੰਡਿਆ, ਉਹਦਾ ਸਾਥ ਨਹੀਂ ਦਿੱਤਾ। ਜੇ ਮੈਂ ਕਹਿੰਦੀ ਉਹ ਸਰੀਰਕ ਰੂਪ ਵਿੱਚ ਅੱਜ ਸਾਡੇ ਵਿੱਚ ਮੌਜੂਦ ਹੁੰਦਾ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਆ ਨੌਜਵਾਨੀ ਦਾ ਇੱਕ ਪਾਸਾ ਪਲਟ ਜਾਣਾ ਸੀ। ਕਿਤੇ ਨਾ ਕਿਤੇ ਉਸ ਸਮੇਂ ਉਹਨੇ ਬਾਬਾ ਜਰਨੈਲ ਸਿੰਘ ਜੀ ਦੀ ਯਾਦ ਕਰਾ ਦਿੱਤੀ ਸੀ। ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਨੇ, ਅਸੀਂ ਸੰਭਾਲਣਾ। ਕਿਤੇ ਵੇਖਿਓ ਆ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਟ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਤੁਸੀਂ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀ ਆ, ਅੰਮ੍ਰਿਤਪਾਲ ਸਿੰਘ ਦੇ ਉੱਪਰ ਵੀ ਕਾਫੀ ਸਵਾਲ ਖੜੇ ਕਰਨ ਲੱਗ ਗਏ, ਆਪਦੇ ਹੀ ਜਿਹੜੇ ਸੀਗੇ ਉਹਨਾਂ ਨੇ ਸਵਾਲ ਖੜੇ ਕਰੇ ਨੇ। ਤੇ ਜਿਹੜਾ ਤੁਸੀਂ ਲਾਇਸੈਂਸੀ ਹਥਿਆਰ ਦੀ ਗੱਲ ਕਰੀ ਆ ਜਾਂ ਜਿਹੜੇ ਉਹਦੇ ਸਿਕਿਉਰਿਟੀ ਵਾਲਿਆਂ ਦੀ ਗੱਲ ਕਰੀ ਆ, ਪਿਛਲੇ ਦਿਨੀ ਵਰਿੰਦਰ ਸਿੰਘ ਜੌਹਲ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ। ਉਹੀ ਤੇ ਵੀਰ ਜੀ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਕੀ ਹੈ ਸਰਕਾਰ ਨੂੰ? ਉਹ ਤਾਂ ਖਤਰਾ ਹੀ ਹੈ ਨਾ ਕਿ ਅੰਮ੍ਰਿਤਪਾਲ ਸਿੰਘ ਕਿਤੇ ਸਿੱਖੀ ਦਾ ਪ੍ਰਚਾਰ ਕਰਕੇ ਅੱਜ ਜਿੰਨਾ ਜੂਥ ਆ ਇਹ ਸਰਕਾਰ ਦੇ ਖਿਲਾਫ ਬਗਾਵਤ ਕਰਨ ਨੂੰ ਖੜਾ ਨਾ ਹੋ ਜਾਵੇ। ਇਹੀ ਡਰ ਕਹਿ ਸਕਦੇ ਆ, ਫਿਰ ਤੇ ਔਰਤਾਂ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਕਿਉਂਕਿ ਲਾਇਸੈਂਸੀ ਹਥਿਆਰ ਰੱਖਣ ਦਾ ਤੇ ਹਰ ਕਿਸੇ ਨੂੰ ਹੱਕ ਆ, ਇਹ ਤਾਂ ਸਿਸਟਮ ਦੇ ਉਲਟ ਨਹੀਂ ਨਾ ਜੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਸਿੱਖੀ ਦੀ ਗੱਲ ਤੁਸੀਂ ਵੀ ਕਰਦੇ ਹੋ, ਫਿਰ ਅੰਮ੍ਰਿਤਪਾਲ ਤੋਂ ਇੰਨਾ ਖਤਰਾ ਕਿਉਂ? ਤੁਹਾਡੇ ਤੋਂ ਕਿਉਂ ਨਹੀਂ ਸਰਕਾਰ ਨੂੰ? ਵੇਖੋ ਵੀਰ ਜੀ, ਮੈਂ ਤੁਹਾਨੂੰ ਦੱਸਦੀ ਆ, ਉਹ ਵੀਰ ਆ ਜਿਹੜਾ ਉਹਦੇ ਤੇ ਮਹਾਰਾਜ ਨੇ ਐਡੀ ਕਿਰਪਾ ਕੀਤੀ ਆ ਕਿ ਇੱਕ ਕਹਿ ਸਕਦੇ ਆ ਕਿ ਗੁਰੂ ਸਾਹਿਬ ਸ਼ੁਰੂ ਤੋਂ ਇਹ ਰੂਹਾਂ ਜਿਹੜੀਆਂ ਉਹ ਚੱਲੀਆਂ ਆਈਆਂ ਨੇ। ਖਤਰੇ ਦੀ ਗੱਲ ਕਰਦੇ ਆ, ਸਾਡਾ ਇੱਕ ਜਥਾ ਹੈ, ਅਸੀਂ ਸਟੇਜਾਂ ਤੇ ਵਿਚਰ ਕੇ ਪ੍ਰਚਾਰ ਕਰਦੇ, ਉਹ ਸਿੱਧਾ ਸਿਸਟਮ ਨਾਲ ਟੱਕਰ ਲੈ ਰਿਹਾ। ਚਲੋ ਅਸੀਂ ਵੀ ਸਟੇਜਾਂ ਤੇ ਖਲੋ ਕੇ ਸੰਗਤ ਨੂੰ ਕਹਿੰਦੇ ਆ, ਹਲੂਣਾ ਦਿੰਦੇ ਆ ਕਿ ਭਾਈ ਸਾਨੂੰ ਲੋੜ ਹੈ ਏਕਤਾ ਕਰਨ ਦੀ, ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਇਕਜੁੱਟ ਹੋ ਕੇ ਅਸੀਂ ਆਵਾਜ਼ ਉਠਾਈਏ। ਪਰ ਕਿਤੇ ਨਾ ਕਿਤੇ ਸਰਕਾਰ ਦੀ ਅੱਖ 'ਚ ਜਿਹੜਾ ਰੜਕਦਾ। ਅੰਮ੍ਰਿਤਪਾਲ ਸਿੰਘ ਵੀ ਸੰਤਾਂ ਦੀ ਗੱਲ ਕਰਦਾ, ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ, ਤੁਸੀਂ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਹੋ, ਫਿਰ ਫਰਕ ਕਿੱਥੇ ਹੈ? ਦੱਸ ਦੋ ਨਾ ਕਿ ਸਮੇਂ ਦੇ ਉਹ ਤਰੀਕਾਂ ਮੈਂ ਨਹੀਂ ਵੀਰ ਜੀ, ਮੈਂ ਉਹੀ ਤੁਹਾਨੂੰ ਦੱਸ ਕੇ ਹਟੀ ਆ ਨਾ, ਮੇਰਾ ਜੋ ਮੈਂ ਤੁਹਾਨੂੰ ਕਿਹਾ, ਅਸੀਂ ਹੈ ਕਿ ਜਥੇ ਦੇ ਰੂਪ ਦੇ ਵਿੱਚ, ਠੀਕ ਆ, ਕੀ ਪਤਾ ਮੈਂ ਵੀ ਰੜਕਦੀ ਹੋਵਾਂ। ਤੁਸੀਂ ਮੇਰੇ ਤੇ FRIਆਂ ਕੀਤੀਆਂ, ਉਹ ਮੈਂ ਨਹੀਂ ਸੋਸ਼ਲ ਮੀਡੀਆ ਤੇ ਬਿਆਨ ਕਰਦੀ। ਇੱਕ ਜੇ ਹੁਣ ਇਦਾਂ ਹੀ ਆਪਾਂ ਇੱਕ ਦੂਜੇ ਨੂੰ ਜਦੋਂ ਸਵਾਲ ਕਰਦੇ ਆ, ਫਿਰ ਉਹੀ ਕਿਉਂ ਰੜਕਦਾ? ਬਸ ਸਾਡੀਆਂ ਇਹਨਾਂ ਗੱਲਾਂ ਕਰਕੇ ਹੀ ਉਹ ਸਰਕਾਰ ਦੀਆਂ ਨਜ਼ਰਾਂ 'ਚ ਚੜਿਆ ਹੋਇਆ ਕਿ ਅੰਮ੍ਰਿਤਪਾਲ ਕੋਲ ਐਸਾ ਕੀ ਹੈ। ਗੱਲ ਤੇ ਇਹ ਨਾ ਕਿ ਅਸੀਂ ਸ਼ੰਕਾ ਪੈਦਾ ਕਰ ਦਿੰਦੇ ਆ, ਤਰਕ ਪੈਦਾ ਕਰ ਦਿੰਦੇ ਕਿ ਉਹਦੇ ਕੋਲ ਕੀ ਚੀਜ਼ ਆ, ਉਹਦੇ ਕੋਲ ਕੀ ਚੀਜ਼ ਆ। ਸਾਡੇ ਸਾਰਿਆਂ ਸਾਹਮਣੇ ਸੋਸ਼ਲ ਮੀਡੀਆ ਤੇ ਆ ਕੀ ਕਹਿ ਰਿਹਾ, ਉਹਦੇ ਬੋਲਾਂ ਦੇ ਵਿੱਚ ਜਜ਼ਬਾ, ਕਹਿ ਸਕਦੇ ਆ ਕਿ ਜਿੱਦਾਂ ਨੌਜਵਾਨੀ ਆ ਜਿਹੜੀ ਉਹਨੂੰ ਤੋਰਨਾ ਆਇਆ ਨਾਲ, ਉਹਦੇ ਬੋਲ ਜਿਹੜੇ ਨੇ ਉਹਨਾਂ ਦੇ ਸੀਨੇ ਵਿੱਚ ਵੱਜੇ ਤੇ ਨੌਜਵਾਨੀ ਇਕੱਠੀ ਹੋ ਗਈ। ਤੇ ਬਸ ਇਹੀ ਚੀਜ਼ ਨਹੀਂ ਚੰਗੀ ਲੱਗਦੀ। ਉਹੀ ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ, ਸਮੈਕ, ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ, ਫਿਰ ਕਿਉਂ ਵੇਚਦੇ ਆ? ਤੁਸੀਂ ਦਾਰੂ ਦੀ ਗੱਲ ਕਰ ਲਈ, ਜੀਰਾ ਫੈਕਟਰੀ ਯਾਦ ਆ ਗਿਆ। ਜੀਰਾ ਫੈਕਟਰੀ ਪਿਛਲੇ ਦਿਨ ਸਰਕਾਰ ਨੇ ਬੰਦ ਕਰਤੀ ਹੈ, ਪਰ ਲੀਗਲ ਤੌਰ ਤੇ ਉਹਦਾ ਜਿਹੜਾ ਕੇਸ ਉਹ ਚੱਲ ਰਿਹਾ ਹੈਗਾ। ਦੇਖੋ ਜੀ, ਉਹ ਦੇਖੋ ਜਿਹੜਾ ਆਪਾਂ ਨੂੰ ਜੋ ਸਰਕਾਰੀ ਆ, ਇੱਕ ਪਾਸੇ ਤਾਂ ਭਗਵੰਤ ਮਾਨ ਨੇ ਬਿਆਨ ਦੇ ਦਿੱਤਾ ਕਿ ਜੀ ਹਾਂ ਜੀ ਉਹ ਬੰਦ ਹੋ ਗਈ ਆ। ਦੂਜੇ ਪਾਸੇ ਜਿੱਥੋਂ ਤੱਕ ਮੈਂ ਸੁਣਨ ਵਿੱਚ ਮੇਰੇ ਆਇਆ ਕਿ ਉਹਨਾਂ ਨੇ ਉਲਟਾ ਭਗਵੰਤ ਮਾਨ ਤੇ ਕੇਸ ਕਰ ਦਿੱਤਾ। ਇਹ ਉਹਨਾਂ ਦੀ ਰਲ ਕੇ ਅਸੀਂ ਤਾਂ ਕਹਾਂਗੇ ਵੀ ਸਾਡੇ ਪੰਜਾਬ ਦੇ ਪਾਣੀਆਂ ਨੂੰ ਗੰਦਲਾ ਨਾ ਕੀਤਾ ਜਾਵੇ। ਆਪਾਂ ਤੇ ਲੋਕ ਆ ਹੁਣ ਇਹ ਜਿਨ੍ਹਾਂ ਦੇ ਜਿਹੜੇ ਵੱਡੇ ਵੱਡੇ ਬਿਆਨ ਦਿੰਦੇ ਸੀ, ਸੌਹਾਂ ਚੱਕਦੇ ਸੀ ਹੱਥ ਵਿੱਚ ਗੁਟਕਾ ਸਾਹਿਬ ਲੈ ਕੇ, ਇਹ ਉਹਨਾਂ ਦਾ ਸਵਾਲ ਹੈ, ਉਹਨਾਂ ਨੂੰ ਕੀਤਾ ਜਾਵੇ। ਪਾਣੀਆਂ ਦੀ ਗੱਲ ਕਰੀਏ, ਸੰਤਾਂ ਦੀ ਗੱਲ ਕਰਦੇ ਹੋ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ 1982 ਦੇ ਵਿੱਚ ਇੱਕ ਪਾਣੀਆਂ ਦਾ ਮੋਰਚਾ ਲੱਗਿਆ ਸੀ, ਜਿਹੜਾ ਕਿ ਸਿਰੇ ਨਹੀਂ ਚੜਿਆ। ਪਾਣੀ ਆ ਜਿਹੜੇ ਉਹ ਫੇਰ ਸਾਡੇ ਤੋਂ ਖੋਹੇ ਗਏ ਨੇ, ਫੇਰ ਆਪਦੇ ਹੀ ਗਦਾਰ ਹੋ ਗਏ ਨੇ ਕਿਤੇ ਕਹਿੰਦੇ ਜਾ ਕੇ। ਵੀਰ ਜੀ, ਆਪਾਂ ਅੱਜ ਇੱਥੇ ਕਿਉਂ ਇਕੱਠੇ ਹੋਏ ਆ? ਜੇ ਸਾਡਿਆਂ ਨੇ ਸਾਨੂੰ ਮਾਰਾਂ ਮਾਰੀਆਂ ਤੇ ਅੱਜ ਤਾਂ ਹੀ ਆਪਾਂ ਇਹ ਕਹਿ ਰਹੇ ਕਿ ਭਾਈ ਇਹ ਪੰਥ ਦਾ ਹੋਕਾ, ਇਕੱਠੇ ਹੋਵੋ।
ਇਹ ਕੱਲਾ ਹੁਣ ਮੈਂ ਉੱਥੇ ਸਟੇਜ ਤੇ ਵੀ ਕਿਹਾ ਕਿ ਜਥੇਦਾਰਾਂ ਦਾ ਨਹੀਂ, ਇਹ ਸਾਡਾ ਵੀ ਹੈ। ਹੁਣ ਜੇ ਇਸ ਮੋਰਚੇ ਅੰਦਰ ਸਾਡੇ ਬਜ਼ੁਰਗ ਨੇ, ਠੀਕ ਹੈ, ਉਹ ਸਟੇਜਾਂ ਤੋਂ ਬਿਆਨ ਦੇ ਰਹੇ ਆ, ਸਾਡੀ ਏਕਤਾ ਦੀ ਗੱਲ ਕਰ ਰਹੇ ਆ, ਸਾਨੂੰ ਇੱਥੇ ਆਉਣ ਵਾਸਤੇ ਕਹਿ ਰਹੇ ਕਿ ਜਿਵੇਂ ਅਸੀਂ ਦਿੱਲੀ ਜੁੜ ਕੇ ਬੈਠੇ ਸੀ ਇੱਥੇ ਜੁੜ ਕੇ ਬੈਠੀਏ, ਤੇ ਫਿਰ ਸਾਡਾ ਤਾਂ ਮੈਂ ਕਹਿੰਦੀ ਇਹੀ ਫਰਜ਼ ਬਣੂਗਾ ਹੁਣ ਮੈਂ ਅਲੱਗ ਬਿਆਨ ਦੇਈ ਜਾਵਾਂ, ਉਹ ਅਲੱਗ ਬਿਆਨ ਦੇਈ ਜਾਣ, ਬਸ ਫਿਰ ਇਹਨਾਂ ਕਰਕੇ ਤੇ ਸਾਡੇ ਮੋਰਚੇ ਫਲੋਪ ਹੋਈ ਜਾਂਦੇ ਆ। ਮੈਂ ਇੱਥੇ ਇਹ ਬੇਨਤੀ ਕਰੂੰਗੀ ਹੋਰ ਵਿਚਾਰਾ ਨਾ ਕਰਨ ਤੋਂ ਕਿ ਜਿਹੜੇ ਇਸ ਸੰਘਰਸ਼ ਦੇ ਹੋਰ ਜਿਹੜੇ ਸਵਾਲ ਨੇ ਉਹ ਸਾਡੇ ਜਿਹੜੇ ਸਿੰਘ ਸਾਹਿਬ ਨੇ, ਮੈਂ ਵੀਰ ਜੀ ਜਗਤਾਰ ਸਿੰਘ ਜੀ ਹਵਾਰਾ ਉਹਨਾਂ ਦੇ ਪਿਤਾ ਜੀ ਦੇ ਨਾਲ ਮਿਲਾਪ ਕਰਕੇ ਆਈ ਹਾਂ, ਉਹਨਾਂ ਨੇ ਬਹੁਤ ਕੁਝ ਜਿਹੜਾ ਸਟੇਜ ਤੇ ਸਾਨੂੰ ਦੱਸਿਆ ਤੇ ਮੈਨੂੰ ਲੱਗਦਾ ਇਦਾਂ ਹੀ ਦੱਸਦੇ ਰਹਿਣਗੇ, ਜੋ ਸਾਨੂੰ ਉਹ ਕਹਿਣਗੇ ਅਸੀਂ ਵੀ ਉਵੇਂ ਚੱਲਦੇ ਜਾਵਾਂਗੇ, ਆਪਣਾ ਕੌਮੀ ਫਰਜ਼ ਸਮਝਦੇ ਹੋਇਆ। ਲਾਸਟ ਦੇ ਵਿੱਚ ਸਵਾਲ ਪੁੱਛਾਂਗਾ, ਜਦੋਂ 6 ਜੂਨ ਆਉਂਦੀ ਆ ਦਰਬਾਰ ਸਾਹਿਬ ਤੇ ਮਨਾਇਆ ਜਾਂਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਅਨੇਕਾਂ ਉੱਥੇ ਸ਼ਹੀਦੀਆਂ ਹੋਈਆਂ 6 ਜੂਨ ਨੂੰ, ਪਰ ਉੱਥੇ ਆਮੋ ਸਾਹਮਣੇ ਹੋ ਜਾਂਦੇ ਨੇ ਸਿੱਖ ਇੱਕ ਦੂਸਰੇ ਦੇ, ਤੁਸੀਂ ਵੀ ਦੇਖਿਆ ਹੋਣਾ ਮੀਡੀਆ ਦੇ ਉੱਪਰ ਕਾਫੀ ਖਬਰਾਂ ਫੈਲਦੀਆਂ। ਮੈਂ ਇਸ ਚੀਜ਼ ਦਾ ਜਵਾਬ ਦੇਣੀ ਆ, ਆਮੋ ਸਾਹਮਣੇ ਸਿੱਖ ਹੋ ਜਾਂਦੇ, ਸਿੱਖ ਦਾ ਨਾਮ ਆਇਆ ਨਾ, ਮੈਂ ਕਹਿੰਦੀ ਉਹ ਸਿੱਖ ਹੀ ਨਹੀਂ ਜਿਹੜਾ ਇੱਕ ਦੂਜੇ ਦੇ ਨਾਲ ਭਿੜਦਾ ਭਾਈ ਦੇ ਨਾਲ। ਮੈਨੂੰ ਵੀਰ ਸਿੰਘ ਨੌਰੰਗਾਬਾਦ ਵਾਲੇ ਮਹਾਂਪੁਰਖਾਂ ਦੀ ਯਾਦ ਆ ਜਾਂਦੀ ਆ, ਉਹਨਾਂ ਨੇ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਇਸ ਕਰਕੇ ਦੇ ਦਿੱਤੀ, ਕਹਿੰਦੇ ਮੈਂ ਇਹ ਨਹੀਂ ਸੁਣਨਾ ਚਾਹੁੰਦਾ ਕਿ ਵੀਰ ਸਿੰਘ ਨੌਰੰਗਾਬਾਦ ਵਾਲੇ ਨੇ ਸਿੱਖਾਂ ਨਾਲ ਸਿੱਖ ਲੜਾ ਕੇ ਮਰਵਾ ਦਿੱਤੇ, ਕਿਉਂਕਿ ਸਿੱਖਾਂ ਨੇ ਤਾਂ ਹਕੂਮਤ ਦੇ ਨਾਲ, ਹੁਣ ਗੱਲ ਤੇ ਸਿੱਖ ਨਾਮ ਸਿੱਖਾਂ ਦਾ ਆ ਜਾਂਦਾ ਹੈ, ਪਰ ਜਿਹੜੇ ਗਦਾਰ ਸੀ ਵਿੱਚ ਉਹਨਾਂ ਨੇ ਜਦੋਂ ਸਿਸਟਮ ਦੇ ਨਾਲ ਸੁਲ੍ਹਾ ਕਰਕੇ ਤੇ ਸਾਨੂੰ ਨੁਕਸਾਨ ਪਹੁੰਚਾਉਣਾ ਚਾਹਿਆ ਸੀ, ਪਰ ਉਸ ਸਮੇਂ ਮਹਾਂਪੁਰਖਾਂ ਨੇ ਸਟੈਂਡ ਲਿਆ ਸੀ, ਉਹਨਾਂ ਨੇ ਵੀ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਦਿੱਤੀ ਆ। ਹੁਣ ਤੁਸੀਂ ਕਿਹੜੀ ਗੱਲ ਕਰ ਰਹੇ ਸੀ, ਮੈਨੂੰ ਵਿਸਰ ਗਈ। ਧਾਮੀ ਸਾਹਿਬ ਵਾਲੀ ਗੱਲ ਕਰ ਰਹੇ ਸੀ, ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ, ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ, ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਮੈਨੂੰ ਲੱਗਦਾ ਜਿੱਥੋਂ ਤੱਕ ਮੈਂ ਧਾਮੀ ਸਾਹਿਬ ਨੂੰ ਜਾਣਿਆ, ਮੇਰੀ ਨਜ਼ਰ ਦੇ ਵਿੱਚ ਤਾਂ ਹਾਲੇ ਤੱਕ ਉਹ ਬੇਦਾਗ ਨੇ, ਠੀਕ ਹੈ ਜੀ। ਬਾਕੀ ਜੇ ਆਪਾਂ ਉਹਨਾਂ ਕੋਲੋਂ ਗੱਲ ਕੋਈ ਪੁੱਛਣੀ ਆ, ਇੱਕ ਤਰੀਕਾ ਹੁੰਦਾ ਵੀਰ ਜੀ। ਹੁਣ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਅਸੀਂ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਅਸੀਂ ਪੂਰੇ ਹੀ ਨਹੀਂ, ਜੇ ਅਸੀਂ ਪੂਰੇ ਹੋਵਾਂਗੇ ਉਦੋਂ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਇੱਦਾਂ ਇੱਕ ਦੂਜੇ ਦੇ ਉੱਪਰ ਇੱਕ ਦੂਜੇ ਦੇ ਬਦਖੋਈਆਂ ਕਰਾਂਗੇ, ਇੱਕ ਦੂਜੇ ਦੇ ਉੱਪਰ ਇਲਜ਼ਾਮ ਲਗਾ ਕੇ ਸਾਨੂੰ ਸਫਲਤਾ ਮਿਲ ਜੂ। ਹੁਣ ਕੀ ਹੋਇਆ ਉਦੋਂ? ਧਾਮੀ ਸਾਹਿਬ ਤੇ ਅਟੈਕ ਕੀਤਾ ਗਿਆ, ਉਹਨਾਂ ਦੀ ਗੱਡੀ ਨੂੰ ਰੋਕਿਆ ਗਿਆ, ਇਹ ਕੋਈ ਤਰੀਕਾ ਸੀ? ਤੁਸੀਂ ਜਵਾਬ ਦਿਓ। ਜਿੰਨੇ ਲੋਕ ਨੇ, ਚਲੋ ਆਪਾਂ ਇਹਨੂੰ ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਹਵਾਰਾ ਨੇ ਜੇਲ੍ਹ ਦੇ ਵਿੱਚੋਂ ਕਹਿ ਦਿੱਤਾ ਸਾਡੇ ਵੱਡੇ ਆ, ਉਹਨਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਜੀ। ਜਦ ਉਹਨਾਂ ਨੇ ਕਹਿ ਦਿੱਤਾ ਕਿ ਇਸ ਜੋ ਕੁਝ ਹੋਇਆ ਗਲਤ ਹੋਇਆ, ਮੈਨੂੰ ਲੱਗਦਾ ਫਿਰ ਮੇਰੇ ਕਹਿਣ ਨਾਲ ਉਹ ਚੀਜ਼ ਜਦ ਠੀਕ ਨਹੀਂ ਹੋ ਸਕਦੀ, ਗਲਤ ਤੇ ਗਲਤ ਹੀ ਰਹਿਣਾ। ਇਸ ਚੀਜ਼ ਤੇ ਬੜੇ ਮੇਰੇ ਖਿਲਾਫ ਵੀ ਹੋਣਗੇ ਕਿ ਇਹਨਾਂ ਨੇ ਕਿਹਾ ਕਿ ਜੀ ਧਾਮੀ ਸਾਹਿਬ ਤੇ ਜੋ ਅਟੈਕ ਹੋਇਆ ਗਲਤ ਹੋਇਆ ਜੀ, ਨਹੀਂ ਕਰਨਾ ਚਾਹੀਦਾ। ਇਹ ਕੌਮ ਆ ਸਾਡੀ, ਇਹ ਕੌਮੀ ਇਨਸਾਫ ਮੋਰਚਾ ਜਦ ਇਹਦਾ ਨਾਮ ਹੀ ਆ ਗਿਆ, ਫਿਰ ਮੈਂ ਕਹਿੰਦੀ ਇੱਥੇ ਕੋਈ ਵੀ ਚੱਲ ਕੇ ਆਵੇ ਉਹਨੂੰ ਜੀ ਆਇਆਂ ਕਹਿਣਾ ਚਾਹੀਦਾ। ਜੇ ਉਹ ਸਿੰਘਾਂ ਦੀ ਰਿਹਾਈ ਵਾਸਤੇ ਆ ਰਿਹਾ ਤੇ ਉਹਨੂੰ ਜੀ ਆਇਆਂ ਕਹਿਣਾ ਚਾਹੀਦਾ, ਤੇ ਜੇ ਵੱਧ ਕੇ ਆ ਰਿਹਾ ਫਿਰ ਉਹਦਾ ਜੋ ਹੱਲ ਕਰਨਾ ਸਾਡੇ ਪੁਰਖੇ ਜਿਹੜੇ ਜੋ ਸਾਡੇ ਵੱਡੇ ਦੱਸਣਗੇ, ਉਹ ਸਾਨੂੰ ਫਿਰ ਸ਼ੁਰੂ ਤੋਂ ਜਾਣਦੇ ਹੀ ਅਸੀਂ। ਬਿਲਕੁਲ, ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਜਿੱਥੇ ਖਾਲਸਾ ਜੀ ਦਲੇਰ ਕੌਰ ਨੇ ਕਿਹਾ ਗਾ ਕਿ ਜਦੋਂ ਧਾਮੀ ਸਾਹਿਬ ਇੱਥੇ ਆਏ ਨੇ ਤਾਂ ਉਹਨਾਂ ਦੇ ਨਾਲ ਬੈਠ ਕੇ ਵਿਚਾਰਾਂ ਕਰਨੀਆਂ ਚਾਹੀਦੀਆਂ ਸੀ, ਨਾ ਕਿ ਉਸ ਦੇ ਉੱਪਰ ਹਮਲਾ ਕਰਨਾ ਚਾਹੀਦਾ ਸੀ। ਤਾਂ ਇਹ ਸਵਾਲ ਆਖਰ ਖੜਾ ਤਾਂ ਹੁੰਦਾ ਰਹੂਗਾ ਜਦੋਂ ਤੱਕ ਮੋਰਚਾ ਚੱਲੂਗਾ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋਇਆ ਤੇ ਧਾਮੀ ਸਾਹਿਬ ਨੂੰ ਬੈਠ ਕੇ ਸਵਾਲ ਕੀਤੇ ਗਏ। ਜਿਹੜੇ ਲੋਕਾਂ ਦੇ ਵੱਲੋਂ ਹਮਲਾ ਕੀਤਾ ਗਿਆ ਉਹਨਾਂ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਲੈਤਾ ਜਾਊਗਾ, ਤੇ ਜਿਹੜੇ ਮੋਰਚੇ ਦੇ ਵਿੱਚੋਂ ਮਾਫੀ ਮੰਗੀ ਗਈ ਇੱਕ ਬਜ਼ੁਰਗ ਦੇ ਵੱਲੋਂ, ਉਸ ਦੇ ਨਾਲ ਵੀ ਕਿਤੇ ਨਾ ਕਿਤੇ ਜਾ ਕੇ ਗਿਲਾ ਰਹੂਗਾ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ ਸਾਹਮਣੇ, ਯੂਟੀ ਆ ਤੇ ਪਿੱਛੇ ਪੰਜਾਬ ਆ? ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ, ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਫਿਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ।
ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ। ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ। ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ ਕਿ ਸਾਨੂੰ ਕੀ ਮਾਰਦੀ ਆ, ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਰਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਅਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ। ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ, ਸਿਰਫ ਸਾਡੀਆਂ ਚੌਧਰਾਂ ਕਰਕੇ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ। ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਹਾਂ। ਅਸੀਂ ਜਦੋਂ ਮੁਗਲਾਂ ਦਾ ਰਾਜ ਸੀ ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ ਵਧੀਆ ਮੌਸਮ ਦੇਖ ਕੇ, ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਅਸੀਂ ਦੀਪ ਬਾਈ ਦੀ ਗੱਲ ਕਰੀਏ, ਦੀਪ ਸਿੱਧੂ ਦੀ ਗੱਲ ਕਰੀਏ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ। ਯਾਦ ਆਉਂਦੀ ਹੈ ਦੀਪ ਦੀ? ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਨੇ, ਅਸੀਂ ਸੰਭਾਲਣਾ। ਕਿਤੇ ਵੇਖਿਓ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਟ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ ਸਮੈਕ ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ ਫਿਰ ਕਿਉਂ ਵੇਚਦੇ ਆ? ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ। ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ। ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਪਰ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਸੀ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸੋ ਸ਼ਾਹ ਮੁਹੰਮਦ ਨੇ ਲਿਖਿਆ ਗਾ ਜੰਗਨਾਮੇ ਦੇ ਵਿੱਚ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਫੌਜਾਂ ਦੋਵੇਂ ਪਾਤਸ਼ਾਹੀ ਭਾਰੀਆਂ ਨੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸੋ ਅੱਜ ਅਸੀਂ ਫੇਰ ਇੱਕ ਬਾਰਡਰ ਤੇ ਖੜੇ ਹਾਂ। ਜਿਵੇਂ ਸਿੰਘੂ ਬਾਰਡਰ, ਟਿੱਕਰੀ ਬਾਰਡਰ ਕਵਰ ਕਰਿਆ, ਤਾਂ ਉਸੇ ਤਰ੍ਹਾਂ ਅੱਜ ਇੱਕ ਫੇਰ ਅਸੀਂ ਬਾਰਡਰ ਤੇ ਖੜੇ ਹਾਂ, ਮੋਹਾਲੀ ਚੰਡੀਗੜ੍ਹ ਬਾਰਡਰ ਤੇ। ਤਾਂ ਸਾਡੇ ਨਾਲ ਖਾਲਸਾ ਦਲੇਰ ਕੌਰ ਜੀ ਮੌਜੂਦ ਰਹਿਣਗੇ। ਪਹਿਲਾਂ ਅਸੀਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ? ਸਾਹਮਣੇ ਯੂਟੀ ਆ ਤੇ ਪਿੱਛੇ ਪੰਜਾਬ ਆ। ਖਾਲਸਾ ਜੀ ਸ਼ੁਰੂ ਤੋਂ ਹੀ ਆਪਾਂ ਵੇਖਦੇ ਆ ਰਹੇ ਹਾਂ, ਜੇ ਕਿਰਸਾਨੀ ਸੰਘਰਸ਼ ਸੀ ਸਾਡਾ, ਉੱਥੇ ਵੀ ਸਾਡੀ ਏਕਤਾ ਕਰਕੇ ਸਾਨੂੰ ਇੰਨੀ ਵੱਡੀ ਜਿਹੜੀ ਜਿੱਤ ਸੀ ਉਹ ਹਾਸਲ ਹੋਈ ਆ। ਹੁਣ ਮੈਂ ਇਹ ਬੇਨਤੀ ਕਰਾਂਗੀ, ਇਹ ਜਿਹੜਾ ਸਾਡਾ ਮੋਰਚਾ ਹੈ ਸਾਡਾ ਪੰਥਕ ਮੋਰਚਾ ਹੈ, ਜਿਨ੍ਹਾਂ ਨੇ ਸਾਡੀ ਖਾਤਰ
ਘਰ ਪਰਿਵਾਰਾਂ ਦੇ ਮੋਹ ਤਿਆਗ ਕੇ ਵੱਡੀਆਂ ਵੱਡੀਆਂ ਕੁਰਬਾਨੀਆਂ ਵੱਡੀਆਂ ਵੱਡੀਆਂ ਕਰਨੀਆਂ ਕੀਤੀਆਂ, ਉਹ ਆਪਣੀਆਂ ਜੇਲ੍ਹਾਂ ਵਿੱਚ ਸਜ਼ਾਵਾਂ ਪੂਰੀਆਂ ਵੀ ਕਰ ਚੁੱਕੇ ਆ। ਉਹਨਾਂ ਦੀਆਂ ਸਜ਼ਾਵਾਂ ਡਬਲ ਪੂਰੀਆਂ ਹੋ ਗਈਆਂ, ਪਰ ਅਜੇ ਤੱਕ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕੀ। ਹੁਣ ਜੇ ਸਾਡੇ ਵੱਡਿਆਂ ਨੇ ਪੁਰਖਿਆਂ ਨੇ ਇਕੱਠਿਆਂ ਹੋ ਕਰਕੇ ਇਹ ਸਾਰੇ ਮੋਰਚੇ ਨੂੰ ਉਲੀਕਿਆ, ਤੇ ਮੈਂ ਜਿੱਥੋਂ ਤੱਕ ਵੀ ਗੁਰੂ ਦੀਆਂ ਸੰਗਤਾਂ ਵਸਦੀਆਂ ਨੇ ਮੈਂ ਬੇਨਤੀ ਕਰਾਂ, ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ। ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਫਿਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ, ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਇੱਕ ਮੈਨੂੰ ਸ਼ਾਇਰ ਦੀਆਂ ਸਤਰਾਂ ਯਾਦ ਆ ਜਾਂਦੀਆਂ, ਉਹ ਕਹਿੰਦਾ ਕਿ ਜਦੋਂ ਜ਼ੁਲਮਾਂ ਦੀ ਅੱਤ ਹੁੰਦੀ ਹੈ ਨਾ ਫਿਰ ਖੰਡੇ ਨੂੰ ਖਾਲਸਾ ਹੱਥ ਪਾਉਂਦਾ। ਤੇ ਜਦੋਂ ਤੋਂ ਸਿੱਖੀ ਉਤਪੰਨ ਹੋਈ ਇਹ ਉਦੋਂ ਤੋਂ ਸਰਕਾਰ, ਚਾਹੇ ਬਾਬਰ ਸੀ ਉਹਦੀ ਅੱਖ 'ਚ ਵੀ ਰੜਕੇ, ਜ਼ਕਰੀਆ ਖਾਨ ਵਰਗੇ, ਅਰੰਗੇ ਵਰਗੇ, ਅਹਿਮਦ ਸ਼ਾਹ ਅਬਦਾਲੀ ਵਰਗੇ, ਸਮੇਂ ਤੋਂ ਸਿੱਖੀ ਨੂੰ ਢਾਹ ਲਾਉਣ ਵਾਸਤੇ ਸਰਕਾਰਾਂ ਨੇ ਬਹੁਤ ਚਾਲਾਂ ਚੱਲੀਆਂ। ਪਰ ਜਿਹੜਾ ਹੁਣ ਇਹ ਸਾਡਾ ਕਿਰਸਾਨੀ ਸੰਘਰਸ਼ ਮੋਰਚਾ ਸੀ, ਉੱਥੇ ਵੀ ਸਾਡੀ ਏਕਤਾ ਕਰਕੇ ਅਸੀਂ ਇੰਨੀ ਵੱਡੀ ਜਿੱਤ ਹਾਸਲ ਕੀਤੀ ਆ। ਤੇ ਮੈਂ ਜਿੱਥੋਂ ਤੱਕ ਵੀ ਸੰਗਤਾਂ ਵੱਸਦੀਆਂ, ਜਿਵੇਂ ਉਸ ਸੰਘਰਸ਼ ਦੇ ਅੰਦਰ ਅਸੀਂ ਹੁਮ-ਹਮਾ ਕੇ ਪਹੁੰਚੇ ਸੀ, ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਜਿੱਦਣ ਅਸੀਂ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਇਕੱਠੇ ਹੋ ਗਏ, ਇਹ ਮੋਰਚਾ ਜਿਹੜਾ ਸਾਨੂੰ ਫਤਿਹ ਕਰਨ ਦੇ ਵਿੱਚ ਵੀ ਮੈਨੂੰ ਲੱਗਦਾ ਕੋਈ ਜ਼ਿਆਦੀਆਂ ਕਠਿਨਾਈਆਂ ਜਿਹੜੀਆਂ ਉਹ ਨਹੀਂ ਆਉਣਗੀਆਂ। ਉਸ ਜਿਵੇਂ ਮੋਰਚੇ ਦੇ ਅੰਦਰ ਜਿਹੜੇ ਮੀਡੀਆ ਵਾਲੇ ਵੀਰ ਸੀ ਉਹਨਾਂ ਸਾਰਿਆਂ ਨੇ, ਮੈਂ ਤੁਹਾਡਾ ਉਦੋਂ ਵੀ ਧੰਨਵਾਦ ਕੀਤਾ, ਮੈਂ ਹੁਣ ਵੀ ਕਰਦੀ ਹਾਂ ਕਿ ਤੁਸੀਂ ਜਿਹੜੀ ਇਹ ਮੋਰਚੇ ਦੀ ਸੱਚਾਈ ਆ ਉਹਨੂੰ ਵਿਖਾ ਰਹੇ ਹੋ। ਤੇ ਅੱਗੇ ਵੀ ਮੈਂ ਵੀਰਾਂ ਨੂੰ ਬੇਨਤੀ ਕਰਾਂ ਜਿਹੜੇ ਮੀਡੀਆ ਵਾਲੇ ਨੇ ਇਹ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚੇ, ਕਿਉਂਕਿ ਸਰਕਾਰ ਨੇ ਹਰ ਤਰਫ ਤੋਂ ਇਸ ਮੋਰਚੇ ਨੂੰ ਫਲਾਪ ਕਰਨ ਦੀਆਂ ਚਾਲਾਂ ਚੱਲਣੀਆਂ। ਜੇ ਅਸੀਂ ਖਾਲਸਾ ਜੀ ਗੱਲ ਕਰੀਏ, ਜਿਵੇਂ ਤੁਸੀਂ ਕਾਫੀ ਸਟੇਜਾਂ ਦੇਖਦੇ ਹੋ, ਕਾਫੀ ਲੋਕਾਂ ਨੂੰ ਮਿਲਦੇ ਹੋ, ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ, ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ, ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਮੈਂ ਵੀਰ ਜੀ ਤੁਹਾਨੂੰ ਦੱਸਿਆ ਸੀ ਨਾ ਕਿ ਸਾਨੂੰ ਕੀ ਮਾਰਦੀ ਆ, ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਰਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ, ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ ਸਿਰਫ ਸਾਡੀਆਂ ਚੌਧਰਾਂ ਕਰਕੇ। ਮੈਨੂੰ ਜਿੱਥੋਂ ਤੱਕ ਲੱਗਦਾ, ਜਿੱਥੋਂ ਤੱਕ ਅੱਜ ਆਪਾਂ ਵਿਚਰੇ ਆ, ਈਵਨ ਇੱਥੋਂ ਤੱਕ ਵੀਰ ਜੀ ਪਿਛਲੇ ਜਿਹੇ ਦਿਨੀ ਮੈਂ ਬਿਆਨ ਦਿੱਤਾ ਸੀ, ਹਰੇਕ ਗੁਰੂ ਘਰ ਜਿੱਥੇ ਸਟੇਜ ਤੇ ਜਾਂਦੇ ਆ ਕੋਸ਼ਿਸ਼ ਕਰੀਦੀ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੀ ਕੌਮ ਨੂੰ ਜਿਹੜਾ ਵਾ ਜੋ ਗੁਰੂ ਨਾਨਕ ਦਾ ਸਿਧਾਂਤ ਆ ਉਹਦੇ ਲਈ ਤੇ ਤੁਰਨ ਵਾਸਤੇ ਪ੍ਰੇਰਨਾ ਕਰੀਏ ਕਿ ਜਿੰਨੀ ਕੁ ਮਹਾਰਾਜ ਨੇ ਮੱਤ ਬਖਸ਼ੀ ਆ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ, ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਤੀਆਂ ਹੈ ਕੀ ਆ ਜੀ, ਇਹ ਕੋਈ ਇਤਿਹਾਸ ਤਾਂ ਨਹੀਂ ਨਾ ਕੋਈ ਸਾਡਾ ਸੱਭਿਆਚਾਰਕ ਮੇਲਾ। ਇਹ ਤੁਸੀਂ ਸੁਣ ਕੇ ਦੇਖਿਓ, ਸੰਤ ਗਿਆਨੀ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਚਾਹੇ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਸਪੀਚਾਂ ਸੁਣ ਲਿਓ। ਕਹਿੰਦੇ ਜਿਹੜਾ ਧੀ ਸ਼ਬਦ ਆ ਨਾ, ਇਹ ਮਾਲਵੇ ਇਲਾਕੇ ਦੇ ਲੋਕ ਧੀ ਨੂੰ ਧੀ ਕਹਿੰਦੇ ਆ। ਤੇ ਮੈਂ ਸਟੇਜ ਤੇ ਇਹੋ ਜ਼ਿਕਰ ਕੀਤਾ ਸੀਗਾ ਕਿ ਇਹ ਧੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਹਾਂ, ਇਹ ਸਾਡਾ ਸੱਭਿਆਚਾਰ ਦਾ ਦਿਨ ਆ। ਤੇ ਇਹ ਸਮਾਂ ਜਿਹੜਾ ਪਿਛਲਾ ਸੀ ਉਦੋਂ ਕੀ ਕਰਦੇ ਸੀ, ਜਦੋਂ ਮੁਗਲਾਂ ਦਾ ਰਾਜ ਸੀ, ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਤੇ ਬਹੁਤ ਵਿਵਾਦ ਹੋਇਆ ਸੀ ਇਸ ਚੀਜ਼ ਨੂੰ ਲੈ ਕੇ, ਬਹੁਤ ਕੁਝ ਫੇਸ ਵੀ ਕੀਤਾ। ਤੇ ਹੋਰ ਫਿਰ ਮੈਂ ਕੀ ਸੁਣਿਆ ਸੰਗਤਾਂ ਦੇ ਕੋਲੋਂ, ਕਿਉਂਕਿ ਮੈਂ ਆਪਣੇ ਨਗਰ ਦੀ ਹੋਈ ਗੱਲ ਦੱਸ ਰਹੀ ਹਾਂ, ਸਾਡੇ ਨਗਰ 'ਚ ਹੀ ਹੋਇਆ ਜਦੋਂ ਮੈਂ ਸਟੇਜ ਤੇ ਗੱਲ ਕੀਤੀ, ਕਿਉਂਕਿ ਪ੍ਰਚਾਰਕ ਆ ਅਸੀਂ, ਨਹੀਂ ਵੇਖਣਾ ਸਾਡੇ ਨਗਰ ਵਾਲਿਆਂ ਨੂੰ ਚੁੱਭਦੀ ਤੇ ਮੈਂ ਗੱਲ ਨੂੰ ਰੋਕਣਾ ਕਿ ਜਾਂ ਮੈਂ ਹੋਰ ਪਾਸੇ ਕਹਿੰਦੀ ਹਾਂ ਤੇ ਮੈਂ ਇੱਥੇ ਕਹਿਣਾ ਨਹੀਂ। ਗੱਲ ਕੀ ਹੁੰਦੀ ਹੈ ਕਿ ਹੋਰ ਜਿਹੜੇ ਬਾਹਰ ਤੋਂ ਜਥੇ ਆਉਂਦੇ, ਮੈਂ ਨਾਮ ਨਹੀਂ ਲੈਣਾ ਚਾਹੁੰਦੀ, ਕਿਉਂਕਿ ਕਹਿੰਦੇ ਆ ਕਿ ਜਦੋਂ ਆਪਾਂ ਸਿੱਖਾਂ ਦੀ ਗੱਲ ਕਰਦੇ ਆ ਨਾ, ਕੋਈ ਨਾਮ ਦੇ ਅਸੀਂ ਰਹਿ ਗਏ, ਕਿਉਂਕਿ ਸਿੱਖੀ ਹੈ ਨਾ ਜਿਹੜੀ, ਇਹ ਤੇ ਮੈਨੂੰ ਲੱਗਦਾ ਚੱਲਣਾ ਬਹੁਤ ਔਖਾ, ਕਿਉਂਕਿ ਵਾਲੋਂ ਨਿੱਕੀ ਤੇ ਖੰਡਿਓਂ ਤਿੱਖੀ। ਸਮੇਂ ਨਾਲ ਸਤਿਗੁਰੂ ਜੀ ਪਰਖ ਦਾ ਪਰਚਾ ਪਾਉਂਦੇ।
ਕਿਉਂਕਿ ਸਮਾਗਮ ਤੇ ਹੁੰਦੇ ਹੀ ਰਹਿੰਦੇ ਆ, ਜਦਾਂ ਕਿਹੜਾ ਸਾਡਾ ਕੱਲਿਆਂ ਦਾ, ਬਹੁਤ ਜਥੇ ਆਉਂਦੇ ਨੇ, ਹੋਰ ਜਥੇ ਆਏ ਤੇ ਉਹ ਪਿੰਡ ਵਾਲਿਆਂ ਨੇ ਜਿਹੜੇ ਸਾਡੇ ਵਿਰੋਧੀ ਸੀ ਉਹਨਾਂ ਨੇ ਉਹਨਾਂ ਨਾਲ ਮਸਲਾ ਡਿਸਕਸ ਕੀਤਾ ਧੀਆਂ ਦਾ, ਤੇ ਇੱਥੋਂ ਤੱਕ ਕਿ ਸਾਡੇ ਜਥੇ ਕਹਿ ਰਹੇ ਆ ਕਿ ਜੀ ਹਾਂਜੀ ਉਹ ਸੱਭਿਆਚਾਰਕ ਮੇਲਾ। ਹੁਣ ਤੁਸੀਂ ਵੇਖੋ ਸਾਡੇ ਵਿਚਾਰ ਨਹੀਂ ਆਪਸ ਦੇ ਵਿੱਚ ਰਲਦੇ ਤੇ ਸਾਡੀ ਏਕਤਾ ਕਿਵੇਂ ਹੋ ਜੂ? ਤੁਸੀਂ ਏਕਤਾ ਦੀ ਗੱਲ ਕਰੀ ਆ, ਤੁਸੀਂ ਦੀਪ ਬਾਈ ਦੀ ਗੱਲ ਕਰੀ ਆ, ਦੀਪ ਸਿੱਧੂ ਦੀ ਗੱਲ ਕਰੀ ਆ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ, ਯਾਦ ਆਉਂਦੀ ਹੈ ਦੀਪ ਦੀ? ਕਿੰਨੀ ਕੁ ਯਾਦ ਆਉਂਦੀ ਹੈ? ਖਾਲਸਾ ਹੀ ਝੰਡੇ ਨੇ ਝੂਲ ਰਹੇ ਨੇ। ਵੀਰ ਜੀ ਦੇਖੋ, ਜਿੰਨਾ ਚਿਰ ਵੀਰ ਜੀ ਸਰੀਰਕ ਰੂਪ ਵਿੱਚ ਸਾਡੇ ਵਿੱਚ ਸੀ, ਉਸ ਬੰਦੇ ਨੂੰ ਕਿੰਨਾ ਜਲੀਲ ਕੀਤਾ ਗਿਆ ਸੋਸ਼ਲ ਮੀਡੀਆ ਤੇ, ਇੱਥੋਂ ਤੱਕ ਆਪਣਿਆਂ ਨੇ ਵੀ ਉਹਨੂੰ ਬਹੁਤ ਭੰਡਿਆ, ਉਹਦਾ ਸਾਥ ਨਹੀਂ ਦਿੱਤਾ। ਜੇ ਮੈਂ ਕਹਿੰਦੀ ਉਹ ਸਰੀਰਕ ਰੂਪ ਵਿੱਚ ਅੱਜ ਸਾਡੇ ਵਿੱਚ ਮੌਜੂਦ ਹੁੰਦਾ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਆ ਨੌਜਵਾਨੀ ਦਾ ਇੱਕ ਪਾਸਾ ਪਲਟ ਜਾਣਾ ਸੀ। ਕਿਤੇ ਨਾ ਕਿਤੇ ਉਸ ਸਮੇਂ ਨੇ ਬਾਬਾ ਜਰਨੈਲ ਸਿੰਘ ਜੀ ਦੀ ਯਾਦ ਕਰਾ ਦਿੱਤੀ ਸੀ। ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਹਨੇ? ਅਸੀਂ ਸੰਭਾਲਣਾ। ਕਿਤੇ ਵੇਖਿਓ ਆ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਟ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਤੁਸੀਂ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀ ਆ, ਅੰਮ੍ਰਿਤਪਾਲ ਸਿੰਘ ਦੇ ਉੱਪਰ ਵੀ ਕਾਫੀ ਸਵਾਲ ਖੜੇ ਕਰਨ ਲੱਗ ਗਏ, ਆਪਦੇ ਹੀ ਜਿਹੜੇ ਸੀਗੇ ਉਹਨਾਂ ਨੇ ਸਵਾਲ ਖੜੇ ਕਰੇ ਨੇ। ਤੇ ਜਿਹੜਾ ਤੁਸੀਂ ਲਾਇਸੈਂਸੀ ਹਥਿਆਰ ਦੀ ਗੱਲ ਕਰੀ ਆ ਜਾਂ ਜਿਹੜੇ ਉਹਦੇ ਸਿਕਿਉਰਿਟੀ ਵਾਲਿਆਂ ਦੀ ਗੱਲ ਕਰੀ ਆ, ਪਿਛਲੇ ਦਿਨੀ ਵਰਿੰਦਰ ਸਿੰਘ ਜੌਹਲ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ। ਉਹੀ ਤੇ ਵੀਰ ਜੀ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਕੀ ਹੈ ਸਰਕਾਰ ਨੂੰ? ਉਹ ਤਾਂ ਖਤਰਾ ਹੀ ਹੈ ਨਾ ਕਿ ਅੰਮ੍ਰਿਤਪਾਲ ਸਿੰਘ ਕਿਤੇ ਸਿੱਖੀ ਦਾ ਪ੍ਰਚਾਰ ਕਰਕੇ ਅੱਜ ਜਿਨ੍ਹਾਂ ਜੂਥ ਆ ਇਹ ਸਰਕਾਰ ਦੇ ਖਿਲਾਫ ਬਗਾਵਤ ਹੋਣ ਕਰਨ ਨੂੰ ਖੜਾ ਨਾ ਹੋ ਜਾਵੇ। ਇਹੀ ਡਰ ਕਹਿ ਸਕਦੇ ਆ, ਫਿਰ ਤੇ ਔਰਤਾਂ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਕਿਉਂਕਿ ਲਾਇਸੈਂਸੀ ਹਥਿਆਰ ਰੱਖਣ ਦਾ ਤੇ ਹਰ ਕਿਸੇ ਨੂੰ ਹੱਕ ਆ, ਇਹ ਤਾਂ ਸਿਸਟਮ ਦੇ ਉਲਟ ਨਹੀਂ ਨਾ ਜੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਸਿੱਖੀ ਦੀ ਗੱਲ ਤੁਸੀਂ ਵੀ ਕਰਦੇ ਹੋ, ਫਿਰ ਅੰਮ੍ਰਿਤਪਾਲ ਤੋਂ ਇੰਨਾ ਖਤਰਾ ਕਿਉਂ? ਤੁਹਾਡੇ ਤੋਂ ਕਿਉਂ ਨਹੀਂ ਸਰਕਾਰ ਨੂੰ? ਵੇਖੋ ਵੀਰ ਜੀ, ਮੈਂ ਤੁਹਾਨੂੰ ਦੱਸਦੀ ਆ, ਉਹ ਵੀਰ ਆ ਜਿਹੜਾ ਉਹਦੇ ਤੇ ਮਹਾਰਾਜ ਨੇ ਐਡੀ ਕਿਰਪਾ ਕੀਤੀ ਆ ਕਿ ਇੱਕ ਕਹਿ ਸਕਦੇ ਆ ਕਿ ਗੁਰੂ ਸਾਹਿਬ ਸ਼ੁਰੂ ਤੋਂ ਇਹ ਰੂਹਾਂ ਜਿਹੜੀਆਂ ਉਹ ਚੱਲੀਆਂ ਆਈਆਂ ਨੇ। ਖਤਰੇ ਦੀ ਗੱਲ ਕਰਦੇ ਆ, ਸਾਡਾ ਇੱਕ ਜਥਾ ਅਸੀਂ ਸਟੇਜਾਂ ਤੇ ਵਿਚਰ ਕੇ ਪ੍ਰਚਾਰ ਕਰਦੇ, ਉਹ ਸਿੱਧਾ ਸਿਸਟਮ ਨਾਲ ਟੱਕਰ ਲੈ ਰਿਹਾ। ਚਲੋ ਅਸੀਂ ਵੀ ਸਟੇਜਾਂ ਤੇ ਖਲੋ ਕੇ ਸੰਗਤ ਨੂੰ ਕਹਿੰਦੇ ਆ, ਹਲੂਣਾ ਦਿੰਦੇ ਆ ਕਿ ਭਾਈ ਸਾਨੂੰ ਲੋੜ ਹੈ ਏਕਤਾ ਕਰਨ ਦੀ, ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਇਕਜੁੱਟ ਹੋ ਕੇ ਅਸੀਂ ਆਵਾਜ਼ ਉਠਾਈਏ। ਪਰ ਕਿਤੇ ਨਾ ਕਿਤੇ ਸਰਕਾਰ ਦੀ ਅੱਖ 'ਚ ਜਿਹੜਾ ਰੜਕਦਾ। ਅੰਮ੍ਰਿਤਪਾਲ ਸਿੰਘ ਵੀ ਸੰਤਾਂ ਦੀ ਗੱਲ ਕਰਦਾ, ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ, ਤੁਸੀਂ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਹੋ, ਫਿਰ ਫਰਕ ਕਿੱਥੇ ਹੈ? ਦੱਸ ਦੋ ਨਾ ਕਿ ਸਮੇਂ ਦੇ ਉਹ ਤਰੀਕਾਂ ਮੈਂ ਨਹੀਂ ਵੀਰ ਜੀ, ਮੈਂ ਉਹੀ ਤੁਹਾਨੂੰ ਦੱਸ ਕੇ ਹਟੀ ਆ ਨਾ। ਮੇਰਾ ਜੋ ਮੈਂ ਤੁਹਾਨੂੰ ਕਿਹਾ, ਅਸੀਂ ਹੈ ਕਿ ਜਥੇ ਦੇ ਰੂਪ ਦੇ ਵਿੱਚ, ਠੀਕ ਆ, ਕੀ ਪਤਾ ਮੈਂ ਵੀ ਰੜਕਦੀ ਹੋਵਾਂ। ਤੁਸੀਂ ਮੇਰੇ ਤੇ FRIਆਂ ਕੀਤੀਆਂ, ਉਹ ਮੈਂ ਨਹੀਂ ਸੋਸ਼ਲ ਮੀਡੀਆ ਤੇ ਬਿਆਨ ਕਰਦੀ। ਇੱਕ ਜੇ ਹੁਣ ਇਦਾਂ ਹੀ ਆਪਾਂ ਇੱਕ ਦੂਜੇ ਨੂੰ ਜਦੋਂ ਸਵਾਲ ਕਰਦੇ ਆ, ਫਿਰ ਉਹੀ ਕਿਉਂ ਰੜਕਦਾ? ਬਸ ਸਾਡੀਆਂ ਇਹਨਾਂ ਗੱਲਾਂ ਕਰਕੇ ਹੀ ਉਹ ਸਰਕਾਰ ਦੀਆਂ ਨਜ਼ਰਾਂ 'ਚ ਚੜਿਆ ਹੋਇਆ ਕਿ ਅੰਮ੍ਰਿਤਪਾਲ ਕੋਲ ਐਸਾ ਕੀ ਹੈ। ਗੱਲ ਤੇ ਇਹ ਨਾ ਕਿ ਅਸੀਂ ਸ਼ੰਕਾ ਪੈਦਾ ਕਰ ਦਿੰਦੇ ਆ, ਤਰਕ ਪੈਦਾ ਕਰ ਦਿੰਦੇ ਕਿ ਉਹਦੇ ਕੋਲ ਕੀ ਚੀਜ਼ ਆ, ਉਹਦੇ ਕੋਲ ਕੀ ਚੀਜ਼ ਆ। ਸਾਡੇ ਸਾਰਿਆਂ ਸਾਹਮਣੇ ਸੋਸ਼ਲ ਮੀਡੀਆ ਤੇ ਆ, ਕੀ ਕਹਿ ਰਿਹਾ? ਉਹਦੇ ਬੋਲਾਂ ਦੇ ਵਿੱਚ ਜਜ਼ਬਾ, ਕਹਿ ਸਕਦੇ ਆ ਕਿ ਜਿੱਦਾਂ ਨੌਜਵਾਨੀ ਆ ਜਿਹੜੀ ਉਹਨੂੰ ਤੋੜਨਾ ਆਇਆ ਨਾਲ, ਉਹਦੇ ਬੋਲ ਜਿਹੜੇ ਨੇ ਉਹਨਾਂ ਦੇ ਸੀਨੇ ਵਿੱਚ ਵੱਜੇ ਤੇ ਨੌਜਵਾਨੀ ਇਕੱਠੀ ਹੋ ਗਈ। ਤੇ ਬਸ ਇਹੀ ਚੀਜ਼ ਨਹੀਂ ਚੰਗੀ ਲੱਗਦੀ। ਉਹੀ ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ, ਸਮੈਕ, ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ, ਫਿਰ ਕਿਉਂ ਵੇਚਦੇ ਆ? ਤੁਸੀਂ ਦਾਰੂ ਦੀ ਗੱਲ ਕਰ ਲਈ, ਜੀਰਾ ਫੈਕਟਰੀ ਯਾਦ ਆ ਗਿਆ। ਜੀਰਾ ਫੈਕਟਰੀ ਪਿਛਲੇ ਦਿਨ ਸਰਕਾਰ ਨੇ ਬੰਦ ਕਰਤੀ ਹੈ, ਪਰ ਲੀਗਲ ਤੌਰ ਤੇ ਉਹਦਾ ਜਿਹੜਾ ਕੇਸ ਉਹ ਚੱਲ ਰਿਹਾ ਹੈਗਾ। ਦੇਖੋ ਜੀ, ਉਹ ਦੇਖੋ ਜਿਹੜਾ ਆਪਾਂ ਨੂੰ ਜੋ ਸਰਕਾਰੀ ਆ, ਇੱਕ ਪਾਸੇ ਤਾਂ ਭਗਵੰਤ ਮਾਨ ਨੇ ਬਿਆਨ ਦੇ ਦਿੱਤਾ ਕਿ ਜੀ ਹਾਂ ਜੀ ਉਹ ਬੰਦ ਹੋ ਗਈ ਆ। ਦੂਜੇ ਪਾਸੇ ਜਿੱਥੋਂ ਤੱਕ ਮੈਂ ਸੁਣਨ ਵਿੱਚ ਮੇਰੇ ਆਇਆ ਕਿ ਉਹਨਾਂ ਨੇ ਉਲਟਾ ਭਗਵੰਤ ਮਾਨ ਤੇ ਕੇਸ ਕਰ ਦਿੱਤਾ। ਇਹ ਉਹਨਾਂ ਦੀ ਰਲ ਕੇ ਅਸੀਂ ਤਾਂ ਕਹਾਂਗੇ ਵੀ ਸਾਡੇ ਪੰਜਾਬ ਦੇ ਪਾਣੀਆਂ ਨੂੰ ਗੰਦਲਾ ਨਾ ਕੀਤਾ ਜਾਵੇ। ਆਪਾਂ ਤੇ ਲੋਕ ਆ ਹੁਣ ਇਹ ਜਿਨ੍ਹਾਂ ਦੇ ਜਿਹੜੇ ਵੱਡੇ ਵੱਡੇ ਬਿਆਨ ਦਿੰਦੇ ਸੀ, ਸੌਹਾਂ ਚੱਕਦੇ ਸੀ ਹੱਥ ਵਿੱਚ ਗੁਟਕਾ ਸਾਹਿਬ ਲੈ ਕੇ, ਇਹ ਉਹਨਾਂ ਦਾ ਸਵਾਲ ਹੈ, ਉਹਨਾਂ ਨੂੰ ਕੀਤਾ ਜਾਵੇ। ਪਾਣੀਆਂ ਦੀ ਗੱਲ ਕਰੀਏ, ਸੰਤਾਂ ਦੀ ਗੱਲ ਕਰਦੇ ਹੋ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ 1982 ਦੇ ਵਿੱਚ ਇੱਕ ਪਾਣੀਆਂ ਦਾ ਮੋਰਚਾ ਲੱਗਿਆ ਸੀ, ਜਿਹੜਾ ਕਿ ਸਿਰੇ ਨਹੀਂ ਚੜਿਆ। ਪਾਣੀ ਆ ਜਿਹੜੇ ਉਹ ਫੇਰ ਸਾਡੇ ਤੋਂ ਖੋਹੇ ਗਏ ਨੇ, ਫੇਰ ਆਪਦੇ ਗਦਾਰ ਹੋ ਗਏ ਨੇ ਕਿਤੇ ਕਹਿੰਦੇ ਜਾ ਕੇ। ਵੀਰ ਜੀ, ਆਪਾਂ ਅੱਜ ਇੱਥੇ ਕਿਉਂ ਇਕੱਠੇ ਹੋਏ ਆ? ਜੇ ਸਾਡਿਆਂ ਨੇ ਸਾਨੂੰ ਮਾਰੀਆਂ ਤੇ ਅੱਜ ਤਾਂ ਹੀ ਆਪਾਂ ਇਹ ਕਹਿ ਰਹੇ ਕਿ ਭਾਈ ਇਹ ਪੰਥ ਦਾ ਹੋਕਾ, ਇਕੱਠੇ ਹੋਵੋ।
ਇਹ ਕੱਲਾ ਹੁਣ ਮੈਂ ਉੱਥੇ ਸਟੇਜ ਤੇ ਵੀ ਕਿਹਾ ਕਿ ਜਥੇਦਾਰਾਂ ਦਾ ਨਹੀਂ, ਇਹ ਸਾਡਾ ਵੀ ਹੈ। ਹੁਣ ਜੇ ਇਸ ਮੋਰਚੇ ਅੰਦਰ ਸਾਡੇ ਬਜ਼ੁਰਗ ਨੇ, ਠੀਕ ਹੈ, ਉਹ ਸਟੇਜਾਂ ਤੋਂ ਬਿਆਨ ਦੇ ਰਹੇ ਆ, ਸਾਡੀ ਏਕਤਾ ਦੀ ਗੱਲ ਕਰ ਰਹੇ ਆ, ਸਾਨੂੰ ਇੱਥੇ ਆਉਣ ਵਾਸਤੇ ਕਹਿ ਰਹੇ ਕਿ ਜਿਵੇਂ ਅਸੀਂ ਦਿੱਲੀ ਜੁੜ ਕੇ ਬੈਠੇ ਸੀ ਇੱਥੇ ਜੁੜ ਕੇ ਬੈਠੀਏ, ਤੇ ਫਿਰ ਸਾਡਾ ਤਾਂ ਮੈਂ ਕਹਿੰਦੀ ਇਹੀ ਫਰਜ਼ ਬਣੂਗਾ ਹੁਣ ਮੈਂ ਲੱਗ ਬਿਆਨ ਦੇਈ ਜਾਵਾਂ, ਉਹ ਲੱਗ ਬਿਆਨ ਦੇਈ ਜਾਣ, ਬਸ ਫਿਰ ਇਹਨਾਂ ਕਰਕੇ ਤੇ ਸਾਡੇ ਮੋਰਚੇ ਫਲਾਪ ਹੋਈ ਜਾਂਦੇ ਆ। ਮੈਂ ਇੱਥੇ ਇਹ ਬੇਨਤੀ ਕਰੂੰਗੀ ਹੋਰ ਵਿਚਾਰਾ ਨਾ ਕਰਨ ਤੋਂ ਕਿ ਜਿਹੜੇ ਇਸ ਸੰਘਰਸ਼ ਦੇ ਹੋਰ ਜਿਹੜੇ ਸਵਾਲ ਨੇ ਉਹ ਸਾਡੇ ਜਿਹੜੇ ਸਿੰਘ ਸਾਹਿਬ ਨੇ, ਮੈਂ ਵੀਰ ਜੀ ਜਗਤਾਰ ਸਿੰਘ ਜੀ ਹਵਾਰਾ ਉਹਨਾਂ ਦੇ ਪਿਤਾ ਜੀ ਦੇ ਨਾਲ ਮਿਲਾਪ ਕਰਕੇ ਆਈ ਹਾਂ, ਉਹਨਾਂ ਨੇ ਬਹੁਤ ਕੁਝ ਜਿਹੜਾ ਸਟੇਜ ਤੇ ਸਾਨੂੰ ਦੱਸਿਆ ਤੇ ਮੈਨੂੰ ਲੱਗਦਾ ਇੱਦਾਂ ਹੀ ਦੱਸਦੇ ਰਹਿਣਗੇ, ਜੋ ਸਾਨੂੰ ਉਹ ਕਹਿਣਗੇ ਅਸੀਂ ਵੀ ਉਵੇਂ ਚੱਲਦੇ ਜਾਵਾਂਗੇ, ਆਪਣਾ ਕੌਮੀ ਫਰਜ਼ ਸਮਝਦੇ ਹੋਇਆ। ਲਾਸਟ ਦੇ ਵਿੱਚ ਸਵਾਲ ਪੁੱਛਾਂਗਾ, ਜਦੋਂ 6 ਜੂਨ ਆਉਂਦੀ ਆ ਦਰਬਾਰ ਸਾਹਿਬ ਤੇ ਮਨਾਇਆ ਜਾਂਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਅਨੇਕਾਂ ਉੱਥੇ ਸ਼ਹੀਦੀਆਂ ਹੋਈਆਂ 6 ਜੂਨ ਨੂੰ, ਪਰ ਉੱਥੇ ਆਮੋ ਸਾਹਮਣੇ ਹੋ ਜਾਂਦੇ ਨੇ ਸਿੱਖ ਇੱਕ ਦੂਸਰੇ ਦੇ, ਤੁਸੀਂ ਵੀ ਦੇਖਿਆ ਹੋਣਾ ਮੀਡੀਆ ਦੇ ਉੱਪਰ ਕਾਫੀ ਖਬਰਾਂ ਫੈਲਦੀਆਂ। ਮੈਂ ਇਸ ਚੀਜ਼ ਦਾ ਜਵਾਬ ਦੇਣੀ ਆ, ਆਮੋ ਸਾਹਮਣੇ ਸਿੱਖ ਹੋ ਜਾਂਦੇ, ਸਿੱਖ ਦਾ ਨਾਮ ਆਇਆ ਨਾ, ਮੈਂ ਕਹਿੰਦੀ ਉਹ ਸਿੱਖ ਹੀ ਨਹੀਂ ਜਿਹੜਾ ਇੱਕ ਦੂਜੇ ਦੇ ਨਾਲ ਭਿੜਦਾ ਭਾਈ ਦੇ ਨਾਲ। ਮੈਨੂੰ ਵੀਰ ਸਿੰਘ ਨੌਰੰਗਾਬਾਦ ਵਾਲੇ ਮਹਾਂਪੁਰਖਾਂ ਦੀ ਯਾਦ ਆ ਜਾਂਦੀ ਆ, ਉਹਨਾਂ ਨੇ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਇਸ ਕਰਕੇ ਦੇ ਦਿੱਤੀ, ਕਹਿੰਦੇ ਮੈਂ ਇਹ ਨਹੀਂ ਸੁਣਨਾ ਚਾਹੁੰਦਾ ਕਿ ਵੀਰ ਸਿੰਘ ਨੌਰੰਗਾਬਾਦ ਵਾਲੇ ਨੇ ਸਿੱਖਾਂ ਨਾਲ ਸਿੱਖ ਲੜਾ ਕੇ ਮਰਵਾ ਦਿੱਤੇ, ਕਿਉਂਕਿ ਸਿੱਖਾਂ ਨੇ ਤਾਂ ਹਕੂਮਤ ਦੇ ਨਾਲ, ਹੁਣ ਗੱਲ ਤੇ ਨਾਮ ਸਿੱਖਾਂ ਦਾ ਆ ਜਾਂਦਾ, ਪਰ ਜਿਹੜੇ ਗਦਾਰ ਸੀ ਵਿੱਚ ਉਹਨਾਂ ਨੇ ਜਦੋਂ ਸਿਸਟਮ ਦੇ ਨਾਲ ਸੁਲ੍ਹਾ ਕਰਕੇ ਤੇ ਸਾਨੂੰ ਨੁਕਸਾਨ ਪਹੁੰਚਾਉਣਾ ਚਾਹਿਆ ਸੀ, ਪਰ ਉਸ ਸਮੇਂ ਮਹਾਂਪੁਰਖਾਂ ਨੇ ਸਟੈਂਡ ਲਿਆ ਸੀ, ਉਹਨਾਂ ਨੇ ਵੀ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਦਿੱਤੀ ਆ। ਹੁਣ ਤੁਸੀਂ ਕਿਹੜੀ ਗੱਲ ਕਰ ਰਹੇ ਸੀ, ਮੈਨੂੰ ਵਿਸਰ ਗਈ। ਧਾਮੀ ਸਾਹਿਬ ਵਾਲੀ ਗੱਲ ਕਰ ਰਹੇ ਸੀ, ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ, ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ, ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਮੈਨੂੰ ਲੱਗਦਾ ਜਿੱਥੋਂ ਤੱਕ ਮੈਂ ਧਾਮੀ ਸਾਹਿਬ ਨੂੰ ਜਾਣਿਆ, ਮੇਰੀ ਨਜ਼ਰ ਦੇ ਵਿੱਚ ਤਾਂ ਹਾਲੇ ਤੱਕ ਉਹ ਬੇਦਾਗ ਨੇ, ਠੀਕ ਹੈ ਜੀ। ਬਾਕੀ ਜੇ ਆਪਾਂ ਉਹਨਾਂ ਕੋਲੋਂ ਗੱਲ ਕੋਈ ਪੁੱਛਣੀ ਆ, ਇੱਕ ਤਰੀਕਾ ਹੁੰਦਾ ਵੀਰ ਜੀ। ਹੁਣ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਅਸੀਂ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਅਸੀਂ ਪੂਰੇ ਹੀ ਨਹੀਂ, ਜੇ ਅਸੀਂ ਪੂਰੇ ਹੋਵਾਂਗੇ ਉਦੋਂ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਇੱਦਾਂ ਇੱਕ ਦੂਜੇ ਦੇ ਬਦਖੋਈਆਂ ਕਰਾਂਗੇ, ਇੱਕ ਦੂਜੇ ਦੇ ਉੱਪਰ ਇਲਜ਼ਾਮ ਲਗਾ ਕੇ ਸਾਨੂੰ ਸਫਲਤਾ ਮਿਲ ਜੂ। ਹੁਣ ਕੀ ਹੋਇਆ ਉਦੋਂ ਧਾਮੀ ਸਾਹਿਬ ਤੇ ਅਟੈਕ ਕੀਤਾ ਗਿਆ, ਉਹਨਾਂ ਦੀ ਗੱਡੀ ਨੂੰ ਰੋਕਿਆ ਗਿਆ, ਇਹ ਕੋਈ ਤਰੀਕਾ ਸੀ? ਤੁਸੀਂ ਜਵਾਬ ਦਿਓ। ਜਿੰਨੇ ਲੋਕ ਨੇ, ਚਲੋ ਆਪਾਂ ਇਹਨੂੰ ਨਾਰਮਲ ਤਰੀਕੇ ਨਾਲ ਹੀ ਵੇਖ ਲਈਏ। ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਹਵਾਰਾ ਨੇ ਜੇਲ੍ਹ ਦੇ ਵਿੱਚੋਂ ਕਹਿ ਦਿੱਤਾ ਸਾਡੇ ਵੱਡੇ ਆ, ਉਹਨਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਜੀ। ਜਦ ਉਹਨਾਂ ਨੇ ਕਹਿ ਦਿੱਤਾ ਕਿ ਇਸ ਜੋ ਕੁਝ ਹੋਇਆ ਗਲਤ ਹੋਇਆ, ਮੈਨੂੰ ਲੱਗਦਾ ਫਿਰ ਮੇਰੇ ਕਹਿਣ ਨਾਲ ਉਹ ਚੀਜ਼ ਜਦ ਠੀਕ ਨਹੀਂ ਹੋ ਸਕਦੀ, ਗਲਤ ਤੇ ਗਲਤ ਹੀ ਰਹਿਣਾ। ਇਸ ਚੀਜ਼ ਤੇ ਬੜੇ ਮੇਰੇ ਖਿਲਾਫ ਵੀ ਹੋਣਗੇ ਕਿ ਇਹਨਾਂ ਨੇ ਕਿਹਾ ਕਿ ਜੀ ਧਾਮੀ ਸਾਹਿਬ ਤੇ ਜੋ ਅਟੈਕ ਹੋਇਆ ਗਲਤ ਹੋਇਆ ਜੀ, ਨਹੀਂ ਕਰਨਾ ਚਾਹੀਦਾ। ਇਹ ਕੌਮ ਆ ਸਾਡੀ, ਇਹ ਕੌਮੀ ਇਨਸਾਫ ਮੋਰਚਾ ਜਦ ਇਹਦਾ ਨਾਮ ਹੀ ਆ ਗਿਆ, ਫਿਰ ਮੈਂ ਕਹਿੰਦੀ ਇੱਥੇ ਕੋਈ ਵੀ ਚੱਲ ਕੇ ਆਵੇ ਉਹਨੂੰ ਜਿਉਂ ਆਇਆ ਕਹਿਣਾ ਚਾਹੀਦਾ। ਜੇ ਉਹ ਸਿੰਘਾਂ ਦੀ ਰਿਹਾਈ ਵਾਸਤੇ ਆ ਰਿਹਾ ਤੇ ਉਹਨੂੰ ਜਿਉਂ ਆਇਆ ਕਹਿਣਾ ਚਾਹੀਦਾ, ਤੇ ਜੇ ਵੱਧ ਕੇ ਆ ਰਿਹਾ ਫਿਰ ਉਹਦਾ ਜੋ ਹੱਲ ਕਰਨਾ ਸਾਡੇ ਪੁਰਖੇ ਜਿਹੜੇ ਜੋ ਸਾਡੇ ਵੱਡੇ ਦੱਸਣਗੇ, ਉਹ ਸਾਨੂੰ ਫਿਰ ਸ਼ੁਰੂ ਤੋਂ ਜਾਣਦੇ ਹੀ ਅਸੀਂ। ਬਿਲਕੁਲ, ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਜਿੱਥੇ ਖਾਲਸਾ ਜੀ ਦਲੇਰ ਕੌਰ ਨੇ ਕਿਹਾ ਗਾ ਕਿ ਜਦੋਂ ਧਾਮੀ ਸਾਹਿਬ ਇੱਥੇ ਆਏ ਨੇ ਤਾਂ ਉਹਨਾਂ ਦੇ ਨਾਲ ਬੈਠ ਕੇ ਵਿਚਾਰਾਂ ਕਰਨੀਆਂ ਚਾਹੀਦੀਆਂ ਸੀ, ਨਾ ਕਿ ਉਸ ਦੇ ਉੱਪਰ ਹਮਲਾ ਕਰਨਾ ਚਾਹੀਦਾ ਸੀ। ਤਾਂ ਇਹ ਸਵਾਲ ਆਖਰ ਖੜਾ ਤਾਂ ਹੁੰਦਾ ਰਹੂਗਾ ਜਦੋਂ ਤੱਕ ਮੋਰਚਾ ਚੱਲੂਗਾ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋਇਆ ਤੇ ਧਾਮੀ ਸਾਹਿਬ ਨੂੰ ਬੈਠ ਕੇ ਸਵਾਲ ਕੀਤੇ ਗਏ। ਜਿਹੜੇ ਲੋਕਾਂ ਦੇ ਵੱਲੋਂ ਹਮਲਾ ਕੀਤਾ ਗਿਆ ਉਹਨਾਂ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਲੈਤਾ ਜਾਊਗਾ, ਤੇ ਜਿਹੜੇ ਮੋਰਚੇ ਦੇ ਵਿੱਚੋਂ ਮਾਫੀ ਮੰਗੀ ਗਈ ਇੱਕ ਬਜ਼ੁਰਗ ਦੇ ਵੱਲੋਂ, ਉਸ ਦੇ ਨਾਲ ਵੀ ਕਿਤੇ ਨਾ ਕਿਤੇ ਜਾ ਕੇ ਗਿਲਾ ਰਹੂਗਾ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ ਸਾਹਮਣੇ, ਯੂਟੀ ਆ ਤੇ ਪਿੱਛੇ ਪੰਜਾਬ ਆ? ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ, ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਫਿਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ।
ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ, ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ। ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ। ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਕਿ ਸਾਨੂੰ ਕੀ ਮਾਰਦੀ ਆ? ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਰਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ। ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ, ਸਿਰਫ ਸਾਡੀਆਂ ਚੌਧਰਾਂ ਕਰਕੇ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ। ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਹਾਂ। ਅਸੀਂ ਜਦੋਂ ਮੁਗਲਾਂ ਦਾ ਰਾਜ ਸੀ ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਅਸੀਂ ਦੀਪ ਬਾਈ ਦੀ ਗੱਲ ਕਰੀਏ, ਦੀਪ ਸਿੱਧੂ ਦੀ ਗੱਲ ਕਰੀਏ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ। ਯਾਦ ਆਉਂਦੀ ਹੈ ਦੀਪ ਦੀ? ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਨੇ? ਅਸੀਂ ਸੰਭਾਲਣਾ। ਕਿਤੇ ਵੇਖਿਓ ਅੱਜ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਟ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ ਸਮੈਕ ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ ਫਿਰ ਕਿਉਂ ਵੇਚਦੇ ਆ? ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ। ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ। ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਪਰ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਸੀ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸੋ ਸ਼ਾਹ ਮੁਹੰਮਦ ਨੇ ਲਿਖਿਆ ਗਾ ਜੰਗਨਾਮੇ ਦੇ ਵਿੱਚ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਫੌਜਾਂ ਦੋਵੇਂ ਪਾਤਸ਼ਾਹੀ ਭਾਰੀਆਂ ਨੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸੋ ਅੱਜ ਅਸੀਂ ਫੇਰ ਇੱਕ ਬਾਰਡਰ ਤੇ ਖੜੇ ਹਾਂ। ਜਿਵੇਂ ਸਿੰਘੂ ਬਾਰਡਰ, ਟਿੱਕਰੀ ਬਾਰਡਰ ਕਵਰ ਕਰਿਆ, ਤਾਂ ਉਸੇ ਤਰ੍ਹਾਂ ਅੱਜ ਇੱਕ ਫੇਰ ਅਸੀਂ ਬਾਰਡਰ ਤੇ ਖੜੇ ਹਾਂ, ਮੋਹਾਲੀ ਚੰਡੀਗੜ੍ਹ ਬਾਰਡਰ ਤੇ। ਤਾਂ ਸਾਡੇ ਨਾਲ ਖਾਲਸਾ ਦਲੇਰ ਕੌਰ ਜੀ ਮੌਜੂਦ ਰਹਿਣਗੇ। ਪਹਿਲਾਂ ਅਸੀਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ? ਸਾਹਮਣੇ ਯੂਟੀ ਆ ਤੇ ਪਿੱਛੇ ਪੰਜਾਬ ਆ। ਖਾਲਸਾ ਜੀ, ਸ਼ੁਰੂ ਤੋਂ ਹੀ ਆਪਾਂ ਵੇਖਦੇ ਆ ਰਹੇ ਹਾਂ, ਜੇ ਕਿਰਸਾਨੀ ਸੰਘਰਸ਼ ਸੀ ਸਾਡਾ, ਉੱਥੇ ਵੀ ਸਾਡੀ ਏਕਤਾ ਕਰਕੇ ਸਾਨੂੰ ਇੰਨੀ ਵੱਡੀ ਜਿਹੜੀ ਜਿੱਤ ਸੀ ਉਹ ਹਾਸਲ ਹੋਈ ਆ। ਹੁਣ ਮੈਂ ਇਹ ਬੇਨਤੀ ਕਰਾਂਗੀ, ਇਹ ਜਿਹੜਾ ਸਾਡਾ ਮੋਰਚਾ ਹੈ ਸਾਡਾ ਪੰਥਕ ਮੋਰਚਾ ਹੈ, ਜਿਨ੍ਹਾਂ ਨੇ ਸਾਡੀ ਖਾਤਰ
ਘਰ ਪਰਿਵਾਰਾਂ ਦੇ ਮੋਹ ਤਿਆਗ ਕੇ ਵੱਡੀਆਂ ਵੱਡੀਆਂ ਕੁਰਬਾਨੀਆਂ ਵੱਡੀਆਂ ਵੱਡੀਆਂ ਕਰਨੀਆਂ ਕੀਤੀਆਂ, ਉਹ ਆਪਣੀਆਂ ਜੇਲ੍ਹਾਂ ਵਿੱਚ ਸਜ਼ਾਵਾਂ ਪੂਰੀਆਂ ਵੀ ਕਰ ਚੁੱਕੇ ਆ। ਉਹਨਾਂ ਦੀਆਂ ਸਜ਼ਾਵਾਂ ਡਬਲ ਪੂਰੀਆਂ ਹੋ ਗਈਆਂ, ਪਰ ਅਜੇ ਤੱਕ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕੀ। ਹੁਣ ਜੇ ਸਾਡੇ ਵੱਡਿਆਂ ਨੇ ਪੁਰਖਿਆਂ ਨੇ ਇਕੱਠਿਆਂ ਹੋ ਕਰਕੇ ਇਹ ਸਾਰੇ ਮੋਰਚੇ ਨੂੰ ਉਲੀਕਿਆ, ਤੇ ਮੈਂ ਜਿੱਥੋਂ ਤੱਕ ਵੀ ਗੁਰੂ ਦੀਆਂ ਸੰਗਤਾਂ ਵਸਦੀਆਂ ਨੇ ਮੈਂ ਬੇਨਤੀ ਕਰਾਂ, ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ। ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਪਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ, ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਇੱਕ ਮੈਨੂੰ ਸ਼ਾਇਰ ਦੀਆਂ ਸਤਰਾਂ ਯਾਦ ਆ ਜਾਂਦੀਆਂ, ਉਹ ਕਹਿੰਦਾ ਕਿ ਜਦੋਂ ਜ਼ੁਲਮਾਂ ਦੀ ਅੱਤ ਹੁੰਦੀ ਹੈ ਨਾ ਫਿਰ ਖੰਡੇ ਨੂੰ ਖਾਲਸਾ ਹੱਥ ਪਾਉਂਦਾ। ਤੇ ਜਦੋਂ ਤੋਂ ਸਿੱਖੀ ਉਤਪੰਨ ਹੋਈ ਇਹ ਉਦੋਂ ਤੋਂ ਸਰਕਾਰ, ਚਾਹੇ ਬਾਬਰ ਸੀ ਉਹਦੀ ਅੱਖ 'ਚ ਵੀ ਰੜਕੇ, ਜ਼ਕਰੀਆ ਖਾਨ ਵਰਗੇ, ਅਰੰਗੇ ਵਰਗੇ, ਅਹਿਮਦ ਸ਼ਾਹ ਅਬਦਾਲੀ ਵਰਗੇ, ਸਮੇਂ ਤੋਂ ਸਿੱਖੀ ਨੂੰ ਢਾਹ ਲਾਉਣ ਵਾਸਤੇ ਸਰਕਾਰਾਂ ਨੇ ਬਹੁਤ ਚਾਲਾਂ ਚੱਲੀਆਂ। ਪਰ ਜਿਹੜਾ ਹੁਣ ਇਹ ਸਾਡਾ ਕਿਸਾਨੀ ਸੰਘਰਸ਼ ਮੋਰਚਾ ਸੀ, ਉੱਥੇ ਵੀ ਸਾਡੀ ਏਕਤਾ ਕਰਕੇ ਅਸੀਂ ਇੰਨੀ ਵੱਡੀ ਜਿੱਤ ਹਾਸਲ ਕੀਤੀ ਆ। ਤੇ ਮੈਂ ਜਿੱਥੋਂ ਤੱਕ ਵੀ ਸੰਗਤਾਂ ਵਸਦੀਆਂ, ਜਿਵੇਂ ਉਸ ਸੰਘਰਸ਼ ਦੇ ਅੰਦਰ ਅਸੀਂ ਹਮਾ ਕੇ ਪਹੁੰਚੇ ਸੀ, ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਜਿੱਦਣ ਅਸੀਂ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਇਕੱਠੇ ਹੋ ਗਏ, ਇਹ ਮੋਰਚਾ ਜਿਹੜਾ ਸਾਨੂੰ ਫਤਿਹ ਕਰਨ ਦੇ ਵਿੱਚ ਵੀ ਮੈਨੂੰ ਲੱਗਦਾ ਕੋਈ ਜ਼ਿਆਦੀਆਂ ਕਠਿਨਾਈਆਂ ਜਿਹੜੀਆਂ ਉਹ ਨਹੀਂ ਆਉਣਗੀਆਂ। ਉਸ ਜਿਵੇਂ ਮੋਰਚੇ ਦੇ ਅੰਦਰ ਜਿਹੜੇ ਮੀਡੀਆ ਵਾਲੇ ਵੀਰ ਸੀ ਉਹਨਾਂ ਸਾਰਿਆਂ ਨੇ ਮੈਂ ਤੁਹਾਡਾ ਉਦੋਂ ਵੀ ਧੰਨਵਾਦ ਕੀਤਾ, ਮੈਂ ਹੁਣ ਵੀ ਕਰਦੀ ਹਾਂ ਕਿ ਤੁਸੀਂ ਜਿਹੜੀ ਇਹ ਮੋਰਚੇ ਦੀ ਸੱਚਾਈ ਆ ਉਹਨੂੰ ਵਿਖਾ ਰਹੇ ਹੋ। ਤੇ ਅੱਗੇ ਵੀ ਮੈਂ ਵੀਰਾਂ ਨੂੰ ਬੇਨਤੀ ਕਰਾਂ ਜਿਹੜੇ ਮੀਡੀਆ ਵਾਲੇ ਨੇ ਇਹ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚੇ, ਕਿਉਂਕਿ ਸਰਕਾਰ ਨੇ ਹਰ ਤਰਫ ਤੋਂ ਇਸ ਮੋਰਚੇ ਨੂੰ ਫਲਾਪ ਕਰਨ ਦੀਆਂ ਚਾਲਾਂ ਚੱਲਣੀਆਂ। ਜੇ ਅਸੀਂ ਖਾਲਸਾ ਜੀ ਗੱਲ ਕਰੀਏ, ਜਿਵੇਂ ਤੁਸੀਂ ਕਾਫੀ ਸਟੇਜਾਂ ਦੇਖਦੇ ਹੋ, ਕਾਫੀ ਲੋਕਾਂ ਨੂੰ ਮਿਲਦੇ ਹੋ, ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ, ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ, ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਮੈਂ ਵੀਰ ਜੀ ਤੁਹਾਨੂੰ ਦੱਸਿਆ ਸੀ ਨਾ ਕਿ ਸਾਨੂੰ ਕੀ ਮਾਰਦੀ ਆ, ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਅਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ, ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ ਸਿਰਫ ਸਾਡੀਆਂ ਚੌਧਰਾਂ ਕਰਕੇ। ਮੈਨੂੰ ਜਿੱਥੋਂ ਤੱਕ ਲੱਗਦਾ, ਜਿੱਥੋਂ ਤੱਕ ਅੱਜ ਆਪਾਂ ਵਿਚਰੇ ਆ, ਈਵਨ ਇੱਥੋਂ ਤੱਕ ਵੀਰ ਜੀ ਪਿਛਲੇ ਜਿਹੇ ਦਿਨੀ ਮੈਂ ਬਿਆਨ ਦਿੱਤਾ ਸੀ, ਹਰੇਕ ਗੁਰੂ ਘਰ ਜਿੱਥੇ ਸਟੇਜ ਤੇ ਜਾਂਦੇ ਆ ਕੋਸ਼ਿਸ਼ ਕਰੀਦੀ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੀ ਕੌਮ ਨੂੰ ਜਿਹੜਾ ਵਾ ਜੋ ਗੁਰੂ ਨਾਨਕ ਦਾ ਸਿਧਾਂਤ ਆ ਉਹਦੇ ਲਈ ਤੇ ਤੁਰਨ ਵਾਸਤੇ ਪ੍ਰੇਰਨਾ ਕਰੀਏ ਕਿ ਜਿੰਨੀ ਕੁ ਮਹਾਰਾਜ ਨੇ ਮੱਤ ਬਖਸ਼ੀ ਆ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ, ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਤੀਆਂ ਹੈ ਕੀ ਆ ਜੀ, ਇਹ ਕੋਈ ਇਤਿਹਾਸ ਤਾਂ ਨਹੀਂ ਨਾ ਕੋਈ ਸਾਡਾ ਸੱਭਿਆਚਾਰਕ ਮੇਲਾ। ਇਹ ਤੁਸੀਂ ਸੁਣ ਕੇ ਦੇਖਿਓ, ਸੰਤ ਗਿਆਨੀ ਬਾਬਾ ਕਰਤਾਰ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਮਹਾਂਪੁਰਖ, ਚਾਹੇ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਦੀਆਂ ਸਪੀਚਾਂ ਸੁਣ ਲਿਓ। ਕਹਿੰਦੇ ਜਿਹੜਾ ਧੀ ਸ਼ਬਦ ਆ ਨਾ, ਇਹ ਮਾਲਵੇ ਇਲਾਕੇ ਦੇ ਲੋਕ ਧੀ ਨੂੰ ਤੀ ਕਹਿੰਦੇ ਆ। ਤੇ ਮੈਂ ਸਟੇਜ ਤੇ ਇਹੋ ਜ਼ਿਕਰ ਕੀਤਾ ਸੀਗਾ ਕਿ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਆ, ਇਹ ਸਾਡਾ ਸੱਭਿਆਚਾਰ ਦਾ ਦਿਨ ਆ। ਤੇ ਇਹ ਸਮਾਂ ਜਿਹੜਾ ਪਿਛਲਾ ਸੀ ਉਦੋਂ ਕੀ ਕਰਦੇ ਸੀ, ਜਦੋਂ ਮੁਗਲਾਂ ਦਾ ਰਾਜ ਸੀ, ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਤੇ ਬਹੁਤ ਵਿਵਾਦ ਹੋਇਆ ਸੀ ਇਸ ਚੀਜ਼ ਨੂੰ ਲੈ ਕੇ, ਬਹੁਤ ਕੁਝ ਫੇਸ ਵੀ ਕੀਤਾ। ਤੇ ਹੋਰ ਫਿਰ ਮੈਂ ਕੀ ਸੁਣਿਆ ਸੰਗਤਾਂ ਦੇ ਕੋਲੋਂ, ਕਿਉਂਕਿ ਮੈਂ ਆਪਣੇ ਨਗਰ ਦੀ ਹੋਈ ਗੱਲ ਦੱਸ ਰਹੀ ਹਾਂ, ਸਾਡੇ ਨਗਰ 'ਚ ਹੀ ਹੋਇਆ ਜਦੋਂ ਮੈਂ ਸਟੇਜ ਤੇ ਗੱਲ ਕੀਤੀ, ਕਿਉਂਕਿ ਪ੍ਰਚਾਰਕ ਆ, ਅਸੀਂ ਨਹੀਂ ਵੇਖਣਾ ਸਾਡੇ ਨਗਰ ਵਾਲਿਆਂ ਨੂੰ ਚੁੱਭਦੀ ਤੇ ਮੈਂ ਗੱਲ ਨੂੰ ਰੋਕਣਾ ਕਿ ਜਾਂ ਮੈਂ ਹੋਰ ਪਾਸੇ ਕਹਿੰਦੀ ਹਾਂ ਤੇ ਮੈਂ ਇੱਥੇ ਕਹਿਣਾ ਨਹੀਂ। ਗੱਲ ਕੀ ਹੁੰਦੀ ਹੈ ਕਿ ਹੋਰ ਜਿਹੜੇ ਬਾਹਰ ਤੋਂ ਜਥੇ ਆਉਂਦੇ, ਮੈਂ ਨਾਮ ਨਹੀਂ ਲੈਣਾ ਚਾਹੁੰਦੀ, ਕਿਉਂਕਿ ਕਹਿੰਦੇ ਆ ਕਿ ਜਦੋਂ ਆਪਾਂ ਸਿੱਖਾਂ ਦੀ ਗੱਲ ਕਰਦੇ ਆ ਨਾ, ਕੋਈ ਨਾਮ ਦੇ ਅਸੀਂ ਰਹਿ ਗਏ, ਕਿਉਂਕਿ ਸਿੱਖੀ ਹੈ ਨਾ ਜਿਹੜੀ, ਇਹ ਤੇ ਮੈਨੂੰ ਲੱਗਦਾ ਚੱਲਣਾ ਬਹੁਤ ਔਖਾ, ਕਿਉਂਕਿ ਵਾਲੋਂ ਨਿੱਕੀ ਤੇ ਖੰਡਿਓ ਤਿੱਖੀ। ਸਮੇਂ ਨਾਲ ਸਤਿਗੁਰੂ ਜੀ ਪਰਖ ਦਾ ਪਰਚਾ ਪਾਉਂਦੇ।
ਕਿਉਂਕਿ ਸਮਾਗਮ ਤੇ ਹੁੰਦੇ ਹੀ ਰਹਿੰਦੇ ਆ, ਜਦਾਂ ਕਿਹੜਾ ਸਾਡਾ ਕੱਲਿਆਂ ਦਾ, ਬਹੁਤ ਜਥੇ ਆਉਂਦੇ ਨੇ, ਹੋਰ ਜਥੇ ਆਏ ਤੇ ਉਹ ਪਿੰਡ ਵਾਲਿਆਂ ਨੇ ਜਿਹੜੇ ਸਾਡੇ ਵਿਰੋਧੀ ਸੀ ਉਹਨਾਂ ਨੇ ਉਹਨਾਂ ਨਾਲ ਮਸਲਾ ਡਿਸਕਸ ਕੀਤਾ ਤੀਆਂ ਦਾ, ਤੇ ਇੱਥੋਂ ਤੱਕ ਕਿ ਸਾਡੇ ਜਥੇ ਕਹਿ ਰਹੇ ਆ ਕਿ ਜੀ ਹਾਂਜੀ ਉਹ ਸੱਭਿਆਚਾਰਕ ਮੇਲਾ। ਹੁਣ ਤੁਸੀਂ ਵੇਖੋ ਸਾਡੇ ਵਿਚਾਰ ਨਹੀਂ ਆਪਸ ਦੇ ਵਿੱਚ ਰਲਦੇ ਤੇ ਸਾਡੀ ਏਕਤਾ ਕਿਵੇਂ ਹੋ ਜੂ? ਤੁਸੀਂ ਏਕਤਾ ਦੀ ਗੱਲ ਕਰੀ ਆ, ਤੁਸੀਂ ਦੀਪ ਬਾਈ ਦੀ ਗੱਲ ਕਰੀ ਆ, ਦੀਪ ਸਿੱਧੂ ਦੀ ਗੱਲ ਕਰੀ ਆ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ, ਯਾਦ ਆਉਂਦੀ ਹੈ ਦੀਪ ਦੀ? ਕਿੰਨੀ ਕੁ ਯਾਦ ਆਉਂਦੀ ਹੈ? ਖਾਲਸਾ ਹੀ ਝੰਡੇ ਨੇ ਝੂਲ ਰਹੇ ਨੇ। ਵੀਰ ਜੀ ਦੇਖੋ, ਜਿੰਨਾ ਚਿਰ ਵੀਰ ਜੀ ਸਰੀਰਕ ਰੂਪ ਵਿੱਚ ਸਾਡੇ ਵਿੱਚ ਸੀ, ਉਸ ਬੰਦੇ ਨੂੰ ਕਿੰਨਾ ਜਲੀਲ ਕੀਤਾ ਗਿਆ ਸੋਸ਼ਲ ਮੀਡੀਆ ਤੇ, ਇੱਥੋਂ ਤੱਕ ਆਪਣਿਆਂ ਨੇ ਵੀ ਉਹਨੂੰ ਬਹੁਤ ਭੰਡਿਆ, ਉਹਦਾ ਸਾਥ ਨਹੀਂ ਦਿੱਤਾ। ਜੇ ਮੈਂ ਕਹਿੰਦੀ ਉਹ ਸਰੀਰਕ ਰੂਪ ਵਿੱਚ ਅੱਜ ਸਾਡੇ ਵਿੱਚ ਮੌਜੂਦ ਹੁੰਦਾ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਆ ਨੌਜਵਾਨੀ ਦਾ ਇੱਕ ਪਾਸਾ ਪਲਟ ਜਾਣਾ ਸੀ। ਕਿਤੇ ਨਾ ਕਿਤੇ ਉਸ ਸਮੇਂ ਉਹਨੇ ਬਾਬਾ ਜਰਨੈਲ ਸਿੰਘ ਜੀ ਦੀ ਯਾਦ ਕਰਾ ਦਿੱਤੀ ਸੀ। ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਨੇ, ਅਸੀਂ ਸੰਭਾਲਣਾ। ਕਿਤੇ ਵੇਖਿਓ ਆ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਡ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਤੁਸੀਂ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀ ਆ, ਅੰਮ੍ਰਿਤਪਾਲ ਸਿੰਘ ਦੇ ਉੱਪਰ ਵੀ ਕਾਫੀ ਸਵਾਲ ਖੜੇ ਕਰਨ ਲੱਗ ਗਏ, ਆਪਦੇ ਹੀ ਜਿਹੜੇ ਸੀਗੇ ਉਹਨਾਂ ਨੇ ਸਵਾਲ ਖੜੇ ਕਰੇ ਨੇ। ਤੇ ਜਿਹੜਾ ਤੁਸੀਂ ਲਾਇਸੈਂਸੀ ਹਥਿਆਰ ਦੀ ਗੱਲ ਕਰੀ ਆ ਜਾਂ ਜਿਹੜੇ ਉਹਦੇ ਸਿਕਿਉਰਿਟੀ ਵਾਲਿਆਂ ਦੀ ਗੱਲ ਕਰੀ ਆ, ਪਿਛਲੇ ਦਿਨੀ ਵਰਿੰਦਰ ਸਿੰਘ ਜੌਹਲ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ। ਉਹੀ ਤੇ ਵੀਰ ਜੀ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਕੀ ਹੈ ਸਰਕਾਰ ਨੂੰ? ਉਹ ਤਾਂ ਖਤਰਾ ਹੀ ਹੈ ਨਾ ਕਿ ਅੰਮ੍ਰਿਤਪਾਲ ਸਿੰਘ ਕਿਤੇ ਸਿੱਖੀ ਦਾ ਪ੍ਰਚਾਰ ਕਰਕੇ ਅੱਜ ਜਿੰਨਾ ਜੂਥ ਆ ਇਹ ਸਰਕਾਰ ਦੇ ਖਿਲਾਫ ਬਗਾਵਤ ਹੋਣ ਕਰਨ ਨੂੰ ਖੜਾ ਨਾ ਹੋ ਜਾਵੇ। ਇਹੀ ਡਰ ਕਹਿ ਸਕਦੇ ਆ, ਫਿਰ ਤੇ ਔਰਤਾਂ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਕਿਉਂਕਿ ਲਾਇਸੈਂਸੀ ਹਥਿਆਰ ਰੱਖਣ ਦਾ ਤੇ ਹਰ ਕਿਸੇ ਨੂੰ ਹੱਕ ਆ, ਇਹ ਤਾਂ ਸਿਸਟਮ ਦੇ ਉਲਟ ਨਹੀਂ ਨਾ ਜੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਸਿੱਖੀ ਦੀ ਗੱਲ ਤੁਸੀਂ ਵੀ ਕਰਦੇ ਹੋ, ਫਿਰ ਅੰਮ੍ਰਿਤਪਾਲ ਤੋਂ ਇੰਨਾ ਖਤਰਾ ਕਿਉਂ? ਤੁਹਾਡੇ ਤੋਂ ਕਿਉਂ ਨਹੀਂ ਸਰਕਾਰ ਨੂੰ? ਵੇਖੋ ਵੀਰ ਜੀ, ਮੈਂ ਤੁਹਾਨੂੰ ਦੱਸਦੀ ਆ, ਉਹ ਵੀਰ ਆ ਜਿਹੜਾ ਉਹਦੇ ਤੇ ਮਹਾਰਾਜ ਨੇ ਐਡੀ ਕਿਰਪਾ ਕੀਤੀ ਆ ਕਿ ਇੱਕ ਕਹਿ ਸਕਦੇ ਆ ਕਿ ਗੁਰੂ ਸਾਹਿਬ ਸ਼ੁਰੂ ਤੋਂ ਇਹ ਰੂਹਾਂ ਜਿਹੜੀਆਂ ਉਹ ਚੱਲੀਆਂ ਆਈਆਂ ਨੇ। ਖਤਰੇ ਦੀ ਗੱਲ ਕਰਦੇ ਆ, ਸਾਡਾ ਇੱਕ ਜਥਾ ਹੈ, ਅਸੀਂ ਸਟੇਜਾਂ ਤੇ ਵਿਚਰ ਕੇ ਪ੍ਰਚਾਰ ਕਰਦੇ, ਉਹ ਸਿੱਧਾ ਸਿਸਟਮ ਨਾਲ ਟੱਕਰ ਲੈ ਰਿਹਾ। ਚਲੋ ਅਸੀਂ ਵੀ ਸਟੇਜਾਂ ਤੇ ਖਲੋ ਕੇ ਸੰਗਤ ਨੂੰ ਕਹਿੰਦੇ ਆ, ਹਲੂਣਾ ਦਿੰਦੇ ਆ ਕਿ ਭਾਈ ਸਾਨੂੰ ਲੋੜ ਹੈ ਏਕਤਾ ਕਰਨ ਦੀ, ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਇਕਜੁੱਟ ਹੋ ਕੇ ਅਸੀਂ ਆਵਾਜ਼ ਉਠਾਈਏ। ਪਰ ਕਿਤੇ ਨਾ ਕਿਤੇ ਸਰਕਾਰ ਦੀ ਅੱਖ 'ਚ ਜਿਹੜਾ ਰੜਕਦਾ। ਅੰਮ੍ਰਿਤਪਾਲ ਸਿੰਘ ਵੀ ਸੰਤਾਂ ਦੀ ਗੱਲ ਕਰਦਾ, ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ, ਤੁਸੀਂ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਹੋ, ਫਿਰ ਫਰਕ ਕਿੱਥੇ ਹੈ? ਦੱਸ ਦੋ ਨਾ ਕਿ ਸਮੇਂ ਦੇ ਉਹ ਤਰੀਕਾਂ ਤੋਂ ਮੈਂ ਨਹੀਂ ਵੀਰ ਜੀ, ਮੈਂ ਉਹੀ ਤੁਹਾਨੂੰ ਦੱਸ ਕੇ ਹਟੀ ਆ ਨਾ, ਮੇਰਾ ਜੋ ਮੈਂ ਤੁਹਾਨੂੰ ਕਿਹਾ, ਅਸੀਂ ਹੈ ਕਿ ਜਥੇ ਦੇ ਰੂਪ ਦੇ ਵਿੱਚ, ਠੀਕ ਆ, ਕੀ ਪਤਾ ਮੈਂ ਵੀ ਰੜਕਦੀ ਹੋਵਾਂ। ਤੁਸੀਂ ਮੇਰੇ ਤੇ FRIਆਂ ਕੀਤੀਆਂ, ਉਹ ਮੈਂ ਨਹੀਂ ਸੋਸ਼ਲ ਮੀਡੀਆ ਤੇ ਬਿਆਨ ਕਰਦੀ। ਇੱਕ ਜੇ ਹੁਣ ਇਦਾਂ ਹੀ ਆਪਾਂ ਇੱਕ ਦੂਜੇ ਨੂੰ ਜਦੋਂ ਸਵਾਲ ਕਰਦੇ ਆ, ਫਿਰ ਉਹੀ ਕਿਉਂ ਰੜਕਦਾ? ਬਸ ਸਾਡੀਆਂ ਇਹਨਾਂ ਗੱਲਾਂ ਕਰਕੇ ਹੀ ਉਹ ਸਰਕਾਰ ਦੀਆਂ ਨਜ਼ਰਾਂ 'ਚ ਚੜਿਆ ਹੋਇਆ ਕਿ ਅੰਮ੍ਰਿਤਪਾਲ ਕੋਲ ਐਸਾ ਕੀ ਹੈ। ਗੱਲ ਤੇ ਇਹ ਨਾ ਕਿ ਅਸੀਂ ਸ਼ੰਕਾ ਪੈਦਾ ਕਰ ਦਿੰਦੇ ਆ, ਤਰਕ ਪੈਦਾ ਕਰ ਦਿੰਦੇ ਕਿ ਉਹਦੇ ਕੋਲ ਕੀ ਚੀਜ਼ ਆ, ਉਹਦੇ ਕੋਲ ਕੀ ਚੀਜ਼ ਆ। ਸਾਡੇ ਸਾਰਿਆਂ ਸਾਹਮਣੇ ਸੋਸ਼ਲ ਮੀਡੀਆ ਤੇ ਆ ਕੀ ਕਹਿ ਰਿਹਾ, ਉਹਦੇ ਬੋਲਾਂ ਦੇ ਵਿੱਚ ਜਜ਼ਬਾ, ਕਹਿ ਸਕਦੇ ਆ ਕਿ ਜਿੱਦਾਂ ਨੌਜਵਾਨੀ ਆ ਜਿਹੜੀ ਉਹਨੂੰ ਤੋਰਨਾ ਆਇਆ ਨਾਲ, ਉਹਦੇ ਬੋਲ ਜਿਹੜੇ ਨੇ ਉਹਨਾਂ ਦੇ ਸੀਨੇ ਵਿੱਚ ਵੱਜੇ ਤੇ ਨੌਜਵਾਨੀ ਇਕੱਠੀ ਹੋ ਗਈ। ਤੇ ਬਸ ਇਹੀ ਚੀਜ਼ ਨਹੀਂ ਚੰਗੀ ਲੱਗਦੀ। ਉਹੀ ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ, ਸਮੈਕ, ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ, ਫਿਰ ਕਿਉਂ ਵੇਚਦੇ ਆ? ਤੁਸੀਂ ਦਾਰੂ ਦੀ ਗੱਲ ਕਰ ਲਈ ਆ, ਜੀਰਾ ਫੈਕਟਰੀ ਯਾਦ ਆ ਗਿਆ। ਜੀਰਾ ਫੈਕਟਰੀ ਪਿਛਲੇ ਦਿਨ ਸਰਕਾਰ ਨੇ ਬੰਦ ਕਰਤੀ ਆ, ਪਰ ਲੀਗਲ ਤੌਰ ਤੇ ਉਹਦਾ ਜਿਹੜਾ ਕੇਸ ਉਹ ਚੱਲ ਰਿਹਾ ਹੈਗਾ। ਦੇਖੋ ਜੀ, ਉਹ ਦੇਖੋ ਜਿਹੜਾ ਆਪਾਂ ਨੂੰ ਜੋ ਸਰਕਾਰੀ ਆ, ਇੱਕ ਪਾਸੇ ਤਾਂ ਭਗਵੰਤ ਮਾਨ ਨੇ ਬਿਆਨ ਦੇ ਦਿੱਤਾ ਕਿ ਜੀ ਹਾਂ ਜੀ ਉਹ ਬੰਦ ਹੋ ਗਈ ਆ, ਦੂਜੇ ਪਾਸੇ ਜਿੱਥੋਂ ਤੱਕ ਮੈਂ ਸੁਣਨ ਵਿੱਚ ਮੇਰੇ ਆਇਆ ਕਿ ਉਹਨਾਂ ਨੇ ਉਲਟਾ ਭਗਵੰਤ ਮਾਨ ਤੇ ਕੇਸ ਕਰ ਦਿੱਤਾ। ਇਹ ਉਹਨਾਂ ਦੀ ਰਲ ਕੇ ਅਸੀਂ ਤਾਂ ਕਹਾਂਗੇ ਵੀ ਸਾਡੇ ਪੰਜਾਬ ਦੇ ਪਾਣੀਆਂ ਨੂੰ ਗੰਦਲਾ ਨਾ ਕੀਤਾ ਜਾਵੇ। ਆਪਾਂ ਤੇ ਲੋਕ ਆ ਹੁਣ ਇਹ ਜਿਨ੍ਹਾਂ ਦੇ ਜਿਹੜੇ ਵੱਡੇ ਵੱਡੇ ਬਿਆਨ ਦਿੰਦੇ ਸੀ, ਸੌਹਾਂ ਚੱਕਦੇ ਸੀ ਹੱਥ ਵਿੱਚ ਗੁਟਕਾ ਸਾਹਿਬ ਲੈ ਕੇ, ਇਹ ਉਹਨਾਂ ਦਾ ਸਵਾਲ ਹੈ, ਉਹਨਾਂ ਨੂੰ ਕੀਤਾ ਜਾਵੇ। ਪਾਣੀਆਂ ਦੀ ਗੱਲ ਕਰੀਏ, ਸੰਤਾਂ ਦੀ ਗੱਲ ਕਰਦੇ ਹੋ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ 1982 ਦੇ ਵਿੱਚ ਇੱਕ ਪਾਣੀਆਂ ਦਾ ਮੋਰਚਾ ਲੱਗਿਆ ਸੀ, ਜਿਹੜਾ ਕਿ ਸਿਰੇ ਨਹੀਂ ਚੜਿਆ। ਪਾਣੀ ਆ ਜਿਹੜੇ ਉਹ ਫੇਰ ਸਾਡੇ ਤੋਂ ਖੋਹੇ ਗਏ ਨੇ, ਫੇਰ ਆਪਦੇ ਹੀ ਗਦਾਰ ਹੋ ਗਏ ਨੇ ਕਿਤੇ ਕਹਿੰਦੇ ਜਾ ਕੇ। ਵੀਰ ਜੀ, ਆਪਾਂ ਅੱਜ ਇੱਥੇ ਕਿਉਂ ਇਕੱਠੇ ਹੋਏ ਆ? ਜੇ ਸਾਡਿਆਂ ਨੇ ਸਾਨੂੰ ਮਾਰੀਆਂ ਤੇ ਅੱਜ ਤਾਂ ਹੀ ਆਪਾਂ ਇਹ ਕਹਿ ਰਹੇ ਕਿ ਭਾਈ ਇਹ ਪੰਥ ਦਾ ਹੋਕਾ, ਇਕੱਠੇ ਹੋਵੋ।
ਇਹ ਕੱਲਾ ਹੁਣ ਮੈਂ ਉੱਥੇ ਸਟੇਜ ਤੇ ਵੀ ਕਿਹਾ ਕਿ ਜਥੇਦਾਰਾਂ ਦਾ ਨਹੀਂ, ਇਹ ਸਾਡਾ ਵੀ ਹੈ। ਹੁਣ ਜੇ ਇਸ ਮੋਰਚੇ ਅੰਦਰ ਸਾਡੇ ਬਜ਼ੁਰਗ ਨੇ, ਠੀਕ ਹੈ, ਉਹ ਸਟੇਜਾਂ ਤੋਂ ਬਿਆਨ ਦੇ ਰਹੇ ਆ, ਸਾਡੀ ਏਕਤਾ ਦੀ ਗੱਲ ਕਰ ਰਹੇ ਆ, ਸਾਨੂੰ ਇੱਥੇ ਆਉਣ ਵਾਸਤੇ ਕਹਿ ਰਹੇ ਕਿ ਜਿਵੇਂ ਅਸੀਂ ਦਿੱਲੀ ਜੁੜ ਕੇ ਬੈਠੇ ਸੀ ਇੱਥੇ ਜੁੜ ਕੇ ਬੈਠੀਏ, ਤੇ ਫਿਰ ਸਾਡਾ ਤਾਂ ਮੈਂ ਕਹਿੰਦੀ ਇਹੀ ਫਰਜ਼ ਬਣੂਗਾ ਹੁਣ ਮੈਂ ਅਲੱਗ ਬਿਆਨ ਦੇਈ ਜਾਵਾਂ, ਉਹ ਅਲੱਗ ਬਿਆਨ ਦੇਈ ਜਾਣ, ਬਸ ਫਿਰ ਇਹਨਾਂ ਕਰਕੇ ਤੇ ਸਾਡੇ ਮੋਰਚੇ ਫਲੋਪ ਹੋਈ ਜਾਂਦੇ ਆ। ਮੈਂ ਇੱਥੇ ਇਹ ਬੇਨਤੀ ਕਰੂੰਗੀ ਹੋਰ ਵਿਚਾਰਾ ਨਾ ਕਰਨ ਤੋਂ ਕਿ ਜਿਹੜੇ ਇਸ ਸੰਘਰਸ਼ ਦੇ ਹੋਰ ਜਿਹੜੇ ਸਵਾਲ ਨੇ ਉਹ ਸਾਡੇ ਜਿਹੜੇ ਸਿੰਘ ਸਾਹਿਬ ਨੇ, ਮੈਂ ਵੀਰ ਜੀ ਜਗਤਾਰ ਸਿੰਘ ਜੀ ਹਵਾਰਾ ਉਹਨਾਂ ਦੇ ਪਿਤਾ ਜੀ ਦੇ ਨਾਲ ਮਿਲਾਪ ਕਰਕੇ ਆਈ ਹਾਂ, ਉਹਨਾਂ ਨੇ ਬਹੁਤ ਕੁਝ ਜਿਹੜਾ ਸਟੇਜ ਤੇ ਸਾਨੂੰ ਦੱਸਿਆ ਤੇ ਮੈਨੂੰ ਲੱਗਦਾ ਇਦਾਂ ਹੀ ਦੱਸਦੇ ਰਹਿਣਗੇ, ਜੋ ਸਾਨੂੰ ਉਹ ਕਹਿਣਗੇ ਅਸੀਂ ਵੀ ਉਵੇਂ ਚੱਲਦੇ ਜਾਵਾਂਗੇ, ਆਪਣਾ ਕੌਮੀ ਫਰਜ਼ ਸਮਝਦੇ ਹੋਇਆ। ਲਾਸਟ ਦੇ ਵਿੱਚ ਸਵਾਲ ਪੁੱਛਾਂਗਾ, ਜਦੋਂ 6 ਜੂਨ ਆਉਂਦੀ ਆ ਦਰਬਾਰ ਸਾਹਿਬ ਤੇ ਮਨਾਇਆ ਜਾਂਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਅਨੇਕਾਂ ਉੱਥੇ ਸ਼ਹੀਦੀਆਂ ਹੋਈਆਂ 6 ਜੂਨ ਨੂੰ, ਪਰ ਉੱਥੇ ਆਮੋ ਸਾਹਮਣੇ ਹੋ ਜਾਂਦੇ ਨੇ ਸਿੱਖ ਇੱਕ ਦੂਸਰੇ ਦੇ, ਤੁਸੀਂ ਵੀ ਦੇਖਿਆ ਹੋਣਾ ਮੀਡੀਆ ਦੇ ਉੱਪਰ ਕਾਫੀ ਖਬਰਾਂ ਫੈਲਦੀਆਂ। ਮੈਂ ਇਸ ਚੀਜ਼ ਦਾ ਜਵਾਬ ਦੇਣੀ ਆ, ਆਮੋ ਸਾਹਮਣੇ ਸਿੱਖ ਹੋ ਜਾਂਦੇ, ਸਿੱਖ ਦਾ ਨਾਮ ਆਇਆ ਨਾ, ਮੈਂ ਕਹਿੰਦੀ ਉਹ ਸਿੱਖ ਹੀ ਨਹੀਂ ਜਿਹੜਾ ਇੱਕ ਦੂਜੇ ਦੇ ਨਾਲ ਭਿੜਦਾ ਭਾਈ ਦੇ ਨਾਲ। ਮੈਨੂੰ ਵੀਰ ਸਿੰਘ ਨੌਰੰਗਾਬਾਦ ਵਾਲੇ ਮਹਾਂਪੁਰਖਾਂ ਦੀ ਯਾਦ ਆ ਜਾਂਦੀ ਆ, ਉਹਨਾਂ ਨੇ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਇਸ ਕਰਕੇ ਦੇ ਦਿੱਤੀ, ਕਹਿੰਦੇ ਮੈਂ ਇਹ ਨਹੀਂ ਸੁਣਨਾ ਚਾਹੁੰਦਾ ਕਿ ਵੀਰ ਸਿੰਘ ਨੌਰੰਗਾਬਾਦ ਵਾਲੇ ਨੇ ਸਿੱਖਾਂ ਨਾਲ ਸਿੱਖ ਲੜਾ ਕੇ ਮਰਵਾ ਦਿੱਤੇ, ਕਿਉਂਕਿ ਸਿੱਖਾਂ ਨੇ ਤਾਂ ਹਕੂਮਤ ਦੇ ਨਾਲ, ਹੁਣ ਗੱਲ ਤੇ ਨਾਮ ਸਿੱਖਾਂ ਦਾ ਆ ਜਾਂਦਾ ਹੈ, ਪਰ ਜਿਹੜੇ ਗਦਾਰ ਸੀ ਵਿੱਚ ਉਹਨਾਂ ਨੇ ਜਦੋਂ ਸਿਸਟਮ ਦੇ ਨਾਲ ਸੁਲ੍ਹਾ ਕਰਕੇ ਤੇ ਸਾਨੂੰ ਨੁਕਸਾਨ ਪਹੁੰਚਾਉਣਾ ਚਾਹਿਆ ਸੀ, ਪਰ ਉਸ ਸਮੇਂ ਮਹਾਂਪੁਰਖਾਂ ਨੇ ਸਟੈਂਡ ਲਿਆ ਸੀ, ਉਹਨਾਂ ਨੇ ਵੀ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਦਿੱਤੀ ਆ। ਹੁਣ ਤੁਸੀਂ ਕਿਹੜੀ ਗੱਲ ਕਰ ਰਹੇ ਸੀ, ਮੈਨੂੰ ਵਿਸਰ ਗਈ। ਧਾਮੀ ਸਾਹਿਬ ਵਾਲੀ ਗੱਲ ਕਰ ਰਹੇ ਸੀ, ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ, ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ, ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਮੈਨੂੰ ਲੱਗਦਾ ਜਿੱਥੋਂ ਤੱਕ ਮੈਂ ਧਾਮੀ ਸਾਹਿਬ ਨੂੰ ਜਾਣਿਆ, ਮੇਰੀ ਨਜ਼ਰ ਦੇ ਵਿੱਚ ਤਾਂ ਹਾਲੇ ਤੱਕ ਉਹ ਬੇਦਾਗ ਨੇ, ਠੀਕ ਹੈ ਜੀ। ਬਾਕੀ ਜੇ ਆਪਾਂ ਉਹਨਾਂ ਕੋਲੋਂ ਗੱਲ ਕੋਈ ਪੁੱਛਣੀ ਆ, ਇੱਕ ਤਰੀਕਾ ਹੁੰਦਾ ਵੀਰ ਜੀ। ਹੁਣ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਅਸੀਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਅਸੀਂ ਪੂਰੇ ਹੀ ਨਹੀਂ, ਜੇ ਅਸੀਂ ਪੂਰੇ ਹੋਵਾਂਗੇ ਉਦੋਂ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਇੱਦਾਂ ਇੱਕ ਦੂਜੇ ਦੇ ਉੱਪਰ ਇੱਕ ਦੂਜੇ ਦੇ ਬਦਖੋਈਆਂ ਕਰਾਂਗੇ, ਇੱਕ ਦੂਜੇ ਦੇ ਉੱਪਰ ਇਲਜ਼ਾਮ ਲਗਾ ਕੇ ਸਾਨੂੰ ਸਫਲਤਾ ਮਿਲ ਜੂ। ਹੁਣ ਕੀ ਹੋਇਆ ਉਦੋਂ ਧਾਮੀ ਸਾਹਿਬ ਤੇ ਅਟੈਕ ਕੀਤਾ ਗਿਆ, ਉਹਨਾਂ ਦੀ ਗੱਡੀ ਨੂੰ ਰੋਕਿਆ ਗਿਆ, ਇਹ ਕੋਈ ਤਰੀਕਾ ਸੀ? ਤੁਸੀਂ ਜਵਾਬ ਦਿਓ। ਜਿੰਨੇ ਲੋਕ ਨੇ, ਚਲੋ ਆਪਾਂ ਇਹਨੂੰ ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਹਵਾਰਾ ਨੇ ਜੇਲ੍ਹ ਦੇ ਵਿੱਚੋਂ ਕਹਿ ਦਿੱਤਾ ਸਾਡੇ ਵੱਡੇ ਆ, ਉਹਨਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਜੀ। ਜਦ ਉਹਨਾਂ ਨੇ ਕਹਿ ਦਿੱਤਾ ਕਿ ਇਸ ਜੋ ਕੁਝ ਹੋਇਆ ਗਲਤ ਹੋਇਆ, ਮੈਨੂੰ ਲੱਗਦਾ ਫਿਰ ਮੇਰੇ ਕਹਿਣ ਨਾਲ ਉਹ ਚੀਜ਼ ਜਦ ਠੀਕ ਨਹੀਂ ਹੋ ਸਕਦੀ, ਗਲਤ ਤੇ ਗਲਤ ਹੀ ਰਹਿਣਾ। ਇਸ ਚੀਜ਼ ਤੇ ਬੜੇ ਮੇਰੇ ਖਿਲਾਫ ਵੀ ਹੋਣਗੇ ਕਿ ਇਹਨਾਂ ਨੇ ਕਿਹਾ ਕਿ ਜੀ ਧਾਮੀ ਸਾਹਿਬ ਤੇ ਜੋ ਅਟੈਕ ਹੋਇਆ ਗਲਤ ਹੋਇਆ ਜੀ, ਨਹੀਂ ਕਰਨਾ ਚਾਹੀਦਾ। ਇਹ ਕੌਮ ਆ ਸਾਡੀ, ਇਹ ਕੌਮੀ ਇਨਸਾਫ ਮੋਰਚਾ ਜਦ ਇਹਦਾ ਨਾਮ ਹੀ ਆ ਗਿਆ, ਫਿਰ ਮੈਂ ਕਹਿੰਦੀ ਇੱਥੇ ਕੋਈ ਵੀ ਚੱਲ ਕੇ ਆਵੇ ਉਹਨੂੰ ਜਿਉਂ ਆਇਆ ਕਹਿਣਾ ਚਾਹੀਦਾ। ਜੇ ਉਹ ਸਿੰਘਾਂ ਦੀ ਰਿਹਾਈ ਵਾਸਤੇ ਆ ਰਿਹਾ ਤੇ ਉਹਨੂੰ ਜਿਉਂ ਆਇਆ ਕਹਿਣਾ ਚਾਹੀਦਾ, ਤੇ ਜੇ ਵੱਧ ਕੇ ਆ ਰਿਹਾ ਫਿਰ ਉਹਦਾ ਜੋ ਹੱਲ ਕਰਨਾ ਸਾਡੇ ਪੁਰਖੇ ਜਿਹੜੇ ਜੋ ਸਾਡੇ ਵੱਡੇ ਦੱਸਣਗੇ, ਉਹ ਸਾਨੂੰ ਫਿਰ ਸ਼ੁਰੂ ਤੋਂ ਜਾਣਦੇ ਹੀ ਅਸੀਂ। ਬਿਲਕੁਲ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਜਿੱਥੇ ਖਾਲਸਾ ਜੀ ਦਲੇਰ ਕੌਰ ਨੇ ਕਿਹਾ ਗਾ ਕਿ ਜਦੋਂ ਧਾਮੀ ਸਾਹਿਬ ਇੱਥੇ ਆਏ ਨੇ ਤਾਂ ਉਹਨਾਂ ਦੇ ਨਾਲ ਬੈਠ ਕੇ ਵਿਚਾਰਾਂ ਕਰਨੀਆਂ ਚਾਹੀਦੀਆਂ ਸੀ, ਨਾ ਕਿ ਉਸ ਦੇ ਉੱਪਰ ਹਮਲਾ ਕਰਨਾ ਚਾਹੀਦਾ ਸੀ। ਤਾਂ ਇਹ ਸਵਾਲ ਆਖਰ ਖੜਾ ਤਾਂ ਹੁੰਦਾ ਰਹੂਗਾ ਜਦੋਂ ਤੱਕ ਮੋਰਚਾ ਚੱਲੂਗਾ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋਇਆ ਤੇ ਧਾਮੀ ਸਾਹਿਬ ਨੂੰ ਬੈਠ ਕੇ ਸਵਾਲ ਕੀਤੇ ਗਏ। ਜਿਹੜੇ ਲੋਕਾਂ ਦੇ ਵੱਲੋਂ ਹਮਲਾ ਕੀਤਾ ਗਿਆ ਉਹਨਾਂ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਲੈਤਾ ਜਾਊਗਾ, ਤੇ ਜਿਹੜੇ ਮੋਰਚੇ ਦੇ ਵਿੱਚੋਂ ਮਾਫੀ ਮੰਗੀ ਗਈ ਇੱਕ ਬਜ਼ੁਰਗ ਦੇ ਵੱਲੋਂ, ਉਸ ਦੇ ਨਾਲ ਵੀ ਕਿਤੇ ਨਾ ਕਿਤੇ ਜਾ ਕੇ ਗਿਲਾ ਰਹੂਗਾ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ ਸਾਹਮਣੇ, ਯੂਟੀ ਆ ਤੇ ਪਿੱਛੇ ਪੰਜਾਬ ਆ? ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ, ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਫਿਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ।
ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ, ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ। ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ। ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ ਕਿ ਸਾਨੂੰ ਕੀ ਮਾਰਦੀ ਆ? ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਰਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਅਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ। ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ, ਸਿਰਫ ਸਾਡੀਆਂ ਚੌਧਰਾਂ ਕਰਕੇ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ। ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਹਾਂ। ਅਸੀਂ ਜਦੋਂ ਮੁਗਲਾਂ ਦਾ ਰਾਜ ਸੀ ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਅਸੀਂ ਦੀਪ ਬਾਈ ਦੀ ਗੱਲ ਕਰੀਏ, ਦੀਪ ਸਿੱਧੂ ਦੀ ਗੱਲ ਕਰੀਏ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ। ਯਾਦ ਆਉਂਦੀ ਹੈ ਦੀਪ ਦੀ? ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਨੇ? ਅਸੀਂ ਸੰਭਾਲਣਾ। ਕਿਤੇ ਵੇਖਿਓ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਟ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ ਸਮੈਕ ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ ਫਿਰ ਕਿਉਂ ਵੇਚਦੇ ਆ? ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ। ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ। ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਪਰ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਸੀ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸੋ ਸ਼ਾਹ ਮੁਹੰਮਦ ਨੇ ਲਿਖਿਆ ਗਾ ਜੰਗਨਾਮੇ ਦੇ ਵਿੱਚ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਫੌਜਾਂ ਦੋਵੇਂ ਪਾਤਸ਼ਾਹੀ ਭਾਰੀਆਂ ਨੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸੋ ਅੱਜ ਅਸੀਂ ਫੇਰ ਇੱਕ ਬਾਰਡਰ ਤੇ ਖੜੇ ਹਾਂ। ਜਿਵੇਂ ਸਿੰਘੂ ਬਾਰਡਰ, ਟਿੱਕਰੀ ਬਾਰਡਰ ਕਵਰ ਕਰਿਆ, ਤਾਂ ਉਸੇ ਤਰ੍ਹਾਂ ਅੱਜ ਇੱਕ ਫੇਰ ਅਸੀਂ ਬਾਰਡਰ ਤੇ ਖੜੇ ਹਾਂ, ਮੋਹਾਲੀ ਚੰਡੀਗੜ੍ਹ ਬਾਰਡਰ ਤੇ। ਤਾਂ ਸਾਡੇ ਨਾਲ ਖਾਲਸਾ ਦਲੇਰ ਕੌਰ ਜੀ ਮੌਜੂਦ ਰਹਿਣਗੇ। ਪਹਿਲਾਂ ਅਸੀਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ? ਸਾਹਮਣੇ ਯੂਟੀ ਆ ਤੇ ਪਿੱਛੇ ਪੰਜਾਬ ਆ। ਖਾਲਸਾ ਜੀ, ਸ਼ੁਰੂ ਤੋਂ ਹੀ ਆਪਾਂ ਵੇਖਦੇ ਆ ਰਹੇ ਹਾਂ, ਜੇ ਕਿਰਸਾਨੀ ਸੰਘਰਸ਼ ਸੀ ਸਾਡਾ, ਉੱਥੇ ਵੀ ਸਾਡੀ ਏਕਤਾ ਕਰਕੇ ਸਾਨੂੰ ਇੰਨੀ ਵੱਡੀ ਜਿਹੜੀ ਜਿੱਤ ਸੀ ਉਹ ਹਾਸਲ ਹੋਈ ਆ। ਹੁਣ ਮੈਂ ਇਹ ਬੇਨਤੀ ਕਰਾਂਗੀ, ਇਹ ਜਿਹੜਾ ਸਾਡਾ ਮੋਰਚਾ ਹੈ, ਸਾਡਾ ਪੰਥਕ ਮੋਰਚਾ ਹੈ, ਜਿਨ੍ਹਾਂ ਨੇ ਸਾਡੀ ਖਾਤਰ
ਘਰ ਪਰਿਵਾਰਾਂ ਦੇ ਮੋਹ ਤਿਆਗ ਕੇ ਵੱਡੀਆਂ ਵੱਡੀਆਂ ਕੁਰਬਾਨੀਆਂ ਵੱਡੀਆਂ ਵੱਡੀਆਂ ਕਰਨੀਆਂ ਕੀਤੀਆਂ, ਉਹ ਆਪਣੀਆਂ ਜੇਲ੍ਹਾਂ ਵਿੱਚ ਸਜ਼ਾਵਾਂ ਪੂਰੀਆਂ ਵੀ ਕਰ ਚੁੱਕੇ ਆ। ਉਹਨਾਂ ਦੀਆਂ ਸਜ਼ਾਵਾਂ ਡਬਲ ਪੂਰੀਆਂ ਹੋ ਗਈਆਂ, ਪਰ ਅਜੇ ਤੱਕ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕੀ। ਹੁਣ ਜੇ ਸਾਡੇ ਵੱਡਿਆਂ ਨੇ ਪੁਰਖਿਆਂ ਨੇ ਇਕੱਠਿਆਂ ਹੋ ਕਰਕੇ ਇਹ ਸਾਰੇ ਮੋਰਚੇ ਨੂੰ ਉਲੀਕਿਆ, ਤੇ ਮੈਂ ਜਿੱਥੋਂ ਤੱਕ ਵੀ ਗੁਰੂ ਦੀਆਂ ਸੰਗਤਾਂ ਵਸਦੀਆਂ ਨੇ ਮੈਂ ਬੇਨਤੀ ਕਰਾਂ, ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ। ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਫਿਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ, ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਇੱਕ ਮੈਨੂੰ ਸ਼ਾਇਰ ਦੀਆਂ ਸਤਰਾਂ ਯਾਦ ਆ ਜਾਂਦੀਆਂ, ਉਹ ਕਹਿੰਦਾ ਕਿ ਜਦੋਂ ਜ਼ੁਲਮਾਂ ਦੀ ਅੱਤ ਹੁੰਦੀ ਹੈ ਨਾ ਫਿਰ ਖੰਡੇ ਨੂੰ ਖਾਲਸਾ ਹੱਥ ਪਾਉਂਦਾ। ਤੇ ਜਦੋਂ ਤੋਂ ਸਿੱਖੀ ਉਤਪੰਨ ਹੋਈ ਇਹ ਉਦੋਂ ਤੋਂ ਸਰਕਾਰ, ਚਾਹੇ ਬਾਬਰ ਸੀ ਉਹਦੀ ਅੱਖ 'ਚ ਵੀ ਰੜਕੇ, ਜ਼ਕਰੀਆ ਖਾਨ ਵਰਗੇ, ਅਰੰਗੇ ਵਰਗੇ, ਅਹਿਮਦ ਸ਼ਾਹ ਅਬਦਾਲੀ ਵਰਗੇ, ਸਮੇਂ ਤੋਂ ਸਿੱਖੀ ਨੂੰ ਢਾਹ ਲਾਉਣ ਵਾਸਤੇ ਸਰਕਾਰਾਂ ਨੇ ਬਹੁਤ ਚਾਲਾਂ ਚੱਲੀਆਂ। ਪਰ ਜਿਹੜਾ ਹੁਣ ਇਹ ਸਾਡਾ ਕਿਰਸਾਨੀ ਸੰਘਰਸ਼ ਮੋਰਚਾ ਸੀ, ਉੱਥੇ ਵੀ ਸਾਡੀ ਏਕਤਾ ਕਰਕੇ ਅਸੀਂ ਇੰਨੀ ਵੱਡੀ ਜਿੱਤ ਹਾਸਲ ਕੀਤੀ ਆ। ਤੇ ਮੈਂ ਜਿੱਥੋਂ ਤੱਕ ਵੀ ਸੰਗਤਾਂ ਵੱਸਦੀਆਂ, ਜਿਵੇਂ ਉਸ ਸੰਘਰਸ਼ ਦੇ ਅੰਦਰ ਅਸੀਂ ਹਮਾ ਕੇ ਪਹੁੰਚੇ ਸੀ, ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਜਿੱਦਣ ਅਸੀਂ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਇਕੱਠੇ ਹੋ ਗਏ, ਇਹ ਮੋਰਚਾ ਜਿਹੜਾ ਸਾਨੂੰ ਫਤਿਹ ਕਰਨ ਦੇ ਵਿੱਚ ਵੀ ਮੈਨੂੰ ਲੱਗਦਾ ਕੋਈ ਜ਼ਿਆਦੀਆਂ ਕਠਿਨਾਈਆਂ ਜਿਹੜੀਆਂ ਉਹ ਨਹੀਂ ਆਉਣਗੀਆਂ। ਉਸ ਜਿਵੇਂ ਮੋਰਚੇ ਦੇ ਅੰਦਰ ਜਿਹੜੇ ਮੀਡੀਆ ਵਾਲੇ ਵੀਰ ਸੀ ਉਹਨਾਂ ਸਾਰਿਆਂ ਨੇ, ਮੈਂ ਤੁਹਾਡਾ ਉਦੋਂ ਵੀ ਧੰਨਵਾਦ ਕੀਤਾ, ਮੈਂ ਹੁਣ ਵੀ ਕਰਦੀ ਹਾਂ ਕਿ ਤੁਸੀਂ ਜਿਹੜੀ ਇਹ ਮੋਰਚੇ ਦੀ ਸੱਚਾਈ ਆ ਉਹਨੂੰ ਵਿਖਾ ਰਹੇ ਹੋ। ਤੇ ਅੱਗੇ ਵੀ ਮੈਂ ਵੀਰਾਂ ਨੂੰ ਬੇਨਤੀ ਕਰਾਂ ਜਿਹੜੇ ਮੀਡੀਆ ਵਾਲੇ ਨੇ ਇਹ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚੇ, ਕਿਉਂਕਿ ਸਰਕਾਰ ਨੇ ਹਰ ਤਰਫ ਤੋਂ ਇਸ ਮੋਰਚੇ ਨੂੰ ਫਲਾਪ ਕਰਨ ਦੀਆਂ ਚਾਲਾਂ ਚੱਲਣੀਆਂ। ਜੇ ਅਸੀਂ ਖਾਲਸਾ ਜੀ ਗੱਲ ਕਰੀਏ, ਜਿਵੇਂ ਤੁਸੀਂ ਕਾਫੀ ਸਟੇਜਾਂ ਦੇਖਦੇ ਹੋ, ਕਾਫੀ ਲੋਕਾਂ ਨੂੰ ਮਿਲਦੇ ਹੋ, ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ, ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ, ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਮੈਂ ਵੀਰ ਜੀ ਤੁਹਾਨੂੰ ਦੱਸਿਆ ਸੀ ਨਾ ਕਿ ਸਾਨੂੰ ਕੀ ਮਾਰਦੀ ਆ, ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਰਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ, ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ ਸਿਰਫ ਸਾਡੀਆਂ ਚੌਧਰਾਂ ਕਰਕੇ। ਮੈਨੂੰ ਜਿੱਥੋਂ ਤੱਕ ਲੱਗਦਾ, ਜਿੱਥੋਂ ਤੱਕ ਅੱਜ ਆਪਾਂ ਵਿਚਰੇ ਆ, ਈਵਨ ਇੱਥੋਂ ਤੱਕ ਵੀਰ ਜੀ ਪਿਛਲੇ ਜਿਹੇ ਦਿਨੀ ਮੈਂ ਬਿਆਨ ਦਿੱਤਾ ਸੀ, ਹਰੇਕ ਗੁਰੂ ਘਰ ਜਿੱਥੇ ਸਟੇਜ ਤੇ ਜਾਂਦੇ ਆ ਕੋਸ਼ਿਸ਼ ਕਰੀਦੀ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੀ ਕੌਮ ਨੂੰ ਜਿਹੜਾ ਵਾ ਜੋ ਗੁਰੂ ਨਾਨਕ ਦਾ ਸਿਧਾਂਤ ਆ ਉਹਦੇ ਲਈ ਤੇ ਤੁਰਨ ਵਾਸਤੇ ਪ੍ਰੇਰਨਾ ਕਰੀਏ ਕਿ ਜਿੰਨੀ ਕੁ ਮਹਾਰਾਜ ਨੇ ਮੱਤ ਬਖਸ਼ੀ ਆ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ, ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਗੁਰ ਤੀਆਂ ਹੈ ਕੀ ਆ ਜੀ, ਇਹ ਕੋਈ ਇਤਿਹਾਸ ਤਾਂ ਨਹੀਂ ਨਾ ਕੋਈ ਸਾਡਾ ਸੱਭਿਆਚਾਰਕ ਮੇਲਾ। ਇਹ ਤੁਸੀਂ ਸੁਣ ਕੇ ਦੇਖਿਓ, ਸੰਤ ਗਿਆਨੀ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਚਾਹੇ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਸਪੀਚਾਂ ਸੁਣ ਲਿਓ। ਕਹਿੰਦੇ ਜਿਹੜਾ ਧੀ ਸ਼ਬਦ ਆ ਨਾ, ਇਹ ਮਾਲਵੇ ਇਲਾਕੇ ਦੇ ਲੋਕ ਧੀ ਨੂੰ ਧੀ ਕਹਿੰਦੇ ਆ। ਤੇ ਮੈਂ ਸਟੇਜ ਤੇ ਇਹੋ ਜ਼ਿਕਰ ਕੀਤਾ ਸੀਗਾ ਕਿ ਇਹ ਧੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਹਾਂ, ਇਹ ਸਾਡਾ ਸੱਭਿਆਚਾਰ ਦਾ ਦਿਨ ਆ। ਤੇ ਇਹ ਸਮਾਂ ਜਿਹੜਾ ਪਿਛਲਾ ਸੀ ਉਦੋਂ ਕੀ ਕਰਦੇ ਸੀ, ਜਦੋਂ ਮੁਗਲਾਂ ਦਾ ਰਾਜ ਸੀ, ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਦਾ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਤੇ ਬਹੁਤ ਵਿਵਾਦ ਹੋਇਆ ਸੀ ਇਸ ਚੀਜ਼ ਨੂੰ ਲੈ ਕੇ, ਬਹੁਤ ਕੁਝ ਫੇਸ ਵੀ ਕੀਤਾ। ਤੇ ਹੋਰ ਫਿਰ ਮੈਂ ਕੀ ਸੁਣਿਆ ਸੰਗਤਾਂ ਦੇ ਕੋਲੋਂ, ਕਿਉਂਕਿ ਮੈਂ ਆਪਣੇ ਨਗਰ ਦੀ ਹੋਈ ਗੱਲ ਦੱਸ ਰਹੀ ਹਾਂ, ਸਾਡੇ ਨਗਰ 'ਚ ਹੀ ਹੋਇਆ ਜਦੋਂ ਮੈਂ ਸਟੇਜ ਤੇ ਗੱਲ ਕੀਤੀ, ਕਿਉਂਕਿ ਪ੍ਰਚਾਰਕ ਆ ਅਸੀਂ, ਨਹੀਂ ਵੇਖਣਾ ਸਾਡੇ ਨਗਰ ਵਾਲਿਆਂ ਨੂੰ ਚੁੱਭਦੀ ਤੇ ਮੈਂ ਗੱਲ ਨੂੰ ਰੋਕਣਾ ਕਿ ਜਾਂ ਮੈਂ ਹੋਰ ਪਾਸੇ ਕਹਿੰਦੀ ਹਾਂ ਤੇ ਮੈਂ ਇੱਥੇ ਕਹਿਣਾ ਨਹੀਂ। ਗੱਲ ਕੀ ਹੁੰਦੀ ਹੈ ਕਿ ਹੋਰ ਜਿਹੜੇ ਬਾਹਰ ਤੋਂ ਜਥੇ ਆਉਂਦੇ, ਮੈਂ ਨਾਮ ਨਹੀਂ ਲੈਣਾ ਚਾਹੁੰਦੀ, ਕਿਉਂਕਿ ਕਹਿੰਦੇ ਆ ਕਿ ਜਦੋਂ ਆਪਾਂ ਸਿੱਖਾਂ ਦੀ ਗੱਲ ਕਰਦੇ ਆ ਨਾ, ਕੋਈ ਨਾਮ ਦੇ ਅਸੀਂ ਰਹਿ ਗਏ, ਕਿਉਂਕਿ ਸਿੱਖੀ ਹੈ ਨਾ ਜਿਹੜੀ, ਇਹ ਤੇ ਮੈਨੂੰ ਲੱਗਦਾ ਚੱਲਣਾ ਬਹੁਤ ਔਖਾ, ਕਿਉਂਕਿ ਵਾਲੋਂ ਨਿੱਕੀ ਤੇ ਖੰਡਿਓਂ ਤਿੱਖੀ। ਸਮੇਂ ਨਾਲ ਸਤਿਗੁਰੂ ਜੀ ਪਰਖ ਦਾ ਪਰਚਾ ਪਾਉਂਦੇ।
ਕਿਉਂਕਿ ਸਮਾਗਮ ਤੇ ਹੁੰਦੇ ਹੀ ਰਹਿੰਦੇ ਆ, ਜਦਾਂ ਕਿਹੜਾ ਸਾਡਾ ਕੱਲਿਆਂ ਦਾ, ਬਹੁਤ ਜਥੇ ਆਉਂਦੇ ਨੇ, ਹੋਰ ਜਥੇ ਆਏ ਤੇ ਉਹ ਪਿੰਡ ਵਾਲਿਆਂ ਨੇ ਜਿਹੜੇ ਸਾਡੇ ਵਿਰੋਧੀ ਸੀ ਉਹਨਾਂ ਨੇ ਉਹਨਾਂ ਨਾਲ ਮਸਲਾ ਡਿਸਕਸ ਕੀਤਾ ਧੀਆਂ ਦਾ, ਤੇ ਇੱਥੋਂ ਤੱਕ ਕਿ ਸਾਡੇ ਜਥੇ ਕਹਿ ਰਹੇ ਆ ਕਿ ਜੀ ਹਾਂਜੀ ਉਹ ਸੱਭਿਆਚਾਰਕ ਮੇਲਾ। ਹੁਣ ਤੁਸੀਂ ਵੇਖੋ ਸਾਡੇ ਵਿਚਾਰ ਨਹੀਂ ਆਪਸ ਦੇ ਵਿੱਚ ਰਲਦੇ ਤੇ ਸਾਡੀ ਏਕਤਾ ਕਿਵੇਂ ਹੋ ਜੂ? ਤੁਸੀਂ ਏਕਤਾ ਦੀ ਗੱਲ ਕਰੀ ਆ, ਤੁਸੀਂ ਦੀਪ ਬਾਈ ਦੀ ਗੱਲ ਕਰੀ ਆ, ਦੀਪ ਸਿੱਧੂ ਦੀ ਗੱਲ ਕਰੀ ਆ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ, ਯਾਦ ਆਉਂਦੀ ਹੈ ਦੀਪ ਦੀ? ਕਿੰਨੀ ਕੁ ਯਾਦ ਆਉਂਦੀ ਹੈ? ਖਾਲਸਾ ਹੀ ਝੰਡੇ ਨੇ ਝੂਲ ਰਹੇ ਨੇ। ਵੀਰ ਜੀ ਦੇਖੋ, ਜਿੰਨਾ ਚਿਰ ਵੀਰ ਜੀ ਸਰੀਰਕ ਰੂਪ ਵਿੱਚ ਸਾਡੇ ਵਿੱਚ ਸੀ, ਉਸ ਬੰਦੇ ਨੂੰ ਕਿੰਨਾ ਜਲੀਲ ਕੀਤਾ ਗਿਆ ਸੋਸ਼ਲ ਮੀਡੀਆ ਤੇ, ਇੱਥੋਂ ਤੱਕ ਆਪਣਿਆਂ ਨੇ ਵੀ ਉਹਨੂੰ ਬਹੁਤ ਭੰਡਿਆ, ਉਹਦਾ ਸਾਥ ਨਹੀਂ ਦਿੱਤਾ। ਜੇ ਮੈਂ ਕਹਿੰਦੀ ਉਹ ਸਰੀਰਕ ਰੂਪ ਵਿੱਚ ਅੱਜ ਸਾਡੇ ਵਿੱਚ ਮੌਜੂਦ ਹੁੰਦਾ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਆ ਨੌਜਵਾਨੀ ਦਾ ਇੱਕ ਪਾਸਾ ਪਲਟ ਜਾਣਾ ਸੀ। ਕਿਤੇ ਨਾ ਕਿਤੇ ਉਸ ਸਮੇਂ ਨੇ ਬਾਬਾ ਜਰਨੈਲ ਸਿੰਘ ਜੀ ਦੀ ਯਾਦ ਕਰਾ ਦਿੱਤੀ ਸੀ। ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਨੇ, ਅਸੀਂ ਸੰਭਾਲਣਾ। ਕਿਤੇ ਵੇਖਿਓ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਡ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਤੁਸੀਂ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀ ਆ, ਅੰਮ੍ਰਿਤਪਾਲ ਸਿੰਘ ਦੇ ਉੱਪਰ ਵੀ ਕਾਫੀ ਸਵਾਲ ਖੜੇ ਕਰਨ ਲੱਗ ਗਏ, ਆਪਦੇ ਹੀ ਜਿਹੜੇ ਸੀਗੇ ਉਹਨਾਂ ਨੇ ਸਵਾਲ ਖੜੇ ਕਰੇ ਨੇ। ਤੇ ਜਿਹੜੇ ਤੁਸੀਂ ਲਾਇਸੈਂਸੀ ਹਥਿਆਰ ਦੀ ਗੱਲ ਕਰੀ ਆ ਜਾਂ ਜਿਹੜੇ ਉਹਦੇ ਸਿਕਿਉਰਿਟੀ ਵਾਲਿਆਂ ਦੀ ਗੱਲ ਕਰੀ ਆ, ਪਿਛਲੇ ਦਿਨੀ ਵਰਿੰਦਰ ਸਿੰਘ ਜੌਹਲ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ। ਉਹੀ ਤੇ ਵੀਰ ਜੀ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਕੀ ਹੈ ਸਰਕਾਰ ਨੂੰ? ਉਹ ਤਾਂ ਖਤਰਾ ਹੀ ਹੈ ਨਾ ਕਿ ਅੰਮ੍ਰਿਤਪਾਲ ਸਿੰਘ ਕਿਤੇ ਸਿੱਖੀ ਦਾ ਪ੍ਰਚਾਰ ਕਰਕੇ ਜਿਨ੍ਹਾਂ ਨੂੰ ਜੂਥ ਆ ਇਹ ਸਰਕਾਰ ਦੇ ਖਿਲਾਫ ਬਗਾਵਤ ਹੋਣ ਕਰਨ ਨੂੰ ਖੜਾ ਨਾ ਹੋ ਜਾਵੇ। ਇਹੀ ਡਰ ਕਹਿ ਸਕਦੇ ਆ, ਫਿਰ ਤੇ ਔਰਤਾਂ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਕਿਉਂਕਿ ਲਾਇਸੈਂਸੀ ਹਥਿਆਰ ਰੱਖਣ ਦਾ ਤੇ ਹਰ ਕਿਸੇ ਨੂੰ ਹੱਕ ਆ, ਇਹ ਤਾਂ ਸਿਸਟਮ ਦੇ ਉਲਟ ਨਹੀਂ ਨਾ ਜੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਸਿੱਖੀ ਦੀ ਗੱਲ ਤੁਸੀਂ ਵੀ ਕਰਦੇ ਹੋ, ਫਿਰ ਅੰਮ੍ਰਿਤਪਾਲ ਤੋਂ ਇੰਨਾ ਖਤਰਾ ਕਿਉਂ? ਤੁਹਾਡੇ ਤੋਂ ਕਿਉਂ ਨਹੀਂ ਸਰਕਾਰ ਨੂੰ? ਵੇਖੋ ਵੀਰ ਜੀ, ਮੈਂ ਤੁਹਾਨੂੰ ਦੱਸਦੀ ਆ, ਉਹ ਵੀਰ ਆ ਜਿਹੜਾ, ਉਹਦੇ ਤੇ ਮਹਾਰਾਜ ਨੇ ਐਡੀ ਕਿਰਪਾ ਕੀਤੀ ਆ ਕਿ ਇੱਕ ਕਹਿ ਸਕਦੇ ਆ ਕਿ ਗੁਰੂ ਸਾਹਿਬ ਸ਼ੁਰੂ ਤੋਂ ਇਹ ਰੂਹਾਂ ਜਿਹੜੀਆਂ ਉਹ ਚੱਲੀਆਂ ਆਈਆਂ ਨੇ। ਖਤਰੇ ਦੀ ਗੱਲ ਕਰਦੇ ਆ, ਸਾਡਾ ਇੱਕ ਜਥਾ ਅਸੀਂ ਸਟੇਜਾਂ ਤੇ ਵਿਚਰ ਕੇ ਪ੍ਰਚਾਰ ਕਰਦੇ, ਉਹ ਸਿੱਧਾ ਸਿਸਟਮ ਨਾਲ ਟੱਕਰ ਲੈ ਰਿਹਾ। ਚਲੋ ਅਸੀਂ ਵੀ ਸਟੇਜਾਂ ਤੇ ਖਲੋ ਕੇ ਸੰਗਤ ਨੂੰ ਕਹਿੰਦੇ ਆ, ਹਲੂਣਾ ਦਿੰਦੇ ਆ ਕਿ ਭਾਈ ਸਾਨੂੰ ਲੋੜ ਹੈ ਏਕਤਾ ਕਰਨ ਦੀ, ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਇਕਜੁੱਟ ਹੋ ਕੇ ਅਸੀਂ ਆਵਾਜ਼ ਉਠਾਈਏ। ਪਰ ਕਿਤੇ ਨਾ ਕਿਤੇ ਸਰਕਾਰ ਦੀ ਅੱਖ 'ਚ ਜਿਹੜਾ ਰੜਕਦਾ। ਅੰਮ੍ਰਿਤਪਾਲ ਸਿੰਘ ਵੀ ਸੰਤਾਂ ਦੀ ਗੱਲ ਕਰਦਾ, ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ, ਤੁਸੀਂ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਹੋ, ਫਿਰ ਫਰਕ ਕਿੱਥੇ ਹੈ? ਦੱਸ ਦੋ ਨਾ ਕਿ ਸਮੇਂ ਦੇ ਉਹ ਤਰੀਕਾਂ ਤੋਂ ਮੈਂ ਨਹੀਂ ਵੀਰ ਜੀ, ਮੈਂ ਉਹੀ ਤੁਹਾਨੂੰ ਦੱਸ ਕੇ ਹਟੀ ਆ ਨਾ। ਮੇਰਾ ਜੋ ਮੈਂ ਤੁਹਾਨੂੰ ਕਿਹਾ, ਅਸੀਂ ਹੈ ਕਿ ਜਥੇ ਦੇ ਰੂਪ ਦੇ ਵਿੱਚ, ਠੀਕ ਆ, ਕੀ ਪਤਾ ਮੈਂ ਵੀ ਰੜਕਦੀ ਹੋਵਾਂ। ਤੁਸੀਂ ਮੇਰੇ ਤੇ FRIਆਂ ਕੀਤੀਆਂ, ਉਹ ਮੈਂ ਨਹੀਂ ਸੋਸ਼ਲ ਮੀਡੀਆ ਤੇ ਬਿਆਨ ਕਰਦੀ। ਇੱਕ ਜੇ ਹੁਣ ਇਦਾਂ ਹੀ ਆਪਾਂ ਇੱਕ ਦੂਜੇ ਨੂੰ ਜਦੋਂ ਸਵਾਲ ਕਰਦੇ ਆ, ਫਿਰ ਉਹੀ ਕਿਉਂ ਰੜਕਦਾ? ਬਸ ਸਾਡੀਆਂ ਇਹਨਾਂ ਗੱਲਾਂ ਕਰਕੇ ਹੀ ਉਹ ਸਰਕਾਰ ਦੀਆਂ ਨਜ਼ਰਾਂ 'ਚ ਚੜਿਆ ਹੋਇਆ ਕਿ ਅੰਮ੍ਰਿਤਪਾਲ ਕੋਲ ਐਸਾ ਕੀ ਹੈ। ਗੱਲ ਤੇ ਇਹ ਨਾ ਕਿ ਅਸੀਂ ਸ਼ੰਕਾ ਪੈਦਾ ਕਰ ਦਿੰਦੇ ਆ, ਤਰਕ ਪੈਦਾ ਕਰ ਦਿੰਦੇ ਕਿ ਉਹਦੇ ਕੋਲ ਕੀ ਚੀਜ਼ ਆ, ਉਹਦੇ ਕੋਲ ਕੀ ਚੀਜ਼ ਆ। ਸਾਡੇ ਸਾਰਿਆਂ ਸਾਹਮਣੇ ਸੋਸ਼ਲ ਮੀਡੀਆ ਤੇ ਆ, ਕੀ ਕਹਿ ਰਿਹਾ, ਉਹਦੇ ਬੋਲਾਂ ਦੇ ਵਿੱਚ ਜਜ਼ਬਾ, ਕਹਿ ਸਕਦੇ ਆ ਕਿ ਜਿੱਦਾਂ ਨੌਜਵਾਨੀ ਆ ਜਿਹੜੀ ਉਹਨੂੰ ਤੋਰਨਾ ਆਇਆ ਨਾਲ, ਉਹਦੇ ਬੋਲ ਜਿਹੜੇ ਨੇ ਉਹਨਾਂ ਦੇ ਸੀਨੇ ਵਿੱਚ ਵੱਜੇ ਤੇ ਨੌਜਵਾਨੀ ਇਕੱਠੀ ਹੋ ਗਈ। ਤੇ ਬਸ ਇਹੀ ਚੀਜ਼ ਨਹੀਂ ਚੰਗੀ ਲੱਗਦੀ। ਉਹੀ ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ, ਸਮੈਕ, ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ, ਫਿਰ ਕਿਉਂ ਵੇਚਦੇ ਆ? ਤੁਸੀਂ ਦਾਰੂ ਦੀ ਗੱਲ ਕਰ ਲਈ, ਜੀਰਾ ਫੈਕਟਰੀ ਯਾਦ ਆ ਗਿਆ। ਜੀਰਾ ਫੈਕਟਰੀ ਪਿਛਲੇ ਦਿਨ ਸਰਕਾਰ ਨੇ ਬੰਦ ਕਰਤੀ ਹੈ, ਪਰ ਲੀਗਲ ਤੌਰ ਤੇ ਉਹਦਾ ਜਿਹੜਾ ਕੇਸ ਉਹ ਚੱਲ ਰਿਹਾ ਹੈਗਾ। ਦੇਖੋ ਜੀ, ਉਹ ਦੇਖੋ ਜਿਹੜਾ ਆਪਾਂ ਨੂੰ ਜੋ ਸਰਕਾਰੀ ਆ, ਇੱਕ ਪਾਸੇ ਤਾਂ ਭਗਵੰਤ ਮਾਨ ਨੇ ਬਿਆਨ ਦੇ ਦਿੱਤਾ ਕਿ ਜੀ ਹਾਂ ਜੀ ਉਹ ਬੰਦ ਹੋ ਗਈ ਆ। ਦੂਜੇ ਪਾਸੇ ਜਿੱਥੋਂ ਤੱਕ ਮੈਂ ਸੁਣਨ ਵਿੱਚ ਮੇਰੇ ਆਇਆ ਕਿ ਉਹਨਾਂ ਨੇ ਉਲਟਾ ਭਗਵੰਤ ਮਾਨ ਤੇ ਕੇਸ ਕਰ ਦਿੱਤਾ। ਇਹ ਉਹਨਾਂ ਦੀ ਰਲ ਕੇ ਅਸੀਂ ਤਾਂ ਕਹਾਂਗੇ ਵੀ ਸਾਡੇ ਪੰਜਾਬ ਦੇ ਪਾਣੀਆਂ ਨੂੰ ਗੰਦਲਾ ਨਾ ਕੀਤਾ ਜਾਵੇ। ਆਪਾਂ ਤੇ ਲੋਕ ਆ ਹੁਣ ਇਹ ਜਿਨ੍ਹਾਂ ਦੇ ਜਿਹੜੇ ਵੱਡੇ ਵੱਡੇ ਬਿਆਨ ਦਿੰਦੇ ਸੀ, ਸੌਹਾਂ ਚੱਕਦੇ ਸੀ ਹੱਥ ਵਿੱਚ ਗੁਟਕਾ ਸਾਹਿਬ ਲੈ ਕੇ, ਇਹ ਉਹਨਾਂ ਦਾ ਸਵਾਲ ਹੈ, ਉਹਨਾਂ ਨੂੰ ਕੀਤਾ ਜਾਵੇ। ਪਾਣੀਆਂ ਦੀ ਗੱਲ ਕਰੀਏ, ਸੰਤਾਂ ਦੀ ਗੱਲ ਕਰਦੇ ਹੋ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ 1982 ਦੇ ਵਿੱਚ ਇੱਕ ਪਾਣੀਆਂ ਦਾ ਮੋਰਚਾ ਲੱਗਿਆ ਸੀ, ਜਿਹੜਾ ਕਿ ਸਿਰੇ ਨਹੀਂ ਚੜਿਆ। ਪਾਣੀ ਆ ਜਿਹੜੇ ਉਹ ਫੇਰ ਸਾਡੇ ਤੋਂ ਖੋਹੇ ਗਏ ਨੇ, ਫੇਰ ਆਪਦੇ ਗਦਾਰ ਹੋ ਗਏ ਨੇ ਕਿਤੇ ਕਹਿੰਦੇ ਜਾ ਕੇ। ਵੀਰ ਜੀ, ਆਪਾਂ ਅੱਜ ਇੱਥੇ ਕਿਉਂ ਇਕੱਠੇ ਹੋਏ ਆ? ਜੇ ਸਾਡਿਆਂ ਨੇ ਸਾਨੂੰ ਮਾਰੀਆਂ ਤੇ ਅੱਜ ਤਾਂ ਹੀ ਆਪਾਂ ਇਹ ਕਹਿ ਰਹੇ ਕਿ ਭਾਈ ਇਹ ਪੰਥ ਦਾ ਹੋਕਾ, ਇਕੱਠੇ ਹੋਵੋ।
ਇਹ ਕੱਲਾ ਹੁਣ ਮੈਂ ਉੱਥੇ ਸਟੇਜ ਤੇ ਵੀ ਕਿਹਾ ਕਿ ਜਥੇਦਾਰਾਂ ਦਾ ਨਹੀਂ, ਇਹ ਸਾਡਾ ਵੀ ਹੈ। ਹੁਣ ਜੇ ਇਸ ਮੋਰਚੇ ਅੰਦਰ ਸਾਡੇ ਬਜ਼ੁਰਗ ਨੇ, ਠੀਕ ਹੈ, ਉਹ ਸਟੇਜਾਂ ਤੋਂ ਬਿਆਨ ਦੇ ਰਹੇ ਆ, ਸਾਡੀ ਏਕਤਾ ਦੀ ਗੱਲ ਕਰ ਰਹੇ ਆ, ਸਾਨੂੰ ਇੱਥੇ ਆਉਣ ਵਾਸਤੇ ਕਹਿ ਰਹੇ ਕਿ ਜਿਵੇਂ ਅਸੀਂ ਦਿੱਲੀ ਜੁੜ ਕੇ ਬੈਠੇ ਸੀ ਇੱਥੇ ਜੁੜ ਕੇ ਬੈਠੀਏ, ਤੇ ਫਿਰ ਸਾਡਾ ਤਾਂ ਮੈਂ ਕਹਿੰਦੀ ਇਹੀ ਫਰਜ਼ ਬਣੂਗਾ। ਹੁਣ ਮੈਂ ਲੱਗ ਬਿਆਨ ਦੇਈ ਜਾਵਾਂ, ਉਹ ਲੱਗ ਬਿਆਨ ਦੇਈ ਜਾਣ, ਬਸ ਫਿਰ ਇਹਨਾਂ ਕਰਕੇ ਤੇ ਸਾਡੇ ਮੋਰਚੇ ਫਲਾਪ ਹੋਈ ਜਾਂਦੇ ਆ। ਮੈਂ ਇੱਥੇ ਇਹ ਬੇਨਤੀ ਕਰੂੰਗੀ ਹੋਰ ਵਿਚਾਰਾ ਨਾ ਕਰਨ ਤੋਂ ਕਿ ਜਿਹੜੇ ਇਸ ਸੰਘਰਸ਼ ਦੇ ਹੋਰ ਜਿਹੜੇ ਸਵਾਲ ਨੇ ਉਹ ਸਾਡੇ ਜਿਹੜੇ ਸਿੰਘ ਸਾਹਿਬ ਨੇ, ਮੈਂ ਵੀਰ ਜੀ ਜਗਤਾਰ ਸਿੰਘ ਜੀ ਹਵਾਰਾ ਉਹਨਾਂ ਦੇ ਪਿਤਾ ਜੀ ਦੇ ਨਾਲ ਮਿਲਾਪ ਕਰਕੇ ਆਈ ਹਾਂ। ਉਹਨਾਂ ਨੇ ਬਹੁਤ ਕੁਝ ਜਿਹੜਾ ਸਟੇਜ ਤੇ ਸਾਨੂੰ ਦੱਸਿਆ ਤੇ ਮੈਨੂੰ ਲੱਗਦਾ ਇਦਾਂ ਹੀ ਦੱਸਦੇ ਰਹਿਣਗੇ, ਜੋ ਸਾਨੂੰ ਉਹ ਕਹਿਣਗੇ ਅਸੀਂ ਵੀ ਉਵੇਂ ਚੱਲਦੇ ਜਾਵਾਂਗੇ, ਆਪਣਾ ਕੌਮੀ ਫਰਜ਼ ਸਮਝਦੇ ਹੋਇਆ। ਲਾਸਟ ਦੇ ਵਿੱਚ ਸਵਾਲ ਪੁੱਛਾਂਗਾ, ਜਦੋਂ 6 ਜੂਨ ਆਉਂਦੀ ਆ ਦਰਬਾਰ ਸਾਹਿਬ ਤੇ ਮਨਾਇਆ ਜਾਂਦਾ, ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਅਨੇਕਾਂ ਉੱਥੇ ਸ਼ਹੀਦੀਆਂ ਹੋਈਆਂ 6 ਜੂਨ ਨੂੰ, ਪਰ ਉੱਥੇ ਆਮੋ ਸਾਹਮਣੇ ਹੋ ਜਾਂਦੇ ਨੇ ਸਿੱਖ ਇੱਕ ਦੂਸਰੇ ਦੇ, ਤੁਸੀਂ ਵੀ ਦੇਖਿਆ ਹੋਣਾ ਮੀਡੀਆ ਦੇ ਉੱਪਰ ਕਾਫੀ ਖਬਰਾਂ ਫੈਲਦੀਆਂ। ਮੈਂ ਇਸ ਚੀਜ਼ ਦਾ ਜਵਾਬ ਦੇਣੀ ਆ, ਆਮੋ ਸਾਹਮਣੇ ਸਿੱਖ ਹੋ ਜਾਂਦੇ, ਸਿੱਖ ਦਾ ਨਾਮ ਆਇਆ ਨਾ, ਮੈਂ ਕਹਿੰਦੀ ਉਹ ਸਿੱਖ ਹੀ ਨਹੀਂ ਜਿਹੜਾ ਇੱਕ ਦੂਜੇ ਦੇ ਨਾਲ ਭਿੜਦਾ ਭਾਈ ਦੇ ਨਾਲ। ਮੈਨੂੰ ਵੀਰ ਸਿੰਘ ਨੌਰੰਗਾਬਾਦ ਵਾਲੇ ਮਹਾਂਪੁਰਖਾਂ ਦੀ ਯਾਦ ਆ ਜਾਂਦੀ ਆ। ਉਹਨਾਂ ਨੇ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਇਸ ਕਰਕੇ ਦੇ ਦਿੱਤੀ, ਕਹਿੰਦੇ ਮੈਂ ਇਹ ਨਹੀਂ ਸੁਣਨਾ ਚਾਹੁੰਦਾ ਕਿ ਵੀਰ ਸਿੰਘ ਨੌਰੰਗਾਬਾਦ ਵਾਲੇ ਨੇ ਸਿੱਖਾਂ ਨਾਲ ਸਿੱਖ ਲੜਾ ਕੇ ਮਰਵਾ ਦਿੱਤੇ, ਕਿਉਂਕਿ ਸਿੱਖਾਂ ਨੇ ਤਾਂ ਹਕੂਮਤ ਦੇ ਨਾਲ, ਹੁਣ ਗੱਲ ਤੇ ਨਾਮ ਸਿੱਖਾਂ ਦਾ ਆ ਜਾਂਦਾ, ਪਰ ਜਿਹੜੇ ਗਦਾਰ ਸੀ ਵਿੱਚ, ਉਹਨਾਂ ਨੇ ਜਦੋਂ ਸਿਸਟਮ ਦੇ ਨਾਲ ਸੁਲ੍ਹਾ ਕਰਕੇ ਤੇ ਸਾਨੂੰ ਨੁਕਸਾਨ ਪਹੁੰਚਾਉਣਾ ਚਾਹਿਆ ਸੀ, ਪਰ ਉਸ ਸਮੇਂ ਮਹਾਂਪੁਰਖਾਂ ਨੇ ਸਟੈਂਡ ਲਿਆ ਸੀ, ਉਹਨਾਂ ਨੇ ਵੀ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਦਿੱਤੀ ਆ। ਹੁਣ ਤੁਸੀਂ ਕਿਹੜੀ ਗੱਲ ਕਰ ਰਹੇ ਸੀ, ਮੈਨੂੰ ਵਿਸਰ ਗਈ। ਧਾਮੀ ਸਾਹਿਬ ਵਾਲੀ ਗੱਲ ਕਰ ਰਹੇ ਸੀ, ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ, ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ, ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਮੈਨੂੰ ਲੱਗਦਾ ਜਿੱਥੋਂ ਤੱਕ ਮੈਂ ਧਾਮੀ ਸਾਹਿਬ ਨੂੰ ਜਾਣਿਆ, ਮੇਰੀ ਨਜ਼ਰ ਦੇ ਵਿੱਚ ਤਾਂ ਹਾਲੇ ਤੱਕ ਉਹ ਬੇਦਾਗ ਨੇ, ਠੀਕ ਹੈ ਜੀ। ਬਾਕੀ ਜੇ ਆਪਾਂ ਉਹਨਾਂ ਕੋਲੋਂ ਗੱਲ ਕੋਈ ਪੁੱਛਣੀ ਆ, ਇੱਕ ਤਰੀਕਾ ਹੁੰਦਾ ਵੀਰ ਜੀ। ਹੁਣ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਅਸੀਂ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਅਸੀਂ ਪੂਰੇ ਹੀ ਨਹੀਂ, ਜੇ ਅਸੀਂ ਪੂਰੇ ਹੋਵਾਂਗੇ ਉਦੋਂ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਇੱਦਾਂ ਇੱਕ ਦੂਜੇ ਦੇ ਬਦਖੋਈਆਂ ਕਰਾਂਗੇ, ਇੱਕ ਦੂਜੇ ਦੇ ਉੱਪਰ ਇਲਜ਼ਾਮ ਲਗਾ ਕੇ ਸਾਨੂੰ ਸਫਲਤਾ ਮਿਲ ਜੂ। ਹੁਣ ਕੀ ਹੋਇਆ ਉਦੋਂ ਧਾਮੀ ਸਾਹਿਬ ਤੇ ਅਟੈਕ ਕੀਤਾ ਗਿਆ, ਉਹਨਾਂ ਦੀ ਗੱਡੀ ਨੂੰ ਰੋਕਿਆ ਗਿਆ, ਇਹ ਕੋਈ ਤਰੀਕਾ ਸੀ? ਤੁਸੀਂ ਜਵਾਬ ਦਿਓ। ਜਿੰਨੇ ਲੋਕ ਨੇ, ਚਲੋ ਆਪਾਂ ਇਹਨੂੰ ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਹਵਾਰਾ ਨੇ ਜੇਲ੍ਹ ਦੇ ਵਿੱਚੋਂ ਕਹਿ ਦਿੱਤਾ ਸਾਡੇ ਵੱਡੇ ਆ, ਉਹਨਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਜੀ। ਜਦ ਉਹਨਾਂ ਨੇ ਕਹਿ ਦਿੱਤਾ ਕਿ ਇਸ ਜੋ ਕੁਝ ਹੋਇਆ ਗਲਤ ਹੋਇਆ, ਮੈਨੂੰ ਲੱਗਦਾ ਫਿਰ ਮੇਰੇ ਕਹਿਣ ਨਾਲ ਉਹ ਚੀਜ਼ ਜਦ ਠੀਕ ਨਹੀਂ ਹੋ ਸਕਦੀ, ਗਲਤ ਤੇ ਗਲਤ ਹੀ ਰਹਿਣਾ। ਇਸ ਚੀਜ਼ ਤੇ ਬੜੇ ਮੇਰੇ ਖਿਲਾਫ ਵੀ ਹੋਣਗੇ ਕਿ ਇਹਨਾਂ ਨੇ ਕਿਹਾ ਕਿ ਜੀ ਧਾਮੀ ਸਾਹਿਬ ਤੇ ਜੋ ਅਟੈਕ ਹੋਇਆ ਗਲਤ ਹੋਇਆ ਜੀ, ਨਹੀਂ ਕਰਨਾ ਚਾਹੀਦਾ। ਇਹ ਕੌਮ ਆ ਸਾਡੀ, ਇਹ ਕੌਮੀ ਇਨਸਾਫ ਮੋਰਚਾ ਜਦ ਇਹਦਾ ਨਾਮ ਹੀ ਆ ਗਿਆ, ਫਿਰ ਮੈਂ ਕਹਿੰਦੀ ਇੱਥੇ ਕੋਈ ਵੀ ਚੱਲ ਕੇ ਆਵੇ ਉਹਨੂੰ ਜਿਉਂ ਆਇਆ ਕਹਿਣਾ ਚਾਹੀਦਾ। ਜੇ ਉਹ ਸਿੰਘਾਂ ਦੀ ਰਿਹਾਈ ਵਾਸਤੇ ਆ ਰਿਹਾ ਤੇ ਉਹਨੂੰ ਜਿਉਂ ਆਇਆ ਕਹਿਣਾ ਚਾਹੀਦਾ, ਤੇ ਜੇ ਵੱਧ ਕੇ ਆ ਰਿਹਾ ਫਿਰ ਉਹਦਾ ਜੋ ਹੱਲ ਕਰਨਾ ਸਾਡੇ ਪੁਰਖੇ ਜਿਹੜੇ ਜੋ ਸਾਡੇ ਵੱਡੇ ਦੱਸਣਗੇ, ਉਹ ਸਾਨੂੰ ਫਿਰ ਸ਼ੁਰੂ ਤੋਂ ਜਾਣਦੇ ਹੀ ਅਸੀਂ। ਬਿਲਕੁਲ, ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਜਿੱਥੇ ਖਾਲਸਾ ਜੀ ਦਲੇਰ ਕੌਰ ਨੇ ਕਿਹਾ ਗਾ ਕਿ ਜਦੋਂ ਧਾਮੀ ਸਾਹਿਬ ਇੱਥੇ ਆਏ ਨੇ ਤਾਂ ਉਹਨਾਂ ਦੇ ਨਾਲ ਬੈਠ ਕੇ ਵਿਚਾਰਾਂ ਕਰਨੀਆਂ ਚਾਹੀਦੀਆਂ ਸੀ, ਨਾ ਕਿ ਉਸ ਦੇ ਉੱਪਰ ਹਮਲਾ ਕਰਨਾ ਚਾਹੀਦਾ ਸੀ। ਤਾਂ ਇਹ ਸਵਾਲ ਆਖਰ ਖੜਾ ਤਾਂ ਹੁੰਦਾ ਰਹੂਗਾ ਜਦੋਂ ਤੱਕ ਮੋਰਚਾ ਚੱਲੂਗਾ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋਇਆ ਤੇ ਧਾਮੀ ਸਾਹਿਬ ਨੂੰ ਬੈਠ ਕੇ ਸਵਾਲ ਕੀਤੇ ਗਏ। ਜਿਹੜੇ ਲੋਕਾਂ ਦੇ ਵੱਲੋਂ ਹਮਲਾ ਕੀਤਾ ਗਿਆ ਉਹਨਾਂ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਲੈਤਾ ਜਾਊਗਾ, ਤੇ ਜਿਹੜੇ ਮੋਰਚੇ ਦੇ ਵਿੱਚੋਂ ਮਾਫੀ ਮੰਗੀ ਗਈ ਇੱਕ ਬਜ਼ੁਰਗ ਦੇ ਵੱਲੋਂ, ਉਸ ਦੇ ਨਾਲ ਵੀ ਕਿਤੇ ਨਾ ਕਿਤੇ ਜਾ ਕੇ ਗਿਲਾ ਰਹੂਗਾ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ ਸਾਹਮਣੇ, ਯੂਟੀ ਆ ਤੇ ਪਿੱਛੇ ਪੰਜਾਬ ਆ? ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ, ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਫਿਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ।
ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ। ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ। ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਕਿ ਸਾਨੂੰ ਕੀ ਮਾਰਦੀ ਆ? ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਰਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਅਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ। ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ ਸਿਰਫ ਸਾਡੀਆਂ ਚੌਧਰਾਂ ਕਰਕੇ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ। ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਹਾਂ। ਅਸੀਂ ਜਦੋਂ ਮੁਗਲਾਂ ਦਾ ਰਾਜ ਸੀ ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ ਵਧੀਆ ਮੌਸਮ ਦੇਖ ਕੇ, ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਅਸੀਂ ਦੀਪ ਬਾਈ ਦੀ ਗੱਲ ਕਰੀਏ, ਦੀਪ ਸਿੱਧੂ ਦੀ ਗੱਲ ਕਰੀਏ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ। ਯਾਦ ਆਉਂਦੀ ਹੈ ਦੀਪ ਦੀ? ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਨੇ? ਅਸੀਂ ਸੰਭਾਲਣਾ। ਕਿਤੇ ਵੇਖਿਓ ਅੱਜ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਟ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ ਸਮੈਕ ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ ਫਿਰ ਕਿਉਂ ਵੇਚਦੇ ਆ? ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ। ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ। ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਪਰ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਸੀ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸੋ ਸ਼ਾਹ ਮੁਹੰਮਦ ਨੇ ਲਿਖਿਆ ਗਾ ਜੰਗਨਾਮੇ ਦੇ ਵਿੱਚ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਫੌਜਾਂ ਦੋਵੇਂ ਪਾਤਸ਼ਾਹੀ ਭਾਰੀਆਂ ਨੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸੋ ਅੱਜ ਅਸੀਂ ਫੇਰ ਇੱਕ ਬਾਰਡਰ ਤੇ ਖੜੇ ਹਾਂ। ਜਿਵੇਂ ਸਿੰਘੂ ਬਾਰਡਰ, ਟਿੱਕਰੀ ਬਾਰਡਰ ਕਵਰ ਕਰਿਆ, ਤਾਂ ਉਸੇ ਤਰ੍ਹਾਂ ਅੱਜ ਇੱਕ ਫੇਰ ਅਸੀਂ ਬਾਰਡਰ ਤੇ ਖੜੇ ਹਾਂ, ਮੋਹਾਲੀ ਚੰਡੀਗੜ੍ਹ ਬਾਰਡਰ ਤੇ। ਤਾਂ ਸਾਡੇ ਨਾਲ ਖਾਲਸਾ ਦਲੇਰ ਕੌਰ ਜੀ ਮੌਜੂਦ ਰਹਿਣਗੇ। ਪਹਿਲਾਂ ਅਸੀਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ? ਸਾਹਮਣੇ ਯੂਟੀ ਆ ਤੇ ਪਿੱਛੇ ਪੰਜਾਬ ਆ। ਖਾਲਸਾ ਜੀ ਸ਼ੁਰੂ ਤੋਂ ਹੀ ਆਪਾਂ ਵੇਖਦੇ ਆ ਰਹੇ ਹਾਂ, ਜੇ ਕਿਰਸਾਨੀ ਸੰਘਰਸ਼ ਸੀ ਸਾਡਾ, ਉੱਥੇ ਵੀ ਸਾਡੀ ਏਕਤਾ ਕਰਕੇ ਸਾਨੂੰ ਇੰਨੀ ਵੱਡੀ ਜਿਹੜੀ ਜਿੱਤ ਸੀ ਉਹ ਹਾਸਲ ਹੋਈ ਆ। ਹੁਣ ਮੈਂ ਇਹ ਬੇਨਤੀ ਕਰਾਂਗੀ, ਇਹ ਜਿਹੜਾ ਸਾਡਾ ਮੋਰਚਾ ਹੈ ਸਾਡਾ ਪੰਥਕ ਮੋਰਚਾ ਹੈ, ਜਿਨ੍ਹਾਂ ਨੇ ਸਾਡੀ ਖਾਤਰ
ਘਰ ਪਰਿਵਾਰਾਂ ਦੇ ਮੋਹ ਤਿਆਗ ਕੇ ਵੱਡੀਆਂ ਵੱਡੀਆਂ ਕੁਰਬਾਨੀਆਂ ਵੱਡੀਆਂ ਵੱਡੀਆਂ ਕਰਨੀਆਂ ਕੀਤੀਆਂ, ਉਹ ਆਪਣੀਆਂ ਜੇਲ੍ਹਾਂ ਵਿੱਚ ਸਜ਼ਾਵਾਂ ਪੂਰੀਆਂ ਵੀ ਕਰ ਚੁੱਕੇ ਆ। ਉਹਨਾਂ ਦੀਆਂ ਸਜ਼ਾਵਾਂ ਡਬਲ ਪੂਰੀਆਂ ਹੋ ਗਈਆਂ, ਪਰ ਅਜੇ ਤੱਕ ਸਰਕਾਰ ਦੀ ਕੰਨ 'ਤੇ ਜੂੰ ਨਹੀਂ ਸਰਕੀ। ਹੁਣ ਜੇ ਸਾਡੇ ਵੱਡਿਆਂ ਨੇ ਪੁਰਖਿਆਂ ਨੇ ਇਕੱਠਿਆਂ ਹੋ ਕਰਕੇ ਇਹ ਸਾਰੇ ਮੋਰਚੇ ਨੂੰ ਉਲੀਕਿਆ, ਤੇ ਮੈਂ ਜਿੱਥੋਂ ਤੱਕ ਵੀ ਗੁਰੂ ਦੀਆਂ ਸੰਗਤਾਂ ਵਸਦੀਆਂ ਨੇ ਮੈਂ ਬੇਨਤੀ ਕਰਾਂ, ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ। ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਫਿਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ, ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਇੱਕ ਮੈਨੂੰ ਸ਼ਾਇਰ ਦੀਆਂ ਸਤਰਾਂ ਯਾਦ ਆ ਜਾਂਦੀਆਂ, ਉਹ ਕਹਿੰਦਾ ਕਿ ਜਦੋਂ ਜ਼ੁਲਮਾਂ ਦੀ ਅੱਤ ਹੁੰਦੀ ਹੈ ਨਾ ਫਿਰ ਖੰਡੇ ਨੂੰ ਖਾਲਸਾ ਹੱਥ ਪਾਉਂਦਾ। ਤੇ ਜਦੋਂ ਤੋਂ ਸਿੱਖੀ ਉਤਪੰਨ ਹੋਈ ਇਹ ਉਦੋਂ ਤੋਂ ਸਰਕਾਰ, ਚਾਹੇ ਬਾਬਰ ਸੀ ਉਹਦੀ ਅੱਖ 'ਚ ਵੀ ਰੜਕੇ, ਜ਼ਕਰੀਆ ਖਾਨ ਵਰਗੇ, ਅਰੰਗੇ ਵਰਗੇ, ਅਹਿਮਦ ਸ਼ਾਹ ਅਬਦਾਲੀ ਵਰਗੇ, ਸਮੇਂ ਤੋਂ ਸਿੱਖੀ ਨੂੰ ਢਾਹ ਲਾਉਣ ਵਾਸਤੇ ਸਰਕਾਰਾਂ ਨੇ ਬਹੁਤ ਚਾਲਾਂ ਚੱਲੀਆਂ। ਪਰ ਜਿਹੜਾ ਹੁਣ ਇਹ ਸਾਡਾ ਕਿਸਾਨੀ ਸੰਘਰਸ਼ ਮੋਰਚਾ ਸੀ, ਉੱਥੇ ਵੀ ਸਾਡੀ ਏਕਤਾ ਕਰਕੇ ਅਸੀਂ ਇੰਨੀ ਵੱਡੀ ਜਿੱਤ ਹਾਸਲ ਕੀਤੀ ਆ। ਤੇ ਮੈਂ ਜਿੱਥੋਂ ਤੱਕ ਵੀ ਸੰਗਤਾਂ ਵੱਸਦੀਆਂ, ਜਿਵੇਂ ਉਸ ਸੰਘਰਸ਼ ਦੇ ਅੰਦਰ ਅਸੀਂ ਹਮਾ ਕੇ ਪਹੁੰਚੇ ਸੀ, ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਜਿੱਦਣ ਅਸੀਂ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਇਕੱਠੇ ਹੋ ਗਏ, ਇਹ ਮੋਰਚਾ ਜਿਹੜਾ ਸਾਨੂੰ ਫਤਿਹ ਕਰਨ ਦੇ ਵਿੱਚ ਵੀ ਮੈਨੂੰ ਲੱਗਦਾ ਕੋਈ ਜ਼ਿਆਦੀਆਂ ਕਠਿਨਾਈਆਂ ਜਿਹੜੀਆਂ ਉਹ ਨਹੀਂ ਆਉਣਗੀਆਂ। ਉਸ ਜਿਵੇਂ ਮੋਰਚੇ ਦੇ ਅੰਦਰ ਜਿਹੜੇ ਮੀਡੀਆ ਵਾਲੇ ਵੀਰ ਸੀ ਉਹਨਾਂ ਸਾਰਿਆਂ ਨੇ ਮੈਂ ਤੁਹਾਡਾ ਉਦੋਂ ਵੀ ਧੰਨਵਾਦ ਕੀਤਾ, ਮੈਂ ਹੁਣ ਵੀ ਕਰਦੀ ਹਾਂ ਕਿ ਤੁਸੀਂ ਜਿਹੜੀ ਇਹ ਮੋਰਚੇ ਦੀ ਸੱਚਾਈ ਆ ਉਹਨੂੰ ਵਿਖਾ ਰਹੇ ਹੋ। ਤੇ ਅੱਗੇ ਵੀ ਮੈਂ ਵੀਰਾਂ ਨੂੰ ਬੇਨਤੀ ਕਰਾਂ ਜਿਹੜੇ ਮੀਡੀਆ ਵਾਲੇ ਨੇ ਇਹ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚੇ, ਕਿਉਂਕਿ ਸਰਕਾਰ ਨੇ ਹਰ ਤਰਫ ਤੋਂ ਇਸ ਮੋਰਚੇ ਨੂੰ ਫਲਾਪ ਕਰਨ ਦੀਆਂ ਚਾਲਾਂ ਚੱਲਣੀਆਂ। ਜੇ ਅਸੀਂ ਖਾਲਸਾ ਜੀ ਗੱਲ ਕਰੀਏ, ਜਿਵੇਂ ਤੁਸੀਂ ਕਾਫੀ ਸਟੇਜਾਂ ਦੇਖਦੇ ਹੋ, ਕਾਫੀ ਲੋਕਾਂ ਨੂੰ ਮਿਲਦੇ ਹੋ, ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ, ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ, ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਮੈਂ ਵੀਰ ਜੀ ਤੁਹਾਨੂੰ ਦੱਸਿਆ ਸੀ ਨਾ ਕਿ ਸਾਨੂੰ ਕੀ ਮਾਰਦੀ ਆ, ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਅਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ, ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ ਸਿਰਫ ਸਾਡੀਆਂ ਚੌਧਰਾਂ ਕਰਕੇ। ਮੈਨੂੰ ਜਿੱਥੋਂ ਤੱਕ ਲੱਗਦਾ, ਜਿੱਥੋਂ ਤੱਕ ਅੱਜ ਆਪਾਂ ਵਿਚਰੇ ਆ, ਈਵਨ ਇੱਥੋਂ ਤੱਕ ਵੀਰ ਜੀ ਪਿਛਲੇ ਜਿਹੇ ਦਿਨੀ ਮੈਂ ਬਿਆਨ ਦਿੱਤਾ ਸੀ, ਹਰੇਕ ਗੁਰੂ ਘਰ ਜਿੱਥੇ ਸਟੇਜ ਤੇ ਜਾਂਦੇ ਆ ਕੋਸ਼ਿਸ਼ ਕਰੀਦੀ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੀ ਕੌਮ ਨੂੰ ਜਿਹੜਾ ਵਾ ਜੋ ਗੁਰੂ ਨਾਨਕ ਦਾ ਸਿਧਾਂਤ ਆ ਉਹਦੇ ਲਈ ਤੇ ਤੁਰਨ ਵਾਸਤੇ ਪ੍ਰੇਰਨਾ ਕਰੀਏ ਕਿ ਜਿੰਨੀ ਕੁ ਮਹਾਰਾਜ ਨੇ ਮੱਤ ਬਖਸ਼ੀ ਆ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ, ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਤੀਆਂ ਹੈ ਕੀ ਆ ਜੀ, ਇਹ ਕੋਈ ਇਤਿਹਾਸ ਤਾਂ ਨਹੀਂ ਨਾ ਕੋਈ ਸਾਡਾ ਸੱਭਿਆਚਾਰਕ ਮੇਲਾ। ਇਹ ਤੁਸੀਂ ਸੁਣ ਕੇ ਦੇਖਿਓ, ਸੰਤ ਗਿਆਨੀ ਬਾਬਾ ਕਰਤਾਰ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਮਹਾਂਪੁਰਖ, ਚਾਹੇ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਦੀਆਂ ਸਪੀਚਾਂ ਸੁਣ ਲਿਓ। ਕਹਿੰਦੇ ਜਿਹੜਾ ਧੀ ਸ਼ਬਦ ਆ ਨਾ, ਇਹ ਮਾਲਵੇ ਇਲਾਕੇ ਦੇ ਲੋਕ ਧੀ ਨੂੰ ਤੀ ਕਹਿੰਦੇ ਆ। ਤੇ ਮੈਂ ਸਟੇਜ ਤੇ ਇਹੋ ਜ਼ਿਕਰ ਕੀਤਾ ਸੀਗਾ ਕਿ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਆ, ਇਹ ਸਾਡਾ ਸੱਭਿਆਚਾਰ ਦਾ ਦਿਨ ਆ। ਤੇ ਇਹ ਸਮਾਂ ਜਿਹੜਾ ਪਿਛਲਾ ਸੀ ਉਦੋਂ ਕੀ ਕਰਦੇ ਸੀ, ਜਦੋਂ ਮੁਗਲਾਂ ਦਾ ਰਾਜ ਸੀ, ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਤੇ ਬਹੁਤ ਵਿਵਾਦ ਹੋਇਆ ਸੀ ਇਸ ਚੀਜ਼ ਨੂੰ ਲੈ ਕੇ, ਬਹੁਤ ਕੁਝ ਫੇਸ ਵੀ ਕੀਤਾ। ਤੇ ਹੋਰ ਫਿਰ ਮੈਂ ਕੀ ਸੁਣਿਆ ਸੰਗਤਾਂ ਦੇ ਕੋਲੋਂ, ਕਿਉਂਕਿ ਮੈਂ ਆਪਣੇ ਨਗਰ ਦੀ ਹੋਈ ਗੱਲ ਦੱਸ ਰਹੀ ਹਾਂ, ਸਾਡੇ ਨਗਰ 'ਚ ਹੀ ਹੋਇਆ ਜਦੋਂ ਮੈਂ ਸਟੇਜ ਤੇ ਗੱਲ ਕੀਤੀ, ਕਿਉਂਕਿ ਪ੍ਰਚਾਰਕ ਆ ਅਸੀਂ ਨਹੀਂ ਵੇਖਣਾ ਸਾਡੇ ਨਗਰ ਵਾਲਿਆਂ ਨੂੰ ਚੁੱਭਦੀ ਤੇ ਮੈਂ ਗੱਲ ਨੂੰ ਰੋਕਣਾ ਕਿ ਜਾਂ ਮੈਂ ਹੋਰ ਪਾਸੇ ਕਹਿੰਦੀ ਹਾਂ ਤੇ ਮੈਂ ਇੱਥੇ ਕਹਿਣਾ ਨਹੀਂ। ਗੱਲ ਕੀ ਹੁੰਦੀ ਹੈ ਕਿ ਹੋਰ ਜਿਹੜੇ ਬਾਹਰ ਤੋਂ ਜਥੇ ਆਉਂਦੇ, ਮੈਂ ਨਾਮ ਨਹੀਂ ਲੈਣਾ ਚਾਹੁੰਦੀ, ਕਿਉਂਕਿ ਕਹਿੰਦੇ ਆ ਕਿ ਜਦੋਂ ਆਪਾਂ ਸਿੱਖਾਂ ਦੀ ਗੱਲ ਕਰਦੇ ਆ ਨਾ, ਕੋਈ ਨਾਮ ਦੇ ਅਸੀਂ ਰਹਿ ਗਏ, ਕਿਉਂਕਿ ਸਿੱਖੀ ਹੈ ਨਾ ਜਿਹੜੀ, ਇਹ ਤੇ ਮੈਨੂੰ ਲੱਗਦਾ ਚੱਲਣਾ ਬਹੁਤ ਔਖਾ, ਕਿਉਂਕਿ ਵਾਲੋਂ ਨਿੱਕੀ ਤੇ ਖੰਡਿਓਂ ਤਿੱਖੀ। ਸਮੇਂ ਨਾਲ ਸਤਿਗੁਰੂ ਜੀ ਪਰਖ ਦਾ ਪਰਚਾ ਪਾਉਂਦੇ।
ਕਿਉਂਕਿ ਸਮਾਗਮ ਤੇ ਹੁੰਦੇ ਹੀ ਰਹਿੰਦੇ ਆ, ਜਦਾਂ ਕਿਹੜਾ ਸਾਡਾ ਕੱਲਿਆਂ ਦਾ, ਬਹੁਤ ਜਥੇ ਆਉਂਦੇ ਨੇ, ਹੋਰ ਜਥੇ ਆਏ ਤੇ ਉਹ ਪਿੰਡ ਵਾਲਿਆਂ ਨੇ ਜਿਹੜੇ ਸਾਡੇ ਵਿਰੋਧੀ ਸੀ ਉਹਨਾਂ ਨੇ ਉਹਨਾਂ ਨਾਲ ਮਸਲਾ ਡਿਸਕਸ ਕੀਤਾ ਤੀਆਂ ਦਾ, ਤੇ ਇੱਥੋਂ ਤੱਕ ਕਿ ਸਾਡੇ ਜਥੇ ਕਹਿ ਰਹੇ ਆ ਕਿ ਜੀ ਹਾਂਜੀ ਉਹ ਸੱਭਿਆਚਾਰਕ ਮੇਲਾ। ਹੁਣ ਤੁਸੀਂ ਵੇਖੋ ਸਾਡੇ ਵਿਚਾਰ ਨਹੀਂ ਆਪਸ ਦੇ ਵਿੱਚ ਰਲਦੇ ਤੇ ਸਾਡੀ ਏਕਤਾ ਕਿਵੇਂ ਹੋ ਜੂ? ਤੁਸੀਂ ਏਕਤਾ ਦੀ ਗੱਲ ਕਰੀ ਆ, ਤੁਸੀਂ ਦੀਪ ਬਾਈ ਦੀ ਗੱਲ ਕਰੀ ਆ, ਦੀਪ ਸਿੱਧੂ ਦੀ ਗੱਲ ਕਰੀ ਆ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ, ਯਾਦ ਆਉਂਦੀ ਹੈ ਦੀਪ ਦੀ? ਕਿੰਨੀ ਕੁ ਯਾਦ ਆਉਂਦੀ ਹੈ? ਖਾਲਸਾ ਹੀ ਝੰਡੇ ਨੇ ਝੂਲ ਰਹੇ ਨੇ। ਵੀਰ ਜੀ ਦੇਖੋ, ਜਿੰਨਾ ਚਿਰ ਵੀਰ ਜੀ ਸਰੀਰਕ ਰੂਪ ਵਿੱਚ ਸਾਡੇ ਵਿੱਚ ਸੀ, ਉਸ ਬੰਦੇ ਨੂੰ ਕਿੰਨਾ ਜਲੀਲ ਕੀਤਾ ਗਿਆ ਸੋਸ਼ਲ ਮੀਡੀਆ ਤੇ, ਇੱਥੋਂ ਤੱਕ ਆਪਣਿਆਂ ਨੇ ਵੀ ਉਹਨੂੰ ਬਹੁਤ ਭੰਡਿਆ, ਉਹਦਾ ਸਾਥ ਨਹੀਂ ਦਿੱਤਾ। ਜੇ ਮੈਂ ਕਹਿੰਦੀ ਉਹ ਸਰੀਰਕ ਰੂਪ ਵਿੱਚ ਅੱਜ ਸਾਡੇ ਵਿੱਚ ਮੌਜੂਦ ਹੁੰਦਾ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਆ ਨੌਜਵਾਨੀ ਦਾ ਇੱਕ ਪਾਸਾ ਪਲਟ ਜਾਣਾ ਸੀ। ਕਿਤੇ ਨਾ ਕਿਤੇ ਉਸ ਸਮੇਂ ਉਹਨੇ ਬਾਬਾ ਜਰਨੈਲ ਸਿੰਘ ਜੀ ਦੀ ਯਾਦ ਕਰਾ ਦਿੱਤੀ ਸੀ। ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਨੇ, ਅਸੀਂ ਸੰਭਾਲਣਾ। ਕਿਤੇ ਵੇਖਿਓ ਆ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਡ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਤੁਸੀਂ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀ ਆ, ਅੰਮ੍ਰਿਤਪਾਲ ਸਿੰਘ ਦੇ ਉੱਪਰ ਵੀ ਕਾਫੀ ਸਵਾਲ ਖੜੇ ਕਰਨ ਲੱਗ ਗਏ, ਆਪਦੇ ਹੀ ਜਿਹੜੇ ਸੀਗੇ ਉਹਨਾਂ ਨੇ ਸਵਾਲ ਖੜੇ ਕਰੇ ਨੇ। ਤੇ ਜਿਹੜਾ ਤੁਸੀਂ ਲਾਇਸੈਂਸੀ ਹਥਿਆਰ ਦੀ ਗੱਲ ਕਰੀ ਆ ਜਾਂ ਜਿਹੜੇ ਉਹਦੇ ਸਿਕਿਉਰਿਟੀ ਵਾਲਿਆਂ ਦੀ ਗੱਲ ਕਰੀ ਆ, ਪਿਛਲੇ ਦਿਨੀ ਵਰਿੰਦਰ ਸਿੰਘ ਜੌਹਲ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ। ਉਹੀ ਤੇ ਵੀਰ ਜੀ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਕੀ ਹੈ ਸਰਕਾਰ ਨੂੰ? ਉਹ ਤਾਂ ਖਤਰਾ ਹੀ ਹੈ ਨਾ ਕਿ ਅੰਮ੍ਰਿਤਪਾਲ ਸਿੰਘ ਕਿਤੇ ਸਿੱਖੀ ਦਾ ਪ੍ਰਚਾਰ ਕਰਕੇ ਅੱਜ ਜਿੰਨਾ ਜੂਥ ਆ ਇਹ ਸਰਕਾਰ ਦੇ ਖਿਲਾਫ ਬਗਾਵਤ ਹੋਣ ਕਰਨ ਨੂੰ ਖੜਾ ਨਾ ਹੋ ਜਾਵੇ। ਇਹੀ ਡਰ ਕਹਿ ਸਕਦੇ ਆ, ਫਿਰ ਤੇ ਔਰਤਾਂ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਕਿਉਂਕਿ ਲਾਇਸੈਂਸੀ ਹਥਿਆਰ ਰੱਖਣ ਦਾ ਤੇ ਹਰ ਕਿਸੇ ਨੂੰ ਹੱਕ ਆ, ਇਹ ਤਾਂ ਸਿਸਟਮ ਦੇ ਉਲਟ ਨਹੀਂ ਨਾ ਜੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਸਿੱਖੀ ਦੀ ਗੱਲ ਤੁਸੀਂ ਵੀ ਕਰਦੇ ਹੋ, ਫਿਰ ਅੰਮ੍ਰਿਤਪਾਲ ਤੋਂ ਇੰਨਾ ਖਤਰਾ ਕਿਉਂ? ਤੁਹਾਡੇ ਤੋਂ ਕਿਉਂ ਨਹੀਂ ਸਰਕਾਰ ਨੂੰ? ਵੇਖੋ ਵੀਰ ਜੀ, ਮੈਂ ਤੁਹਾਨੂੰ ਦੱਸਦੀ ਆ, ਉਹ ਵੀਰ ਆ ਜਿਹੜਾ ਉਹਦੇ ਤੇ ਮਹਾਰਾਜ ਨੇ ਐਡੀ ਕਿਰਪਾ ਕੀਤੀ ਆ ਕਿ ਇੱਕ ਕਹਿ ਸਕਦੇ ਆ ਕਿ ਗੁਰੂ ਸਾਹਿਬ ਸ਼ੁਰੂ ਤੋਂ ਇਹ ਰੂਹਾਂ ਜਿਹੜੀਆਂ ਉਹ ਚੱਲੀਆਂ ਆਈਆਂ ਨੇ। ਖਤਰੇ ਦੀ ਗੱਲ ਕਰਦੇ ਆ, ਸਾਡਾ ਇੱਕ ਜਥਾ ਹੈ, ਅਸੀਂ ਸਟੇਜਾਂ ਤੇ ਵਿਚਰ ਕੇ ਪ੍ਰਚਾਰ ਕਰਦੇ, ਉਹ ਸਿੱਧਾ ਸਿਸਟਮ ਨਾਲ ਟੱਕਰ ਲੈ ਰਿਹਾ। ਚਲੋ ਅਸੀਂ ਵੀ ਸਟੇਜਾਂ ਤੇ ਖਲੋ ਕੇ ਸੰਗਤ ਨੂੰ ਕਹਿੰਦੇ ਆ, ਹਲੂਣਾ ਦਿੰਦੇ ਆ ਕਿ ਭਾਈ ਸਾਨੂੰ ਲੋੜ ਹੈ ਏਕਤਾ ਕਰਨ ਦੀ, ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਇਕਜੁੱਟ ਹੋ ਕੇ ਅਸੀਂ ਆਵਾਜ਼ ਉਠਾਈਏ। ਪਰ ਕਿਤੇ ਨਾ ਕਿਤੇ ਸਰਕਾਰ ਦੀ ਅੱਖ 'ਚ ਜਿਹੜਾ ਰੜਕਦਾ। ਅੰਮ੍ਰਿਤਪਾਲ ਸਿੰਘ ਵੀ ਸੰਤਾਂ ਦੀ ਗੱਲ ਕਰਦਾ, ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ, ਤੁਸੀਂ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਹੋ, ਫਿਰ ਫਰਕ ਕਿੱਥੇ ਹੈ? ਦੱਸ ਦੋ ਨਾ ਕਿ ਸਮੇਂ ਦੇ ਉਹ ਤਰੀਕਾਂ ਤੋਂ ਮੈਂ ਨਹੀਂ ਵੀਰ ਜੀ, ਮੈਂ ਉਹੀ ਤੁਹਾਨੂੰ ਦੱਸ ਕੇ ਹਟੀ ਆ ਨਾ, ਮੇਰਾ ਜੋ ਮੈਂ ਤੁਹਾਨੂੰ ਕਿਹਾ, ਅਸੀਂ ਹੈਗੇ ਜਥੇ ਦੇ ਰੂਪ ਦੇ ਵਿੱਚ, ਠੀਕ ਆ। ਕੀ ਪਤਾ ਮੈਂ ਵੀ ਰੜਕਦੀ ਹੋਵਾਂ, ਤੁਸੀਂ ਮੇਰੇ ਤੇ FRIਆਂ ਕੀਤੀਆਂ, ਉਹ ਮੈਂ ਨਹੀਂ ਸੋਸ਼ਲ ਮੀਡੀਆ ਤੇ ਬਿਆਨ ਕਰਦੀ। ਇੱਕ ਜੇ ਹੁਣ ਇਦਾਂ ਹੀ ਆਪਾਂ ਇੱਕ ਦੂਜੇ ਨੂੰ ਜਦੋਂ ਸਵਾਲ ਕਰਦੇ ਆ, ਫਿਰ ਉਹੀ ਕਿਉਂ ਰੜਕਦਾ? ਬਸ ਸਾਡੀਆਂ ਇਹਨਾਂ ਗੱਲਾਂ ਕਰਕੇ ਹੀ ਉਹ ਸਰਕਾਰ ਦੀਆਂ ਨਜ਼ਰਾਂ 'ਚ ਚੜਿਆ ਹੋਇਆ ਕਿ ਅੰਮ੍ਰਿਤਪਾਲ ਕੋਲ ਐਸਾ ਕੀ ਹੈ। ਗੱਲ ਤੇ ਇਹ ਨਾ ਕਿ ਅਸੀਂ ਸ਼ੰਕਾ ਪੈਦਾ ਕਰ ਦਿੰਦੇ ਆ, ਤਰਕ ਪੈਦਾ ਕਰ ਦਿੰਦੇ ਕਿ ਉਹਦੇ ਕੋਲ ਕੀ ਚੀਜ਼ ਆ, ਉਹਦੇ ਕੋਲ ਕੀ ਚੀਜ਼ ਆ। ਸਾਡੇ ਸਾਰਿਆਂ ਸਾਹਮਣੇ ਸੋਸ਼ਲ ਮੀਡੀਆ ਤੇ ਆ ਕੀ ਕਹਿ ਰਿਹਾ, ਉਹਦੇ ਬੋਲਾਂ ਦੇ ਵਿੱਚ ਜਜ਼ਬਾ, ਕਹਿ ਸਕਦੇ ਆ ਕਿ ਜਿੱਦਾਂ ਨੌਜਵਾਨੀ ਆ ਜਿਹੜੀ ਉਹਨੂੰ ਤੋਰਨਾ ਆਇਆ ਨਾਲ, ਉਹਦੇ ਬੋਲ ਜਿਹੜੇ ਨੇ ਉਹਨਾਂ ਦੇ ਸੀਨੇ ਵਿੱਚ ਵੱਜੇ ਤੇ ਨੌਜਵਾਨੀ ਇਕੱਠੀ ਹੋ ਗਈ। ਤੇ ਬਸ ਇਹੀ ਚੀਜ਼ ਨਹੀਂ ਚੰਗੀ ਲੱਗਦੀ। ਉਹੀ ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ, ਸਮੈਕ, ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ, ਫਿਰ ਕਿਉਂ ਵੇਚਦੇ ਆ? ਤੁਸੀਂ ਦਾਰੂ ਦੀ ਗੱਲ ਕਰ ਲਈ, ਜੀਰਾ ਫੈਕਟਰੀ ਯਾਦ ਆ ਗਿਆ। ਜੀਰਾ ਫੈਕਟਰੀ ਪਿਛਲੇ ਦਿਨ ਸਰਕਾਰ ਨੇ ਬੰਦ ਕਰਤੀ ਹੈ, ਪਰ ਲੀਗਲ ਤੌਰ ਤੇ ਉਹਦਾ ਜਿਹੜਾ ਕੇਸ ਉਹ ਚੱਲ ਰਿਹਾ ਹੈਗਾ। ਦੇਖੋ ਜੀ, ਉਹ ਦੇਖੋ ਜਿਹੜਾ ਆਪਾਂ ਨੂੰ ਜੋ ਸਰਕਾਰੀ ਆ, ਇੱਕ ਪਾਸੇ ਤਾਂ ਭਗਵੰਤ ਮਾਨ ਨੇ ਬਿਆਨ ਦੇ ਦਿੱਤਾ ਕਿ ਜੀ ਹਾਂ ਜੀ ਉਹ ਬੰਦ ਹੋ ਗਈ ਆ, ਦੂਜੇ ਪਾਸੇ ਜਿੱਥੋਂ ਤੱਕ ਮੈਂ ਸੁਣਨ ਵਿੱਚ ਮੇਰੇ ਆਇਆ ਕਿ ਉਹਨਾਂ ਨੇ ਉਲਟਾ ਭਗਵੰਤ ਮਾਨ ਤੇ ਕੇਸ ਕਰ ਦਿੱਤਾ। ਇਹ ਉਹਨਾਂ ਦੀ ਰਲ ਕੇ ਅਸੀਂ ਤਾਂ ਕਹਾਂਗੇ ਵੀ ਸਾਡੇ ਪੰਜਾਬ ਦੇ ਪਾਣੀਆਂ ਨੂੰ ਗੰਦਲਾ ਨਾ ਕੀਤਾ ਜਾਵੇ। ਆਪਾਂ ਤੇ ਲੋਕ ਆ ਹੁਣ ਇਹ ਜਿਨ੍ਹਾਂ ਦੇ ਜਿਹੜੇ ਵੱਡੇ ਵੱਡੇ ਬਿਆਨ ਦਿੰਦੇ ਸੀ, ਸੌਹਾਂ ਚੱਕਦੇ ਸੀ ਹੱਥ ਵਿੱਚ ਗੁਟਕਾ ਸਾਹਿਬ ਲੈ ਕੇ, ਇਹ ਉਹਨਾਂ ਦਾ ਸਵਾਲ ਹੈ, ਉਹਨਾਂ ਨੂੰ ਕੀਤਾ ਜਾਵੇ। ਪਾਣੀਆਂ ਦੀ ਗੱਲ ਕਰੀਏ, ਸੰਤਾਂ ਦੀ ਗੱਲ ਕਰਦੇ ਹੋ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ 1982 ਦੇ ਵਿੱਚ ਇੱਕ ਪਾਣੀਆਂ ਦਾ ਮੋਰਚਾ ਲੱਗਿਆ ਸੀ, ਜਿਹੜਾ ਕਿ ਸਿਰੇ ਨਹੀਂ ਚੜਿਆ। ਪਾਣੀ ਆ ਜਿਹੜੇ ਉਹ ਫੇਰ ਸਾਡੇ ਤੋਂ ਖੋਹੇ ਗਏ ਨੇ, ਫੇਰ ਆਪਦੇ ਹੀ ਗਦਾਰ ਹੋ ਗਏ ਨੇ ਕਿਤੇ ਕਹਿੰਦੇ ਜਾ ਕੇ। ਵੀਰ ਜੀ, ਆਪਾਂ ਅੱਜ ਇੱਥੇ ਕਿਉਂ ਇਕੱਠੇ ਹੋਏ ਆ? ਜੇ ਸਾਡਿਆਂ ਨੇ ਸਾਨੂੰ ਮਾਰੀਆਂ ਤੇ ਅੱਜ ਤਾਂ ਹੀ ਆਪਾਂ ਇਹ ਕਹਿ ਰਹੇ ਕਿ ਭਾਈ ਇਹ ਪੰਥ ਦਾ ਹੋਕਾ, ਇਕੱਠੇ ਹੋਵੋ।
ਇਹ ਕੱਲਾ ਹੁਣ ਮੈਂ ਉੱਥੇ ਸਟੇਜ ਤੇ ਵੀ ਕਿਹਾ ਕਿ ਜਥੇਦਾਰਾਂ ਦਾ ਨਹੀਂ, ਇਹ ਸਾਡਾ ਵੀ ਹੈ। ਹੁਣ ਜੇ ਇਸ ਮੋਰਚੇ ਅੰਦਰ ਸਾਡੇ ਬਜ਼ੁਰਗ ਨੇ, ਠੀਕ ਹੈ, ਉਹ ਸਟੇਜਾਂ ਤੋਂ ਬਿਆਨ ਦੇ ਰਹੇ ਆ, ਸਾਡੀ ਏਕਤਾ ਦੀ ਗੱਲ ਕਰ ਰਹੇ ਆ, ਸਾਨੂੰ ਇੱਥੇ ਆਉਣ ਵਾਸਤੇ ਕਹਿ ਰਹੇ ਕਿ ਜਿਵੇਂ ਅਸੀਂ ਦਿੱਲੀ ਜੁੜ ਕੇ ਬੈਠੇ ਸੀ ਇੱਥੇ ਜੁੜ ਕੇ ਬੈਠੀਏ, ਤੇ ਫਿਰ ਸਾਡਾ ਤਾਂ ਮੈਂ ਕਹਿੰਦੀ ਇਹੀ ਫਰਜ਼ ਬਣੂਗਾ ਹੁਣ ਮੈਂ ਅਲੱਗ ਬਿਆਨ ਦੇਈ ਜਾਵਾਂ, ਉਹ ਅਲੱਗ ਬਿਆਨ ਦੇਈ ਜਾਣ, ਬਸ ਫਿਰ ਇਹਨਾਂ ਕਰਕੇ ਤੇ ਸਾਡੇ ਮੋਰਚੇ ਫਲੋਪ ਹੋਈ ਜਾਂਦੇ ਆ। ਮੈਂ ਇੱਥੇ ਇਹ ਬੇਨਤੀ ਕਰੂੰਗੀ ਹੋਰ ਵਿਚਾਰਾ ਨਾ ਕਰਨ ਤੋਂ ਕਿ ਜਿਹੜੇ ਇਸ ਸੰਘਰਸ਼ ਦੇ ਹੋਰ ਜਿਹੜੇ ਸਵਾਲ ਨੇ ਉਹ ਸਾਡੇ ਜਿਹੜੇ ਸਿੰਘ ਸਾਹਿਬ ਨੇ, ਮੈਂ ਵੀਰ ਜੀ ਜਗਤਾਰ ਸਿੰਘ ਜੀ ਹਵਾਰਾ ਉਹਨਾਂ ਦੇ ਪਿਤਾ ਜੀ ਦੇ ਨਾਲ ਮਿਲਾਪ ਕਰਕੇ ਆਈ ਹਾਂ, ਉਹਨਾਂ ਨੇ ਬਹੁਤ ਕੁਝ ਜਿਹੜਾ ਸਟੇਜ ਤੇ ਸਾਨੂੰ ਦੱਸਿਆ ਤੇ ਮੈਨੂੰ ਲੱਗਦਾ ਇਦਾਂ ਹੀ ਦੱਸਦੇ ਰਹਿਣਗੇ, ਜੋ ਸਾਨੂੰ ਉਹ ਕਹਿਣਗੇ ਅਸੀਂ ਵੀ ਉਵੇਂ ਚੱਲਦੇ ਜਾਵਾਂਗੇ, ਆਪਣਾ ਕੌਮੀ ਫਰਜ਼ ਸਮਝਦੇ ਹੋਇਆ। ਲਾਸਟ ਦੇ ਵਿੱਚ ਸਵਾਲ ਪੁੱਛਾਂਗਾ, ਜਦੋਂ 6 ਜੂਨ ਆਉਂਦੀ ਆ ਦਰਬਾਰ ਸਾਹਿਬ ਤੇ ਮਨਾਇਆ ਜਾਂਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਅਨੇਕਾਂ ਉੱਥੇ ਸ਼ਹੀਦੀਆਂ ਹੋਈਆਂ 6 ਜੂਨ ਨੂੰ, ਪਰ ਉੱਥੇ ਆਮੋ ਸਾਹਮਣੇ ਹੋ ਜਾਂਦੇ ਨੇ ਸਿੱਖ ਇੱਕ ਦੂਸਰੇ ਦੇ, ਤੁਸੀਂ ਵੀ ਦੇਖਿਆ ਹੋਣਾ ਮੀਡੀਆ ਦੇ ਉੱਪਰ ਕਾਫੀ ਖਬਰਾਂ ਫੈਲਦੀਆਂ। ਮੈਂ ਇਸ ਚੀਜ਼ ਦਾ ਜਵਾਬ ਦੇਣੀ ਆ, ਆਮੋ ਸਾਹਮਣੇ ਸਿੱਖ ਹੋ ਜਾਂਦੇ, ਸਿੱਖ ਦਾ ਨਾਮ ਆਇਆ ਨਾ, ਮੈਂ ਕਹਿੰਦੀ ਉਹ ਸਿੱਖ ਹੀ ਨਹੀਂ ਜਿਹੜਾ ਇੱਕ ਦੂਜੇ ਦੇ ਨਾਲ ਭਿੜਦਾ ਭਾਈ ਦੇ ਨਾਲ। ਮੈਨੂੰ ਵੀਰ ਸਿੰਘ ਨੌਰੰਗਾਬਾਦ ਵਾਲੇ ਮਹਾਂਪੁਰਖਾਂ ਦੀ ਯਾਦ ਆ ਜਾਂਦੀ ਆ, ਉਹਨਾਂ ਨੇ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਇਸ ਕਰਕੇ ਦੇ ਦਿੱਤੀ, ਕਹਿੰਦੇ ਮੈਂ ਇਹ ਨਹੀਂ ਸੁਣਨਾ ਚਾਹੁੰਦਾ ਕਿ ਵੀਰ ਸਿੰਘ ਨੌਰੰਗਾਬਾਦ ਵਾਲੇ ਨੇ ਸਿੱਖਾਂ ਨਾਲ ਸਿੱਖ ਲੜਾ ਕੇ ਮਰਵਾ ਦਿੱਤੇ, ਕਿਉਂਕਿ ਸਿੱਖਾਂ ਨੇ ਤਾਂ ਹਕੂਮਤ ਦੇ ਨਾਲ, ਹੁਣ ਗੱਲ ਤੇ ਸਿੱਖ ਨਾਮ ਸਿੱਖਾਂ ਦਾ ਆ ਜਾਂਦਾ ਹੈ, ਪਰ ਜਿਹੜੇ ਗਦਾਰ ਸੀ ਵਿੱਚ ਉਹਨਾਂ ਨੇ ਜਦੋਂ ਸਿਸਟਮ ਦੇ ਨਾਲ ਸੁਲ੍ਹਾ ਕਰਕੇ ਤੇ ਸਾਨੂੰ ਨੁਕਸਾਨ ਪਹੁੰਚਾਉਣਾ ਚਾਹਿਆ ਸੀ, ਪਰ ਉਸ ਸਮੇਂ ਮਹਾਂਪੁਰਖਾਂ ਨੇ ਸਟੈਂਡ ਲਿਆ ਸੀ, ਉਹਨਾਂ ਨੇ ਵੀ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਦਿੱਤੀ ਆ। ਹੁਣ ਤੁਸੀਂ ਕਿਹੜੀ ਗੱਲ ਕਰ ਰਹੇ ਸੀ, ਮੈਨੂੰ ਵਿਸਰ ਗਈ। ਧਾਮੀ ਸਾਹਿਬ ਵਾਲੀ ਗੱਲ ਕਰ ਰਹੇ ਸੀ, ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ, ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ, ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਮੈਨੂੰ ਲੱਗਦਾ ਜਿੱਥੋਂ ਤੱਕ ਮੈਂ ਧਾਮੀ ਸਾਹਿਬ ਨੂੰ ਜਾਣਿਆ, ਮੇਰੀ ਨਜ਼ਰ ਦੇ ਵਿੱਚ ਤਾਂ ਹਾਲੇ ਤੱਕ ਉਹ ਬੇਦਾਗ ਨੇ, ਠੀਕ ਹੈ ਜੀ। ਬਾਕੀ ਜੇ ਆਪਾਂ ਉਹਨਾਂ ਕੋਲੋਂ ਗੱਲ ਕੋਈ ਪੁੱਛਣੀ ਆ, ਇੱਕ ਤਰੀਕਾ ਹੁੰਦਾ ਵੀਰ ਜੀ। ਹੁਣ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਅਸੀਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਅਸੀਂ ਪੂਰੇ ਹੀ ਨਹੀਂ, ਜੇ ਅਸੀਂ ਪੂਰੇ ਹੋਵਾਂਗੇ ਉਦੋਂ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਇੱਦਾਂ ਇੱਕ ਦੂਜੇ ਦੇ ਉੱਪਰ ਇੱਕ ਦੂਜੇ ਦੇ ਬਦਖੋਈਆਂ ਕਰਾਂਗੇ, ਇੱਕ ਦੂਜੇ ਦੇ ਉੱਪਰ ਇਲਜ਼ਾਮ ਲਗਾ ਕੇ ਸਾਨੂੰ ਸਫਲਤਾ ਮਿਲ ਜੂ। ਹੁਣ ਕੀ ਹੋਇਆ ਉਦੋਂ? ਧਾਮੀ ਸਾਹਿਬ ਤੇ ਅਟੈਕ ਕੀਤਾ ਗਿਆ, ਉਹਨਾਂ ਦੀ ਗੱਡੀ ਨੂੰ ਰੋਕਿਆ ਗਿਆ, ਇਹ ਕੋਈ ਤਰੀਕਾ ਸੀ? ਤੁਸੀਂ ਜਵਾਬ ਦਿਓ। ਜਿੰਨੇ ਲੋਕ ਨੇ, ਚਲੋ ਆਪਾਂ ਇਹਨੂੰ ਨਾਰਮਲ ਤਰੀਕੇ ਨਾਲ ਹੀ ਵੇਖ ਲਈਏ। ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਹਵਾਰਾ ਨੇ ਜੇਲ੍ਹ ਦੇ ਵਿੱਚੋਂ ਕਹਿ ਦਿੱਤਾ ਸਾਡੇ ਵੱਡੇ ਆ, ਉਹਨਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਜੀ। ਜਦ ਉਹਨਾਂ ਨੇ ਕਹਿ ਦਿੱਤਾ ਕਿ ਇਸ ਜੋ ਕੁਝ ਹੋਇਆ ਗਲਤ ਹੋਇਆ, ਮੈਨੂੰ ਲੱਗਦਾ ਫਿਰ ਮੇਰੇ ਕਹਿਣ ਨਾਲ ਉਹ ਚੀਜ਼ ਜਦ ਠੀਕ ਨਹੀਂ ਹੋ ਸਕਦੀ, ਗਲਤ ਤੇ ਗਲਤ ਹੀ ਰਹਿਣਾ। ਇਸ ਚੀਜ਼ ਤੇ ਬੜੇ ਮੇਰੇ ਖਿਲਾਫ ਵੀ ਹੋਣਗੇ ਕਿ ਇਹਨਾਂ ਨੇ ਕਿਹਾ ਕਿ ਜੀ ਧਾਮੀ ਸਾਹਿਬ ਤੇ ਜੋ ਅਟੈਕ ਹੋਇਆ ਗਲਤ ਹੋਇਆ ਜੀ, ਨਹੀਂ ਕਰਨਾ ਚਾਹੀਦਾ। ਇਹ ਕੌਮ ਆ ਸਾਡੀ, ਇਹ ਕੌਮੀ ਇਨਸਾਫ ਮੋਰਚਾ ਜਦ ਇਹਦਾ ਨਾਮ ਹੀ ਆ ਗਿਆ, ਫਿਰ ਮੈਂ ਕਹਿੰਦੀ ਇੱਥੇ ਕੋਈ ਵੀ ਚੱਲ ਕੇ ਆਵੇ ਉਹਨੂੰ ਜੀ ਆਇਆਂ ਕਹਿਣਾ ਚਾਹੀਦਾ। ਜੇ ਉਹ ਸਿੰਘਾਂ ਦੀ ਰਿਹਾਈ ਵਾਸਤੇ ਆ ਰਿਹਾ ਤੇ ਉਹਨੂੰ ਜੀ ਆਇਆਂ ਕਹਿਣਾ ਚਾਹੀਦਾ, ਤੇ ਜੇ ਵੱਧ ਕੇ ਆ ਰਿਹਾ ਫਿਰ ਉਹਦਾ ਜੋ ਹੱਲ ਕਰਨਾ ਸਾਡੇ ਪੁਰਖੇ ਜਿਹੜੇ ਜੋ ਸਾਡੇ ਵੱਡੇ ਦੱਸਣਗੇ, ਉਹ ਸਾਨੂੰ ਫਿਰ ਸ਼ੁਰੂ ਤੋਂ ਜਾਣਦੇ ਹੀ ਅਸੀਂ। ਬਿਲਕੁਲ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ ਜਿੱਥੇ ਖਾਲਸਾ ਜੀ ਦਲੇਰ ਕੌਰ ਨੇ ਕਿਹਾ ਗਾ ਕਿ ਜਦੋਂ ਧਾਮੀ ਸਾਹਿਬ ਇੱਥੇ ਆਏ ਨੇ ਤਾਂ ਉਹਨਾਂ ਦੇ ਨਾਲ ਬੈਠ ਕੇ ਵਿਚਾਰਾਂ ਕਰਨੀਆਂ ਚਾਹੀਦੀਆਂ ਸੀ, ਨਾ ਕਿ ਉਸ ਦੇ ਉੱਪਰ ਹਮਲਾ ਕਰਨਾ ਚਾਹੀਦਾ ਸੀ। ਤਾਂ ਇਹ ਸਵਾਲ ਆਖਰ ਖੜਾ ਤਾਂ ਹੁੰਦਾ ਰਹੂਗਾ ਜਦੋਂ ਤੱਕ ਮੋਰਚਾ ਚੱਲੂਗਾ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋਇਆ ਤੇ ਧਾਮੀ ਸਾਹਿਬ ਨੂੰ ਬੈਠ ਕੇ ਸਵਾਲ ਕੀਤੇ ਗਏ। ਜਿਹੜੇ ਲੋਕਾਂ ਦੇ ਵੱਲੋਂ ਹਮਲਾ ਕੀਤਾ ਗਿਆ ਉਹਨਾਂ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਲੈਤਾ ਜਾਊਗਾ, ਤੇ ਜਿਹੜੇ ਮੋਰਚੇ ਦੇ ਵਿੱਚੋਂ ਮਾਫੀ ਮੰਗੀ ਗਈ ਇੱਕ ਬਜ਼ੁਰਗ ਦੇ ਵੱਲੋਂ, ਉਸ ਦੇ ਨਾਲ ਵੀ ਕਿਤੇ ਨਾ ਕਿਤੇ ਜਾ ਕੇ ਗਿਲਾ ਰਹੂਗਾ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ ਸਾਹਮਣੇ, ਯੂਟੀ ਆ ਤੇ ਪਿੱਛੇ ਪੰਜਾਬ ਆ? ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ, ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਫਿਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ।
ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ, ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ। ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ। ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਕਿ ਸਾਨੂੰ ਕੀ ਮਾਰਦੀ ਆ? ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਰਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਅਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਹੀ ਉਹ ਗੱਲ ਸਟੇਜ ਤੇ ਵੀ ਕੀਤੀ ਆ। ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ, ਸਿਰਫ ਸਾਡੀਆਂ ਚੌਧਰਾਂ ਕਰਕੇ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ। ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਹਾਂ। ਅਸੀਂ ਜਦੋਂ ਮੁਗਲਾਂ ਦਾ ਰਾਜ ਸੀ ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਅਸੀਂ ਦੀਪ ਬਾਈ ਦੀ ਗੱਲ ਕਰੀਏ, ਦੀਪ ਸਿੱਧੂ ਦੀ ਗੱਲ ਕਰੀਏ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ। ਯਾਦ ਆਉਂਦੀ ਹੈ ਦੀਪ ਦੀ? ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਨੇ? ਅਸੀਂ ਸੰਭਾਲਣਾ। ਕਿਤੇ ਵੇਖਿਓ ਅੱਜ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਟ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ ਸਮੈਕ ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ ਫਿਰ ਕਿਉਂ ਵੇਚਦੇ ਆ? ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ। ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ। ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਪਰ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਸੀ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸੋ ਸ਼ਾਹ ਮੁਹੰਮਦ ਨੇ ਲਿਖਿਆ ਗਾ ਜੰਗਨਾਮੇ ਦੇ ਵਿੱਚ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਫੌਜਾਂ ਦੋਵੇਂ ਪਾਤਸ਼ਾਹੀ ਭਾਰੀਆਂ ਨੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸੋ ਅੱਜ ਅਸੀਂ ਫੇਰ ਇੱਕ ਬਾਰਡਰ ਤੇ ਖੜੇ ਹਾਂ। ਜਿਵੇਂ ਸਿੰਘੂ ਬਾਰਡਰ, ਟਿੱਕਰੀ ਬਾਰਡਰ ਕਵਰ ਕਰਿਆ, ਤਾਂ ਉਸੇ ਤਰ੍ਹਾਂ ਅੱਜ ਇੱਕ ਫੇਰ ਅਸੀਂ ਬਾਰਡਰ ਤੇ ਖੜੇ ਹਾਂ, ਮੋਹਾਲੀ ਚੰਡੀਗੜ੍ਹ ਬਾਰਡਰ ਤੇ। ਤਾਂ ਸਾਡੇ ਨਾਲ ਖਾਲਸਾ ਦਲੇਰ ਕੌਰ ਜੀ ਮੌਜੂਦ ਰਹਿਣਗੇ। ਪਹਿਲਾਂ ਅਸੀਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ? ਸਾਹਮਣੇ ਯੂਟੀ ਆ ਤੇ ਪਿੱਛੇ ਪੰਜਾਬ ਆ। ਖਾਲਸਾ ਜੀ, ਸ਼ੁਰੂ ਤੋਂ ਹੀ ਆਪਾਂ ਵੇਖਦੇ ਆ ਰਹੇ ਹਾਂ, ਜੇ ਕਿਰਸਾਨੀ ਸੰਘਰਸ਼ ਸੀ ਸਾਡਾ, ਉੱਥੇ ਵੀ ਸਾਡੀ ਏਕਤਾ ਕਰਕੇ ਸਾਨੂੰ ਇੰਨੀ ਵੱਡੀ ਜਿਹੜੀ ਜਿੱਤ ਸੀ ਉਹ ਹਾਸਲ ਹੋਈ ਆ। ਹੁਣ ਮੈਂ ਇਹ ਬੇਨਤੀ ਕਰਾਂਗੀ, ਇਹ ਜਿਹੜਾ ਸਾਡਾ ਮੋਰਚਾ ਹੈ, ਸਾਡਾ ਪੰਥਕ ਮੋਰਚਾ ਹੈ, ਜਿਨ੍ਹਾਂ ਨੇ ਸਾਡੀ ਖਾਤਰ ਘਰ ਪਰਿਵਾਰਾਂ ਦੇ ਮੋਹ ਤਿਆਗ ਕੇ ਵੱਡੀਆਂ ਵੱਡੀਆਂ ਕੁਰਬਾਨੀਆਂ, ਵੱਡੀਆਂ ਵੱਡੀਆਂ ਕਰਨੀਆਂ ਕੀਤੀਆਂ। ਉਹ ਆਪਣੀਆਂ ਜੇਲ੍ਹਾਂ ਵਿੱਚ ਸਜ਼ਾਵਾਂ ਪੂਰੀਆਂ ਵੀ ਕਰ ਚੁੱਕੇ ਆ।
ਉਹਨਾਂ ਦੀਆਂ ਸਜ਼ਾਵਾਂ ਡਬਲ ਪੂਰੀਆਂ ਹੋ ਗਈਆਂ, ਪਰ ਅਜੇ ਤੱਕ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕੀ। ਹੁਣ ਜੇ ਸਾਡੇ ਵੱਡਿਆਂ ਨੇ ਪੁਰਖਿਆਂ ਨੇ ਇਕੱਠਿਆਂ ਹੋ ਕਰਕੇ ਇਹ ਸਾਰੇ ਮੋਰਚੇ ਨੂੰ ਉਲੀਕਿਆ, ਤੇ ਮੈਂ ਜਿੱਥੋਂ ਤੱਕ ਵੀ ਗੁਰੂ ਦੀਆਂ ਸੰਗਤਾਂ ਵਸਦੀਆਂ ਨੇ ਮੈਂ ਬੇਨਤੀ ਕਰਾਂ, ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ। ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਪਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ, ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਇੱਕ ਮੈਨੂੰ ਸ਼ਾਇਰ ਦੀਆਂ ਸਤਰਾਂ ਯਾਦ ਆ ਜਾਂਦੀਆਂ, ਉਹ ਕਹਿੰਦਾ ਕਿ ਜਦੋਂ ਜ਼ੁਲਮਾਂ ਦੀ ਅੱਤ ਹੁੰਦੀ ਹੈ ਨਾ ਫਿਰ ਖੰਡੇ ਨੂੰ ਖਾਲਸਾ ਹੱਥ ਪਾਉਂਦਾ। ਤੇ ਜਦੋਂ ਤੋਂ ਸਿੱਖੀ ਉਤਪੰਨ ਹੋਈ ਇਹ ਉਦੋਂ ਤੋਂ ਸਰਕਾਰ, ਚਾਹੇ ਬਾਬਰ ਸੀ ਉਹਦੀ ਅੱਖ 'ਚ ਵੀ ਰੜਕੇ, ਜ਼ਕਰੀਆ ਖਾਨ ਵਰਗੇ, ਅਰੰਗੇ ਵਰਗੇ, ਅਹਿਮਦ ਸ਼ਾਹ ਅਬਦਾਲੀ ਵਰਗੇ, ਸਮੇਂ ਤੋਂ ਸਿੱਖੀ ਨੂੰ ਢਾਹ ਲਾਉਣ ਵਾਸਤੇ ਸਰਕਾਰਾਂ ਨੇ ਬਹੁਤ ਚਾਲਾਂ ਚੱਲੀਆਂ। ਪਰ ਜਿਹੜਾ ਹੁਣ ਇਹ ਸਾਡਾ ਕਿਸਾਨੀ ਸੰਘਰਸ਼ ਮੋਰਚਾ ਸੀ ਉੱਥੇ ਵੀ ਸਾਡੀ ਏਕਤਾ ਕਰਕੇ ਅਸੀਂ ਇੰਨੀ ਵੱਡੀ ਜਿੱਤ ਹਾਸਲ ਕੀਤੀ ਆ। ਤੇ ਮੈਂ ਜਿੱਥੋਂ ਤੱਕ ਵੀ ਸੰਗਤਾਂ ਵਸਦੀਆਂ, ਜਿਵੇਂ ਉਸ ਸੰਘਰਸ਼ ਦੇ ਅੰਦਰ ਅਸੀਂ ਹਮਾ ਕੇ ਪਹੁੰਚੇ ਸੀ, ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਜਿੱਦਣ ਅਸੀਂ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਇਕੱਠੇ ਹੋ ਗਏ, ਇਹ ਮੋਰਚਾ ਜਿਹੜਾ ਸਾਨੂੰ ਫਤਿਹ ਕਰਨ ਦੇ ਵਿੱਚ ਵੀ ਮੈਨੂੰ ਲੱਗਦਾ ਕੋਈ ਜ਼ਿਆਦੀਆਂ ਕਠਿਨਾਈਆਂ ਜਿਹੜੀਆਂ ਉਹ ਨਹੀਂ ਆਉਣਗੀਆਂ। ਉਸ ਜਿਵੇਂ ਮੋਰਚੇ ਦੇ ਅੰਦਰ ਜਿਹੜੇ ਮੀਡੀਆ ਵਾਲੇ ਵੀਰ ਸੀ ਉਹਨਾਂ ਸਾਰਿਆਂ ਨੇ ਮੈਂ ਤੁਹਾਡਾ ਉਦੋਂ ਵੀ ਧੰਨਵਾਦ ਕੀਤਾ, ਮੈਂ ਹੁਣ ਵੀ ਕਰਦੀ ਹਾਂ ਕਿ ਤੁਸੀਂ ਜਿਹੜੀ ਇਹ ਮੋਰਚੇ ਦੀ ਸੱਚਾਈ ਆ ਉਹਨੂੰ ਵਿਖਾ ਰਹੇ ਹੋ। ਤੇ ਅੱਗੇ ਵੀ ਮੈਂ ਵੀਰਾਂ ਨੂੰ ਬੇਨਤੀ ਕਰਾਂ ਜਿਹੜੇ ਮੀਡੀਆ ਵਾਲੇ ਨੇ ਇਹ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚੇ, ਕਿਉਂਕਿ ਸਰਕਾਰ ਨੇ ਹਰ ਤਰਫ ਤੋਂ ਇਸ ਮੋਰਚੇ ਨੂੰ ਫਲਾਪ ਕਰਨ ਦੀਆਂ ਚਾਲਾਂ ਚੱਲਣੀਆਂ। ਜੇ ਅਸੀਂ ਖਾਲਸਾ ਜੀ ਗੱਲ ਕਰੀਏ, ਜਿਵੇਂ ਤੁਸੀਂ ਕਾਫੀ ਸਟੇਜਾਂ ਦੇਖਦੇ ਹੋ, ਕਾਫੀ ਲੋਕਾਂ ਨੂੰ ਮਿਲਦੇ ਹੋ, ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ, ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ, ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਮੈਂ ਵੀਰ ਜੀ ਤੁਹਾਨੂੰ ਦੱਸਿਆ ਸੀ ਨਾ ਕਿ ਸਾਨੂੰ ਕੀ ਮਾਰਦੀ ਆ, ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ, ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ ਸਿਰਫ ਸਾਡੀਆਂ ਚੌਧਰਾਂ ਕਰਕੇ। ਮੈਨੂੰ ਜਿੱਥੋਂ ਤੱਕ ਲੱਗਦਾ, ਜਿੱਥੋਂ ਤੱਕ ਅੱਜ ਆਪਾਂ ਵਿਚਰੇ ਆ, ਈਵਨ ਇੱਥੋਂ ਤੱਕ ਵੀਰ ਜੀ ਪਿਛਲੇ ਜਿਹੇ ਦਿਨੀ ਮੈਂ ਬਿਆਨ ਦਿੱਤਾ ਸੀ, ਹਰੇਕ ਗੁਰੂ ਘਰ ਜਿੱਥੇ ਸਟੇਜ ਤੇ ਜਾਂਦੇ ਆ ਕੋਸ਼ਿਸ਼ ਕਰੀਦੀ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੀ ਕੌਮ ਨੂੰ ਜਿਹੜਾ ਵਾ ਜੋ ਗੁਰੂ ਨਾਨਕ ਦਾ ਸਿਧਾਂਤ ਆ ਉਹਦੇ ਲਈ ਤੇ ਤੁਰਨ ਵਾਸਤੇ ਪ੍ਰੇਰਨਾ ਕਰੀਏ ਕਿ ਜਿੰਨੀ ਕੁ ਮਹਾਰਾਜ ਨੇ ਮੱਤ ਬਖਸ਼ੀ ਆ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ, ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਗੁਰ ਤੀਆਂ ਹੈ ਕੀ ਆ ਜੀ, ਇਹ ਕੋਈ ਇਤਿਹਾਸ ਤਾਂ ਨਹੀਂ ਨਾ ਕੋਈ ਸਾਡਾ ਸੱਭਿਆਚਾਰਕ ਮੇਲਾ। ਇਹ ਤੁਸੀਂ ਸੁਣ ਕੇ ਦੇਖਿਓ, ਸੰਤ ਗਿਆਨੀ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਚਾਹੇ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਸਪੀਚਾਂ ਸੁਣ ਲਿਓ। ਕਹਿੰਦੇ ਜਿਹੜਾ 30 ਸ਼ਬਦ ਆ ਨਾ, ਇਹ ਮਾਲਵੇ ਇਲਾਕੇ ਦੇ ਲੋਕ ਧੀ ਨੂੰ 30 ਕਹਿੰਦੇ ਆ। ਤੇ ਮੈਂ ਸਟੇਜ ਤੇ ਇਹੋ ਜ਼ਿਕਰ ਕੀਤਾ ਸੀਗਾ ਕਿ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਆ, ਇਹ ਸਾਡਾ ਸੱਭਿਆਚਾਰ ਦਾ ਦਿਨ ਆ। ਤੇ ਇਹ ਸਮਾਂ ਜਿਹੜਾ ਪਿਛਲਾ ਸੀ ਉਦੋਂ ਕੀ ਕਰਦੇ ਸੀ, ਜਦੋਂ ਮੁਗਲਾਂ ਦਾ ਰਾਜ ਸੀ, ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਤੇ ਬਹੁਤ ਵਿਵਾਦ ਹੋਇਆ ਸੀ ਇਸ ਚੀਜ਼ ਨੂੰ ਲੈ ਕੇ, ਬਹੁਤ ਕੁਝ ਫੇਸ ਵੀ ਕੀਤਾ। ਤੇ ਹੋਰ ਫਿਰ ਮੈਂ ਕੀ ਸੁਣਿਆ ਸੰਗਤਾਂ ਦੇ ਕੋਲੋਂ, ਕਿਉਂਕਿ ਮੈਂ ਆਪਣੇ ਨਗਰ ਦੀ ਹੋਈ ਗੱਲ ਦੱਸ ਰਹੀ ਹਾਂ, ਸਾਡੇ ਨਗਰ 'ਚ ਹੀ ਹੋਇਆ ਜਦੋਂ ਮੈਂ ਸਟੇਜ ਤੇ ਗੱਲ ਕੀਤੀ, ਕਿਉਂਕਿ ਪ੍ਰਚਾਰਕ ਆ ਅਸੀਂ, ਨਹੀਂ ਵੇਖਣਾ ਸਾਡੇ ਨਗਰ ਵਾਲਿਆਂ ਨੂੰ ਚੁੱਭਦੀ ਤੇ ਮੈਂ ਗੱਲ ਨੂੰ ਰੋਕਣਾ ਕਿ ਜਾਂ ਮੈਂ ਹੋਰ ਪਾਸੇ ਕਹਿੰਦੀ ਹਾਂ ਤੇ ਮੈਂ ਇੱਥੇ ਕਹਿਣਾ ਨਹੀਂ। ਗੱਲ ਕੀ ਹੁੰਦੀ ਹੈ ਕਿ ਹੋਰ ਜਿਹੜੇ ਬਾਹਰ ਤੋਂ ਜਥੇ ਆਉਂਦੇ, ਮੈਂ ਨਾਮ ਨਹੀਂ ਲੈਣਾ ਚਾਹੁੰਦੀ, ਕਿਉਂਕਿ ਕਹਿੰਦੇ ਆ ਕਿ ਜਦੋਂ ਆਪਾਂ ਸਿੱਖਾਂ ਦੀ ਗੱਲ ਕਰਦੇ ਆ ਨਾ, ਕੋਈ ਨਾਮ ਦੇ ਅਸੀਂ ਰਹਿ ਗਏ, ਕਿਉਂਕਿ ਸਿੱਖੀ ਹੈ ਨਾ ਜਿਹੜੀ, ਇਹ ਤੇ ਮੈਨੂੰ ਲੱਗਦਾ ਚੱਲਣਾ ਬਹੁਤ ਔਖਾ, ਕਿਉਂਕਿ ਵਾਲੋਂ ਨਿੱਕੀ ਤੇ ਖੰਡਿਓਂ ਤਿੱਖੀ। ਸਮੇਂ ਨਾਲ ਸਤਿਗੁਰੂ ਜੀ ਪਰਖ ਦਾ ਪਰਚਾ ਪਾਉਂਦੇ, ਕਿਉਂਕਿ ਸਮਾਗਮ ਤੇ ਹੁੰਦੇ ਹੀ ਰਹਿੰਦੇ ਆ, ਜਦਾ ਕਿਹੜਾ ਸਾਡਾ ਕੱਲਿਆਂ ਦਾ, ਬਹੁਤ ਜਥੇ ਆਉਂਦੇ ਨੇ। ਹੋਰ ਜਥੇ ਆਏ ਤੇ ਉਹ ਪਿੰਡ ਵਾਲਿਆਂ ਨੇ ਜਿਹੜੇ ਸਾਡੇ ਵਿਰੋਧੀ ਸੀ ਉਹਨਾਂ ਨੇ ਉਹਨਾਂ ਨਾਲ ਮਸਲਾ ਡਿਸਕਸ ਕੀਤਾ ਤੀਆਂ ਦਾ।
ਤੇ ਇੱਥੋਂ ਤੱਕ ਕਿ ਸਾਡੇ ਜਥੇ ਕਹਿ ਰਹੇ ਆ ਕਿ ਜੀ ਹਾਂਜੀ ਉਹ ਸੱਭਿਆਚਾਰਕ ਮੇਲਾ। ਹੁਣ ਤੁਸੀਂ ਵੇਖੋ ਸਾਡੇ ਵਿਚਾਰ ਨਹੀਂ ਆਪਸ ਦੇ ਵਿੱਚ ਰਲਦੇ ਤੇ ਸਾਡੀ ਏਕਤਾ ਕਿਵੇਂ ਹੋ ਜੂ? ਤੁਸੀਂ ਏਕਤਾ ਦੀ ਗੱਲ ਕਰੀ ਆ, ਤੁਸੀਂ ਦੀਪ ਬਾਈ ਦੀ ਗੱਲ ਕਰੀ ਆ, ਦੀਪ ਸਿੱਧੂ ਦੀ ਗੱਲ ਕਰੀ ਆ, ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ, ਯਾਦ ਆਉਂਦੀ ਹੈ ਦੀਪ ਦੀ? ਕਿੰਨੀ ਕੁ ਯਾਦ ਆਉਂਦੀ ਹੈ? ਖਾਲਸਾ ਹੀ ਝੰਡੇ ਨੇ ਝੂਲ ਰਹੇ ਨੇ। ਵੀਰ ਜੀ ਦੇਖੋ, ਜਿੰਨਾ ਚਿਰ ਵੀਰ ਜੀ ਸਰੀਰਕ ਰੂਪ ਵਿੱਚ ਸਾਡੇ ਵਿੱਚ ਸੀ, ਉਸ ਬੰਦੇ ਨੂੰ ਕਿੰਨਾ ਜਲੀਲ ਕੀਤਾ ਗਿਆ ਸੋਸ਼ਲ ਮੀਡੀਆ ਤੇ। ਇੱਥੋਂ ਤੱਕ ਆਪਣਿਆਂ ਨੇ ਵੀ ਉਹਨੂੰ ਬਹੁਤ ਭੰਡਿਆ, ਉਹਦਾ ਸਾਥ ਨਹੀਂ ਦਿੱਤਾ। ਜੇ ਮੈਂ ਕਹਿੰਦੀ ਉਹ ਸਰੀਰਕ ਰੂਪ ਵਿੱਚ ਅੱਜ ਸਾਡੇ ਵਿੱਚ ਮੌਜੂਦ ਹੁੰਦਾ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਆ ਨੌਜਵਾਨੀ ਦਾ ਇੱਕ ਪਾਸਾ ਪਲਟ ਜਾਣਾ ਸੀ। ਕਿਤੇ ਨਾ ਕਿਤੇ ਉਸ ਸਮੇਂ ਉਹਨੇ ਬਾਬਾ ਜਰਨੈਲ ਸਿੰਘ ਜੀ ਦੀ ਯਾਦ ਕਰਾ ਦਿੱਤੀ ਸੀ। ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਨੇ? ਅਸੀਂ ਸੰਭਾਲਣਾ। ਕਿਤੇ ਵੇਖਿਓ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਡ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਤੁਸੀਂ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀ ਆ, ਅੰਮ੍ਰਿਤਪਾਲ ਸਿੰਘ ਦੇ ਉੱਪਰ ਵੀ ਕਾਫੀ ਸਵਾਲ ਖੜੇ ਕਰਨ ਲੱਗ ਗਏ। ਆਪਦੇ ਹੀ ਜਿਹੜੇ ਸੀਗੇ ਉਹਨਾਂ ਨੇ ਸਵਾਲ ਖੜੇ ਕਰੇ ਨੇ। ਤੇ ਜਿਹੜਾ ਤੁਸੀਂ ਲਾਇਸੈਂਸੀ ਹਥਿਆਰ ਦੀ ਗੱਲ ਕਰੀ ਆ ਜਾਂ ਜਿਹੜੇ ਉਹਦੇ ਸਿਕਿਉਰਿਟੀ ਵਾਲਿਆਂ ਦੀ ਗੱਲ ਕਰੀ ਆ, ਪਿਛਲੇ ਦਿਨੀ ਵਰਿੰਦਰ ਸਿੰਘ ਜੌਹਲ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ। ਉਹੀ ਤੇ ਵੀਰ ਜੀ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਕੀ ਹੈ ਸਰਕਾਰ ਨੂੰ? ਉਹ ਤਾਂ ਖਤਰਾ ਹੀ ਹੈ ਨਾ ਕਿ ਅੰਮ੍ਰਿਤਪਾਲ ਸਿੰਘ ਕਿਤੇ ਸਿੱਖੀ ਦਾ ਪ੍ਰਚਾਰ ਕਰਕੇ ਅੱਜ ਜਿੰਨਾ ਜੂਥ ਆ ਇਹ ਸਰਕਾਰ ਦੇ ਖਿਲਾਫ ਬਗਾਵਤ ਹੋਣ ਕਰਨ ਨੂੰ ਖੜਾ ਨਾ ਹੋ ਜਾਵੇ। ਇਹੀ ਡਰ ਕਹਿ ਸਕਦੇ ਆ। ਫਿਰ ਤੇ ਔਰਤਾਂ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਕਿਉਂਕਿ ਲਾਇਸੈਂਸੀ ਹਥਿਆਰ ਰੱਖਣ ਦਾ ਤੇ ਹਰ ਕਿਸੇ ਨੂੰ ਹੱਕ ਆ। ਇਹ ਤਾਂ ਸਿਸਟਮ ਦੇ ਉਲਟ ਨਹੀਂ ਨਾ ਜੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਸਿੱਖੀ ਦੀ ਗੱਲ ਤੁਸੀਂ ਵੀ ਕਰਦੇ ਹੋ, ਫਿਰ ਅੰਮ੍ਰਿਤਪਾਲ ਤੋਂ ਇੰਨਾ ਖਤਰਾ ਕਿਉਂ? ਤੁਹਾਡੇ ਤੋਂ ਕਿਉਂ ਨਹੀਂ ਸਰਕਾਰ ਨੂੰ? ਵੇਖੋ ਵੀਰ ਜੀ, ਮੈਂ ਤੁਹਾਨੂੰ ਦੱਸਦੀ ਆ, ਉਹ ਵੀਰ ਆ ਜਿਹੜਾ ਉਹਦੇ ਤੇ ਮਹਾਰਾਜ ਨੇ ਐਡੀ ਕਿਰਪਾ ਕੀਤੀ ਆ ਕਿ ਇੱਕ ਕਹਿ ਸਕਦੇ ਆ ਕਿ ਗੁਰੂ ਸਾਹਿਬ ਸ਼ੁਰੂ ਤੋਂ ਇਹ ਰੂਹਾਂ ਜਿਹੜੀਆਂ ਉਹ ਚੱਲੀਆਂ ਆਈਆਂ ਨੇ। ਖਤਰੇ ਦੀ ਗੱਲ ਕਰਦੇ ਆ, ਸਾਡਾ ਇੱਕ ਜਥਾ ਅਸੀਂ ਸਟੇਜਾਂ ਤੇ ਵਿਚਰ ਕੇ ਪ੍ਰਚਾਰ ਕਰਦੇ, ਉਹ ਸਿੱਧਾ ਸਿਸਟਮ ਨਾਲ ਟੱਕਰ ਲੈ ਰਿਹਾ। ਚਲੋ ਅਸੀਂ ਵੀ ਸਟੇਜਾਂ ਤੇ ਖਲੋ ਕੇ ਸੰਗਤ ਨੂੰ ਕਹਿੰਦੇ ਆ, ਹਲੂਣਾ ਦਿੰਦੇ ਆ ਕਿ ਭਾਈ ਸਾਨੂੰ ਲੋੜ ਹੈ ਏਕਤਾ ਕਰਨ ਦੀ, ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਇਕਜੁੱਟ ਹੋ ਕੇ ਅਸੀਂ ਆਵਾਜ਼ ਉਠਾਈਏ। ਪਰ ਕਿਤੇ ਨਾ ਕਿਤੇ ਸਰਕਾਰ ਦੀ ਅੱਖ 'ਚ ਜਿਹੜਾ ਰੜਕਦਾ। ਅੰਮ੍ਰਿਤਪਾਲ ਸਿੰਘ ਵੀ ਸੰਤਾਂ ਦੀ ਗੱਲ ਕਰਦਾ, ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ। ਤੁਸੀਂ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਹੋ, ਫਿਰ ਫਰਕ ਕਿੱਥੇ ਹੈ? ਦੱਸ ਦੋ ਨਾ ਕਿ ਸਮੇਂ ਦੇ ਉਹ ਤਰੀਕਾਂ ਮੈਂ ਨਹੀਂ ਵੀਰ ਜੀ, ਮੈਂ ਉਹੀ ਤੁਹਾਨੂੰ ਦੱਸ ਕੇ ਹਟੀ ਆ ਨਾ। ਮੇਰਾ ਜੋ ਮੈਂ ਤੁਹਾਨੂੰ ਕਿਹਾ, ਅਸੀਂ ਹੈ ਕਿ ਜਥੇ ਦੇ ਰੂਪ ਦੇ ਵਿੱਚ, ਠੀਕ ਆ, ਕੀ ਪਤਾ ਮੈਂ ਵੀ ਰੜਕਦੀ ਹੋਵਾਂ। ਤੁਸੀਂ ਮੇਰੇ ਤੇ FRIਆਂ ਕੀਤੀਆਂ, ਉਹ ਮੈਂ ਨਹੀਂ ਸੋਸ਼ਲ ਮੀਡੀਆ ਤੇ ਬਿਆਨ ਕਰਦੀ। ਇੱਕ ਜੇ ਹੁਣ ਇਦਾਂ ਹੀ ਆਪਾਂ ਇੱਕ ਦੂਜੇ ਨੂੰ ਜਦੋਂ ਸਵਾਲ ਕਰਦੇ ਆ, ਫਿਰ ਉਹੀ ਕਿਉਂ ਰੜਕਦਾ? ਬਸ ਸਾਡੀਆਂ ਇਹਨਾਂ ਗੱਲਾਂ ਕਰਕੇ ਹੀ ਉਹ ਸਰਕਾਰ ਦੀਆਂ ਨਜ਼ਰਾਂ 'ਚ ਚੜਿਆ ਹੋਇਆ ਕਿ ਅੰਮ੍ਰਿਤਪਾਲ ਕੋਲ ਐਸਾ ਕੀ ਹੈ। ਗੱਲ ਤੇ ਇਹ ਨਾ ਕਿ ਅਸੀਂ ਸ਼ੰਕਾ ਪੈਦਾ ਕਰ ਦਿੰਦੇ ਆ, ਤਰਕ ਪੈਦਾ ਕਰ ਦਿੰਦੇ ਕਿ ਉਹਦੇ ਕੋਲ ਕੀ ਚੀਜ਼ ਆ। ਉਹਦੇ ਕੋਲ ਕੀ ਚੀਜ਼ ਆ ਸਾਡੇ ਸਾਰਿਆਂ ਸਾਹਮਣੇ ਸੋਸ਼ਲ ਮੀਡੀਆ ਤੇ ਆ। ਕੀ ਕਹਿ ਰਿਹਾ? ਉਹਦੇ ਬੋਲਾਂ ਦੇ ਵਿੱਚ ਜਜ਼ਬਾ, ਕਹਿ ਸਕਦੇ ਆ ਕਿ ਜਿੱਦਾਂ ਨੌਜਵਾਨੀ ਆ ਜਿਹੜੀ ਉਹਨੂੰ ਤੋਰਨਾ ਆਇਆ ਨਾਲ, ਉਹਦੇ ਬੋਲ ਜਿਹੜੇ ਨੇ ਉਹਨਾਂ ਦੇ ਸੀਨੇ ਵਿੱਚ ਵੱਜੇ ਤੇ ਨੌਜਵਾਨੀ ਇਕੱਠੀ ਹੋ ਗਈ। ਤੇ ਬਸ ਇਹੀ ਚੀਜ਼ ਨਹੀਂ ਚੰਗੀ ਲੱਗਦੀ। ਉਹੀ ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ, ਸਮੈਕ, ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ, ਫਿਰ ਕਿਉਂ ਵੇਚਦੇ ਆ? ਤੁਸੀਂ ਦਾਰੂ ਦੀ ਗੱਲ ਕਰ ਲਈ, ਜੀਰਾ ਫੈਕਟਰੀ ਯਾਦ ਆ ਗਿਆ। ਜੀਰਾ ਫੈਕਟਰੀ ਪਿਛਲੇ ਦਿਨ ਸਰਕਾਰ ਨੇ ਬੰਦ ਕਰਤੀ ਹੈ, ਪਰ ਲੀਗਲ ਤੌਰ ਤੇ ਉਹਦਾ ਜਿਹੜਾ ਕੇਸ ਉਹ ਚੱਲ ਰਿਹਾ ਹੈਗਾ। ਦੇਖੋ ਜੀ, ਉਹ ਦੇਖੋ ਜਿਹੜਾ ਆਪਾਂ ਨੂੰ ਜੋ ਸਰਕਾਰੀ ਆ, ਇੱਕ ਪਾਸੇ ਤਾਂ ਭਗਵੰਤ ਮਾਨ ਨੇ ਬਿਆਨ ਦੇ ਦਿੱਤਾ ਕਿ ਜੀ ਹਾਂ ਜੀ ਉਹ ਬੰਦ ਹੋ ਗਈ ਆ। ਦੂਜੇ ਪਾਸੇ ਜਿੱਥੋਂ ਤੱਕ ਮੈਂ ਸੁਣਨ ਵਿੱਚ ਮੇਰੇ ਆਇਆ ਕਿ ਉਹਨਾਂ ਨੇ ਉਲਟਾ ਭਗਵੰਤ ਮਾਨ ਤੇ ਕੇਸ ਕਰ ਦਿੱਤਾ। ਇਹ ਉਹਨਾਂ ਦੀ ਰਲ ਕੇ ਅਸੀਂ ਤਾਂ ਕਹਾਂਗੇ ਵੀ ਸਾਡੇ ਪੰਜਾਬ ਦੇ ਪਾਣੀਆਂ ਨੂੰ ਗੰਦਲਾ ਨਾ ਕੀਤਾ ਜਾਵੇ। ਆਪਾਂ ਤੇ ਲੋਕ ਆ ਹੁਣ ਇਹ ਜਿਨ੍ਹਾਂ ਦੇ ਜਿਹੜੇ ਵੱਡੇ ਵੱਡੇ ਬਿਆਨ ਦਿੰਦੇ ਸੀ, ਸੌਹਾਂ ਚੱਕਦੇ ਸੀ ਹੱਥ ਵਿੱਚ ਗੁਟਕਾ ਸਾਹਿਬ ਲੈ ਕੇ, ਇਹ ਉਹਨਾਂ ਦਾ ਸਵਾਲ ਹੈ, ਉਹਨਾਂ ਨੂੰ ਕੀਤਾ ਜਾਵੇ। ਪਾਣੀਆਂ ਦੀ ਗੱਲ ਕਰੀਏ, ਸੰਤਾਂ ਦੀ ਗੱਲ ਕਰਦੇ ਹੋ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ 1982 ਦੇ ਵਿੱਚ ਇੱਕ ਪਾਣੀਆਂ ਦਾ ਮੋਰਚਾ ਲੱਗਿਆ ਸੀ, ਜਿਹੜਾ ਕਿ ਸਿਰੇ ਨਹੀਂ ਚੜਿਆ। ਪਾਣੀ ਆ ਜਿਹੜੇ ਉਹ ਫੇਰ ਸਾਡੇ ਤੋਂ ਖੋਹੇ ਗਏ ਨੇ, ਫੇਰ ਆਪਦੇ ਹੀ ਗਦਾਰ ਹੋ ਗਏ ਨੇ ਕਿਤੇ ਕਹਿੰਦੇ ਜਾ ਕੇ। ਵੀਰ ਜੀ, ਆਪਾਂ ਅੱਜ ਇੱਥੇ ਕਿਉਂ ਇਕੱਠੇ ਹੋਏ ਆ? ਜੇ ਸਾਡਿਆਂ ਨੇ ਸਾਨੂੰ ਮਾਰੀਆਂ ਤੇ ਅੱਜ ਤਾਂ ਹੀ ਆਪਾਂ ਇਹ ਕਹਿ ਰਹੇ ਕਿ ਭਾਈ ਇਹ ਪੰਥ ਦਾ ਹੋਕਾ, ਇਕੱਠੇ ਹੋਵੋ। ਇਹ ਸਾਡਾ ਕੱਲਾ, ਹੁਣ ਮੈਂ ਉੱਥੇ ਸਟੇਜ ਤੇ ਵੀ ਕਿਹਾ ਕਿ ਜਥੇਦਾਰਾਂ ਦਾ ਨਹੀਂ, ਇਹ ਸਾਡਾ ਵੀ ਹੈ। ਹੁਣ ਜੇ ਇਸ ਮੋਰਚੇ ਅੰਦਰ ਸਾਡੇ ਬਜ਼ੁਰਗ ਨੇ, ਠੀਕ ਹੈ, ਉਹ ਸਟੇਜਾਂ ਤੋਂ ਬਿਆਨ ਦੇ ਰਹੇ ਆ, ਸਾਡੀ ਏਕਤਾ ਦੀ ਗੱਲ ਕਰ ਰਹੇ ਆ, ਸਾਨੂੰ ਇੱਥੇ ਆਉਣ ਵਾਸਤੇ ਕਹਿ ਰਹੇ ਕਿ ਜਿਵੇਂ ਅਸੀਂ ਦਿੱਲੀ ਜੁੜ ਕੇ ਬੈਠੇ ਸੀ ਇੱਥੇ ਜੁੜ ਕੇ ਬੈਠੀਏ।
ਤੇ ਫਿਰ ਸਾਡਾ ਤਾਂ ਮੈਂ ਕਹਿੰਦੀ ਇਹੀ ਫਰਜ਼ ਬਣੂਗਾ, ਹੁਣ ਮੈਂ ਲੱਗ ਬਿਆਨ ਦੇਈ ਜਾਵਾਂ, ਉਹ ਲੱਗ ਬਿਆਨ ਦੇਈ ਜਾਣ, ਬਸ ਫਿਰ ਇਹਨਾਂ ਕਰਕੇ ਤੇ ਸਾਡੇ ਮੋਰਚੇ ਫਲੋਪ ਹੋਈ ਜਾਂਦੇ ਆ। ਮੈਂ ਇੱਥੇ ਇਹ ਬੇਨਤੀ ਕਰੂੰਗੀ ਹੋਰ ਵਿਚਾਰਾ ਨਾ ਕਰਨ ਤੋਂ ਕਿ ਜਿਹੜੇ ਇਸ ਸੰਘਰਸ਼ ਦੇ ਹੋਰ ਜਿਹੜੇ ਸਵਾਲ ਨੇ ਉਹ ਸਾਡੇ ਜਿਹੜੇ ਸਿੰਘ ਸਾਹਿਬ ਨੇ, ਮੈਂ ਵੀਰ ਜੀ ਜਗਤਾਰ ਸਿੰਘ ਜੀ ਹਵਾਰਾ ਉਹਨਾਂ ਦੇ ਪਿਤਾ ਜੀ ਦੇ ਨਾਲ ਮਿਲਾਪ ਕਰਕੇ ਆਈ ਹਾਂ। ਉਹਨਾਂ ਨੇ ਬਹੁਤ ਕੁਝ ਜਿਹੜਾ ਸਟੇਜ ਤੇ ਸਾਨੂੰ ਦੱਸਿਆ ਤੇ ਮੈਨੂੰ ਲੱਗਦਾ ਇੱਦਾਂ ਹੀ ਦੱਸਦੇ ਰਹਿਣਗੇ, ਜੋ ਸਾਨੂੰ ਉਹ ਕਹਿਣਗੇ ਅਸੀਂ ਵੀ ਉਵੇਂ ਚੱਲਦੇ ਜਾਵਾਂਗੇ, ਆਪਣਾ ਕੌਮੀ ਫਰਜ਼ ਸਮਝਦੇ ਹੋਏ ਆ। ਲਾਸਟ ਦੇ ਵਿੱਚ ਸਵਾਲ ਪੁੱਛਾਂਗਾ, ਜਦੋਂ 6 ਜੂਨ ਆਉਂਦੀ ਆ ਦਰਬਾਰ ਸਾਹਿਬ ਤੇ ਮਨਾਇਆ ਜਾਂਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਅਨੇਕਾਂ ਉੱਥੇ ਸ਼ਹੀਦੀਆਂ ਹੋਈਆਂ 6 ਜੂਨ ਨੂੰ, ਪਰ ਉੱਥੇ ਆਮੋ ਸਾਹਮਣੇ ਹੋ ਜਾਂਦੇ ਨੇ ਸਿੱਖ ਇੱਕ ਦੂਸਰੇ ਦੇ, ਤੁਸੀਂ ਵੀ ਦੇਖਿਆ ਹੋਣਾ ਮੀਡੀਆ ਦੇ ਉੱਪਰ ਕਾਫੀ ਖਬਰਾਂ ਫੈਲਦੀਆਂ। ਮੈਂ ਇਸ ਚੀਜ਼ ਦਾ ਜਵਾਬ ਦੇਣੀ ਆ, ਆਮੋ ਸਾਹਮਣੇ ਸਿੱਖ ਹੋ ਜਾਂਦੇ, ਸਿੱਖ ਦਾ ਨਾਮ ਆਇਆ ਨਾ, ਮੈਂ ਕਹਿੰਦੀ ਉਹ ਸਿੱਖ ਹੀ ਨਹੀਂ ਜਿਹੜਾ ਇੱਕ ਦੂਜੇ ਦੇ ਨਾਲ ਭਿੜਦਾ ਭਾਈ ਦੇ ਨਾਲ। ਮੈਨੂੰ ਵੀਰ ਸਿੰਘ ਨੌਰੰਗਾਬਾਦ ਵਾਲੇ ਮਹਾਂਪੁਰਖਾਂ ਦੀ ਯਾਦ ਆ ਜਾਂਦੀ ਆ। ਉਹਨਾਂ ਨੇ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਇਸ ਕਰਕੇ ਦੇ ਦਿੱਤੀ, ਕਹਿੰਦੇ ਮੈਂ ਇਹ ਨਹੀਂ ਸੁਣਨਾ ਚਾਹੁੰਦਾ ਕਿ ਵੀਰ ਸਿੰਘ ਨੌਰੰਗਾਬਾਦ ਵਾਲੇ ਨੇ ਸਿੱਖਾਂ ਨਾਲ ਸਿੱਖ ਲੜਾ ਕੇ ਮਰਵਾ ਦਿੱਤੇ, ਕਿਉਂਕਿ ਸਿੱਖਾਂ ਨੇ ਤਾਂ ਹਕੂਮਤ ਦੇ ਨਾਲ, ਹੁਣ ਗੱਲ ਤੇ ਨਾਮ ਸਿੱਖਾਂ ਦਾ ਆ ਜਾਂਦਾ, ਪਰ ਜਿਹੜੇ ਗਦਾਰ ਸੀ ਵਿੱਚ ਉਹਨਾਂ ਨੇ ਜਦੋਂ ਸਿਸਟਮ ਦੇ ਨਾਲ ਸੁਲ੍ਹਾ ਕਰਕੇ ਤੇ ਸਾਨੂੰ ਨੁਕਸਾਨ ਪਹੁੰਚਾਉਣਾ ਚਾਹਿਆ ਸੀ, ਪਰ ਉਸ ਸਮੇਂ ਮਹਾਂਪੁਰਖਾਂ ਨੇ ਸਟੈਂਡ ਲਿਆ ਸੀ, ਉਹਨਾਂ ਨੇ ਵੀ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਦਿੱਤੀ ਆ। ਹੁਣ ਤੁਸੀਂ ਕਿਹੜੀ ਗੱਲ ਕਰ ਰਹੇ ਸੀ, ਮੈਨੂੰ ਵਿਸਰ ਗਈ। ਧਾਮੀ ਸਾਹਿਬ ਵਾਲੀ ਗੱਲ ਕਰ ਰਹੇ ਸੀ, ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ, ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ, ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਮੈਨੂੰ ਲੱਗਦਾ ਜਿੱਥੋਂ ਤੱਕ ਮੈਂ ਧਾਮੀ ਸਾਹਿਬ ਨੂੰ ਜਾਣਿਆ, ਮੇਰੀ ਨਜ਼ਰ ਦੇ ਵਿੱਚ ਤਾਂ ਹਾਲੇ ਤੱਕ ਉਹ ਬੇਦਾਗ ਨੇ, ਠੀਕ ਹੈ ਜੀ। ਬਾਕੀ ਜੇ ਆਪਾਂ ਉਹਨਾਂ ਕੋਲੋਂ ਗੱਲ ਕੋਈ ਪੁੱਛਣੀ ਆ, ਇੱਕ ਤਰੀਕਾ ਹੁੰਦਾ ਵੀਰ ਜੀ। ਹੁਣ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਅਸੀਂ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਅਸੀਂ ਪੂਰੇ ਹੀ ਨਹੀਂ, ਜੇ ਅਸੀਂ ਪੂਰੇ ਹੋਵਾਂਗੇ ਉਦੋਂ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਇੱਦਾਂ ਇੱਕ ਦੂਜੇ ਦੇ ਉੱਪਰ ਇੱਕ ਦੂਜੇ ਦੇ ਬਦਖੋਈਆਂ ਕਰਾਂਗੇ, ਇੱਕ ਦੂਜੇ ਦੇ ਉੱਪਰ ਇਲਜ਼ਾਮ ਲਗਾ ਕੇ ਸਾਨੂੰ ਸਫਲਤਾ ਮਿਲ ਜੂ। ਹੁਣ ਕੀ ਹੋਇਆ ਉਦੋਂ ਧਾਮੀ ਸਾਹਿਬ ਤੇ ਅਟੈਕ ਕੀਤਾ ਗਿਆ, ਉਹਨਾਂ ਦੀ ਗੱਡੀ ਨੂੰ ਰੋਕਿਆ ਗਿਆ, ਇਹ ਕੋਈ ਤਰੀਕਾ ਸੀ? ਤੁਸੀਂ ਜਵਾਬ ਦਿਓ। ਜਿੰਨੇ ਲੋਕ ਨੇ, ਚਲੋ ਆਪਾਂ ਇਹਨੂੰ ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਹਵਾਰਾ ਨੇ ਜੇਲ੍ਹ ਦੇ ਵਿੱਚੋਂ ਕਹਿ ਦਿੱਤਾ ਸਾਡੇ ਵੱਡੇ ਆ, ਉਹਨਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਜੀ। ਜਦ ਉਹਨਾਂ ਨੇ ਕਹਿ ਦਿੱਤਾ ਕਿ ਇਸ ਜੋ ਕੁਝ ਹੋਇਆ ਗਲਤ ਹੋਇਆ, ਮੈਨੂੰ ਲੱਗਦਾ ਫਿਰ ਮੇਰੇ ਕਹਿਣ ਨਾਲ ਉਹ ਚੀਜ਼ ਜਦ ਠੀਕ ਨਹੀਂ ਹੋ ਸਕਦੀ, ਗਲਤ ਤੇ ਗਲਤ ਹੀ ਰਹਿਣਾ। ਇਸ ਚੀਜ਼ ਤੇ ਬੜੇ ਮੇਰੇ ਖਿਲਾਫ ਵੀ ਹੋਣਗੇ ਕਿ ਇਹਨਾਂ ਨੇ ਕਿਹਾ ਕਿ ਜੀ ਧਾਮੀ ਸਾਹਿਬ ਤੇ ਜੋ ਅਟੈਕ ਹੋਇਆ ਗਲਤ ਹੋਇਆ ਜੀ, ਨਹੀਂ ਕਰਨਾ ਚਾਹੀਦਾ। ਇਹ ਕੌਮ ਆ ਸਾਡੀ, ਇਹ ਕੌਮੀ ਇਨਸਾਫ ਮੋਰਚਾ ਜਦ ਇਹਦਾ ਨਾਮ ਹੀ ਆ ਗਿਆ, ਫਿਰ ਮੈਂ ਕਹਿੰਦੀ ਇੱਥੇ ਕੋਈ ਵੀ ਚੱਲ ਕੇ ਆਵੇ ਉਹਨੂੰ ਜਿਉਂ ਆਇਆ ਕਹਿਣਾ ਚਾਹੀਦਾ। ਜੇ ਉਹ ਸਿੰਘਾਂ ਦੀ ਰਿਹਾਈ ਵਾਸਤੇ ਆ ਰਿਹਾ ਤੇ ਉਹਨੂੰ ਜਿਉਂ ਆਇਆ ਕਹਿਣਾ ਚਾਹੀਦਾ, ਤੇ ਜੇ ਵੱਧ ਕੇ ਆ ਰਿਹਾ ਫਿਰ ਉਹਦਾ ਜੋ ਹੱਲ ਕਰਨਾ ਸਾਡੇ ਪੁਰਖੇ ਜਿਹੜੇ ਜੋ ਸਾਡੇ ਵੱਡੇ ਦੱਸਣਗੇ, ਉਹ ਸਾਨੂੰ ਫਿਰ ਸ਼ੁਰੂ ਤੋਂ ਜਾਣਦੇ ਹੀ ਅਸੀਂ। ਬਿਲਕੁਲ, ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਜਿੱਥੇ ਖਾਲਸਾ ਜੀ ਦਲੇਰ ਕੌਰ ਨੇ ਕਿਹਾ ਗਾ ਕਿ ਜਦੋਂ ਧਾਮੀ ਸਾਹਿਬ ਇੱਥੇ ਆਏ ਨੇ ਤਾਂ ਉਹਨਾਂ ਦੇ ਨਾਲ ਬੈਠ ਕੇ ਵਿਚਾਰਾਂ ਕਰਨੀਆਂ ਚਾਹੀਦੀਆਂ ਸੀ, ਨਾ ਕਿ ਉਸ ਦੇ ਉੱਪਰ ਹਮਲਾ ਕਰਨਾ ਚਾਹੀਦਾ ਸੀ। ਤਾਂ ਇਹ ਸਵਾਲ ਆਖਰ ਖੜਾ ਤਾਂ ਹੁੰਦਾ ਰਹੂਗਾ ਜਦੋਂ ਤੱਕ ਮੋਰਚਾ ਚੱਲੂਗਾ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋਇਆ ਤੇ ਧਾਮੀ ਸਾਹਿਬ ਨੂੰ ਬੈਠ ਕੇ ਸਵਾਲ ਕੀਤੇ ਗਏ। ਜਿਹੜੇ ਲੋਕਾਂ ਦੇ ਵੱਲੋਂ ਹਮਲਾ ਕੀਤਾ ਗਿਆ ਉਹਨਾਂ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਲੈਤਾ ਜਾਊਗਾ, ਤੇ ਜਿਹੜੇ ਮੋਰਚੇ ਦੇ ਵਿੱਚੋਂ ਮਾਫੀ ਮੰਗੀ ਗਈ ਇੱਕ ਬਜ਼ੁਰਗ ਦੇ ਵੱਲੋਂ, ਉਸ ਦੇ ਨਾਲ ਵੀ ਕਿਤੇ ਨਾ ਕਿਤੇ ਜਾ ਕੇ ਗਿਲਾ ਰਹੂਗਾ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ ਸਾਹਮਣੇ, ਯੂਟੀ ਆ ਤੇ ਪਿੱਛੇ ਪੰਜਾਬ ਆ? ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ, ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਫਿਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ।
ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ। ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ। ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਕਿ ਸਾਨੂੰ ਕੀ ਮਾਰਦੀ ਆ? ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਅਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ। ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ ਸਿਰਫ ਸਾਡੀਆਂ ਚੌਧਰਾਂ ਕਰਕੇ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ। ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਗੁਰ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਹਾਂ। ਅਸੀਂ ਜਦੋਂ ਮੁਗਲਾਂ ਦਾ ਰਾਜ ਸੀ ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ ਵਧੀਆ ਮੌਸਮ ਦੇਖ ਕੇ, ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਅਸੀਂ ਦੀਪ ਬਾਈ ਦੀ ਗੱਲ ਕਰੀਏ, ਦੀਪ ਸਿੱਧੂ ਦੀ ਗੱਲ ਕਰੀਏ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ। ਯਾਦ ਆਉਂਦੀ ਹੈ ਦੀਪ ਦੀ? ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਹਨੇ? ਅਸੀਂ ਸੰਭਾਲਣਾ। ਕਿਤੇ ਵੇਖਿਓ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਟ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ ਸਮੈਕ ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ ਫਿਰ ਕਿਉਂ ਵੇਚਦੇ ਆ? ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ। ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ। ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਪਰ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਸੀ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸੋ ਸ਼ਾਹ ਮੁਹੰਮਦ ਨੇ ਲਿਖਿਆ ਗਾ ਜੰਗਨਾਮੇ ਦੇ ਵਿੱਚ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਫੌਜਾਂ ਦੋਵੇਂ ਪਾਤਸ਼ਾਹੀ ਭਾਰੀਆਂ ਨੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸੋ ਅੱਜ ਅਸੀਂ ਫੇਰ ਇੱਕ ਬਾਰਡਰ ਤੇ ਖੜੇ ਹਾਂ। ਜਿਵੇਂ ਸਿੰਘੂ ਬਾਰਡਰ, ਟਿੱਕਰੀ ਬਾਰਡਰ ਕਵਰ ਕਰਿਆ, ਤਾਂ ਉਸੇ ਤਰ੍ਹਾਂ ਅੱਜ ਇੱਕ ਫੇਰ ਅਸੀਂ ਬਾਰਡਰ ਤੇ ਖੜੇ ਹਾਂ, ਮੋਹਾਲੀ ਚੰਡੀਗੜ੍ਹ ਬਾਰਡਰ ਤੇ। ਤਾਂ ਸਾਡੇ ਨਾਲ ਖਾਲਸਾ ਦਲੇਰ ਕੌਰ ਜੀ ਮੌਜੂਦ ਰਹਿਣਗੇ। ਪਹਿਲਾਂ ਅਸੀਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ? ਸਾਹਮਣੇ ਯੂਟੀ ਆ ਤੇ ਪਿੱਛੇ ਪੰਜਾਬ ਆ। ਖਾਲਸਾ ਜੀ, ਸ਼ੁਰੂ ਤੋਂ ਹੀ ਆਪਾਂ ਵੇਖਦੇ ਆ ਰਹੇ ਹਾਂ, ਜੇ ਕਿਸਾਨੀ ਸੰਘਰਸ਼ ਸੀ ਸਾਡਾ, ਉੱਥੇ ਵੀ ਸਾਡੀ ਏਕਤਾ ਕਰਕੇ ਸਾਨੂੰ ਇੰਨੀ ਵੱਡੀ ਜਿਹੜੀ ਜਿੱਤ ਸੀ ਉਹ ਹਾਸਲ ਹੋਈ ਆ। ਹੁਣ ਮੈਂ ਇਹ ਬੇਨਤੀ ਕਰਾਂਗੀ, ਇਹ ਜਿਹੜਾ ਸਾਡਾ ਮੋਰਚਾ ਹੈ, ਸਾਡਾ ਪੰਥਕ ਮੋਰਚਾ ਹੈ, ਜਿਨ੍ਹਾਂ ਨੇ ਸਾਡੀ ਖਾਤਰ ਘਰ ਪਰਿਵਾਰਾਂ ਦੇ ਮੋਹ ਤਿਆਗ ਕੇ ਵੱਡੀਆਂ ਵੱਡੀਆਂ ਕੁਰਬਾਨੀਆਂ, ਵੱਡੀਆਂ ਵੱਡੀਆਂ ਕਰਨੀਆਂ ਕੀਤੀਆਂ। ਉਹ ਆਪਣੀਆਂ ਜੇਲ੍ਹਾਂ ਵਿੱਚ ਸਜ਼ਾਵਾਂ ਪੂਰੀਆਂ ਵੀ ਕਰ ਚੁੱਕੇ ਆ।
ਉਹਨਾਂ ਦੀਆਂ ਸਜ਼ਾਵਾਂ ਡਬਲ ਪੂਰੀਆਂ ਹੋ ਗਈਆਂ, ਪਰ ਅਜੇ ਤੱਕ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕੀ। ਹੁਣ ਜੇ ਸਾਡੇ ਵੱਡਿਆਂ ਨੇ, ਪੁਰਖਿਆਂ ਨੇ ਇਕੱਠਿਆਂ ਹੋ ਕਰਕੇ ਇਹ ਸਾਰੇ ਮੋਰਚੇ ਨੂੰ ਉਲੀਕਿਆ, ਤੇ ਮੈਂ ਜਿੱਥੋਂ ਤੱਕ ਵੀ ਗੁਰੂ ਦੀਆਂ ਸੰਗਤਾਂ ਵਸਦੀਆਂ ਨੇ, ਮੈਂ ਬੇਨਤੀ ਕਰਾਂ, ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ। ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਫਿਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ, ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ, ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ, ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਇੱਕ ਮੈਨੂੰ ਸ਼ਾਇਰ ਦੀਆਂ ਸਤਰਾਂ ਯਾਦ ਆ ਜਾਂਦੀਆਂ, ਉਹ ਕਹਿੰਦਾ ਕਿ ਜਦੋਂ ਜ਼ੁਲਮਾਂ ਦੀ ਅੱਤ ਹੁੰਦੀ ਹੈ ਨਾ, ਫਿਰ ਖੰਡੇ ਨੂੰ ਖਾਲਸਾ ਹੱਥ ਪਾਉਂਦਾ। ਤੇ ਜਦੋਂ ਤੋਂ ਸਿੱਖੀ ਉਤਪੰਨ ਹੋਈ, ਇਹ ਉਦੋਂ ਤੋਂ ਸਰਕਾਰ, ਚਾਹੇ ਬਾਬਰ ਸੀ, ਉਹਦੀ ਅੱਖ 'ਚ ਵੀ ਰੜਕੇ, ਜ਼ਕਰੀਆ ਖਾਨ ਵਰਗੇ, ਅਰੰਗੇ ਵਰਗੇ, ਅਹਿਮਦ ਸ਼ਾਹ ਅਬਦਾਲੀ ਵਰਗੇ, ਸਮੇਂ ਤੋਂ ਸਿੱਖੀ ਨੂੰ ਢਾਹ ਲਾਉਣ ਵਾਸਤੇ ਸਰਕਾਰਾਂ ਨੇ ਬਹੁਤ ਚਾਲਾਂ ਚੱਲੀਆਂ। ਪਰ ਜਿਹੜਾ ਹੁਣ ਇਹ ਸਾਡਾ ਕਿਸਾਨੀ ਸੰਘਰਸ਼ ਮੋਰਚਾ ਸੀ, ਉੱਥੇ ਵੀ ਸਾਡੀ ਏਕਤਾ ਕਰਕੇ ਅਸੀਂ ਇੰਨੀ ਵੱਡੀ ਜਿੱਤ ਹਾਸਲ ਕੀਤੀ ਆ। ਤੇ ਮੈਂ ਜਿੱਥੋਂ ਤੱਕ ਵੀ ਸੰਗਤਾਂ ਵੱਸਦੀਆਂ, ਜਿਵੇਂ ਉਸ ਸੰਘਰਸ਼ ਦੇ ਅੰਦਰ ਅਸੀਂ ਹੁੰਮ ਹਮਾ ਕੇ ਪਹੁੰਚੇ ਸੀ, ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ, ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ, ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਜਿੱਦਣ ਅਸੀਂ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਇਕੱਠੇ ਹੋ ਗਏ, ਇਹ ਮੋਰਚਾ ਜਿਹੜਾ ਸਾਨੂੰ ਫਤਿਹ ਕਰਨ ਦੇ ਵਿੱਚ ਵੀ ਮੈਨੂੰ ਲੱਗਦਾ ਕੋਈ ਜ਼ਿਆਦੀਆਂ ਕਠਿਨਾਈਆਂ ਜਿਹੜੀਆਂ ਉਹ ਨਹੀਂ ਆਉਣਗੀਆਂ। ਉਸ ਜਿਵੇਂ ਮੋਰਚੇ ਦੇ ਅੰਦਰ ਜਿਹੜੇ ਮੀਡੀਆ ਵਾਲੇ ਵੀਰ ਸੀ, ਉਹਨਾਂ ਸਾਰਿਆਂ ਨੇ, ਮੈਂ ਤੁਹਾਡਾ ਉਦੋਂ ਵੀ ਧੰਨਵਾਦ ਕੀਤਾ, ਮੈਂ ਹੁਣ ਵੀ ਕਰਦੀ ਹਾਂ ਕਿ ਤੁਸੀਂ ਜਿਹੜੀ ਇਹ ਮੋਰਚੇ ਦੀ ਸੱਚਾਈ ਆ ਉਹਨੂੰ ਵਿਖਾ ਰਹੇ ਹੋ। ਤੇ ਅੱਗੇ ਵੀ ਮੈਂ ਵੀਰਾਂ ਨੂੰ ਬੇਨਤੀ ਕਰਾਂ, ਜਿਹੜੇ ਮੀਡੀਆ ਵਾਲੇ ਨੇ, ਇਹ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚੇ, ਕਿਉਂਕਿ ਸਰਕਾਰ ਨੇ ਹਰ ਤਰਫ ਤੋਂ ਇਸ ਮੋਰਚੇ ਨੂੰ ਫਲਾਪ ਕਰਨ ਦੀਆਂ ਚਾਲਾਂ ਚੱਲਣੀਆਂ। ਜੇ ਅਸੀਂ ਖਾਲਸਾ ਜੀ ਗੱਲ ਕਰੀਏ, ਜਿਵੇਂ ਤੁਸੀਂ ਕਾਫੀ ਸਟੇਜਾਂ ਦੇਖਦੇ ਹੋ, ਕਾਫੀ ਲੋਕਾਂ ਨੂੰ ਮਿਲਦੇ ਹੋ, ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ, ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ, ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਮੈਂ ਵੀਰ ਜੀ ਤੁਹਾਨੂੰ ਦੱਸਿਆ ਸੀ ਨਾ ਕਿ ਸਾਨੂੰ ਕੀ ਮਾਰਦੀ ਆ, ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ, ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ, ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ, ਸਿਰਫ ਸਾਡੀਆਂ ਚੌਧਰਾਂ ਕਰਕੇ। ਮੈਨੂੰ ਜਿੱਥੋਂ ਤੱਕ ਲੱਗਦਾ, ਜਿੱਥੋਂ ਤੱਕ ਅੱਜ ਆਪਾਂ ਵਿਚਰੇ ਆ, ਈਵਨ ਇੱਥੋਂ ਤੱਕ ਵੀਰ ਜੀ, ਪਿਛਲੇ ਜਿਹੇ ਦਿਨੀ ਮੈਂ ਬਿਆਨ ਦਿੱਤਾ ਸੀ, ਹਰੇਕ ਗੁਰੂ ਘਰ ਜਿੱਥੇ ਸਟੇਜ ਤੇ ਜਾਂਦੇ ਆ, ਕੋਸ਼ਿਸ਼ ਕਰੀਦੀ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੀ ਕੌਮ ਨੂੰ ਜਿਹੜਾ ਵਾ, ਜੋ ਗੁਰੂ ਨਾਨਕ ਦਾ ਸਿਧਾਂਤ ਆ, ਉਹਦੇ ਲਈ ਤੇ ਤੁਰਨ ਵਾਸਤੇ ਪ੍ਰੇਰਨਾ ਕਰੀਏ ਕਿ ਜਿੰਨੀ ਕੁ ਮਹਾਰਾਜ ਨੇ ਮੱਤ ਬਖਸ਼ੀ ਆ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ। ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਤੀਆਂ ਹੈ ਕੀ ਆ ਜੀ, ਇਹ ਕੋਈ ਇਤਿਹਾਸ ਤਾਂ ਨਹੀਂ ਨਾ ਕੋਈ ਸਾਡਾ ਸੱਭਿਆਚਾਰਕ ਮੇਲਾ। ਇਹ ਤੁਸੀਂ ਸੁਣ ਕੇ ਦੇਖਿਓ, ਸੰਤ ਗਿਆਨੀ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਚਾਹੇ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਸਪੀਚਾਂ ਸੁਣ ਲਿਓ। ਕਹਿੰਦੇ ਜਿਹੜਾ 30 ਸ਼ਬਦ ਆ ਨਾ, ਇਹ ਮਾਲਵੇ ਇਲਾਕੇ ਦੇ ਲੋਕ ਧੀ ਨੂੰ 30 ਕਹਿੰਦੇ ਆ। ਤੇ ਮੈਂ ਸਟੇਜ ਤੇ ਇਹੋ ਜ਼ਿਕਰ ਕੀਤਾ ਸੀਗਾ ਕਿ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਆ, ਇਹ ਸਾਡਾ ਸੱਭਿਆਚਾਰ ਦਾ ਦਿਨ ਆ। ਤੇ ਇਹ ਸਮਾਂ ਜਿਹੜਾ ਪਿਛਲਾ ਸੀ, ਉਦੋਂ ਕੀ ਕਰਦੇ ਸੀ, ਜਦੋਂ ਮੁਗਲਾਂ ਦਾ ਰਾਜ ਸੀ, ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ, ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਤੇ ਬਹੁਤ ਵਿਵਾਦ ਹੋਇਆ ਸੀ ਇਸ ਚੀਜ਼ ਨੂੰ ਲੈ ਕੇ, ਬਹੁਤ ਕੁਝ ਫੇਸ ਵੀ ਕੀਤਾ। ਤੇ ਹੋਰ ਫਿਰ ਮੈਂ ਕੀ ਸੁਣਿਆ ਸੰਗਤਾਂ ਦੇ ਕੋਲੋਂ, ਕਿਉਂਕਿ ਮੈਂ ਆਪਣੇ ਨਗਰ ਦੀ ਹੋਈ ਗੱਲ ਦੱਸ ਰਹੀ ਹਾਂ, ਸਾਡੇ ਨਗਰ 'ਚ ਹੀ ਹੋਇਆ ਜਦੋਂ ਮੈਂ ਸਟੇਜ ਤੇ ਗੱਲ ਕੀਤੀ, ਕਿਉਂਕਿ ਪ੍ਰਚਾਰਕ ਆ, ਅਸੀਂ ਨਹੀਂ ਵੇਖਣਾ ਸਾਡੇ ਨਗਰ ਵਾਲਿਆਂ ਨੂੰ ਚੁੱਭਦੀ ਤੇ ਮੈਂ ਗੱਲ ਨੂੰ ਰੋਕਣਾ ਕਿ ਜਾਂ ਮੈਂ ਹੋਰ ਪਾਸੇ ਕਹਿੰਦੀ ਹਾਂ ਤੇ ਮੈਂ ਇੱਥੇ ਕਹਿਣਾ ਨਹੀਂ। ਗੱਲ ਕੀ ਹੁੰਦੀ ਹੈ ਕਿ ਹੋਰ ਜਿਹੜੇ ਬਾਹਰ ਤੋਂ ਜਥੇ ਆਉਂਦੇ, ਮੈਂ ਨਾਮ ਨਹੀਂ ਲੈਣਾ ਚਾਹੁੰਦੀ, ਕਿਉਂਕਿ ਕਹਿੰਦੇ ਆ ਕਿ ਜਦੋਂ ਆਪਾਂ ਸਿੱਖਾਂ ਦੀ ਗੱਲ ਕਰਦੇ ਆ ਨਾ, ਕੋਈ ਨਾਮ ਦੇ ਅਸੀਂ ਰਹਿ ਗਏ, ਕਿਉਂਕਿ ਸਿੱਖੀ ਹੈ ਨਾ ਜਿਹੜੀ, ਇਹ ਤੇ ਮੈਨੂੰ ਲੱਗਦਾ ਚੱਲਣਾ ਬਹੁਤ ਔਖਾ, ਕਿਉਂਕਿ ਵਾਲੋਂ ਨਿੱਕੀ ਤੇ ਖੰਡਿਓਂ ਤਿੱਖੀ। ਸਮੇਂ ਨਾਲ ਸਤਿਗੁਰੂ ਜੀ ਪਰਖ ਦਾ ਪਰਚਾ ਪਾਉਂਦੇ, ਕਿਉਂਕਿ ਸਮਾਗਮ ਤੇ ਹੁੰਦੇ ਹੀ ਰਹਿੰਦੇ ਆ, ਜਦਾਂ ਕਿਹੜਾ ਸਾਡਾ ਕੱਲਿਆਂ ਦਾ, ਬਹੁਤ ਜਥੇ ਆਉਂਦੇ ਨੇ। ਹੋਰ ਜਥੇ ਆਏ ਤੇ ਉਹ ਪਿੰਡ ਵਾਲਿਆਂ ਨੇ ਜਿਹੜੇ ਸਾਡੇ ਵਿਰੋਧੀ ਸੀ, ਉਹਨਾਂ ਨਾਲ ਮਸਲਾ ਡਿਸਕਸ ਕੀਤਾ ਤੀਆਂ ਦਾ।
ਤੇ ਇੱਥੋਂ ਤੱਕ ਕਿ ਸਾਡੇ ਜਥੇ ਕਹਿ ਰਹੇ ਆ ਕਿ ਜੀ ਹਾਂਜੀ ਉਹ ਸੱਭਿਆਚਾਰਕ ਮੇਲਾ। ਹੁਣ ਤੁਸੀਂ ਵੇਖੋ ਸਾਡੇ ਵਿਚਾਰ ਨਹੀਂ ਆਪਸ ਦੇ ਵਿੱਚ ਰਲਦੇ ਤੇ ਸਾਡੀ ਏਕਤਾ ਕਿਵੇਂ ਹੋ ਜੂ? ਤੁਸੀਂ ਏਕਤਾ ਦੀ ਗੱਲ ਕਰੀ ਆ, ਤੁਸੀਂ ਦੀਪ ਬਾਈ ਦੀ ਗੱਲ ਕਰੀ ਆ, ਦੀਪ ਸਿੱਧੂ ਦੀ ਗੱਲ ਕਰੀ ਆ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ, ਯਾਦ ਆਉਂਦੀ ਹੈ ਦੀਪ ਦੀ? ਕਿੰਨੀ ਕੁ ਯਾਦ ਆਉਂਦੀ ਹੈ? ਖਾਲਸਾ ਹੀ ਝੰਡੇ ਨੇ ਝੂਲ ਰਹੇ ਨੇ। ਵੀਰ ਜੀ ਦੇਖੋ, ਜਿੰਨਾ ਚਿਰ ਵੀਰ ਜੀ ਸਰੀਰਕ ਰੂਪ ਵਿੱਚ ਸਾਡੇ ਵਿੱਚ ਸੀ, ਉਸ ਬੰਦੇ ਨੂੰ ਕਿੰਨਾ ਜਲੀਲ ਕੀਤਾ ਗਿਆ ਸੋਸ਼ਲ ਮੀਡੀਆ ਤੇ। ਇੱਥੋਂ ਤੱਕ ਆਪਣਿਆਂ ਨੇ ਵੀ ਉਹਨੂੰ ਬਹੁਤ ਭੰਡਿਆ, ਉਹਦਾ ਸਾਥ ਨਹੀਂ ਦਿੱਤਾ। ਜੇ ਮੈਂ ਕਹਿੰਦੀ ਉਹ ਸਰੀਰਕ ਰੂਪ ਵਿੱਚ ਅੱਜ ਸਾਡੇ ਵਿੱਚ ਮੌਜੂਦ ਹੁੰਦਾ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਆ ਨੌਜਵਾਨੀ ਦਾ ਇੱਕ ਪਾਸਾ ਪਲਟ ਜਾਣਾ ਸੀ। ਕਿਤੇ ਨਾ ਕਿਤੇ ਉਸ ਸਮੇਂ ਉਹਨੇ ਬਾਬਾ ਜਰਨੈਲ ਸਿੰਘ ਜੀ ਦੀ ਯਾਦ ਕਰਾ ਦਿੱਤੀ ਸੀ। ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਹਨੇ? ਅਸੀਂ ਸੰਭਾਲਣਾ। ਕਿਤੇ ਵੇਖਿਓ ਆ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਡ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਤੁਸੀਂ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀ ਆ, ਅੰਮ੍ਰਿਤਪਾਲ ਸਿੰਘ ਦੇ ਉੱਪਰ ਵੀ ਕਾਫੀ ਸਵਾਲ ਖੜੇ ਕਰਨ ਲੱਗ ਗਏ। ਆਪਦੇ ਹੀ ਜਿਹੜੇ ਸੀਗੇ ਉਹਨਾਂ ਨੇ ਸਵਾਲ ਖੜੇ ਕਰੇ ਨੇ। ਤੇ ਜਿਹੜੇ ਤੁਸੀਂ ਲਾਇਸੈਂਸੀ ਹਥਿਆਰ ਦੀ ਗੱਲ ਕਰੀ ਆ ਜਾਂ ਜਿਹੜੇ ਉਹਦੇ ਸਿਕਿਉਰਿਟੀ ਵਾਲਿਆਂ ਦੀ ਗੱਲ ਕਰੀ ਆ, ਪਿਛਲੇ ਦਿਨੀ ਵਰਿੰਦਰ ਸਿੰਘ ਜੌਹਲ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ। ਉਹੀ ਤੇ ਵੀਰ ਜੀ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਕੀ ਹੈ ਸਰਕਾਰ ਨੂੰ? ਉਹ ਤਾਂ ਖਤਰਾ ਹੀ ਹੈ ਨਾ ਕਿ ਅੰਮ੍ਰਿਤਪਾਲ ਸਿੰਘ ਕਿਤੇ ਸਿੱਖੀ ਦਾ ਪ੍ਰਚਾਰ ਕਰਕੇ ਅੱਜ ਜਿੰਨਾ ਜੂਥ ਆ ਇਹ ਸਰਕਾਰ ਦੇ ਖਿਲਾਫ ਬਗਾਵਤ ਕਰਨ ਨੂੰ ਖੜਾ ਨਾ ਹੋ ਜਾਵੇ। ਇਹੀ ਡਰ ਕਹਿ ਸਕਦੇ ਆ। ਫਿਰ ਤੇ ਔਰਤਾਂ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਕਿਉਂਕਿ ਲਾਇਸੈਂਸੀ ਹਥਿਆਰ ਰੱਖਣ ਦਾ ਤੇ ਹਰ ਕਿਸੇ ਨੂੰ ਹੱਕ ਆ, ਇਹ ਤਾਂ ਸਿਸਟਮ ਦੇ ਉਲਟ ਨਹੀਂ ਨਾ ਜੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਸਿੱਖੀ ਦੀ ਗੱਲ ਤੁਸੀਂ ਵੀ ਕਰਦੇ ਹੋ, ਫਿਰ ਅੰਮ੍ਰਿਤਪਾਲ ਤੋਂ ਇੰਨਾ ਖਤਰਾ ਕਿਉਂ? ਤੁਹਾਡੇ ਤੋਂ ਕਿਉਂ ਨਹੀਂ ਸਰਕਾਰ ਨੂੰ? ਵੇਖੋ ਵੀਰ ਜੀ, ਮੈਂ ਤੁਹਾਨੂੰ ਦੱਸਦੀ ਆ, ਉਹ ਵੀਰ ਆ ਜਿਹੜਾ ਉਹਦੇ ਤੇ ਮਹਾਰਾਜ ਨੇ ਐਡੀ ਕਿਰਪਾ ਕੀਤੀ ਆ ਕਿ ਇੱਕ ਕਹਿ ਸਕਦੇ ਆ ਕਿ ਗੁਰੂ ਸਾਹਿਬ ਸ਼ੁਰੂ ਤੋਂ ਇਹ ਰੂਹਾਂ ਜਿਹੜੀਆਂ ਉਹ ਚੱਲੀਆਂ ਆਈਆਂ ਨੇ। ਖਤਰੇ ਦੀ ਗੱਲ ਕਰਦੇ ਆ, ਸਾਡਾ ਇੱਕ ਜਥਾ ਅਸੀਂ ਸਟੇਜਾਂ ਤੇ ਵਿਚਰ ਕੇ ਪ੍ਰਚਾਰ ਕਰਦੇ, ਉਹ ਸਿੱਧਾ ਸਿਸਟਮ ਨਾਲ ਟੱਕਰ ਲੈ ਰਿਹਾ। ਚਲੋ ਅਸੀਂ ਵੀ ਸਟੇਜਾਂ ਤੇ ਖਲੋ ਕੇ ਸੰਗਤ ਨੂੰ ਕਹਿੰਦੇ ਆ, ਹਲੂਣਾ ਦਿੰਦੇ ਆ ਕਿ ਭਾਈ ਸਾਨੂੰ ਲੋੜ ਹੈ ਏਕਤਾ ਕਰਨ ਦੀ, ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਇਕਜੁੱਟ ਹੋ ਕੇ ਅਸੀਂ ਆਵਾਜ਼ ਉਠਾਈਏ। ਪਰ ਕਿਤੇ ਨਾ ਕਿਤੇ ਸਰਕਾਰ ਦੀ ਅੱਖ 'ਚ ਜਿਹੜਾ ਰੜਕਦਾ। ਅੰਮ੍ਰਿਤਪਾਲ ਸਿੰਘ ਵੀ ਸੰਤਾਂ ਦੀ ਗੱਲ ਕਰਦਾ, ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ। ਤੁਸੀਂ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਹੋ, ਫਿਰ ਫਰਕ ਕਿੱਥੇ ਹੈ? ਦੱਸ ਦੋ ਨਾ ਕਿ ਸਮੇਂ ਦੇ ਉਹ ਤਰੀਕਾਂ ਤੋਂ ਮੈਂ ਨਹੀਂ ਵੀਰ ਜੀ, ਮੈਂ ਉਹੀ ਤੁਹਾਨੂੰ ਦੱਸ ਕੇ ਹਟੀ ਆ ਨਾ। ਮੇਰਾ ਜੋ ਮੈਂ ਤੁਹਾਨੂੰ ਕਿਹਾ, ਅਸੀਂ ਹੈਗੇ ਜਥੇ ਦੇ ਰੂਪ ਦੇ ਵਿੱਚ, ਠੀਕ ਆ। ਕੀ ਪਤਾ ਮੈਂ ਵੀ ਰੜਕਦੀ ਹੋਵਾਂ। ਤੁਸੀਂ ਮੇਰੇ ਤੇ FRIਆਂ ਕੀਤੀਆਂ, ਉਹ ਮੈਂ ਨਹੀਂ ਸੋਸ਼ਲ ਮੀਡੀਆ ਤੇ ਬਿਆਨ ਕਰਦੀ। ਇੱਕ ਜੇ ਹੁਣ ਇਦਾਂ ਹੀ ਆਪਾਂ ਇੱਕ ਦੂਜੇ ਨੂੰ ਜਦੋਂ ਸਵਾਲ ਕਰਦੇ ਆ, ਫਿਰ ਉਹੀ ਕਿਉਂ ਰੜਕਦਾ? ਬਸ ਸਾਡੀਆਂ ਇਹਨਾਂ ਗੱਲਾਂ ਕਰਕੇ ਹੀ ਉਹ ਸਰਕਾਰ ਦੀਆਂ ਨਜ਼ਰਾਂ 'ਚ ਚੜਿਆ ਹੋਇਆ ਕਿ ਅੰਮ੍ਰਿਤਪਾਲ ਕੋਲ ਐਸਾ ਕੀ ਹੈ। ਗੱਲ ਤੇ ਇਹ ਨਾ ਕਿ ਅਸੀਂ ਸ਼ੰਕਾ ਪੈਦਾ ਕਰ ਦਿੰਦੇ ਆ, ਤਰਕ ਪੈਦਾ ਕਰ ਦਿੰਦੇ ਕਿ ਉਹਦੇ ਕੋਲ ਕੀ ਚੀਜ਼ ਆ। ਉਹਦੇ ਕੋਲ ਕੀ ਚੀਜ਼ ਆ ਸਾਡੇ ਸਾਰਿਆਂ ਸਾਹਮਣੇ ਸੋਸ਼ਲ ਮੀਡੀਆ ਤੇ ਆ। ਕੀ ਕਹਿ ਰਿਹਾ? ਉਹਦੇ ਬੋਲਾਂ ਦੇ ਵਿੱਚ ਜਜ਼ਬਾ ਕਹਿ ਸਕਦੇ ਆ ਕਿ ਜਿੱਦਾਂ ਨੌਜਵਾਨੀ ਆ ਜਿਹੜੀ ਉਹਨੂੰ ਤੋਰਨਾ ਆਇਆ ਨਾਲ, ਉਹਦੇ ਬੋਲ ਜਿਹੜੇ ਨੇ ਉਹਨਾਂ ਦੇ ਸੀਨੇ ਵਿੱਚ ਵੱਜੇ ਤੇ ਨੌਜਵਾਨੀ ਇਕੱਠੀ ਹੋ ਗਈ। ਤੇ ਬਸ ਇਹੀ ਚੀਜ਼ ਨਹੀਂ ਚੰਗੀ ਲੱਗਦੀ। ਉਹੀ ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ, ਸਮੈਕ, ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ, ਫਿਰ ਕਿਉਂ ਵੇਚਦੇ ਆ? ਤੁਸੀਂ ਦਾਰੂ ਦੀ ਗੱਲ ਕਰ ਲਈ, ਜੀਰਾ ਫੈਕਟਰੀ ਯਾਦ ਆ ਗਿਆ। ਜੀਰਾ ਫੈਕਟਰੀ ਪਿਛਲੇ ਦਿਨ ਸਰਕਾਰ ਨੇ ਬੰਦ ਕਰਤੀ ਹੈ, ਪਰ ਲੀਗਲ ਤੌਰ ਤੇ ਉਹਦਾ ਜਿਹੜਾ ਕੇਸ ਉਹ ਚੱਲ ਰਿਹਾ ਹੈਗਾ। ਦੇਖੋ ਜੀ, ਉਹ ਦੇਖੋ ਜਿਹੜਾ ਆਪਾਂ ਨੂੰ ਜੋ ਸਰਕਾਰੀ ਆ, ਇੱਕ ਪਾਸੇ ਤਾਂ ਭਗਵੰਤ ਮਾਨ ਨੇ ਬਿਆਨ ਦੇ ਦਿੱਤਾ ਕਿ ਜੀ ਹਾਂ ਜੀ ਉਹ ਬੰਦ ਹੋ ਗਈ ਆ। ਦੂਜੇ ਪਾਸੇ ਜਿੱਥੋਂ ਤੱਕ ਮੈਂ ਸੁਣਨ ਵਿੱਚ ਮੇਰੇ ਆਇਆ ਕਿ ਉਹਨਾਂ ਨੇ ਉਲਟਾ ਭਗਵੰਤ ਮਾਨ ਤੇ ਕੇਸ ਕਰ ਦਿੱਤਾ। ਇਹ ਉਹਨਾਂ ਦੀ ਰਲ ਕੇ ਅਸੀਂ ਤਾਂ ਕਹਾਂਗੇ ਵੀ ਸਾਡੇ ਪੰਜਾਬ ਦੇ ਪਾਣੀਆਂ ਨੂੰ ਗੰਦਲਾ ਨਾ ਕੀਤਾ ਜਾਵੇ। ਆਪਾਂ ਤੇ ਲੋਕ ਆ ਹੁਣ ਇਹ ਜਿਨ੍ਹਾਂ ਦੇ ਜਿਹੜੇ ਵੱਡੇ ਵੱਡੇ ਬਿਆਨ ਦਿੰਦੇ ਸੀ, ਸੌਹਾਂ ਚੱਕਦੇ ਸੀ ਹੱਥ ਵਿੱਚ ਗੁਟਕਾ ਸਾਹਿਬ ਲੈ ਕੇ, ਇਹ ਉਹਨਾਂ ਦਾ ਸਵਾਲ ਹੈ, ਉਹਨਾਂ ਨੂੰ ਕੀਤਾ ਜਾਵੇ। ਪਾਣੀਆਂ ਦੀ ਗੱਲ ਕਰੀਏ, ਸੰਤਾਂ ਦੀ ਗੱਲ ਕਰਦੇ ਹੋ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ 1982 ਦੇ ਵਿੱਚ ਇੱਕ ਪਾਣੀਆਂ ਦਾ ਮੋਰਚਾ ਲੱਗਿਆ ਸੀ, ਜਿਹੜਾ ਕਿ ਸਿਰੇ ਨਹੀਂ ਚੜਿਆ। ਪਾਣੀ ਆ ਜਿਹੜੇ ਉਹ ਫੇਰ ਸਾਡੇ ਤੋਂ ਖੋਹੇ ਗਏ ਨੇ, ਫੇਰ ਆਪਦੇ ਗਦਾਰ ਹੋ ਗਏ ਨੇ ਕਿਤੇ ਕਹਿੰਦੇ ਜਾ ਕੇ। ਵੀਰ ਜੀ, ਆਪਾਂ ਅੱਜ ਇੱਥੇ ਕਿਉਂ ਇਕੱਠੇ ਹੋਏ ਆ? ਜੇ ਸਾਡਿਆਂ ਨੇ ਸਾਨੂੰ ਮਾਰੀਆਂ ਤੇ ਅੱਜ ਤਾਂ ਹੀ ਆਪਾਂ ਇਹ ਕਹਿ ਰਹੇ ਕਿ ਭਾਈ ਇਹ ਪੰਥ ਦਾ ਹੋਕਾ, ਇਕੱਠੇ ਹੋਵੋ। ਇਹ ਕੱਲਾ ਹੁਣ ਮੈਂ ਉੱਥੇ ਸਟੇਜ ਤੇ ਵੀ ਕਿਹਾ ਕਿ ਜਥੇਦਾਰਾਂ ਦਾ ਨਹੀਂ, ਇਹ ਸਾਡਾ ਵੀ ਹੈ। ਹੁਣ ਜੇ ਇਸ ਮੋਰਚੇ ਅੰਦਰ ਸਾਡੇ ਬਜ਼ੁਰਗ ਨੇ, ਠੀਕ ਹੈ, ਉਹ ਸਟੇਜਾਂ ਤੋਂ ਬਿਆਨ ਦੇ ਰਹੇ ਆ, ਸਾਡੀ ਏਕਤਾ ਦੀ ਗੱਲ ਕਰ ਰਹੇ ਆ, ਸਾਨੂੰ ਇੱਥੇ ਆਉਣ ਵਾਸਤੇ ਕਹਿ ਰਹੇ ਕਿ ਜਿਵੇਂ ਅਸੀਂ ਦਿੱਲੀ ਜੁੜ ਕੇ ਬੈਠੇ ਸੀ ਇੱਥੇ ਜੁੜ ਕੇ ਬੈਠੀਏ।
ਤੇ ਫਿਰ ਸਾਡਾ ਤਾਂ ਮੈਂ ਕਹਿੰਦੀ ਇਹੀ ਫਰਜ਼ ਬਣੂਗਾ, ਹੁਣ ਮੈਂ ਲੱਗ ਬਿਆਨ ਦੇਈ ਜਾਵਾਂ, ਉਹ ਲੱਗ ਬਿਆਨ ਦੇਈ ਜਾਣ, ਬਸ ਫਿਰ ਇਹਨਾਂ ਕਰਕੇ ਤੇ ਸਾਡੇ ਮੋਰਚੇ ਫਲਾਪ ਹੋਈ ਜਾਂਦੇ ਆ। ਮੈਂ ਇੱਥੇ ਇਹ ਬੇਨਤੀ ਕਰੂੰਗੀ ਹੋਰ ਵਿਚਾਰਾ ਨਾ ਕਰਨ ਤੋਂ ਕਿ ਜਿਹੜੇ ਇਸ ਸੰਘਰਸ਼ ਦੇ ਹੋਰ ਜਿਹੜੇ ਸਵਾਲ ਨੇ ਉਹ ਸਾਡੇ ਜਿਹੜੇ ਸਿੰਘ ਸਾਹਿਬ ਨੇ, ਮੈਂ ਵੀਰ ਜੀ ਜਗਤਾਰ ਸਿੰਘ ਜੀ ਹਵਾਰਾ ਉਹਨਾਂ ਦੇ ਪਿਤਾ ਜੀ ਦੇ ਨਾਲ ਮਿਲਾਪ ਕਰਕੇ ਆਈ ਹਾਂ। ਉਹਨਾਂ ਨੇ ਬਹੁਤ ਕੁਝ ਜਿਹੜਾ ਸਟੇਜ ਤੇ ਸਾਨੂੰ ਦੱਸਿਆ ਤੇ ਮੈਨੂੰ ਲੱਗਦਾ ਇੱਦਾਂ ਹੀ ਦੱਸਦੇ ਰਹਿਣਗੇ, ਜੋ ਸਾਨੂੰ ਉਹ ਕਹਿਣਗੇ ਅਸੀਂ ਵੀ ਉਵੇਂ ਚੱਲਦੇ ਜਾਵਾਂਗੇ, ਆਪਣਾ ਕੌਮੀ ਫਰਜ਼ ਸਮਝਦੇ ਹੋਏ ਆ। ਲਾਸਟ ਦੇ ਵਿੱਚ ਸਵਾਲ ਪੁੱਛਾਂਗਾ, ਜਦੋਂ 6 ਜੂਨ ਆਉਂਦੀ ਆ ਦਰਬਾਰ ਸਾਹਿਬ ਤੇ ਮਨਾਇਆ ਜਾਂਦਾ, ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਅਨੇਕਾਂ ਉੱਥੇ ਸ਼ਹੀਦੀਆਂ ਹੋਈਆਂ 6 ਜੂਨ ਨੂੰ, ਪਰ ਉੱਥੇ ਆਮੋ ਸਾਹਮਣੇ ਹੋ ਜਾਂਦੇ ਨੇ ਸਿੱਖ ਇੱਕ ਦੂਸਰੇ ਦੇ, ਤੁਸੀਂ ਵੀ ਦੇਖਿਆ ਹੋਣਾ ਮੀਡੀਆ ਦੇ ਉੱਪਰ ਕਾਫੀ ਖਬਰਾਂ ਫੈਲਦੀਆਂ। ਮੈਂ ਇਸ ਚੀਜ਼ ਦਾ ਜਵਾਬ ਦੇਣੀ ਆ, ਆਮੋ ਸਾਹਮਣੇ ਸਿੱਖ ਹੋ ਜਾਂਦੇ, ਸਿੱਖ ਦਾ ਨਾਮ ਆਇਆ ਨਾ, ਮੈਂ ਕਹਿੰਦੀ ਉਹ ਸਿੱਖ ਹੀ ਨਹੀਂ ਜਿਹੜਾ ਇੱਕ ਦੂਜੇ ਦੇ ਨਾਲ ਭਿੜਦਾ, ਭਾਈ ਦੇ ਨਾਲ। ਮੈਨੂੰ ਵੀਰ ਸਿੰਘ ਨੌਰੰਗਾਬਾਦ ਵਾਲੇ ਮਹਾਂਪੁਰਖਾਂ ਦੀ ਯਾਦ ਆ ਜਾਂਦੀ ਆ। ਉਹਨਾਂ ਨੇ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਇਸ ਕਰਕੇ ਦੇ ਦਿੱਤੀ, ਕਹਿੰਦੇ ਮੈਂ ਇਹ ਨਹੀਂ ਸੁਣਨਾ ਚਾਹੁੰਦਾ ਕਿ ਵੀਰ ਸਿੰਘ ਨੌਰੰਗਾਬਾਦ ਵਾਲੇ ਨੇ ਸਿੱਖਾਂ ਨਾਲ ਸਿੱਖ ਲੜਾ ਕੇ ਮਰਵਾ ਦਿੱਤੇ, ਕਿਉਂਕਿ ਸਿੱਖਾਂ ਨੇ ਤਾਂ ਹਕੂਮਤ ਦੇ ਨਾਲ, ਹੁਣ ਗੱਲ ਤੇ ਸਿੱਖ ਨਾਮ ਸਿੱਖਾਂ ਦਾ ਆ ਜਾਂਦਾ, ਪਰ ਜਿਹੜੇ ਗਦਾਰ ਸੀ ਵਿੱਚ, ਉਹਨਾਂ ਨੇ ਜਦੋਂ ਸਿਸਟਮ ਦੇ ਨਾਲ ਸੁਲ੍ਹਾ ਕਰਕੇ ਤੇ ਸਾਨੂੰ ਨੁਕਸਾਨ ਪਹੁੰਚਾਉਣਾ ਚਾਹਿਆ ਸੀ, ਪਰ ਉਸ ਸਮੇਂ ਮਹਾਂਪੁਰਖਾਂ ਨੇ ਸਟੈਂਡ ਲਿਆ ਸੀ, ਉਹਨਾਂ ਨੇ ਵੀ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਦਿੱਤੀ ਆ। ਹੁਣ ਤੁਸੀਂ ਕਿਹੜੀ ਗੱਲ ਕਰ ਰਹੇ ਸੀ, ਮੈਨੂੰ ਵਿਸਰ ਗਈ। ਧਾਮੀ ਸਾਹਿਬ ਵਾਲੀ ਗੱਲ ਕਰ ਰਹੇ ਸੀ, ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ, ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ, ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਮੈਨੂੰ ਲੱਗਦਾ ਜਿੱਥੋਂ ਤੱਕ ਮੈਂ ਧਾਮੀ ਸਾਹਿਬ ਨੂੰ ਜਾਣਿਆ, ਮੇਰੀ ਨਜ਼ਰ ਦੇ ਵਿੱਚ ਤਾਂ ਹਾਲੇ ਤੱਕ ਉਹ ਬੇਦਾਗ ਨੇ, ਠੀਕ ਹੈ ਜੀ। ਬਾਕੀ ਜੇ ਆਪਾਂ ਉਹਨਾਂ ਕੋਲੋਂ ਗੱਲ ਕੋਈ ਪੁੱਛਣੀ ਆ, ਇੱਕ ਤਰੀਕਾ ਹੁੰਦਾ ਵੀਰ ਜੀ। ਹੁਣ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਅਸੀਂ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਅਸੀਂ ਪੂਰੇ ਹੀ ਨਹੀਂ, ਜੇ ਅਸੀਂ ਪੂਰੇ ਹੋਵਾਂਗੇ ਉਦੋਂ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਇੱਦਾਂ ਇੱਕ ਦੂਜੇ ਦੇ ਉੱਪਰ ਇੱਕ ਦੂਜੇ ਦੇ ਬਦਖੋਈਆਂ ਕਰਾਂਗੇ, ਇੱਕ ਦੂਜੇ ਦੇ ਉੱਪਰ ਇਲਜ਼ਾਮ ਲਗਾ ਕੇ ਸਾਨੂੰ ਸਫਲਤਾ ਮਿਲ ਜੂ। ਹੁਣ ਕੀ ਹੋਇਆ ਉਦੋਂ ਧਾਮੀ ਸਾਹਿਬ ਤੇ ਅਟੈਕ ਕੀਤਾ ਗਿਆ, ਉਹਨਾਂ ਦੀ ਗੱਡੀ ਨੂੰ ਰੋਕਿਆ ਗਿਆ, ਇਹ ਕੋਈ ਤਰੀਕਾ ਸੀ? ਤੁਸੀਂ ਜਵਾਬ ਦਿਓ। ਜਿੰਨੇ ਲੋਕ ਨੇ, ਚਲੋ ਆਪਾਂ ਇਹਨੂੰ ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਹਵਾਰਾ ਨੇ ਜੇਲ੍ਹ ਦੇ ਵਿੱਚੋਂ ਕਹਿ ਦਿੱਤਾ ਸਾਡੇ ਵੱਡੇ ਆ, ਉਹਨਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਜੀ। ਜਦ ਉਹਨਾਂ ਨੇ ਕਹਿ ਦਿੱਤਾ ਕਿ ਇਸ ਜੋ ਕੁਝ ਹੋਇਆ ਗਲਤ ਹੋਇਆ, ਮੈਨੂੰ ਲੱਗਦਾ ਫਿਰ ਮੇਰੇ ਕਹਿਣ ਨਾਲ ਉਹ ਚੀਜ਼ ਜਦ ਠੀਕ ਨਹੀਂ ਹੋ ਸਕਦੀ, ਗਲਤ ਤੇ ਗਲਤ ਹੀ ਰਹਿਣਾ। ਇਸ ਚੀਜ਼ ਤੇ ਬੜੇ ਮੇਰੇ ਖਿਲਾਫ ਵੀ ਹੋਣਗੇ ਕਿ ਇਹਨਾਂ ਨੇ ਕਿਹਾ ਕਿ ਜੀ ਧਾਮੀ ਸਾਹਿਬ ਤੇ ਜੋ ਅਟੈਕ ਹੋਇਆ ਗਲਤ ਹੋਇਆ ਜੀ, ਨਹੀਂ ਕਰਨਾ ਚਾਹੀਦਾ। ਇਹ ਕੌਮ ਆ ਸਾਡੀ, ਇਹ ਕੌਮੀ ਇਨਸਾਫ ਮੋਰਚਾ ਜਦ ਇਹਦਾ ਨਾਮ ਹੀ ਆ ਗਿਆ, ਫਿਰ ਮੈਂ ਕਹਿੰਦੀ ਇੱਥੇ ਕੋਈ ਵੀ ਚੱਲ ਕੇ ਆਵੇ ਉਹਨੂੰ ਜੀ ਆਇਆਂ ਕਹਿਣਾ ਚਾਹੀਦਾ। ਜੇ ਉਹ ਸਿੰਘਾਂ ਦੀ ਰਿਹਾਈ ਵਾਸਤੇ ਆ ਰਿਹਾ ਤੇ ਉਹਨੂੰ ਜੀ ਆਇਆਂ ਕਹਿਣਾ ਚਾਹੀਦਾ, ਤੇ ਜੇ ਵੱਧ ਕੇ ਆ ਰਿਹਾ ਫਿਰ ਉਹਦਾ ਜੋ ਹੱਲ ਕਰਨਾ ਸਾਡੇ ਪੁਰਖੇ ਜਿਹੜੇ ਜੋ ਸਾਡੇ ਵੱਡੇ ਦੱਸਣਗੇ, ਉਹ ਸਾਨੂੰ ਫਿਰ ਸ਼ੁਰੂ ਤੋਂ ਜਾਣਦੇ ਹੀ ਅਸੀਂ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਜਿੱਥੇ ਖਾਲਸਾ ਜੀ ਦਲੇਰ ਕੌਰ ਨੇ ਕਿਹਾਗਾ ਕਿ ਜਦੋਂ ਧਾਮੀ ਸਾਹਿਬ ਇੱਥੇ ਆਏ ਨੇ ਤਾਂ ਉਹਨਾਂ ਦੇ ਨਾਲ ਬੈਠ ਕੇ ਵਿਚਾਰਾਂ ਕਰਨੀਆਂ ਚਾਹੀਦੀਆਂ ਸੀ, ਨਾ ਕਿ ਉਸ ਦੇ ਉੱਪਰ ਹਮਲਾ ਕਰਨਾ ਚਾਹੀਦਾ ਸੀ। ਤਾਂ ਇਹ ਸਵਾਲ ਆਖਰ ਖੜਾ ਤਾਂ ਹੁੰਦਾ ਰਹੂਗਾ ਜਦੋਂ ਤੱਕ ਮੋਰਚਾ ਚੱਲੂਗਾ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋਇਆ ਤੇ ਧਾਮੀ ਸਾਹਿਬ ਨੂੰ ਬੈਠ ਕੇ ਸਵਾਲ ਕੀਤੇ ਗਏ। ਜਿਹੜੇ ਲੋਕਾਂ ਦੇ ਵੱਲੋਂ ਹਮਲਾ ਕੀਤਾ ਗਿਆ ਉਹਨਾਂ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਲੈਤਾ ਜਾਊਗਾ, ਤੇ ਜਿਹੜੇ ਮੋਰਚੇ ਦੇ ਵਿੱਚੋਂ ਮਾਫੀ ਮੰਗੀ ਗਈ ਇੱਕ ਬਜ਼ੁਰਗ ਦੇ ਵੱਲੋਂ, ਉਸ ਦੇ ਨਾਲ ਵੀ ਕਿਤੇ ਨਾ ਕਿਤੇ ਜਾ ਕੇ ਗਿਲਾ ਰਹੂਗਾ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ ਸਾਹਮਣੇ, ਯੂਟੀ ਆ ਤੇ ਪਿੱਛੇ ਪੰਜਾਬ ਆ? ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ, ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਫਿਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ।
ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ। ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ। ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਕਿ ਸਾਨੂੰ ਕੀ ਮਾਰਦੀ ਆ? ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਰਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਅਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹ ਗੱਲ ਸਟੇਜ ਤੇ ਵੀ ਕੀਤੀ ਆ। ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ ਸਿਰਫ ਸਾਡੀਆਂ ਚੌਧਰਾਂ ਕਰਕੇ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ। ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਹਾਂ। ਅਸੀਂ ਜਦੋਂ ਮੁਗਲਾਂ ਦਾ ਰਾਜ ਸੀ ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਅਸੀਂ ਦੀਪ ਬਾਈ ਦੀ ਗੱਲ ਕਰੀਏ, ਦੀਪ ਸਿੱਧੂ ਦੀ ਗੱਲ ਕਰੀਏ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ। ਯਾਦ ਆਉਂਦੀ ਹੈ ਦੀਪ ਦੀ? ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਨੇ? ਅਸੀਂ ਸੰਭਾਲਣਾ। ਕਿਤੇ ਵੇਖਿਓ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਟ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ ਸਮੈਕ ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ ਫਿਰ ਕਿਉਂ ਵੇਚਦੇ ਆ? ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ। ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ। ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਪਰ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਸੀ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸੋ ਸ਼ਾਹ ਮੁਹੰਮਦ ਨੇ ਲਿਖਿਆ ਗਾ ਜੰਗਨਾਮੇ ਦੇ ਵਿੱਚ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਫੌਜਾਂ ਦੋਵੇਂ ਪਾਤਸ਼ਾਹੀ ਭਾਰੀਆਂ ਨੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਵਾਜੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸੋ ਅੱਜ ਅਸੀਂ ਫੇਰ ਇੱਕ ਬਾਰਡਰ ਤੇ ਖੜੇ ਹਾਂ। ਜਿਵੇਂ ਸਿੰਘੂ ਬਾਰਡਰ, ਟਿੱਕਰੀ ਬਾਰਡਰ ਕਵਰ ਕਰਿਆ, ਤਾਂ ਉਸੇ ਤਰ੍ਹਾਂ ਅੱਜ ਇੱਕ ਫੇਰ ਅਸੀਂ ਬਾਰਡਰ ਤੇ ਖੜੇ ਹਾਂ, ਮੋਹਾਲੀ ਚੰਡੀਗੜ੍ਹ ਬਾਰਡਰ ਤੇ। ਤਾਂ ਸਾਡੇ ਨਾਲ ਖਾਲਸਾ ਦਲੇਰ ਕੌਰ ਜੀ ਮੌਜੂਦ ਰਹਿਣਗੇ। ਪਹਿਲਾਂ ਅਸੀਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ? ਸਾਹਮਣੇ ਯੂਟੀ ਆ ਤੇ ਪਿੱਛੇ ਪੰਜਾਬ ਆ। ਖਾਲਸਾ ਜੀ, ਸ਼ੁਰੂ ਤੋਂ ਹੀ ਆਪਾਂ ਵੇਖਦੇ ਆ ਰਹੇ ਹਾਂ, ਜੇ ਕਿਰਸਾਨੀ ਸੰਘਰਸ਼ ਸੀ ਸਾਡਾ, ਉੱਥੇ ਵੀ ਸਾਡੀ ਏਕਤਾ ਕਰਕੇ ਸਾਨੂੰ ਇੰਨੀ ਵੱਡੀ ਜਿਹੜੀ ਜਿੱਤ ਸੀ ਉਹ ਹਾਸਲ ਹੋਈ ਆ। ਹੁਣ ਮੈਂ ਇਹ ਬੇਨਤੀ ਕਰਾਂਗੀ, ਇਹ ਜਿਹੜਾ ਸਾਡਾ ਮੋਰਚਾ ਹੈ ਸਾਡਾ ਪੰਥਕ ਮੋਰਚਾ ਹੈ, ਜਿਨ੍ਹਾਂ ਨੇ ਸਾਡੀ ਖਾਤਰ ਘਰ ਪਰਿਵਾਰਾਂ ਦੇ ਮੋਹ ਤਿਆਗ ਕੇ ਵੱਡੀਆਂ ਵੱਡੀਆਂ ਕੁਰਬਾਨੀਆਂ, ਵੱਡੀਆਂ ਵੱਡੀਆਂ ਕਰਨੀਆਂ ਕੀਤੀਆਂ। ਉਹ ਆਪਣੀਆਂ ਜੇਲ੍ਹਾਂ ਵਿੱਚ ਸਜ਼ਾਵਾਂ ਪੂਰੀਆਂ ਵੀ ਕਰ ਚੁੱਕੇ ਆ।
ਉਹਨਾਂ ਦੀਆਂ ਸਜ਼ਾਵਾਂ ਡਬਲ ਪੂਰੀਆਂ ਹੋ ਗਈਆਂ, ਪਰ ਅਜੇ ਤੱਕ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕੀ। ਹੁਣ ਜੇ ਸਾਡੇ ਵੱਡਿਆਂ ਨੇ ਪੁਰਖਿਆਂ ਨੇ ਇਕੱਠਿਆਂ ਹੋ ਕਰਕੇ ਇਹ ਸਾਰੇ ਮੋਰਚੇ ਨੂੰ ਉਲੀਕਿਆ, ਤੇ ਮੈਂ ਜਿੱਥੋਂ ਤੱਕ ਵੀ ਗੁਰੂ ਦੀਆਂ ਸੰਗਤਾਂ ਵਸਦੀਆਂ ਨੇ ਮੈਂ ਬੇਨਤੀ ਕਰਾਂ, ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ। ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਪਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ, ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਇੱਕ ਮੈਨੂੰ ਸ਼ਾਇਰ ਦੀਆਂ ਸਤਰਾਂ ਯਾਦ ਆ ਜਾਂਦੀਆਂ, ਉਹ ਕਹਿੰਦਾ ਕਿ ਜਦੋਂ ਜ਼ੁਲਮਾਂ ਦੀ ਅੱਤ ਹੁੰਦੀ ਹੈ ਨਾ ਫਿਰ ਖੰਡੇ ਨੂੰ ਖਾਲਸਾ ਹੱਥ ਪਾਉਂਦਾ, ਤੇ ਜਦੋਂ ਤੋਂ ਸਿੱਖੀ ਉਤਪੰਨ ਹੋਈ ਇਹ ਉਦੋਂ ਤੋਂ ਸਰਕਾਰ, ਚਾਹੇ ਬਾਬਰ ਸੀ ਉਹਦੀ ਅੱਖ 'ਚ ਵੀ ਰੜਕੇ, ਜ਼ਕਰੀਆ ਖਾਨ ਵਰਗੇ, ਅਰੰਗੇ ਵਰਗੇ, ਅਹਿਮਦ ਸ਼ਾਹ ਅਬਦਾਲੀ ਵਰਗੇ, ਸਮੇਂ ਤੋਂ ਸਿੱਖੀ ਨੂੰ ਢਾਹ ਲਾਉਣ ਵਾਸਤੇ ਸਰਕਾਰਾਂ ਨੇ ਬਹੁਤ ਚਾਲਾਂ ਚੱਲੀਆਂ। ਪਰ ਜਿਹੜਾ ਹੁਣ ਇਹ ਸਾਡਾ ਕਿਸਾਨੀ ਸੰਘਰਸ਼ ਮੋਰਚਾ ਸੀ ਉੱਥੇ ਵੀ ਸਾਡੀ ਏਕਤਾ ਕਰਕੇ ਅਸੀਂ ਇੰਨੀ ਵੱਡੀ ਜਿੱਤ ਹਾਸਲ ਕੀਤੀ ਆ। ਤੇ ਮੈਂ ਜਿੱਥੋਂ ਤੱਕ ਵੀ ਸੰਗਤਾਂ ਵਸਦੀਆਂ, ਜਿਵੇਂ ਉਸ ਸੰਘਰਸ਼ ਦੇ ਅੰਦਰ ਅਸੀਂ ਹੁਮ-ਹਮਾ ਕੇ ਪਹੁੰਚੇ ਸੀ, ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਜਿੱਦਣ ਅਸੀਂ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਇਕੱਠੇ ਹੋ ਗਏ, ਇਹ ਮੋਰਚਾ ਜਿਹੜਾ ਸਾਨੂੰ ਫਤਿਹ ਕਰਨ ਦੇ ਵਿੱਚ ਵੀ ਮੈਨੂੰ ਲੱਗਦਾ ਕੋਈ ਜ਼ਿਆਦੀਆਂ ਕਠਿਨਾਈਆਂ ਜਿਹੜੀਆਂ ਉਹ ਨਹੀਂ ਆਉਣਗੀਆਂ। ਉਸ ਜਿਵੇਂ ਮੋਰਚੇ ਦੇ ਅੰਦਰ ਜਿਹੜੇ ਮੀਡੀਆ ਵਾਲੇ ਵੀਰ ਸੀ ਉਹਨਾਂ ਸਾਰਿਆਂ ਨੇ ਮੈਂ ਤੁਹਾਡਾ ਉਦੋਂ ਵੀ ਧੰਨਵਾਦ ਕੀਤਾ, ਮੈਂ ਹੁਣ ਵੀ ਕਰਦੀ ਹਾਂ ਕਿ ਤੁਸੀਂ ਜਿਹੜੀ ਇਹ ਮੋਰਚੇ ਦੀ ਸੱਚਾਈ ਆ ਉਹਨੂੰ ਵਿਖਾ ਰਹੇ ਹੋ। ਤੇ ਅੱਗੇ ਵੀ ਮੈਂ ਵੀਰਾਂ ਨੂੰ ਬੇਨਤੀ ਕਰਾਂ ਜਿਹੜੇ ਮੀਡੀਆ ਵਾਲੇ ਨੇ ਇਹ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚੇ, ਕਿਉਂਕਿ ਸਰਕਾਰ ਨੇ ਹਰ ਤਰਫ ਤੋਂ ਇਸ ਮੋਰਚੇ ਨੂੰ ਫਲਾਪ ਕਰਨ ਦੀਆਂ ਚਾਲਾਂ ਚੱਲਣੀਆਂ। ਜੇ ਅਸੀਂ ਖਾਲਸਾ ਜੀ ਗੱਲ ਕਰੀਏ, ਜਿਵੇਂ ਤੁਸੀਂ ਕਾਫੀ ਸਟੇਜਾਂ ਦੇਖਦੇ ਹੋ, ਕਾਫੀ ਲੋਕਾਂ ਨੂੰ ਮਿਲਦੇ ਹੋ, ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ, ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ, ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਮੈਂ ਵੀਰ ਜੀ ਤੁਹਾਨੂੰ ਦੱਸਿਆ ਸੀ ਨਾ ਕਿ ਸਾਨੂੰ ਕੀ ਮਾਰਦੀ ਆ, ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ, ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ ਸਿਰਫ ਸਾਡੀਆਂ ਚੌਧਰਾਂ ਕਰਕੇ। ਮੈਨੂੰ ਜਿੱਥੋਂ ਤੱਕ ਲੱਗਦਾ, ਜਿੱਥੋਂ ਤੱਕ ਅੱਜ ਆਪਾਂ ਵਿਚਰੇ ਆ, ਈਵਨ ਇੱਥੋਂ ਤੱਕ ਵੀਰ ਜੀ ਪਿਛਲੇ ਜਿਹੇ ਦਿਨੀ ਮੈਂ ਬਿਆਨ ਦਿੱਤਾ ਸੀ, ਹਰੇਕ ਗੁਰੂ ਘਰ ਜਿੱਥੇ ਸਟੇਜ ਤੇ ਜਾਂਦੇ ਆ ਕੋਸ਼ਿਸ਼ ਕਰੀਦੀ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੀ ਕੌਮ ਨੂੰ ਜਿਹੜਾ ਵਾ ਜੋ ਗੁਰੂ ਨਾਨਕ ਦਾ ਸਿਧਾਂਤ ਆ ਉਹਦੇ ਲਈ ਤੇ ਤੁਰਨ ਵਾਸਤੇ ਪ੍ਰੇਰਨਾ ਕਰੀਏ ਕਿ ਜਿੰਨੀ ਕੁ ਮਹਾਰਾਜ ਨੇ ਮੱਤ ਬਖਸ਼ੀ ਆ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ, ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਗੁਰ ਤੀਆਂ ਹੈ ਕੀ ਆ ਜੀ, ਇਹ ਕੋਈ ਇਤਿਹਾਸ ਤਾਂ ਨਹੀਂ ਨਾ ਕੋਈ ਸਾਡਾ ਸੱਭਿਆਚਾਰਕ ਮੇਲਾ। ਇਹ ਤੁਸੀਂ ਸੁਣ ਕੇ ਦੇਖਿਓ, ਸੰਤ ਗਿਆਨੀ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਚਾਹੇ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਸਪੀਚਾਂ ਸੁਣ ਲਿਓ। ਕਹਿੰਦੇ ਜਿਹੜਾ 30 ਸ਼ਬਦ ਆ ਨਾ, ਇਹ ਮਾਲਵੇ ਇਲਾਕੇ ਦੇ ਲੋਕ ਧੀ ਨੂੰ 30 ਕਹਿੰਦੇ ਆ। ਤੇ ਮੈਂ ਸਟੇਜ ਤੇ ਇਹੋ ਜ਼ਿਕਰ ਕੀਤਾ ਸੀਗਾ ਕਿ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਆ, ਇਹ ਸਾਡਾ ਸੱਭਿਆਚਾਰ ਦਾ ਦਿਨ ਆ। ਤੇ ਇਹ ਸਮਾਂ ਜਿਹੜਾ ਪਿਛਲਾ ਸੀ ਉਦੋਂ ਕੀ ਕਰਦੇ ਸੀ, ਜਦੋਂ ਮੁਗਲਾਂ ਦਾ ਰਾਜ ਸੀ, ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਤੇ ਬਹੁਤ ਵਿਵਾਦ ਹੋਇਆ ਸੀ ਇਸ ਚੀਜ਼ ਨੂੰ ਲੈ ਕੇ, ਬਹੁਤ ਕੁਝ ਫੇਸ ਵੀ ਕੀਤਾ। ਤੇ ਹੋਰ ਫਿਰ ਮੈਂ ਕੀ ਸੁਣਿਆ ਸੰਗਤਾਂ ਦੇ ਕੋਲੋਂ, ਕਿਉਂਕਿ ਮੈਂ ਆਪਣੇ ਨਗਰ ਦੀ ਹੋਈ ਗੱਲ ਦੱਸ ਰਹੀ ਹਾਂ, ਸਾਡੇ ਨਗਰ 'ਚ ਹੀ ਹੋਇਆ ਜਦੋਂ ਮੈਂ ਸਟੇਜ ਤੇ ਗੱਲ ਕੀਤੀ, ਕਿਉਂਕਿ ਪ੍ਰਚਾਰਕ ਆ ਅਸੀਂ, ਨਹੀਂ ਵੇਖਣਾ ਸਾਡੇ ਨਗਰ ਵਾਲਿਆਂ ਨੂੰ ਚੁੱਭਦੀ ਤੇ ਮੈਂ ਗੱਲ ਨੂੰ ਰੋਕਣਾ ਕਿ ਜਾਂ ਮੈਂ ਹੋਰ ਪਾਸੇ ਕਹਿੰਦੀ ਹਾਂ ਤੇ ਮੈਂ ਇੱਥੇ ਕਹਿਣਾ ਨਹੀਂ। ਗੱਲ ਕੀ ਹੁੰਦੀ ਹੈ ਕਿ ਹੋਰ ਜਿਹੜੇ ਬਾਹਰ ਤੋਂ ਜਥੇ ਆਉਂਦੇ, ਮੈਂ ਨਾਮ ਨਹੀਂ ਲੈਣਾ ਚਾਹੁੰਦੀ, ਕਿਉਂਕਿ ਕਹਿੰਦੇ ਆ ਕਿ ਜਦੋਂ ਆਪਾਂ ਸਿੱਖਾਂ ਦੀ ਗੱਲ ਕਰਦੇ ਆ ਨਾ, ਕੋਈ ਨਾਮ ਦੇ ਅਸੀਂ ਰਹਿ ਗਏ, ਕਿਉਂਕਿ ਸਿੱਖੀ ਹੈ ਨਾ ਜਿਹੜੀ, ਇਹ ਤੇ ਮੈਨੂੰ ਲੱਗਦਾ ਚੱਲਣਾ ਬਹੁਤ ਔਖਾ, ਕਿਉਂਕਿ ਵਾਲੋਂ ਨਿੱਕੀ ਤੇ ਖੰਡਿਓਂ ਤਿੱਖੀ। ਸਮੇਂ ਨਾਲ ਸਤਿਗੁਰੂ ਜੀ ਪਰਖ ਦਾ ਪਰਚਾ ਪਾਉਂਦੇ, ਕਿਉਂਕਿ ਸਮਾਗਮ ਤੇ ਹੁੰਦੇ ਹੀ ਰਹਿੰਦੇ ਆ, ਜਦਾਂ ਕਿਹੜਾ ਸਾਡਾ ਕੱਲਿਆਂ ਦਾ, ਬਹੁਤ ਜਥੇ ਆਉਂਦੇ ਨੇ। ਹੋਰ ਜਥੇ ਆਏ ਤੇ ਉਹ ਪਿੰਡ ਵਾਲਿਆਂ ਨੇ ਜਿਹੜੇ ਸਾਡੇ ਵਿਰੋਧੀ ਸੀ ਉਹਨਾਂ ਨੇ ਉਹਨਾਂ ਨਾਲ ਮਸਲਾ ਡਿਸਕਸ ਕੀਤਾ ਤੀਆਂ ਦਾ।
ਤੇ ਇੱਥੋਂ ਤੱਕ ਕਿ ਸਾਡੇ ਜਥੇ ਕਹਿ ਰਹੇ ਆ ਕਿ ਜੀ ਹਾਂਜੀ ਉਹ ਸੱਭਿਆਚਾਰਕ ਮੇਲਾ। ਹੁਣ ਤੁਸੀਂ ਵੇਖੋ ਸਾਡੇ ਵਿਚਾਰ ਨਹੀਂ ਆਪਸ ਦੇ ਵਿੱਚ ਰਲਦੇ ਤੇ ਸਾਡੀ ਏਕਤਾ ਕਿਵੇਂ ਹੋ ਜੂ? ਤੁਸੀਂ ਏਕਤਾ ਦੀ ਗੱਲ ਕਰੀ ਆ, ਤੁਸੀਂ ਦੀਪ ਬਾਈ ਦੀ ਗੱਲ ਕਰੀ ਆ, ਦੀਪ ਸਿੱਧੂ ਦੀ ਗੱਲ ਕਰੀ ਆ, ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ, ਯਾਦ ਆਉਂਦੀ ਹੈ ਦੀਪ ਦੀ? ਕਿੰਨੀ ਕੁ ਯਾਦ ਆਉਂਦੀ ਹੈ? ਖਾਲਸਾ ਹੀ ਝੰਡੇ ਨੇ ਝੂਲ ਰਹੇ ਨੇ। ਵੀਰ ਜੀ ਦੇਖੋ, ਜਿੰਨਾ ਚਿਰ ਵੀਰ ਜੀ ਸਰੀਰਕ ਰੂਪ ਵਿੱਚ ਸਾਡੇ ਵਿੱਚ ਸੀ, ਉਸ ਬੰਦੇ ਨੂੰ ਕਿੰਨਾ ਜਲੀਲ ਕੀਤਾ ਗਿਆ ਸੋਸ਼ਲ ਮੀਡੀਆ ਤੇ। ਇੱਥੋਂ ਤੱਕ ਆਪਣਿਆਂ ਨੇ ਵੀ ਉਹਨੂੰ ਬਹੁਤ ਭੰਡਿਆ, ਉਹਦਾ ਸਾਥ ਨਹੀਂ ਦਿੱਤਾ। ਜੇ ਮੈਂ ਕਹਿੰਦੀ ਉਹ ਸਰੀਰਕ ਰੂਪ ਵਿੱਚ ਅੱਜ ਸਾਡੇ ਵਿੱਚ ਮੌਜੂਦ ਹੁੰਦਾ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਆ ਨੌਜਵਾਨੀ ਦਾ ਇੱਕ ਪਾਸਾ ਪਲਟ ਜਾਣਾ ਸੀ। ਕਿਤੇ ਨਾ ਕਿਤੇ ਉਸ ਸਮੇਂ ਉਹਨੇ ਬਾਬਾ ਜਰਨੈਲ ਸਿੰਘ ਜੀ ਦੀ ਯਾਦ ਕਰਾ ਦਿੱਤੀ ਸੀ। ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਨੇ? ਅਸੀਂ ਸੰਭਾਲਣਾ। ਕਿਤੇ ਵੇਖਿਓ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਟ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਤੁਸੀਂ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀ ਆ, ਅੰਮ੍ਰਿਤਪਾਲ ਸਿੰਘ ਦੇ ਉੱਪਰ ਵੀ ਕਾਫੀ ਸਵਾਲ ਖੜੇ ਕਰਨ ਲੱਗ ਗਏ। ਆਪਦੇ ਹੀ ਜਿਹੜੇ ਸੀਗੇ ਉਹਨਾਂ ਨੇ ਸਵਾਲ ਖੜੇ ਕਰੇ ਨੇ। ਤੇ ਜਿਹੜਾ ਤੁਸੀਂ ਲਾਇਸੈਂਸੀ ਹਥਿਆਰ ਦੀ ਗੱਲ ਕਰੀ ਆ ਜਾਂ ਜਿਹੜੇ ਉਹਦੇ ਸਿਕਿਉਰਿਟੀ ਵਾਲਿਆਂ ਦੀ ਗੱਲ ਕਰੀ ਆ, ਪਿਛਲੇ ਦਿਨੀ ਵਰਿੰਦਰ ਸਿੰਘ ਜੌਹਲ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ। ਉਹੀ ਤੇ ਵੀਰ ਜੀ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਕੀ ਹੈ ਸਰਕਾਰ ਨੂੰ? ਉਹ ਤਾਂ ਖਤਰਾ ਹੀ ਹੈ ਨਾ ਕਿ ਅੰਮ੍ਰਿਤਪਾਲ ਸਿੰਘ ਕਿਤੇ ਸਿੱਖੀ ਦਾ ਪ੍ਰਚਾਰ ਕਰਕੇ ਅੱਜ ਜਿਨ੍ਹਾਂ ਨੂੰ ਜੂਥ ਆ ਇਹ ਸਰਕਾਰ ਦੇ ਖਿਲਾਫ ਬਗਾਵਤ ਹੋਣ ਕਰਨ ਨੂੰ ਖੜਾ ਨਾ ਹੋ ਜਾਵੇ। ਇਹੀ ਡਰ ਕਹਿ ਸਕਦੇ ਆ। ਫਿਰ ਤੇ ਔਰਤਾਂ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਕਿਉਂਕਿ ਲਾਇਸੈਂਸੀ ਹਥਿਆਰ ਰੱਖਣ ਦਾ ਤੇ ਹਰ ਕਿਸੇ ਨੂੰ ਹੱਕ ਆ। ਇਹ ਤਾਂ ਸਿਸਟਮ ਦੇ ਉਲਟ ਨਹੀਂ ਨਾ ਜੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਸਿੱਖੀ ਦੀ ਗੱਲ ਤੁਸੀਂ ਵੀ ਕਰਦੇ ਹੋ, ਫਿਰ ਅੰਮ੍ਰਿਤਪਾਲ ਤੋਂ ਇੰਨਾ ਖਤਰਾ ਕਿਉਂ? ਤੁਹਾਡੇ ਤੋਂ ਕਿਉਂ ਨਹੀਂ ਸਰਕਾਰ ਨੂੰ? ਵੇਖੋ ਵੀਰ ਜੀ, ਮੈਂ ਤੁਹਾਨੂੰ ਦੱਸਦੀ ਆ, ਉਹ ਵੀਰ ਆ ਜਿਹੜਾ ਉਹਦੇ ਤੇ ਮਹਾਰਾਜ ਨੇ ਐਡੀ ਕਿਰਪਾ ਕੀਤੀ ਆ ਕਿ ਇੱਕ ਕਹਿ ਸਕਦੇ ਆ ਕਿ ਗੁਰੂ ਸਾਹਿਬ ਸ਼ੁਰੂ ਤੋਂ ਇਹ ਰੂਹਾਂ ਜਿਹੜੀਆਂ ਉਹ ਚੱਲੀਆਂ ਆਈਆਂ ਨੇ। ਖਤਰੇ ਦੀ ਗੱਲ ਕਰਦੇ ਆ, ਸਾਡਾ ਇੱਕ ਜਥਾ ਅਸੀਂ ਸਟੇਜਾਂ ਤੇ ਵਿਚਰ ਕੇ ਪ੍ਰਚਾਰ ਕਰਦੇ, ਉਹ ਸਿੱਧਾ ਸਿਸਟਮ ਨਾਲ ਟੱਕਰ ਲੈ ਰਿਹਾ। ਚਲੋ ਅਸੀਂ ਵੀ ਸਟੇਜਾਂ ਤੇ ਖਲੋ ਕੇ ਸੰਗਤ ਨੂੰ ਕਹਿੰਦੇ ਆ, ਹਲੂਣਾ ਦਿੰਦੇ ਆ ਕਿ ਭਾਈ ਸਾਨੂੰ ਲੋੜ ਹੈ ਏਕਤਾ ਕਰਨ ਦੀ, ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਇਕਜੁੱਟ ਹੋ ਕੇ ਅਸੀਂ ਆਵਾਜ਼ ਉਠਾਈਏ। ਪਰ ਕਿਤੇ ਨਾ ਕਿਤੇ ਸਰਕਾਰ ਦੀ ਅੱਖ 'ਚ ਜਿਹੜਾ ਰੜਕਦਾ। ਅੰਮ੍ਰਿਤਪਾਲ ਸਿੰਘ ਵੀ ਸੰਤਾਂ ਦੀ ਗੱਲ ਕਰਦਾ, ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ। ਤੁਸੀਂ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਹੋ, ਫਿਰ ਫਰਕ ਕਿੱਥੇ ਹੈ? ਦੱਸ ਦਿਓ ਨਾ ਕਿ ਸਮੇਂ ਦੇ ਉਹ ਤਰੀਕਾਂ ਤੋਂ ਮੈਂ ਨਹੀਂ ਵੀਰ ਜੀ, ਮੈਂ ਉਹੀ ਤੁਹਾਨੂੰ ਦੱਸ ਕੇ ਹਟੀ ਆ ਨਾ। ਮੇਰਾ ਜੋ ਮੈਂ ਤੁਹਾਨੂੰ ਕਿਹਾ, ਅਸੀਂ ਹੈ ਕਿ ਜਥੇ ਦੇ ਰੂਪ ਦੇ ਵਿੱਚ, ਠੀਕ ਆ। ਕੀ ਪਤਾ ਮੈਂ ਵੀ ਰੜਕਦੀ ਹੋਵਾਂ। ਤੁਸੀਂ ਮੇਰੇ ਤੇ FRIਆਂ ਕੀਤੀਆਂ, ਉਹ ਮੈਂ ਨਹੀਂ ਸੋਸ਼ਲ ਮੀਡੀਆ ਤੇ ਬਿਆਨ ਕਰਦੀ। ਇੱਕ ਜੇ ਹੁਣ ਇਦਾਂ ਹੀ ਆਪਾਂ ਇੱਕ ਦੂਜੇ ਨੂੰ ਜਦੋਂ ਸਵਾਲ ਕਰਦੇ ਆ, ਫਿਰ ਉਹੀ ਕਿਉਂ ਰੜਕਦਾ? ਬਸ ਸਾਡੀਆਂ ਇਹਨਾਂ ਗੱਲਾਂ ਕਰਕੇ ਹੀ ਉਹ ਸਰਕਾਰ ਦੀਆਂ ਨਜ਼ਰਾਂ 'ਚ ਚੜਿਆ ਹੋਇਆ ਕਿ ਅੰਮ੍ਰਿਤਪਾਲ ਕੋਲ ਐਸਾ ਕੀ ਹੈ। ਗੱਲ ਤੇ ਇਹ ਨਾ ਕਿ ਅਸੀਂ ਸ਼ੰਕਾ ਪੈਦਾ ਕਰ ਦਿੰਦੇ ਆ, ਤਰਕ ਪੈਦਾ ਕਰ ਦਿੰਦੇ ਕਿ ਉਹਦੇ ਕੋਲ ਕੀ ਚੀਜ਼ ਆ। ਉਹਦੇ ਕੋਲ ਕੀ ਚੀਜ਼ ਆ ਸਾਡੇ ਸਾਰਿਆਂ ਸਾਹਮਣੇ ਸੋਸ਼ਲ ਮੀਡੀਆ ਤੇ ਆ। ਕੀ ਕਹਿ ਰਿਹਾ? ਉਹਦੇ ਬੋਲਾਂ ਦੇ ਵਿੱਚ ਜਜ਼ਬਾ। ਕਹਿ ਸਕਦੇ ਆ ਕਿ ਜਿੱਦਾਂ ਨੌਜਵਾਨੀ ਆ ਜਿਹੜੀ ਉਹਨੂੰ ਤੋਰਨਾ ਆਇਆ ਨਾਲ, ਉਹਦੇ ਬੋਲ ਜਿਹੜੇ ਨੇ ਉਹਨਾਂ ਦੇ ਸੀਨੇ ਵਿੱਚ ਵੱਜੇ ਤੇ ਨੌਜਵਾਨੀ ਇਕੱਠੀ ਹੋ ਗਈ। ਤੇ ਬਸ ਇਹੀ ਚੀਜ਼ ਨਹੀਂ ਚੰਗੀ ਲੱਗਦੀ। ਉਹੀ ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ, ਸਮੈਕ, ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ, ਫਿਰ ਕਿਉਂ ਵੇਚਦੇ ਆ? ਤੁਸੀਂ ਦਾਰੂ ਦੀ ਗੱਲ ਕਰ ਲਈ, ਜੀਰਾ ਫੈਕਟਰੀ ਯਾਦ ਆ ਗਿਆ। ਜੀਰਾ ਫੈਕਟਰੀ ਪਿਛਲੇ ਦਿਨ ਸਰਕਾਰ ਨੇ ਬੰਦ ਕਰਤੀ ਹੈ, ਪਰ ਲੀਗਲ ਤੌਰ ਤੇ ਉਹਦਾ ਜਿਹੜਾ ਕੇਸ ਉਹ ਚੱਲ ਰਿਹਾ ਹੈਗਾ। ਦੇਖੋ ਜੀ, ਉਹ ਦੇਖੋ ਜਿਹੜਾ ਆਪਾਂ ਨੂੰ ਜੋ ਸਰਕਾਰੀ ਆ, ਇੱਕ ਪਾਸੇ ਤਾਂ ਭਗਵੰਤ ਮਾਨ ਨੇ ਬਿਆਨ ਦੇ ਦਿੱਤਾ ਕਿ ਜੀ ਹਾਂ ਜੀ ਉਹ ਬੰਦ ਹੋ ਗਈ ਆ। ਦੂਜੇ ਪਾਸੇ ਜਿੱਥੋਂ ਤੱਕ ਮੈਂ ਸੁਣਨ ਵਿੱਚ ਮੇਰੇ ਆਇਆ ਕਿ ਉਹਨਾਂ ਨੇ ਉਲਟਾ ਭਗਵੰਤ ਮਾਨ ਤੇ ਕੇਸ ਕਰ ਦਿੱਤਾ। ਇਹ ਉਹਨਾਂ ਦੀ ਰਲ ਕੇ ਅਸੀਂ ਤਾਂ ਕਹਾਂਗੇ ਵੀ ਸਾਡੇ ਪੰਜਾਬ ਦੇ ਪਾਣੀਆਂ ਨੂੰ ਗੰਦਲਾ ਨਾ ਕੀਤਾ ਜਾਵੇ। ਆਪਾਂ ਤੇ ਲੋਕ ਆ ਹੁਣ ਇਹ ਜਿਨ੍ਹਾਂ ਦੇ ਜਿਹੜੇ ਵੱਡੇ ਵੱਡੇ ਬਿਆਨ ਦਿੰਦੇ ਸੀ, ਸੌਹਾਂ ਚੱਕਦੇ ਸੀ ਹੱਥ ਵਿੱਚ ਗੁਟਕਾ ਸਾਹਿਬ ਲੈ ਕੇ, ਇਹ ਉਹਨਾਂ ਦਾ ਸਵਾਲ ਹੈ, ਉਹਨਾਂ ਨੂੰ ਕੀਤਾ ਜਾਵੇ। ਪਾਣੀਆਂ ਦੀ ਗੱਲ ਕਰੀਏ, ਸੰਤਾਂ ਦੀ ਗੱਲ ਕਰਦੇ ਹੋ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ 1982 ਦੇ ਵਿੱਚ ਇੱਕ ਪਾਣੀਆਂ ਦਾ ਮੋਰਚਾ ਲੱਗਿਆ ਸੀ, ਜਿਹੜਾ ਕਿ ਸਿਰੇ ਨਹੀਂ ਚੜਿਆ। ਪਾਣੀ ਆ ਜਿਹੜੇ ਉਹ ਫੇਰ ਸਾਡੇ ਤੋਂ ਖੋਹੇ ਗਏ ਨੇ, ਫੇਰ ਆਪਦੇ ਹੀ ਗਦਾਰ ਹੋ ਗਏ ਨੇ ਕਿਤੇ ਕਹਿੰਦੇ ਜਾ ਕੇ। ਵੀਰ ਜੀ, ਆਪਾਂ ਅੱਜ ਇੱਥੇ ਕਿਉਂ ਇਕੱਠੇ ਹੋਏ ਆ? ਜੇ ਸਾਡਿਆਂ ਨੇ ਸਾਨੂੰ ਮਾਰੀਆਂ ਤੇ ਅੱਜ ਤਾਂ ਹੀ ਆਪਾਂ ਇਹ ਕਹਿ ਰਹੇ ਕਿ ਭਾਈ ਇਹ ਪੰਥ ਦਾ ਹੋਕਾ, ਇਕੱਠੇ ਹੋਵੋ। ਇਹ ਸਾਡਾ ਕੱਲਾ, ਹੁਣ ਮੈਂ ਉੱਥੇ ਸਟੇਜ ਤੇ ਵੀ ਕਿਹਾ ਕਿ ਜਥੇਦਾਰਾਂ ਦਾ ਨਹੀਂ, ਇਹ ਸਾਡਾ ਵੀ ਹੈ। ਹੁਣ ਜੇ ਇਸ ਮੋਰਚੇ ਅੰਦਰ ਸਾਡੇ ਬਜ਼ੁਰਗ ਨੇ, ਠੀਕ ਹੈ, ਉਹ ਸਟੇਜਾਂ ਤੋਂ ਬਿਆਨ ਦੇ ਰਹੇ ਆ, ਸਾਡੀ ਏਕਤਾ ਦੀ ਗੱਲ ਕਰ ਰਹੇ ਆ, ਸਾਨੂੰ ਇੱਥੇ ਆਉਣ ਵਾਸਤੇ ਕਹਿ ਰਹੇ ਕਿ ਜਿਵੇਂ ਅਸੀਂ ਦਿੱਲੀ ਜੁੜ ਕੇ ਬੈਠੇ ਸੀ ਇੱਥੇ ਜੁੜ ਕੇ ਬੈਠੀਏ।
ਤੇ ਫਿਰ ਸਾਡਾ ਤਾਂ ਮੈਂ ਕਹਿੰਦੀ ਇਹੀ ਫਰਜ਼ ਬਣੂਗਾ, ਹੁਣ ਮੈਂ ਲੱਗ ਬਿਆਨ ਦੇਈ ਜਾਵਾਂ, ਉਹ ਲੱਗ ਬਿਆਨ ਦੇਈ ਜਾਣ, ਬਸ ਫਿਰ ਇਹਨਾਂ ਕਰਕੇ ਤੇ ਸਾਡੇ ਮੋਰਚੇ ਫਲੋਪ ਹੋਈ ਜਾਂਦੇ ਆ। ਮੈਂ ਇੱਥੇ ਇਹ ਬੇਨਤੀ ਕਰੂੰਗੀ ਹੋਰ ਵਿਚਾਰਾ ਨਾ ਕਰਨ ਤੋਂ ਕਿ ਜਿਹੜੇ ਇਸ ਸੰਘਰਸ਼ ਦੇ ਹੋਰ ਜਿਹੜੇ ਸਵਾਲ ਨੇ ਉਹ ਸਾਡੇ ਜਿਹੜੇ ਸਿੰਘ ਸਾਹਿਬ ਨੇ, ਮੈਂ ਵੀਰ ਜੀ ਜਗਤਾਰ ਸਿੰਘ ਜੀ ਹਵਾਰਾ ਉਹਨਾਂ ਦੇ ਪਿਤਾ ਜੀ ਦੇ ਨਾਲ ਮਿਲਾਪ ਕਰਕੇ ਆਈ ਹਾਂ। ਉਹਨਾਂ ਨੇ ਬਹੁਤ ਕੁਝ ਜਿਹੜਾ ਸਟੇਜ ਤੇ ਸਾਨੂੰ ਦੱਸਿਆ ਤੇ ਮੈਨੂੰ ਲੱਗਦਾ ਇੱਦਾਂ ਹੀ ਦੱਸਦੇ ਰਹਿਣਗੇ, ਜੋ ਸਾਨੂੰ ਉਹ ਕਹਿਣਗੇ ਅਸੀਂ ਵੀ ਉਵੇਂ ਚੱਲਦੇ ਜਾਵਾਂਗੇ, ਆਪਣਾ ਕੌਮੀ ਫਰਜ਼ ਸਮਝਦੇ ਹੋਏ ਆ। ਲਾਸਟ ਦੇ ਵਿੱਚ ਸਵਾਲ ਪੁੱਛਾਂਗਾ, ਜਦੋਂ 6 ਜੂਨ ਆਉਂਦੀ ਆ ਦਰਬਾਰ ਸਾਹਿਬ ਤੇ ਮਨਾਇਆ ਜਾਂਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਅਨੇਕਾਂ ਉੱਥੇ ਸ਼ਹੀਦੀਆਂ ਹੋਈਆਂ 6 ਜੂਨ ਨੂੰ, ਪਰ ਉੱਥੇ ਆਮੋ ਸਾਹਮਣੇ ਹੋ ਜਾਂਦੇ ਨੇ ਸਿੱਖ ਇੱਕ ਦੂਸਰੇ ਦੇ, ਤੁਸੀਂ ਵੀ ਦੇਖਿਆ ਹੋਣਾ ਮੀਡੀਆ ਦੇ ਉੱਪਰ ਕਾਫੀ ਖਬਰਾਂ ਫੈਲਦੀਆਂ। ਮੈਂ ਇਸ ਚੀਜ਼ ਦਾ ਜਵਾਬ ਦੇਣੀ ਆ, ਆਮੋ ਸਾਹਮਣੇ ਸਿੱਖ ਹੋ ਜਾਂਦੇ, ਸਿੱਖ ਦਾ ਨਾਮ ਆਇਆ ਨਾ, ਮੈਂ ਕਹਿੰਦੀ ਉਹ ਸਿੱਖ ਹੀ ਨਹੀਂ ਜਿਹੜਾ ਇੱਕ ਦੂਜੇ ਦੇ ਨਾਲ ਭਿੜਦਾ ਭਾਈ ਦੇ ਨਾਲ। ਮੈਨੂੰ ਵੀਰ ਸਿੰਘ ਨੌਰੰਗਾਬਾਦ ਵਾਲੇ ਮਹਾਂਪੁਰਖਾਂ ਦੀ ਯਾਦ ਆ ਜਾਂਦੀ ਆ। ਉਹਨਾਂ ਨੇ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਇਸ ਕਰਕੇ ਦੇ ਦਿੱਤੀ, ਕਹਿੰਦੇ ਮੈਂ ਇਹ ਨਹੀਂ ਸੁਣਨਾ ਚਾਹੁੰਦਾ ਕਿ ਵੀਰ ਸਿੰਘ ਨੌਰੰਗਾਬਾਦ ਵਾਲੇ ਨੇ ਸਿੱਖਾਂ ਨਾਲ ਸਿੱਖ ਲੜਾ ਕੇ ਮਰਵਾ ਦਿੱਤੇ, ਕਿਉਂਕਿ ਸਿੱਖਾਂ ਨੇ ਤਾਂ ਹਕੂਮਤ ਦੇ ਨਾਲ, ਹੁਣ ਗੱਲ ਤੇ ਨਾਮ ਸਿੱਖਾਂ ਦਾ ਆ ਜਾਂਦਾ ਪਰ ਜਿਹੜੇ ਗਦਾਰ ਸੀ ਵਿੱਚ, ਉਹਨਾਂ ਨੇ ਜਦੋਂ ਸਿਸਟਮ ਦੇ ਨਾਲ ਸੁਲ੍ਹਾ ਕਰਕੇ ਤੇ ਸਾਨੂੰ ਨੁਕਸਾਨ ਪਹੁੰਚਾਉਣਾ ਚਾਹਿਆ ਸੀ, ਪਰ ਉਸ ਸਮੇਂ ਮਹਾਂਪੁਰਖਾਂ ਨੇ ਸਟੈਂਡ ਲਿਆ ਸੀ, ਉਹਨਾਂ ਨੇ ਵੀ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਦਿੱਤੀ ਆ। ਹੁਣ ਤੁਸੀਂ ਕਿਹੜੀ ਗੱਲ ਕਰ ਰਹੇ ਸੀ, ਮੈਨੂੰ ਵਿਸਰ ਗਈ। ਧਾਮੀ ਸਾਹਿਬ ਵਾਲੀ ਗੱਲ ਕਰ ਰਹੇ ਸੀ, ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ, ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ, ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਮੈਨੂੰ ਲੱਗਦਾ ਜਿੱਥੋਂ ਤੱਕ ਮੈਂ ਧਾਮੀ ਸਾਹਿਬ ਨੂੰ ਜਾਣਿਆ, ਮੇਰੀ ਨਜ਼ਰ ਦੇ ਵਿੱਚ ਤਾਂ ਹਾਲੇ ਤੱਕ ਉਹ ਬੇਦਾਗ ਨੇ, ਠੀਕ ਹੈ ਜੀ। ਬਾਕੀ ਜੇ ਆਪਾਂ ਉਹਨਾਂ ਕੋਲੋਂ ਗੱਲ ਕੋਈ ਪੁੱਛਣੀ ਆ, ਇੱਕ ਤਰੀਕਾ ਹੁੰਦਾ ਵੀਰ ਜੀ। ਹੁਣ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਅਸੀਂ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਅਸੀਂ ਪੂਰੇ ਹੀ ਨਹੀਂ, ਜੇ ਅਸੀਂ ਪੂਰੇ ਹੋਵਾਂਗੇ ਉਦੋਂ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਇੱਦਾਂ ਇੱਕ ਦੂਜੇ ਦੇ ਉੱਪਰ ਇੱਕ ਦੂਜੇ ਦੇ ਬਦਖੋਈਆਂ ਕਰਾਂਗੇ, ਇੱਕ ਦੂਜੇ ਦੇ ਉੱਪਰ ਇਲਜ਼ਾਮ ਲਗਾ ਕੇ ਸਾਨੂੰ ਸਫਲਤਾ ਮਿਲ ਜੂ। ਹੁਣ ਕੀ ਹੋਇਆ ਉਦੋਂ ਧਾਮੀ ਸਾਹਿਬ ਤੇ ਅਟੈਕ ਕੀਤਾ ਗਿਆ, ਉਹਨਾਂ ਦੀ ਗੱਡੀ ਨੂੰ ਰੋਕਿਆ ਗਿਆ, ਇਹ ਕੋਈ ਤਰੀਕਾ ਸੀ? ਤੁਸੀਂ ਜਵਾਬ ਦਿਓ। ਜਿੰਨੇ ਲੋਕ ਨੇ, ਚਲੋ ਆਪਾਂ ਇਹਨੂੰ ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਹਵਾਰਾ ਨੇ ਜੇਲ੍ਹ ਦੇ ਵਿੱਚੋਂ ਕਹਿ ਦਿੱਤਾ ਸਾਡੇ ਵੱਡੇ ਆ, ਉਹਨਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਜੀ। ਜਦ ਉਹਨਾਂ ਨੇ ਕਹਿ ਦਿੱਤਾ ਕਿ ਇਸ ਜੋ ਕੁਝ ਹੋਇਆ ਗਲਤ ਹੋਇਆ, ਮੈਨੂੰ ਲੱਗਦਾ ਫਿਰ ਮੇਰੇ ਕਹਿਣ ਨਾਲ ਉਹ ਚੀਜ਼ ਜਦ ਠੀਕ ਨਹੀਂ ਹੋ ਸਕਦੀ, ਗਲਤ ਤੇ ਗਲਤ ਹੀ ਰਹਿਣਾ। ਇਸ ਚੀਜ਼ ਤੇ ਬੜੇ ਮੇਰੇ ਖਿਲਾਫ ਵੀ ਹੋਣਗੇ ਕਿ ਇਹਨਾਂ ਨੇ ਕਿਹਾ ਕਿ ਜੀ ਧਾਮੀ ਸਾਹਿਬ ਤੇ ਜੋ ਅਟੈਕ ਹੋਇਆ ਗਲਤ ਹੋਇਆ ਜੀ, ਨਹੀਂ ਕਰਨਾ ਚਾਹੀਦਾ। ਇਹ ਕੌਮ ਆ ਸਾਡੀ, ਇਹ ਕੌਮੀ ਇਨਸਾਫ ਮੋਰਚਾ ਜਦ ਇਹਦਾ ਨਾਮ ਹੀ ਆ ਗਿਆ, ਫਿਰ ਮੈਂ ਕਹਿੰਦੀ ਇੱਥੇ ਕੋਈ ਵੀ ਚੱਲ ਕੇ ਆਵੇ ਉਹਨੂੰ ਜਿਉਂ ਆਇਆ ਕਹਿਣਾ ਚਾਹੀਦਾ। ਜੇ ਉਹ ਸਿੰਘਾਂ ਦੀ ਰਿਹਾਈ ਵਾਸਤੇ ਆ ਰਿਹਾ ਤੇ ਉਹਨੂੰ ਜਿਉਂ ਆਇਆ ਕਹਿਣਾ ਚਾਹੀਦਾ, ਤੇ ਜੇ ਵੱਧ ਕੇ ਆ ਰਿਹਾ ਫਿਰ ਉਹਦਾ ਜੋ ਹੱਲ ਕਰਨਾ ਸਾਡੇ ਪੁਰਖੇ ਜਿਹੜੇ ਜੋ ਸਾਡੇ ਵੱਡੇ ਦੱਸਣਗੇ, ਉਹ ਸਾਨੂੰ ਫਿਰ ਸ਼ੁਰੂ ਤੋਂ ਜਾਣਦੇ ਹੀ ਅਸੀਂ। ਬਿਲਕੁਲ, ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਜਿੱਥੇ ਖਾਲਸਾ ਜੀ ਦਲੇਰ ਕੌਰ ਨੇ ਕਿਹਾ ਗਾ ਕਿ ਜਦੋਂ ਧਾਮੀ ਸਾਹਿਬ ਇੱਥੇ ਆਏ ਨੇ ਤਾਂ ਉਹਨਾਂ ਦੇ ਨਾਲ ਬੈਠ ਕੇ ਵਿਚਾਰਾਂ ਕਰਨੀਆਂ ਚਾਹੀਦੀਆਂ ਸੀ, ਨਾ ਕਿ ਉਸ ਦੇ ਉੱਪਰ ਹਮਲਾ ਕਰਨਾ ਚਾਹੀਦਾ ਸੀ। ਤਾਂ ਇਹ ਸਵਾਲ ਆਖਰ ਖੜਾ ਤਾਂ ਹੁੰਦਾ ਰਹੂਗਾ ਜਦੋਂ ਤੱਕ ਮੋਰਚਾ ਚੱਲੂਗਾ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋਇਆ ਤੇ ਧਾਮੀ ਸਾਹਿਬ ਨੂੰ ਬੈਠ ਕੇ ਸਵਾਲ ਕੀਤੇ ਗਏ। ਜਿਹੜੇ ਲੋਕਾਂ ਦੇ ਵੱਲੋਂ ਹਮਲਾ ਕੀਤਾ ਗਿਆ ਉਹਨਾਂ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਲੈਤਾ ਜਾਊਗਾ, ਤੇ ਜਿਹੜੇ ਮੋਰਚੇ ਦੇ ਵਿੱਚੋਂ ਮਾਫੀ ਮੰਗੀ ਗਈ ਇੱਕ ਬਜ਼ੁਰਗ ਦੇ ਵੱਲੋਂ, ਉਸ ਦੇ ਨਾਲ ਵੀ ਕਿਤੇ ਨਾ ਕਿਤੇ ਜਾ ਕੇ ਗਿਲਾ ਰਹੂਗਾ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ ਸਾਹਮਣੇ, ਯੂਟੀ ਆ ਤੇ ਪਿੱਛੇ ਪੰਜਾਬ ਆ? ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ, ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਫਿਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ।
ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ। ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ। ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ ਕਿ ਸਾਨੂੰ ਕੀ ਮਾਰਦੀ ਆ, ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਅਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ। ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ, ਸਿਰਫ ਸਾਡੀਆਂ ਚੌਧਰਾਂ ਕਰਕੇ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ। ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਗੁਰ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਹਾਂ। ਅਸੀਂ ਜਦੋਂ ਮੁਗਲਾਂ ਦਾ ਰਾਜ ਸੀ ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ ਵਧੀਆ ਮੌਸਮ ਦੇਖ ਕੇ, ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਅਸੀਂ ਦੀਪ ਬਾਈ ਦੀ ਗੱਲ ਕਰੀਏ, ਦੀਪ ਸਿੱਧੂ ਦੀ ਗੱਲ ਕਰੀਏ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ। ਯਾਦ ਆਉਂਦੀ ਹੈ ਦੀਪ ਦੀ? ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਹਨੇ? ਅਸੀਂ ਸੰਭਾਲਣਾ। ਕਿਤੇ ਵੇਖਿਓ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਟ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ ਸਮੈਕ ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ ਫਿਰ ਕਿਉਂ ਵੇਚਦੇ ਆ? ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ। ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ। ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਪਰ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਸੀ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸੋ ਸ਼ਾਹ ਮੁਹੰਮਦ ਨੇ ਲਿਖਿਆ ਗਾ ਜੰਗਨਾਮੇ ਦੇ ਵਿੱਚ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਫੌਜਾਂ ਦੋਵੇਂ ਪਾਤਸ਼ਾਹੀ ਭਾਰੀਆਂ ਨੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸੋ ਅੱਜ ਅਸੀਂ ਫੇਰ ਇੱਕ ਬਾਰਡਰ ਤੇ ਖੜੇ ਹਾਂ। ਜਿਵੇਂ ਸਿੰਘੂ ਬਾਰਡਰ, ਟਿੱਕਰੀ ਬਾਰਡਰ ਕਵਰ ਕਰਿਆ, ਤਾਂ ਉਸੇ ਤਰ੍ਹਾਂ ਅੱਜ ਇੱਕ ਫੇਰ ਅਸੀਂ ਬਾਰਡਰ ਤੇ ਖੜੇ ਹਾਂ, ਮੋਹਾਲੀ ਚੰਡੀਗੜ੍ਹ ਬਾਰਡਰ ਤੇ। ਤਾਂ ਸਾਡੇ ਨਾਲ ਖਾਲਸਾ ਦਲੇਰ ਕੌਰ ਜੀ ਮੌਜੂਦ ਰਹਿਣਗੇ। ਪਹਿਲਾਂ ਅਸੀਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ? ਸਾਹਮਣੇ ਯੂਟੀ ਆ ਤੇ ਪਿੱਛੇ ਪੰਜਾਬ ਆ। ਖਾਲਸਾ ਜੀ, ਸ਼ੁਰੂ ਤੋਂ ਹੀ ਆਪਾਂ ਵੇਖਦੇ ਆ ਰਹੇ ਹਾਂ, ਜੇ ਕਿਸਾਨੀ ਸੰਘਰਸ਼ ਸੀ ਸਾਡਾ, ਉੱਥੇ ਵੀ ਸਾਡੀ ਏਕਤਾ ਕਰਕੇ ਸਾਨੂੰ ਇੰਨੀ ਵੱਡੀ ਜਿਹੜੀ ਜਿੱਤ ਸੀ ਉਹ ਹਾਸਲ ਹੋਈ ਆ। ਹੁਣ ਮੈਂ ਇਹ ਬੇਨਤੀ ਕਰਾਂਗੀ, ਇਹ ਜਿਹੜਾ ਸਾਡਾ ਮੋਰਚਾ ਹੈ, ਸਾਡਾ ਪੰਥਕ ਮੋਰਚਾ ਹੈ, ਜਿਨ੍ਹਾਂ ਨੇ ਸਾਡੀ ਖਾਤਰ ਘਰ ਪਰਿਵਾਰਾਂ ਦੇ ਮੋਹ ਤਿਆਗ ਕੇ ਵੱਡੀਆਂ ਵੱਡੀਆਂ ਕੁਰਬਾਨੀਆਂ, ਵੱਡੀਆਂ ਵੱਡੀਆਂ ਕਰਨੀਆਂ ਕੀਤੀਆਂ। ਉਹ ਆਪਣੀਆਂ ਜੇਲ੍ਹਾਂ ਵਿੱਚ ਸਜ਼ਾਵਾਂ ਪੂਰੀਆਂ ਵੀ ਕਰ ਚੁੱਕੇ ਆ।
ਉਹਨਾਂ ਦੀਆਂ ਸਜ਼ਾਵਾਂ ਡਬਲ ਪੂਰੀਆਂ ਹੋ ਗਈਆਂ, ਪਰ ਅਜੇ ਤੱਕ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕੀ। ਹੁਣ ਜੇ ਸਾਡੇ ਵੱਡਿਆਂ ਨੇ ਪੁਰਖਿਆਂ ਨੇ ਇਕੱਠਿਆਂ ਹੋ ਕਰਕੇ ਇਹ ਸਾਰੇ ਮੋਰਚੇ ਨੂੰ ਉਲੀਕਿਆ, ਤੇ ਮੈਂ ਜਿੱਥੋਂ ਤੱਕ ਵੀ ਗੁਰੂ ਦੀਆਂ ਸੰਗਤਾਂ ਵਸਦੀਆਂ ਨੇ ਮੈਂ ਬੇਨਤੀ ਕਰਾਂ, ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ। ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਫਿਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ, ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਇੱਕ ਮੈਨੂੰ ਸ਼ਾਇਰ ਦੀਆਂ ਸਤਰਾਂ ਯਾਦ ਆ ਜਾਂਦੀਆਂ, ਉਹ ਕਹਿੰਦਾ ਕਿ ਜਦੋਂ ਜ਼ੁਲਮਾਂ ਦੀ ਅੱਤ ਹੁੰਦੀ ਹੈ ਨਾ ਫਿਰ ਖੰਡੇ ਨੂੰ ਖਾਲਸਾ ਹੱਥ ਪਾਉਂਦਾ। ਤੇ ਜਦੋਂ ਤੋਂ ਸਿੱਖੀ ਉਤਪੰਨ ਹੋਈ ਇਹ ਉਦੋਂ ਤੋਂ ਸਰਕਾਰ, ਚਾਹੇ ਬਾਬਰ ਸੀ ਉਹਦੀ ਅੱਖ 'ਚ ਵੀ ਰੜਕੇ, ਜ਼ਕਰੀਆ ਖਾਨ ਵਰਗੇ, ਅਰੰਗੇ ਵਰਗੇ, ਅਹਿਮਦ ਸ਼ਾਹ ਅਬਦਾਲੀ ਵਰਗੇ ਸਮੇਂ ਤੋਂ ਸਿੱਖੀ ਨੂੰ ਢਾਹ ਲਾਉਣ ਵਾਸਤੇ ਸਰਕਾਰਾਂ ਨੇ ਬਹੁਤ ਚਾਲਾਂ ਚੱਲੀਆਂ। ਪਰ ਜਿਹੜਾ ਹੁਣ ਇਹ ਸਾਡਾ ਕਿਸਾਨੀ ਸੰਘਰਸ਼ ਮੋਰਚਾ ਸੀ ਉੱਥੇ ਵੀ ਸਾਡੀ ਏਕਤਾ ਕਰਕੇ ਅਸੀਂ ਇੰਨੀ ਵੱਡੀ ਜਿੱਤ ਹਾਸਲ ਕੀਤੀ ਆ। ਤੇ ਮੈਂ ਜਿੱਥੋਂ ਤੱਕ ਵੀ ਸੰਗਤਾਂ ਵੱਸਦੀਆਂ, ਜਿਵੇਂ ਉਸ ਸੰਘਰਸ਼ ਦੇ ਅੰਦਰ ਅਸੀਂ ਹੁਮ ਹਮਾ ਕੇ ਪਹੁੰਚੇ ਸੀ, ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਜਿੱਦਣ ਅਸੀਂ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਇਕੱਠੇ ਹੋ ਗਏ, ਇਹ ਮੋਰਚਾ ਜਿਹੜਾ ਸਾਨੂੰ ਫਤਿਹ ਕਰਨ ਦੇ ਵਿੱਚ ਵੀ ਮੈਨੂੰ ਲੱਗਦਾ ਕੋਈ ਜ਼ਿਆਦੀਆਂ ਕਠਿਨਾਈਆਂ ਜਿਹੜੀਆਂ ਉਹ ਨਹੀਂ ਆਉਣਗੀਆਂ। ਉਸ ਜਿਵੇਂ ਮੋਰਚੇ ਦੇ ਅੰਦਰ ਜਿਹੜੇ ਮੀਡੀਆ ਵਾਲੇ ਵੀਰ ਸੀ ਉਹਨਾਂ ਸਾਰਿਆਂ ਨੇ ਮੈਂ ਤੁਹਾਡਾ ਉਦੋਂ ਵੀ ਧੰਨਵਾਦ ਕੀਤਾ, ਮੈਂ ਹੁਣ ਵੀ ਕਰਦੀ ਹਾਂ ਕਿ ਤੁਸੀਂ ਜਿਹੜੀ ਇਹ ਮੋਰਚੇ ਦੀ ਸੱਚਾਈ ਆ ਉਹਨੂੰ ਵਿਖਾ ਰਹੇ ਹੋ। ਤੇ ਅੱਗੇ ਵੀ ਮੈਂ ਵੀਰਾਂ ਨੂੰ ਬੇਨਤੀ ਕਰਾਂ ਜਿਹੜੇ ਮੀਡੀਆ ਵਾਲੇ ਨੇ ਇਹ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚੇ, ਕਿਉਂਕਿ ਸਰਕਾਰ ਨੇ ਹਰ ਤਰਫ ਤੋਂ ਇਸ ਮੋਰਚੇ ਨੂੰ ਫਲਾਪ ਕਰਨ ਦੀਆਂ ਚਾਲਾਂ ਚੱਲਣੀਆਂ। ਜੇ ਅਸੀਂ ਖਾਲਸਾ ਜੀ ਗੱਲ ਕਰੀਏ, ਜਿਵੇਂ ਤੁਸੀਂ ਕਾਫੀ ਸਟੇਜਾਂ ਦੇਖਦੇ ਹੋ, ਕਾਫੀ ਲੋਕਾਂ ਨੂੰ ਮਿਲਦੇ ਹੋ, ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ, ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ, ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਮੈਂ ਵੀਰ ਜੀ ਤੁਹਾਨੂੰ ਦੱਸਿਆ ਸੀ ਨਾ ਕਿ ਸਾਨੂੰ ਕੀ ਮਾਰਦੀ ਆ, ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ, ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ ਸਿਰਫ ਸਾਡੀਆਂ ਚੌਧਰਾਂ ਕਰਕੇ। ਮੈਨੂੰ ਜਿੱਥੋਂ ਤੱਕ ਲੱਗਦਾ, ਜਿੱਥੋਂ ਤੱਕ ਅੱਜ ਆਪਾਂ ਵਿਚਰੇ ਆ, ਈਵਨ ਇੱਥੋਂ ਤੱਕ ਵੀਰ ਜੀ ਪਿਛਲੇ ਜਿਹੇ ਦਿਨੀ ਮੈਂ ਬਿਆਨ ਦਿੱਤਾ ਸੀ, ਹਰੇਕ ਗੁਰੂ ਘਰ ਜਿੱਥੇ ਸਟੇਜ ਤੇ ਜਾਂਦੇ ਆ ਕੋਸ਼ਿਸ਼ ਕਰੀਦੀ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੀ ਕੌਮ ਨੂੰ ਜਿਹੜਾ ਵਾ ਜੋ ਗੁਰੂ ਨਾਨਕ ਦਾ ਸਿਧਾਂਤ ਆ ਉਹਦੇ ਲਈ ਤੇ ਤੁਰਨ ਵਾਸਤੇ ਪ੍ਰੇਰਨਾ ਕਰੀਏ ਕਿ ਜਿੰਨੀ ਕੁ ਮਹਾਰਾਜ ਨੇ ਮੱਤ ਬਖਸ਼ੀ ਆ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ, ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਤੀਆਂ ਹੈ ਕੀ ਆ ਜੀ, ਇਹ ਕੋਈ ਇਤਿਹਾਸ ਤਾਂ ਨਹੀਂ ਨਾ ਕੋਈ ਸਾਡਾ ਸੱਭਿਆਚਾਰਕ ਮੇਲਾ। ਇਹ ਤੁਸੀਂ ਸੁਣ ਕੇ ਦੇਖਿਓ, ਸੰਤ ਗਿਆਨੀ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਚਾਹੇ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਸਪੀਚਾਂ ਸੁਣ ਲਿਓ। ਕਹਿੰਦੇ ਜਿਹੜਾ ਧੀ ਸ਼ਬਦ ਆ ਨਾ, ਇਹ ਮਾਲਵੇ ਇਲਾਕੇ ਦੇ ਲੋਕ ਧੀ ਨੂੰ ਧੀ ਕਹਿੰਦੇ ਆ। ਤੇ ਮੈਂ ਸਟੇਜ ਤੇ ਇਹੋ ਜ਼ਿਕਰ ਕੀਤਾ ਸੀਗਾ ਕਿ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਹਾਂ, ਇਹ ਸਾਡਾ ਸੱਭਿਆਚਾਰ ਦਾ ਦਿਨ ਆ। ਤੇ ਇਹ ਸਮਾਂ ਜਿਹੜਾ ਪਿਛਲਾ ਸੀ ਉਦੋਂ ਕੀ ਕਰਦੇ ਸੀ, ਜਦੋਂ ਮੁਗਲਾਂ ਦਾ ਰਾਜ ਸੀ, ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਤੇ ਬਹੁਤ ਵਿਵਾਦ ਹੋਇਆ ਸੀ ਇਸ ਚੀਜ਼ ਨੂੰ ਲੈ ਕੇ, ਬਹੁਤ ਕੁਝ ਫੇਸ ਵੀ ਕੀਤਾ। ਤੇ ਹੋਰ ਫਿਰ ਮੈਂ ਕੀ ਸੁਣਿਆ ਸੰਗਤਾਂ ਦੇ ਕੋਲੋਂ, ਕਿਉਂਕਿ ਮੈਂ ਆਪਣੇ ਨਗਰ ਦੀ ਹੋਈ ਗੱਲ ਦੱਸ ਰਹੀ ਹਾਂ, ਸਾਡੇ ਨਗਰ 'ਚ ਹੀ ਹੋਇਆ ਜਦੋਂ ਮੈਂ ਸਟੇਜ ਤੇ ਗੱਲ ਕੀਤੀ, ਕਿਉਂਕਿ ਪ੍ਰਚਾਰਕ ਆ ਅਸੀਂ, ਨਹੀਂ ਵੇਖਣਾ ਸਾਡੇ ਨਗਰ ਵਾਲਿਆਂ ਨੂੰ ਚੁੱਭਦੀ ਤੇ ਮੈਂ ਗੱਲ ਨੂੰ ਰੋਕਣਾ ਕਿ ਜਾਂ ਮੈਂ ਹੋਰ ਪਾਸੇ ਕਹਿੰਦੀ ਹਾਂ ਤੇ ਮੈਂ ਇੱਥੇ ਕਹਿਣਾ ਨਹੀਂ। ਗੱਲ ਕੀ ਹੁੰਦੀ ਹੈ ਕਿ ਹੋਰ ਜਿਹੜੇ ਬਾਹਰ ਤੋਂ ਜਥੇ ਆਉਂਦੇ, ਮੈਂ ਨਾਮ ਨਹੀਂ ਲੈਣਾ ਚਾਹੁੰਦੀ, ਕਿਉਂਕਿ ਕਹਿੰਦੇ ਆ ਕਿ ਜਦੋਂ ਆਪਾਂ ਸਿੱਖਾਂ ਦੀ ਗੱਲ ਕਰਦੇ ਆ ਨਾ, ਕੋਈ ਨਾਮ ਦੇ ਅਸੀਂ ਰਹਿ ਗਏ, ਕਿਉਂਕਿ ਸਿੱਖੀ ਹੈ ਨਾ ਜਿਹੜੀ, ਇਹ ਤੇ ਮੈਨੂੰ ਲੱਗਦਾ ਚੱਲਣਾ ਬਹੁਤ ਔਖਾ, ਕਿਉਂਕਿ ਵਾਲੋਂ ਨਿੱਕੀ ਤੇ ਖੰਡਿਓਂ ਤਿੱਖੀ। ਸਮੇਂ ਨਾਲ ਸਤਿਗੁਰੂ ਜੀ ਪਰਖ ਦਾ ਪਰਚਾ ਪਾਉਂਦੇ, ਕਿਉਂਕਿ ਸਮਾਗਮ ਤੇ ਹੁੰਦੇ ਹੀ ਰਹਿੰਦੇ ਆ, ਜਦਾਂ ਕਿਹੜਾ ਸਾਡਾ ਕੱਲਿਆਂ ਦਾ, ਬਹੁਤ ਜਥੇ ਆਉਂਦੇ ਨੇ। ਹੋਰ ਜਥੇ ਆਏ ਤੇ ਉਹ ਪਿੰਡ ਵਾਲਿਆਂ ਨੇ ਜਿਹੜੇ ਸਾਡੇ ਵਿਰੋਧੀ ਸੀ ਉਹਨਾਂ ਨੇ ਉਹਨਾਂ ਨਾਲ ਮਸਲਾ ਡਿਸਕਸ ਕੀਤਾ ਤੀਆਂ ਦਾ।
ਤੇ ਇੱਥੋਂ ਤੱਕ ਕਿ ਸਾਡੇ ਜਥੇ ਕਹਿ ਰਹੇ ਆ ਕਿ ਜੀ ਹਾਂਜੀ ਉਹ ਸੱਭਿਆਚਾਰਕ ਮੇਲਾ। ਹੁਣ ਤੁਸੀਂ ਵੇਖੋ ਸਾਡੇ ਵਿਚਾਰ ਨਹੀਂ ਆਪਸ ਦੇ ਵਿੱਚ ਰਲਦੇ ਤੇ ਸਾਡੀ ਏਕਤਾ ਕਿਵੇਂ ਹੋ ਜੂ? ਤੁਸੀਂ ਏਕਤਾ ਦੀ ਗੱਲ ਕਰੀ ਆ, ਤੁਸੀਂ ਦੀਪ ਬਾਈ ਦੀ ਗੱਲ ਕਰੀ ਆ, ਦੀਪ ਸਿੱਧੂ ਦੀ ਗੱਲ ਕਰੀ ਆ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ, ਯਾਦ ਆਉਂਦੀ ਹੈ ਦੀਪ ਦੀ? ਕਿੰਨੀ ਕੁ ਯਾਦ ਆਉਂਦੀ ਹੈ? ਖਾਲਸਾ ਹੀ ਝੰਡੇ ਨੇ ਝੂਲ ਰਹੇ ਨੇ। ਵੀਰ ਜੀ ਦੇਖੋ, ਜਿੰਨਾ ਚਿਰ ਵੀਰ ਜੀ ਸਰੀਰਕ ਰੂਪ ਵਿੱਚ ਸਾਡੇ ਵਿੱਚ ਸੀ, ਉਸ ਬੰਦੇ ਨੂੰ ਕਿੰਨਾ ਜਲੀਲ ਕੀਤਾ ਗਿਆ ਸੋਸ਼ਲ ਮੀਡੀਆ ਤੇ। ਇੱਥੋਂ ਤੱਕ ਆਪਣਿਆਂ ਨੇ ਵੀ ਉਹਨੂੰ ਬਹੁਤ ਭੰਡਿਆ, ਉਹਦਾ ਸਾਥ ਨਹੀਂ ਦਿੱਤਾ। ਜੇ ਮੈਂ ਕਹਿੰਦੀ ਉਹ ਸਰੀਰਕ ਰੂਪ ਵਿੱਚ ਅੱਜ ਸਾਡੇ ਵਿੱਚ ਮੌਜੂਦ ਹੁੰਦਾ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਆ ਨੌਜਵਾਨੀ ਦਾ ਇੱਕ ਪਾਸਾ ਪਲਟ ਜਾਣਾ ਸੀ। ਕਿਤੇ ਨਾ ਕਿਤੇ ਉਸ ਸਮੇਂ ਉਹਨੇ ਬਾਬਾ ਜਰਨੈਲ ਸਿੰਘ ਜੀ ਦੀ ਯਾਦ ਕਰਾ ਦਿੱਤੀ ਸੀ। ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਹਨੇ? ਅਸੀਂ ਸੰਭਾਲਣਾ। ਕਿਤੇ ਵੇਖਿਓ ਆ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਡ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਤੁਸੀਂ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀ ਆ, ਅੰਮ੍ਰਿਤਪਾਲ ਸਿੰਘ ਦੇ ਉੱਪਰ ਵੀ ਕਾਫੀ ਸਵਾਲ ਖੜੇ ਕਰਨ ਲੱਗ ਗਏ। ਆਪਦੇ ਹੀ ਜਿਹੜੇ ਸੀਗੇ ਉਹਨਾਂ ਨੇ ਸਵਾਲ ਖੜੇ ਕਰੇ ਨੇ। ਤੇ ਜਿਹੜੇ ਤੁਸੀਂ ਲਾਇਸੈਂਸੀ ਹਥਿਆਰ ਦੀ ਗੱਲ ਕਰੀ ਆ ਜਾਂ ਜਿਹੜੇ ਉਹਦੇ ਸਿਕਿਉਰਿਟੀ ਵਾਲਿਆਂ ਦੀ ਗੱਲ ਕਰੀ ਆ, ਪਿਛਲੇ ਦਿਨੀ ਵਰਿੰਦਰ ਸਿੰਘ ਜੌਹਲ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ। ਉਹੀ ਤੇ ਵੀਰ ਜੀ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਕੀ ਹੈ ਸਰਕਾਰ ਨੂੰ? ਉਹ ਤਾਂ ਖਤਰਾ ਹੀ ਹੈ ਨਾ ਕਿ ਅੰਮ੍ਰਿਤਪਾਲ ਸਿੰਘ ਕਿਤੇ ਸਿੱਖੀ ਦਾ ਪ੍ਰਚਾਰ ਕਰਕੇ ਅੱਜ ਜਿੰਨਾ ਜੂਥ ਆ ਇਹ ਸਰਕਾਰ ਦੇ ਖਿਲਾਫ ਬਗਾਵਤ ਹੋਣ ਕਰਨ ਨੂੰ ਖੜਾ ਨਾ ਹੋ ਜਾਵੇ। ਇਹੀ ਡਰ ਕਹਿ ਸਕਦੇ ਆ। ਫਿਰ ਤੇ ਔਰਤਾਂ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਕਿਉਂਕਿ ਲਾਇਸੈਂਸੀ ਹਥਿਆਰ ਰੱਖਣ ਦਾ ਤੇ ਹਰ ਕਿਸੇ ਨੂੰ ਹੱਕ ਆ, ਇਹ ਤਾਂ ਸਿਸਟਮ ਦੇ ਉਲਟ ਨਹੀਂ ਨਾ ਜੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਸਿੱਖੀ ਦੀ ਗੱਲ ਤੁਸੀਂ ਵੀ ਕਰਦੇ ਹੋ, ਫਿਰ ਅੰਮ੍ਰਿਤਪਾਲ ਤੋਂ ਇੰਨਾ ਖਤਰਾ ਕਿਉਂ? ਤੁਹਾਡੇ ਤੋਂ ਕਿਉਂ ਨਹੀਂ ਸਰਕਾਰ ਨੂੰ? ਵੇਖੋ ਵੀਰ ਜੀ, ਮੈਂ ਤੁਹਾਨੂੰ ਦੱਸਦੀ ਆ, ਉਹ ਵੀਰ ਆ ਜਿਹੜਾ ਉਹਦੇ ਤੇ ਮਹਾਰਾਜ ਨੇ ਐਡੀ ਕਿਰਪਾ ਕੀਤੀ ਆ ਕਿ ਇੱਕ ਕਹਿ ਸਕਦੇ ਆ ਕਿ ਗੁਰੂ ਸਾਹਿਬ ਸ਼ੁਰੂ ਤੋਂ ਇਹ ਰੂਹਾਂ ਜਿਹੜੀਆਂ ਉਹ ਚੱਲੀਆਂ ਆਈਆਂ ਨੇ। ਖਤਰੇ ਦੀ ਗੱਲ ਕਰਦੇ ਆ, ਸਾਡਾ ਇੱਕ ਜਥਾ ਅਸੀਂ ਸਟੇਜਾਂ ਤੇ ਵਿਚਰ ਕੇ ਪ੍ਰਚਾਰ ਕਰਦੇ, ਉਹ ਸਿੱਧਾ ਸਿਸਟਮ ਨਾਲ ਟੱਕਰ ਲੈ ਰਿਹਾ। ਚਲੋ ਅਸੀਂ ਵੀ ਸਟੇਜਾਂ ਤੇ ਖਲੋ ਕੇ ਸੰਗਤ ਨੂੰ ਕਹਿੰਦੇ ਆ, ਹਲੂਣਾ ਦਿੰਦੇ ਆ ਕਿ ਭਾਈ ਸਾਨੂੰ ਲੋੜ ਹੈ ਏਕਤਾ ਕਰਨ ਦੀ, ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਇਕਜੁੱਟ ਹੋ ਕੇ ਅਸੀਂ ਆਵਾਜ਼ ਉਠਾਈਏ। ਪਰ ਕਿਤੇ ਨਾ ਕਿਤੇ ਸਰਕਾਰ ਦੀ ਅੱਖ 'ਚ ਜਿਹੜਾ ਰੜਕਦਾ। ਅੰਮ੍ਰਿਤਪਾਲ ਸਿੰਘ ਵੀ ਸੰਤਾਂ ਦੀ ਗੱਲ ਕਰਦਾ, ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ। ਤੁਸੀਂ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਹੋ, ਫਿਰ ਫਰਕ ਕਿੱਥੇ ਹੈ? ਦੱਸ ਦੋ ਨਾ ਕਿ ਸਮੇਂ ਦੇ ਉਹ ਤਰੀਕਾਂ ਤੋਂ ਮੈਂ ਨਹੀਂ ਵੀਰ ਜੀ, ਮੈਂ ਉਹੀ ਤੁਹਾਨੂੰ ਦੱਸ ਕੇ ਹਟੀ ਆ ਨਾ। ਮੇਰਾ ਜੋ ਮੈਂ ਤੁਹਾਨੂੰ ਕਿਹਾ, ਅਸੀਂ ਹੈਗੇ ਜਥੇ ਦੇ ਰੂਪ ਦੇ ਵਿੱਚ, ਠੀਕ ਆ। ਕੀ ਪਤਾ ਮੈਂ ਵੀ ਰੜਕਦੀ ਹੋਵਾਂ। ਤੁਸੀਂ ਮੇਰੇ ਤੇ FRIਆਂ ਕੀਤੀਆਂ, ਉਹ ਮੈਂ ਨਹੀਂ ਸੋਸ਼ਲ ਮੀਡੀਆ ਤੇ ਬਿਆਨ ਕਰਦੀ। ਇੱਕ ਜੇ ਹੁਣ ਇਦਾਂ ਹੀ ਆਪਾਂ ਇੱਕ ਦੂਜੇ ਨੂੰ ਜਦੋਂ ਸਵਾਲ ਕਰਦੇ ਆ, ਫਿਰ ਉਹੀ ਕਿਉਂ ਰੜਕਦਾ? ਬਸ ਸਾਡੀਆਂ ਇਹਨਾਂ ਗੱਲਾਂ ਕਰਕੇ ਹੀ ਉਹ ਸਰਕਾਰ ਦੀਆਂ ਨਜ਼ਰਾਂ 'ਚ ਚੜਿਆ ਹੋਇਆ ਕਿ ਅੰਮ੍ਰਿਤਪਾਲ ਕੋਲ ਐਸਾ ਕੀ ਹੈ। ਗੱਲ ਤੇ ਇਹ ਨਾ ਕਿ ਅਸੀਂ ਸ਼ੰਕਾ ਪੈਦਾ ਕਰ ਦਿੰਦੇ ਆ, ਤਰਕ ਪੈਦਾ ਕਰ ਦਿੰਦੇ ਕਿ ਉਹਦੇ ਕੋਲ ਕੀ ਚੀਜ਼ ਆ। ਉਹਦੇ ਕੋਲ ਕੀ ਚੀਜ਼ ਆ ਸਾਡੇ ਸਾਰਿਆਂ ਸਾਹਮਣੇ ਸੋਸ਼ਲ ਮੀਡੀਆ ਤੇ ਆ। ਕੀ ਕਹਿ ਰਿਹਾ? ਉਹਦੇ ਬੋਲਾਂ ਦੇ ਵਿੱਚ ਜਜ਼ਬਾ ਕਹਿ ਸਕਦੇ ਆ ਕਿ ਜਿੱਦਾਂ ਨੌਜਵਾਨੀ ਆ ਜਿਹੜੀ ਉਹਨੂੰ ਤੋਰਨਾ ਆਇਆ ਨਾਲ, ਉਹਦੇ ਬੋਲ ਜਿਹੜੇ ਨੇ ਉਹਨਾਂ ਦੇ ਸੀਨੇ ਵਿੱਚ ਵੱਜੇ ਤੇ ਨੌਜਵਾਨੀ ਇਕੱਠੀ ਹੋ ਗਈ। ਤੇ ਬਸ ਇਹੀ ਚੀਜ਼ ਨਹੀਂ ਚੰਗੀ ਲੱਗਦੀ। ਉਹੀ ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ, ਸਮੈਕ, ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ, ਫਿਰ ਕਿਉਂ ਵੇਚਦੇ ਆ? ਤੁਸੀਂ ਦਾਰੂ ਦੀ ਗੱਲ ਕਰ ਲਈ, ਜੀਰਾ ਫੈਕਟਰੀ ਯਾਦ ਆ ਗਿਆ। ਜੀਰਾ ਫੈਕਟਰੀ ਪਿਛਲੇ ਦਿਨ ਸਰਕਾਰ ਨੇ ਬੰਦ ਕਰਤੀ ਹੈ, ਪਰ ਲੀਗਲ ਤੌਰ ਤੇ ਉਹਦਾ ਜਿਹੜਾ ਕੇਸ ਉਹ ਚੱਲ ਰਿਹਾ ਹੈਗਾ। ਦੇਖੋ ਜੀ, ਉਹ ਦੇਖੋ ਜਿਹੜਾ ਆਪਾਂ ਨੂੰ ਜੋ ਸਰਕਾਰੀ ਆ, ਇੱਕ ਪਾਸੇ ਤਾਂ ਭਗਵੰਤ ਮਾਨ ਨੇ ਬਿਆਨ ਦੇ ਦਿੱਤਾ ਕਿ ਜੀ ਹਾਂ ਜੀ ਉਹ ਬੰਦ ਹੋ ਗਈ ਆ। ਦੂਜੇ ਪਾਸੇ ਜਿੱਥੋਂ ਤੱਕ ਮੈਂ ਸੁਣਨ ਵਿੱਚ ਮੇਰੇ ਆਇਆ ਕਿ ਉਹਨਾਂ ਨੇ ਉਲਟਾ ਭਗਵੰਤ ਮਾਨ ਤੇ ਕੇਸ ਕਰ ਦਿੱਤਾ। ਇਹ ਉਹਨਾਂ ਦੀ ਰਲ ਕੇ ਅਸੀਂ ਤਾਂ ਕਹਾਂਗੇ ਵੀ ਸਾਡੇ ਪੰਜਾਬ ਦੇ ਪਾਣੀਆਂ ਨੂੰ ਗੰਦਲਾ ਨਾ ਕੀਤਾ ਜਾਵੇ। ਆਪਾਂ ਤੇ ਲੋਕ ਆ ਹੁਣ ਇਹ ਜਿਨ੍ਹਾਂ ਦੇ ਜਿਹੜੇ ਵੱਡੇ ਵੱਡੇ ਬਿਆਨ ਦਿੰਦੇ ਸੀ, ਸੌਹਾਂ ਚੱਕਦੇ ਸੀ ਹੱਥ ਵਿੱਚ ਗੁਟਕਾ ਸਾਹਿਬ ਲੈ ਕੇ, ਇਹ ਉਹਨਾਂ ਦਾ ਸਵਾਲ ਹੈ, ਉਹਨਾਂ ਨੂੰ ਕੀਤਾ ਜਾਵੇ। ਪਾਣੀਆਂ ਦੀ ਗੱਲ ਕਰੀਏ, ਸੰਤਾਂ ਦੀ ਗੱਲ ਕਰਦੇ ਹੋ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ 1982 ਦੇ ਵਿੱਚ ਇੱਕ ਪਾਣੀਆਂ ਦਾ ਮੋਰਚਾ ਲੱਗਿਆ ਸੀ, ਜਿਹੜਾ ਕਿ ਸਿਰੇ ਨਹੀਂ ਚੜਿਆ। ਪਾਣੀ ਆ ਜਿਹੜੇ ਉਹ ਫੇਰ ਸਾਡੇ ਤੋਂ ਖੋਹੇ ਗਏ ਨੇ, ਫੇਰ ਆਪਦੇ ਗਦਾਰ ਹੋ ਗਏ ਨੇ ਕਿਤੇ ਕਹਿੰਦੇ ਜਾ ਕੇ। ਵੀਰ ਜੀ, ਆਪਾਂ ਅੱਜ ਇੱਥੇ ਕਿਉਂ ਇਕੱਠੇ ਹੋਏ ਆ? ਜੇ ਸਾਡਿਆਂ ਨੇ ਸਾਨੂੰ ਮਾਰੀਆਂ ਤੇ ਅੱਜ ਤਾਂ ਹੀ ਆਪਾਂ ਇਹ ਕਹਿ ਰਹੇ ਕਿ ਭਾਈ ਇਹ ਪੰਥ ਦਾ ਹੋਕਾ, ਇਕੱਠੇ ਹੋਵੋ। ਇਹ ਸਾਡਾ ਕੱਲਾ, ਹੁਣ ਮੈਂ ਉੱਥੇ ਸਟੇਜ ਤੇ ਵੀ ਕਿਹਾ ਕਿ ਜਥੇਦਾਰਾਂ ਦਾ ਨਹੀਂ, ਇਹ ਸਾਡਾ ਵੀ ਹੈ। ਹੁਣ ਜੇ ਇਸ ਮੋਰਚੇ ਅੰਦਰ ਸਾਡੇ ਬਜ਼ੁਰਗ ਨੇ, ਠੀਕ ਹੈ, ਉਹ ਸਟੇਜਾਂ ਤੋਂ ਬਿਆਨ ਦੇ ਰਹੇ ਆ, ਸਾਡੀ ਏਕਤਾ ਦੀ ਗੱਲ ਕਰ ਰਹੇ ਆ, ਸਾਨੂੰ ਇੱਥੇ ਆਉਣ ਵਾਸਤੇ ਕਹਿ ਰਹੇ ਕਿ ਜਿਵੇਂ ਅਸੀਂ ਦਿੱਲੀ ਜੁੜ ਕੇ ਬੈਠੇ ਸੀ ਇੱਥੇ ਜੁੜ ਕੇ ਬੈਠੀਏ।
ਤੇ ਫਿਰ ਸਾਡਾ ਤਾਂ ਮੈਂ ਕਹਿੰਦੀ ਇਹੀ ਫਰਜ਼ ਬਣੂਗਾ, ਹੁਣ ਮੈਂ ਲੱਗ ਬਿਆਨ ਦੇਈ ਜਾਵਾਂ, ਉਹ ਲੱਗ ਬਿਆਨ ਦੇਈ ਜਾਣ, ਬਸ ਫਿਰ ਇਹਨਾਂ ਕਰਕੇ ਤੇ ਸਾਡੇ ਮੋਰਚੇ ਫਲਾਪ ਹੋਈ ਜਾਂਦੇ ਆ। ਮੈਂ ਇੱਥੇ ਇਹ ਬੇਨਤੀ ਕਰੂੰਗੀ ਹੋਰ ਵਿਚਾਰਾ ਨਾ ਕਰਨ ਤੋਂ ਕਿ ਜਿਹੜੇ ਇਸ ਸੰਘਰਸ਼ ਦੇ ਹੋਰ ਜਿਹੜੇ ਸਵਾਲ ਨੇ ਉਹ ਸਾਡੇ ਜਿਹੜੇ ਸਿੰਘ ਸਾਹਿਬ ਨੇ, ਮੈਂ ਵੀਰ ਜੀ ਜਗਤਾਰ ਸਿੰਘ ਜੀ ਹਵਾਰਾ ਉਹਨਾਂ ਦੇ ਪਿਤਾ ਜੀ ਦੇ ਨਾਲ ਮਿਲਾਪ ਕਰਕੇ ਆਈ ਹਾਂ। ਉਹਨਾਂ ਨੇ ਬਹੁਤ ਕੁਝ ਜਿਹੜਾ ਸਟੇਜ ਤੇ ਸਾਨੂੰ ਦੱਸਿਆ ਤੇ ਮੈਨੂੰ ਲੱਗਦਾ ਇੱਦਾਂ ਹੀ ਦੱਸਦੇ ਰਹਿਣਗੇ, ਜੋ ਸਾਨੂੰ ਉਹ ਕਹਿਣਗੇ ਅਸੀਂ ਵੀ ਉਵੇਂ ਚੱਲਦੇ ਜਾਵਾਂਗੇ, ਆਪਣਾ ਕੌਮੀ ਫਰਜ਼ ਸਮਝਦੇ ਹੋਏ ਆ। ਲਾਸਟ ਦੇ ਵਿੱਚ ਸਵਾਲ ਪੁੱਛਾਂਗਾ, ਜਦੋਂ 6 ਜੂਨ ਆਉਂਦੀ ਆ ਦਰਬਾਰ ਸਾਹਿਬ ਤੇ ਮਨਾਇਆ ਜਾਂਦਾ, ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਅਨੇਕਾਂ ਉੱਥੇ ਸ਼ਹੀਦੀਆਂ ਹੋਈਆਂ 6 ਜੂਨ ਨੂੰ, ਪਰ ਉੱਥੇ ਆਮੋ ਸਾਹਮਣੇ ਹੋ ਜਾਂਦੇ ਨੇ ਸਿੱਖ ਇੱਕ ਦੂਸਰੇ ਦੇ, ਤੁਸੀਂ ਵੀ ਦੇਖਿਆ ਹੋਣਾ ਮੀਡੀਆ ਦੇ ਉੱਪਰ ਕਾਫੀ ਖਬਰਾਂ ਫੈਲਦੀਆਂ। ਮੈਂ ਇਸ ਚੀਜ਼ ਦਾ ਜਵਾਬ ਦੇਣੀ ਆ, ਆਮੋ ਸਾਹਮਣੇ ਸਿੱਖ ਹੋ ਜਾਂਦੇ, ਸਿੱਖ ਦਾ ਨਾਮ ਆਇਆ ਨਾ, ਮੈਂ ਕਹਿੰਦੀ ਉਹ ਸਿੱਖ ਹੀ ਨਹੀਂ ਜਿਹੜਾ ਇੱਕ ਦੂਜੇ ਦੇ ਨਾਲ ਭਿੜਦਾ, ਭਾਈ ਦੇ ਨਾਲ। ਮੈਨੂੰ ਵੀਰ ਸਿੰਘ ਨੌਰੰਗਾਬਾਦ ਵਾਲੇ ਮਹਾਂਪੁਰਖਾਂ ਦੀ ਯਾਦ ਆ ਜਾਂਦੀ ਆ। ਉਹਨਾਂ ਨੇ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਇਸ ਕਰਕੇ ਦੇ ਦਿੱਤੀ, ਕਹਿੰਦੇ ਮੈਂ ਇਹ ਨਹੀਂ ਸੁਣਨਾ ਚਾਹੁੰਦਾ ਕਿ ਵੀਰ ਸਿੰਘ ਨੌਰੰਗਾਬਾਦ ਵਾਲੇ ਨੇ ਸਿੱਖਾਂ ਨਾਲ ਸਿੱਖ ਲੜਾ ਕੇ ਮਰਵਾ ਦਿੱਤੇ, ਕਿਉਂਕਿ ਸਿੱਖਾਂ ਨੇ ਤਾਂ ਹਕੂਮਤ ਦੇ ਨਾਲ, ਹੁਣ ਗੱਲ ਤੇ ਨਾਮ ਸਿੱਖਾਂ ਦਾ ਆ ਜਾਂਦਾ, ਪਰ ਜਿਹੜੇ ਗਦਾਰ ਸੀ ਵਿੱਚ, ਉਹਨਾਂ ਨੇ ਜਦੋਂ ਸਿਸਟਮ ਦੇ ਨਾਲ ਸੁਲ੍ਹਾ ਕਰਕੇ ਤੇ ਸਾਨੂੰ ਨੁਕਸਾਨ ਪਹੁੰਚਾਉਣਾ ਚਾਹਿਆ ਸੀ, ਪਰ ਉਸ ਸਮੇਂ ਮਹਾਂਪੁਰਖਾਂ ਨੇ ਸਟੈਂਡ ਲਿਆ ਸੀ, ਉਹਨਾਂ ਨੇ ਵੀ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਦਿੱਤੀ ਆ। ਹੁਣ ਤੁਸੀਂ ਕਿਹੜੀ ਗੱਲ ਕਰ ਰਹੇ ਸੀ, ਮੈਨੂੰ ਵਿਸਰ ਗਈ। ਧਾਮੀ ਸਾਹਿਬ ਵਾਲੀ ਗੱਲ ਕਰ ਰਹੇ ਸੀ, ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ, ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ, ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਮੈਨੂੰ ਲੱਗਦਾ ਜਿੱਥੋਂ ਤੱਕ ਮੈਂ ਧਾਮੀ ਸਾਹਿਬ ਨੂੰ ਜਾਣਿਆ, ਮੇਰੀ ਨਜ਼ਰ ਦੇ ਵਿੱਚ ਤਾਂ ਹਾਲੇ ਤੱਕ ਉਹ ਬੇਦਾਗ ਨੇ, ਠੀਕ ਹੈ ਜੀ। ਬਾਕੀ ਜੇ ਆਪਾਂ ਉਹਨਾਂ ਕੋਲੋਂ ਗੱਲ ਕੋਈ ਪੁੱਛਣੀ ਆ, ਇੱਕ ਤਰੀਕਾ ਹੁੰਦਾ ਵੀਰ ਜੀ। ਹੁਣ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਅਸੀਂ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਅਸੀਂ ਪੂਰੇ ਹੀ ਨਹੀਂ, ਜੇ ਅਸੀਂ ਪੂਰੇ ਹੋਵਾਂਗੇ ਉਦੋਂ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਇੱਦਾਂ ਇੱਕ ਦੂਜੇ ਦੇ ਉੱਪਰ ਇੱਕ ਦੂਜੇ ਦੇ ਬਦਖੋਈਆਂ ਕਰਾਂਗੇ, ਇੱਕ ਦੂਜੇ ਦੇ ਉੱਪਰ ਇਲਜ਼ਾਮ ਲਗਾ ਕੇ ਸਾਨੂੰ ਸਫਲਤਾ ਮਿਲ ਜੂ। ਹੁਣ ਕੀ ਹੋਇਆ ਉਦੋਂ? ਧਾਮੀ ਸਾਹਿਬ ਤੇ ਅਟੈਕ ਕੀਤਾ ਗਿਆ, ਉਹਨਾਂ ਦੀ ਗੱਡੀ ਨੂੰ ਰੋਕਿਆ ਗਿਆ, ਇਹ ਕੋਈ ਤਰੀਕਾ ਸੀ? ਤੁਸੀਂ ਜਵਾਬ ਦਿਓ। ਜਿੰਨੇ ਲੋਕ ਨੇ, ਚਲੋ ਆਪਾਂ ਇਹਨੂੰ ਨਾਰਮਲ ਤਰੀਕੇ ਨਾਲ ਹੀ ਵੇਖ ਲਈਏ। ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਹਵਾਰਾ ਨੇ ਜੇਲ੍ਹ ਦੇ ਵਿੱਚੋਂ ਕਹਿ ਦਿੱਤਾ ਸਾਡੇ ਵੱਡੇ ਆ, ਉਹਨਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਜੀ। ਜਦ ਉਹਨਾਂ ਨੇ ਕਹਿ ਦਿੱਤਾ ਕਿ ਇਸ ਜੋ ਕੁਝ ਹੋਇਆ ਗਲਤ ਹੋਇਆ, ਮੈਨੂੰ ਲੱਗਦਾ ਫਿਰ ਮੇਰੇ ਕਹਿਣ ਨਾਲ ਉਹ ਚੀਜ਼ ਜਦ ਠੀਕ ਨਹੀਂ ਹੋ ਸਕਦੀ, ਗਲਤ ਤੇ ਗਲਤ ਹੀ ਰਹਿਣਾ। ਇਸ ਚੀਜ਼ ਤੇ ਬੜੇ ਮੇਰੇ ਖਿਲਾਫ ਵੀ ਹੋਣਗੇ ਕਿ ਇਹਨਾਂ ਨੇ ਕਿਹਾ ਕਿ ਜੀ ਧਾਮੀ ਸਾਹਿਬ ਤੇ ਜੋ ਅਟੈਕ ਹੋਇਆ ਗਲਤ ਹੋਇਆ ਜੀ, ਨਹੀਂ ਕਰਨਾ ਚਾਹੀਦਾ। ਇਹ ਕੌਮ ਆ ਸਾਡੀ, ਇਹ ਕੌਮੀ ਇਨਸਾਫ ਮੋਰਚਾ ਜਦ ਇਹਦਾ ਨਾਮ ਹੀ ਆ ਗਿਆ, ਫਿਰ ਮੈਂ ਕਹਿੰਦੀ ਇੱਥੇ ਕੋਈ ਵੀ ਚੱਲ ਕੇ ਆਵੇ ਉਹਨੂੰ ਜੀ ਆਇਆਂ ਕਹਿਣਾ ਚਾਹੀਦਾ। ਜੇ ਉਹ ਸਿੰਘਾਂ ਦੀ ਰਿਹਾਈ ਵਾਸਤੇ ਆ ਰਿਹਾ ਤੇ ਉਹਨੂੰ ਜੀ ਆਇਆਂ ਕਹਿਣਾ ਚਾਹੀਦਾ, ਤੇ ਜੇ ਵੱਧ ਕੇ ਆ ਰਿਹਾ ਫਿਰ ਉਹਦਾ ਜੋ ਹੱਲ ਕਰਨਾ ਸਾਡੇ ਪੁਰਖੇ ਜਿਹੜੇ ਜੋ ਸਾਡੇ ਵੱਡੇ ਦੱਸਣਗੇ, ਉਹ ਸਾਨੂੰ ਫਿਰ ਸ਼ੁਰੂ ਤੋਂ ਜਾਣਦੇ ਹੀ ਅਸੀਂ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਜਿੱਥੇ ਖਾਲਸਾ ਜੀ ਦਲੇਰ ਕੌਰ ਨੇ ਕਿਹਾਗਾ ਕਿ ਜਦੋਂ ਧਾਮੀ ਸਾਹਿਬ ਇੱਥੇ ਆਏ ਨੇ ਤਾਂ ਉਹਨਾਂ ਦੇ ਨਾਲ ਬੈਠ ਕੇ ਵਿਚਾਰਾਂ ਕਰਨੀਆਂ ਚਾਹੀਦੀਆਂ ਸੀ, ਨਾ ਕਿ ਉਸ ਦੇ ਉੱਪਰ ਹਮਲਾ ਕਰਨਾ ਚਾਹੀਦਾ ਸੀ। ਤਾਂ ਇਹ ਸਵਾਲ ਆਖਰ ਖੜਾ ਤਾਂ ਹੁੰਦਾ ਰਹੂਗਾ ਜਦੋਂ ਤੱਕ ਮੋਰਚਾ ਚੱਲੂਗਾ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋਇਆ ਤੇ ਧਾਮੀ ਸਾਹਿਬ ਨੂੰ ਬੈਠ ਕੇ ਸਵਾਲ ਕੀਤੇ ਗਏ। ਜਿਹੜੇ ਲੋਕਾਂ ਦੇ ਵੱਲੋਂ ਹਮਲਾ ਕੀਤਾ ਗਿਆ ਉਹਨਾਂ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਲੈਤਾ ਜਾਊਗਾ, ਤੇ ਜਿਹੜੇ ਮੋਰਚੇ ਦੇ ਵਿੱਚੋਂ ਮਾਫੀ ਮੰਗੀ ਗਈ ਇੱਕ ਬਜ਼ੁਰਗ ਦੇ ਵੱਲੋਂ, ਉਸ ਦੇ ਨਾਲ ਵੀ ਕਿਤੇ ਨਾ ਕਿਤੇ ਜਾ ਕੇ ਗਿਲਾ ਰਹੂਗਾ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ ਸਾਹਮਣੇ, ਯੂਟੀ ਆ ਤੇ ਪਿੱਛੇ ਪੰਜਾਬ ਆ? ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ, ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਫਿਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ।
ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ, ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ। ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ। ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ ਕਿ ਸਾਨੂੰ ਕੀ ਮਾਰਦੀ ਆ, ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਰਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਅਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ। ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ, ਸਿਰਫ ਸਾਡੀਆਂ ਚੌਧਰਾਂ ਕਰਕੇ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ। ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਹਾਂ। ਅਸੀਂ ਜਦੋਂ ਮੁਗਲਾਂ ਦਾ ਰਾਜ ਸੀ ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਅਸੀਂ ਦੀਪ ਬਾਈ ਦੀ ਗੱਲ ਕਰੀਏ, ਦੀਪ ਸਿੱਧੂ ਦੀ ਗੱਲ ਕਰੀਏ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ। ਯਾਦ ਆਉਂਦੀ ਹੈ ਦੀਪ ਦੀ? ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਨੇ, ਅਸੀਂ ਸੰਭਾਲਣਾ। ਕਿਤੇ ਵੇਖਿਓ ਅੱਜ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਟ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ ਸਮੈਕ ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ ਫਿਰ ਕਿਉਂ ਵੇਚਦੇ ਆ? ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ। ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ। ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਪਰ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਸੀ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸੋ ਸ਼ਾਹ ਮੁਹੰਮਦ ਨੇ ਲਿਖਿਆ ਗਾ ਜੰਗਨਾਮੇ ਦੇ ਵਿੱਚ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਫੌਜਾਂ ਦੋਵੇਂ ਪਾਤਸ਼ਾਹੀ ਭਾਰੀਆਂ ਨੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸੋ ਅੱਜ ਅਸੀਂ ਫੇਰ ਇੱਕ ਬਾਰਡਰ ਤੇ ਖੜੇ ਹਾਂ। ਜਿਵੇਂ ਸਿੰਘੂ ਬਾਰਡਰ, ਟਿੱਕਰੀ ਬਾਰਡਰ ਕਵਰ ਕਰਿਆ, ਤਾਂ ਉਸੇ ਤਰ੍ਹਾਂ ਅੱਜ ਇੱਕ ਫੇਰ ਅਸੀਂ ਬਾਰਡਰ ਤੇ ਖੜੇ ਹਾਂ, ਮੋਹਾਲੀ ਚੰਡੀਗੜ੍ਹ ਬਾਰਡਰ ਤੇ। ਤਾਂ ਸਾਡੇ ਨਾਲ ਖਾਲਸਾ ਦਲੇਰ ਕੌਰ ਜੀ ਮੌਜੂਦ ਰਹਿਣਗੇ। ਪਹਿਲਾਂ ਅਸੀਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ? ਸਾਹਮਣੇ ਯੂਟੀ ਆ ਤੇ ਪਿੱਛੇ ਪੰਜਾਬ ਆ। ਖਾਲਸਾ ਜੀ, ਸ਼ੁਰੂ ਤੋਂ ਹੀ ਆਪਾਂ ਵੇਖਦੇ ਆ ਰਹੇ ਹਾਂ, ਜੇ ਕਿਰਸਾਨੀ ਸੰਘਰਸ਼ ਸੀ ਸਾਡਾ, ਉੱਥੇ ਵੀ ਸਾਡੀ ਏਕਤਾ ਕਰਕੇ ਸਾਨੂੰ ਇੰਨੀ ਵੱਡੀ ਜਿਹੜੀ ਜਿੱਤ ਸੀ ਉਹ ਹਾਸਲ ਹੋਈ ਆ। ਹੁਣ ਮੈਂ ਇਹ ਬੇਨਤੀ ਕਰਾਂਗੀ, ਇਹ ਜਿਹੜਾ ਸਾਡਾ ਮੋਰਚਾ ਹੈ, ਸਾਡਾ ਪੰਥਕ ਮੋਰਚਾ ਹੈ, ਜਿਨ੍ਹਾਂ ਨੇ ਸਾਡੀ ਖਾਤਰ ਘਰ ਪਰਿਵਾਰਾਂ ਦੇ ਮੋਹ ਤਿਆਗ ਕੇ ਵੱਡੀਆਂ ਵੱਡੀਆਂ ਕੁਰਬਾਨੀਆਂ, ਵੱਡੀਆਂ ਵੱਡੀਆਂ ਕਰਨੀਆਂ ਕੀਤੀਆਂ। ਉਹ ਆਪਣੀਆਂ ਜੇਲ੍ਹਾਂ ਵਿੱਚ ਸਜ਼ਾਵਾਂ ਪੂਰੀਆਂ ਵੀ ਕਰ ਚੁੱਕੇ ਆ।
ਉਹਨਾਂ ਦੀਆਂ ਸਜ਼ਾਵਾਂ ਡਬਲ ਪੂਰੀਆਂ ਹੋ ਗਈਆਂ, ਪਰ ਅਜੇ ਤੱਕ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕੀ। ਹੁਣ ਜੇ ਸਾਡੇ ਵੱਡਿਆਂ ਨੇ ਪੁਰਖਿਆਂ ਨੇ ਇਕੱਠਿਆਂ ਹੋ ਕਰਕੇ ਇਹ ਸਾਰੇ ਮੋਰਚੇ ਨੂੰ ਉਲੀਕਿਆ, ਤੇ ਮੈਂ ਜਿੱਥੋਂ ਤੱਕ ਵੀ ਗੁਰੂ ਦੀਆਂ ਸੰਗਤਾਂ ਵਸਦੀਆਂ ਨੇ ਮੈਂ ਬੇਨਤੀ ਕਰਾਂ, ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ। ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਪਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ, ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਇੱਕ ਮੈਨੂੰ ਸ਼ਾਇਰ ਦੀਆਂ ਸਤਰਾਂ ਯਾਦ ਆ ਜਾਂਦੀਆਂ, ਉਹ ਕਹਿੰਦਾ ਕਿ ਜਦੋਂ ਜ਼ੁਲਮਾਂ ਦੀ ਅੱਤ ਹੁੰਦੀ ਹੈ ਨਾ ਫਿਰ ਖੰਡੇ ਨੂੰ ਖਾਲਸਾ ਹੱਥ ਪਾਉਂਦਾ। ਤੇ ਜਦੋਂ ਤੋਂ ਸਿੱਖੀ ਉਤਪੰਨ ਹੋਈ ਇਹ ਉਦੋਂ ਤੋਂ ਸਰਕਾਰ, ਚਾਹੇ ਬਾਬਰ ਸੀ ਉਹਦੀ ਅੱਖ 'ਚ ਵੀ ਰੜਕੇ, ਜ਼ਕਰੀਆ ਖਾਨ ਵਰਗੇ, ਅਰੰਗੇ ਵਰਗੇ, ਅਹਿਮਦ ਸ਼ਾਹ ਅਬਦਾਲੀ ਵਰਗੇ, ਸਮੇਂ ਤੋਂ ਸਿੱਖੀ ਨੂੰ ਢਾਹ ਲਾਉਣ ਵਾਸਤੇ ਸਰਕਾਰਾਂ ਨੇ ਬਹੁਤ ਚਾਲਾਂ ਚੱਲੀਆਂ। ਪਰ ਜਿਹੜਾ ਹੁਣ ਇਹ ਸਾਡਾ ਕਿਸਾਨੀ ਸੰਘਰਸ਼ ਮੋਰਚਾ ਸੀ ਉੱਥੇ ਵੀ ਸਾਡੀ ਏਕਤਾ ਕਰਕੇ ਅਸੀਂ ਇੰਨੀ ਵੱਡੀ ਜਿੱਤ ਹਾਸਲ ਕੀਤੀ ਆ। ਤੇ ਮੈਂ ਜਿੱਥੋਂ ਤੱਕ ਵੀ ਸੰਗਤਾਂ ਵਸਦੀਆਂ, ਜਿਵੇਂ ਉਸ ਸੰਘਰਸ਼ ਦੇ ਅੰਦਰ ਅਸੀਂ ਹਮਾ ਕੇ ਪਹੁੰਚੇ ਸੀ, ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਜਿੱਦਣ ਅਸੀਂ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਇਕੱਠੇ ਹੋ ਗਏ, ਇਹ ਮੋਰਚਾ ਜਿਹੜਾ ਸਾਨੂੰ ਫਤਿਹ ਕਰਨ ਦੇ ਵਿੱਚ ਵੀ ਮੈਨੂੰ ਲੱਗਦਾ ਕੋਈ ਜ਼ਿਆਦੀਆਂ ਕਠਿਨਾਈਆਂ ਜਿਹੜੀਆਂ ਉਹ ਨਹੀਂ ਆਉਣਗੀਆਂ। ਉਸ ਜਿਵੇਂ ਮੋਰਚੇ ਦੇ ਅੰਦਰ ਜਿਹੜੇ ਮੀਡੀਆ ਵਾਲੇ ਵੀਰ ਸੀ ਉਹਨਾਂ ਸਾਰਿਆਂ ਨੇ ਮੈਂ ਤੁਹਾਡਾ ਉਦੋਂ ਵੀ ਧੰਨਵਾਦ ਕੀਤਾ, ਮੈਂ ਹੁਣ ਵੀ ਕਰਦੀ ਹਾਂ ਕਿ ਤੁਸੀਂ ਜਿਹੜੀ ਇਹ ਮੋਰਚੇ ਦੀ ਸੱਚਾਈ ਆ ਉਹਨੂੰ ਵਿਖਾ ਰਹੇ ਹੋ। ਤੇ ਅੱਗੇ ਵੀ ਮੈਂ ਵੀਰਾਂ ਨੂੰ ਬੇਨਤੀ ਕਰਾਂ ਜਿਹੜੇ ਮੀਡੀਆ ਵਾਲੇ ਨੇ ਇਹ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚੇ, ਕਿਉਂਕਿ ਸਰਕਾਰ ਨੇ ਹਰ ਤਰਫ ਤੋਂ ਇਸ ਮੋਰਚੇ ਨੂੰ ਫਲੋਪ ਕਰਨ ਦੀਆਂ ਚਾਲਾਂ ਚੱਲਣੀਆਂ। ਜੇ ਅਸੀਂ ਖਾਲਸਾ ਜੀ ਗੱਲ ਕਰੀਏ, ਜਿਵੇਂ ਤੁਸੀਂ ਕਾਫੀ ਸਟੇਜਾਂ ਦੇਖਦੇ ਹੋ, ਕਾਫੀ ਲੋਕਾਂ ਨੂੰ ਮਿਲਦੇ ਹੋ, ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ, ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ, ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਮੈਂ ਵੀਰ ਜੀ ਤੁਹਾਨੂੰ ਦੱਸਿਆ ਸੀ ਨਾ ਕਿ ਸਾਨੂੰ ਕੀ ਮਾਰਦੀ ਆ, ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ, ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ ਸਿਰਫ ਸਾਡੀਆਂ ਚੌਧਰਾਂ ਕਰਕੇ। ਮੈਨੂੰ ਜਿੱਥੋਂ ਤੱਕ ਲੱਗਦਾ, ਜਿੱਥੋਂ ਤੱਕ ਅੱਜ ਆਪਾਂ ਵਿਚਰੇ ਆ, ਈਵਨ ਇੱਥੋਂ ਤੱਕ ਵੀਰ ਜੀ ਪਿਛਲੇ ਜਿਹੇ ਦਿਨੀ ਮੈਂ ਬਿਆਨ ਦਿੱਤਾ ਸੀ, ਹਰੇਕ ਗੁਰੂ ਘਰ ਜਿੱਥੇ ਸਟੇਜ ਤੇ ਜਾਂਦੇ ਆ ਕੋਸ਼ਿਸ਼ ਕਰੀਦੀ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੀ ਕੌਮ ਨੂੰ ਜਿਹੜਾ ਵਾ ਜੋ ਗੁਰੂ ਨਾਨਕ ਦਾ ਸਿਧਾਂਤ ਆ ਉਹਦੇ ਲਈ ਤੇ ਤੁਰਨ ਵਾਸਤੇ ਪ੍ਰੇਰਨਾ ਕਰੀਏ ਕਿ ਜਿੰਨੀ ਕੁ ਮਹਾਰਾਜ ਨੇ ਮੱਤ ਬਖਸ਼ੀ ਆ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ, ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਗੁਰ ਤੀਆਂ ਹੈ ਕੀ ਆ ਜੀ, ਇਹ ਕੋਈ ਇਤਿਹਾਸ ਤਾਂ ਨਹੀਂ ਨਾ ਕੋਈ ਸਾਡਾ ਸੱਭਿਆਚਾਰਕ ਮੇਲਾ। ਇਹ ਤੁਸੀਂ ਸੁਣ ਕੇ ਦੇਖਿਓ, ਸੰਤ ਗਿਆਨੀ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਚਾਹੇ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਸਪੀਚਾਂ ਸੁਣ ਲਿਓ। ਕਹਿੰਦੇ ਜਿਹੜਾ 30 ਸ਼ਬਦ ਆ ਨਾ, ਇਹ ਮਾਲਵੇ ਇਲਾਕੇ ਦੇ ਲੋਕ ਧੀ ਨੂੰ 30 ਕਹਿੰਦੇ ਆ। ਤੇ ਮੈਂ ਸਟੇਜ ਤੇ ਇਹੋ ਜ਼ਿਕਰ ਕੀਤਾ ਸੀਗਾ ਕਿ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਆ, ਇਹ ਸਾਡਾ ਸੱਭਿਆਚਾਰ ਦਾ ਦਿਨ ਆ। ਤੇ ਇਹ ਸਮਾਂ ਜਿਹੜਾ ਪਿਛਲਾ ਸੀ ਉਦੋਂ ਕੀ ਕਰਦੇ ਸੀ, ਜਦੋਂ ਮੁਗਲਾਂ ਦਾ ਰਾਜ ਸੀ, ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਤੇ ਬਹੁਤ ਵਿਵਾਦ ਹੋਇਆ ਸੀ ਇਸ ਚੀਜ਼ ਨੂੰ ਲੈ ਕੇ, ਬਹੁਤ ਕੁਝ ਫੇਸ ਵੀ ਕੀਤਾ। ਤੇ ਹੋਰ ਫਿਰ ਮੈਂ ਕੀ ਸੁਣਿਆ ਸੰਗਤਾਂ ਦੇ ਕੋਲੋਂ, ਕਿਉਂਕਿ ਮੈਂ ਆਪਣੇ ਨਗਰ ਦੀ ਹੋਈ ਗੱਲ ਦੱਸ ਰਹੀ ਹਾਂ, ਸਾਡੇ ਨਗਰ 'ਚ ਹੀ ਹੋਇਆ ਜਦੋਂ ਮੈਂ ਸਟੇਜ ਤੇ ਗੱਲ ਕੀਤੀ, ਕਿਉਂਕਿ ਪ੍ਰਚਾਰਕ ਆ ਅਸੀਂ, ਨਹੀਂ ਵੇਖਣਾ ਸਾਡੇ ਨਗਰ ਵਾਲਿਆਂ ਨੂੰ ਚੁੱਭਦੀ ਤੇ ਮੈਂ ਗੱਲ ਨੂੰ ਰੋਕਣਾ ਕਿ ਜਾਂ ਮੈਂ ਹੋਰ ਪਾਸੇ ਕਹਿੰਦੀ ਹਾਂ ਤੇ ਮੈਂ ਇੱਥੇ ਕਹਿਣਾ ਨਹੀਂ। ਗੱਲ ਕੀ ਹੁੰਦੀ ਹੈ ਕਿ ਹੋਰ ਜਿਹੜੇ ਬਾਹਰ ਤੋਂ ਜਥੇ ਆਉਂਦੇ, ਮੈਂ ਨਾਮ ਨਹੀਂ ਲੈਣਾ ਚਾਹੁੰਦੀ, ਕਿਉਂਕਿ ਕਹਿੰਦੇ ਆ ਕਿ ਜਦੋਂ ਆਪਾਂ ਸਿੱਖਾਂ ਦੀ ਗੱਲ ਕਰਦੇ ਆ ਨਾ, ਕੋਈ ਨਾਮ ਦੇ ਅਸੀਂ ਰਹਿ ਗਏ, ਕਿਉਂਕਿ ਸਿੱਖੀ ਹੈ ਨਾ ਜਿਹੜੀ, ਇਹ ਤੇ ਮੈਨੂੰ ਲੱਗਦਾ ਚੱਲਣਾ ਬਹੁਤ ਔਖਾ, ਕਿਉਂਕਿ ਵਾਲੋਂ ਨਿੱਕੀ ਤੇ ਖੰਡਿਓਂ ਤਿੱਖੀ। ਸਮੇਂ ਨਾਲ ਸਤਿਗੁਰੂ ਜੀ ਪਰਖ ਦਾ ਪਰਚਾ ਪਾਉਂਦੇ, ਕਿਉਂਕਿ ਸਮਾਗਮ ਤੇ ਹੁੰਦੇ ਹੀ ਰਹਿੰਦੇ ਆ, ਜਦਾਂ ਕਿਹੜਾ ਸਾਡਾ ਕੱਲਿਆਂ ਦਾ, ਬਹੁਤ ਜਥੇ ਆਉਂਦੇ ਨੇ, ਹੋਰ ਜਥੇ ਆਏ ਤੇ ਉਹ ਪਿੰਡ ਵਾਲਿਆਂ ਨੇ ਜਿਹੜੇ ਸਾਡੇ ਵਿਰੋਧੀ ਸੀ ਉਹਨਾਂ ਨੇ ਉਹਨਾਂ ਨਾਲ ਮਸਲਾ ਡਿਸਕਸ ਕੀਤਾ ਤੀਆਂ ਦਾ।
ਤੇ ਇੱਥੋਂ ਤੱਕ ਕਿ ਸਾਡੇ ਜਥੇ ਕਹਿ ਰਹੇ ਆ ਕਿ ਜੀ ਹਾਂਜੀ ਉਹ ਸੱਭਿਆਚਾਰਕ ਮੇਲਾ। ਹੁਣ ਤੁਸੀਂ ਵੇਖੋ ਸਾਡੇ ਵਿਚਾਰ ਨਹੀਂ ਆਪਸ ਦੇ ਵਿੱਚ ਰਲਦੇ ਤੇ ਸਾਡੀ ਏਕਤਾ ਕਿਵੇਂ ਹੋ ਜੂ? ਤੁਸੀਂ ਏਕਤਾ ਦੀ ਗੱਲ ਕਰੀ ਆ, ਤੁਸੀਂ ਦੀਪ ਬਾਈ ਦੀ ਗੱਲ ਕਰੀ ਆ, ਦੀਪ ਸਿੱਧੂ ਦੀ ਗੱਲ ਕਰੀ ਆ, ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ, ਯਾਦ ਆਉਂਦੀ ਹੈ ਦੀਪ ਦੀ? ਕਿੰਨੀ ਕੁ ਯਾਦ ਆਉਂਦੀ ਹੈ? ਖਾਲਸਾ ਹੀ ਝੰਡੇ ਨੇ ਝੂਲ ਰਹੇ ਨੇ। ਵੀਰ ਜੀ ਦੇਖੋ, ਜਿੰਨਾ ਚਿਰ ਵੀਰ ਜੀ ਸਰੀਰਕ ਰੂਪ ਵਿੱਚ ਸਾਡੇ ਵਿੱਚ ਸੀ, ਉਸ ਬੰਦੇ ਨੂੰ ਕਿੰਨਾ ਜਲੀਲ ਕੀਤਾ ਗਿਆ ਸੋਸ਼ਲ ਮੀਡੀਆ ਤੇ। ਇੱਥੋਂ ਤੱਕ ਆਪਣਿਆਂ ਨੇ ਵੀ ਉਹਨੂੰ ਬਹੁਤ ਭੰਡਿਆ, ਉਹਦਾ ਸਾਥ ਨਹੀਂ ਦਿੱਤਾ। ਜੇ ਮੈਂ ਕਹਿੰਦੀ ਉਹ ਸਰੀਰਕ ਰੂਪ ਵਿੱਚ ਅੱਜ ਸਾਡੇ ਵਿੱਚ ਮੌਜੂਦ ਹੁੰਦਾ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਆ ਨੌਜਵਾਨੀ ਦਾ ਇੱਕ ਪਾਸਾ ਪਲਟ ਜਾਣਾ ਸੀ। ਕਿਤੇ ਨਾ ਕਿਤੇ ਉਸ ਸਮੇਂ ਉਹਨੇ ਬਾਬਾ ਜਰਨੈਲ ਸਿੰਘ ਜੀ ਦੀ ਯਾਦ ਕਰਾ ਦਿੱਤੀ ਸੀ। ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਨੇ? ਅਸੀਂ ਸੰਭਾਲਣਾ। ਕਿਤੇ ਵੇਖਿਓ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਟ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਤੁਸੀਂ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀ ਆ, ਅੰਮ੍ਰਿਤਪਾਲ ਸਿੰਘ ਦੇ ਉੱਪਰ ਵੀ ਕਾਫੀ ਸਵਾਲ ਖੜੇ ਕਰਨ ਲੱਗ ਗਏ। ਆਪਦੇ ਹੀ ਜਿਹੜੇ ਸੀਗੇ ਉਹਨਾਂ ਨੇ ਸਵਾਲ ਖੜੇ ਕਰੇ ਨੇ। ਤੇ ਜਿਹੜਾ ਤੁਸੀਂ ਲਾਇਸੈਂਸੀ ਹਥਿਆਰ ਦੀ ਗੱਲ ਕਰੀ ਆ ਜਾਂ ਜਿਹੜੇ ਉਹਦੇ ਸਿਕਿਉਰਿਟੀ ਵਾਲਿਆਂ ਦੀ ਗੱਲ ਕਰੀ ਆ, ਪਿਛਲੇ ਦਿਨੀ ਵਰਿੰਦਰ ਸਿੰਘ ਜੌਹਲ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ। ਉਹੀ ਤੇ ਵੀਰ ਜੀ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਕੀ ਹੈ ਸਰਕਾਰ ਨੂੰ? ਉਹ ਤਾਂ ਖਤਰਾ ਹੀ ਹੈ ਨਾ ਕਿ ਅੰਮ੍ਰਿਤਪਾਲ ਸਿੰਘ ਕਿਤੇ ਸਿੱਖੀ ਦਾ ਪ੍ਰਚਾਰ ਕਰਕੇ ਅੱਜ ਜਿਨ੍ਹਾਂ ਨੂੰ ਜੂਥ ਆ ਇਹ ਸਰਕਾਰ ਦੇ ਖਿਲਾਫ ਬਗਾਵਤ ਹੋਣ ਕਰਨ ਨੂੰ ਖੜਾ ਨਾ ਹੋ ਜਾਵੇ। ਇਹੀ ਡਰ ਕਹਿ ਸਕਦੇ ਆ। ਫਿਰ ਤੇ ਔਰਤਾਂ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਕਿਉਂਕਿ ਲਾਇਸੈਂਸੀ ਹਥਿਆਰ ਰੱਖਣ ਦਾ ਤੇ ਹਰ ਕਿਸੇ ਨੂੰ ਹੱਕ ਆ। ਇਹ ਤਾਂ ਸਿਸਟਮ ਦੇ ਉਲਟ ਨਹੀਂ ਨਾ ਜੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਸਿੱਖੀ ਦੀ ਗੱਲ ਤੁਸੀਂ ਵੀ ਕਰਦੇ ਹੋ, ਫਿਰ ਅੰਮ੍ਰਿਤਪਾਲ ਤੋਂ ਇੰਨਾ ਖਤਰਾ ਕਿਉਂ? ਤੁਹਾਡੇ ਤੋਂ ਕਿਉਂ ਨਹੀਂ ਸਰਕਾਰ ਨੂੰ? ਵੇਖੋ ਵੀਰ ਜੀ, ਮੈਂ ਤੁਹਾਨੂੰ ਦੱਸਦੀ ਆ, ਉਹ ਵੀਰ ਆ ਜਿਹੜਾ ਉਹਦੇ ਤੇ ਮਹਾਰਾਜ ਨੇ ਐਡੀ ਕਿਰਪਾ ਕੀਤੀ ਆ ਕਿ ਇੱਕ ਕਹਿ ਸਕਦੇ ਆ ਕਿ ਗੁਰੂ ਸਾਹਿਬ ਸ਼ੁਰੂ ਤੋਂ ਇਹ ਰੂਹਾਂ ਜਿਹੜੀਆਂ ਉਹ ਚੱਲੀਆਂ ਆਈਆਂ ਨੇ। ਖਤਰੇ ਦੀ ਗੱਲ ਕਰਦੇ ਆ, ਸਾਡਾ ਇੱਕ ਜਥਾ ਅਸੀਂ ਸਟੇਜਾਂ ਤੇ ਵਿਚਰ ਕੇ ਪ੍ਰਚਾਰ ਕਰਦੇ, ਉਹ ਸਿੱਧਾ ਸਿਸਟਮ ਨਾਲ ਟੱਕਰ ਲੈ ਰਿਹਾ। ਚਲੋ ਅਸੀਂ ਵੀ ਸਟੇਜਾਂ ਤੇ ਖਲੋ ਕੇ ਸੰਗਤ ਨੂੰ ਕਹਿੰਦੇ ਆ, ਹਲੂਣਾ ਦਿੰਦੇ ਆ ਕਿ ਭਾਈ ਸਾਨੂੰ ਲੋੜ ਹੈ ਏਕਤਾ ਕਰਨ ਦੀ, ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਇਕਜੁੱਟ ਹੋ ਕੇ ਅਸੀਂ ਆਵਾਜ਼ ਉਠਾਈਏ। ਪਰ ਕਿਤੇ ਨਾ ਕਿਤੇ ਸਰਕਾਰ ਦੀ ਅੱਖ 'ਚ ਜਿਹੜਾ ਰੜਕਦਾ। ਅੰਮ੍ਰਿਤਪਾਲ ਸਿੰਘ ਵੀ ਸੰਤਾਂ ਦੀ ਗੱਲ ਕਰਦਾ, ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ। ਤੁਸੀਂ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਹੋ, ਫਿਰ ਫਰਕ ਕਿੱਥੇ ਹੈ? ਦੱਸ ਦੋ ਨਾ ਕਿ ਸਮੇਂ ਦੇ ਉਹ ਤਰੀਕਾ ਮੈਂ ਨਹੀਂ ਵੀਰ ਜੀ, ਮੈਂ ਉਹੀ ਤੁਹਾਨੂੰ ਦੱਸ ਕੇ ਹਟੀ ਆ ਨਾ। ਮੇਰਾ ਜੋ ਮੈਂ ਤੁਹਾਨੂੰ ਕਿਹਾ, ਅਸੀਂ ਹੈ ਕਿ ਜਥੇ ਦੇ ਰੂਪ ਦੇ ਵਿੱਚ, ਠੀਕ ਆ। ਕੀ ਪਤਾ ਮੈਂ ਵੀ ਰੜਕਦੀ ਹੋਵਾਂ। ਤੁਸੀਂ ਮੇਰੇ ਤੇ FRIਆਂ ਕੀਤੀਆਂ, ਉਹ ਮੈਂ ਨਹੀਂ ਸੋਸ਼ਲ ਮੀਡੀਆ ਤੇ ਬਿਆਨ ਕਰਦੀ। ਇੱਕ ਜੇ ਹੁਣ ਇਦਾਂ ਹੀ ਆਪਾਂ ਇੱਕ ਦੂਜੇ ਨੂੰ ਜਦੋਂ ਸਵਾਲ ਕਰਦੇ ਆ, ਫਿਰ ਉਹੀ ਕਿਉਂ ਰੜਕਦਾ? ਬਸ ਸਾਡੀਆਂ ਇਹਨਾਂ ਗੱਲਾਂ ਕਰਕੇ ਹੀ ਉਹ ਸਰਕਾਰ ਦੀਆਂ ਨਜ਼ਰਾਂ 'ਚ ਚੜਿਆ ਹੋਇਆ ਕਿ ਅੰਮ੍ਰਿਤਪਾਲ ਕੋਲ ਐਸਾ ਕੀ ਹੈ। ਗੱਲ ਤੇ ਇਹ ਨਾ ਕਿ ਅਸੀਂ ਸ਼ੰਕਾ ਪੈਦਾ ਕਰ ਦਿੰਦੇ ਆ, ਤਰਕ ਪੈਦਾ ਕਰ ਦਿੰਦੇ ਕਿ ਉਹਦੇ ਕੋਲ ਕੀ ਚੀਜ਼ ਆ। ਉਹਦੇ ਕੋਲ ਕੀ ਚੀਜ਼ ਆ ਸਾਡੇ ਸਾਰਿਆਂ ਸਾਹਮਣੇ ਸੋਸ਼ਲ ਮੀਡੀਆ ਤੇ ਆ। ਕੀ ਕਹਿ ਰਿਹਾ? ਉਹਦੇ ਬੋਲਾਂ ਦੇ ਵਿੱਚ ਜਜ਼ਬਾ। ਕਹਿ ਸਕਦੇ ਆ ਕਿ ਜਿੱਦਾਂ ਨੌਜਵਾਨੀ ਆ ਜਿਹੜੀ ਉਹਨੂੰ ਤੋਰਨਾ ਆਇਆ ਨਾਲ, ਉਹਦੇ ਬੋਲ ਜਿਹੜੇ ਨੇ ਉਹਨਾਂ ਦੇ ਸੀਨੇ ਵਿੱਚ ਵੱਜੇ ਤੇ ਨੌਜਵਾਨੀ ਇਕੱਠੀ ਹੋ ਗਈ। ਤੇ ਬਸ ਇਹੀ ਚੀਜ਼ ਨਹੀਂ ਚੰਗੀ ਲੱਗਦੀ। ਉਹੀ ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ, ਸਮੈਕ, ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ, ਫਿਰ ਕਿਉਂ ਵੇਚਦੇ ਆ? ਤੁਸੀਂ ਦਾਰੂ ਦੀ ਗੱਲ ਕਰ ਲਈ, ਜੀਰਾ ਫੈਕਟਰੀ ਯਾਦ ਆ ਗਿਆ। ਜੀਰਾ ਫੈਕਟਰੀ ਪਿਛਲੇ ਦਿਨ ਸਰਕਾਰ ਨੇ ਬੰਦ ਕਰਤੀ ਹੈ, ਪਰ ਲੀਗਲ ਤੌਰ ਤੇ ਉਹਦਾ ਜਿਹੜਾ ਕੇਸ ਉਹ ਚੱਲ ਰਿਹਾ ਹੈਗਾ। ਦੇਖੋ ਜੀ, ਉਹ ਦੇਖੋ ਜਿਹੜਾ ਆਪਾਂ ਨੂੰ ਜੋ ਸਰਕਾਰੀ ਆ, ਇੱਕ ਪਾਸੇ ਤਾਂ ਭਗਵੰਤ ਮਾਨ ਨੇ ਬਿਆਨ ਦੇ ਦਿੱਤਾ ਕਿ ਜੀ ਹਾਂ ਜੀ ਉਹ ਬੰਦ ਹੋ ਗਈ ਆ। ਦੂਜੇ ਪਾਸੇ ਜਿੱਥੋਂ ਤੱਕ ਮੈਂ ਸੁਣਨ ਵਿੱਚ ਮੇਰੇ ਆਇਆ ਕਿ ਉਹਨਾਂ ਨੇ ਉਲਟਾ ਭਗਵੰਤ ਮਾਨ ਤੇ ਕੇਸ ਕਰ ਦਿੱਤਾ। ਇਹ ਉਹਨਾਂ ਦੀ ਰਲ ਕੇ ਅਸੀਂ ਤਾਂ ਕਹਾਂਗੇ ਵੀ ਸਾਡੇ ਪੰਜਾਬ ਦੇ ਪਾਣੀਆਂ ਨੂੰ ਗੰਦਲਾ ਨਾ ਕੀਤਾ ਜਾਵੇ। ਆਪਾਂ ਤੇ ਲੋਕ ਆ ਹੁਣ ਇਹ ਜਿਨ੍ਹਾਂ ਦੇ ਜਿਹੜੇ ਵੱਡੇ ਵੱਡੇ ਬਿਆਨ ਦਿੰਦੇ ਸੀ, ਸੌਹਾਂ ਚੱਕਦੇ ਸੀ ਹੱਥ ਵਿੱਚ ਗੁਟਕਾ ਸਾਹਿਬ ਲੈ ਕੇ, ਇਹ ਉਹਨਾਂ ਦਾ ਸਵਾਲ ਹੈ, ਉਹਨਾਂ ਨੂੰ ਕੀਤਾ ਜਾਵੇ। ਪਾਣੀਆਂ ਦੀ ਗੱਲ ਕਰੀਏ, ਸੰਤਾਂ ਦੀ ਗੱਲ ਕਰਦੇ ਹੋ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ 1982 ਦੇ ਵਿੱਚ ਇੱਕ ਪਾਣੀਆਂ ਦਾ ਮੋਰਚਾ ਲੱਗਿਆ ਸੀ, ਜਿਹੜਾ ਕਿ ਸਿਰੇ ਨਹੀਂ ਚੜਿਆ। ਪਾਣੀ ਆ ਜਿਹੜੇ ਉਹ ਫੇਰ ਸਾਡੇ ਤੋਂ ਖੋਹੇ ਗਏ ਨੇ, ਫੇਰ ਆਪਦੇ ਹੀ ਗਦਾਰ ਹੋ ਗਏ ਨੇ ਕਿਤੇ ਕਹਿੰਦੇ ਜਾ ਕੇ। ਵੀਰ ਜੀ, ਆਪਾਂ ਅੱਜ ਇੱਥੇ ਕਿਉਂ ਇਕੱਠੇ ਹੋਏ ਆ? ਜੇ ਸਾਡਿਆਂ ਨੇ ਸਾਨੂੰ ਮਾਰੀਆਂ ਤੇ ਅੱਜ ਤਾਂ ਹੀ ਆਪਾਂ ਇਹ ਕਹਿ ਰਹੇ ਕਿ ਭਾਈ ਇਹ ਪੰਥ ਦਾ ਹੋਕਾ, ਇਕੱਠੇ ਹੋਵੋ। ਇਹ ਸਾਡਾ ਕੱਲਾ, ਹੁਣ ਮੈਂ ਉੱਥੇ ਸਟੇਜ ਤੇ ਵੀ ਕਿਹਾ ਕਿ ਜਥੇਦਾਰਾਂ ਦਾ ਨਹੀਂ, ਇਹ ਸਾਡਾ ਵੀ ਹੈ। ਹੁਣ ਜੇ ਇਸ ਮੋਰਚੇ ਅੰਦਰ ਸਾਡੇ ਬਜ਼ੁਰਗ ਨੇ, ਠੀਕ ਹੈ, ਉਹ ਸਟੇਜਾਂ ਤੋਂ ਬਿਆਨ ਦੇ ਰਹੇ ਆ, ਸਾਡੀ ਏਕਤਾ ਦੀ ਗੱਲ ਕਰ ਰਹੇ ਆ, ਸਾਨੂੰ ਇੱਥੇ ਆਉਣ ਵਾਸਤੇ ਕਹਿ ਰਹੇ ਕਿ ਜਿਵੇਂ ਅਸੀਂ ਦਿੱਲੀ ਜੁੜ ਕੇ ਬੈਠੇ ਸੀ ਇੱਥੇ ਜੁੜ ਕੇ ਬੈਠੀਏ।
ਤੇ ਫਿਰ ਸਾਡਾ ਤਾਂ ਮੈਂ ਕਹਿੰਦੀ ਇਹੀ ਫਰਜ਼ ਬਣੂਗਾ ਹੁਣ ਮੈਂ ਲੱਗ ਬਿਆਨ ਦੇਈ ਜਾਵਾਂ ਉਹ ਲੱਗ ਬਿਆਨ ਦੇਈ ਜਾਣ ਬਸ ਫਿਰ ਇਹਨਾਂ ਕਰਕੇ ਤੇ ਸਾਡੇ ਮੋਰਚੇ ਫਲਾਪ ਹੋਈ ਜਾਂਦੇ ਆ। ਮੈਂ ਇੱਥੇ ਇਹ ਬੇਨਤੀ ਕਰੂੰਗੀ ਹੋਰ ਵਿਚਾਰਾ ਨਾ ਕਰਨ ਤੋਂ ਕਿ ਜਿਹੜੇ ਇਸ ਸੰਘਰਸ਼ ਦੇ ਹੋਰ ਜਿਹੜੇ ਸਵਾਲ ਨੇ ਉਹ ਸਾਡੇ ਜਿਹੜੇ ਸਿੰਘ ਸਾਹਿਬ ਨੇ, ਮੈਂ ਵੀਰ ਜੀ ਜਗਤਾਰ ਸਿੰਘ ਜੀ ਹਵਾਰਾ ਉਹਨਾਂ ਦੇ ਪਿਤਾ ਜੀ ਦੇ ਨਾਲ ਮਿਲਾਪ ਕਰਕੇ ਆਈ ਹਾਂ। ਉਹਨਾਂ ਨੇ ਬਹੁਤ ਕੁਝ ਜਿਹੜਾ ਸਟੇਜ ਤੇ ਸਾਨੂੰ ਦੱਸਿਆ ਤੇ ਮੈਨੂੰ ਲੱਗਦਾ ਇਦਾਂ ਹੀ ਦੱਸਦੇ ਰਹਿਣਗੇ ਜੋ ਸਾਨੂੰ ਉਹ ਕਹਿਣਗੇ ਅਸੀਂ ਵੀ ਉਵੇਂ ਚੱਲਦੇ ਜਾਵਾਂਗੇ ਆਪਣਾ ਕੌਮੀ ਫਰਜ਼ ਸਮਝਦੇ ਹੋਏ ਆ। ਲਾਸਟ ਦੇ ਵਿੱਚ ਸਵਾਲ ਪੁੱਛਾਂਗਾ, ਜਦੋਂ 6 ਜੂਨ ਆਉਂਦੀ ਆ ਦਰਬਾਰ ਸਾਹਿਬ ਤੇ ਮਨਾਇਆ ਜਾਂਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਅਨੇਕਾਂ ਉੱਥੇ ਸ਼ਹੀਦੀਆਂ ਹੋਈਆਂ 6 ਜੂਨ ਨੂੰ, ਪਰ ਉੱਥੇ ਆਮੋ ਸਾਹਮਣੇ ਹੋ ਜਾਂਦੇ ਨੇ ਸਿੱਖ ਇੱਕ ਦੂਸਰੇ ਦੇ, ਤੁਸੀਂ ਵੀ ਦੇਖਿਆ ਹੋਣਾ ਮੀਡੀਆ ਦੇ ਉੱਪਰ ਕਾਫੀ ਖਬਰਾਂ ਫੈਲਦੀਆਂ। ਮੈਂ ਇਸ ਚੀਜ਼ ਦਾ ਜਵਾਬ ਦੇਣੀ ਆ, ਆਮੋ ਸਾਹਮਣੇ ਸਿੱਖ ਹੋ ਜਾਂਦੇ, ਸਿੱਖ ਦਾ ਨਾਮ ਆਇਆ ਨਾ, ਮੈਂ ਕਹਿੰਦੀ ਉਹ ਸਿੱਖ ਹੀ ਨਹੀਂ ਜਿਹੜਾ ਇੱਕ ਦੂਜੇ ਦੇ ਨਾਲ ਭਿੜਦਾ ਭਾਈ ਦੇ ਨਾਲ। ਮੈਨੂੰ ਵੀਰ ਸਿੰਘ ਨੌਰੰਗਾਬਾਦ ਵਾਲੇ ਮਹਾਂਪੁਰਖਾਂ ਦੀ ਯਾਦ ਆ ਜਾਂਦੀ ਆ। ਉਹਨਾਂ ਨੇ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਇਸ ਕਰਕੇ ਦੇ ਦਿੱਤੀ, ਕਹਿੰਦੇ ਮੈਂ ਇਹ ਨਹੀਂ ਸੁਣਨਾ ਚਾਹੁੰਦਾ ਕਿ ਵੀਰ ਸਿੰਘ ਨੌਰੰਗਾਬਾਦ ਵਾਲੇ ਨੇ ਸਿੱਖਾਂ ਨਾਲ ਸਿੱਖ ਲੜਾ ਕੇ ਮਰਵਾ ਦਿੱਤੇ, ਕਿਉਂਕਿ ਸਿੱਖਾਂ ਨੇ ਤਾਂ ਹਕੂਮਤ ਦੇ ਨਾਲ, ਹੁਣ ਗੱਲ ਤੇ ਨਾਮ ਸਿੱਖਾਂ ਦਾ ਆ ਜਾਂਦਾ ਪਰ ਜਿਹੜੇ ਗਦਾਰ ਸੀ ਵਿੱਚ ਉਹਨਾਂ ਨੇ ਜਦੋਂ ਸਿਸਟਮ ਦੇ ਨਾਲ ਸੁਲ੍ਹਾ ਕਰਕੇ ਤੇ ਸਾਨੂੰ ਨੁਕਸਾਨ ਪਹੁੰਚਾਉਣਾ ਚਾਹਿਆ ਸੀ, ਪਰ ਉਸ ਸਮੇਂ ਮਹਾਂਪੁਰਖਾਂ ਨੇ ਸਟੈਂਡ ਲਿਆ ਸੀ, ਉਹਨਾਂ ਨੇ ਵੀ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਦਿੱਤੀ ਆ। ਹੁਣ ਤੁਸੀਂ ਕਿਹੜੀ ਗੱਲ ਕਰ ਰਹੇ ਸੀ ਮੈਨੂੰ ਵਿਸਰ ਗਈ। ਧਾਮੀ ਸਾਹਿਬ ਵਾਲੀ ਗੱਲ ਕਰ ਰਹੇ ਸੀ, ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ, ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ, ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਮੈਨੂੰ ਲੱਗਦਾ ਜਿੱਥੋਂ ਤੱਕ ਮੈਂ ਧਾਮੀ ਸਾਹਿਬ ਨੂੰ ਜਾਣਿਆ, ਮੇਰੀ ਨਜ਼ਰ ਦੇ ਵਿੱਚ ਤਾਂ ਹਾਲੇ ਤੱਕ ਉਹ ਬੇਦਾਗ ਨੇ, ਠੀਕ ਹੈ ਜੀ। ਬਾਕੀ ਜੇ ਆਪਾਂ ਉਹਨਾਂ ਕੋਲੋਂ ਗੱਲ ਕੋਈ ਪੁੱਛਣੀ ਆ, ਇੱਕ ਤਰੀਕਾ ਹੁੰਦਾ ਵੀਰ ਜੀ। ਹੁਣ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਅਸੀਂ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਅਸੀਂ ਪੂਰੇ ਹੀ ਨਹੀਂ, ਜੇ ਅਸੀਂ ਪੂਰੇ ਹੋਵਾਂਗੇ ਉਦੋਂ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਇੱਦਾਂ ਇੱਕ ਦੂਜੇ ਦੇ ਬਦਖੋਈਆਂ ਕਰਾਂਗੇ, ਇੱਕ ਦੂਜੇ ਦੇ ਉੱਪਰ ਇਲਜ਼ਾਮ ਲਗਾ ਕੇ ਸਾਨੂੰ ਸਫਲਤਾ ਮਿਲ ਜੂ। ਹੁਣ ਕੀ ਹੋਇਆ ਉਦੋਂ ਧਾਮੀ ਸਾਹਿਬ ਤੇ ਅਟੈਕ ਕੀਤਾ ਗਿਆ, ਉਹਨਾਂ ਦੀ ਗੱਡੀ ਨੂੰ ਰੋਕਿਆ ਗਿਆ, ਇਹ ਕੋਈ ਤਰੀਕਾ ਸੀ? ਤੁਸੀਂ ਜਵਾਬ ਦਿਓ। ਜਿੰਨੇ ਲੋਕ ਨੇ, ਚਲੋ ਆਪਾਂ ਇਹਨੂੰ ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਹਵਾਰਾ ਨੇ ਜੇਲ੍ਹ ਦੇ ਵਿੱਚੋਂ ਕਹਿ ਦਿੱਤਾ ਸਾਡੇ ਵੱਡੇ ਆ, ਉਹਨਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਜੀ। ਜਦ ਉਹਨਾਂ ਨੇ ਕਹਿ ਦਿੱਤਾ ਕਿ ਇਸ ਜੋ ਕੁਝ ਹੋਇਆ ਗਲਤ ਹੋਇਆ, ਮੈਨੂੰ ਲੱਗਦਾ ਫਿਰ ਮੇਰੇ ਕਹਿਣ ਨਾਲ ਉਹ ਚੀਜ਼ ਜਦ ਠੀਕ ਨਹੀਂ ਹੋ ਸਕਦੀ, ਗਲਤ ਤੇ ਗਲਤ ਹੀ ਰਹਿਣਾ। ਇਸ ਚੀਜ਼ ਤੇ ਬੜੇ ਮੇਰੇ ਖਿਲਾਫ ਵੀ ਹੋਣਗੇ ਕਿ ਇਹਨਾਂ ਨੇ ਕਿਹਾ ਕਿ ਜੀ ਧਾਮੀ ਸਾਹਿਬ ਤੇ ਜੋ ਅਟੈਕ ਹੋਇਆ ਗਲਤ ਹੋਇਆ ਜੀ, ਨਹੀਂ ਕਰਨਾ ਚਾਹੀਦਾ। ਇਹ ਕੌਮ ਆ ਸਾਡੀ, ਇਹ ਕੌਮੀ ਇਨਸਾਫ ਮੋਰਚਾ ਜਦ ਇਹਦਾ ਨਾਮ ਹੀ ਆ ਗਿਆ, ਫਿਰ ਮੈਂ ਕਹਿੰਦੀ ਇੱਥੇ ਕੋਈ ਵੀ ਚੱਲ ਕੇ ਆਵੇ ਉਹਨੂੰ ਜਿਉਂ ਆਇਆ ਕਹਿਣਾ ਚਾਹੀਦਾ। ਜੇ ਉਹ ਸਿੰਘਾਂ ਦੀ ਰਿਹਾਈ ਵਾਸਤੇ ਆ ਰਿਹਾ ਤੇ ਉਹਨੂੰ ਜਿਉਂ ਆਇਆ ਕਹਿਣਾ ਚਾਹੀਦਾ, ਤੇ ਜੇ ਵੱਧ ਕੇ ਆ ਰਿਹਾ ਫਿਰ ਉਹਦਾ ਜੋ ਹੱਲ ਕਰਨਾ ਸਾਡੇ ਪੁਰਖੇ ਜਿਹੜੇ ਜੋ ਸਾਡੇ ਵੱਡੇ ਦੱਸਣਗੇ, ਉਹ ਸਾਨੂੰ ਫਿਰ ਸ਼ੁਰੂ ਤੋਂ ਜਾਣਦੇ ਹੀ ਅਸੀਂ। ਬਿਲਕੁਲ, ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਜਿੱਥੇ ਖਾਲਸਾ ਜੀ ਦਲੇਰ ਕੌਰ ਨੇ ਕਿਹਾਗਾ ਕਿ ਜਦੋਂ ਧਾਮੀ ਸਾਹਿਬ ਇੱਥੇ ਆਏ ਨੇ ਤਾਂ ਉਹਨਾਂ ਦੇ ਨਾਲ ਬੈਠ ਕੇ ਵਿਚਾਰਾਂ ਕਰਨੀਆਂ ਚਾਹੀਦੀਆਂ ਸੀ, ਨਾ ਕਿ ਉਸ ਦੇ ਉੱਪਰ ਹਮਲਾ ਕਰਨਾ ਚਾਹੀਦਾ ਸੀ। ਤਾਂ ਇਹ ਸਵਾਲ ਆਖਰ ਖੜਾ ਤਾਂ ਹੁੰਦਾ ਰਹੂਗਾ ਜਦੋਂ ਤੱਕ ਮੋਰਚਾ ਚੱਲੂਗਾ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋਇਆ ਤੇ ਧਾਮੀ ਸਾਹਿਬ ਨੂੰ ਬੈਠ ਕੇ ਸਵਾਲ ਕੀਤੇ ਗਏ। ਜਿਹੜੇ ਲੋਕਾਂ ਦੇ ਵੱਲੋਂ ਹਮਲਾ ਕੀਤਾ ਗਿਆ ਉਹਨਾਂ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਲੈਤਾ ਜਾਊਗਾ, ਤੇ ਜਿਹੜੇ ਮੋਰਚੇ ਦੇ ਵਿੱਚੋਂ ਮਾਫੀ ਮੰਗੀ ਗਈ ਇੱਕ ਬਜ਼ੁਰਗ ਦੇ ਵੱਲੋਂ, ਉਸ ਦੇ ਨਾਲ ਵੀ ਕਿਤੇ ਨਾ ਕਿਤੇ ਜਾ ਕੇ ਗਿਲਾ ਰਹੂਗਾ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ ਸਾਹਮਣੇ, ਯੂਟੀ ਆ ਤੇ ਪਿੱਛੇ ਪੰਜਾਬ ਆ? ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ, ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਫਿਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ।
ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ। ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ। ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਕਿ ਸਾਨੂੰ ਕੀ ਮਾਰਦੀ ਆ? ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਅਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ। ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ ਸਿਰਫ ਸਾਡੀਆਂ ਚੌਧਰਾਂ ਕਰਕੇ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ। ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਗੁਰ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਹਾਂ। ਅਸੀਂ ਜਦੋਂ ਮੁਗਲਾਂ ਦਾ ਰਾਜ ਸੀ ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ ਵਧੀਆ ਮੌਸਮ ਦੇਖ ਕੇ, ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਨਾਲ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਅਸੀਂ ਦੀਪ ਬਾਈ ਦੀ ਗੱਲ ਕਰੀਏ, ਦੀਪ ਸਿੱਧੂ ਦੀ ਗੱਲ ਕਰੀਏ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ। ਯਾਦ ਆਉਂਦੀ ਹੈ ਦੀਪ ਦੀ? ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਹਨੇ? ਅਸੀਂ ਸੰਭਾਲਣਾ। ਕਿਤੇ ਵੇਖਿਓ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਟ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ ਸਮੈਕ ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ ਫਿਰ ਕਿਉਂ ਵੇਚਦੇ ਆ? ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ। ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ। ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਸੀ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਨਾਰਮਲ ਤਰੀਕੇ ਨਾਲ ਹੀ ਵੇਖ ਲਈਏ, ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸੋ ਸ਼ਾਹ ਮੁਹੰਮਦ ਨੇ ਲਿਖਿਆ ਗਾ ਜੰਗਨਾਮੇ ਦੇ ਵਿੱਚ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਫੌਜਾਂ ਦੋਵੇਂ ਪਾਤਸ਼ਾਹੀ ਭਾਰੀਆਂ ਨੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸੋ ਅੱਜ ਅਸੀਂ ਫੇਰ ਇੱਕ ਬਾਰਡਰ ਤੇ ਖੜੇ ਹਾਂ। ਜਿਵੇਂ ਸਿੰਘੂ ਬਾਰਡਰ, ਟਿੱਕਰੀ ਬਾਰਡਰ ਕਵਰ ਕਰਿਆ, ਤਾਂ ਉਸੇ ਤਰ੍ਹਾਂ ਅੱਜ ਇੱਕ ਫੇਰ ਅਸੀਂ ਬਾਰਡਰ ਤੇ ਖੜੇ ਹਾਂ, ਮੋਹਾਲੀ ਚੰਡੀਗੜ੍ਹ ਬਾਰਡਰ ਤੇ। ਤਾਂ ਸਾਡੇ ਨਾਲ ਖਾਲਸਾ ਦਲੇਰ ਕੌਰ ਜੀ ਮੌਜੂਦ ਰਹਿਣਗੇ। ਪਹਿਲਾਂ ਅਸੀਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ? ਸਾਹਮਣੇ ਯੂਟੀ ਆ ਤੇ ਪਿੱਛੇ ਪੰਜਾਬ ਆ। ਖਾਲਸਾ ਜੀ, ਸ਼ੁਰੂ ਤੋਂ ਹੀ ਆਪਾਂ ਵੇਖਦੇ ਆ ਰਹੇ ਹਾਂ, ਜੇ ਕਿਸਾਨੀ ਸੰਘਰਸ਼ ਸੀ ਸਾਡਾ, ਉੱਥੇ ਵੀ ਸਾਡੀ ਏਕਤਾ ਕਰਕੇ ਸਾਨੂੰ ਇੰਨੀ ਵੱਡੀ ਜਿਹੜੀ ਜਿੱਤ ਸੀ ਉਹ ਹਾਸਲ ਹੋਈ ਆ। ਹੁਣ ਮੈਂ ਇਹ ਬੇਨਤੀ ਕਰਾਂਗੀ, ਇਹ ਜਿਹੜਾ ਸਾਡਾ ਮੋਰਚਾ ਹੈ, ਸਾਡਾ ਪੰਥਕ ਮੋਰਚਾ ਹੈ, ਜਿਨ੍ਹਾਂ ਨੇ ਸਾਡੀ ਖਾਤਰ ਘਰ ਪਰਿਵਾਰਾਂ ਦੇ ਮੋਹ ਤਿਆਗ ਕੇ ਵੱਡੀਆਂ ਵੱਡੀਆਂ ਕੁਰਬਾਨੀਆਂ, ਵੱਡੀਆਂ ਵੱਡੀਆਂ ਕਰਨੀਆਂ ਕੀਤੀਆਂ। ਉਹ ਆਪਣੀਆਂ ਜੇਲ੍ਹਾਂ ਵਿੱਚ ਸਜ਼ਾਵਾਂ ਪੂਰੀਆਂ ਵੀ ਕਰ ਚੁੱਕੇ ਆ।
ਉਹਨਾਂ ਦੀਆਂ ਸਜ਼ਾਵਾਂ ਡਬਲ ਪੂਰੀਆਂ ਹੋ ਗਈਆਂ, ਪਰ ਅਜੇ ਤੱਕ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕੀ। ਹੁਣ ਜੇ ਸਾਡੇ ਵੱਡਿਆਂ ਨੇ, ਪੁਰਖਿਆਂ ਨੇ ਇਕੱਠਿਆਂ ਹੋ ਕਰਕੇ ਇਹ ਸਾਰੇ ਮੋਰਚੇ ਨੂੰ ਉਲੀਕਿਆ, ਤੇ ਮੈਂ ਜਿੱਥੋਂ ਤੱਕ ਵੀ ਗੁਰੂ ਦੀਆਂ ਸੰਗਤਾਂ ਵਸਦੀਆਂ ਨੇ, ਮੈਂ ਬੇਨਤੀ ਕਰਾਂ, ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ। ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਫਿਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ, ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ, ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ, ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਇੱਕ ਮੈਨੂੰ ਸ਼ਾਇਰ ਦੀਆਂ ਸਤਰਾਂ ਯਾਦ ਆ ਜਾਂਦੀਆਂ, ਉਹ ਕਹਿੰਦਾ ਕਿ ਜਦੋਂ ਜ਼ੁਲਮਾਂ ਦੀ ਅੱਤ ਹੁੰਦੀ ਹੈ ਨਾ, ਫਿਰ ਖੰਡੇ ਨੂੰ ਖਾਲਸਾ ਹੱਥ ਪਾਉਂਦਾ। ਤੇ ਜਦੋਂ ਤੋਂ ਸਿੱਖੀ ਉਤਪੰਨ ਹੋਈ, ਇਹ ਉਦੋਂ ਤੋਂ ਸਰਕਾਰ, ਚਾਹੇ ਬਾਬਰ ਸੀ, ਉਹਦੀ ਅੱਖ 'ਚ ਵੀ ਰੜਕੇ, ਜ਼ਕਰੀਆ ਖਾਨ ਵਰਗੇ, ਅਰੰਗੇ ਵਰਗੇ, ਅਹਿਮਦ ਸ਼ਾਹ ਅਬਦਾਲੀ ਵਰਗੇ, ਸਮੇਂ ਤੋਂ ਸਿੱਖੀ ਨੂੰ ਢਾਹ ਲਾਉਣ ਵਾਸਤੇ ਸਰਕਾਰਾਂ ਨੇ ਬਹੁਤ ਚਾਲਾਂ ਚੱਲੀਆਂ। ਪਰ ਜਿਹੜਾ ਹੁਣ ਇਹ ਸਾਡਾ ਕਿਸਾਨੀ ਸੰਘਰਸ਼ ਮੋਰਚਾ ਸੀ, ਉੱਥੇ ਵੀ ਸਾਡੀ ਏਕਤਾ ਕਰਕੇ ਅਸੀਂ ਇੰਨੀ ਵੱਡੀ ਜਿੱਤ ਹਾਸਲ ਕੀਤੀ ਆ। ਤੇ ਮੈਂ ਜਿੱਥੋਂ ਤੱਕ ਵੀ ਸੰਗਤਾਂ ਵੱਸਦੀਆਂ, ਜਿਵੇਂ ਉਸ ਸੰਘਰਸ਼ ਦੇ ਅੰਦਰ ਅਸੀਂ ਹਮਾ ਕੇ ਪਹੁੰਚੇ ਸੀ, ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ, ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ, ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਜਿੱਦਣ ਅਸੀਂ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਇਕੱਠੇ ਹੋ ਗਏ, ਇਹ ਮੋਰਚਾ ਜਿਹੜਾ ਸਾਨੂੰ ਫਤਿਹ ਕਰਨ ਦੇ ਵਿੱਚ ਵੀ ਮੈਨੂੰ ਲੱਗਦਾ ਕੋਈ ਜ਼ਿਆਦੀਆਂ ਕਠਿਨਾਈਆਂ ਜਿਹੜੀਆਂ ਉਹ ਨਹੀਂ ਆਉਣਗੀਆਂ। ਉਸ ਜਿਵੇਂ ਮੋਰਚੇ ਦੇ ਅੰਦਰ ਜਿਹੜੇ ਮੀਡੀਆ ਵਾਲੇ ਵੀਰ ਸੀ, ਉਹਨਾਂ ਸਾਰਿਆਂ ਨੇ ਮੈਂ ਤੁਹਾਡਾ ਉਦੋਂ ਵੀ ਧੰਨਵਾਦ ਕੀਤਾ, ਮੈਂ ਹੁਣ ਵੀ ਕਰਦੀ ਹਾਂ ਕਿ ਤੁਸੀਂ ਜਿਹੜੀ ਇਹ ਮੋਰਚੇ ਦੀ ਸੱਚਾਈ ਆ ਉਹਨੂੰ ਵਿਖਾ ਰਹੇ ਹੋ। ਤੇ ਅੱਗੇ ਵੀ ਮੈਂ ਵੀਰਾਂ ਨੂੰ ਬੇਨਤੀ ਕਰਾਂ, ਜਿਹੜੇ ਮੀਡੀਆ ਵਾਲੇ ਨੇ, ਇਹ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚੇ, ਕਿਉਂਕਿ ਸਰਕਾਰ ਨੇ ਹਰ ਤਰਫ ਤੋਂ ਇਸ ਮੋਰਚੇ ਨੂੰ ਫਲਾਪ ਕਰਨ ਦੀਆਂ ਚਾਲਾਂ ਚੱਲਣੀਆਂ। ਜੇ ਅਸੀਂ ਖਾਲਸਾ ਜੀ ਗੱਲ ਕਰੀਏ, ਜਿਵੇਂ ਤੁਸੀਂ ਕਾਫੀ ਸਟੇਜਾਂ ਦੇਖਦੇ ਹੋ, ਕਾਫੀ ਲੋਕਾਂ ਨੂੰ ਮਿਲਦੇ ਹੋ, ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ, ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ, ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਮੈਂ ਵੀਰ ਜੀ ਤੁਹਾਨੂੰ ਦੱਸਿਆ ਸੀ ਨਾ ਕਿ ਸਾਨੂੰ ਕੀ ਮਾਰਦੀ ਆ, ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹੋ ਗੱਲ ਸਟੇਜ ਤੇ ਵੀ ਕੀਤੀ ਆ, ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ, ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇੱਕਜੁੱਟ ਹੋਣਾ ਨਹੀਂ ਆਉਂਦਾ, ਸਿਰਫ ਸਾਡੀਆਂ ਚੌਧਰਾਂ ਕਰਕੇ। ਮੈਨੂੰ ਜਿੱਥੋਂ ਤੱਕ ਲੱਗਦਾ, ਜਿੱਥੋਂ ਤੱਕ ਅੱਜ ਆਪਾਂ ਵਿਚਰੇ ਆ, ਈਵਨ ਇੱਥੋਂ ਤੱਕ ਵੀਰ ਜੀ, ਪਿਛਲੇ ਜਿਹੇ ਦਿਨੀ ਮੈਂ ਬਿਆਨ ਦਿੱਤਾ ਸੀ, ਹਰੇਕ ਗੁਰੂ ਘਰ ਜਿੱਥੇ ਸਟੇਜ ਤੇ ਜਾਂਦੇ ਆ, ਕੋਸ਼ਿਸ਼ ਕਰੀਦੀ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੀ ਕੌਮ ਨੂੰ ਜਿਹੜਾ ਵਾ, ਜੋ ਗੁਰੂ ਨਾਨਕ ਦਾ ਸਿਧਾਂਤ ਆ, ਉਹਦੇ ਲਈ ਤੇ ਤੁਰਨ ਵਾਸਤੇ ਪ੍ਰੇਰਨਾ ਕਰੀਏ ਕਿ ਜਿੰਨੀ ਕੁ ਮਹਾਰਾਜ ਨੇ ਮੱਤ ਬਖਸ਼ੀ ਆ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ, ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਤੀਆਂ ਹੈ ਕੀ ਆ ਜੀ, ਇਹ ਕੋਈ ਇਤਿਹਾਸ ਤਾਂ ਨਹੀਂ ਨਾ ਕੋਈ ਸਾਡਾ ਸੱਭਿਆਚਾਰਕ ਮੇਲਾ। ਇਹ ਤੁਸੀਂ ਸੁਣ ਕੇ ਦੇਖਿਓ, ਸੰਤ ਗਿਆਨੀ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਚਾਹੇ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਸਪੀਚਾਂ ਸੁਣ ਲਿਓ। ਕਹਿੰਦੇ ਜਿਹੜਾ ਤੀ ਸ਼ਬਦ ਆ ਨਾ, ਇਹ ਮਾਲਵੇ ਇਲਾਕੇ ਦੇ ਲੋਕ ਧੀ ਨੂੰ ਤੀ ਕਹਿੰਦੇ ਆ। ਤੇ ਮੈਂ ਸਟੇਜ ਤੇ ਇਹੋ ਜ਼ਿਕਰ ਕੀਤਾ ਸੀਗਾ ਕਿ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਹਾਂ, ਇਹ ਸਾਡਾ ਸੱਭਿਆਚਾਰ ਦਾ ਦਿਨ ਆ। ਤੇ ਇਹ ਸਮਾਂ ਜਿਹੜਾ ਪਿਛਲਾ ਸੀ, ਉਦੋਂ ਕੀ ਕਰਦੇ ਸੀ, ਜਦੋਂ ਮੁਗਲਾਂ ਦਾ ਰਾਜ ਸੀ, ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ। ਜਿਹੜਾ ਸਾਉਣ ਦੇ ਮਹੀਨੇ 'ਚ ਐਤਵਾਰ ਆਉਂਦਾ ਸੀ, ਵਧੀਆ ਮੌਸਮ ਦੇਖ ਕੇ, ਫਿਰ ਉਹਨਾਂ ਨੂੰ ਨੰਗੀਆਂ ਕੀਤਾ ਜਾਂਦਾ ਸੀ, ਫਿਰ ਉਹਨਾਂ ਤੋਂ ਨਾਚ ਕਰਾਉਂਦੇ ਸੀ, ਉਹਨਾਂ ਦੇ ਨੈਣ ਨਕਸ਼ ਪਰਖ ਕੇ ਮਹਿਲਾਂ 'ਚ ਜਾ ਕੇ ਉਹਨਾਂ ਦਾ ਨਿਕਾਹ ਕਰਾਉਂਦੇ ਸੀ। ਹੁਣ ਦੱਸੋ ਕਿ ਇਹ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਜਾਂ ਸਾਡਾ ਸੱਭਿਆਚਾਰ ਹੈ? ਤੇ ਬਹੁਤ ਵਿਵਾਦ ਹੋਇਆ ਸੀ ਇਸ ਚੀਜ਼ ਨੂੰ ਲੈ ਕੇ, ਬਹੁਤ ਕੁਝ ਫੇਸ ਵੀ ਕੀਤਾ। ਤੇ ਹੋਰ ਫਿਰ ਮੈਂ ਕੀ ਸੁਣਿਆ ਸੰਗਤਾਂ ਦੇ ਕੋਲੋਂ, ਕਿਉਂਕਿ ਮੈਂ ਆਪਣੇ ਨਗਰ ਦੀ ਹੋਈ ਗੱਲ ਦੱਸ ਰਹੀ ਹਾਂ, ਸਾਡੇ ਨਗਰ 'ਚ ਹੀ ਹੋਇਆ ਜਦੋਂ ਮੈਂ ਸਟੇਜ ਤੇ ਗੱਲ ਕੀਤੀ, ਕਿਉਂਕਿ ਪ੍ਰਚਾਰਕ ਆ, ਅਸੀਂ ਨਹੀਂ ਵੇਖਣਾ ਸਾਡੇ ਨਗਰ ਵਾਲਿਆਂ ਨੂੰ ਚੁੱਭਦੀ ਤੇ ਮੈਂ ਗੱਲ ਨੂੰ ਰੋਕਣਾ ਕਿ ਜਾਂ ਮੈਂ ਹੋਰ ਪਾਸੇ ਕਹਿੰਦੀ ਹਾਂ ਤੇ ਮੈਂ ਇੱਥੇ ਕਹਿਣਾ ਨਹੀਂ। ਗੱਲ ਕੀ ਹੁੰਦੀ ਹੈ ਕਿ ਹੋਰ ਜਿਹੜੇ ਬਾਹਰ ਤੋਂ ਜਥੇ ਆਉਂਦੇ, ਮੈਂ ਨਾਮ ਨਹੀਂ ਲੈਣਾ ਚਾਹੁੰਦੀ, ਕਿਉਂਕਿ ਕਹਿੰਦੇ ਆ ਕਿ ਜਦੋਂ ਆਪਾਂ ਸਿੱਖਾਂ ਦੀ ਗੱਲ ਕਰਦੇ ਆ ਨਾ, ਕੋਈ ਨਾਮ ਦੇ ਅਸੀਂ ਰਹਿ ਗਏ, ਕਿਉਂਕਿ ਸਿੱਖੀ ਹੈ ਨਾ ਜਿਹੜੀ, ਇਹ ਤੇ ਮੈਨੂੰ ਲੱਗਦਾ ਚੱਲਣਾ ਬਹੁਤ ਔਖਾ, ਕਿਉਂਕਿ ਵਾਲੋਂ ਨਿੱਕੀ ਤੇ ਖੰਡਿਓਂ ਤਿੱਖੀ। ਸਮੇਂ ਨਾਲ ਸਤਿਗੁਰੂ ਜੀ ਪਰਖ ਦਾ ਪਰਚਾ ਪਾਉਂਦੇ, ਕਿਉਂਕਿ ਸਮਾਗਮ ਤੇ ਹੁੰਦੇ ਹੀ ਰਹਿੰਦੇ ਆ, ਜਦਾਂ ਕਿਹੜਾ ਸਾਡਾ ਕੱਲਿਆਂ ਦਾ, ਬਹੁਤ ਜਥੇ ਆਉਂਦੇ ਨੇ। ਹੋਰ ਜਥੇ ਆਏ ਤੇ ਉਹ ਪਿੰਡ ਵਾਲਿਆਂ ਨੇ ਜਿਹੜੇ ਸਾਡੇ ਵਿਰੋਧੀ ਸੀ, ਉਹਨਾਂ ਨੇ ਉਹਨਾਂ ਨਾਲ ਮਸਲਾ ਡਿਸਕਸ ਕੀਤਾ ਤੀਆਂ ਦਾ।
ਤੇ ਇੱਥੋਂ ਤੱਕ ਕਿ ਸਾਡੇ ਜਥੇ ਕਹਿ ਰਹੇ ਆ ਕਿ ਜੀ ਹਾਂਜੀ ਉਹ ਸੱਭਿਆਚਾਰਕ ਮੇਲਾ। ਹੁਣ ਤੁਸੀਂ ਵੇਖੋ ਸਾਡੇ ਵਿਚਾਰ ਨਹੀਂ ਆਪਸ ਦੇ ਵਿੱਚ ਰਲਦੇ ਤੇ ਸਾਡੀ ਏਕਤਾ ਕਿਵੇਂ ਹੋ ਜੂ? ਤੁਸੀਂ ਏਕਤਾ ਦੀ ਗੱਲ ਕਰੀ ਆ, ਤੁਸੀਂ ਦੀਪ ਬਾਈ ਦੀ ਗੱਲ ਕਰੀ ਆ, ਦੀਪ ਸਿੱਧੂ ਦੀ ਗੱਲ ਕਰੀ ਆ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਹੁਣ 26 ਜਨਵਰੀ ਫੇਰ ਆ ਰਹੀ ਹੈ, ਯਾਦ ਆਉਂਦੀ ਹੈ ਦੀਪ ਦੀ? ਕਿੰਨੀ ਕੁ ਯਾਦ ਆਉਂਦੀ ਹੈ? ਖਾਲਸਾ ਹੀ ਝੰਡੇ ਨੇ ਝੂਲ ਰਹੇ ਨੇ। ਵੀਰ ਜੀ ਦੇਖੋ, ਜਿੰਨਾ ਚਿਰ ਵੀਰ ਜੀ ਸਰੀਰਕ ਰੂਪ ਵਿੱਚ ਸਾਡੇ ਵਿੱਚ ਸੀ, ਉਸ ਬੰਦੇ ਨੂੰ ਕਿੰਨਾ ਜਲੀਲ ਕੀਤਾ ਗਿਆ ਸੋਸ਼ਲ ਮੀਡੀਆ ਤੇ। ਇੱਥੋਂ ਤੱਕ ਆਪਣਿਆਂ ਨੇ ਵੀ ਉਹਨੂੰ ਬਹੁਤ ਭੰਡਿਆ, ਉਹਦਾ ਸਾਥ ਨਹੀਂ ਦਿੱਤਾ। ਜੇ ਮੈਂ ਕਹਿੰਦੀ ਉਹ ਸਰੀਰਕ ਰੂਪ ਵਿੱਚ ਅੱਜ ਸਾਡੇ ਵਿੱਚ ਮੌਜੂਦ ਹੁੰਦਾ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਆ ਨੌਜਵਾਨੀ ਦਾ ਇੱਕ ਪਾਸਾ ਪਲਟ ਜਾਣਾ ਸੀ। ਕਿਤੇ ਨਾ ਕਿਤੇ ਉਸ ਸਮੇਂ ਉਹਨੇ ਬਾਬਾ ਜਰਨੈਲ ਸਿੰਘ ਜੀ ਦੀ ਯਾਦ ਕਰਾ ਦਿੱਤੀ ਸੀ। ਕਮੀ ਤੇ ਬਹੁਤ ਮਹਿਸੂਸ ਹੁੰਦੀ ਆ, ਪਰ ਚਲੋ ਸਤਿਗੁਰੂ ਜੀ ਦਾ ਧੰਨਵਾਦ ਵੀ ਕਰਦੇ ਆ ਕਿ ਉਸੇ ਵੀਰ ਨੂੰ ਯਾਦ ਕਰਦੇ ਆ, ਉਹਦੀ ਸੋਚ ਤੇ ਪਹਿਰਾ ਦੇ ਰਿਹਾ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਮੈਂ ਹੁਣ ਇਹੋ ਕਹਾਂਗੀ ਕਿ ਉਹ ਜੇ ਸਾਨੂੰ ਸਾਡਾ ਹੀਰਾ ਮਿਲਿਆ ਤੇ ਸੰਭਾਲਣਾ ਕਿਹਨੇ? ਅਸੀਂ ਸੰਭਾਲਣਾ। ਕਿਤੇ ਵੇਖਿਓ ਆ ਸਾਡੀਆਂ ਇਹਨਾਂ ਕਰਤੂਤਾਂ ਕਰਕੇ ਕਿਤੇ ਉਹ ਵੀ ਸਿਸਟਮ ਦੀ ਭੇਡ ਨਾ ਚੜ ਜਾਵੇ, ਕਿਉਂਕਿ ਉਹਦੇ ਨਾਲ ਜਿਹੜੇ ਵੀਰ ਨੇ ਆਪਣੇ ਲਾਇਸੈਂਸੀ ਹਥਿਆਰ ਰੱਖੇ ਫਿਰ ਵੀ ਉਹ ਸਰਕਾਰ ਦੀ ਅੱਖ 'ਚ ਰੜਕਦੇ ਨੇ। ਤੁਸੀਂ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀ ਆ, ਅੰਮ੍ਰਿਤਪਾਲ ਸਿੰਘ ਦੇ ਉੱਪਰ ਵੀ ਕਾਫੀ ਸਵਾਲ ਖੜੇ ਕਰਨ ਲੱਗ ਗਏ। ਆਪਦੇ ਹੀ ਜਿਹੜੇ ਸੀਗੇ ਉਹਨਾਂ ਨੇ ਸਵਾਲ ਖੜੇ ਕਰੇ ਨੇ। ਤੇ ਜਿਹੜੇ ਤੁਸੀਂ ਲਾਇਸੈਂਸੀ ਹਥਿਆਰ ਦੀ ਗੱਲ ਕਰੀ ਆ ਜਾਂ ਜਿਹੜੇ ਉਹਦੇ ਸਿਕਿਉਰਿਟੀ ਵਾਲਿਆਂ ਦੀ ਗੱਲ ਕਰੀ ਆ, ਪਿਛਲੇ ਦਿਨੀ ਵਰਿੰਦਰ ਸਿੰਘ ਜੌਹਲ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ। ਉਹੀ ਤੇ ਵੀਰ ਜੀ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਕੀ ਹੈ ਸਰਕਾਰ ਨੂੰ? ਉਹ ਤਾਂ ਖਤਰਾ ਹੀ ਹੈ ਨਾ ਕਿ ਅੰਮ੍ਰਿਤਪਾਲ ਸਿੰਘ ਕਿਤੇ ਸਿੱਖੀ ਦਾ ਪ੍ਰਚਾਰ ਕਰਕੇ ਅੱਜ ਜਿੰਨਾ ਜੂਥ ਆ ਇਹ ਸਰਕਾਰ ਦੇ ਖਿਲਾਫ ਬਗਾਵਤ ਕਰਨ ਨੂੰ ਖੜਾ ਨਾ ਹੋ ਜਾਵੇ। ਇਹੀ ਡਰ ਕਹਿ ਸਕਦੇ ਆ। ਫਿਰ ਤੇ ਔਰਤਾਂ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਕਿਉਂਕਿ ਲਾਇਸੈਂਸੀ ਹਥਿਆਰ ਰੱਖਣ ਦਾ ਤੇ ਹਰ ਕਿਸੇ ਨੂੰ ਹੱਕ ਆ, ਇਹ ਤਾਂ ਸਿਸਟਮ ਦੇ ਉਲਟ ਨਹੀਂ ਨਾ ਜੀ। ਤੁਸੀਂ ਸਿੱਖੀ ਦੀ ਗੱਲ ਕਰੀ ਆ, ਸਿੱਖੀ ਦੀ ਗੱਲ ਤੁਸੀਂ ਵੀ ਕਰਦੇ ਹੋ, ਫਿਰ ਅੰਮ੍ਰਿਤਪਾਲ ਤੋਂ ਇੰਨਾ ਖਤਰਾ ਕਿਉਂ? ਤੁਹਾਡੇ ਤੋਂ ਕਿਉਂ ਨਹੀਂ ਸਰਕਾਰ ਨੂੰ? ਵੇਖੋ ਵੀਰ ਜੀ, ਮੈਂ ਤੁਹਾਨੂੰ ਦੱਸਦੀ ਆ, ਉਹ ਵੀਰ ਆ ਜਿਹੜਾ ਉਹਦੇ ਤੇ ਮਹਾਰਾਜ ਨੇ ਐਡੀ ਕਿਰਪਾ ਕੀਤੀ ਆ ਕਿ ਇੱਕ ਕਹਿ ਸਕਦੇ ਆ ਕਿ ਗੁਰੂ ਸਾਹਿਬ ਸ਼ੁਰੂ ਤੋਂ ਇਹ ਰੂਹਾਂ ਜਿਹੜੀਆਂ ਉਹ ਚੱਲੀਆਂ ਆਈਆਂ ਨੇ। ਖਤਰੇ ਦੀ ਗੱਲ ਕਰਦੇ ਆ, ਸਾਡਾ ਇੱਕ ਜਥਾ ਅਸੀਂ ਸਟੇਜਾਂ ਤੇ ਵਿਚਰ ਕੇ ਪ੍ਰਚਾਰ ਕਰਦੇ, ਉਹ ਸਿੱਧਾ ਸਿਸਟਮ ਨਾਲ ਟੱਕਰ ਲੈ ਰਿਹਾ। ਚਲੋ ਅਸੀਂ ਵੀ ਸਟੇਜਾਂ ਤੇ ਖਲੋ ਕੇ ਸੰਗਤ ਨੂੰ ਕਹਿੰਦੇ ਆ, ਹਲੂਣਾ ਦਿੰਦੇ ਆ ਕਿ ਭਾਈ ਸਾਨੂੰ ਲੋੜ ਹੈ ਏਕਤਾ ਕਰਨ ਦੀ, ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਇਕਜੁੱਟ ਹੋ ਕੇ ਅਸੀਂ ਆਵਾਜ਼ ਉਠਾਈਏ। ਪਰ ਕਿਤੇ ਨਾ ਕਿਤੇ ਸਰਕਾਰ ਦੀ ਅੱਖ 'ਚ ਜਿਹੜਾ ਰੜਕਦਾ। ਅੰਮ੍ਰਿਤਪਾਲ ਸਿੰਘ ਵੀ ਸੰਤਾਂ ਦੀ ਗੱਲ ਕਰਦਾ, ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ। ਤੁਸੀਂ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਹੋ, ਫਿਰ ਫਰਕ ਕਿੱਥੇ ਹੈ? ਦੱਸ ਦੋ ਨਾ ਕਿ ਸਮੇਂ ਦੇ ਉਹ ਤਰੀਕਾਂ ਤੋਂ ਮੈਂ ਨਹੀਂ ਵੀਰ ਜੀ, ਮੈਂ ਉਹੀ ਤੁਹਾਨੂੰ ਦੱਸ ਕੇ ਹਟੀ ਆ ਨਾ। ਮੇਰਾ ਜੋ ਮੈਂ ਤੁਹਾਨੂੰ ਕਿਹਾ, ਅਸੀਂ ਹੈਗੇ ਜਥੇ ਦੇ ਰੂਪ ਦੇ ਵਿੱਚ, ਠੀਕ ਆ। ਕੀ ਪਤਾ ਮੈਂ ਵੀ ਰੜਕਦੀ ਹੋਵਾਂ। ਤੁਸੀਂ ਮੇਰੇ ਤੇ FRIਆਂ ਕੀਤੀਆਂ, ਉਹ ਮੈਂ ਨਹੀਂ ਸੋਸ਼ਲ ਮੀਡੀਆ ਤੇ ਬਿਆਨ ਕਰਦੀ। ਇੱਕ ਜੇ ਹੁਣ ਇਦਾਂ ਹੀ ਆਪਾਂ ਇੱਕ ਦੂਜੇ ਨੂੰ ਜਦੋਂ ਸਵਾਲ ਕਰਦੇ ਆ, ਫਿਰ ਉਹੀ ਕਿਉਂ ਰੜਕਦਾ? ਬਸ ਸਾਡੀਆਂ ਇਹਨਾਂ ਗੱਲਾਂ ਕਰਕੇ ਹੀ ਉਹ ਸਰਕਾਰ ਦੀਆਂ ਨਜ਼ਰਾਂ 'ਚ ਚੜਿਆ ਹੋਇਆ ਕਿ ਅੰਮ੍ਰਿਤਪਾਲ ਕੋਲ ਐਸਾ ਕੀ ਹੈ। ਗੱਲ ਤੇ ਇਹ ਨਾ ਕਿ ਅਸੀਂ ਸ਼ੰਕਾ ਪੈਦਾ ਕਰ ਦਿੰਦੇ ਆ, ਤਰਕ ਪੈਦਾ ਕਰ ਦਿੰਦੇ ਕਿ ਉਹਦੇ ਕੋਲ ਕੀ ਚੀਜ਼ ਆ। ਉਹਦੇ ਕੋਲ ਕੀ ਚੀਜ਼ ਆ ਸਾਡੇ ਸਾਰਿਆਂ ਸਾਹਮਣੇ ਸੋਸ਼ਲ ਮੀਡੀਆ ਤੇ ਆ। ਕੀ ਕਹਿ ਰਿਹਾ? ਉਹਦੇ ਬੋਲਾਂ ਦੇ ਵਿੱਚ ਜਜ਼ਬਾ ਕਹਿ ਸਕਦੇ ਆ ਕਿ ਜਿੱਦਾਂ ਨੌਜਵਾਨੀ ਆ ਜਿਹੜੀ ਉਹਨੂੰ ਤੋਰਨਾ ਆਇਆ ਨਾਲ, ਉਹਦੇ ਬੋਲ ਜਿਹੜੇ ਨੇ ਉਹਨਾਂ ਦੇ ਸੀਨੇ ਵਿੱਚ ਵੱਜੇ ਤੇ ਨੌਜਵਾਨੀ ਇਕੱਠੀ ਹੋ ਗਈ। ਤੇ ਬਸ ਇਹੀ ਚੀਜ਼ ਨਹੀਂ ਚੰਗੀ ਲੱਗਦੀ। ਉਹੀ ਸਰਕਾਰ ਆ ਜਿਹੜੀ ਜੇ ਰਾਤੋਂ ਰਾਤ ਲੋਕਡਾਊਨ ਕਰ ਸਕਦੀ ਆ, ਰਾਤੋਂ ਰਾਤ ਨੋਟਬੰਦੀ ਹੋ ਸਕਦੀ ਆ, ਰਾਤੋਂ ਰਾਤ ਨਸ਼ੇ ਕਿਉਂ ਨਹੀਂ ਬੰਦ ਹੋ ਸਕਦੇ? ਚਲੋ ਚਿੱਟਾ, ਸਮੈਕ, ਇਹ ਜਿਹੜੇ ਬਾਕੀ ਦੇ ਨਸ਼ੇ ਇਹਨਾਂ ਨੂੰ ਪਿੱਛੇ ਰੱਖੀਏ। ਇੱਥੋਂ ਤੱਕ ਦਾਰੂ ਦੀ ਬੋਤਲ ਤੇ ਵੀ ਲਿਖਿਆ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਰਦੇ ਦੀਆਂ ਪੁੜੀਆਂ ਸ਼ਰੇਆਮ ਦੁਕਾਨਾਂ ਤੇ ਟੰਗੀਆਂ, ਉਹਨਾਂ ਤੇ ਵੀ ਲਿਖਿਆ ਨੁਕਸਾਨ। ਜੇ ਸਰਕਾਰ ਨੂੰ ਪਤਾ ਹੈ ਜ਼ਹਿਰ ਆ, ਫਿਰ ਕਿਉਂ ਵੇਚਦੇ ਆ? ਤੁਸੀਂ ਦਾਰੂ ਦੀ ਗੱਲ ਕਰ ਲਈ, ਜੀਰਾ ਫੈਕਟਰੀ ਯਾਦ ਆ ਗਿਆ। ਜੀਰਾ ਫੈਕਟਰੀ ਪਿਛਲੇ ਦਿਨ ਸਰਕਾਰ ਨੇ ਬੰਦ ਕਰਤੀ ਹੈ, ਪਰ ਲੀਗਲ ਤੌਰ ਤੇ ਉਹਦਾ ਜਿਹੜਾ ਕੇਸ ਉਹ ਚੱਲ ਰਿਹਾ ਹੈਗਾ। ਦੇਖੋ ਜੀ, ਉਹ ਦੇਖੋ ਜਿਹੜਾ ਆਪਾਂ ਨੂੰ ਜੋ ਸਰਕਾਰੀ ਆ, ਇੱਕ ਪਾਸੇ ਤਾਂ ਭਗਵੰਤ ਮਾਨ ਨੇ ਬਿਆਨ ਦੇ ਦਿੱਤਾ ਕਿ ਜੀ ਹਾਂ ਜੀ ਉਹ ਬੰਦ ਹੋ ਗਈ ਆ। ਦੂਜੇ ਪਾਸੇ ਜਿੱਥੋਂ ਤੱਕ ਮੈਂ ਸੁਣਨ ਵਿੱਚ ਮੇਰੇ ਆਇਆ ਕਿ ਉਹਨਾਂ ਨੇ ਉਲਟਾ ਭਗਵੰਤ ਮਾਨ ਤੇ ਕੇਸ ਕਰ ਦਿੱਤਾ। ਇਹ ਉਹਨਾਂ ਦੀ ਰਲ ਕੇ ਅਸੀਂ ਤਾਂ ਕਹਾਂਗੇ ਵੀ ਸਾਡੇ ਪੰਜਾਬ ਦੇ ਪਾਣੀਆਂ ਨੂੰ ਗੰਦਲਾ ਨਾ ਕੀਤਾ ਜਾਵੇ। ਆਪਾਂ ਤੇ ਲੋਕ ਆ ਹੁਣ ਇਹ ਜਿਨ੍ਹਾਂ ਦੇ ਜਿਹੜੇ ਵੱਡੇ ਵੱਡੇ ਬਿਆਨ ਦਿੰਦੇ ਸੀ, ਸੌਹਾਂ ਚੱਕਦੇ ਸੀ ਹੱਥ ਵਿੱਚ ਗੁਟਕਾ ਸਾਹਿਬ ਲੈ ਕੇ, ਇਹ ਉਹਨਾਂ ਦਾ ਸਵਾਲ ਹੈ, ਉਹਨਾਂ ਨੂੰ ਕੀਤਾ ਜਾਵੇ। ਪਾਣੀਆਂ ਦੀ ਗੱਲ ਕਰੀਏ, ਸੰਤਾਂ ਦੀ ਗੱਲ ਕਰਦੇ ਹੋ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ 1982 ਦੇ ਵਿੱਚ ਇੱਕ ਪਾਣੀਆਂ ਦਾ ਮੋਰਚਾ ਲੱਗਿਆ ਸੀ, ਜਿਹੜਾ ਕਿ ਸਿਰੇ ਨਹੀਂ ਚੜਿਆ। ਪਾਣੀ ਆ ਜਿਹੜੇ ਉਹ ਫੇਰ ਸਾਡੇ ਤੋਂ ਖੋਹੇ ਗਏ ਨੇ, ਫੇਰ ਆਪਦੇ ਗਦਾਰ ਹੋ ਗਏ ਨੇ ਕਿਤੇ ਕਹਿੰਦੇ ਜਾ ਕੇ। ਵੀਰ ਜੀ, ਆਪਾਂ ਅੱਜ ਇੱਥੇ ਕਿਉਂ ਇਕੱਠੇ ਹੋਏ ਆ? ਜੇ ਸਾਡਿਆਂ ਨੇ ਸਾਨੂੰ ਮਾਰੀਆਂ ਤੇ ਅੱਜ ਤਾਂ ਹੀ ਆਪਾਂ ਇਹ ਕਹਿ ਰਹੇ ਕਿ ਭਾਈ ਇਹ ਪੰਥ ਦਾ ਹੋਕਾ, ਇਕੱਠੇ ਹੋਵੋ। ਇਹ ਕੱਲਾ ਹੁਣ ਮੈਂ ਉੱਥੇ ਸਟੇਜ ਤੇ ਵੀ ਕਿਹਾ ਕਿ ਜਥੇਦਾਰਾਂ ਦਾ ਨਹੀਂ, ਇਹ ਸਾਡਾ ਵੀ ਹੈ। ਹੁਣ ਜੇ ਇਸ ਮੋਰਚੇ ਅੰਦਰ ਸਾਡੇ ਬਜ਼ੁਰਗ ਨੇ, ਠੀਕ ਹੈ, ਉਹ ਸਟੇਜਾਂ ਤੋਂ ਬਿਆਨ ਦੇ ਰਹੇ ਆ, ਸਾਡੀ ਏਕਤਾ ਦੀ ਗੱਲ ਕਰ ਰਹੇ ਆ, ਸਾਨੂੰ ਇੱਥੇ ਆਉਣ ਵਾਸਤੇ ਕਹਿ ਰਹੇ ਕਿ ਜਿਵੇਂ ਅਸੀਂ ਦਿੱਲੀ ਜੁੜ ਕੇ ਬੈਠੇ ਸੀ ਇੱਥੇ ਜੁੜ ਕੇ ਬੈਠੀਏ।
ਤੇ ਫਿਰ ਸਾਡਾ ਤਾਂ ਮੈਂ ਕਹਿੰਦੀ ਇਹੀ ਫਰਜ਼ ਬਣੂਗਾ, ਹੁਣ ਮੈਂ ਲੱਗ ਬਿਆਨ ਦੇਈ ਜਾਵਾਂ, ਉਹ ਲੱਗ ਬਿਆਨ ਦੇਈ ਜਾਣ, ਬਸ ਫਿਰ ਇਹਨਾਂ ਕਰਕੇ ਤੇ ਸਾਡੇ ਮੋਰਚੇ ਫਲੋਪ ਹੋਈ ਜਾਂਦੇ ਆ। ਮੈਂ ਇੱਥੇ ਇਹ ਬੇਨਤੀ ਕਰੂੰਗੀ ਹੋਰ ਵਿਚਾਰਾ ਨਾ ਕਰਨ ਤੋਂ ਕਿ ਜਿਹੜੇ ਇਸ ਸੰਘਰਸ਼ ਦੇ ਹੋਰ ਜਿਹੜੇ ਸਵਾਲ ਨੇ ਉਹ ਸਾਡੇ ਜਿਹੜੇ ਸਿੰਘ ਸਾਹਿਬ ਨੇ, ਮੈਂ ਵੀਰ ਜੀ ਜਗਤਾਰ ਸਿੰਘ ਜੀ ਹਵਾਰਾ ਉਹਨਾਂ ਦੇ ਪਿਤਾ ਜੀ ਦੇ ਨਾਲ ਮਿਲਾਪ ਕਰਕੇ ਆਈ ਹਾਂ। ਉਹਨਾਂ ਨੇ ਬਹੁਤ ਕੁਝ ਜਿਹੜਾ ਸਟੇਜ ਤੇ ਸਾਨੂੰ ਦੱਸਿਆ ਤੇ ਮੈਨੂੰ ਲੱਗਦਾ ਇੱਦਾਂ ਹੀ ਦੱਸਦੇ ਰਹਿਣਗੇ, ਜੋ ਸਾਨੂੰ ਉਹ ਕਹਿਣਗੇ ਅਸੀਂ ਵੀ ਉਵੇਂ ਚੱਲਦੇ ਜਾਵਾਂਗੇ, ਆਪਣਾ ਕੌਮੀ ਫਰਜ਼ ਸਮਝਦੇ ਹੋਏ ਆ। ਲਾਸਟ ਦੇ ਵਿੱਚ ਸਵਾਲ ਪੁੱਛਾਂਗਾ, ਜਦੋਂ 6 ਜੂਨ ਆਉਂਦੀ ਆ ਦਰਬਾਰ ਸਾਹਿਬ ਤੇ ਮਨਾਇਆ ਜਾਂਦਾ, ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਅਨੇਕਾਂ ਉੱਥੇ ਸ਼ਹੀਦੀਆਂ ਹੋਈਆਂ 6 ਜੂਨ ਨੂੰ, ਪਰ ਉੱਥੇ ਆਮੋ ਸਾਹਮਣੇ ਹੋ ਜਾਂਦੇ ਨੇ ਸਿੱਖ ਇੱਕ ਦੂਸਰੇ ਦੇ, ਤੁਸੀਂ ਵੀ ਦੇਖਿਆ ਹੋਣਾ ਮੀਡੀਆ ਦੇ ਉੱਪਰ ਕਾਫੀ ਖਬਰਾਂ ਫੈਲਦੀਆਂ। ਮੈਂ ਇਸ ਚੀਜ਼ ਦਾ ਜਵਾਬ ਦੇਣੀ ਆ, ਆਮੋ ਸਾਹਮਣੇ ਸਿੱਖ ਹੋ ਜਾਂਦੇ, ਸਿੱਖ ਦਾ ਨਾਮ ਆਇਆ ਨਾ, ਮੈਂ ਕਹਿੰਦੀ ਉਹ ਸਿੱਖ ਹੀ ਨਹੀਂ ਜਿਹੜਾ ਇੱਕ ਦੂਜੇ ਦੇ ਨਾਲ ਭਿੜਦਾ ਭਾਈ ਦੇ ਨਾਲ। ਮੈਨੂੰ ਵੀਰ ਸਿੰਘ ਨੌਰੰਗਾਬਾਦ ਵਾਲੇ ਮਹਾਂਪੁਰਖਾਂ ਦੀ ਯਾਦ ਆ ਜਾਂਦੀ ਆ। ਉਹਨਾਂ ਨੇ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਇਸ ਕਰਕੇ ਦੇ ਦਿੱਤੀ, ਕਹਿੰਦੇ ਮੈਂ ਇਹ ਨਹੀਂ ਸੁਣਨਾ ਚਾਹੁੰਦਾ ਕਿ ਵੀਰ ਸਿੰਘ ਨੌਰੰਗਾਬਾਦ ਵਾਲੇ ਨੇ ਸਿੱਖਾਂ ਨਾਲ ਸਿੱਖ ਲੜਾ ਕੇ ਮਰਵਾ ਦਿੱਤੇ, ਕਿਉਂਕਿ ਸਿੱਖਾਂ ਨੇ ਤਾਂ ਹਕੂਮਤ ਦੇ ਨਾਲ, ਹੁਣ ਗੱਲ ਤੇ ਨਾਮ ਸਿੱਖਾਂ ਦਾ ਆ ਜਾਂਦਾ, ਪਰ ਜਿਹੜੇ ਗਦਾਰ ਸੀ ਵਿੱਚ, ਉਹਨਾਂ ਨੇ ਜਦੋਂ ਸਿਸਟਮ ਦੇ ਨਾਲ ਸੁਲ੍ਹਾ ਕਰਕੇ ਤੇ ਸਾਨੂੰ ਨੁਕਸਾਨ ਪਹੁੰਚਾਉਣਾ ਚਾਹਿਆ ਸੀ, ਪਰ ਉਸ ਸਮੇਂ ਮਹਾਂਪੁਰਖਾਂ ਨੇ ਸਟੈਂਡ ਲਿਆ ਸੀ, ਉਹਨਾਂ ਨੇ ਵੀ ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਦਿੱਤੀ ਆ। ਹੁਣ ਤੁਸੀਂ ਕਿਹੜੀ ਗੱਲ ਕਰ ਰਹੇ ਸੀ, ਮੈਨੂੰ ਵਿਸਰ ਗਈ। ਧਾਮੀ ਸਾਹਿਬ ਵਾਲੀ ਗੱਲ ਕਰ ਰਹੇ ਸੀ, ਪਿਛਲੇ ਦਿਨੀ ਕਾਫੀ ਚਰਚਾ ਬਣੀ ਮੋਰਚੇ ਦੇ ਉੱਪਰ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋ ਗਿਆ, ਫਿਰ ਇੱਕ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਧਰਮੀ ਪਿਤਾ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਆ, ਅਜਿਹਾ ਕਿਉਂ ਹੁੰਦਾ ਗਾ? ਫਿਰ ਸਾਡੀਆਂ ਕਰਤੂਤਾਂ ਕਰਕੇ। ਹੁਣ ਇੱਕ ਪਾਸੇ ਕਹਿੰਦੇ ਸਾਂਝਾ ਮੋਰਚਾ, ਤੇ ਕੀ ਧਾਮੀ ਸਾਹਿਬ ਅਲੱਗ ਤੋਂ ਆਏ ਸੀ? ਉਹ ਵੀ ਸਾਂਝੇ ਮੋਰਚੇ 'ਚ ਆਏ ਸੀ। ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੋ ਸਕਦੀ, ਬੰਦੇ ਮਾੜੇ ਹੋ ਸਕਦੇ ਆ। ਮੈਨੂੰ ਲੱਗਦਾ ਜਿੱਥੋਂ ਤੱਕ ਮੈਂ ਧਾਮੀ ਸਾਹਿਬ ਨੂੰ ਜਾਣਿਆ, ਮੇਰੀ ਨਜ਼ਰ ਦੇ ਵਿੱਚ ਤਾਂ ਹਾਲੇ ਤੱਕ ਉਹ ਬੇਦਾਗ ਨੇ, ਠੀਕ ਹੈ ਜੀ। ਬਾਕੀ ਜੇ ਆਪਾਂ ਉਹਨਾਂ ਕੋਲੋਂ ਗੱਲ ਕੋਈ ਪੁੱਛਣੀ ਆ, ਇੱਕ ਤਰੀਕਾ ਹੁੰਦਾ ਵੀਰ ਜੀ। ਹੁਣ ਇਹ ਬਦਨਾਮੀ ਕਿਹਦੀ ਹੋਈ? ਸਾਡੀ ਹੋਈ ਆ। ਇਹ ਤੇ ਆਪਸ 'ਚ ਹੀ ਨਹੀਂ ਰਲ ਕੇ ਬਹਿੰਦੇ। ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਅਸੀਂ ਥਾਂ ਥਾਂ ਤੇ ਛਿੱਤਰ ਖਾਈ ਜਾਂਦੇ ਆ। ਅਸੀਂ ਪੂਰੇ ਹੀ ਨਹੀਂ, ਜੇ ਅਸੀਂ ਪੂਰੇ ਹੋਵਾਂਗੇ ਉਦੋਂ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਇੱਦਾਂ ਇੱਕ ਦੂਜੇ ਦੇ ਉੱਪਰ ਇੱਕ ਦੂਜੇ ਦੇ ਬਦਖੋਈਆਂ ਕਰਾਂਗੇ, ਇੱਕ ਦੂਜੇ ਦੇ ਉੱਪਰ ਇਲਜ਼ਾਮ ਲਗਾ ਕੇ ਸਾਨੂੰ ਸਫਲਤਾ ਮਿਲ ਜੂ। ਹੁਣ ਕੀ ਹੋਇਆ ਉਦੋਂ? ਧਾਮੀ ਸਾਹਿਬ ਤੇ ਅਟੈਕ ਕੀਤਾ ਗਿਆ, ਉਹਨਾਂ ਦੀ ਗੱਡੀ ਨੂੰ ਰੋਕਿਆ ਗਿਆ, ਇਹ ਕੋਈ ਤਰੀਕਾ ਸੀ? ਤੁਸੀਂ ਜਵਾਬ ਦਿਓ। ਜਿੰਨੇ ਲੋਕ ਨੇ, ਚਲੋ ਆਪਾਂ ਇਹਨੂੰ ਨਾਰਮਲ ਤਰੀਕੇ ਨਾਲ ਹੀ ਵੇਖ ਲਈਏ। ਕੋਈ ਬੰਦਾ ਉਸ ਸੰਘਰਸ਼ ਵਿੱਚ ਆ ਰਿਹਾ ਜਿੱਥੇ ਅਸੀਂ ਸਾਰੇ ਆਪਣੇ ਬੰਦੀ ਸਿੰਘਾਂ ਦੀ ਇਨਸਾਫ ਲਈ ਬੈਠੇ ਆ, ਉਹ ਵੀ ਆ ਕੇ ਮੰਗ ਕਰ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਤੇ ਫਿਰ ਜਾਣ ਲੱਗਿਆ ਉਹਨਾਂ ਤੇ ਅਟੈਕ ਕਿਉਂ? ਇਸ ਚੀਜ਼ ਦਾ ਜਵਾਬ ਉਹ ਮੈਂ ਵੀਰਾਂ ਤੋਂ ਲੈਣਾ ਚਾਹੁੰਦੀ ਆ। ਤੇ ਮੁੜ ਕੇ ਮਾਫੀ ਕੌਣ ਮੰਗ ਰਿਹਾ? ਕਿਹਨਾਂ ਤੋਂ ਮਾਫੀ ਮੰਗਾਈ ਜਾ ਰਹੀ? ਸਾਡੇ ਬਜ਼ੁਰਗਾਂ ਦੇ ਕੋਲੋਂ। ਉਹ ਮੰਗਣ। ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਹਵਾਰਾ ਨੇ ਜੇਲ੍ਹ ਦੇ ਵਿੱਚੋਂ ਕਹਿ ਦਿੱਤਾ ਸਾਡੇ ਵੱਡੇ ਆ, ਉਹਨਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਜੀ। ਜਦ ਉਹਨਾਂ ਨੇ ਕਹਿ ਦਿੱਤਾ ਕਿ ਇਸ ਜੋ ਕੁਝ ਹੋਇਆ ਗਲਤ ਹੋਇਆ, ਮੈਨੂੰ ਲੱਗਦਾ ਫਿਰ ਮੇਰੇ ਕਹਿਣ ਨਾਲ ਉਹ ਚੀਜ਼ ਜਦ ਠੀਕ ਨਹੀਂ ਹੋ ਸਕਦੀ, ਗਲਤ ਤੇ ਗਲਤ ਹੀ ਰਹਿਣਾ। ਇਸ ਚੀਜ਼ ਤੇ ਬੜੇ ਮੇਰੇ ਖਿਲਾਫ ਵੀ ਹੋਣਗੇ ਕਿ ਇਹਨਾਂ ਨੇ ਕਿਹਾ ਕਿ ਜੀ ਧਾਮੀ ਸਾਹਿਬ ਤੇ ਜੋ ਅਟੈਕ ਹੋਇਆ ਗਲਤ ਹੋਇਆ ਜੀ, ਨਹੀਂ ਕਰਨਾ ਚਾਹੀਦਾ। ਇਹ ਕੌਮ ਆ ਸਾਡੀ, ਇਹ ਕੌਮੀ ਇਨਸਾਫ ਮੋਰਚਾ ਜਦ ਇਹਦਾ ਨਾਮ ਹੀ ਆ ਗਿਆ, ਫਿਰ ਮੈਂ ਕਹਿੰਦੀ ਇੱਥੇ ਕੋਈ ਵੀ ਚੱਲ ਕੇ ਆਵੇ ਉਹਨੂੰ ਜਿਉਂ ਆਇਆ ਕਹਿਣਾ ਚਾਹੀਦਾ। ਜੇ ਉਹ ਸਿੰਘਾਂ ਦੀ ਰਿਹਾਈ ਵਾਸਤੇ ਆ ਰਿਹਾ ਤੇ ਉਹਨੂੰ ਜਿਉਂ ਆਇਆ ਕਹਿਣਾ ਚਾਹੀਦਾ, ਤੇ ਜੇ ਵੱਧ ਕੇ ਆ ਰਿਹਾ ਫਿਰ ਉਹਦਾ ਜੋ ਹੱਲ ਕਰਨਾ ਸਾਡੇ ਪੁਰਖੇ ਜਿਹੜੇ ਜੋ ਸਾਡੇ ਵੱਡੇ ਦੱਸਣਗੇ, ਉਹ ਸਾਨੂੰ ਫਿਰ ਸ਼ੁਰੂ ਤੋਂ ਜਾਣਦੇ ਹੀ ਅਸੀਂ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਜਿੱਥੇ ਖਾਲਸਾ ਜੀ ਦਲੇਰ ਕੌਰ ਨੇ ਕਿਹਾ ਗਾ ਕਿ ਜਦੋਂ ਧਾਮੀ ਸਾਹਿਬ ਇੱਥੇ ਆਏ ਨੇ ਤਾਂ ਉਹਨਾਂ ਦੇ ਨਾਲ ਬੈਠ ਕੇ ਵਿਚਾਰਾਂ ਕਰਨੀਆਂ ਚਾਹੀਦੀਆਂ ਸੀ, ਨਾ ਕਿ ਉਸ ਦੇ ਉੱਪਰ ਹਮਲਾ ਕਰਨਾ ਚਾਹੀਦਾ ਸੀ। ਤਾਂ ਇਹ ਸਵਾਲ ਆਖਰ ਖੜਾ ਤਾਂ ਹੁੰਦਾ ਰਹੂਗਾ ਜਦੋਂ ਤੱਕ ਮੋਰਚਾ ਚੱਲੂਗਾ ਕਿ ਧਾਮੀ ਸਾਹਿਬ ਦੇ ਉੱਪਰ ਹਮਲਾ ਹੋਇਆ ਤੇ ਧਾਮੀ ਸਾਹਿਬ ਨੂੰ ਬੈਠ ਕੇ ਸਵਾਲ ਕੀਤੇ ਗਏ। ਜਿਹੜੇ ਲੋਕਾਂ ਦੇ ਵੱਲੋਂ ਹਮਲਾ ਕੀਤਾ ਗਿਆ ਉਹਨਾਂ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਲੈਤਾ ਜਾਊਗਾ, ਤੇ ਜਿਹੜੇ ਮੋਰਚੇ ਦੇ ਵਿੱਚੋਂ ਮਾਫੀ ਮੰਗੀ ਗਈ ਇੱਕ ਬਜ਼ੁਰਗ ਦੇ ਵੱਲੋਂ, ਉਸ ਦੇ ਨਾਲ ਵੀ ਕਿਤੇ ਨਾ ਕਿਤੇ ਜਾ ਕੇ ਗਿਲਾ ਰਹੂਗਾ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕੀ ਲੱਗਦਾ ਅੱਜ ਫੇਰ ਇੱਕ ਬਾਰਡਰ ਤਿਆਰ ਹੋ ਗਿਆ ਸਾਹਮਣੇ, ਯੂਟੀ ਆ ਤੇ ਪਿੱਛੇ ਪੰਜਾਬ ਆ? ਇਹ ਮੋਰਚੇ ਸਾਨੂੰ ਇਹ ਮਾੜੀਆਂ ਸਰਕਾਰਾਂ ਕਰਕੇ ਲਾਉਣੇ ਪੈ ਗਏ, ਕਿਉਂਕਿ ਜੇ ਸਿਸਟਮ ਦੇ ਵਿੱਚ ਲਿਖਿਆ ਹੈ ਕਿ ਇੰਨਾ ਸਮਾਂ ਹੈ ਜੀ ਕੈਦ ਦਾ, ਤੇ ਫਿਰ ਉਸ ਤੋਂ ਵੱਧ ਕੇ ਜਿਹੜੀ ਸਜ਼ਾ ਸਾਡੇ ਸਿੰਘਾਂ ਨੂੰ ਦਿੱਤੀ ਜਾ ਰਹੀ ਆ, ਹਾਲਾਂਕਿ ਕੋਈ ਉਹ ਐਡੇ ਕ੍ਰਿਮੀਨਲ ਨਹੀਂ।
ਕਿਉਂਕਿ ਜਿੱਥੇ ਸਰਕਾਰ ਦਾ ਫਰਜ਼ ਬਣਦਾ ਸੀ, ਸਰਕਾਰ ਨੇ ਉਹਨਾਂ ਸਮਿਆਂ 'ਚ ਆਪਣਾ ਕੰਮ ਪੂਰਾ ਨਹੀਂ ਕੀਤਾ। ਕਿਉਂਕਿ ਜਦੋਂ ਅੱਤ ਹੁੰਦੀ ਆ ਫਿਰ ਜਿਹੜੇ ਸੂਰਮੇ ਨੇ ਉਹਨਾਂ ਨੂੰ ਤੇਗ ਨੂੰ ਜਿਹੜਾ ਹੱਥ ਉਹ ਪਾਉਣਾ ਪੈਂਦਾ। ਸਾਲ ਅਸੀਂ ਉਹ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ। ਜਿਹੜਾ ਮੋਦੀ ਕਹਿੰਦਾ ਸੀ ਕਿ ਜਿਹੜੇ ਮੈਂ ਮੂੰਹੋਂ ਬੋਲ ਕੱਢ ਦਿੱਤੇ ਮੈਂ ਵਾਪਸ ਨਹੀਂ ਕਰਨੇ, ਤੇ ਗੁਰੂ ਕੇ ਖਾਲਸੇ ਨੇ ਸਾਰੀ ਸੰਗਤ ਨੇ ਰਲ ਕੇ ਉਹ ਮੋਦੀ ਹੰਕਾਰੀ ਦੀ ਧੌਣ ਚੋਂ ਕਿੱਲਾ ਵੀ ਕੱਢਿਆ ਸੀ। ਇਸ ਤਰ੍ਹਾਂ ਇਹ ਸਾਡੀ ਇੱਥੇ ਲੋੜ ਹੈ ਏਕਤਾ ਦੀ। ਮੈਂ ਬੇਨਤੀ ਕਰਾਂਗੀ ਧੜੇਬਾਜ਼ੀਆਂ ਛੱਡ ਕੇ ਆਇਓ, ਪਾਰਟੀਬਾਜ਼ੀਆਂ ਨੂੰ ਇੱਕ ਜਗ੍ਹਾ ਰੱਖ ਕੇ ਆਇਓ। ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਹੁੰਦੀ ਆ। ਕਾਫੀ ਨੌਜਵਾਨ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਆਗੂ ਵੀ ਇਹੋ ਗੱਲਾਂ ਕਹਿੰਦੇ ਨੇ, ਕਾਫੀ ਪ੍ਰਚਾਰਕ ਵੀ ਇਹੋ ਗੱਲਾਂ ਕਹਿੰਦੇ ਨੇ। ਫਿਰ ਰਾਹ ਕਿਉਂ ਵੱਖੋ ਵੱਖਰੇ ਹੋ ਜਾਂਦੇ ਨੇ ਕਈ ਵਾਰ? ਕਿ ਸਾਨੂੰ ਕੀ ਮਾਰਦੀ ਆ? ਸਾਨੂੰ ਚੌਧਰ ਮਾਰਦੀ ਆ। ਹੁਣ ਆਪਾਂ ਕਿਰਸਾਨੀ ਸੰਘਰਸ਼ ਦੇ ਵਿੱਚ ਵੀ ਵੇਖਿਆ, ਉੱਥੇ ਵੀ ਬੜੇ ਸੀ, ਕੋਈ ਅਲੱਗ ਆਪਣਾ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਸੀ। ਵੀਰਦੀਪ ਸਿੱਧੂ ਨੇ ਜੇ ਸੱਚ ਦੀ ਗੱਲ ਕੀਤੀ ਸੀ ਤੇ ਉਹਦੇ ਖਿਲਾਫ ਵੀ ਬਹੁਤ ਸੀ। ਮੈਂ ਇਹ ਗੱਲ ਸਟੇਜ ਤੇ ਵੀ ਕੀਤੀ ਆ। ਅਸੀਂ ਜਿਉਂਦੇ ਜੀ ਇਨਸਾਨ ਦੀ ਕਦਰ ਨਹੀਂ ਕਰਦੇ, ਤੇ ਜਦੋਂ ਸਾਡੀਆਂ ਇਹਨਾਂ ਗਲਤੀਆਂ ਕਰਕੇ ਉਹ ਗੰਦੇ ਸਿਸਟਮ ਦੀ ਭੇਟ ਚੜ ਜਾਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਰਸੀਆਂ ਵੀ ਮਨਾਉਂਦੇ ਆ, ਅਸੀਂ ਮੋਰਚੇ ਵੀ ਲਾ ਕੇ ਬੈਠਦੇ ਆ। ਇਹ ਸਾਡੀਆਂ ਕਮੀਆਂ ਕੀ ਆ ਕਿ ਸਾਨੂੰ ਇਕਜੁੱਟ ਹੋਣਾ ਨਹੀਂ ਆਉਂਦਾ, ਸਿਰਫ ਸਾਡੀਆਂ ਚੌਧਰਾਂ ਕਰਕੇ। ਬੀਬੀਆਂ ਸਾਉਣ ਦੇ ਮਹੀਨੇ ਵਿੱਚ ਜੀ ਤੀਆਂ ਮਨਾਉਂਦੀਆਂ ਨੇ। ਇਹ ਮੈਂ ਤੁਹਾਨੂੰ ਸੱਚਾਈ ਦੱਸਣ ਲੱਗੀ ਜੋ ਆਪਣੇ ਇਹ ਤੀਆਂ ਅੱਜ ਅਸੀਂ ਨੱਚ ਟੱਪ ਕੇ ਅਸੀਂ ਕਹਿੰਦੇ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਮਨਾ ਰਹੇ ਹਾਂ। ਅਸੀਂ ਜਦੋਂ ਮੁਗਲਾਂ ਦਾ ਰਾਜ ਸੀ ਇਹ ਧੀਆਂ ਭੈਣਾਂ ਨੂੰ ਇਕੱਠੀਆਂ ਕਰਦੇ ਸੀ।